जोगी होवै जोग वै भोगी होवै खाए। माल मल नाए तेरा सदड़ा सुनी जय भाई, जे को बह अलाए रहाओ। जैसा बीजै सो लुणै, जो खट्टे सो खाए। अग्गै पुछ न होवई, जे सण निसाणै जाए। जैसो जैसा तैसो जैसा कांडिया, जैसी कार कमाए। जो दम चित न आवई, सो दम बिरथा जाए। एह तन वेची बै करी, जे को लय विकाए। नानक कम न आवई, जित तन नाहि सच्चा नाम। सूही महला पहला घर सतवां। एक ओंकार सतगुर प्रसाद। जोग न खिंथा जोग न डंडा, जोग न भस्म चढ़ाइया। जोग न मुंदी मूंड मडाया, जोग न सिंगी वाइया। अंजन माय निरंजन रहिया, जोग जित एव पाइया। गन्नी जोग न होई, एक दृष्ट पर ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਡੰਡੌਤ ਬੰਦਨ ਅਨਕ ਬਾਰ। ਸਰਬ ਕਲਾ ਸਮਰਥ ਡੋਲਨ ਤੇ ਰੱਖੋ ਪ੍ਰਭੂ। ਨਾਨਕ ਦੇ ਕਰ ਹੱਥ। ਗੁਰਪੂਰਾ ਜਿਨ ਸਿਮਰਿਆ, ਸਈ ਭੈ ਨਿਹਾਲ। ਨਾਨਕ ਨਾਮ ਆਰਾਧਨਾ, ਕਾਰਜ ਆਵੇ ਰਾਮ। ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ। ਗੁਰਪੁਰੈ ਮੇਰੀ ਰਾਖ ਲਈ, ਗੁਰਪੁਰੈ ਮੇਰੀ ਰਾਖ ਲਈ। ਗੁਰਪੁਰੈ ਮੇਰੀ ਰਾਖ ਲਈ, ਗੁਰਪੁਰੈ ਮੇਰੀ ਰਾਖ ਲਈ। ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ,
ਅੰਮ੍ਰਿਤ ਨਾਮ ਹਿਰਦੈ ਮਹਿ ਜੀਨੋ, ਜਨਮ ਜਨਮ ਕੀ ਮੈਲ ਗਈ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ। ਗੁਰ ਪੂਰੈ ਮੇਰੀ ਰਾਖ ਲਈ, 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 ਗੁਰ ਪੂਰੈ ਮੇਰੀ ਰਾਖ ਲਈ। ਨਿਵਰੇ ਦੂਤ ਦੁਸ਼ਟ ਬੈਰਾਈ, ਨਿਵਰੇ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾ, ਗੁਰ ਪੂਰੇ ਕਾ ਜਪਿਆ ਜਾਪ, ਕਾਂ ਕਰੇ ਕੋਈ ਬੇਚਾਰਾ, ਕਹਾਂ ਕਰੇ ਕੋਈ ਬੇਚਾਰਾ, ਪ੍ਰਭ ਮੇਰੇ ਕਾ ਬੜ ਪਰਤਾਪ, ਪ੍ਰਭ ਮੇਰੇ ਕਾ ਬੜ ਪਰਤਾਪ, ਪ੍ਰਭ ਮੇਰੇ ਕਾ ਬੜ ਪਰਤਾਪ। ਪ੍ਰਭ ਮੇਰੇ ਕਾ ਬੜ ਪਰਤਾਪ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ, ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ, ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ। ਸਿਮਰ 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 ਸੁਖ ਪਾਇਆ, ਆ ਸਿਮਰ ਸਿਮਰ ਸੁਖ ਪਾਇਆ, ਸੁਖ ਪਾਇਆ, ਸਿਮਰ ਸੁਖ ਪਾਇਆ, ਸਿਮਰ ਸਿਮਰ
ਸਿਮਰ ਸਿਮਰ ਸਿਮਰ ਸਿਮਰ ਸੁਖ ਪਾਇਆ ਸਿਮਰ ਮਨਾ ਰਾਮ ਨਾਮ ਚਿਤਾਰੇ ਬਸ ਰਹਿ ਹਿਰਦੈ ਗੁਰ ਚਰਨ ਪਿਆਰੇ ਭੂਲੇ ਮਾਰਗ ਜਿਨਹ ਬਤਾਇਆ ਐਸਾ ਗੁਰ ਵਡ ਭਾਗੀ ਪਾਇਆ ਸਿਮਰ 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 ਸੁਖ ਪਾਇਆ ਸਿਮਰ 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 ਸੁਖ ਪਾਇਆ ਚਰਨ ਕਮਲ ਰਖ ਮਨ ਮਾਹੀ ਚਰਨ ਕਮਲ ਰਖ ਮਨ ਮਾਹੀ ਤਾਂ ਕੀ ਸ਼ਰਨ ਪਰਿਉ ਨਾਨਕ ਦਾ ਤਾਂ ਕੀ ਸ਼ਰਨ ਪਰਿਉ ਨਾਨਕ ਦਾਸ ਜਾਤੇ ਉਪਰ ਕੋ ਨਾਹੀ ਜਾਤੇ ਉਪਰ ਕੋ ਨਾਹੀ ਗੁਰ ਪੂਰੈ ਮੇਰੀ ਰਾਖ ਲਈ ਗੁਰ ਪੂਰੈ ਮੇਰੀ ਰਾਖ ਲਈ ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ ਜਨਮ ਜਨਮ ਕੀ ਮੈਲ ਗਈ ਗੁਰ ਪੂਰੈ ਮੇਰੀ ਰਾਖ ਲਈ ਗੁਰ ਪੂਰੈ ਮੇਰੀ ਰਾਖ ਲਈ ਰਾਖ ਲਈ ਮੇਰੀ ਰਾਖ ਲਈ ਰਾਖ ਲਈ ਮੇਰੀ ਰਾਖ ਲਈ ਗੁਰ ਪੂਰੈ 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 ਮੇਰੀ ਗੁਰ ਪੂਰੈ ਮੇਰੀ ਗੁਰ ਪੂਰੈ ਮੇਰੀ ਰਾਖ ਲਈ
ऐसा ज्ञान जपो मन मेरे, ऐसा ज्ञान जपो मन मेरे, ऐसा ज्ञान जपो, ऐसा ज्ञान जपो मन मेरे, ऐसा ज्ञान जपो। होवो चाकर साचे केरे, होवो चाकर साचे केरे, ऐसा ज्ञान जपो मन मेरे, ऐसा ज्ञान जपो, ऐसा ज्ञान जपो मन मेरे, ऐसा ज्ञान जपो। अंतर वसै ना बाहर जाए, अंतर वसै ना बाहर जाए, अमृत छोड़ काहे बिख खाए, अमृत छोड़ काहे बिख खाए, ऐसा ज्ञान जपो मन मेरे, ऐसा ज्ञान जपो, ऐसा ज्ञान जपो मन मेरे, ऐसा ज्ञान जपो। ज्ञान ध्यान सब कोई रवे, ज्ञान ध्यान सब कोई रवे, बांधन बांधया सब जग भवे, बांधन बांधया सब जग भवे, होवो चाकर साचे केरे, होवो चाकर साचे केरे, ऐसा ज्ञान जपो मन मेरे, ऐसा ज्ञान जपो मन मेरे, होवो चाकर साचे केरे, होवो चाकर साचे केरे, होवो चाकर साचे केरे, होवो चाकर साचे केरे, ऐसा ज्ञान जपो मन मेरे, ऐसा ज्ञान जपो।
सेवा करे सोचा कर होए, सेवा करे सेवा करे सो चाकर होए। जल थल महियल रव रहया सोए, सेवा करे सोचा कर होए, सेवा करे सोचा कर होए। जल थल महियल रव रहया सोए, जल थल महियल रव रहया सोए। होवो चाकर साचे केरे, होवो चाकर साचे केरे। ऐसा ज्ञान जपो मन मेरे, ऐसा ज्ञान जपो, ऐसा ज्ञान जपो मन मेरे, ऐसा ज्ञान जपो। होवो चाकर साचे केरे, होवो चाकर साचे केरे, होवो चाकर साचे केरे, होवो चाकर साचे केरे। ऐसा ज्ञान जपो मन मेरे, ऐसा ज्ञान जपो। ज्ञान ध्यान सब कोई रवे, ज्ञान ध्यान सब कोई रवे। बांधन बांधया सब जग भवे, सेवा करे सुचा कर होए। जल थल महियल रव रहया सोए, हम नहीं चाहे बुरा नहीं कोई, हम नहीं चाहे बुरा नहीं कोई। प्रणवत नानक तारे सोए, प्रणवत नानक तारे सोए। ऐसा ज्ञान जपो मन मेरे, ऐसा ज्ञान जपो मन मेरे। होवो चाकर साचे केरे, होवो चाकर साचे केरे, होवो चाकर साचे केरे, होवो चाकर साचे
ਸਾਚੇ ਘੇਰੇ ਐਸਾ ਗਿਆਨ ਜਪੋ ਮਨ ਮੇਰੇ ਐਸਾ ਗਿਆਨ ਜਪੋ ਮਨ ਮੇਰੇ ਐਸਾ ਗਿਆਨ ਜਪੋ ਐਸਾ ਗਿਆਨ ਜਪੋ ਐਸਾ ਗਿਆਨ ਜਪੋ ਮਨ ਮੇਰੇ। ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਚੱਲ ਰਹੇ ਸਮਾਗਮਾਂ ਵਿੱਚ ਅੱਜ ਅੰਮ੍ਰਿਤ ਸੰਚਾਰ ਹੋਣਾ ਹੈ। ਸੋ ਜਿਹੜੇ ਵੀ ਪ੍ਰਾਣੀਆਂ ਨੇ ਅੰਮ੍ਰਿਤ ਛਕਣਾ ਹੋਵੇ ਉਹ ਮੱਥਾ ਟੇਕ ਕਰਕੇ ਉਧਰ ਖਾਲਸਾ ਸਕੂਲ ਵਾਲੇ ਬਿਲਡਿੰਗ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਜਿਨ੍ਹਾਂ ਦੇ ਵੀ ਭਾਗ ਜਾਗੇ ਹਨ ਗੁਰੂ ਕੀ ਅੰਮ੍ਰਿਤ ਦੀ ਦਾਤ ਪ੍ਰਾਪਤ ਹੋਣੀ ਹੈ, ਉਹਨਾਂ ਨੂੰ ਬੇਨਤੀ ਹੈ ਕੇਸੀ ਇਸ਼ਨਾਨ ਕਰਕੇ ਜਲ ਪਾਣੀ ਛਕ ਕਰਕੇ ਲੰਗਰ ਵਿੱਚੋਂ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨੀ। ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਨ ਹਰ ਰੰਗ ਰਾਤਾ ਗਾਵੇ ਗੂ ਮਨ ਹਰ ਰੰਗ ਰਾਤਾ ਗਾਵੇ ਗੂ ਮਨ ਹਰ ਰੰਗ ਰਾਤਾ ਗਾਵੇ ਗੂ ਹਰ ਰੰਗ ਰਾਤਾ ਗਾਵੇ ਗੂ ਮਨ ਹਰ ਰੰਗ ਰਾਤਾ ਗਾਵੇ ਗੂ ਮਨ ਹਰ ਰੰਗ ਰਾਤਾ ਗਾਵੇ ਗੂ ਮਨ ਹਰ ਰੰਗ ਰਾਤਾ ਗਾਵੇ ਗੂ ਭੈ ਭੈ ਤਰਾਸ ਭੈ ਹੈ ਨਿਰਮਲ ਭੈ ਭੈ ਤਰਾਸ ਭੈ ਹੈ ਨਿਰਮਲ ਗੁਰਮਤ ਲਾਗ ਲਗਾਵੇ ਗੋ ਗੁਰਮਤ ਲਾਗ ਲਗਾਵੇ ਗੋ ਹਰ ਰੰਗ ਰਾਤਾ ਗਾਵੇ ਗੋ ਮਨ ਹਰ ਰੰਗ ਰਾਤਾ ਗਾਵੇ ਹਰ ਰੰਗ ਰਾਤਾ ਸਦ ਬੈਰਾਗੀ ਹਰ ਰੰਗ ਰਾਤਾ ਸਦ ਬੈਰਾਗੀ ਹਰ ਨਿਕਟ ਤਿਨਾ ਕਰ ਆਵੇ ਗੋ ਹਰ ਨਿਕਟ ਤਿਨਾ ਕਰ ਆਵੇ ਗੋ ਤਿਨ ਕੀ ਪੰਖ ਮਿਲੇ ਤਾਂ ਜੀਵਾ ਤਿਨ ਕੀ ਪੰਖ ਮਿਲੇ ਤਾਂ ਜੀਵਾ ਕਰ ਕਿਰਪਾ ਆਪ ਨਿਵਾਵੇ ਕਿਰਪਾ
ਹਰ ਰੰਗ ਰਾਤਾ ਗਾਵੇ ਗੋ, ਹਰ ਰੰਗ ਰਾਤਾ ਗਾਵੇ ਗੋ, ਹਰ ਰੰਗ ਰਾਤਾ ਗਾਵੇ ਗੋ, ਮਨ ਹਰ ਰੰਗ ਰਾਤਾ ਗਾਵੇ ਗੋ। ਦੁਬਿਧਾ ਲੋਭ ਲਗੇ ਹੈ ਪ੍ਰਾਣੀ, ਦੁਬਿਧਾ ਲੋਭ ਲਗੇ ਹੈ ਪ੍ਰਾਣੀ, ਮਨ ਕੋਰਾ ਰੰਗ ਨਾ ਆਵੇਗਾ, ਮਨ ਕੋਰਾ ਰੰਗ ਨਾ ਆਵੇਗਾ, ਫਿਰ ਉਲਟਿਓ ਜਨਮ ਹੋਵੇ, ਫਿਰ ਉਲਟਿਓ ਜਨਮ ਹੋਵੇ, ਗੁਰ ਬਚਨੀ ਗੁਰ ਪੁਰਖ ਮਿਲੇ ਰੰਗ ਲਾਵੇ ਗੋ, ਰੰਗ ਲਾਵੇ ਗੋ, ਮਨ ਹਰ ਰੰਗ ਰਾਤਾ ਗਾਵੇ ਗੋ, ਮਨ ਹਰ ਰੰਗ ਰਾਤਾ ਗਾਵੇ ਗੋ, ਭੈ ਭੈ ਤਰਾਸ ਭਈ ਹੈ ਨਿਰਮਲ, ਭੈ ਭੈ ਤਰਾਸ ਭਈ ਹੈ ਨਿਰਮਲ, ਗੁਰਮਤਿ ਲਾਗ ਲਗਾਵੇ ਗੋ, ਗੁਰਮਤਿ ਲਾਗ ਲਗਾਵੇ ਗੋ, ਮਨ ਹਰ ਰੰਗ ਰਾਤਾ ਗਾਵੇ ਗੋ, ਹਰ ਰੰਗ ਰਾਤਾ ਗਾਵੇ ਗੋ। ਇੰਦਰੀ ਦਸੇ ਦਸੇ ਫੁਨ ਤਾਵਤ, ਇੰਦਰੀ ਦਸੇ ਦਸੇ ਫੁਨ ਤਾਵਤ, ਤ੍ਰੈ ਗੁਣੀਆਂ ਖਿਲ ਨਾ ਟਿਕਾਵੇ ਗੋ, ਤ੍ਰੈ ਗੁਣੀਆਂ ਖਿਲ ਨਾ ਟਿਕਾਵੇ ਗੋ, ਸਤਿਗੁਰ ਪਰਚੈ ਵਸਗਤ ਆਵੇ, ਸਤਿਗੁਰ ਪਰਚੈ ਵਸਗਤ ਆਵੇ, ਮੋਖ ਮੁਕਤ ਸੋ ਪਾਵੇ ਗੋ, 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 ਮਨ ਹਰ ਰੰਗ ਰਾਤਾ ਗਾਵੇ ਗੋ, ਹਰ ਰੰਗ ਰਾਤਾ ਗਾਵੇ ਗੋ, ਪਹਿ ਪਹਿ ਤਰਾਸ ਭਏ ਹੈ ਨਿਰਮਲ, ਭੈ ਭੈ ਤਰਾਸ ਭਏ ਹੈ ਨਿਰਮਲ, ਪਹਿ ਪਹਿ ਤਰਾਸ ਭਏ ਹੈ ਨਿਰਮਲ, ਭੈ ਭੈ ਤਰਾਸ ਭਏ ਹੈ ਨਿਰਮਲ, ਗੁਰਮਤਿ ਲਾਗ ਲਗਾਵੇ ਗੋ, ਗੁਰਮਤਿ
ਗੁਰਮੁਖ ਏਕੋ ਏਕ ਪਛਾਤਾ। ਓੰਕਾਰ ਏਕੋ ਰਵ ਰਹਿਆ, ਸਭ ਏਕ ਸਮਾਹਿ ਸਮਾਵੈ ਗੋ। ਏਕੋ ਰੂਪ ਏਕੋ ਬੋਰੰਗੀ, ਸਭ ਏਕਤ ਬਚਨ ਚਲਾਵੇ ਗੋ। ਗੁਰਮੁਖ ਏਕੋ ਏਕ ਪਛਾਤਾ, ਗੁਰਮੁਖ ਏਕੋ ਏਕ ਪਛਾਤਾ। ਗੁਰਮੁਖ ਹੋਏ ਲਖਾਵੇ ਗੋ। ਗੁਰਮੁਖ ਹੋਏ ਲਖਾਵੇ ਗੋ। ਗੁਰਮੁਖ ਜਾਏ ਮਿਲੇ ਨਿਜ ਮਹਿਲੀ, ਗੁਰਮੁਖ ਜਾਏ ਮਿਲੇ ਨਿਜ ਮਹਿਲੀ। ਅਨਹਦ ਸ਼ਬਦ ਬਜਾਵੇ ਗੋ। ਅਨਹਦ ਸ਼ਬਦ ਬਜਾਵੇ ਗੋ। ਅਨਹਦ ਸ਼ਬਦ ਬਜਾਵੇ ਗੋ। ਅਨਹਦ ਸ਼ਬਦ ਬਜਾਵੇ ਗੋ। ਮਨ ਹਰ ਰੰਗ ਰਾਤਾ ਗਾਵੇ ਗੋ। ਹਰ ਰੰਗ ਰਾਤਾ ਗਾਵੇ ਗੋ। ਮਨ ਹਰ ਰੰਗ ਰਾਤਾ ਗਾਵੇ ਗੋ। ਮਨ ਹਰ ਰੰਗ ਰਾਤਾ ਗਾਵੇ ਗੋ। ਭੈ ਭੈ ਤਰਾਸ ਪਏ ਹੈ ਨਿਰਮਲ। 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 ਗੁਰਮਤਿ ਲਾਗ ਲਗਾਵੇ ਗੋ। ਗੁਰਮਤਿ ਲਾਗ ਲਗਾਵੇ ਗੋ। ਗੁਰਮਤਿ ਲਾਗ ਲਗਾਵੇ ਗੋ। ਗੁਰਮਤਿ ਲਾਗ ਲਗਾਵੇ ਗੋ। ਮਨ ਹਰ ਰੰਗ ਰਾਤਾ ਗਾਵੇ ਗੋ। ਹਰ ਰੰਗ ਰਾਤਾ ਗਾਵੇ ਗੋ। ਜੀ ਜੰਤ ਸਭ ਸਿਸ਼ਟ ਪਾਈ। ਜੀ ਜੰਤ ਸਭ ਸਿਸ਼ਟ ਪਾਈ। ਗੁਰਮੁਖ ਸੋਭਾ ਪਾਵੇ ਗੋ। ਗੁਰਮੁਖ ਸੋਭਾ ਪਾਵੇ ਗੋ। ਬਿਨ ਗੁਰ ਭੇਟੇ ਕੋਮਲ ਨ ਪਾਵੇ। ਬਿਨ ਗੁਰ ਭੇਟੇ ਕੋ ਮਹਿਲ ਨ ਪਾਵੇ। ਆਏ ਜਾਏ ਦੁਖ ਪਾਵੇ ਗੋ। ਆਏ ਜਾਏ ਦੁਖ ਪਾਵੇ ਗੋ। ਅਨੇਕ ਜਨਮ ਵਿਛੜੇ ਮੇਰੇ ਪ੍ਰੀਤਮ। ਅਨੇਕ ਜਨਮ
ਵਿਛੜੇ ਮੇਰੇ ਪ੍ਰੀਤਮ, ਕਰ ਕਿਰਪਾ ਗੁਰੂ ਮਿਲਾਵੇ ਗੋ। ਕਰ ਕਿਰਪਾ ਗੁਰੂ ਮਿਲਾਵੇ ਗੋ। ਸਤਿਗੁਰ ਮਿਲਤ ਮਹਾ ਸੁਖ ਪਾਇਆ। ਸਤਿਗੁਰ ਮਿਲਤ ਮਹਾ ਸੁਖ ਪਾਇਆ। ਮਤ ਮਲੀਨ ਬਿਸਾਵੇ ਗੋ। ਮਤ ਮਲੀਨ ਬਿਸਾਵੇ ਗੋ। ਮਤ ਮਲੀਨ ਬਿਸਾਵੇ ਗੋ। ਮਤ ਮਲੀਨ ਬਿਸਾਵੇ ਗੋ। ਮਨ ਹਰ ਰੰਗ ਰਾਤਾ ਗਾਵੇ ਗੋ। ਮਨ ਹਰ ਰੰਗ ਰਾਤਾ ਗਾਵੇ ਗੋ। ਪੈ ਪੈ ਤਰਾਸ ਪਏ ਹੈ ਨਿਰਮਲ। ਪੈ ਪੈ ਤਰਾਸ ਪਏ ਹੈ ਨਿਰਮਲ। ਪੈ ਪੈ ਤਰਾਸ ਪਏ ਲਗਾਵੇ ਗੋ। ਗੁਰਮਤਿ ਲਾਗ ਲਗਾਵੇ ਗੋ। ਗੁਰਮਤਿ ਲਾਗ ਲਗਾਵੇ ਗੋ। ਗੁਰਮਤਿ ਲਾਗ ਲਗਾਵੇ ਗੋ। ਮਨ ਹਰ ਰੰਗ ਰਾਤਾ ਗਾਵੇ ਗੋ। ਹਰ ਰੰਗ ਰਾਤਾ ਗਾਵੇ ਗੋ। ਹਰ ਹਰ ਕਿਰਪਾ ਕਰੋ ਜਗ ਜੀਵਨ। ਹਰ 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 ਕਿਰਪਾ। ਹਰ ਹਰ ਕਿਰਪਾ ਕਰੋ ਜਗ ਜੀਵਨ। ਕਿਰਪਾ ਕਰੋ ਜਗ ਜੀਵਨ। ਹਰ ਹਰ ਕਿਰਪਾ ਕਰੋ ਜਗ ਜੀਵਨ। ਹਰ ਹਰ ਕਿਰਪਾ ਕਰੋ ਜਗ ਜੀਵਨ। ਹਰ ਹਰ ਕਿਰਪਾ ਕਰੋ ਜਗ ਜੀਵਨ। ਮੈਂ ਸ਼ਰਦਾ ਨਾਮ ਲਵਾਵੇ ਗੋ। ਮੈਂ ਸ਼ਰਦਾ ਨਾਮ ਲਵਾਵੇ ਗੋ। ਨਾਨਕ ਗੁਰੂ ਗੁਰੂ ਹੈ ਸਤਿਗੁਰ। ਨਾਨਕ ਗੁਰੂ ਗੁਰੂ ਹੈ ਸਤਿਗੁਰ। ਮੈਂ ਸਤਿਗੁਰ ਚਰਨ ਮਿਲਾਵੇ ਗੋ। ਮੈਂ ਸਤਿਗੁਰ ਸ਼ਰਨ ਮਿਲਾਵੇ ਗੋ। ਸਤਿਗੁਰ ਸ਼ਰਨ ਮਿਲਾਵੇ ਗੋ। ਮੈਂ ਸਤਿਗੁਰ ਸ਼ਰਨ ਮਿਲਾਵੇ ਗੋ। ਮਨ ਹਰ ਰੰਗ ਰਾਤਾ ਗਾਵੇ ਗੋ। ਹਰ ਰੰਗ ਰਾਤਾ ਗਾਵੇ ਗੋ। ਪੈ ਪੈ ਤਰਾਸ ਪਏ ਹੈ ਨਿਰਮਲ। ਪੈ ਪੈ ਤਰਾਸ ਪਏ ਹੈ ਨਿਰਮਲ। ਪੈ ਪੈ ਤਰਾਸ ਪਏ ਹੈ ਨਿਰਮਲ।
ਸਾਧ ਸੰਗਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਵੱਲੋਂ ਬਖਸ਼ੀ ਹੋਈ ਅੰਮ੍ਰਿਤ ਦੀ ਦਾਤ, ਅੱਜ ਖੰਡੇ ਬਾਟੇ ਦਾ ਅੰਮ੍ਰਿਤ ਇਸ ਸਥਾਨ ਤੇ ਤਿਆਰ ਹੋ ਰਿਹਾ ਹੈ। ਬਾਹਰ ਜਿਹੜੀ ਆਪਣੀ ਸਕੂਲ ਵਾਲੀ ਬਿਲਡਿੰਗ ਹੈ ਉਸ ਪਾਸੇ ਸਾਰੀ ਤਿਆਰੀ ਹੋ ਚੁੱਕੀ ਹੈ। ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਨਗੁਰੇ ਪੁਣੇ ਦੀ ਜੂਠ ਨੂੰ ਲਾ ਕੇ ਗੁਰੂ ਵਾਲੇ ਬਣਨਾ ਚਾਹੁੰਦੇ ਨੇ, ਖੰਡੇ ਬਾਟੇ ਦੀ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨਾ ਚਾਹੁੰਦੇ ਨੇ, ਉਹ ਆਪ ਸੰਗਤਾਂ ਜਿਹੜੇ ਮਨ ਬਣਾ ਕੇ ਆਏ ਨੇ ਉਹ ਸਕੂਲ ਵਾਲੀ ਬਿਲਡਿੰਗ ਦੇ ਵਿੱਚ ਚਲੇ ਜਾਣ। ਸਾਰੇ ਕਕਾਰ ਵੀ ਗੁਰੂ ਘਰ ਵੱਲੋਂ ਫ੍ਰੀ ਦਿੱਤੇ ਜਾ ਰਹੇ ਨੇ। ਸੋ ਆਪ ਜੀ ਜਿਨ੍ਹਾਂ ਦੇ ਵੱਡੇ ਭਾਗ ਨੇ, ਜਿਨ੍ਹਾਂ ਨੇ ਖੰਡੇ ਬਾਟੇ ਦੀ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਹੈ, ਉਹ ਆਪ ਜੀ ਸਕੂਲ ਵਾਲੀ ਬਿਲਡਿੰਗ ਵਿੱਚ ਚਲੇ ਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ऐसी लाल तुझ बिन कौन करे, तुझ बिन कौन करे। ऐसी लाल तुझ बिन कौन करे, तुझ बिन कौन करे। ऐसी लाल तुझ बिन कौन करे, तुझ बिन कौन करे। गरीब निवाज गुसैया मेरा, गरीब निवाज गुसैया मेरा, माथे छत्र तरे, माथे छतर धरे। ऐसी लाल तुझ बिन कौन करे, तुझ बिन कौन करे। जाकी छोत जगत को लागे, जाकी छोत जगत को लागे, तां पर तू ही टरे। तां पर नीचे ऊंच करे मेरा गोबिंद, नीचे ऊंच करे मेरा गोबिंद। काहू ते ना डरे, काहू ते ना डरे, काहू ते ना डरे। काहू ते ना डरे। ऐसी लाल ऐसी
ਨਾਮ ਦੇਓ ਕਬੀਰ ਤਿਲੋਚਨ। ਨਾਮ ਦੇਓ ਕਬੀਰ ਤਿਲੋਚਨ। ਨਾਮ ਦੇਵ ਕਬੀਰ ਤਿਲੋਚਨ। ਸਤਨਾਮ ਸੈਨ ਤਰੇ ਨਾਮ ਦੇਓ ਕਬੀਰ ਤਿਲੋਚਨ। ਨਾਮ ਦੇਓ ਕਬੀਰ ਤਿਲੋਚਨ। ਸਤਨਾਮ ਸੈਨ ਤਰੇ ਸਤਨਾਮ ਸੈਨ ਤਰੇ। ਕਹੇ ਰਵਿਦਾਸ ਸੁਨੋ ਰੇ ਸੰਤੋ। ਕਹੇ ਰਵਿਦਾਸ ਸੁਨੋ ਰੇ ਸੰਤੋ। ਹਰ ਜੀਉ ਤੇ ਸਬੈ ਸਰੇ। ਹਰ ਜੀਉ ਤੇ ਸਬੈ ਸਰੇ। ਹਰ ਜੀਉ ਤੇ ਸਬੈ ਸਰੇ। ਐਸੀ ਲਾਲ ਐਸੀ ਲਾਲ ਤੁਝ ਬਿਨ ਕੌਣ ਕਰੇ। ਤੁਝ ਬਿਨ ਕੌਣ ਕਰੇ। ਗਰੀਬ ਨਿਵਾਜ ਗੁਸਈਆ ਮੇਰਾ। ਨਿਵਾਜ ਗੁਸਈਆ ਮੇਰਾ। ਗਰੀਬ ਨਿਵਾਜ ਗੁਸਈਆ ਮੇਰਾ। ਨਿਵਾਜ ਗੁਸਈਆ ਮੇਰਾ। ਮਾਥੇ ਛਤਰ ਤਰੇ। ਮਾਥੇ ਛਤਰ ਤਰੇ। ਮਾਥੇ ਛਤਰ ਤਰੇ। ਮਾਥੇ ਛਤਰ ਤਰੇ। ਮਾਥੇ ਛਤਰ ਧਰੇ। ਮਾਥੇ ਛਤਰ ਧਰੇ। ਐਸੀ ਲਾਲ ਐਸੀ ਲਾਲ ਤੁਝ ਬਿਨ ਕੌਣ ਕਰੇ। ਤੁਝ ਬਿਨ ਕੌਣ ਕਰੇ। ਤੁਝ ਬਿਨ ਕੌਣ ਕਰੇ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋਹੇ ਦਰਬਾਰੇ ਸੱਚੋ ਸੱਚ ਵਖਾਣੇ RAM ਘਟ ਅੰਤਰੇ ਸਾਚੀ ਬਾਣੀ। ਸਾਚੋ ਆਪ ਪਛਾਣੇ RAM ਆਪ ਪਛਾਣੇ ਤਾਂ ਸੱਚ ਜਾਣੇ। ਸਾਚੇ ਸੋਝੀ ਹੋਈ ਸੱਚਾ ਸ਼ਬਦ ਸੱਚੀ ਹੈ ਸੋਭਾ। ਸਾਚੇ ਹੀ ਸੁਖ ਹੋਈ ਸਾਚ ਰਤੇ ਭਗਤ ਇਕ ਰੰਗੀ। ਦੂਜਾ ਰੰਗ ਨ ਕੋਈ ਨਾਨਕ ਜਿਸ ਕੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਪਾਠ ਪੜਿਓ ਅਰ ਵੇਦ ਵਿਚਾਰਿਓ। ਨਿਵਲ ਭਯੰਗਮ ਸਾਧੇ।
ਪੰਚ ਜਨਾ ਸਿਓ ਸੰਗ ਨਾ ਛੁਟਕਿਓ। ਅਦਕ ਅਹੰ ਬੁੱਧ ਬਾਧੇ। ਪਿਆਰੇ ਇਨ ਬਿਦ ਮਿਲਨ ਨਾ ਜਾਈ। ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੈ ਦੁਆਰੈ। ਦੀਜੈ ਬੁੱਧ ਬਬੇਕਾ। ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ। ਪ੍ਰਤੱਖ ਗੁਰੂ ਨਿਸਤਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ। ਪ੍ਰਤੱਖ ਗੁਰੂ ਨਿਸਤਾਰੇ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ। ਆਪ ਸਰਬੱਤ ਮਾਈ ਭਾਈ ਬਾਲਕ ਬਿਰਧ ਸਿੱਖ ਸੇਵਕ ਸ਼ਰਧਾ ਭਾਵਨਾ ਪਿਆਰ ਦੇ ਨਾਲ ਇਸ ਪਾਵਨ ਅਸਥਾਨ ਤੇ ਹਾਜ਼ਰੀਆਂ ਭਰ ਕੇ ਇਸ ਮਨੁੱਖਾ ਜੀਵਨ ਨੂੰ ਸਫਲ ਬਣਾਉਣ ਵਾਸਤੇ ਸਤਿਗੁਰਾਂ ਦੀ ਰਹਿਮਤ ਖੁਸ਼ੀ ਬਖਸ਼ਿਸ਼ ਨੂੰ ਪ੍ਰਾਪਤ ਕਰਨ ਵਾਸਤੇ ਹਾਜ਼ਰੀਆਂ ਭਰ ਰਹੇ ਹੋ। ਜਿਸ ਸੰਦਰਭ ਦੇ ਵਿੱਚ ਜਿਸ ਵਿਸ਼ੇ ਕਰਕੇ ਆਪਾਂ ਸਾਰੇ ਸਤ ਸੰਗਤ ਦਾ ਆਨੰਦ ਮਾਣ ਰਹੇ ਹਾਂ, ਉਹ ਸੰਦਰਭ, ਉਹ ਵਿਸ਼ਾ, ਉਹ ਪ੍ਰਯੋਜਨ ਹੈ ਹੋਲਾ ਮਹੱਲਾ। ਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਰਬੰਸ ਦਾਨੀ ਜਿਨ੍ਹਾਂ ਨੇ ਸੰਸਾਰ ਦੀ ਕਿਰਿਆ ਨੂੰ ਵੇਖ ਕਰਕੇ ਸੰਸਾਰ ਦੀ ਕਿਰਿਆ ਨੂੰ ਵਾਚ ਕੇ ਇੱਕ ਆਪਣੇ ਮਨ ਵਿੱਚ ਸੰਕਲਪ ਲਿਆ ਕਿ ਜਿਵੇਂ ਸੰਸਾਰ ਦੇ ਵਿੱਚ ਲੋਕ ਸਰੀਰ ਕਰਕੇ ਤਾਂ ਜੀ ਰਹੇ ਨੇ, ਪਰ ਜਿੱਥੇ ਸਰੀਰ ਹੈ ਉੱਥੇ ਜ਼ਮੀਰ ਦਾ ਹੋਣਾ ਬੜਾ ਜ਼ਰੂਰੀ ਹੈ। ਮਨੁੱਖ ਦਾ ਸਰੀਰ ਮਰੇ ਤਾਂ ਸੰਸਾਰ ਦੇ ਵਿੱਚ ਬਹੁਤ ਘੱਟ ਲੋਕ ਜਿਹੜੇ ਨੇ ਉਹ ਉਸ ਬੰਦੇ ਨੂੰ ਯਾਦ ਕਰਦੇ ਨੇ ਜਿਹੜਾ ਮਰ ਕੇ ਸੰਸਾਰ ਤੋਂ ਤੁਰ ਗਿਆ ਹੈ। ਪਰ ਜੇ ਕਿਸੇ ਮਨੁੱਖ ਦਾ ਜ਼ਮੀਰ ਮਰ ਜਾਵੇ
ਤੇ ਉਸ ਜ਼ਮੀਰ ਮਰ ਜਾਣ ਵਾਲੇ ਮਨੁੱਖ ਨੂੰ ਸੰਸਾਰ ਦੇ ਵਿੱਚ ਉਹਨਾਂ ਚਿਰ ਲਾਹਣਤਾਂ ਪੈਂਦੀਆਂ ਨੇ ਜਿੰਨਾ ਚਿਰ ਸੰਸਾਰ ਜਿਉਂਦਾ ਹੈ। ਜ਼ਮੀਰ ਨਾਲ ਜਿਉਂਦਾ ਹੋਇਆ ਸਰੀਰ ਕਰਕੇ ਮਨੁੱਖ ਕਦੇ ਵੀ ਆਪਣੀ ਤੋਹੀਨ ਨੂੰ ਬਰਦਾਸ਼ਤ ਨਹੀਂ ਕਰਦਾ ਕਿ ਮੇਰੀ ਇਨਸਲਟ ਹੋਵੇ, ਮੇਰੀ ਤੋਹੀਨ ਹੋਵੇ। ਪਰ ਜਿਸ ਮਨੁੱਖ ਦੀ ਜ਼ਮੀਰ ਮਰੀ ਹੁੰਦੀ ਹੈ, ਜਿਹਨੂੰ ਆਪਾਂ ਪੰਜਾਬੀ ਦੇ ਸਾਦੇ ਸ਼ਬਦਾਂ 'ਚ ਬੇਸ਼ਰਮ ਕਹਿ ਦਿੰਦੇ ਹਾਂ, ਉਹ ਮਨੁੱਖ ਸੰਸਾਰ ਦੇ ਵਿੱਚ ਜੀਂਦਿਆਂ ਹੋਇਆਂ, ਜੀ ਹਜ਼ੂਰੀ ਕਰਦਿਆਂ ਹੋਇਆਂ ਹੀ ਬਹੁਤ ਸਾਰੇ ਐਸੇ ਪਾਪ ਕਰਮ ਕਰ ਜਾਂਦਾ ਹੈ ਕਿ ਜਿਨ੍ਹਾਂ ਦਾ ਜਵਾਬ ਸੰਸਾਰ ਵਿੱਚ ਦੇਣਾ ਵੀ ਉਹਨੂੰ ਔਖਾ ਹੋ ਜਾਂਦਾ ਹੈ ਤੇ ਮਰ ਕਰਕੇ ਪਰਮੇਸ਼ਰ ਦੀ ਦਰਗਾਹ ਵਿੱਚ ਵੀ ਜਵਾਬ ਦੇਣਾ ਅਤਿਅੰਤ ਔਖਾ ਹੋ ਜਾਂਦਾ ਹੈ। ਖੈਰ, ਜਿਸ ਵੇਲੇ ਕਲਗੀਧਰ ਪਾਤਸ਼ਾਹ ਨੇ ਇਹ ਸਾਨੂੰ ਇਹ ਪ੍ਰੋਗਰਾਮ ਬਣਾ ਕਰਕੇ ਦਿੱਤੇ ਨੇ, ਜਿਵੇਂ ਹੋਲਾ ਮਹੱਲਾ ਹੈ, ਖਾਲਸਾ ਸਾਜਨਾ ਦਿਵਸ ਹੈ, ਉਸ ਵੇਲੇ ਦੀ ਜਿਹੜੀ ਕਿਰਿਆ ਸੀ ਉਹ ਸੰਸਾਰ ਦੀ ਕੁਝ ਇਸੇ ਤਰ੍ਹਾਂ ਦੀ ਸੀ ਕਿ ਸਰੀਰ ਤਾਂ ਬੰਦਿਆਂ ਦੇ ਕੋਲੇ ਹੈ ਸਨ, ਸਰੀਰ ਤਾਂ ਇਹ ਮਨੁੱਖਾ ਦੇਹੀਆਂ ਤਾਂ ਸੰਸਾਰ ਦੇ ਵਿੱਚ ਹੈਗੀਆਂ ਸਨ, ਪਰ ਜ਼ਮੀਰ ਕਰਕੇ ਉਸ ਵੇਲੇ ਦਾ ਮਨੁੱਖ ਇੰਨਾ ਡਾਵਾਂਡੋਲ ਸੀ, ਇੰਨਾ ਹੇਠਲੇ ਪੱਧਰ ਤੇ ਗਿਰ ਚੁੱਕਾ ਸੀ ਕਿ ਅਮੀਰ ਲੋਕ, ਹਾਕਮ ਲੋਕ, ਜ਼ੁਲਮ ਕਰਨ ਵਾਲੇ ਜ਼ਾਲਮ ਲੋਕ ਆ ਕਰਕੇ ਗਰੀਬਾਂ ਨੂੰ, ਮਜ਼ਲੂਮਾਂ ਨੂੰ, ਨਿਹੱਥਿਆਂ ਨੂੰ ਲੁੱਟ ਲੈਂਦੇ ਸਨ, ਮਾਰ ਦਿੰਦੇ ਸਨ। ਧਨ ਪਦਾਰਥ ਦੇ ਨਾਲ ਨਾਲ ਉਹਨਾਂ ਦੀਆਂ ਇੱਜ਼ਤਾਂ ਭਾਵ ਬਹੂ ਬੇਟੀਆਂ ਆਦਿ ਨੂੰ ਵੀ ਚੁੱਕ ਕੇ ਲੈ ਜਾਂਦੇ ਸਨ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਣ ਤੋਂ ਬਾਅਦਾਂ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਇਹੋ ਹੀ ਸੰਘਰਸ਼ ਵਿੱਢਿਆ ਸੀ ਕਿ ਅਸੀਂ ਕਿਉਂ ਰੋਜ਼ ਲੁੱਟੇ ਜਾਣਾ ਹੈ, ਕਿਉਂ ਰੋਜ਼ ਲੋਕਾਂ ਕੋਲੋਂ ਕੁੱਟ ਖਾਣੀ ਹੈ, ਕਿਉਂ ਆਪਣੀਆਂ ਇੱਜ਼ਤਾਂ ਨੂੰ ਲਟਾਉਣਾ ਹੈ। ਸਾਨੂੰ ਆਪਣੇ ਬਲ ਬੂਥੇ ਤੇ ਕਾਇਮ ਹੋਣਾ ਚਾਹੀਦਾ ਹੈ ਕਿ ਅਸੀਂ ਕਿਸੇ ਦੁਸ਼ਮਣ ਦਾ, ਵਿਰੋਧੀ ਦਾ ਮੁਕਾਬਲਾ ਕਰ ਸਕੀਏ। ਹੁਣ ਵਿਰੋਧੀ ਦਾ ਮੁਕਾਬਲਾ ਇੱਕ ਢੰਗ ਨਾਲ ਨਹੀਂ, ਕਈ ਢੰਗਾਂ ਨਾਲ ਹੁੰਦਾ ਹੈ। ਜਿਨ੍ਹਾਂ ਨੇ ਸੱਚ ਵਿੱਚ ਆਪਣੀ ਕੌਮ ਨੂੰ, ਆਪਣੇ ਧਰਮ ਨੂੰ, ਆਪਣੇ ਮਜ਼ਹਬ ਨੂੰ, ਆਪਣੇ ਸ਼ਿਸ਼ਾਂ ਨੂੰ ਭਾਵ ਆਪਣੇ ਸਿੱਖਾਂ ਨੂੰ ਕੋਈ ਚੰਗੀ ਸੇਧ ਤੇ ਚੰਗਾ ਜੀਵਨ ਦੇਣਾ ਹੁੰਦਾ ਹੈ, ਉਹਨਾਂ ਨੂੰ ਇਹ ਸੱਚ ਹੈ ਕਿ ਸੰਸਾਰ ਵਿੱਚ ਚੱਲਦੇ ਇਤਿਹਾਸ ਦੀ ਲੜੀ ਹੈ ਕਿ ਸਿਰ ਕੁਰਬਾਨ ਕਰਨੇ ਪੈਂਦੇ ਨੇ। ਆਮ ਹੀ ਆਪਾਂ ਹਰ ਦੇਸ਼ ਦੇ ਵਿੱਚ ਦੇਖਦੇ ਹਾਂ, ਸਰਕਾਰਾਂ ਬਣਦੀਆਂ ਨੇ, ਟੁੱਟਦੀਆਂ ਨੇ। ਇੱਕ ਸਰਕਾਰ ਬਣਦੀ ਹੈ ਤੇ ਦੂਸਰੀ ਸਰਕਾਰ ਲੈਂਦੀ ਹੈ, ਜਿਹੜੀ ਲੈਂਦੀ ਹੈ ਉਹ ਬਣੀ ਦੇ ਉੱਤੇ ਇਲਜ਼ਾਮ ਲਾਉਂਦੀ ਹੈ, ਕਾਹਦੇ ਨਾਲ? ਸ਼ਬਦਾਂ ਦੀ ਜੰਗ ਨਾਲ। ਜਿਹੜੀ ਸਰਕਾਰ ਬਣੀ ਹੁੰਦੀ ਹੈ ਉਹ ਲੱਥੀ ਹੋਈ ਸਰਕਾਰ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲਾਉਂਦੀ ਹੈ, ਉਹ ਵੀ ਸ਼ਬਦਾਂ ਨਾਲ।
ਇਸ ਆਪਸੀ ਸੱਤਾ ਦੀ ਲੜਾਈ ਦੇ ਵਿੱਚ ਨਾ ਸੱਤਾ ਵਿੱਚ ਆਈ ਸਰਕਾਰ ਨੂੰ ਨੁਕਸਾਨ ਹੁੰਦਾ ਹੈ ਤੇ ਨਾ ਲੱਥੀ ਨੂੰ ਹੀ। ਨੁਕਸਾਨ ਉਹ ਲੋਕ ਕਰਾਉਂਦੇ ਨੇ ਜਿਹੜੇ ਉਹਨਾਂ ਦੇ ਮਗਰ ਜੀ ਹਜ਼ੂਰੀ ਕਰਕੇ ਲੱਗੇ ਹੁੰਦੇ ਨੇ, ਜਿਨ੍ਹਾਂ ਨੇ ਉਹਨਾਂ ਦੀ ਗੁਲਾਮੀ ਐਕਸੈਪਟ ਕੀਤੀ ਹੁੰਦੀ ਹੈ, ਪ੍ਰਵਾਨ ਕੀਤੀ ਹੁੰਦੀ ਹੈ। ਨਾ ਸੱਤਾ ਵਿੱਚ ਆਉਣ ਵਾਲੀ ਪਾਰਟੀ ਦਾ ਕੋਈ ਧੀ ਮਰਦਾ, ਨਾ ਪੁੱਤ ਮਰਦਾ, ਨਾ ਪਿਓ ਮਰਦਾ, ਨਾ ਦਾਦਾ ਮਰਦਾ, ਨਾ ਜ਼ਮੀਨ ਵਿਕਦੀ, ਨਾ ਕੋਈ ਐਬ ਲੱਗਦਾ। ਨਾ ਸੱਤਾ ਦੇ ਵਿੱਚੋਂ ਗਏ ਹੀ ਮਨੁੱਖਾਂ ਦਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੁੰਦਾ ਹੈ। ਜਦੋਂ ਵੀ ਨੁਕਸਾਨ ਹੁੰਦਾ ਹੈ ਉਹਨਾਂ ਗਰੀਬਾਂ ਦਾ ਹੁੰਦਾ ਹੈ ਜਿਨ੍ਹਾਂ ਨੇ ਉਹਨਾਂ ਦੀ ਗੁਲਾਮੀ ਸਵੀਕਾਰੀ ਹੁੰਦੀ ਹੈ। ਉਸ ਵੇਲੇ ਦਾ ਵੀ ਮਾਹੌਲ ਕੁਝ ਐਵੇਂ ਦਾ ਹੀ ਸੀ ਕਿ ਹਿੰਦੁਸਤਾਨ ਦੇ ਵਿੱਚ ਮੁਗਲ ਹਾਕਮ ਸੀ ਤੇ ਕੁਝ ਹਿੰਦੁਸਤਾਨ ਦੇ ਸਨਾਤਨੀ ਹਿੰਦੂ ਰਾਜੇ ਉਹਨਾਂ ਹਾਕਮਾਂ, ਇਸਲਾਮ ਦੇ ਹਾਕਮਾਂ ਦੀ ਜਿਹੜੀ ਗੁਲਾਮੀ ਸੀ ਉਹ ਕਬੂਲ ਕਰ ਚੁੱਕੇ ਸਨ। ਕੋਈ ਜਗੀਰ ਨੂੰ ਛੱਡ ਦਿੰਦਾ ਸੀ, ਕੋਈ ਜਗੀਰ ਦਾ ਮਾਲਕ ਬਣ ਜਾਂਦਾ ਸੀ, ਕੋਈ ਫੇਰ ਜਗੀਰ ਨੂੰ ਛੱਡ ਦਿੰਦਾ ਸੀ, ਕੋਈ ਫੇਰ ਜਗੀਰ ਦਾ ਮਾਲਕ ਬਣ ਜਾਂਦਾ ਸੀ, ਪਰ ਲੁੱਟਿਆ ਹਿੰਦੁਸਤਾਨ ਜਾਂਦਾ ਸੀ। ਹਾਕਮ ਕਦੇ ਲਾਹੌਰ ਤੋਂ ਚੜ੍ਹ ਕੇ ਆਉਂਦਾ ਸੀ, ਕਦੇ ਕਾਬਲ ਤੋਂ ਚੜ੍ਹ ਕੇ ਆਉਂਦਾ ਸੀ, ਕਦੇ ਦਿੱਲੀ ਤੋਂ ਚੜ੍ਹ ਕੇ ਆਉਂਦਾ ਸੀ। ਥਾਂ ਪੁਰ ਥਾਂ ਆਪਣੀ ਤਾਕਤ ਦੇ ਨਾਲ, ਆਪਣੇ ਜ਼ੋਰ ਦੇ ਨਾਲ ਕੁਝ ਕਹਿਣਾ ਨਾ ਮੰਨਣ ਵਾਲੇ ਚੌਧਰੀਆਂ ਨੂੰ, ਜਗੀਰਦਾਰਾਂ ਨੂੰ, ਹਾਕਮਾਂ ਨੂੰ ਲਾ ਦਿੰਦਾ ਸੀ ਤੇ ਕੁਝ ਜੀ ਹਜ਼ੂਰੀ ਕਰਨ ਵਾਲਿਆਂ ਨੂੰ ਲਾ ਦਿੰਦਾ ਸੀ। ਉਹਦੇ ਏਮਜ ਦੇ ਵਿੱਚ ਹਾਕਮ ਜਿਹੜਾ ਸੀ ਉਹ ਬਹੁਤ ਵੱਡਾ ਧਨ, ਮਾਇਆ, ਬਹੁਤ ਸਾਰਾ ਐਸਾ ਖਜ਼ਾਨਾ, ਨਾਲ ਦੀ ਨਾਲ ਹਿੰਦੁਸਤਾਨ ਦੀਆਂ ਇੱਜ਼ਤਾਂ ਨੂੰ ਵੀ ਉਹ ਆਪਣੀ ਇਸ ਤਾਕਤ ਦਾ ਸ਼ਿਕਾਰ ਬਣਾਉਂਦਾ ਸੀ। ਇਸ ਵਾਤਾਵਰਨ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਬਚਪਨ ਤੋਂ ਲੈ ਕੇ, ਖਾਸ ਕਰਕੇ ਜਿਸ ਵੇਲੇ ਪਿਤਾ ਗੁਰੂ ਜੀ ਸ਼ਹਾਦਤ ਵਾਸਤੇ ਜਾਂਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਸ ਵੇਲੇ ਤੋਂ ਭਾਵ ਸਾਦੇ ਸ਼ਬਦ ਕਿਵੇਂ ਜ਼ਿੰਮੇਵਾਰੀ ਜਿਹੜੀ ਸੀ ਉਹ ਮੋਢਿਆਂ ਤੇ ਪਈ ਸੀ। ਉਸ ਪਈ ਹੋਈ ਜ਼ਿੰਮੇਵਾਰੀ ਦੇ ਦੌਰਾਨ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਗੁਰੂ ਕਲਗੀਧਰ ਪਾਤਸ਼ਾਹ ਨੇ ਇਹ ਵਾਚਿਆ, ਵਿਚਾਰਿਆ, ਇਹਦੇ ਤੇ ਸਟੱਡੀ ਕੀਤੀ ਕਿ ਹਾਕਮ ਕਿਸੇ ਵੀ ਪਾਸਿਓਂ ਚੜ੍ਹ ਕੇ ਆਵੇ, ਨਾ ਰਾਜਿਆਂ ਦਾ ਨੁਕਸਾਨ ਹੁੰਦਾ ਹੈ, ਨਾ ਹਾਕਮ ਦਾ ਨੁਕਸਾਨ ਹੁੰਦਾ ਹੈ। ਨੁਕਸਾਨ ਕਿਹਦਾ ਹੁੰਦਾ ਹੈ? ਜਿਹੜੇ ਗਰੀਬ ਲੋਕ ਘਰਾਂ ਵਿੱਚ ਬਹਿ ਕੇ 2 ਵਕਤ ਦੀ ਰੋਟੀ ਦਾ ਇੰਤਜ਼ਾਰ ਕਰਦੇ ਨੇ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਨੰਦਪੁਰ ਦੇ ਵਿੱਚ ਇੱਕ ਮੀਟਿੰਗ ਸੱਦੀ, ਜਿਸ ਮੀਟਿੰਗ ਦੇ ਵਿੱਚ ਕਲਗੀਧਰ ਪਾਤਸ਼ਾਹ ਨੇ 22 ਧਰ ਦੇ ਰਾਜਿਆਂ ਨੂੰ ਵੀ ਸੱਦਾ ਭੇਜਿਆ ਔਰ ਉਸ ਮੀਟਿੰਗ ਵਿੱਚ ਰਾਜੇ ਆਏ ਵੀ। ਕਲਗੀਧਰ ਪਾਤਸ਼ਾਹ ਨੇ ਉਸ ਮੀਟਿੰਗ ਦੇ ਵਿੱਚ ਸਾਰਿਆਂ ਦੇ ਵਿਚਾਰ ਸੁਣੇ, ਸਾਰਿਆਂ ਆਪੋ ਆਪਣੇ ਗੁਲਾਮੀ ਦੇ ਵਿਚਾਰ ਜਿਹੜੇ ਸਨ। ਕਿਸੇ ਨੇ ਕਿਸੇ ਪਾਸੇ ਦੀ ਜਗੀਰ ਮੱਲੀ ਹੋਈ ਹੈ, ਉਹਨੂੰ ਉਹਦਾ ਜਗੀਰ ਦਾ ਮਾਣ ਹੈ। ਕਿਸੇ ਨੂੰ ਕਿਸੇ ਪਾਸਿਓਂ ਫੌਜ ਮਿਲੀ ਹੋਈ ਹੈ, ਉਹਨੂੰ ਫੌਜ ਦਾ ਮਾਣ ਹੈ। ਕਿਸੇ ਨੂੰ ਕਿਸੇ ਪਾਸਿਓਂ ਹਾਥੀ ਘੋੜੇ ਆਦਿ ਮਿਲੇ ਹੋਏ ਨੇ, ਉਹਨੂੰ ਹਾਥੀ ਘੋੜਿਆਂ ਦਾ ਮਾਣ ਹੈ। ਪਰ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣੀ ਜਾਗਦੀ ਹੋਈ ਜ਼ਮੀਰ ਦੇ ਉੱਤੇ ਮਾਣ ਹੈ। ਆਪਾਂ ਨੇ ਗੱਲ ਇੱਥੋਂ ਸ਼ੁਰੂ ਕੀਤੀ, ਸਰੀਰ ਹੋਣਾ ਤੇ ਜੀਣਾ। ਸਰੀਰ ਕਰਕੇ ਆਪਾਂ ਸਾਰੇ ਜੀ ਰਹੇ ਹਾਂ, ਪਰ ਸਰੀਰ ਕਰਕੇ ਹੋਣਾ ਜੀਣਾ ਕੋਈ ਬਹੁਤੀ ਵੱਡੀ ਗੱਲ ਨਹੀਂ। ਜ਼ਮੀਰ ਹੋਵੇ ਬੰਦੇ ਦੀ, ਮਨੁੱਖ ਦਾ ਜੀਣਾ ਬਹੁਤ ਉੱਤਮ ਹੈ। ਕਲਗੀਧਰ ਪਾਤਸ਼ਾਹ ਨੇ ਸਾਰੇ ਰਾਜਿਆਂ ਦੇ ਵਿਚਾਰ ਸੁਣੇ ਤੇ ਸਾਰਿਆਂ ਰਾਜਿਆਂ ਦੇ ਵਿਚਾਰ
ਗੁਲਾਮੀ ਨਾਲ ਭਰੇ ਹੋਏ ਵਿਚਾਰ ਸਨ। ਉਹ ਗੁਲਾਮੀ ਨਾਲ ਭਰੇ ਹੋਏ ਵਿਚਾਰਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਨੇ ਆਪਣੇ ਨਿਰਮਲ, ਉਜਲ, ਆਜ਼ਾਦ ਵਿਚਾਰ ਰੱਖੇ ਕਿ ਰਾਜਿਓ, ਤੁਹਾਡੇ ਦੇਸ਼ ਦੇ, ਤੁਹਾਡੇ ਖਿੱਤੇ ਦੇ ਲੋਕ ਕਿਰਤ ਕਰਦੇ ਨੇ, ਕਮਾਈ ਕਰਦੇ ਨੇ, ਰਾਤ ਦਿਨ ਦੀ ਆਪਣੀ ਕਮਾਈ ਦੇ ਨਾਲ ਇਹ ਗਰੀਬ ਲੋਕ ਜਿਹੜੇ ਨੇ, ਇਹ ਆਪਣੀ 2 ਵਕਤ ਦੀ ਜਿੱਥੇ ਰੋਟੀ ਪੈਦਾ ਕਰਦੇ ਨੇ, ਉੱਥੇ ਬਹੁਤ ਵੱਡਾ ਹਿੱਸਾ ਇਹਨਾਂ ਦਾ ਇਸ ਰਿਆਸਤ ਨੂੰ, ਇਸ ਦੇਸ਼ ਨੂੰ ਚਲਾਉਣ ਵਿੱਚ ਪੈਂਦਾ ਹੈ। ਤੇ ਜੇ ਤੁਸੀਂ ਰਾਜੇ ਹੋ ਕੇ, ਜੇ ਰਿਆਸਤਾਂ ਜ਼ਗੀਰਾਂ ਦੇ ਮਾਲਕ ਹੋ ਕੇ ਤੁਸੀਂ ਇਹਨਾਂ ਦੀ ਰਾਖੀ ਨਾ ਕਰ ਸਕੇ, ਫਿਰ ਤੁਹਾਨੂੰ ਰਾਜੇ ਖਵਾਉਣ ਦਾ ਜਾਂ ਵੱਡੀਆਂ ਹਾਕਮਾਂ, ਹਕੂਮਤਾਂ ਦੇ ਨਾਲ ਤੁਹਾਨੂੰ ਸੰਬੰਧ ਰੱਖਣ ਦਾ ਕੋਈ ਲਾਭ ਨਹੀਂ। ਇਹਨਾਂ ਦੇਸ਼ ਵਾਸੀਆਂ ਨੂੰ ਤੁਸੀਂ ਹਰ ਤਰ੍ਹਾਂ ਕਰਕੇ ਲੁੱਟਦੇ ਜੇ, ਪਹਿਲਾਂ ਆਪ, ਫਿਰ ਦਿੱਲੀ ਦੇ, ਲਾਹੌਰ ਦੇ, ਕਦੇ ਕਾਬਲ ਦੇ ਹਾਕਮਾਂ ਕੋਲੇ ਲਟਾ ਦਿੰਦੇ ਜੇ। ਇਸ ਕਰਕੇ ਮੈਂ ਇੱਕ ਪ੍ਰੋਗਰਾਮ ਬਣਾਇਆ ਹੈ, ਜਿਸ ਪ੍ਰੋਗਰਾਮ ਦੇ ਵਿੱਚ ਤੁਸੀਂ ਵੀ ਸ਼ਾਮਲ ਹੋਵੋ। ਨਿਰੰਕਾਰ ਅਕਾਲ ਪੁਰਖ ਪਰਮਾਤਮਾ ਦਾ ਹੁਕਮ ਹੈ, ਉਹਦੇ ਹੁਕਮ ਦੇ ਮੁਤਾਬਕ ਇੱਕ ਨਵੇਂ ਦੇਸ਼ ਨੂੰ, ਇੱਕ ਨਵੇਂ ਪੰਥ ਨੂੰ ਅਸੀਂ ਸਿਰਜਣ ਜਾ ਰਹੇ ਹਾਂ, ਉਹਦੀ ਉਸਾਰੀ ਕਰਨ ਜਾ ਰਹੇ ਹਾਂ, ਇੱਕ ਨਵੀਂ ਬਿਲਡਿੰਗ ਦੀ। ਜੇ ਉਹਦੇ ਵਿੱਚ ਤੁਸੀਂ ਆਪਣਾ ਯੋਗਦਾਨ ਦਿਓ ਤੇ ਸਾਨੂੰ ਇਹ ਹਾਕਮ ਕਦੇ ਲੁੱਟਣ ਨਹੀਂ ਆਵੇਗਾ। ਕਦੇ ਸਾਡਾ ਇਹ 6 ਮਹੀਨਿਆਂ ਦੀ ਮਿਹਨਤ ਦਾ ਜਾਂ ਸਾਲ ਦੀ ਮਿਹਨਤ ਦਾ ਜਿਹੜਾ ਵੱਡਾ ਖਜ਼ਾਨਾ ਹੈ, ਸਾਡੇ ਕੋਲੋਂ ਲੁੱਟ ਕੇ ਨਹੀਂ ਲਿਜਾਵੇਗਾ। ਪਰ ਹੁਣ ਜਿਸ ਮਨੁੱਖ ਦੀਆਂ ਆਂਦਰਾਂ ਦੇ ਵਿੱਚ, ਜਿਸ ਮਨੁੱਖ ਦੀਆਂ ਰਗਾਂ ਦੇ ਵਿੱਚ ਕੇਵਲ ਤੇ ਕੇਵਲ ਗੁਲਾਮੀ ਦਾ ਖੂਨ ਹੀ ਰਹਿ ਜਾਵੇ, ਹੋਰ ਰਵੇ ਕੱਖ ਨਾ, ਉਹ ਬੰਦਾ ਕਦੇ ਆਜ਼ਾਦ ਗੱਲ ਨਹੀਂ ਕਰ ਸਕਦਾ, ਕਦੇ ਆਜ਼ਾਦ ਹੋਣ ਦਾ ਸੋਚ ਵੀ ਨਹੀਂ ਸਕਦਾ। ਗੱਲ ਕਰਨੀ ਤੇ ਬੜੀ ਦੂਰ ਦੀ ਗੱਲ ਹੈ। ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣਾ ਬਣਿਆ ਹੋਇਆ ਪ੍ਰੋਗਰਾਮ ਸੰਗਤਾਂ ਅਤੇ 22 ਧਾਰ ਦੇ ਰਾਜਿਆਂ ਦੇ ਸਨਮੁਖ ਸਮਕਸ਼ ਰੱਖਿਆ, ਜਿਹਨੂੰ 22 ਧਾਰ ਦੇ ਰਾਜਿਆਂ ਨੇ ਪ੍ਰਵਾਨ ਨਾ ਕੀਤਾ। ਕਿਹਾ ਸਾਨੂੰ ਇਹ ਪ੍ਰੋਗਰਾਮ ਤੁਹਾਡਾ ਠੀਕ ਨਹੀਂ, ਅਸੀਂ ਜਿਸ ਤਰ੍ਹਾਂ ਚੌਧਰਾਂ ਦੇ ਨਾਲ, ਜਗੀਰਾਂ ਦੇ ਨਾਲ, ਰਾਜ ਭਾਗ, ਰਿਆਸਤਾਂ ਦੇ ਨਾਲ ਅਸੀਂ ਜਿਉਂਦੇ ਹਾਂ, ਉਵੇਂ ਹੀ ਜੀਉਣਾ ਚਾਹੁੰਦੇ ਹਾਂ। ਬਾਕੀ ਜੋ ਕੰਮ ਚੱਲ ਰਿਹਾ ਉਹ ਉਵੇਂ ਹੀ ਚੱਲਦਾ ਰਹੇਗਾ। ਤੇ ਕਲਗੀਧਰ ਪਾਤਸ਼ਾਹ ਨੂੰ ਜਾਂਦੇ ਜਾਂਦੇ ਰਾਜਿਆਂ ਨੇ ਇਹ ਮਿਹਣਾ ਮਾਰਿਆ ਕਿ ਜਿਨ੍ਹਾਂ ਦੇ ਸਿਰ ਤੇ ਤੁਸੀਂ ਵੜਕ ਮਾਰਦੇ ਜੇ ਨਾ, ਜਿਨ੍ਹਾਂ ਦੇ ਸਿਰ ਤੇ ਤੁਸੀਂ ਛਾਲਾਂ ਮਾਰਦੇ ਜੇ ਕਿ ਅਸੀਂ ਵੱਖਰਾ ਇੱਕ ਰਾਜ ਸਥਾਪਿਤ ਕਰ ਦਿਆਂਗੇ, ਅਸੀਂ ਮੁਗਲਿਆ ਹਕੂਮਤ ਹੈ ਜਿਹੜੀ, ਸਲਤਨਤ ਹੈ ਜਿਹੜੀ, ਉਹਨੂੰ ਅਸੀਂ ਗੁਲਾਮ ਬਣਾ ਲਵਾਂਗੇ, ਉਹਨੂੰ ਆਪਣੇ ਅੱਗੇ ਤੋਰ ਲਵਾਂਗੇ। ਇਹ 22 ਧਾਰ ਦੇ ਰਾਜੇ ਕਹਿਣ ਲੱਗੇ ਕਦੇ ਨਹੀਂ ਹੋ ਸਕਦਾ। ਗੁਰੂ ਕਲਗੀਧਰ ਪਾਤਸ਼ਾਹ ਨੇ ਇੱਕਦਮ ਕਾਹਲੀ ਨਾਲੇ ਲਏ ਹੋਏ ਫੈਸਲੇ ਸਾਡੇ ਅੱਗੇ ਨਹੀਂ ਰੱਖੇ, ਜਿਵੇਂ ਕਿ ਖਾਲਸਾ ਸਾਜਨਾ ਦਿਵਸ, ਜਿਵੇਂ ਕਿ ਹੋਲਾ ਮਹੱਲਾ। ਇਹ ਬੜੀ ਸਹਿਨਸ਼ੀਲਤਾ ਦੇ ਨਾਲ, ਬੜੇ ਸਹਿਜ ਨਾਲ ਲਏ ਹੋਏ ਫੈਸਲੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਸਾਡੇ ਅੱਗੇ ਰੱਖੇ ਨੇ। ਜਿਸ ਵੇਲੇ 22 ਧਾਰ ਦੇ ਰਾਜੇ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਇਹ ਬਣਿਆ ਹੋਇਆ ਪ੍ਰੋਗਰਾਮ ਪ੍ਰਵਾਨ ਨਹੀਂ ਕਰਦੇ, ਤਾਂ ਕਲਗੀਧਰ ਪਾਤਸ਼ਾਹ ਨੇ ਫਿਰ ਆਨੰਦਪੁਰ ਸਾਹਿਬ ਦੇ ਵਿੱਚ ਆ ਕਰਕੇ ਆਪਣੇ ਸਿੱਖਾਂ ਨੂੰ, ਕਿਹਨਾਂ ਨੂੰ? ਸਾਨੂੰ, ਤੁਹਾਨੂੰ ਸਾਰਿਆਂ ਨੂੰ ਇੱਕ ਵੱਖਰੇ ਪ੍ਰੋਗਰਾਮ ਦੇ ਵਿੱਚ, ਇੱਕ ਵੱਖਰੇ ਦੀਵਾਨ ਦੇ ਵਿੱਚ ਤਕੀਦ ਕੀਤੀ, ਸਿੱਖੋ ਤੁਹਾਡਾ ਭੇਜਿਆ ਹੋਇਆ ਧਨ, ਤੁਹਾਡੇ ਭੇਜੇ ਹੋਏ ਪਦਾਰਥ, ਤੁਹਾਡੇ ਭੇਜੇ ਹੋਏ, ਸਾਡੇ ਕੋਲੇ ਹੀਰੇ ਮੋਤੀ ਜਵਾਹਰ ਆਦਿ ਬੇਅੰਤ ਨੇ, ਪਰ ਹੁਣ ਲੋੜ ਹੈ ਸਮੇਂ ਦੀ ਕਿ ਸਾਨੂੰ ਇੱਕ
ਇਹਨਾਂ ਸਾਰੇ ਖਾਣ ਪੀਣ ਤੇ ਹੰਡਾਉਣ ਵਾਲੇ ਪ੍ਰੋਗਰਾਮਾਂ ਤੋਂ ਹਟ ਕਰਕੇ ਇੱਕ ਚੰਗੀ ਜ਼ਮੀਰ ਦੇ ਨਾਲ ਜਿਉਣ ਵਾਸਤੇ ਇੱਕ ਪ੍ਰੋਗਰਾਮ ਦੇਣ ਦੀ ਲੋੜ ਹੈ, ਜਿਹਦੇ ਵਿੱਚ ਸਾਨੂੰ ਲੋੜ ਪਵੇਗੀ ਸ਼ਸਤਰਾਂ ਦੀ, ਜਿਹਦੇ ਵਿੱਚ ਸਾਨੂੰ ਲੋੜ ਪਵੇਗੀ ਘੋੜਿਆਂ ਦੀ, ਜਿਹਦੇ ਵਿੱਚ ਸਾਨੂੰ ਲੋੜ ਪਵੇਗੀ ਜਵਾਨੀਆਂ ਦੀ, ਜਿਹਦੇ ਵਿੱਚ ਸਾਨੂੰ ਲੋੜ ਪਵੇਗੀ ਬਹੁਤ ਸਾਰੇ ਉਹਨਾਂ ਯੋਧਿਆਂ ਦੀ ਜਿਹੜੇ ਸਿਰ ਦੇ ਸਕਣ ਇਸ ਧਰਮ ਦੇ ਉੱਤੋਂ, ਇਸ ਪੰਥ ਦੇ ਉੱਤੋਂ। ਤਾਂ ਫਿਰ ਕਲਗੀਧਰ ਪਾਤਸ਼ਾਹ ਨੇ ਆਪਣੇ ਹੱਥੀਂ ਲਿਖ ਕੇ ਹੁਕਮਨਾਮਾ ਸਾਰੇ ਪੰਜਾਬ ਦੇ ਵਿੱਚ, ਜਿੱਥੋਂ ਜਿੱਥੋਂ ਤੱਕ ਪੰਜਾਬ ਵਸਦਾ ਸੀ ਉੱਥੋਂ ਤੱਕ ਕਲਗੀਧਰ ਪਾਤਸ਼ਾਹ ਨੇ ਹੁਕਮਨਾਮੇ ਭੇਜੇ। ਉਹਨਾਂ ਹੁਕਮਨਾਮਿਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਜਿਹੜੀਆਂ ਜਵਾਨੀਆਂ ਘਰਾਂ ਦੇ ਵਿੱਚ ਬੈਠੀਆਂ ਹੋਈਆਂ ਸਨ, ਨੌਜਵਾਨ ਗੱਭਰੂ, ਉਹਨਾਂ ਨੂੰ ਆਨੰਦਪੁਰ ਸਾਹਿਬ ਦੇ ਵਿੱਚ ਹਾਜ਼ਰ ਹੋਣ ਵਾਸਤੇ ਗੁਰਦੇਵ ਪਾਤਸ਼ਾਹ ਨੇ ਹੁਕਮ ਭੇਜੇ। ਵੱਡੀ ਗਿਣਤੀ ਦੇ ਵਿੱਚ ਗੁਰੂ ਕੇ ਸਿੱਖ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ, ਗੁਰੂ ਨਾਨਕ ਦੇ ਘਰ ਨਾਲ ਪਿਆਰ ਕਰਨ ਵਾਲੇ ਮਰ ਜੀਵੜੇ ਗੁਰੂ ਕਲਗੀਧਰ ਪਾਤਸ਼ਾਹ ਦੇ ਕੋਲੇ ਆਨੰਦਪੁਰ ਸਾਹਿਬ ਦੇ ਵਿੱਚ ਹਾਜ਼ਰ ਹੋਏ, ਜਿਸ ਦੇ ਵਿੱਚ ਕਲਗੀਧਰ ਪਾਤਸ਼ਾਹ ਨੇ ਆਪਣੀ ਬਣਾਈ ਹੋਈ ਵਿਉਂਤ ਦੇ ਮੁਤਾਬਕ ਸਾਰਿਆਂ ਗੁਰੂ ਕੇ ਸਿੱਖਾਂ ਨੂੰ ਇਕੱਠੇ ਕਰਕੇ ਇੱਕ ਵੱਡੀ ਸਪੀਚ ਦਿੱਤੀ, ਜਿਸ ਸਪੀਚ ਦੇ ਵਿੱਚ ਕਲਗੀਧਰ ਪਾਤਸ਼ਾਹ ਨੇ ਇਹ ਵੰਗਾਰ ਪਾਈ ਯੋਧਿਆਂ ਦੇ ਅੱਗੇ ਕਿ ਜੀਣਾ ਸੰਸਾਰ ਦੇ ਵਿੱਚ ਬਿਲਕੁਲ ਠੀਕ ਹੈ ਸਰੀਰ ਕਰਕੇ, ਪਰ ਕਿਸੇ ਹਾਕਮ ਦੇ ਅੱਗੇ ਜ਼ਮੀਰ ਮਾਰ ਕੇ ਜੀਣਾ ਮਨੁੱਖ ਦਾ ਕੋਈ ਜੀਣਾ ਨਹੀਂ ਹੁੰਦਾ। ਕਿਸੇ ਹਾਕਮ ਦੇ ਅੱਗੇ ਝੁਕ ਕੇ ਉਹਦੀ ਗੁਲਾਮੀ ਕਰਕੇ, ਜੀ ਹਜ਼ੂਰੀ ਕਰਕੇ ਜੀਣਾ ਕੋਈ ਬਹੁਤਾ ਵੱਡਾ ਜੀਣ ਨਹੀਂ। ਜੇ ਜੀਣਾ ਹੈ ਮਰੋ ਤਾਂ ਹਰ ਕੇ ਦਵਾਰ, ਫਿਰ ਹਰੀ ਦੇ ਦਵਾਰ ਤੇ ਮਰਨਾ ਚਾਹੀਦਾ ਹੈ। ਮਤ ਹਰ ਪੁੱਛੇ ਕੌਣ ਹੈ, ਫਿਰ ਪੁੱਛੇ ਨਾ ਕੋਈ ਪਰਾ ਹਮਾਰੇ ਬਾਹਰ ਵੀ ਮੇਰੇ ਬਾਹਰ ਕੌਣ ਪਿਆ ਦਰਵਾਜ਼ੇ ਦੇ ਉੱਤੇ। ਗੁਰੂ ਕਲਗੀਧਰ ਪਾਤਸ਼ਾਹ ਨੇ ਐਸੇ ਗੁਰਬਾਣੀ ਦੇ ਸ਼ਬਦਾਂ ਨਾਲ, ਐਸੇ ਪੁਰਾਣੇ ਬਹੁਤ ਸਾਰੇ ਰਜਵਾੜੇ ਯੋਧੇ ਸੂਰਬੀਰਾਂ ਦੇ ਜੰਗਾਂ ਯੁੱਧਾਂ ਦੇ ਪ੍ਰਸੰਗਾਂ ਦੇ ਨਾਲ ਗੁਰੂ ਕੇ ਸਿੱਖਾਂ ਨੂੰ ਵੰਗਾਰਿਆ, ਜਿਨ੍ਹਾਂ ਸਿੱਖਾਂ ਦੇ ਅੰਦਰ ਬਿਲਕੁਲ ਉਸ ਸਮੇਂ ਦੀ ਹਕੂਮਤ ਦੀ ਗੁਲਾਮੀ ਨੇ ਘਰ ਕਰ ਲਿਆ ਸੀ। ਉਹਨੂੰ ਕੱਢਣ ਵਾਸਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇੱਕ ਇੱਕ ਬੋਲ ਦਵਾਈ ਦੀ ਤਰ੍ਹਾਂ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਜਿੰਨੇ ਵੀ ਸਿੱਖ ਕਲਗੀਧਰ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਹਾਜ਼ਰ ਹੋਏ, ਉਹਨਾਂ ਦੇ ਅੰਦਰੋਂ ਪਹਿਲਾਂ ਡਰ ਚੁੱਕਿਆ, ਉਹਨਾਂ ਦੇ ਅੰਦਰੋਂ ਪਹਿਲਾਂ ਭੈ ਕੱਢਿਆ। ਤੇ ਭੈ ਕੱਢਣ ਵਾਸਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਦੋ ਫੌਜਾਂ ਦੇ ਧੜੇ ਬਣਾਉਣੇ ਆਰੰਭ ਕੀਤੇ। ਭੈ ਕੱਢਣ ਦਾ ਵੀ ਢੰਗ ਹੋਣਾ ਚਾਹੀਦਾ, ਭੈ ਉਦਾਂ ਨਿਕਲ ਨਹੀਂ ਸਕਦਾ। ਹਰ ਤਰ੍ਹਾਂ ਦਾ ਕੰਮ ਕਰਨ ਵਾਸਤੇ ਕੋਈ ਨਾ ਕੋਈ ਉਹਦੀ ਵਿਉਂਤ ਬਣਾਉਣੀ ਪੈਂਦੀ ਹੈ। ਪਰ ਲੇਕਿਨ ਇਸੇ ਭੈ ਨੂੰ ਸਾਡੇ ਅੰਦਰੋਂ ਕੱਢਣ ਵਾਸਤੇ, ਡਰ ਨੂੰ ਕੱਢਣ ਵਾਸਤੇ, ਅੱਜ ਵੀ ਬੜਾ ਵੱਡਾ ਡਰ ਹੈ ਸਾਡੇ ਅੰਦਰ। ਅੱਜ ਵੀ ਆਪਾਂ ਹਿੰਦੁਸਤਾਨ ਦੇ ਵਿੱਚ, ਹਾਲਾਂਕਿ ਜਿਹੜੇ ਗੁਰੂ ਕੇ ਸਿੱਖ ਦਮਦਮੀ ਟਕਸਾਲ ਦੇ ਨਾਲ ਸੰਬੰਧਿਤ ਨੇ, ਜਾਂ ਕੁਝ ਸਿੱਖ ਘਰਾਂ ਦੇ ਵਿੱਚ ਵੀ ਰਹਿ ਰਹੇ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਵਿਚਾਰਧਾਰਾ ਦੇ ਨਾਲ ਚੱਲਦੇ ਨੇ। ਉਹ ਗੁਰੂ ਕੇ ਸਿੱਖ ਆਜ਼ਾਦ ਜ਼ਿੰਦਗੀ ਜੀਣ ਦੀ ਗੱਲ ਕਰਦੇ ਨੇ, ਉਹ ਗੁਰੂ ਕੇ ਸਿੱਖ ਆਜ਼ਾਦ ਦੇਸ਼ ਦੀ ਗੱਲ ਕਰਦੇ ਨੇ। ਪਰ ਲੇਕਿਨ ਜਿਨ੍ਹਾਂ ਦੀ ਜ਼ਮੀਰ ਮਰ ਚੁੱਕੀ ਹੈ, ਜਿਹੜੇ ਘਰਾਂ 'ਚ ਕੇਵਲ ਤੇ ਕੇਵਲ ਖਾਣ ਪੀਣ ਤੇ ਪਹਿਨਣ ਹੰਡਾਉਣ ਨੂੰ ਪਹਿਲ ਦੇ ਰਹੇ ਨੇ, ਉਹ ਉਹਨਾਂ ਗੁਰੂ ਕੇ ਸਿੱਖਾਂ ਨੂੰ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਿਧਾਂਤ ਨੂੰ ਦੱਸ ਰਹੇ ਨੇ ਵੀ ਇਹ ਸਿਧਾਂਤ ਨਹੀਂ ਚੰਗਾ, ਸਾਨੂੰ ਕੋਈ ਵੱਖਰਾ ਦੇਸ਼ ਜਾਂ ਸਾਨੂੰ ਆਜ਼ਾਦੀ ਦੀ ਕੋਈ ਲੋੜ ਨਹੀਂ ਹੈਗੀ। ਪਰ ਲੇਕਿਨ ਹੋਣੀ ਚਾਹੀਦੀ ਹੈ। ਇਸ ਸੰਕਲਪ ਨੂੰ ਕਿਸੇ ਅੱਜ ਦੇ ਸਿੱਖ ਨੇ ਨਹੀਂ ਰੰਭਿਆ। ਬਹੁਤ ਸਾਰੇ ਸਿੱਖ ਨੇ ਜਿਨ੍ਹਾਂ ਨੇ ਜੂਨ 1984 ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸੰਦਰਭ ਦੇ ਉੱਤੇ, ਉਸ ਮਾਰਗ ਦੇ ਉੱਤੇ ਚੱਲਦਿਆਂ ਹੋਇਆ ਅਮਰ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਹੋਏ ਸੰਘਰਸ਼ ਦੇ ਵਿੱਚ ਆਪਣੀਆਂ ਜਾਨਾਂ ਦਾ ਬਲੀਦਾਨ ਦਿੱਤਾ ਹੈ।
ਬਹੁਤ ਸਾਰੇ ਸਿੱਖਾਂ ਨੇ ਇਸ ਆਜ਼ਾਦੀ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ, ਤੇ ਅੱਜ ਬਹੁਤ ਸਾਰੇ ਨੇ ਜਿਨ੍ਹਾਂ ਨੇ ਸਰਕਾਰਾਂ ਦੀਆਂ ਗੁਲਾਮੀਆਂ ਦੇ ਵਿੱਚ ਰਹਿ ਕੇ ਉਹਨਾਂ ਦੇ ਦਿੱਤੇ ਹੋਏ ਉਪਹਾਰਾਂ ਦੇ ਸੁੱਖ ਮਾਣੇ ਨੇ। ਉਹ ਕਹਿ ਰਹੇ ਨੇ ਸਾਨੂੰ ਬਾਬਾ ਜਰਨੈਲ ਸਿੰਘ ਜੀ ਵਾਲਾ ਜਿਹੜਾ ਰਸਤਾ ਸੀ ਉਹ ਠੀਕ ਨਹੀਂ ਲੱਗਦਾ, ਕਿਉਂਕਿ ਗੁਲਾਮੀ ਘਰ ਘਰ ਗਈ ਹੈ। ਸੁਭਾਵਿਕ ਹੈ ਆਪਾਂ ਇੰਡੀਆ ਰਹਿੰਦੇ ਹਾਂ ਤੇ ਜਿਹੜੀ ਉੱਥੋਂ ਦੀ ਦਵਾਈ ਖਾਂਦੇ ਆ ਉਹ ਬੜੀ ਸਟਰੋਂਗ ਹੁੰਦੀ ਹੈ। ਜਦੋਂ ਆਪਾਂ ਕਿਸੇ ਹੋਮਿਓਪੈਥਿਕ ਡਾਕਟਰ ਦੇ ਕੋਲੇ ਜਾਈਏ, ਦਵਾਈ ਲਈਏ, ਤੇ ਉਹ ਸਾਨੂੰ ਕਹੇਗਾ ਵੀ ਇਹ ਮੇਰੇ ਵਾਲੀ ਦਵਾਈ ਖਾਈ, ਪਹਿਲਾਂ ਰੈਗੂਲਰ ਖਾਂਦਾ ਰਵੀਂ, ਪਹਿਲੀ ਦਵਾਈ ਦਾ ਤੇਰੇ ਅੰਦਰੋਂ ਅਸਰ ਖਤਮ ਹੋਏਗਾ ਤਾਂ ਇਹ ਦੂਜੀ ਦਵਾਈ ਨੇ ਤੈਨੂੰ ਅਸਰ ਕਰਨ ਲੱਗਣਾ, ਨਹੀਂ ਤੇ ਜਿੰਨਾ ਚਿਰ ਪਹਿਲੀ ਦੇ ਜਰਾਸੀਮ ਤੇਰੇ ਅੰਦਰ ਰਹਿਣਗੇ ਉਹਨਾਂ ਚਿਰ ਇਹ ਦਵਾਈ ਅਸਰ ਨਹੀਂ ਕਰੇਗੀ। ਇਦਾਂ ਹੀ ਸਾਡੇ ਵਿੱਚ ਗੁਲਾਮੀ ਘਰ ਘਰ ਜਾਂਦੀ ਹੈ। ਜਦੋਂ ਗੁਲਾਮੀ ਘਰ ਘਰ ਜਾਂਦੀ ਹੈ ਤੇ ਆਜ਼ਾਦੀ ਦੀ ਆਵਾਜ਼ ਉਠਾਉਣ ਵਾਲੇ ਮਰਜ਼ੀ ਵੜੇ ਸਟੇਜਾਂ ਤੇ ਵੀ ਪ੍ਰਚਾਰ ਕਰਦੇ ਨੇ, ਕੁਰਬਾਨੀਆਂ ਵੀ ਦਿੰਦੇ ਨੇ, ਆਪਣੇ ਜੀਵਨਾਂ ਦਾ ਬਲੀਦਾਨ ਵੀ ਦਿੰਦੇ ਨੇ। ਉਹ ਸਾਨੂੰ ਹੋਮਿਓਪੈਥਿਕ ਦੀ ਦਵਾਈ ਦੀ ਤਰ੍ਹਾਂ ਦਿੰਦੇ ਨੇ, ਪਰ ਅਸੀਂ ਬਹੁਤਾ ਸਮਾਂ ਉਹਦਾ ਸੇਵਨ ਨਹੀਂ ਕਰਦੇ ਤੇ ਉਹ ਸਾਡੇ ਅੰਦਰੋਂ ਗੁਲਾਮੀ ਜਾਂਦੀ ਵੀ ਨਹੀਂ। ਇਸੇ ਗੁਲਾਮੀ ਨੂੰ ਦੂਰ ਕਰਨ ਵਾਸਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਿੱਖ ਸੱਦੇ। ਸਿੱਖਾਂ ਨੂੰ ਸੱਦ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਦੋ ਪਾਰਟੀਆਂ ਵਿੱਚ, ਦੋ ਜਥਿਆਂ ਦੇ ਵਿੱਚ ਵੰਡਿਆ। ਦੋਵਾਂ ਜਥਿਆਂ ਦੇ ਵਿੱਚ ਵੰਡ ਕੇ ਉਹਨਾਂ ਦੇ ਅੰਦਰੋਂ ਭੈ ਕੱਢਣ ਵਾਸਤੇ, ਉਹਨਾਂ ਦੇ ਅੰਦਰੋਂ ਡਰ ਕੱਢਣ ਵਾਸਤੇ, ਉਹਨਾਂ ਦੇ ਅੰਦਰੋਂ ਮਰ ਜਾਣ ਦੀ ਜਿਹੜੀ ਖੌਫ ਦੀ ਸੱਤਾ ਸੀ ਉਹਨੂੰ ਤੋੜਨ ਵਾਸਤੇ, ਉਹਨੂੰ ਢਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਪਹਿਲਾਂ ਆਪਣੇ ਸਿੱਖਾਂ ਨੂੰ ਆਪਸ ਵਿੱਚ ਲੜਾ ਕੇ ਟ੍ਰੇਨਡ ਕਰਨਾ ਚਾਹਿਆ। ਉਸੇ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ, ਗੁਰੂ ਕੇ ਸਿੱਖਾਂ ਨੇ ਹੋਲੀ ਦਾ ਨਾਮ ਦਿੱਤਾ, ਹੋਲੇ ਮਹੱਲੇ ਦਾ ਨਾਮ ਦਿੱਤਾ। ਹੋਲੀ ਕੋਈ ਨਵਾਂ ਤਿਉਹਾਰ ਨਹੀਂ ਸੀ, ਬਹੁਤ ਸਦੀਆਂ ਤੋਂ ਪੁਰਾਣਾ ਇਤਿਹਾਸ ਚੱਲਦਾ ਆ ਰਿਹਾ ਸੀ। ਹੋਲੀ ਖੇਡਣੀ, ਕੋਈ ਕਿਸੇ ਤੇ ਗਾਰਾ ਸੁੱਟਦਾ ਸੀ, ਕੋਈ ਕਿਸੇ ਤੇ ਰੰਗ ਪਾਉਂਦਾ ਸੀ, ਕੋਈ ਕਿਸੇ ਤੇ ਪਾਣੀ ਸੁੱਟਦਾ ਸੀ, ਕੋਈ ਕਿਸੇ ਤਰ੍ਹਾਂ ਦੀ ਬਦਫੈਲੀ ਕਰਦਾ ਸੀ, ਕੋਈ ਕਿਸੇ ਤਰ੍ਹਾਂ ਦੀ ਬਦਫੈਲੀ ਕਰਦਾ ਸੀ। ਪਰ ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ ਲੋਕ ਹੋਲੀ ਖੇਡਦੇ ਨੇ, ਮੇਰੇ ਸਿੱਖ ਹੋਲਾ ਮਹੱਲਾ ਖੇਡਿਆ ਕਰਨਗੇ। ਉਹ ਹੋਲਾ ਮਹੱਲਾ ਖੇਡਣ ਦਾ ਭਾਵ ਇਹ ਨਹੀਂ ਸੀ ਵੀ ਆਨੰਦਪੁਰ ਗਏ ਤੇ ਜਾ ਕਰਕੇ ਆਪਾਂ ਨੇ ਦੁਕਾਨਾਂ ਵੇਖੀਆਂ, ਬਾਜ਼ਾਰ ਵੇਖੇ, ਜਾਂ ਕੁਝ ਸਥਾਨਾਂ ਤੇ ਮੱਥਾ ਟੇਕਿਆ, ਦੇ ਕਰਾਈ ਤੇ ਫਿਰ ਘਰੇ ਆ ਗਏ ਤੇ ਸਾਡੇ ਤੇ ਕੋਈ ਪਤਾ ਨਹੀਂ ਲੱਗੇ ਵੀ ਹੋਲਾ ਤੇ ਮਹੱਲਾ ਕੀ ਹੈ। ਹੋਲੇ ਮਹੱਲੇ ਦਾ ਭਾਵ ਇਹ ਸੀ ਸਾਡੇ ਅੰਦਰੋਂ ਇੱਕ ਡਰ ਕੱਢਣਾ, ਸਾਡੇ ਅੰਦਰੋਂ ਇੱਕ ਖੌਫ ਕੱਢਣਾ। ਹੁਣ ਤੇ ਅੱਜ ਦਾ ਸਿੱਖ ਆਪਣੇ ਬੱਚੇ ਨੂੰ ਇੱਕ ਮਾਮੂਲੀ ਇੱਕ ਸਬਜ਼ੀ ਕੱਟਣ ਵਾਲੀ ਕਰਦ ਦੇ ਕੋਲ ਨਹੀਂ ਜਾਣ ਦਿੰਦਾ। ਜਿਹੜੇ ਬੱਚੇ ਨੇ ਕਦੇ ਕਰਦ ਫੜ ਕੇ ਨਹੀਂ ਵੇਖੀ, ਉਹਨੇ ਜੰਗ ਦੇ ਮੈਦਾਨ ਵਿੱਚ ਤਲਵਾਰ ਕਿਵੇਂ ਪਕੜ ਲੈਣੀ ਹੈ। ਗੁਰੂ ਕਲਗੀਧਰ ਪਾਤਸ਼ਾਹ ਨੇ ਇਹ ਤਲਵਾਰ ਸਾਨੂੰ ਪਕੜਾਈ। ਗੁਰਦੇਵ ਪਾਤਸ਼ਾਹ ਨੇ ਸਾਨੂੰ ਇਹ ਤਲਵਾਰ ਇਸ ਕਰਕੇ ਨਹੀਂ ਪਕੜਾਈ ਕਿ ਅਸੀਂ ਕੋਈ ਖੂੰਖਾਰ ਆਦਮੀ ਹਾਂ। ਗੁਰਦੇਵ ਨੇ ਸਾਨੂੰ ਇਹ ਤਲਵਾਰ ਇਸ ਕਰਕੇ ਪਕੜਾਈ ਕਿ ਜਿਸ ਵੇਲੇ ਗੁਰਦੇਵ ਨੇ ਇਹ ਪ੍ਰੋਗਰਾਮ ਦਿੱਤਾ ਸਾਨੂੰ, ਉਸ ਵੇਲੇ ਪੂਰਾ ਹਿੰਦੁਸਤਾਨ ਸਮੇਤ ਪੰਜਾਬ ਦੇ ਮਾਨਸਿਕ ਤੌਰ ਤੇ ਗੁਲਾਮ ਹੋ ਚੁੱਕਾ ਸੀ, ਜਿਨ੍ਹਾਂ ਨੇ ਮੁਗਲਿਆ ਸਲਤਨਤ ਦੀ ਗੁਲਾਮੀ ਨੂੰ ਸਵੀਕਾਰ ਕੀਤਾ ਹੋਇਆ ਸੀ। ਉਸ ਗੁਲਾਮੀ ਦੇ ਜੰਜੀਰ ਨੂੰ ਤੋੜਨ ਵਾਸਤੇ ਗੁਰਦੇਵ ਪਾਤਸ਼ਾਹ ਨੇ ਉਸੇ ਖੌਫ ਨੂੰ, ਗੁਲਾਮੀ ਦੇ ਨੂੰ ਅੰਦਰੋਂ ਕੱਢਣ ਵਾਸਤੇ ਦੋ ਧਿਰ ਬਣਾ ਕਰਕੇ, ਦੋ ਪਾਰਟੀਆਂ ਬਣਾ ਕਰਕੇ, ਦੋ ਜਥੇ ਬਣਾ ਕਰਕੇ ਆਪਸ ਦੇ ਵਿੱਚ ਦੋਨਾਂ ਨੂੰ ਲੜਾਉਣਾ, ਦੋਨਾਂ ਨੂੰ ਇੱਕ ਦੂਜੇ ਦੇ ਉੱਤੇ ਹਮਲਾ ਕਰਨ ਦੀ ਤਾਕੀਦ ਦੇਣੀ, ਤਾਂ ਕਿ ਕੱਲ ਨੂੰ ਹਾਕਮ ਚੜ ਕੇ ਜਦੋਂ ਇਹਨਾਂ ਦੇ ਉੱਤੇ ਆਵੇ ਤੇ ਇਹਨਾਂ ਨੂੰ ਉਸ ਹਾਕਮ ਦੀ ਲੜਾਈ ਦੇ ਵਿੱਚ ਮੂੰਹ ਤੋੜਵਾਂ ਜਵਾਬ ਦੇਣ ਦਾ ਢੰਗ ਹੋਣਾ ਚਾਹੀਦਾ ਹੈ। ਅਸੀਂ ਹੋਰ ਕੰਮਾਂ 'ਚ ਸਾਰਿਆਂ 'ਚ ਕੰਪੀਟੀਸ਼ਨ ਕਰਦੇ ਹਾਂ, ਬਿਜ਼ਨਸ ਦੇ ਵਿੱਚ ਕੰਪੀਟੀਸ਼ਨ ਹੈ, ਸਾਡੇ ਘਰਾਂ ਵਿੱਚ ਕੰਪੀਟੀਸ਼ਨ ਹੈ, ਸਾਡੇ ਪਾਉਣ ਹੰਡਾਉਣ ਤੇ ਖਾਣ ਵਿੱਚ ਕੰਪੀਟੀਸ਼ਨ ਹੈ। ਸਾਡੇ ਹਰ ਤਰ੍ਹਾਂ ਦੇ ਕੰਮ ਦੇ ਵਿੱਚ ਅਸੀਂ ਇਦਾਂ ਦਾ ਕੰਪੀਟੀਸ਼ਨ ਰੱਖਿਆ ਕਿ ਉਹਦੇ ਨਾਲੋਂ ਵੱਧ ਕੇ ਵਿਖਾਲਣਾ ਹੈ, ਪਰ ਸਾਡੇ ਵਿੱਚ ਇਹ ਕੰਪੀਟੀਸ਼ਨ ਹੈ ਨਹੀਂ
ਕਿ ਜੇ ਮੇਰਾ ਗਵਾਂਢੀ ਜਪਜੀ ਸਾਹਿਬ ਪੜ੍ਹਦਾ ਤੇ ਮੈਂ 5 ਬਾਣੀਆਂ ਪੜ੍ਹਨੀਆਂ ਨੇ। ਜੇ ਮੇਰੇ ਗਵਾਂਢੀ ਦੇ ਪਰਿਵਾਰ 'ਚ ਇੱਕ ਜਾਣੇ ਨੇ ਅੰਮ੍ਰਿਤ ਛਕਿਆ, ਮੈਂ ਘਰ ਦੇ ਵਿੱਚ 5 ਜੀਆਂ ਨੂੰ ਅੰਮ੍ਰਿਤ ਛਕਾਵਾਂਗਾ। ਇਹ ਸਾਡੇ ਵਿੱਚ ਹੈ ਨਹੀਂ। ਪਰ ਉਸ ਵੇਲੇ ਗੁਰਦੇਵ ਨੇ ਇਹੋ ਹੀ ਚੀਜ਼ ਸਾਡੇ ਵਿੱਚ ਸਾਨੂੰ ਇਹ ਪਰੋਸ ਕਰਕੇ ਦਿੱਤੀ ਸੀ ਕਿ ਜੇ ਸਿੱਖ ਇਸ ਸ਼ਾਸਤਰ ਦਾ ਧਾਰਨੀ ਹੋਵੇਗਾ, ਸ਼ਾਸਤਰ ਚਲਾਉਣਾ ਨਹੀਂ ਆਉਂਦਾ ਹੋਵੇਗਾ, ਇਹਨੂੰ ਤਾਂ ਵੀ ਕੋਈ ਲਾਭ ਨਹੀਂ। ਜੇ ਸਿੱਖ ਸ਼ਾਸਤਰ ਧਾਰੀ ਹੋਵੇਗਾ, ਇਹਨੂੰ ਸ਼ਾਸਤਰ ਚਲਾਉਣਾ ਆਉਂਦਾ ਹੋਵੇਗਾ, ਤੇ ਇਹ ਆਏ ਹੋਏ ਦੁਸ਼ਮਣ ਦਾ ਮੁਕਾਬਲਾ ਕਰ ਸਕਦਾ ਹੈ, ਉਹਦੇ ਤੋਂ ਆਪਣਾ ਖਜ਼ਾਨਾ ਵੀ ਬਚਾ ਸਕਦਾ ਹੈ, ਉਹਦੇ ਤੋਂ ਆਪਣੀ ਇੱਜ਼ਤ ਵੀ ਬਚਾ ਸਕਦਾ ਹੈ। ਇਸੇ ਦੋਵਾਂ ਚੀਜ਼ਾਂ ਨੂੰ ਗੁਰਦੇਵ ਨੇ ਬਚਾਉਣ ਵਾਸਤੇ ਸੂਰਮੇ ਤਿਆਰ ਕੀਤੇ। ਜਿਨ੍ਹਾਂ ਸੂਰਮਿਆਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲੋਂ ਸਿੱਖਿਆ ਲਈ, ਜਿਨ੍ਹਾਂ ਸੂਰਮਿਆਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲੋਂ ਲੜਨ ਦੀ ਵਿਦਿਆ ਲਈ, ਜਿਨ੍ਹਾਂ ਗੁਰੂ ਕੇ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨ ਸਪਰਸ਼ੀ ਲਈ, ਉਹਨਾਂ ਗੁਰੂ ਕੇ ਸਿੱਖਾਂ ਨੇ ਕਿਧਰੇ ਆਨੰਦਪੁਰ ਸਾਹਿਬ ਨੂੰ ਘੇਰਾ ਪਿਆ ਤਾਂ ਆਪਣੀ ਤਲਵਾਰ ਖੜਕਾ ਕੇ ਵਿਖਾਲਿਆ। ਜੇ ਕਿਤੇ ਉਹਨਾਂ ਗੁਰੂ ਕੇ ਸਿੱਖਾਂ ਨੂੰ ਸਰਸਾ ਨੇ ਰੋਕਿਆ, ਉਹਨਾਂ ਨੇ ਤਾਂ ਜੰਗ ਲੜ ਕੇ ਵਿਖਾਲਿਆ। ਜੇ ਉਹਨਾਂ ਗੁਰੂ ਕੇ 40 ਸਿੱਖਾਂ ਨੂੰ ਚਮਕੌਰ ਦੀ ਗੜੀ ਵਿੱਚ 10 ਲੱਖ ਨੇ ਘੇਰਿਆ, ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇਹ ਹੋਲਾ ਮਹੱਲਾ ਹੀ ਸੀ ਜਿਹੜਾ ਸਿੱਖਾਂ ਦੇ ਅੱਗੇ 10 ਲੱਖ ਹਾਕਮ ਆਣ ਕੇ ਖਲੋਤਾ ਲੜਨ ਵਾਸਤੇ। ਤੇ ਸਿੱਖ ਕਹਿੰਦੇ ਸਨ ਇਹ ਤੇ ਕੁਝ ਵੀ ਨਹੀਂ, ਜੇ ਕਿਤੇ ਇੰਦਰ ਵੀ ਆਵੇ ਤੇ ਅਸੀਂ ਉਹਦੇ ਨਾਲ ਵੀ ਜੰਗ ਲੜ ਸਕਦੇ ਹਾਂ। ਇਹ ਸਾਰੇ ਪ੍ਰੋਗਰਾਮ ਜਿਹੜੇ ਸਨ ਇਹ ਹੋਲੇ ਮਹੱਲੇ ਚੋਂ ਨਿਕਲਦੇ ਸਨ। ਗੁਰਦੇਵ ਪਾਤਸ਼ਾਹ ਨੇ ਹੋਲਾ ਮਹੱਲਾ ਪ੍ਰਾਰੰਭ ਕੀਤਾ। ਹੋਲੇ ਮਹੱਲੇ ਵਾਲੇ ਦਿਨ ਗੁਰਦੇਵ ਪਾਤਸ਼ਾਹ ਨੇ 2 ਜਥੇ ਬਣਾਏ। 2 ਜਥਿਆਂ ਨੂੰ ਬਣਾ ਕਰਕੇ ਲੜਾਉਣਾ, ਲੜਾ ਕਰਕੇ ਉਹਨਾਂ ਨੂੰ ਤਿਆਰ ਕਰਨਾ। ਜਿਸ ਕਿਸੇ ਵੀ ਕੰਮ ਵਾਸਤੇ, ਚਾਹੇ ਤੁਸੀਂ ਬੰਦਗੀ ਵੱਲ ਚੱਲੋ, ਅੱਜ ਕੱਲ ਬਹੁਤ ਸਾਰੇ ਐਸੇ ਸਿੱਖ ਨੇ ਜਿਹੜੇ ਕਹਿੰਦੇ ਬੰਦਗੀ ਬੜੀ ਜ਼ਰੂਰੀ ਹੈ, ਨਾਮ ਜਪਣਾ, ਬਾਣੀ ਪੜ੍ਹਨੀ, ਸਿਮਰਨ ਕਰਨਾ ਬੜਾ ਜ਼ਰੂਰੀ ਹੈ। ਪਰ ਸਿਮਰਨ ਵੀ ਤਿਆਰੀ ਤੋਂ ਬਗੈਰ ਨਹੀਂ ਹੁੰਦਾ। ਉੱਦਾਂ ਅਸੀਂ ਸਿਮਰਨ ਜਿੰਨਾ ਮਰਜ਼ੀ ਕਰੀ ਜਾਈਏ, ਉੱਦਾਂ ਅਸੀਂ ਪਾਠ ਪੂਜਾ ਕਥਾ ਕੀਰਤਨ ਜਿੰਨਾ ਮਰਜ਼ੀ ਕਰੀ ਜਾਈਏ, ਪਰ ਲੇਕਿਨ ਹਰ ਚੀਜ਼ ਦੀ ਤਿਆਰੀ ਹੋਣੀ ਚਾਹੀਦੀ ਹੈ। ਜੇ ਮਨੁੱਖ ਕੀਰਤਨ ਕਰਨ ਬੈਠਾ ਹੈ, ਕੀਰਤਨ ਦੀ ਤਿਆਰੀ 'ਚ ਮੁਕੰਮਲ ਹੋਵੇ। ਜੇ ਮਨੁੱਖ ਕਥਾ ਕਰਨ ਬੈਠੇ, ਕਥਾ ਦੀ ਤਿਆਰੀ 'ਚ ਮੁਕੰਮਲ ਹੋਵੇ। ਜੇ ਮਨੁੱਖ ਕਿਤੇ ਸਮਾਧੀ ਲਾ ਕੇ ਚੌਂਕੜਾ ਮਾਰ ਕੇ ਨਾਮ ਜਪਣ ਬੈਠ ਜਾਵੇ, ਉਹਦਾ ਵੀ ਜਿਹੜਾ ਸਮਾਧੀ ਤੇ ਬੰਦਗੀ ਕਰਨ ਦਾ ਸੰਕਲਪ ਹੈ ਉਹ ਕੰਪਲੀਟ ਹੋਵੇ। ਤੇ ਜੇ ਗੁਰੂ ਕਾ ਸਿੱਖ ਕਿਤੇ ਤਲਵਾਰ ਪਕੜ ਕੇ ਜੰਗ ਦੇ ਮੈਦਾਨ ਵਿੱਚ ਆਵੇ ਤੇ ਉਹਦਾ ਲੜਨ ਦਾ ਜੰਗੀ ਅਭਿਆਸ ਵੀ ਕੰਪਲੀਟ ਹੋਣਾ ਚਾਹੀਦਾ ਹੈ। ਸਾਡਾ ਨਾ ਸਿਮਰਨ ਦਾ ਹੀ ਕੰਪਲੀਟ ਹੈ, ਨਾ ਸਾਡਾ ਬਾਣੀ ਪੜ੍ਹਨ ਦਾ ਕੰਪਲੀਟ ਹੈ, ਨਾ ਸਾਡਾ ਕਥਾ ਤੇ ਕੀਰਤਨ ਸੰਗਤ ਦਾ ਹੀ ਕੰਪਲੀਟ ਹੈ। ਸੁਭਾਵਿਕ ਸਾਧੀਆਂ ਜੀਆਂ ਇਹ ਵਿਚਾਰਾਂ ਨੇ। ਅਸੀਂ ਬਾਣੀ ਪੜ੍ਹਨ ਬੈਠਦੇ ਹਾਂ, ਨਾਲ ਨਾਲ ਅਸੀਂ ਗੁਟਕਾ ਸਾਹਿਬ ਤੋਂ ਬਾਣੀ ਪੜ੍ਹਦੇ ਹਾਂ, ਨਾਲ ਨਾਲ ਅਸੀਂ ਘਰ ਦੇ ਵਿੱਚ ਰੋ ਰਿਹਾ ਬੱਚਾ ਵੀ ਚੁੱਪ ਕਰਾ ਰਹੇ। ਇਹਦਾ ਮਤਲਬ ਤਿਆਰੀ 'ਚ ਨਹੀਂ, ਅਸੀਂ ਪਾਠ ਕਰਨ ਦੀ ਤਿਆਰੀ 'ਚ ਨਹੀਂ ਹੈ। ਸਾਡਾ ਧਿਆਨ 2 ਰੁਚੀਆਂ 'ਚ ਹੈ। ਇੱਕ ਰੁਚੀ ਹੈ ਸਾਡੀ ਵੀ ਪਾਠ ਕਰ ਲਵਾਂ, ਇੱਕ ਰੁਚੀ ਹੈ ਸਾਡੀ ਕਿ ਜਿਹੜਾ ਬੱਚਾ ਰੋ ਰਿਹਾ ਇਹਨੂੰ ਚੁੱਪ ਕਰਾ ਲਵਾਂ। ਦੂਸਰੇ ਪਾਸੇ ਅਸੀਂ ਭਾਵੇਂ ਚੌਂਕੜਾ ਮਾਰ ਕੇ ਸਮਾਧੀ ਲਾ ਕੇ ਅੱਖਾਂ ਬੰਦ ਕਰਕੇ ਸਿਮਰਨ ਕਰਨ ਵੀ ਬੈਠ ਜਾਈਏ, ਪਰ ਉਹਦੇ ਵਿੱਚ ਵੀ ਅਸੀਂ ਕੰਪਲੀਟ ਨਹੀਂ। ਕਿਉਂ? ਜੇ ਸਿਮਰਨ ਕਰਦਿਆਂ ਕੋਈ ਮਾਇਆ ਫੜਾਉਣ ਆ ਗਿਆ ਤੇ ਅਸੀਂ ਕਹਿੰਦੇ ਪਹਿਲਾਂ ਮਾਇਆ ਫੜ ਲਈਏ, ਸਿਮਰਨ ਬਾਅਦ ਚ ਕਰ ਲਾਂਗੇ। ਕੰਪਲੀਟ ਨਹੀਂ। ਜੇ ਇਸੇ ਤਰ੍ਹਾਂ ਜੰਗ ਦੇ ਮੈਦਾਨ ਵਿੱਚ ਵੀ ਯੋਧਾ ਸੋਚੇ ਕਿ ਜੰਗ ਦੇ ਮੈਦਾਨ ਵਿੱਚ ਤਲਵਾਰ ਲੈ ਕੇ ਮੈਂ ਲੜ ਰਿਹਾ, ਕੋਈ ਮਗਰੋਂ ਮੈਨੂੰ ਕੋਈ ਛਕਣ ਵਾਲੀ, ਛਕਾਉਣ ਵਾਲੀ ਜਾਂ ਕੋਈ ਸੰਸਾਰ ਦਾ ਕੰਮ ਚਲਾਉਣ ਵਾਲੀ ਵਸਤੂ ਦੇਣ ਵਾਸਤੇ ਆ ਜਾਵੇ, ਮੈਂ ਉਹਨੂੰ ਲੈਣ ਚਲਿਆ ਜਾਵਾਂ, ਯਾਦ ਰੱਖਣਾ ਦੁਸ਼ਮਣ ਵਾਰ ਕਰੇਗਾ, ਉਹਨੂੰ ਤਲਵਾਰ, ਤੋਪ ਤੇ ਬੰਦੂਕ ਦੀ ਵੀ ਲੋੜ ਨਹੀਂ। ਕਿਸੇ ਛੋਟੇ ਜਿਹੇ ਡੰਡੇ ਨਾਲ, ਕਿਸੇ ਨਿੱਕੀ ਜੀ ਛੋਟੀ ਛੜੀ ਦੇ ਨਾਲ ਵੀ ਉਹ ਸਾਨੂੰ ਮਾਰ ਕੇ ਜਾ ਸਕਦਾ। ਕਿਉਂ? ਅਸੀਂ ਉਸ ਕੰਮ ਵਿੱਚ ਕੰਪਲੀਟ ਨਹੀਂ ਹਾਂ। ਜਿਸ ਕਰਕੇ ਮਨੁੱਖ ਨੇ ਕੰਪਲੀਟ ਹੋਣਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਉਹ ਅਭਿਆਸ ਹੈ। ਜਿੰਨਾ ਚਿਰ ਮਨੁੱਖ ਅਭਿਆਸ ਨਹੀਂ ਕਰਦਾ, ਉਹਨਾਂ ਚਿਰ ਮਨੁੱਖ ਕਿਸੇ ਵੀ ਪਾਸਿਓਂ ਕੰਪਲੀਟ ਨਹੀਂ ਹੋ ਸਕਦਾ, ਮੁਕੰਮਲ ਨਹੀਂ ਹੋ ਸਕਦਾ। ਇਸ ਕਰਕੇ ਗੁਰਦੇਵ ਪਾਤਸ਼ਾਹ ਨੇ ਜਿੱਥੇ ਸਾਨੂੰ ਹੋਲਾ ਮਹੱਲਾ ਇੱਕ ਅਭਿਆਸ ਦਿੱਤਾ ਸੀ,
ਹੁਣ ਹੋਲਾ ਮਹੱਲਾ ਅਭਿਆਸ ਨਹੀਂ, ਹੁਣ ਹੋਲਾ ਮਹੱਲਾ ਕੇਵਲ ਮੇਲਾ ਬਣ ਗਿਆ ਹੈ। ਹੋਲੇ ਤੇ ਮਹੱਲੇ ਦਾ ਜੋੜ ਮੇਲਾ ਆਨੰਦਪੁਰ ਸਾਹਿਬ ਦੇ ਵਿੱਚ ਕਈ 100 ਸਾਲਾਂ ਤੋਂ ਮਨਾਉਂਦੇ ਆ ਰਹੇ ਆਪਾਂ। तमाम ਗੁਰੂ ਕੇ ਸਿੱਖ ਉਸ ਮਹੱਲੇ ਦੇ ਵਿੱਚ, ਉਸ ਜੋੜ ਮੇਲੇ ਦੇ ਵਿੱਚ ਜਾਂਦੇ ਨੇ। तमाम ਗੁਰੂ ਕੇ ਸਿੱਖ ਉਸ ਹੋਲੇ ਮਹੱਲੇ ਦੇ ਜੋੜ ਮੇਲੇ ਦੇ ਵਿੱਚ ਜਾ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਨਤਮਸਤਕ ਹੁੰਦੇ ਨੇ। ਪਰ ਸਮੇਂ ਦੀ ਹਵਾ ਇਹੋ ਜਿਹੀ ਹੈ ਕਿ ਬਹੁਤ ਸਾਰੇ ਸਿੱਖ ਨੇ ਜਿਹੜੇ ਕੇਵਲ ਤੇ ਕੇਵਲ ਰੌਣਕ ਮੇਲਾ ਵੇਖਣ ਵਾਸਤੇ ਜਾਂਦੇ ਨੇ। ਉਸ ਰੌਣਕ ਮੇਲੇ ਦਾ ਹੀ ਮੈਂ ਮੰਗਲ ਪੜ੍ਹਿਆ ਹੈ ਕਿ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ। ਕਿਸੇ ਵੀ ਤਰੀਕੇ ਨਾਲ ਅਸੀਂ ਕਿਸੇ ਵੀ ਯਾਤਰਾ ਤੇ ਜਾਂਦੇ ਹਾਂ, ਜਾਂ ਅਸੀਂ ਕੋਈ ਪਾਠ ਕਰਨ ਬੈਠਦੇ ਹਾਂ, ਜਾਂ ਅਸੀਂ ਕੋਈ ਕਿਸੇ ਤਰ੍ਹਾਂ ਦੀ ਕਥਾ ਜਾਂ ਕੀਰਤਨ ਕਰਨ ਬੈਠਦੇ ਹਾਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਤੇਰਾ ਪਾਠ, ਇਹ ਤੇਰੀ ਕਥਾ, ਇਹ ਤੇਰਾ ਕੀਰਤਨ ਜਾਂ ਤੇਰਾ ਇਹ ਧਾਰਮਿਕ ਤੀਰਥ ਅਸਥਾਨਾਂ ਤੇ ਜਾਣਾ ਮੁਕੰਮਲ ਨਹੀਂ ਹੈ, ਸੰਪੂਰਨ ਨਹੀਂ ਹੈ। ਇਹਨੂੰ ਸੰਪੂਰਨ ਕਰਨ ਵਾਸਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਡੇ ਕੋਲ ਨੇ। ਗੁਰਦੇਵ ਪਾਤਸ਼ਾਹ ਕਹਿੰਦੇ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਚ ਜਨਾ ਸਿਓ ਸੰਗ ਨਾ ਛੁਟਕਿਓ, ਅਦਕ ਅਹੰਗ ਬੁੱਧ ਬਾਧੇ। ਹੋਲੇ ਮਹੱਲੇ ਦਾ ਭਾਵ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਦੱਸਿਆ। ਹੋਲੇ ਮਹੱਲੇ ਦੀ ਵਿਆਖਿਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦਿੱਤੀ। ਗੁਰਦੇਵ ਪਾਤਸ਼ਾਹ ਕਹਿਣ ਲੱਗੇ ਜੇ ਐਸੇ ਤੀਰਥ ਅਸਥਾਨ ਤੇ ਜਾਵੇਂ, ਐਸੇ ਕਾਰਜ ਕਰਕੇ ਜਾਵੇਂ ਕਿ ਐਸਾ ਪਵਿੱਤਰ ਤਿਹਾਰ ਜਿਹੜਾ ਤੈਨੂੰ ਤੇਰੇ ਗੁਰੂ ਨੇ ਬਖਸ਼ਿਸ਼ ਕੀਤਾ ਹੈ, ਉਸ ਅਸਥਾਨ ਤੇ ਜਾ ਕਰਕੇ, ਉਸ ਤੀਰਥ ਤੇ ਜਾ ਕਰਕੇ, ਜਾਂ ਉੱਥੇ ਕਿਸੇ ਤਰ੍ਹਾਂ ਦੀ ਪਾਠ ਤੇ ਪੂਜਾ ਕਰਕੇ, ਜਾਂ ਘਰ ਵਿੱਚ ਆਪਣੇ ਪਾਠ ਪੂਜਾ ਕਰੇ, ਤੇ ਗੁਰਦੇਵ ਪਾਤਸ਼ਾਹ ਕਹਿੰਦੇ ਯਾਦ ਰੱਖੀ ਤੂੰ ਮੁਕੰਮਲ ਤਿਆਰ ਹੋਣਾ ਚਾਹੀਦਾ ਹੈ, ਤੇਰਾ ਅਭਿਆਸ ਹੋਣਾ ਚਾਹੀਦਾ ਹੈ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ। ਪਾਠ ਵੀ ਪੜ੍ਹਿਆ, ਵੇਦਾਂ ਦੀ ਵਿਚਾਰ ਵੀ ਕੀਤੀ, ਕਈ ਤਰ੍ਹਾਂ ਦੇ ਇਸ਼ਨਾਨ ਵੀ ਕੀਤੇ, ਕਈ ਤਰ੍ਹਾਂ ਦੀ ਤੀਰਥ ਯਾਤਰਾ ਵੀ ਕੀਤੀ। ਪਾਠ ਪੜ੍ਹ ਲਿਆ, ਵੇਦ ਪੜ੍ਹ ਲਏ, ਕਈ ਤਰ੍ਹਾਂ ਦੇ ਨਿਵਲ ਆਦ ਵੀ ਕਰ ਲਏ, ਪਰ ਲੇਕਿਨ ਗੁਰੂ ਕਲਗੀਧਰ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਪੰਜ ਜਨਾ ਸਿਓ ਸੰਗ ਨਾ ਛੁਟਕਿਓ, ਅਦਕ ਅਹੰਗ ਬੁੱਧ ਬਾਧੇ। ਪੰਜ ਕੌਣ ਨੇ? ਜਿਹੜੇ ਸਾਡੇ ਅੰਦਰ ਕਾਮ ਹੈ, ਜਿਹੜਾ ਸਾਡੇ ਅੰਦਰ ਕ੍ਰੋਧ ਹੈ, ਜਿਹੜਾ ਸਾਡੇ ਅੰਦਰ ਲੋਭ ਹੈ, ਜਿਹੜਾ ਸਾਡੇ ਅੰਦਰ ਮੋਹ ਹੈ, ਜਿਹੜਾ ਸਾਡੇ ਅੰਦਰ ਹੰਕਾਰ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਤੋਂ ਤੇ ਖਹਿੜਾ ਫਿਰ ਵੀ ਨਹੀਂ ਛੁੱਟਿਆ। ਆਪਾਂ ਅੰਮ੍ਰਿਤ ਛਕਦੇ ਹਾਂ, ਪੰਜ ਪਿਆਰੇ ਸਾਨੂੰ ਅੰਮ੍ਰਿਤ ਛਕਾਉਂਦੇ ਨੇ। ਜਿਸ ਵੇਲੇ ਉਹ ਅੰਮ੍ਰਿਤ ਛਕਾਉਂਦੇ ਨੇ, ਸਾਨੂੰ ਉਹ ਮੂਲ ਮੰਤਰ ਤੇ ਗੁਰ ਮੰਤਰ ਦ੍ਰਿੜ ਕਰਵਾਉਂਦੇ ਨੇ। ਪਹਿਲਾਂ ਸਾਨੂੰ ਮੂਲ ਮੰਤਰ ਉਹ 5 ਵਾਰੀ ਪੜ੍ਹਾਉਂਦੇ ਨੇ, ਫਿਰ 5 ਵਾਰੀ ਉਹ ਪੰਜ ਪਿਆਰੇ ਸਾਨੂੰ ਵਾਹਿਗੁਰੂ ਮੰਤਰ ਦਾ ਜਾਪ ਕਰਾਉਂਦੇ ਨੇ। ਫਿਰ ਗੁਰੂ ਕੇ ਉਹ ਪੰਜ ਪਿਆਰੇ ਸਾਨੂੰ ਇਹ ਗੱਲ ਕਹਿੰਦੇ ਨੇ, ਤੂੰ ਗੁਰੂ ਕਿਆ ਸਿੱਖਾ, ਯਾਦ ਰੱਖੀ ਅੱਜ ਤੋਂ ਤੂੰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਪੁੱਤਰ ਹੈ। ਤੇਰਾ ਗੁਰੂ ਹੈ ਗੁਰੂ ਗੋਬਿੰਦ ਸਿੰਘ ਸਾਹਿਬ, ਤੇਰੀ ਮਾਤਾ ਹੈ ਮਾਤਾ ਸਾਹਿਬ ਦੇਵਾ ਕੌਰ। ਪਰ ਆਪਣੇ ਹਿਰਦੇ ਵਿੱਚ ਵਿਚਾਰ ਰੱਖੀ, ਆਪਣਾ ਸਵਰੂਪ ਗੁਰੂ ਵਰਗਾ ਧਾਰਨ ਕਰੀ, ਗੁਰੂ ਵਰਗੇ ਗੁਣ ਧਾਰਨ ਕਰੀ। ਜੇ ਤੇ ਗੁਰੂ ਵਰਗੇ ਗੁਣ ਧਾਰਨ ਕੀਤੇ ਨੇ, ਫਿਰ ਤੇ ਤੇਰੇ ਅੰਦਰ ਹੋਲਾ ਮਹੱਲਾ ਹੈ, ਫਿਰ ਤੇ ਤੇਰੇ ਅੰਦਰ ਫਤਿਹ ਹੈ। ਫਿਰ ਤੇ ਭਾਵ ਤੂੰ ਆਪਣੇ ਦੁਸ਼ਮਣ ਦੇ ਨਾਲ ਲੜਨ ਦੀ ਜਾਚ ਸਿੱਖ ਗਿਆ ਹੈ। ਫਿਰ ਤੇ ਤੂੰ ਆਪਣੇ ਦੁਸ਼ਮਣ ਦੇ ਉੱਤੇ ਵਾਰ ਕਰਨਾ ਸਿੱਖ ਗਿਆ ਹੈ। ਜ਼ਰੂਰੀ ਨਹੀਂ ਸਾਨੂੰ ਦੁਸ਼ਮਣ ਬਾਹਰੀ ਤੌਰ ਤੇ ਵਾਰ ਕਰੇ, ਹੋ ਸਕਦਾ ਸਾਨੂੰ ਅੰਦਰੋਂ ਕਾਮ ਵਾਰ ਕਰੇ ਤੇ ਸਾਡੇ ਕੋਲੋਂ ਪਾਪ ਕਰਾ ਦੇਵੇ। ਹੋ ਸਕਦਾ ਸਾਡੇ ਤੇ ਕ੍ਰੋਧ ਵਾਰ ਕਰੇ ਤੇ ਸਾਡੇ ਕੋਲ ਪਾਪ ਕਰਾ ਦੇਵੇ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਤਾਕੀਦ ਕੀਤੀ, ਗੁਰੂ ਕਿਆ ਸਿੱਖਾ, ਜੇ ਤੇ ਆਪਣੇ ਜੀਵਨ ਦੇ ਵਿੱਚ ਤੂੰ ਆਪਣੇ ਪੰਜਾਂ ਵਿਕਾਰਾਂ ਤੇ ਫਤਿਹ ਪਾ ਗਿਆ ਤੇ ਸਮਝ ਲੈਣਾ ਤੇਰਾ ਹੋਲਾ ਮਹੱਲਾ, ਤੇਰੀ ਜਿੱਤ ਹੈ। ਤੂੰ ਉਸ ਜਗ੍ਹਾ ਦੇ ਉੱਤੇ ਫਤਿਹ ਕੀਤੀ ਹੈ ਜਿਸ ਜਗ੍ਹਾ ਤੇ ਤੇਰਾ ਦੁਸ਼ਮਣ ਸੀ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਚ ਜਨਾ ਸਿਓ ਸੰਗ ਨਾ ਛੁਟਕਿਓ, ਅਦਕ ਅਹੰਗ ਬੁੱਧ ਬਾਧੇ। ਪਿਆਰੇ ਇਨ ਬਿਦ ਮਿਲਨ ਨਾ ਜਾਈ। ਗੁਰੂ ਕਿਆ ਸਿੱਖਾ ਯਾਦ ਰੱਖੀ, ਕੱਲਾ ਹੋਲੇ ਮਹੱਲੇ ਦੇ ਦਿਹਾੜੇ ਤੇ
ਤੀਰਥ ਸਥਾਨ ਤੇ ਚਲੇ ਜਾਣਾ, ਕੱਲਾ ਤੀਰਥ ਅਸਥਾਨ ਤੇ ਜਾ ਕਰਕੇ ਕੇਵਲ ਲੰਗਰ ਪ੍ਰਸ਼ਾਦਾ ਛਕ ਲੈਣਾ, ਜਾਂ ਬਾਜ਼ਾਰਾਂ ਦੇ ਵਿੱਚ ਗੇੜੇ ਲਾ ਲੈਣੇ ਤੇ ਘੁੰਮ ਫਿਰ ਲੈਣਾ, ਜਾਂ ਐਵੇਂ ਆਏ ਗਏ ਸੱਜਣਾ ਮਿੱਤਰਾਂ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਮਾਰ ਲੈਣੀਆਂ, ਇਹ ਕੰਪਲੀਟ ਬੰਦਗੀ ਨਹੀਂ ਤੇਰੀ, ਇਹ ਮੁਕੰਮਲ ਬੰਦਗੀ ਨਹੀਂ ਤੇਰੀ। ਤੇਰੀ ਮੁਕੰਮਲ ਬੰਦਗੀ ਦੇ ਵਿੱਚ ਬਹੁਤ ਕੁਝ ਅਧੂਰਾ ਹੈ, ਜਿਸ ਅਧੂਰੇ ਨੂੰ ਪੂਰਾ ਕਰਨ ਵਾਸਤੇ ਤੈਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦਾ ਆਸਰਾ ਲੈਣਾ ਚਾਹੀਦਾ ਹੈ। ਪਾਠ ਪੜ੍ਹਿਓ, ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਚ ਜਨਾ ਸਿਓ ਸੰਗ ਨਾ ਛੁਟਕਿਓ, ਅਦਕ ਅਹੰਗ ਬੁੱਧ ਬਾਧੇ, ਪਿਆਰੇ ਇਨ ਬਿਦ ਮਿਲਨ ਨਾ ਜਾਈ। ਇਸ ਤਰੀਕੇ ਨਾਲ ਗੁਰੂ ਨੂੰ ਨਹੀਂ ਮਿਲਿਆ ਜਾਣਾ। ਜਿਸ ਤਰੀਕੇ ਨਾਲ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਮਿਲਣ ਵਾਸਤੇ ਆਉਂਦੇ ਜਾਂਦੇ ਆ ਨਾ, ਇਦਾਂ ਗੁਰੂ ਨੂੰ ਨਹੀਂ ਮਿਲਿਆ ਜਾਣਾ। ਜੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਮਿਲਣਾ ਹੈ ਤੇ ਬਾਣੀ ਦੀਆਂ ਇਹਨਾਂ ਪੰਕਤੀਆਂ ਨੂੰ ਯਾਦ ਕਰ, ਪਿਆਰੇ ਇਨ ਬਿਦ ਮਿਲ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਵਿਵੇਕ ਬੁੱਧੀ ਦੀ ਲੋੜ ਹੈ। ਵਿਵੇਕ ਬੁੱਧ ਕਿੱਦਾਂ ਦੀ ਹੁੰਦੀ ਹੈ? ਵਿਵੇਕ ਬੁੱਧ ਗੁਣਾਂ ਵਾਲੀ ਬੁੱਧ ਹੁੰਦੀ। ਮਨੁੱਖ ਆਪਣੇ ਘਰ ਤੋਂ ਚੱਲਿਆ, ਮਨੁੱਖ ਦੇ ਮਨ 'ਚ ਵਿਚਾਰ ਆਈ ਮੈਂ ਹੋਲੇ ਮਹੱਲੇ ਤੇ ਜਾਣਾ ਹੈ। ਵਿਵੇਕ ਬੁੱਧੀ ਕਿਵੇਂ ਆਏਗੀ? ਹੋਲੇ ਮਹੱਲੇ ਦੀ ਵਿਚਾਰ ਆਈ ਕਿ ਅੱਜ ਹੋਲਾ ਮਹੱਲਾ ਹੈ ਤੇ ਮੈਂ ਗੁਰੂ ਘਰ ਜਾਣਾ ਹੈ। ਪਰ ਜਦੋਂ ਮਨੁੱਖ ਦੇ ਅੰਦਰ ਇਹ ਵਿਚਾਰ ਆਈ ਕਿ ਮੈਂ ਹੋਲੇ ਮਹੱਲੇ ਤੇ ਜਾਣਾ, ਤੇ ਸਭ ਤੋਂ ਪਹਿਲਾਂ ਉਹਦੇ ਅੰਦਰ ਇਹ ਵਿਚਾਰ ਆਏਗੀ ਕਿ ਹੋਲਾ ਮਹੱਲਾ ਹੈ ਕੀ? ਹੋਲਾ ਮਹੱਲਾ ਬਣਿਆ ਕਿਵੇਂ? ਇਹ ਜਿਸ ਦਿਨ ਨੂੰ ਮੈਂ ਮਨਾਉਣ ਚੱਲਿਆ, ਇਹ ਦਿਨ ਆਇਆ ਕਿਵੇਂ ਮੇਰੇ ਕੋਲੇ? ਜਦੋਂ ਮਨੁੱਖ ਆਪਣੇ ਅੰਦਰ ਇਹਨਾਂ ਵਿਚਾਰਾਂ ਨੂੰ ਘੋਖਣ ਲੱਗ ਜਾਵੇਗਾ ਤਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਥਾਲ ਵਿੱਚ ਤਿੰਨ ਵਸਤੂ ਪਈਓ, ਸਤ, ਸੰਤੋਖ, ਵਿਚਾਰੋ। ਵਿਚਾਰ, ਇਹ ਤਿੰਨੇ ਵਸਤੂਆਂ ਸਾਡੇ ਸਰੀਰ ਰੂਪੀ ਥਾਲ ਦੇ ਵਿੱਚ ਨੇ, ਪਰ ਪਹਿਲੀਆਂ ਵੀ ਦੋ ਵਸਤੂਆਂ ਨੂੰ ਵੇਖਣ ਵਾਸਤੇ, ਸਤ ਤੇ ਸੰਤੋਖ ਨੂੰ ਵੇਖਣ ਵਾਸਤੇ ਸਾਨੂੰ ਵਿਚਾਰ ਕਰਨੀ ਪਵੇਗੀ। ਇਸੇ ਤਰ੍ਹਾਂ ਸਾਨੂੰ ਹੋਲਾ ਤੇ ਮਹੱਲਾ ਵੇਖਣ ਆਉਣ ਤੋਂ ਪਹਿਲਾਂ ਜਾਂ ਹੋਲਾ ਮਹੱਲਾ ਆਨੰਦਪੁਰ ਸਾਹਿਬ ਵੇਖਣ ਜਾਣ ਤੋਂ ਪਹਿਲਾਂ ਸਾਡੇ ਅੰਦਰ ਕੀ ਹੋਣੀ ਪਵੇਗੀ? ਇੱਕ ਵਿਚਾਰ ਕਰਨੀ ਪਵੇਗੀ। ਵਿਚਾਰ ਤੇ ਇਹ ਕਰਨੀ ਪਵੇਗੀ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਨੂੰ ਹੋਲਾ ਮਹੱਲਾ ਬਖਸ਼ਿਆ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਤੇ ਇੱਕ ਚਿੱਠੀ ਕੱਢੀ ਸੀ, ਤਮਾਮ ਗੁਰੂ ਕੇ ਸਿੱਖਾਂ ਦੇ ਕੋਲੇ ਪਹੁੰਚੀ ਸੀ, ਜਿਹਦੇ ਸ਼ਬਦ ਇਹ ਲਿਖੇ ਹੋਏ ਸਨ, ਗੁਰੂ ਕੇ ਸਿੱਖੋ ਮੇਰੇ ਕੋਲੇ ਧਨ ਬਹੁਤ ਹੈ, ਸਭ ਕੁਝ ਤੁਹਾਂ ਦਿੱਤਾ। ਗੁਰੂ ਕੇ ਸਿੱਖੋ ਰਾਸ਼ਨ ਬਹੁਤ ਹੈ, ਸਭ ਕੁਝ ਜਮਾ ਹੈ। ਪਰ ਗੁਰੂ ਕੇ ਸਿੱਖੋ ਹੁਣ ਆਜ਼ਾਦੀ ਵਾਸਤੇ, ਹੁਣ ਚੰਗਾ ਉੱਚਾ ਸ਼ਹਿਰੀ ਜੀਵਨ ਜੀਣ ਵਾਸਤੇ ਜਿਹੜਾ ਹਾਕਮ ਸਾਡੇ ਉੱਤੇ ਬਾਰ-ਬਾਰ ਹਮਲੇ ਕਰਕੇ ਲੁੱਟ ਖਸੁੱਟ ਕਰਦਾ, ਤੇ ਉਹਦੇ ਅੱਗੇ ਸਿਰ ਚੁੱਕ ਕੇ ਜੀਣ ਵਾਸਤੇ ਮੈਨੂੰ ਤੁਹਾਡੇ ਜੀਵਨਾਂ ਦੀ ਲੋੜ ਹੈ, ਤੁਹਾਡੀਆਂ ਜਵਾਨੀਆਂ ਦੀ ਲੋੜ ਹੈ। ਕਿੰਨੇ ਐਸੇ ਸਿੱਖ ਸਨ ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇੱਕ ਹੁਕਮ ਸੁਣ ਕਰਕੇ ਆਨੰਦਪੁਰ ਸਾਹਿਬ ਜਾ ਕੇ ਜਿਨ੍ਹਾਂ ਨੇ ਆਪਣਾ ਆਪ ਸਮਰਪਿਤ ਕਰ ਦਿੱਤਾ ਸੀ, ਜਿਨ੍ਹਾਂ ਨੇ ਇਸ ਹੋਲੇ ਮਹੱਲੇ ਦੇ ਪ੍ਰੋਗਰਾਮ ਵਿੱਚ ਸ਼ਾਮਲ ਹੋ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਕੋਲੋਂ ਸ਼ਾਸਤਰ ਵਿਦਿਆ ਲਈ ਹੋਏਗੀ। ਪਰ ਹੁਣ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸਾਨੂੰ ਲੜਨ ਵਾਸਤੇ ਨਹੀਂ ਕਹਿ ਰਹੇ। ਹੁਣ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸਾਨੂੰ ਸੀਸ ਦੇਣ ਵਾਸਤੇ ਨਹੀਂ ਕਹਿ ਰਹੇ। ਹੁਣ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਹ ਗੱਲ ਨਹੀਂ ਕਹਿ ਰਹੇ ਕਿ ਜਾਓ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਹੁਣ ਤੇ ਸਿਰ ਦੇਣ ਲਈ ਨਹੀਂ ਕਹਿ ਰਹੇ। ਹੁਣ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਮਨ ਵੇਚੈ ਸਤਿਗੁਰ ਕੈ ਪਾਸ। ਹੁਣ ਗੁਰੂ ਕਿਆ ਸਿੱਖਾ, ਸਿਰ ਦੀ ਜਗ੍ਹਾ ਤੇ ਤੈਨੂੰ ਆਪਣਾ ਮਨ ਗੁਰੂ ਅੱਗੇ ਵੇਚਣ ਦੀ ਲੋੜ ਹੈ। ਜੇ ਗੁਰੂ ਅੱਗੇ ਮਨ ਵੇਚੇਗਾ ਤੇ ਤਾਂ ਹੀ ਤੇਰੇ ਮਨ ਵਿੱਚ ਵਿਚਾਰ ਆਏਗੀ। ਤੇਰੇ ਮਨ 'ਚ ਵਿਚਾਰ ਆਏਗੀ ਮੈਂ ਹੋਲੇ ਮਹੱਲੇ ਤੇ ਚੱਲ ਪਿਆ, ਮੈਂ ਆਨੰਦਪੁਰ ਸਾਹਿਬ ਨੂੰ ਤਾਂ ਚੱਲ ਪਿਆ, ਮੈਂ ਗੁਰਦੁਆਰਾ ਸਾਹਿਬ ਨੂੰ ਤੇ ਹੋਲਾ ਮਹੱਲਾ ਮਨਾਉਣ ਚੱਲ ਪਿਆ। ਕੀ ਜਿਸ ਪ੍ਰੋਗਰਾਮ ਵਿੱਚ ਮੈਂ ਸ਼ਾਮਲ ਹੋਣ ਜਾ ਰਿਹਾ, ਮੈਂ ਉਸ ਪ੍ਰੋਗਰਾਮ ਦੇ ਕਾਬਿਲ ਵੀ ਹਾਂ? ਇੱਕ ਵਾਰੀ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਫਰੀਦਕੋਟ ਸੈਮੀਨਾਰ ਹੋਇਆ।
ਤੇ ਮੇਰਾ ਸੱਜਣ ਹੈ ਇੱਕ ਪਟਿਆਲੇ, ਉਹ ਪ੍ਰੋਫੈਸਰ ਹੈ ਯੂਨੀਵਰਸਿਟੀ ਦਾ, ਪੰਜਾਬੀ ਯੂਨੀਵਰਸਿਟੀ ਦੇ ਵਿੱਚ। ਸੁਭਾਵਕ ਮੈਂ ਉਹਦੇ ਕੋਲੇ ਗਿਆ ਹੋਇਆ ਸੀ ਤੇ ਮੈਨੂੰ ਕਹਿਣ ਲੱਗਾ ਵੀ ਚੱਲ ਆਪਾਂ, ਮੈਂ ਸੈਮੀਨਾਰ 'ਚ ਜਾਣਾ ਹੈ ਬਾਬਾ ਫਰੀਦ ਯੂਨੀਵਰਸਿਟੀ 'ਚ ਫਰੀਦਕੋਟ, ਤੇ ਆਪਾਂ ਚੱਲੀਏ। ਜਿਸ ਵੇਲੇ ਗੁਰਮੁਖੋ ਅਸੀਂ ਜਿੱਥੇ ਸੈਮੀਨਾਰ ਹੋਣਾ ਸੀ, ਜਿਸ ਹਾਲ ਦੇ ਵਿੱਚ, ਜਦੋਂ ਉਹਦਾ ਦਰਵਾਜ਼ਾ ਐਂਟਰ ਕਰਨ ਲੱਗੇ ਤੇ ਉਹਨਾਂ ਨੇ ਸਾਨੂੰ ਰੋਕ ਲਿਆ। ਉਹਨਾਂ ਨੇ ਸਾਨੂੰ ਕਿਹਾ ਕਿ ਇੱਥੇ ਕੇਵਲ ਤੇ ਕੇਵਲ ਜਿਹੜੇ ਬੰਦਿਆਂ ਨੂੰ ਬੁਲਾਇਆ ਗਿਆ ਉਹ ਬੰਦੇ ਹਾਜ਼ਰ ਹੋ ਸਕਦੇ ਨੇ। ਉਹਨਾਂ ਨੇ ਇੱਕ ਕੰਡੀਸ਼ਨ ਰੱਖੀ ਸੀ ਕਿ ਕੇਵਲ ਉਹੀ ਬੰਦੇ ਇੱਥੇ ਸੈਮੀਨਾਰ ਦੇ ਵਿੱਚ ਜਾਣੇ ਨੇ ਜਿਨ੍ਹਾਂ ਨੇ ਵਿਚਾਰਾਂ ਦੇਣੀਆਂ ਨੇ। ਮੇਰੇ ਦੋਸਤ ਨੇ ਉਹਨਾਂ ਨੂੰ, ਜਿਹੜੇ ਗਾਰਡ ਸਨ, ਉਹਨਾਂ ਨੂੰ ਕਿਹਾ ਕਿ ਇਹ ਮੇਰਾ ਦੋਸਤ ਹੈ, ਫਰੈਂਡ ਹੈ ਮੇਰਾ, ਤੇ ਇਹਨੂੰ ਤੁਸੀਂ ਮੇਰੇ ਨਾਲ ਅੰਦਰ ਜਾ ਲੈਣ ਦਿਓ। ਉਹਨਾਂ ਨੇ ਸਭ ਤੋਂ ਪਹਿਲਾਂ ਮੇਰੀ ਯੋਗਤਾ ਪੁੱਛੀ ਕਿ ਯੋਗਤਾ ਕੀ ਹੈ, ਇਹ ਕੋਈ ਪ੍ਰੋਫੈਸਰ ਨੇ, ਇਹ ਕੋਈ ਟੀਚਰ ਨੇ, ਜਾਂ ਇਹਨਾਂ ਦੀ ਕਿੰਨੀ ਸਟੱਡੀ ਹੈ, ਕੀ ਪੜ੍ਹੇ ਹੋਏ ਨੇ। ਜਿਸ ਵੇਲੇ ਮੇਰਾ ਇਹਦੇ ਵਿੱਚ ਕੋਈ ਸ਼ਰਮਿੰਦਗੀ ਵਾਲੀ ਗੱਲ ਨਹੀਂ, ਇਹਦੇ ਵਿੱਚ ਭਾਵ ਇਹ ਹੈ ਕਿ ਸਾਡਾ ਜਿੱਦਾਂ ਦਾ ਲੈਵਲ ਹੋਵੇ ਉੱਦਾਂ ਦੇ ਥਾਂ ਤੇ ਸਾਡਾ ਜਾਣਾ ਬੜਾ ਸ਼ੋਭਦਾ ਹੈ, ਪਰ ਜਿੱਥੇ ਪ੍ਰੋਗਰਾਮ ਵੱਡਾ ਹੋਵੇ ਉੱਥੇ ਛੋਟੇ ਬੰਦੇ ਦਾ ਜਾਣਾ ਸ਼ੋਭਾ ਜਿਹਾ ਨਹੀਂ ਪਾਉਂਦਾ। ਜਿਸ ਵੇਲੇ ਉਹਨੇ ਕਿਹਾ ਨਾ ਵੀ ਨਹੀਂ ਇਹ ਤੇ ਇੱਕ ਸਟੂਡੈਂਟ ਹੈ, ਨਾ ਇਹ ਟੀਚਰ ਹੈ ਨਾ ਪ੍ਰੋਫੈਸਰ ਹੈ, ਉਹਨੇ ਕਿਹਾ ਨਹੀਂ ਇਹ ਅੰਦਰ ਨਹੀਂ ਜਾ ਸਕਦਾ, ਕੇਵਲ ਤੁਸੀਂ ਇਕੱਲੇ ਜਾ ਸਕਦੇ। ਹਾਲਾਂਕਿ ਉਹ ਜਿਹੜਾ ਸੈਮੀਨਾਰ ਸੀ ਉਹ ਜਰਮਨ ਤੋਂ ਆਏ ਹੋਏ ਜਿਹੜੇ ਕੁਝ ਪਤਵੰਤੇ ਸੱਜਣ ਸਨ ਉਹ ਕਰ ਰਹੇ ਸਨ। ਇਸੇ ਤਰ੍ਹਾਂ ਜਿੱਥੇ ਵੀ ਅਸੀਂ ਜਿਸ ਵੀ ਕਿਸੇ ਜਗ੍ਹਾ ਤੇ ਜਾਂਦੇ ਆ, ਆਪਾਂ ਨੂੰ ਆਪਣਾ ਪਹਿਲਾਂ ਲੈਵਲ, ਆਪਣਾ ਪੈਰਾਮੀਟਰ ਮਾਪਣਾ ਪਵੇਗਾ। ਗੁਰੂ ਘਰ ਆਉਂਦੇ ਆ ਜਾਂ ਆਨੰਦਪੁਰ ਸਾਹਿਬ ਜਾਂਦੇ ਆ ਜਾਂ ਦਰਬਾਰ ਸਾਹਿਬ ਜਾਂਦੇ ਆ, ਅਸੀਂ ਜਿੱਥੇ ਵੀ ਜਗ੍ਹਾ ਤੇ ਜਿਸ ਕਾਰਨ ਵਾਸਤੇ ਵੀ ਜਾਂਦੇ ਆ, ਪਹਿਲਾਂ ਆਪਣੇ ਮਨ 'ਚ ਵਿਚਾਰ ਕਰਨੀ ਚਾਹੀਦੀ ਹੈ ਕਿ ਜੇ ਮੈਂ ਵਿਸਾਖੀ ਤੇ ਚੱਲਿਆ, ਭਲਾ ਮੈਂ ਉਸ ਵਿਸਾਖੀ ਤੇ ਜਾਣ ਦੇ ਕਾਬਿਲ ਵੀ ਹਾਂ, ਕਿਉਂਕਿ ਉੱਥੇ ਤੇ ਗੁਰਦੇਵ ਨੇ ਅੰਮ੍ਰਿਤ ਦੀ ਦਾਤ ਦਿੱਤੀ ਹੈ। ਵਿਸਾਖੀ ਵਾਲੇ ਦਿਨ ਗੁਰਦੇਵ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਦਿੱਤੀ ਹੈ। ਤੇ ਜੇ ਵਿਸਾਖੀ ਤੇ ਅਸੀਂ ਚਲੇ ਵੀ ਜਾਈਏ ਆਨੰਦਪੁਰ ਸਾਹਿਬ, ਇੱਥੋਂ ਟਿਕਟਾਂ ਲੈ ਕੇ ਖਰਚਾ ਕਰਕੇ ਚਲੇ ਵੀ ਜਾਈਏ, ਕੇਵਲ ਅਸੀਂ ਉੱਥੇ ਟੌਰ ਟੱਪਾ ਕੱਢ ਕੇ, ਕੇਵਲ ਅਸੀਂ ਉੱਥੇ ਤੂਤੀਆਂ ਵਾਜੇ ਵਜਾ ਕੇ, ਕੇਵਲ ਅਸੀਂ ਉੱਥੇ ਰੌਲਾ ਰੱਪਾ ਪਾ ਕੇ ਜਾਂ ਆਪਣੇ ਬੜੇ ਬੜੇ ਸਾਧਨ ਲੈ ਕੇ ਵਿਖਾਲ ਕੇ ਉੱਥੇ ਸੜਕਾਂ ਤੇ ਉੱਤੇ ਘੁੰਮ ਫਿਰ ਕੇ ਵਾਪਸ ਮੁੜ ਆਈਏ, ਸਾਡਾ ਆਨੰਦਪੁਰ ਜਾਣਾ ਕੋਈ ਮਾਇਨਾ ਨਹੀਂ ਰਖਾਉਂਦਾ। ਸਾਡਾ ਆਨੰਦਪੁਰ ਸਾਹਿਬ ਜਾਣਾ ਵਿਸਾਖੀ ਵਾਲੇ ਦਿਨ, ਹੋਲੇ ਮਹੱਲੇ ਤੇ ਜਾਣਾ ਆਨੰਦਪੁਰ ਸਾਹਿਬ, ਸਾਡਾ ਅੰਮ੍ਰਿਤਸਰ ਸਾਹਿਬ ਸ੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਜਾਣਾ ਸੋਭਾ ਉਦੋਂ ਹੀ ਪਾਉਂਦਾ ਹੈ ਜੇ ਤੇ ਅਸੀਂ ਹੋਲੇ ਮਹੱਲੇ ਤੇ ਚੱਲੇ ਆ ਤੇ ਸਾਡੇ ਮਨ 'ਚ ਭਾਵਨਾ ਹੋਵੇ ਅੱਜ ਦੇ ਦਿਨ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਗੁਰੂ ਕੇ ਸਿੱਖਾਂ ਨੂੰ ਸ਼ਸਤਰਧਾਰੀ ਬਣਾ ਕਰਕੇ ਉਹਨਾਂ ਦਾ ਆਪਸੀ ਯੁੱਧ ਕਰਵਾ ਕੇ ਸਾਨੂੰ ਇੱਕ ਯੁੱਧ ਵਿਦਿਆ ਦੀ ਦਾਤ ਬਖਸ਼ਿਸ਼ ਕੀਤੀ। ਸਾਡੇ ਕੋਲੇ ਕੀ ਹੈ? ਤੇ ਜੇ ਅਸੀਂ ਵਿਸਾਖੀ ਤੇ ਆਨੰਦਪੁਰ ਸਾਹਿਬ ਨੂੰ ਜਾਈਏ, ਫਿਰ ਸਾਡੇ ਅੰਦਰ ਇੱਕ ਭਾਵਨਾ, ਇੱਕ ਵਿਚਾਰ ਹੋਣੀ ਚਾਹੀਦੀ ਹੈ ਕਿ ਮੈਂ ਆਨੰਦਪੁਰ ਸਾਹਿਬ ਤੇ ਚੱਲਿਆ, ਨਾ ਮੇਰੇ ਕੇਸ ਸਾਬ ਸੂਰਤ, ਨਾ ਮੇਰਾ ਦਾੜਾ ਸਾਬਤ ਸੂਰਤ, ਨਾ ਮੇਰੇ ਤਨ ਦੇ ਉੱਤੇ ਕੋਈ ਸਿੱਖੀ ਵਾਲਾ ਲਿਬਾਸ, ਨਾ ਕੋਈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਬਖਸ਼ਿਆ ਹੋਇਆ ਚਿੰਨ੍ਹ ਹੈ। ਮੇਰਾ ਆਨੰਦਪੁਰ ਸਾਹਿਬ ਜਾਣ ਦਾ ਤੇ ਤਾਂ ਹੀ ਫਾਇਦਾ ਹੈ ਜੇ ਮੈਂ ਉੱਥੋਂ ਦਾੜਾ ਰੱਖ ਕੇ, ਜੇ ਮੈਂ ਉੱਥੋਂ ਜੂੜਾ ਰੱਖ ਕੇ, ਜੇ ਮੈਂ ਉੱਥੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਆਪਣੇ ਸਰੀਰ ਦੇ ਉੱਤੇ 5 ਕਕਾਰ ਧਾਰਨ ਕਰਾਵਾਂ ਤੇ ਮੇਰਾ ਆਨੰਦਪੁਰ ਸਾਹਿਬ ਗਿਆ ਸਫਲਾ। ਜੇ ਅਗਰ ਨਹੀਂ ਗਿਆ, ਜੇ ਮੈਂ ਇਹ ਕਰਮ ਨਹੀਂ ਕੀਤਾ ਤੇ ਫਿਰ ਮੇਰਾ ਕੋਈ ਬਹੁਤਾ ਆਨੰਦਪੁਰ ਸਾਹਿਬ ਜਾਣਾ ਕੋਈ ਬਹੁਤੀ ਵੱਡੀ ਗੱਲ ਨਹੀਂ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿ ਰਹੇ ਨੇ ਨਾ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ ਪੰਚ ਜਣਾ ਸਿਓ। ਆਨੰਦਪੁਰ ਸਾਹਿਬ ਤੇ ਗਏ ਪਰ 5 ਵਿਕਾਰ ਨਾਲੇ ਲੈ ਗਏ, ਕਾਮ ਵੀ ਨਾਲੇ ਲੈ ਗਏ, ਕ੍ਰੋਧ ਵੀ ਨਾਲੇ ਲੈ ਗਏ, ਹੰਕਾਰ ਵੀ ਨਾਲੇ ਲੈ ਗਏ, ਇਹ ਸਾਰੀਆਂ ਵਸਤੂਆਂ ਨਾਲ ਲੈ ਗਏ। ਕਿਵੇਂ ਲੈ ਗਏ ਆਪਾਂ? ਗੁਰਮੁਖੋ ਇਹਦੇ ਵਿੱਚ ਕੋਈ ਪੜਦੇ ਵਾਲੀ ਗੱਲ ਨਹੀਂ। ਅੱਜ ਦਾ ਨੌਜਵਾਨ ਧਾਰਮਿਕ ਸਥਾਨਾਂ ਤੇ ਜਾ ਰਿਹਾ ਕੇਵਲ ਕਾਮੀ ਹੋ ਕੇ ਜਾ ਰਿਹਾ, ਕਾਮ ਦੇ ਵਸ ਹੋ ਕਰਕੇ। ਅੱਜ ਦਾ ਮਨੁੱਖ ਧਾਰਮਿਕ ਸਥਾਨਾਂ ਤੇ ਜਾ ਰਿਹਾ ਹੈ ਪਰ ਲੇਕਿਨ ਹੰਕਾਰ ਦੇ ਵਸ ਹੋ ਕੇ ਜਾ ਰਿਹਾ ਹੈ। ਕਿਉਂ? ਉਹ ਵਿਖਾਲਣਾ ਚਾਹੁੰਦਾ ਮੇਰੇ ਕੋਲੇ ਗੱਡੀ ਵੱਡੀ, ਮੈਂ ਵੱਡੀ ਗੱਡੀ ਤੇ ਆਇਆ।
ਐਰਕਾਂ ਦੇ ਹੋਲੇ ਮਹੱਲੇ ਤੇ ਆਨੰਦਪੁਰ ਸਾਹਿਬ 'ਚ ਇੱਕ ਨੌਜਵਾਨ ਨੇ, ਇੱਧਰ ਬਾਹਰਲੇ ਮੁਲਕਾਂ 'ਚ ਉਹਦੇ ਪਰਿਵਾਰ ਦੇ ਮੈਂਬਰ ਹੋਣਗੇ, 8-10 ਲੱਖ ਦਾ ਵਧੀਆ ਟਰੈਕਟਰ ਇੰਡੀਆ ਦੇ ਵਿੱਚ ਆ ਜਾਂਦਾ, ਇੰਡੀਆ ਦਾ 10 ਦਾ ਅਜੇ 12 ਦਾ, ਇਸ ਤੋਂ ਉੱਪਰ ਨਹੀਂ ਹੈ। ਪਰ ਉਹਨੇ 8-10 ਲੱਖ ਦਾ ਟਰੈਕਟਰ ਲੈ ਕੇ ਤੇ 25-30 ਲੱਖ ਉਹਦੇ ਉੱਤੇ ਲਾ ਛੱਡਿਆ, ਸਿਰਫ ਇਹ ਵਿਖਾਲਣ ਵਾਸਤੇ ਮੈਂ ਆਨੰਦਪੁਰ 'ਚ ਜਾਵਾਂ ਤੇ ਲੋਕ ਮੇਰਾ ਟਰੈਕਟਰ ਵੇਖਣ। ਕੀ ਲੈ ਗਿਆ? ਹੰਕਾਰ ਨਾਲ ਲੈ ਗਿਆ। 5 ਜਣਾ ਸਿਓ, 5 ਜਣਾ ਦਾ ਭਾਵ 5 ਵਕਾਰ ਜਿਹੜੇ ਨੇ, ਉਹਨਾਂ ਤੋਂ ਤੇ ਸੰਗ ਛੁੱਟਿਆ ਹੀ ਨਹੀਂ। ਆਨੰਦਪੁਰ ਸਾਹਿਬ ਜਾਣਾ ਸੀ ਜਾਂ ਇਸ ਵੀ ਗੁਰੂ ਘਰ ਆਪਾਂ ਨੇ ਆਉਣਾ ਹੈ, ਛੱਡ ਕੇ ਤੇ ਇੱਕ ਚੀਜ਼ ਆਉਣੀ ਹੈ ਬਾਹਰੇ, ਪਰ ਲੇਕਿਨ ਛੱਡੇ ਕੌਣ? ਛੱਡਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਹਰ ਚੀਜ਼ ਨਾਲ ਬੰਦੇ ਦਾ ਮੋਹ ਹੁੰਦਾ ਹੈ। ਜਿਵੇਂ ਸਾਡਾ ਸੰਸਾਰੀ ਪਦਾਰਥਾਂ ਨਾਲ ਮੋਹ ਹੈ, ਜਿਵੇਂ ਸਾਡਾ ਮਾਂ ਬਾਪ ਭੈਣ ਭਰਾ ਪਤੀ ਪਤਨੀ ਬੱਚਿਆਂ ਦੇ ਨਾਲ ਮੋਹ ਹੈ, ਇਦਾਂ ਸਾਡਾ ਇਹਨਾਂ 5 ਵਕਾਰਾਂ ਦੇ ਨਾਲ ਵੀ ਅਤਿਅੰਤ ਮੋਹ ਹੈ। ਅਸੀਂ ਇਹਨਾਂ ਨੂੰ ਤਿਆਗਣਾ ਨਹੀਂ ਚਾਹੁੰਦੇ ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਫਿਰ ਤੀਰਥ ਤੇ ਜਾਣ ਦਾ ਵੀ ਤੇਰਾ ਕੋਈ ਫਾਇਦਾ ਨਹੀਂ। ਗੁਰਦੇਵ ਪਾਤਸ਼ਾਹ ਨੇ ਪਾਠ ਪੜ੍ਹਿਓ ਅਰ ਵੇਦ ਵਿੱਚ ਪੰਕਤੀਆਂ ਦੇਖੋ, 2-4 ਹੀ ਨੇ, ਭਾਵੇਂ ਸਾਰਾ ਦਿਨ ਇਹਨਾਂ ਤੇ ਬੋਲੀ ਜਾਓ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, 5 ਜਨਾ ਸਿਓ ਸੰਗ ਨਾ ਛੁਟਕਿਓ, ਅਦਕ ਅਹੰਗ ਬੁੱਧ ਬਾਧੇ। ਬੱਧਾ ਤੇ ਉਸੇ ਹੀ ਅਹੰਗਤਾ ਦੇ ਵਿੱਚ ਹੈ, ਬੱਧਾ ਤੇ ਉਸੇ ਹੀ ਲੜੀ ਦੇ ਵਿੱਚ, ਉਸੇ ਜੰਜੀਰ ਦੇ ਵਿੱਚ ਹੈ। ਜਿਸ ਵੇਲੇ ਆਨੰਦਪੁਰ ਸਾਹਿਬ ਗਿਆ, ਦਰਬਾਰ ਸਾਹਿਬ ਗਿਆ ਜਾਂ ਕਿਸੇ ਵੀ ਗੁਰੂ ਘਰ ਆਇਆ, ਨਾਲ ਕੀ ਲੈ ਗਿਆ? ਨਾਲ ਕ੍ਰੋਧ ਲੈ ਗਿਆ। ਕ੍ਰੋਧ ਕਿਵੇਂ ਲੈ ਗਿਆ? ਸੁਭਾਵਿਕ ਹੈ, ਆਪਾਂ ਸਾਦੀ ਜੀ ਗੱਲ ਹੈ ਕਿ ਆ ਗੱਡੀਆਂ ਆਦਿ ਵਗੈਰਾ ਹੀ ਆਪਾਂ ਚਲਾ ਰਹੇ ਨਾ, ਤੇ ਗੁਰਮੁਖੋ ਪਾਰਕਿੰਗ ਲਾਉਂਦਿਆਂ ਕਿਤੇ ਸਾਡੀ ਗੱਡੀ ਨਾਲ ਕਿਸੇ ਦੀ ਬਾਰੀ ਟੱਚ ਹੋ ਜੇ ਨਾ, ਅਸੀਂ ਅਗਲੇ ਦਾ ਸਿਰ ਪਾੜਨ ਤਾਂ ਹੀ ਜਾਂਦੇ ਆ ਕਿ ਇਹਨੇ ਬਾਰੀ ਕੋ ਟੱਚ ਕਰਤੀ ਮੇਰੇ ਨਾਲ। ਉਹਦੇ ਵਿੱਚ ਕੀ ਸੀ? ਕ੍ਰੋਧ। ਬਾਰੀ ਟੱਚ ਹੋਈ, ਖੜਕਾ ਆਇਆ, ਆਪਣੀ ਬਾਰੀ ਖੋਲ ਕੇ ਬਾਹਰ ਉਤਰਿਆ। ਬਾਹਰ ਉਤਰਿਆ ਮਨੁੱਖ, ਉਹਨੇ ਨਹੀਂ ਸੋਚਿਆ ਕਿ ਮੈਂ ਇੱਕ ਧਾਰਮਿਕ ਥਾਂ ਤੇ ਆਇਆ ਹੋਇਆ ਵਾਂ। ਮਨੁੱਖ ਨੇ ਨਹੀਂ ਸੋਚਿਆ ਮੈਂ ਗੁਰੂ ਦੇ ਘਰ ਵਿੱਚ ਆਇਆ ਹੋਇਆ। ਮਨੁੱਖ ਨੇ ਬਾਰੀ ਖੋਲਦਿਆਂ ਆਪਣੇ ਉੱਤੇ ਕ੍ਰੋਧ ਹਾਵੀ ਕਰ ਲਿਆ। ਉਸ ਕ੍ਰੋਧ ਨੇ ਲੜਾਈ ਕਰਾ ਦਿੱਤੀ, ਉਸ ਕ੍ਰੋਧ ਨੇ ਅੱਗੇ ਹੋਰ ਵੀ ਕਈ ਨੁਕਸਾਨ ਕਰਾ ਦਿੱਤੇ। ਜਿਹੜਾ ਨੁਕਸਾਨ ਆਇਆ ਸੀ, ਜਿਹੜਾ ਮਨੁੱਖ ਆਇਆ ਸੀ ਮੱਥਾ ਟੇਕਣ, ਜਿਹੜਾ ਮਨੁੱਖ ਆਇਆ ਸੀ ਗੁਰੂ ਦੀ ਕਿਰਪਾ ਤੇ ਰਹਿਮਤ ਲੈਣ ਵਾਸਤੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਤੋਂ ਖਹਿੜਾ ਛੁੱਟਿਆ ਹੀ ਨਾ। ਇਸ ਕਰਕੇ ਉਹਦਾ ਤੀਰਥ ਅਸਥਾਨ ਤੇ ਗਿਆ ਬਹੁਤਾ ਲਾਭਦਾਇਕ ਨਾ ਹੋਇਆ, ਕਿਉਂਕਿ ਕ੍ਰੋਧ ਨਾਲ ਸੀ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, 5 ਜਨਾ ਸਿਓ ਸੰਗ ਨਾ ਛੁਟ ਗਿਓ, ਅਦਕ ਅਹੰਗ ਬੁੱਧ ਬਾਧੇ। ਪਿਆਰੇ ਉਹ ਗੁਰੂ ਕਿਆ ਸਿੱਖਾ, ਇਨ ਬਿਧ ਮਿਲਣਾ ਜਾਈ। ਇਸ ਤਰੀਕੇ ਨਾਲ ਗੁਰੂ ਨੂੰ ਨਹੀਂ ਮਿਲਿਆ ਜਾਂਦਾ। ਇਸ ਤਰੀਕੇ ਨਾਲ ਗੁਰੂ ਨੂੰ ਮਿਲਣਾ ਬੜਾ ਔਖਾ ਹੈ। ਜੇ ਗੁਰੂ ਨੂੰ ਮਿਲਣਾ ਹੈ ਤੇ ਯਾਦ ਰੱਖ, ਇਸ ਕਾਮ ਨੂੰ ਛੱਡ, ਇਸ ਕ੍ਰੋਧ ਨੂੰ ਛੱਡ, ਇਸ ਲੋਭ ਮੋਹ ਤੇ ਹੰਕਾਰ ਨੂੰ, ਇਹਨਾਂ 5 ਜਣਾਂ ਨੂੰ ਛੱਡ। ਜਦੋਂ ਤੂੰ ਇਹਨਾਂ ਨੂੰ ਛੱਡ ਕਰਕੇ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਜਾ ਕਰਕੇ ਮੱਥਾ ਟੇਕੇਗਾ, ਤਨ ਤੇ ਕੱਪੜੇ ਭਾਵੇਂ ਤੇਰੇ ਪਾਟੇ ਵੀ ਹੋਣ, ਭਾਵੇਂ ਗੰਦੇ ਵੀ ਹੋਣ, ਗੁਰੂ ਤੈਨੂੰ ਅਗਲਵਾਂਢੀ ਹੋ ਕੇ ਮਿਲੇਗਾ। ਗੁਰੂ ਤੈਨੂੰ ਅੱਗੇ ਹੋ ਕੇ ਮਿਲੇਗਾ। ਪਰ ਗੁਰੂ ਤੈਨੂੰ ਅੱਗੇ ਹੋ ਕੇ ਮਿਲਿਆ ਕਿਉਂ ਨਹੀਂ? ਗੁਰੂ ਇਸ ਕਰਕੇ ਨਹੀਂ ਮਿਲਿਆ ਕਿ 5 ਜਨਾ ਸੰਗ ਨਾ ਛੁਟ ਗਿਓ, ਅਦਕ ਅਹੰਗ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲ ਨਾ ਜਾਈ। ਜਿਹੜੀਆਂ ਬਿਧਾਂ ਦੇ ਨਾਲ, ਬਿਧਾਂ ਦਾ ਭਾਵ ਹੁੰਦਾ ਜਿਹੜੇ ਢੰਗਾਂ ਦੇ ਨਾਲ, ਜਿਹੜੇ ਤਰੀਕਿਆਂ ਨਾਲ ਗੁਰੂ ਕਿਆ ਸਿੱਖਾ ਤੂੰ ਗੁਰੂ ਘਰ ਜਾ ਰਿਹਾ ਹੈ, ਜਿਹੜੇ ਢੰਗਾਂ ਦੇ ਨਾਲ ਤੂੰ ਹੋਲੇ ਤੇ ਮਹੱਲੇ ਮਨਾ ਰਿਹਾ ਹੈ, ਜਿਹੜੇ ਤਰੀਕੇ ਨਾਲ ਤੂੰ ਵਿਸਾਖੀਆਂ ਮਨਾ ਰਿਹਾ ਹੈ, ਜਿਸ ਤਰੀਕੇ ਦੇ ਨਾਲ ਤੂੰ ਸੰਸਾਰ ਦੀ ਪ੍ਰਕਿਰਿਆ ਵਿੱਚ ਧਾਰਮਿਕ ਕਰਮ ਕਰ ਰਿਹਾ ਹੈ, ਉਹਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਕਰਮ ਧਰਮ ਪਾਖੰਡ ਜੋ ਦੀਸੈ। ਇਹ ਸਾਰਾ ਪਖੰਡ ਹੈ। ਕਰਮ ਧਰਮ ਪਾਖੰਡ ਜੋ ਦੀਸੈ, ਤਿੰਨ ਜਮ ਜਾਗਾਤੀ ਲੁੱਟੈ। ਤੈਨੂੰ ਜਮਾਂ ਨੇ ਫਿਰ ਵੀ ਲੁੱਟ ਲੈਣਾ ਹੈ। ਭਾਵੇਂ ਜਿੰਨਾ ਮਰਜ਼ੀ ਤੂੰ ਬੇਰੀਆਂ ਨੂੰ ਪਾਣੀ ਪਾ, ਭਾਵੇਂ ਜਿੰਨੀ ਮਰਜ਼ੀ ਵੱਡੀ ਗੱਡੀ ਤੇ ਗੁਰਦੁਆਰੇ ਜਾ, ਤੈਨੂੰ ਫਿਰ ਵੀ ਜਮਾਂ ਨੇ ਲੁੱਟ ਲੈਣਾ। ਕਿਉਂ? ਕਰਮ ਧਰਮ ਪਾਖੰਡ ਜੋ ਦੀਸੈ, ਤਿੰਨ ਜਮ ਜਾਗਾਤੀ ਲੁੱਟੈ। ਤੇਰੇ ਕੋਲੇ ਕੀ ਨਹੀਂ, ਤੇਰੇ ਕੋਲੇ ਕਿਹੜੀ ਸੇਫਟੀ ਨਹੀਂ ਜਿਹਦਾ ਕਰਕੇ ਲੁੱਟਿਆ ਜਾ ਰਿਹਾ ਹੈ। ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਨਿਰਵਾਣ ਕੀਰਤਨ ਗਾਵੋ ਕਰਤੇ ਕਾ।
ਕੀਰਤਨ ਦਾ ਭਾਵ ਇਹ ਨਹੀਂ ਹੁੰਦਾ ਕਿ ਕੱਲਾ ਰਾਗੀ ਸਿੰਘਾਂ ਨੇ ਕੀਰਤਨ ਕੀਤਾ ਤੇ ਉਹ ਤੁਸੀਂ ਸੁਣਿਆ ਤੇ ਕੀਰਤਨ ਹੈ। ਕਥਾ ਦਾ ਭਾਵ ਇਹ ਕਥਾ ਕੱਲੀ ਨਹੀਂ ਹੁੰਦੀ ਕਿ ਅਸੀਂ 2-3 ਗਿਆਨੀ ਸਿੰਘਾਂ ਨੇ ਸਟੇਜ ਤੇ ਬੈਠ ਕੇ ਕਥਾ ਕਰ ਦੇਣੀ ਤੇ ਉਹ ਕਥਾ ਹੈ ਤੇ ਬਾਕੀ ਤੁਹਾਨੂੰ ਕਰਨ ਦੀ ਲੋੜ ਨਹੀਂ। ਗੁਰਮੁਖੋ, ਇਹਦਾ ਭਾਵ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਤੂੰ ਵੀ ਕੀਰਤੀ ਕਰ, ਤੂੰ ਵੀ ਆਪਣੇ ਹਿਰਦੇ ਦੇ ਦੁਆਰਾ, ਆਪਣੀ ਰਸਨਾ ਦੇ ਦੁਆਰਾ ਪਰਮੇਸ਼ਰ ਦਾ ਕੀਰਤਨ ਕਰ ਸਕਦਾ ਹੈ। ਤੁਸੀਂ ਬੈਠ ਕੇ ਸੰਗਤ ਵਿੱਚ ਵਾਹਿਗੁਰੂ ਵਾਹਿਗੁਰੂ ਕਹੋ, ਉਹ ਵੀ ਕੀਰਤਨ ਹੈ। ਤੁਸੀਂ ਸੰਗਤ ਵਿੱਚ ਬੈਠ ਕੇ ਧੰਨ ਗੁਰੂ ਨਾਨਕ ਕਹੋ, ਉਹ ਵੀ ਕਥਾ ਹੈ। ਤੁਸੀਂ ਸੰਗਤ ਦੇ ਵਿੱਚ ਬੈਠ ਕਰਕੇ ਕਿਸੇ ਵੀ ਤਰ੍ਹਾਂ ਦਾ ਨੇਕ ਕਰਮ ਕਰੋ, ਭਾਵੇਂ ਸੇਵਾ ਕਰੋ, ਭਾਵੇਂ ਸਿਮਰਨ ਕਰੋ, ਭਾਵੇਂ ਬਾਣੀ ਪੜੋ, ਇਹ ਸਾਰੀਆਂ ਹੀ ਗੁਰੂ ਘਰ ਦੇ ਵਿੱਚ ਕਥਾ ਕੀਰਤਨ ਤੁਹਾਡੀਆਂ ਕੀਰਤੀਆਂ ਪ੍ਰਵਾਨ ਨੇ। ਪਰ ਇਹ ਸਾਡੇ ਕੋਲੇ ਹੈ ਨਹੀਂ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਤੂੰ ਲੁੱਟਿਆ ਵੀ ਤੂੰ ਹੀ ਜਾ ਰਿਹਾ ਹੈ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਇੱਕ ਨਿਮਖ ਸਿਮਰਤ ਜਿਤ ਛੂਟੈ, ਏਕ ਸ਼ਬਦ ਮੇਰਾ ਪ੍ਰਾਣ ਬਸਤ ਹੈ। ਸ਼ਬਦ ਤੇ ਇੱਕ ਦੀ ਲੋੜ ਹੈ। ਜ਼ਿਆਦਾਤਰ ਅਸੀਂ ਦੇਖਦੇ, ਅਸੀਂ ਬਹੁਤ ਜ਼ਿਆਦੇ ਪਾਠ 'ਚ ਪੈਂਦੇ, ਜ਼ਿਆਦਾ ਪਾਠ ਕਰਨਾ। ਪਾਠ ਜ਼ਿਆਦੇ ਦਾ ਮਸਲਾ ਨਹੀਂ ਹੈ ਵੀ ਬਹੁਤ ਜ਼ਿਆਦਾ ਪਾਠ ਕਰਨਾ ਹੈ। ਕਈ ਗੁਰਮੁਖ ਪਿਆਰੇ ਆਪਣੀ ਰਸਨਾ ਤੋਂ ਆਪ ਹੀ ਕਹਿ ਦਿੰਦੇ ਨੇ, ਗਿਆਨੀ ਜੀ ਹਰ ਮਹੀਨੇ ਮੈਂ ਸਹਿਜ ਪਾਠ ਦਾ ਭੋਗ ਪਾ ਦਿੰਦਾ, ਗਿਆਨੀ ਜੀ ਮੈਂ 2 ਸੁਖਮਨੀ ਸਾਹਿਬ ਪੜ੍ਹ ਲੈਂਦਾ, ਗਿਆਨੀ ਜੀ ਮੈਂ 2 ਵਾਰੀ ਨਿਤਨੇਮ ਕਰ ਲੈਂਦਾ। ਕਈ ਗੁਰਮੁਖ ਪਿਆਰੇ ਕਹਿਣਗੇ ਮੈਂ ਗੁਰਦੁਆਰੇ ਵੀ ਰਹਿ ਰਸ ਸੁਣ ਕੇ ਆਇਆ, ਪਰ ਹੁਣ ਮੈਂ ਆਪਣੀ ਵੱਖਰੀ ਰਹਿ ਰਸ ਕਰਨੀ ਹੈ। ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਇੰਨੇ ਜ਼ਿਆਦੇ ਪਾਠ ਕਰਨ ਦਾ ਜਾਂ ਇੰਨਾ ਜ਼ਿਆਦਾ ਲੰਮ ਚੜਾ ਕਰਨ ਦਾ ਕੋਈ ਲਾਭ ਨਹੀਂ ਹੈ। ਲਾਭ ਤੇ ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ। ਸ਼ਬਦ ਤੇ ਇੱਕ ਦੀ ਗੱਲ ਹੈ। ਜੇ ਤੇਰੇ ਪ੍ਰਾਣ ਵਿੱਚ ਵਸ ਗਿਆ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਬਹੁੜ ਜਨਮ ਨਾ ਆਵਾ, ਫਿਰ ਤੇ ਤੈਨੂੰ ਦੁਬਾਰਾ ਜਨਮ ਲੈਣ ਦੀ ਵੀ ਲੋੜ ਨਹੀਂ ਪੈ ਸਕਦੀ। ਤੂੰ ਤੇ ਬਹੁਤ ਜ਼ਿਆਦੇ ਪਾਠ ਨੂੰ ਫੜੀ ਫਿਰਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਇੱਕ ਨਿਮਖ ਸਿਮਰਤ ਇੱਕ ਛੂਟੈ, ਪਿਆਰੇ ਇਨ ਬਿਦ ਮਿਲ ਨਾ ਜਾਈ। ਇਹ ਗੁਰੂ ਕੇ ਸਿੱਖਾ, ਜਿਸ ਵਿਧੀ ਨਾਲ ਤੂੰ ਮਿਲਣਾ ਚਾਹੁੰਦਾ ਹੈ ਗੁਰੂ ਨੂੰ, ਜਿਸ ਢੰਗ ਨਾਲ ਗੁਰੂ ਨੂੰ ਤੂੰ ਮਿਲਣ ਵਾਸਤੇ ਚੱਲਿਆ ਹੋਇਆ ਹੈ, ਇਸ ਢੰਗ ਨਾਲ ਗੁਰੂ ਨੂੰ ਨਹੀਂ ਮਿਲਿਆ ਜਾਣਾ। ਜੇ ਗੁਰੂ ਨੂੰ ਮਿਲਣਾ ਤੇ ਹੋਲੀ ਕੀਨੀ ਸੰਤ ਸੇਵ। ਕਿਹੜਾ ਸਾਡੇ ਚੋਂ ਗੁਰਮੁਖੋ ਜਿੰਨੇ ਵੀ ਆਪਾਂ ਬੈਠੇ ਆ ਨਾ, ਤੇ ਭਾਵੇਂ ਆਪ ਜੀ ਨੂੰ ਸੁਣਨ ਮੁਤਾਬਕ ਸ਼ਾਇਦ ਇਹ ਮੇਰਾ ਵਿਚਾਰ ਬੁਰਾ ਲੱਗੇਗਾ, ਪਰ ਜਿੰਨੇ ਵੀ ਆਪਾਂ ਬੈਠੇ ਆ, ਸਾਡੇ ਚੋਂ ਕਿਸੇ ਦੇ ਵੀ ਮਨ 'ਚ ਕਦੇ ਵਿਚਾਰ ਨਹੀਂ ਆਈ ਹੋਣੀ ਵੀ ਸਾਡੇ ਘਰੇ ਕੋਈ ਸਾਧੂ ਆਵੇ। ਹਾਂ, ਉਹਨਾਂ ਦੀ ਉਡੀਕ ਜ਼ਰੂਰ ਕਰਦੇ ਆ ਜਿਨ੍ਹਾਂ ਨੇ ਬੜੇ ਬੜੇ ਚਿੱਟੇ ਚੋਲੇ ਤੇ ਜਰਾਬਾਂ ਪਾਈਆਂ ਹੋਈਆਂ ਨੇ, ਜਿਨ੍ਹਾਂ ਨੇ ਸਾਨੂੰ ਲੁੱਟਣ ਵਾਸਤੇ ਬੜੇ ਪ੍ਰਪੰਚ ਰਚੇ ਹੋਏ ਨੇ, ਜਿਨ੍ਹਾਂ ਨੇ ਸਾਨੂੰ ਖਾਣ ਵਾਸਤੇ ਕਈ ਤਰ੍ਹਾਂ ਦੀਆਂ ਵਿਉਂਤਾਂ ਬਣਾਈਆਂ ਹੋਈਆਂ ਨੇ ਕਿ ਬਸ ਇੰਡੀਆ ਦੇ ਵਿੱਚ ਆਹ ਕੰਮ ਕਰੋ, ਅਮਰੀਕਾ ਜਾ ਕੇ ਸੰਗਤਾਂ ਨੂੰ ਆਹ ਵਿਖਾ ਲਓ, ਸੰਗਤ ਚੰਗਾ ਪੈਸਾ ਦੇ ਦਿੰਦੀ ਹੈ, ਮੁੜ ਕੇ ਜਾ ਕੇ ਫਿਰ ਇੰਡੀਆ 'ਚੋਂ ਆਪਣੇ ਵੱਡੇ ਕਾਰੋਬਾਰ ਕਰਦੇ ਨੇ। ਇਹਨਾਂ ਚੀਜ਼ਾਂ ਨਾਲ ਅਸੀਂ ਚੰਗੀ ਤਰ੍ਹਾਂ ਲੁੱਟੇ ਜਾਂਦੇ ਹਾਂ। ਪਰ ਸਾਡੇ 'ਚੋਂ ਕਦੇ ਵੀ ਕਿਸੇ ਨੇ ਇਹ ਆਸ ਜਾਂ ਸਾਡੇ ਵਿੱਚੋਂ ਕਦੇ ਵੀ ਕਿਸੇ ਨੇ ਇਹ ਅਰਦਾਸ ਨਹੀਂ ਕੀਤੀ ਹੋਏਗੀ ਕਿ ਹੇ ਗੁਰੂ ਨਾਨਕ, ਕਦੇ ਸਾਡੇ ਵਿੱਚ, ਜਿਹਦੇ ਸਾਡੇ ਘਰ ਦੇ ਵਿੱਚ ਕਿਤੇ ਲੱਖੂ ਵਰਗਾ ਵੀ ਕੋਈ ਭੇਜਦੇ ਹਾਂ। ਸਾਡੇ 'ਚੋਂ ਕਿਸੇ ਨੇ ਕਦੇ ਇਹ ਅਰਦਾਸ ਨਹੀਂ ਕੀਤੀ ਹੋਏਗੀ, ਮਹਾਰਾਜ ਕਿਤੇ ਸਾਡੇ ਘਰ ਦੇ ਵਿੱਚ ਭਾਈ ਗੜੀਏ ਵਰਗੇ ਦੇ ਸਿੱਖ ਰਹਿਮਤ ਕਰ, ਕਿਤੇ ਭਾਈ ਲਾਲੋ ਵਰਗਾ ਵੀ ਸਾਡੇ ਘਰ ਦੇ ਵਿੱਚ ਚਰਨ ਪਾ ਦੇਵੇ। ਹਨ ਹੋਲੀ ਕੀਨੀ ਸੰਤ ਸੇਵ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਜਿੰਨਾ ਕਰਮਾਂ ਕਰਕੇ ਤੇਰਾ ਇਹ ਕਰਮ ਦੇ ਦਿਨ, ਇਹ ਤਿਹਾਰ ਮਨਾਉਣੇ ਨੇਕ ਨੇ, ਉਹਨਾਂ ਕਰਮਾਂ ਤੋਂ ਤੂੰ ਕੋਹਾਂ ਦੂਰ ਹੈ। ਤੇ ਤੂੰ ਆਪਣੇ ਹਿਰਦੇ ਵਿੱਚ ਇਹ ਵਿਚਾਰ ਕਰਦਾ ਹੈ ਕਿ ਮੈਨੂੰ ਇੱਕ ਬੰਦਗੀ ਦਾ ਰੰਗ ਲੱਗ ਜਾਵੇ, ਮੈਨੂੰ ਇੱਕ ਵੱਡੀ ਸੰਸਾਰ ਦੀ ਉਸਤਤੀ ਦਾ ਰੰਗ ਲੱਗ ਜਾਵੇ। ਜੇ ਇਸ ਰੰਗ ਨੂੰ ਲਾਉਣਾ ਚਾਹੁੰਦਾ ਹੈ ਤੇ ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ, ਪਿਆਰੇ ਇਨਬਿਦ ਮਿਲਣਾ ਜਾਈ। ਜਿਨ੍ਹਾਂ ਕਰਮਾਂ ਦੇ ਨਾਲ ਤੂੰ ਪਰਮੇਸ਼ਰ ਨੂੰ ਮਿਲਣ ਵਾਸਤੇ ਤੁਰਿਆ ਹੈ, ਇਹਨਾਂ ਕਰਮਾਂ ਨਾਲ ਤੇਰੇ ਕੋਲੋਂ ਮਿਲਿਆ ਨਹੀਂ ਜਾਣਾ। ਜੇ ਮਿਲਣਾ ਹੈ ਤੇ ਫਿਰ ਗੁਰੂ ਦੇ ਚਰਨੀ ਲੱਗ
ਕਿਸੇ ਗੁਰੂ ਕੇ ਸੰਤ ਭਗਤ ਸਿੱਖ ਦੇ ਚਰਨੀ ਲੱਗ। ਜਦੋਂ ਤੂੰ ਸਿੱਖ ਦੇ ਚਰਨੀ ਲੱਗੇਗਾ, ਜਦੋਂ ਭਗਤ ਦੇ ਚਰਨੀ ਲੱਗੇਗਾ, ਜਦੋਂ ਪਿਆਰੇ ਦੇ ਚਰਨੀ ਲੱਗੇਗਾ, ਤਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਰੰਗਣ ਵਾਲਾ ਜੇਠ ਹੀ ਹੈ। ਜੇ ਤੈਨੂੰ ਰੰਗਣ ਵਾਲਾ ਮਿਲ ਜਾਵੇ ਤੇ ਤੈਨੂੰ ਉਸ ਤੋਂ ਵੱਧ ਕੇ ਕੋਈ ਹੋਲੀ ਦਾ ਰੰਗ ਨਹੀਂ ਦੇ ਸਕਦਾ। ਜਿਨ੍ਹਾਂ ਨੂੰ ਹੋਲੀ ਦਾ ਰੰਗ ਲੱਗਾ, ਉਹਨਾਂ ਦੇ ਨਾਮ ਅਸੀਂ ਬੜੀ ਸ਼ਰਧਾ ਨਾਲ ਲੈਂਦੇ ਆ। ਜਿਨ੍ਹਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਨਾਮ ਅਸੀਂ ਬੜੀ ਭਾਵਨਾ ਨਾਲ ਲੈਂਦੇ ਆ। ਇਹਨਾਂ ਹੋਲਿਆਂ ਮਹੱਲਿਆਂ 'ਚ ਉਸ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਸਨ। ਭਾਈ ਮਣੀ ਸਿੰਘ ਜੀ ਦਾ ਆਪਾਂ ਨਾਮ ਲੈਂਦੇ ਆ ਬੜੇ ਸਤਿਕਾਰ ਦੇ ਨਾਲ। ਜਿਹੜੇ ਦਿਨ ਨੂੰ ਅਸੀਂ ਮਨਾਉਣ ਵਾਸਤੇ ਇੱਥੇ ਬੈਠੇ ਆ, ਉਹਨਾਂ ਦਿਨਾਂ ਦੀ ਜਿੱਦਣ ਪ੍ਰਾਰੰਭਤਾ ਹੋ ਰਹੀ ਸੀ, ਜਿੱਦਣ ਇਹ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਸਾਨੂੰ ਬਣਾ ਕੇ ਦੇ ਰਹੇ ਸਨ, ਉਸ ਦਿਨ ਭਾਈ ਮਣੀ ਸਿੰਘ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਸਨ। ਉਹਨਾਂ ਨੇ ਸਭ ਤੋਂ ਪਹਿਲਾ ਸੰਕਲਪ ਗੁਰਦੇਵ ਦੇ ਚਰਨਾਂ ਵਿੱਚ ਬੈਠ ਕਰਕੇ ਇਹੋ ਲਿਆ ਕਿ ਜਿਹੜੀ ਦਾਤ ਤੂੰ ਪੰਜਾਂ ਪਿਆਰਿਆਂ ਦੇ ਨਾਲ ਲੱਗ ਕਰਕੇ ਸਾਨੂੰ ਦੇਣ ਵਾਸਤੇ ਪ੍ਰੋਗਰਾਮ ਰਚਿਆ ਹੈ, ਉਹ ਦਾਤ ਸਾਡੀ ਝੋਲੀ ਵਿੱਚ ਪਾ। ਉਹ ਦਾਤ ਸੀ ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸਹੇਲਾ। ਜਨਮ ਸਹੇਲਾ ਹੋ ਜਾਵੇ। ਹੋਲੇ ਮਹੱਲੇ ਦਾ ਦਿਨ ਮਨਾਉਣਾ ਜਾਂ ਹੋਲੇ ਮਹੱਲੇ ਦੇ ਉੱਤੇ ਕਿਸੇ ਵੀ ਗੁਰੂ ਘਰ, ਇੱਥੇ ਤੁਸੀਂ ਆਏ ਜੇ ਇੰਡੀਆ 'ਚ ਗੁਰੂ ਕੇ ਸਿੱਖ ਨੇ ਜਾਂ ਹੋਰ ਵੀ ਸਥਾਨਾਂ ਤੇ, ਜਿੱਥੇ ਜਿੱਥੇ ਵੀ ਅਸੀਂ ਗੁਰੂ ਘਰਾਂ ਵਿੱਚ ਜਾਂਦੇ, ਸਾਡਾ ਗੁਰੂ ਘਰਾਂ ਦੇ ਵਿੱਚ ਜਾਣਾ ਤਾਂ ਹੀ ਸ਼ੋਭਾ ਦਿੰਦਾ ਹੈ ਭੈਣੋ ਤੇ ਵੀਰੋ, ਜੇ ਅਸੀਂ ਗੁਰੂ ਵਰਗੇ ਹੋ ਕੇ ਗੁਰੂ ਕੋਲੇ ਜਾਈਏ। ਖੰਡੇ ਬਾਟੇ ਦੀ ਦਾਤ ਕੋਈ ਸਜ਼ਾ ਨਹੀਂ ਹੈ। ਖੰਡੇ ਬਾਟੇ ਦੀ ਦਾਤ ਅੰਮ੍ਰਿਤ ਛਕਣਾ ਕੋਈ ਸਾਡੇ ਤੇ ਕੋਈ ਸਜ਼ਾ ਕੰਡੀਸ਼ਨ ਨਹੀਂ ਹੈ। ਇਹ ਸਾਨੂੰ ਗੁਰੂ ਦੀ ਦਾਤ ਬਖਸ਼ਿਸ਼ ਕੀਤੀ ਹੈ। ਅਸੀਂ ਸਾਰੀਆਂ ਦਾਤਾਂ ਪਿਆਰੀਆਂ ਲੱਗਦੀਆਂ ਨੇ। ਪੁੱਤ ਮਿਲਦਾ ਹੈ ਬੜਾ ਪਿਆਰਾ ਲੱਗਦਾ ਹੈ, ਗੱਡੀ ਮਿਲਦੀ ਹੈ ਬੜੀ ਚੰਗੀ ਲੱਗਦੀ, ਘਰ ਮਿਲਦਾ ਦਾਤ ਬੜੀ ਚੰਗੀ ਲੱਗਦੀ ਹੈ, ਸਰੀਰ ਤੰਦਰੁਸਤ ਹੋ ਜਾਵੇ, ਬਿਮਾਰੀ ਦੂਰ ਹੋ ਜਾਵੇ ਤਾਂ ਬੜਾ ਚੰਗਾ ਲੱਗਦਾ ਹੈ। ਪਰ ਸਾਨੂੰ ਇਹ ਕਿਉਂ ਨਹੀਂ ਚੰਗਾ ਲੱਗਦਾ ਕਿ ਅੱਜ ਅੰਮ੍ਰਿਤ ਸੰਚਾਰ ਹੋਣਾ ਹੈ ਤੇ ਅਸੀਂ ਅੰਮ੍ਰਿਤ ਛਕ ਲਈਏ, ਸਾਡੇ ਗਲ ਗਾਤਰੇ ਕਿਰਪਾਨ ਹੋਵੇ, ਸਾਡੇ ਕੇਸਾਂ ਦੇ ਵਿੱਚ ਕੰਘਾ ਹੋਵੇ, ਤੇੜ ਕਸ਼ਹਿਰਾ ਹੋਵੇ, ਸਾਡੇ ਗੁੱਟ ਦੇ ਉੱਤੇ ਸਰਬਲੋਏ ਦਾ ਕੜਾ ਹੋਵੇ। ਇਹ ਤੇ ਸਾਡੇ ਗੁਰੂ ਦਾ ਦਿੱਤਾ ਹੋਇਆ ਹੈ। ਕੰਪਨੀਆਂ ਦੀ ਦਿੱਤੀ ਹਰ ਚੀਜ਼ ਚੰਗੀ ਲੱਗ ਰਹੀ ਹੈ। ਮਿੱਟੀ ਨਾਲ ਬਣਿਆ ਹੋਇਆ ਤਨ ਮਿਲਿਆ ਬੜਾ ਚੰਗਾ ਲੱਗ ਰਿਹਾ ਹੈ, ਪਰ ਗੁਰੂ ਦੀ ਜਿਹੜੀ ਦਾਤ ਹੈ ਉਹ ਸਾਨੂੰ ਕਿਉਂ ਨਹੀਂ ਚੰਗੀ ਲੱਗਣ ਡਈ। ਦਾਤ ਚੰਗੀ ਲਾਉਣ ਵਾਸਤੇ ਸਾਡੇ ਕੋਲੇ ਇੱਕ ਯਤਨ ਹੈ, ਉਹ ਹੈ ਤੁਸੀਂ ਸਿਮਰਨ ਕਰਿਆ ਕਰੋ। ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੋ। ਰੰਗ ਲਾਗਾ ਅਤ ਲਾਲ ਦੇਵ। ਹੌਲੀ ਹੌਲੀ ਰੰਗ ਲਾਗਤ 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 ਹੈ, ਲੱਗ ਜਾਏਗਾ। ਜਿਸ ਰੰਗ ਦੇ ਵਿੱਚੋਂ ਇਹ ਚੰਗਾ ਜੀਵਨ ਮਿਲੇਗਾ, ਜਿਸ ਦਿਨ ਜਿਹੜੇ ਸਿੱਖ ਨੇ ਅੰਮ੍ਰਿਤ ਛਕ ਕੇ ਸ਼ਾਸਤਰ ਧਾਰਨ ਕਰ ਲਏ, ਸਮਝ ਲੈਣਾ ਉਹਦਾ ਹੋਲਾ ਮਹੱਲਾ ਮਨਾਇਆ ਅੱਜ ਸਫਲਾ ਹੋ ਗਿਆ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ। ਆਓ ਹੁਣ ਆਪਾਂ ਅੱਗੇ ਰਾਗੀ ਭਾਈ ਸੁਖਮਨ ਸਿੰਘ ਜੀ ਹੋਣਾ ਦੇ ਜਥੇ ਪਾਸੋਂ ਗੁਰਬਾਣੀ ਦਾ ਕੀਰਤਨ ਸਰਵਣ ਕਰੀਏ। ਉਹਨਾਂ ਤੋਂ ਉਪਰੰਤ ਅੱਗੇ ਹੋਰ ਆਪਾਂ ਕਥਾ ਕੀਰਤਨ ਆਦਿ ਨਾਲ ਜੁੜੇ ਰਵਾਂਗੇ। ਆਪਾਂ ਸਾਰਿਆਂ ਨੇ ਲਾਹੇ ਪ੍ਰਾਪਤ ਕਰਨੇ ਨੇ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਜੀ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਕਿਰਪਾ ਕਰੋ ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ। ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ, ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ। ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ,
ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ, ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ, ਦੀਨ ਕੇ ਦਾਤੇ ਕਿਰਪਾ ਕਰੋ। माटी का क्या तो पै स्वामी, माटी का क्या तो पै स्वामी, मानस की गत मानस की गत कृपा करो, कृपा करो, दीन के दाते कृपा करो, दीन के दाते कृपा करो, कृपा करो, कृपा करो, दीन के दाते कृपा करो, दीन के दाते कृपा करो। मेरा गुण अवगण ना विचारो कोई, अवगण ना विचारो कोई, कृपा करो, कृपा करो, कृपा करो, कृपा करो, दीन के दाते कृपा करो, दीन के दाते कृपा करो, कृपा करो, कृपा करो, दीन के दाते कृपा करो, दीन के दाते कृपा करो। मेरे मन, मेरे मन, मेरे मन, मेरे मन, मेरे मन, सतगुर सेव सुख होई, जो इच्छो सोई फल पाओ, फिर दुख न व्यापे कोई। कृपा करो
दीन के दाते मेरा गुण अवगुण ना विचारो कोई, माटी का क्या तो पै स्वामी, मानस की गत मेरे मन मेरे मन मेरे मन मेरे मन सतगुर सेव सुख होई। सतगुर सेव सुख होई, जो इच्छो सोई फल पाओ। जो इच्छो सोई फल पाओ, फिर दुख न व्यापे कोई। फिर दुख न व्यापे कोई, फिर दुख न व्यापे कोई। कृपा करो कृपा करो दीन के दाते, कृपा करो दीन के दाते, कृपा करो कृपा करो कृपा करो दीन के दाते, कृपा करो दीन के दाते, कृपा करो। मेरा गुण अब गणना विचारो कोई, अब गणना विचारो कोई। मेरा गुण अब गणना विचारो कोई, अब गणना विचारो कोई। कृपा करो कृपा करो कृपा करो कृपा करो दीन के दाते, कृपा करो दीन के दाते, कृपा करो कृपा करो कृपा करो दीन के दाते, कृपा करो दीन के दाते, कृपा करो। काचे पांडे साज निवाजे, काचे पांडे साज निवाजे, अंतर जोत समाई। अंतर जोत समाई, जैसा लिखत लिखिया तुर करते, जैसा लिखत लिखिया तुर करते, हम तैसी किरत कमाई। हम तैसी किरत कमाई।
ਤਨ ਥਾਪ ਕੀਆ ਸਭ ਆਪਣਾ। ਮਨ ਤਨ ਥਾਪ ਕੀਆ ਸਭ ਆਪਣਾ। ਇਹੋ ਆਵਣ ਜਾਣਾ। ਇਹੋ ਆਵਣ ਜਾਣਾ। ਜਿਨ ਦੀਆ ਸੋ ਚਿਤ ਨ ਆਵੇ। ਜਿਨ ਦੀਆ ਸੋ ਚਿਤ ਨ ਆਵੇ। ਮੋਹੇ ਅੰਧ ਲਪਟਾਣਾ। ਮੋਹੇ ਅੰਧ ਲਪਟਾਣਾ। ਕਿਰਪਾ ਕਰੋ ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ ਕਿਰਪਾ ਕਰੋ ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ ਵਾਹਿਗੁਰੂ ਜੀ ਦੀਨ ਕੇ ਦਾਤੇ। ਕਿਰਪਾ ਕਰੋ ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਗੁਣ ਅਵਗਣ ਨਾ ਵਿਚਾਰੋ ਕੋਈ। ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਗੁਣ ਅਵਗਣ ਨਾ ਵਿਚਾਰੋ ਕੋਈ। ਕਿਰਪਾ ਕਰੋ ਕਿਰਪਾ ਕਰੋ ਕਿਰਪਾ ਕਰੋ ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ ਕਿਰਪਾ ਕਰੋ ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ। ਜਿਨ ਕੀਆ ਸੋਈ ਪ੍ਰਭ ਜਾਣੈ। ਜਿਨ ਕੀਆ ਸੋਈ ਪ੍ਰਭ ਜਾਣੈ। ਹਰ ਕਾ ਮਹਿਲ ਅਪਾਰਾ। ਹਰ ਕਾ ਮਹਿਲ ਅਪਾਰਾ। ਭਗਤ ਕਰੀ ਹਰ ਕੇ ਗੁਣ ਗਾਵਾ। ਭਗਤ ਕਰੀ ਹਰ ਕੇ ਗੁਣ ਗਾਵਾ। ਨਾਨਕ ਦਾਸ ਤੁਮਾਰਾ। ਨਾਨਕ ਦਾਸ ਤੁਮਾਰਾ। ਕਿਰਪਾ ਕਰੋ ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ ਕਿਰਪਾ ਕਰੋ ਕਿਰਪਾ ਕਰੋ ਦੀਨ ਕੇ ਦਾਤੇ।
ਸੁਖ ਪਾਇਆ। ਸਤਿਗੁਰੂ ਮਨਾਏ ਸਭ ਫਲ ਪਾਏ, ਗੁਰੂ ਧਿਆਏ ਸਭ ਫਲ ਪਾਏ, ਗੁਰੂ ਧਿਆਏ ਸੁਖ ਪਾਇਆ। ਸੁਖ ਪਾਇਆ ਸਤਿਗੁਰੂ ਮਨਾਏ ਸਭ ਫਲ ਪਾਏ, ਗੁਰੂ ਧਿਆਏ ਸਭ ਫਲ ਪਾਏ, ਗੁਰੂ ਧਿਆਏ ਸੁਖ ਪਾਇਆ। ਸੁਖ ਪਾਇਆ ਸਤਿਗੁਰੂ ਮਨਾਏ ਸਭ ਫਲ ਪਾਏ, ਗੁਰੂ ਧਿਆਏ ਸਭ ਫਲ ਪਾਏ, ਗੁਰੂ ਧਿਆਏ ਸੁਖ ਪਾਇਆ। ਸੁਖ ਪਾਇਆ। ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ ਹਮ ਅਪਰਾਧੀ ਤੁਮ ਬਖਸ਼ਾਤੇ हम अपराधी तुम बख्शाते जिस पापी को मिले न टोई जिस पापी को मिले न टोई शरण आवे ता निर्मल होए शरण आवे ता निर्मल होए सुख पाया। सुख पाया सतगुरु मनाए सब फल पाए, गुरु ਧਿਆਏ ਸਭ ਫਲ ਪਾਏ, ਗੁਰੂ ਧਿਆਏ ਸੁਖ ਪਾਇਆ। ਸੁਖ ਪਾਇਆ। ਪਾਰ ਬ੍ਰਹਮ ਸਤਿਗੁਰ ਆਦੇਸ ਪਾਰ ਬ੍ਰਹਮ ਸਤਿਗੁਰ ਆਦੇਸ ਮਨ ਤਨ ਤੇਰਾ ਸਭ ਤੇਰਾ ਦੇਸ ਮਨ ਤਨ ਤੇਰਾ ਸਭ ਤੇਰਾ ਦੇਸ ਝੁਕਾ ਪੜਦਾ ਕਾਨ ਦਰਿਆ ਝੁਕਾ ਪੜਦਾ ਤਾਨ ਦਰਿਆ ਖਸਮ ਤੂੰ ਹੈ
ਖਸਮ ਤੂੰ ਹੈ ਸਭਨਾ ਕੇ ਰਾਇਆ, ਸੁਖ ਪਾਇਆ ਸੁਖ ਪਾਇਆ ਸਤਿਗੁਰ ਮਨਾਏ, ਸਭ ਫਲ ਪਾਏ ਗੁਰੂ ਧਿਆਏ, ਸਭ ਫਲ ਪਾਏ ਗੁਰੂ ਧਿਆਏ, ਸੁਖ ਪਾਇਆ ਸੁਖ ਪਾਇਆ ਸਤਿਗੁਰ ਮਨਾਏ, ਸਭ ਫਲ ਪਾਏ ਗੁਰੂ ਧਿਆਏ, ਸਭ ਫਲ ਪਾਏ ਗੁਰੂ ਧਿਆਏ, ਸੁਖ ਪਾਇਆ ਸੁਖ ਪਾਇਆ। ਤਿਸ ਪਾਣਾ ਸੂਕੇ ਕਾਸਟ ਹਰਿਆ, ਤਿਸ ਪਾਣਾ ਸੂਕੇ ਕਾਸਟ ਹਰਿਆ, ਤਿਸ ਪਾਣਾ ਤਾਂ ਥਲ ਸਿਰ ਸਰਿਆ, ਤਿਸ ਪਾਣਾ ਤਾਂ ਥਲ ਸਿਰ ਸਰਿਆ, ਤਿਸ ਪਾਣਾ ਤਾਂ ਸਭ ਫਲ ਪਾਏ, ਤਿਸ ਪਾਣਾ ਤਾਂ ਸਭ ਫਲ ਪਾਏ, ਚਿੰਤ ਲੱਗਈ ਲਗ ਸਤਿਗੁਰ ਪਾਏ, ਚਿੰਤ ਗਈ ਲਗ ਸਤਿਗੁਰ ਪਾਏ, ਸੁਖ ਪਾਇਆ ਸੁਖ ਪਾਇਆ ਸਤਿਗੁਰ ਮਨਾਏ, ਸਭ ਫਲ ਪਾਏ ਗੁਰੂ ਧਿਆਏ, ਸਭ ਫਲ ਪਾਏ ਗੁਰੂ ਧਿਆਏ, ਸੁਖ ਪਾਇਆ ਸੁਖ ਪਾਇਆ ਸਤਿਗੁਰ ਮਨਾਏ, ਸਭ ਫਲ ਪਾਏ ਗੁਰੂ ਧਿਆਏ, ਸਭ ਫਲ ਪਾਏ ਗੁਰੂ ਧਿਆਏ, ਸੁਖ ਪਾਇਆ ਸੁਖ ਪਾਇਆ। ਹਰਾਮ ਖੋਰ ਨਿਰਗੁਣ ਕਉ ਤੂਠਾ, ਹਰਾਮ ਖੋਰ ਨਿਰਗੁਣ ਕੋ ਤੂਠਾ, ਨਿਰਗੁਣ ਕੋ ਤੂਠਾ, ਹਰਾਮ ਖੋਰ ਨਿਰਗੁਣ ਕੋ ਤੂਠਾ, ਮਨ ਤਨ ਸੀਤਲ ਹਾਂ ਮਨ ਤਨ ਸੀਤਲ, ਮਨ ਅੰਮ੍ਰਿਤ ਊਠਾ, ਪਾਰ
ਹਰਾਮ ਖੋਰ ਨਿਰਗੁਣ ਕੋ ਤੂਠਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸੰਤਨ ਕਾ ਸਦਕਾ ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ, ਮੋਹਿ ਪਾਪੀ ਪੜਦਾ। ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ, ਮੋਹਿ ਪਾਪੀ ਪੜਦਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਹਰਾਮ ਖੋਰ ਨਿਰਗੁਣ ਕੋ ਤੂਠਾ। ਹਰਾਮ ਖੋਰ ਨਿਰਗੁਣ ਕੋ ਤੂਠਾ। ਮਨ ਤਨ ਸੀਤਲ ਮਨ ਅੰਮ੍ਰਿਤ ਬੂਠਾ। ਮਨ ਤਨ ਸੀਤਲ ਮਨ ਅੰਮ੍ਰਿਤ ਬੂਠਾ। ਪਾਰ ਬ੍ਰਹਮ ਗੁਰ ਭਏ ਦਇਆਲਾ। ਪਾਰ ਬ੍ਰਹਮ ਗੁਰ ਭਏ ਦਇਆਲਾ। ਨਾਨਕ ਦਾਸ ਦੇਖ ਭਏ ਨਿਹਾਲਾ। ਨਾਨਕ ਦਾਸ ਦੇਖ ਭਏ ਨਿਹਾਲਾ। ਸੁਖ ਪਾਇਆ, ਸੁਖ ਪਾਇਆ ਸਤਿਗੁਰ ਮਨਾਏ। ਸਭ ਫਲ ਪਾਏ ਗੁਰੂ ਧਿਆਏ। ਸਭ ਫਲ ਪਾਏ ਗੁਰੂ ਧਿਆਏ। ਸੁਖ ਪਾਇਆ, ਸੁਖ ਪਾਇਆ ਸਤਿਗੁਰ ਮਨਾਏ। ਸਭ ਫਲ ਪਾਏ ਗੁਰੂ ਧਿਆਏ। ਸਭ ਫਲ ਪਾਏ ਗੁਰੂ ਧਿਆਏ। ਸਭ ਫਲ ਪਾਏ ਗੁਰੂ ਧਿਆਏ। ਵਾਹਿਗੁਰੂ। ਬਿਨ ਭਾਗਾ ਸਤ ਸੰਗ ਨ ਲਵੈ। ਬਿਨ ਸੰਗਤ ਮੈਲ ਪਰਿਜੈ ਜੀਓ। ਬਿਨ ਭਾਗਾ ਸਤ ਸੰਗ ਨ ਲਭੈ। ਬਿਨ ਸੰਗਤ ਮੈਲ ਪਰਿਜੈ ਜੀਓ। ਬਿਨ ਭਾਗਾ ਸਤ ਸੰਗ ਨ ਲਭੈ। ਬਿਨ ਸੰਗਤ ਮੈਲ ਪਰਿਜੈ ਜੀਓ।
ਹਰ ਜਨ ਸੰਤ ਮਿਲੋ ਮੇਰੇ ਭਾਈ। ਮੇਰਾ ਹਰ ਪ੍ਰਭ ਦਸੋ ਮੈਂ ਭੁੱਖ ਲਗਾਈ। ਮੇਰੀ ਸਰਦਾ ਪੂਰ ਜਗ ਜੀਵਨ ਦਾਤੇ। ਮਿਲ ਹਰ ਦਰਸ਼ਨ ਮਨ ਭੀਜੈ ਜੀਓ। ਬਿਨ ਭਾਗਾ ਸਤ ਸੰਗ ਨ ਲਭੈ। ਬਿਨ ਸੰਗਤ ਮੈਲ ਪਰਿਜੈ ਜੀਓ। ਬਿਨ ਭਾਗਾ ਸਤ ਸੰਗ ਨ ਲਭੈ। ਬਿਨ ਸੰਗਤ ਮੈਲ ਪਰਿਜੈ ਜੀਓ। ਮਿਲ ਸਤ ਸੰਗ ਬੋਲੀ ਹਰ ਬਾਣੀ। ਹਰ ਹਰ ਕਥਾ ਮੇਰੇ ਮਨ ਭਾਣੀ। ਹਰ ਹਰ ਅੰਮ੍ਰਿਤ ਹਰ ਮਨ ਭਾਵੈ। ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀਓ। ਬਿਨ ਭਾਗਾ ਸਤ ਸੰਗ ਨ ਲਭੈ। ਬਿਨ ਸੰਗਤ ਮੈਲ ਪਰਿਜੈ ਜੀਓ। ਬਿਨ ਭਾਗਾ ਸਤ ਸੰਗ ਨ ਲਭੈ। ਬਿਨ ਸੰਗਤ ਮੈਲ ਪਰਿਜੈ ਜੀਓ। ਵਡ ਭਾਗੀ ਹਰ ਸੰਗਤ ਪਾਵੇ। ਭਾਗਹੀਨ ਭ੍ਰਮ ਚੋਟਾ ਖਾਵੇ। ਨੀ ਭਾਗਹੀਨ ਭ੍ਰਮ ਚੋਟਾ ਖਾਵੇ। ਬਿਨ ਭਾਗਾ ਸਤ ਸੰਗ ਨ ਲਭੈ। ਬਿਨ ਸੰਗਤ ਮੈਲ ਪਰਿਜੈ ਜੀਓ। ਬਿਨ ਭਾਗਾ ਸਤ ਸੰਗ ਨ ਲਭੈ। ਬਿਨ ਸੰਗਤ ਮੈਲ ਪਰਿਜੈ ਜੀਓ। ਬਿਨ ਭਾਗਾ
ਮੈਲ ਪਰੇ ਜੈ ਜੀਓ। ਮੈਂ ਆਏ ਮਿਲੋ ਜਗ ਜੀਵਨ ਪਿਆਰੇ। ਮੈਂ ਆਏ ਮਿਲੋ ਮੈਂ ਆਏ ਮਿਲੋ ਜਗ ਜੀਵਨ ਪਿਆਰੇ। ਜਿਸ ਮਿਲੇ ਮਨ ਹੋਏ ਆਨੰਦ ਸੋ ਸਤਿਗੁਰ ਕਹੀਏ। ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਹੀਏ। ਮੇਰਾ ਸਤਿਗੁਰ ਪਿਆਰਾ ਕਿਤ ਬਿਦ ਮਿਲੇ ਕਿਤ ਬਿਦ ਮਿਲੇ। ਮੇਰਾ ਸਤਿਗੁਰ ਪਿਆਰਾ ਕਿਤ ਬਿਦ ਮਿਲੇ। ਹੋ ਖਿਨ ਖਿਨ ਕਰੀ ਨਮਸਕਾਰ ਮੇਰਾ ਗੁਰ ਪੂਰਾ ਕਿਉਂ ਮਿਲੇ। ਮੈਂ ਆਏ ਮਿਲੋ ਜਗ ਜੀਵਨ ਪਿਆਰੇ। ਮਿਲ ਮੇਰੇ ਪ੍ਰੀਤਮਾ ਜਿਓ ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜਿਓ ਤੁਧ ਬਿਨ ਖਰੀ ਨਿਮਾਣੀ। ਮੈਂ ਨਾਣੀ ਨੀਂਦ ਨ ਆਵੇ ਜੀਓ। ਮੈਂ ਨਾਣੀ ਨੀਂਦ ਨ ਆਵੇ ਜੀਓ। ਪਾਵੇ ਅੰਨ ਨ ਪਾਣੀ ਪਾਵੇ ਅੰਨ ਨ ਪਾਣੀ। ਮਿਲ ਮੇਰੇ ਪ੍ਰੀਤਮਾ ਜਿਓ ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜਿਓ ਤੁਧ ਬਿਨ ਖਰੀ ਨਿਮਾਣੀ। ਪ੍ਰੀਤਮਾ ਜਿਓ ਮੇਰੇ ਪ੍ਰੀਤਮਾ ਜਿਓ। ਪ੍ਰੀਤਮਾ ਜਿਓ ਮੇਰੇ ਪ੍ਰੀਤਮਾ ਜਿਓ। ਵਾਹਿਗੁਰੂ ਪ੍ਰੀਤਮਾ ਜਿਓ ਮੇਰੇ ਪ੍ਰੀਤਮਾ ਜਿਓ। ਪ੍ਰੀਤਮਾ ਜਿਓ ਮੇਰੇ ਪ੍ਰੀਤਮਾ ਜਿਓ। ਮਿਲ ਮੇਰੇ ਪ੍ਰੀਤਮਾ ਜਿਓ ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜਿਓ ਤੁਧ ਬਿਨ ਖਰੀ ਨਿਮਾਣੀ। ਆਪੇ ਮੇਲ ਲਏ ਆਪੇ ਮੇਲ ਲਏ ਆਪੇ ਮੇਲ ਲਏ ਆਪੇ ਮੇਲ ਲਏ ਜੀ ਆਪੇ ਮੇਲ ਲਏ ਆਪੇ ਮੇਲ ਲਏ ਆਪੇ ਮੇਲ ਲਏ ਆਪੇ ਮੇਲ ਲਏ। ਜਬ ਤੇ ਸਰਨ ਤੁਮਾ
तुम्हारी आए तब ते दुख गए, जब ते शरण तुम्हारी आए तब ते दुख गए, जब ते शरण तुम्हारी आए तब ते दुख गए, जब ते शरण तुम्हारी आए तब ते दुख गए। मिल मेरे प्रीतमा जियो तुध बिना खरी निमाणी। मिल मेरे प्रीतमा जियो तुध बिना खरी निमाणी। मैं नैनी नींद न आवे जियो, मैं नैनी नींद न आवे जियो पावे अन्न न पाणी, पावे अन्न न पाणी। न पाणी। मिल मेरे प्रीतमा जियो तुध बिन खरी निमाणी। मिल मेरे प्रीतमा जियो तुध बिन खरी निमाणी। तुध बिन खरी निमाणी। तुध बिन खरी निमाणी। वाहिगुरु मैं आए मिलो जग जीवन प्यारे। हर हर नाम दया मन तारे। हर हर नाम दया मन तारे। वाहे गुरु वाहे गुरु वाहे गुरु वाहे गुरु वाहे गुरु। गुरु जी वाहे गुरु गुरु वाहे गुरु गुरु वाहे गुरु वाहे गुरु वाहे गुरु। गुरु जी वाहे गुरु वाहे गुरु वाहे गुरु वाहे गुरु वाहे गुरु। गुरु जी वाहे गुरु वाहे गुरु वाहे गुरु वाहे गुरु वाहे गुरु। हर हर नाम दया मन तारे। ये हर हर नाम दया मन तारे। गुरमत नाम मीठा मन पाया। जन नानक नाम मन पीजै जियो। बिन पागा सत संग न लभै। बिन संगत मैल परिजै जियो। बिन पागा सत संग न लभै। बिन संगत मैल परिजै जियो। वड भागी
ਸੰਗਤ ਪਾਵੇ ਭਾਗਹੀਨ ਪ੍ਰਭ ਚੋਟਾਂ ਖਾਵੇ ਬਿਨ ਭਾਗਾ ਸਤ ਸੰਗ ਨ ਲਭੈ ਬਿਨ ਸੰਗਤ ਮੈਲ ਪਰਿਜੈ ਜੀਓ ਬਿਨ ਭਾਗਾ ਸਤ ਸੰਗ ਨ ਲਭੈ ਬਿਨ ਸੰਗਤ ਮੈਲ ਪਰਿਜੈ ਜੀਓ ਬਿਨ ਭਾਗਾ ਸਤ ਸੰਗ ਨ ਲਭੈ ਬਿਨ ਸੰਗਤ ਮੈਲ ਪਰਿਜੈ ਜੀਓ ਬਿਨ ਸੰਗਤ ਮੈਲ ਪਰਿਜੈ ਜੀਓ ਬਿਨ ਸੰਗਤ ਮੈਲ ਪਰਿਜੈ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਹੋਲੇ ਮਹੱਲੇ ਦੇ ਸਬੰਧ ਅੰਦਰ ਜੋ ਪ੍ਰੋਗਰਾਮ ਗੁਰੂ ਘਰ ਵਿਖੇ ਚੱਲ ਰਹੇ ਹਨ ਉਹਨਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ। ਆਪ ਜੀ ਨੂੰ ਕੀਰਤਨ ਸਰਵਣ ਕਰਵਾ ਰਹੇ ਸਨ ਹਜੂਰੀ ਰਾਗੀ ਭਾਈ ਸੁਖਮਨ ਸਿੰਘ ਜੀ ਦਾ ਜਥਾ। ਆਓ ਹੁਣ 1 ਵਜੇ ਤੋਂ ਲੈ ਕਰਕੇ 2 ਵਜੇ ਤੱਕ 1 ਘੰਟੇ ਵਾਸਤੇ ਹਜੂਰੀ ਕਥਾਵਾਚਕ ਗਿਆਨੀ ਦਿਲਬਾਗ ਸਿੰਘ ਜੀ ਆਪ ਜੀ ਨੂੰ ਗੁਰਬਾਣੀ ਗੁਰ ਇਤਿਹਾਸ ਗੁਰਮਤਿ ਵਿਚਾਰਾਂ ਦੇ ਨਾਲ ਨਿਹਾਲ ਕਰਨਗੇ। 1 ਘੰਟੇ ਵਾਸਤੇ ਗਿਆਨੀ ਜੀ ਤੋਂ ਵਿਚਾਰਾ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ ਬਾਣੀ ਗੁਰਬਾਣੀ ਲਾਗੇ ਤਿੰਨ ਹੱਥ ਚੜਿਆ ਰਾਮ ਗੁਰਬਾਣੀ ਲਾਗੇ ਤਿੰਨ ਹੱਥ ਚੜਿਆ ਨਿਰਮੋਲਕ ਰਤਨ ਅਪਾਰਾ ਹਰਿ ਹਰਿ ਨਾਮ ਅਤੋਲਕ ਪਾਇਆ ਤੇਰੀ ਭਗਤ ਭਰੇ ਭੰਡਾਰਾ ਸਮੁੰਦ ਵਿਰੋਲ ਸਰੀਰ ਹਮ ਦੇਖਿਆ ਇਕ ਵਸਤ ਅਨੂਪ ਦਿਖਾਈ ਗੁਰ ਗੋਵਿੰਦ ਗੋਵਿੰਦ ਗੁਰੂ ਹੈ ਨਾਨਕ ਭੇਦ ਨਾ ਪਾਈ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮੰਨੈ ਪਰਤਖ ਗੁਰੂ ਨਿਸਤਾਰੇ ਗੁਰਬਾਣੀ ਕਹੈ ਸੇਵਕ ਜਨ ਮੰਨੈ
ਪਰਤਖ ਗੁਰੂ ਨਿਸਤਾਰੇ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਸਤਿਕਾਰ ਸਹਿਤ ਗੁਰ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ। ਧੰਨ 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 ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਖਾਲਸੇ ਪੰਥ ਨੂੰ, ਖਾਲਸੇ ਪੰਥ ਦੀ ਸਾਜਨਾ ਤੋਂ ਬਾਅਦ 1 ਸਾਲ ਬਾਅਦ ਹੋਲੇ ਮਹੱਲੇ ਦੀ ਬਖਸ਼ਿਸ਼ ਕੀਤੀ ਹੈ, ਜੋ ਕਿ ਸਤਿਗੁਰਾਂ ਨੇ ਸਾਨੂੰ ਇੱਕ ਸੰਤ ਸਿਪਾਹੀ ਬਣਾਉਣ ਦਾ ਵਿਧਾਨ ਘੜਿਆ ਹੈ। ਕਿਉਂਕਿ ਸੰਸਾਰ ਦੇ ਅੰਦਰ ਅਣਗਿਣਤ ਸੂਰਮੇ ਨੇ ਜਿਨ੍ਹਾਂ ਦਾ ਪੁਰਾਤਨ ਲਿਖਤਾਂ ਵਿੱਚ ਜ਼ਿਕਰ ਮਿਲਦਾ ਹੈ, ਵੱਡੇ ਵੱਡੇ ਯੋਧੇ ਹੋਏ, ਪਰ ਜਿੱਥੇ ਸਤਿਗੁਰਾਂ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ ਉਹ ਇੱਕ ਵੱਖਰਾ ਅੰਗ ਹੈ। ਕੇਵਲ ਬਾਹਰੀ ਤੌਰ ਤੇ ਸੂਰਮਾ ਬਣਨਾ ਇਹ ਕਈਆਂ ਦੇ ਹਿੱਸੇ ਆਇਆ ਹੋਵੇਗਾ, ਪਰ ਅੰਦਰੋਂ ਵੀ ਸੂਰਮਾ ਹੋਣਾ ਤੇ ਬਾਹਰੋਂ ਵੀ ਸੂਰਮਾ ਹੋਣਾ, ਇਹ ਖਾਲਸੇ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ। ਆਪਾਂ ਵਾਚਨ ਦਾ ਯਤਨ ਕਰਾਂਗੇ। ਗੁਰਬਾਣੀ ਕੀਰਤਨ ਦਾ ਆਪ ਜੀ ਨੇ ਆਨੰਦ ਮਾਣਿਆ ਹੈ ਤੇ ਗੁਰਬਾਣੀ ਕੀਰਤਨ ਬਾਰੇ ਸਤਿਗੁਰਾਂ ਦੀ ਬਾਣੀ ਦੇ 1-2 ਬੋਲ ਆਪ ਜੀ ਨਾਲ ਸਾਂਝੇ ਕਰ ਦੇਵਾਂ। ਸਤਿਗੁਰੂ ਜੀ ਫਰਮਾਉਂਦੇ ਨੇ, ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੁਖ ਨਿਕਟ ਨਹੀਂ ਆਵੈ। ਮਾਰੇ ਕਹਿੰਦੇ ਵਾਹਿਗੁਰੂ ਦੀ ਕੀਰਤੀ ਵਾਲਾ ਕੀਰਤਨ ਕੋਈ ਸਰਵਣ ਕਰੇ ਭਾਵਨਾ ਦੇ ਨਾਲ, ਕੋਈ ਭਾਵਨਾ ਦੇ ਨਾਲ ਗਾਉਣਾ ਕਰੇ ਤਾਂ ਉਹਦੇ ਨੇੜੇ ਕਿਸੇ ਪ੍ਰਕਾਰ ਦਾ ਦੁੱਖ ਨਹੀਂ ਆਵੇਗਾ। ਕਿਉਂਕਿ ਸਤਿਗੁਰਾਂ ਦਾ ਹੁਕਮ ਹੈ ਸਾਨੂੰ ਗਾਉਣ ਦਾ ਵੀ, ਸਰਵਣ ਕਰਨ ਦਾ ਵੀ, ਪੜ੍ਹਨ ਦਾ ਵੀ। ਤੁਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹੋਵੋਗੇ ਤਾਂ ਜਪਜੀ ਸਾਹਿਬ ਦੇ ਵਿੱਚ ਪਾਤਸ਼ਾਹ ਨੇ ਸਾਨੂੰ ਗਾਉਣ ਦਾ ਤੇ ਸੁਣਨ ਦਾ ਮਹਾਤਮ ਦਰਸਾਇਆ, ਪਰ ਉੱਥੇ ਨਾਲ ਸਾਨੂੰ ਇਹ ਦੱਸਿਆ ਹੈ ਕਿ ਗਾਵਣਾ ਕਿਵੇਂ ਤੇ ਸੁਣਨਾ ਕਿਵੇਂ। ਕਿਉਂਕਿ ਗਾਉਂਦੇ ਅਸੀਂ ਹਾਂ, ਸੁਣਦੇ ਅਸੀਂ ਹਾਂ, ਪਰ ਮਾਰੇ ਕਹਿੰਦੇ ਤੀਸਰਾ ਬਚਨ ਸਾਰੇ ਨਹੀਂ ਮੰਨਦੇ। 2 ਬਚਨ ਅਸੀਂ ਮੰਨ ਲੈਨੇ ਆ, ਗਾ ਵੀ ਲੈਨੇ ਆ, ਸੁਣ ਵੀ ਲੈਨੇ ਆ, ਪਰ ਜਿੰਨਾ ਚਿਰ ਤੀਸਰਾ ਬਚਨ ਨਹੀਂ ਮੰਨਦੇ ਉਹਨਾਂ ਚਿਰ ਗਾਵਿਆ ਤੇ ਸੁਣਿਆ ਫਲਦਾਇਕ ਨਹੀਂ। ਜਪਜੀ ਸਾਹਿਬ ਦਾ ਬਚਨ ਗਾਵੀਐ ਸੁਣੀਐ, ਇਹ 2 ਕਰਮ ਕਰ ਲੈ। ਤੀਜਾ ਕਰਮ ਕੀ ਹੈ? ਮਨ ਰੱਖੀਐ ਭਾਉ, ਜਿੰਨੇ ਫਲ ਦੇਣਾ। ਭਾਉ ਦਾ ਅਰਥ ਪ੍ਰੇਮ। ਮਾਰੇ ਕਹਿੰਦੇ ਤੇਰਾ ਗਾਉਣਾ ਉਦੋਂ ਸਫਲ ਹੈ ਜਦੋਂ ਤੇਰੇ ਅੰਦਰ ਪ੍ਰੇਮ ਹੋਵੇਗਾ, ਜਦੋਂ ਤੂੰ ਅੰਦਰ ਪ੍ਰੇਮ ਰੱਖ ਕੇ ਗਾਵੇਂਗਾ। ਤੇਰਾ ਸੁਣਨਾ ਵੀ ਉਦੋਂ ਸਫਲ ਹੈ ਜਦੋਂ ਤੂੰ ਪ੍ਰੇਮ ਰੱਖ ਕਰਕੇ ਸੁਣੇਗਾ। ਮਾਰੇ ਕਹਿੰਦੇ ਗਾਵੀਐ ਸੁਣੀਐ ਮਨ ਰੱਖੀਐ ਭਾਉ, ਮਿਲੇਗਾ ਕੀ? ਦੁੱਖ ਪਰ ਹਰ ਸੁਖ ਘਰ ਲੈ ਜਾਏ। ਪਰ ਹਰ ਦਾ ਅਰਥ ਹੁੰਦਾ ਛੱਡ ਦੇਣਾ, ਤਿਆਗ ਦੇਣਾ।
ਮਾਰੇ ਕਹਿੰਦੇ ਦੁੱਖ ਮੇਰੇ ਕੋਲੇ ਛੱਡ ਜਾਵੇਂਗਾ ਤੇ ਸੁੱਖ ਆਪਣੇ ਘਰ ਲੈ ਜਾਵੇਂਗਾ। ਗੱਜ ਕਰਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰ ਜਦੋਂ ਬਚਨ ਮੰਨਾਂਗੇ ਇਹ ਅਵਸਥਾ ਸਾਨੂੰ ਮਿਲ ਸਕਦੀ ਹੈ। ਗੁਰੂ ਕੋਲ ਆਈਏ ਤੇ ਇਸ ਢੰਗ ਨਾਲ ਗਾਵੀਏ, ਇਸ ਢੰਗ ਨਾਲ ਸੁਣੀਏ ਤੇ ਹਮੇਸ਼ਾ ਹੀ ਸਾਡੇ ਦੁੱਖ ਕੱਟੇ ਜਾਣਗੇ। ਹੁਣ ਅਸੀਂ ਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ, ਸਤ ਸੰਗਤ ਕਰਦੇ ਹਾਂ। ਸਤ ਸੰਗਤ ਬਾਰੇ ਗੁਰੂ ਕੇ ਕੀਰਤਨੀਏ ਸ਼ਬਦ ਪੜ੍ਹ ਕੇ ਗਏ ਸੀ ਕਿ ਬਿਨ ਭਾਗਾ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਵ। ਹੁਣ ਇਹਦੇ ਦੋ ਅਰਥ ਨੇ। ਇੱਕ ਤਾਂ ਆਪਾਂ ਕਰਮਾਂ ਦੇ ਨਾਲ ਜੁੜ ਕੇ ਕਰਦੇ ਹਾਂ, ਜਿੰਨਾ ਚਿਰ ਕਰਮਾਂ 'ਚ ਨਾ ਹੋਵੇ ਉਹਨਾਂ ਚਿਰ ਸਤ ਸੰਗ ਨਹੀਂ ਲੱਭਦੀ, ਭਾਵ ਸਤ ਸੰਗਤ ਨਹੀਂ ਮਿਲਦੀ। ਦੂਸਰਾ ਕਰਮ ਦਾ ਅਰਥ ਕਿਰਪਾ ਹੁੰਦਾ। ਜਿੰਨਾ ਚਿਰ ਉਹਦੀ ਕਿਰਪਾ ਨਾ ਹੋਵੇ, ਬਖਸ਼ਿਸ਼ ਨਾ ਹੋਵੇ, ਉਹਨਾਂ ਚਿਰ ਉਹਦੇ ਕੋਲ ਬਹਿਣ ਦਾ ਸੁਭਾਗ ਨਹੀਂ ਮਿਲਦਾ। ਉੱਥੇ ਮਹਾਰਾਜ ਨੇ ਬਚਨ ਕੀਤਾ ਹੈ, ਵੱਡ ਭਾਗੀ ਹਰ ਸੰਗਤ ਪਾਵਹਿ, ਭਾਗਹੀਨ ਭ੍ਰਮ ਚੋਟਾਂ ਖਾਵਹਿ। ਵੱਡੇ ਭਾਗਾਂ ਵਾਲਾ ਹੀ ਗੁਰੂ ਕੀ ਸੰਗਤ ਪ੍ਰਾਪਤ ਕਰਦਾ ਹੈ ਤੇ ਭਾਗਾ ਤੋਂ ਹੀਣਾ ਮਨੁੱਖ ਜਿਹੜਾ ਹੈ ਉਹ ਭਰਮ ਵਿੱਚ ਪੈ ਕਰਕੇ ਚੋਟਾਂ ਖਾਂਦਾ ਹੈ। ਹੋਰਨਾਂ ਥਾਵਾਂ ਤੇ ਸਮਾਂ ਬਤੀਤ ਕਰ ਦੇਵੇਗਾ ਪਰ ਗੁਰੂ ਕੀ ਸੰਗਤ ਵਿੱਚ ਨਹੀਂ ਆਵੇਗਾ। ਪਰ ਮਾਰੇ ਕਹਿੰਦੇ ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨਾ ਭਾਗਾਂ ਤੋਂ ਗੁਰੂ ਕੀ ਸੰਗਤ ਨਹੀਂ ਮਿਲਦੀ ਤੇ ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾ ਸੰਗਤ ਤੋਂ ਸਾਡੇ ਜੀਵਨ ਵਿੱਚ ਮੈਲ ਭਰ ਜਾਂਦੀ ਹੈ। ਮੈਲਾ ਬਸਤਰ ਹੋਵੇ ਅਸੀਂ ਸਰੀਰ ਤੇ ਪਹਿਨਦੇ ਨਹੀਂ, ਸਾਨੂੰ ਚੰਗਾ ਨਹੀਂ ਲੱਗਦਾ। ਦਾਗ ਵੀ ਲੱਗਾ ਹੋਵੇ ਨਾ ਨਿੱਕਾ ਜਿਹਾ, ਸਾਨੂੰ ਉਹਦੇ ਤੋਂ ਕਿੰਨਾ ਦੁੱਖ ਲੱਗਦਾ ਹੈ, ਅਸੀਂ ਉਹ ਵਰਤਦੇ ਨਹੀਂ। ਸਰੀਰ ਮੈਲਾ ਹੋਵੇ ਉਹ ਸਾਨੂੰ ਚੰਗਾ ਨਹੀਂ ਲੱਗਦਾ, ਅਸੀਂ ਇਸ਼ਨਾਨ ਕਰਦੇ ਹਾਂ ਉਸ। ਕੋਈ ਹੋਰ ਵਸਤੂ ਮੈਲੀ ਹੋਵੇ ਸਾਨੂੰ ਚੰਗੀ ਨਹੀਂ ਲੱਗਦੀ। ਦੁਨਿਆਵੀ ਤੌਰ ਤੇ ਸਾਨੂੰ ਕਈ ਚੀਜ਼ਾਂ ਜਿਹੜੀਆਂ ਐ ਉਹ ਮੈਲੀਆਂ ਹੋਣ ਤੇ ਚੰਗੀਆਂ ਨਹੀਂ ਲੱਗਦੀਆਂ। ਪਰ ਇੱਥੇ ਵਾਚੀਏ, ਜੇ ਸਾਨੂੰ ਮੈਲਾ ਕਰਮ ਚੰਗਾ ਨਹੀਂ ਲੱਗਦਾ, ਮੈਲੀਆਂ ਵਸਤੂਆਂ ਨਹੀਂ ਚੰਗੀਆਂ ਲੱਗਦੀਆਂ, ਕਿਸੇ ਦਾ ਮੈਲਾ ਵਿਵਹਾਰ ਨਹੀਂ ਚੰਗਾ ਲੱਗਦਾ, ਕਿਸੇ ਦੇ ਮੈਲੇ ਬੋਲ ਸਾਨੂੰ ਕਦੇ ਚੰਗੇ ਥੋੜਾ ਲੱਗਣਗੇ। ਕੋਈ ਮਾੜਾ ਬੋਲੇ ਉਹ ਸਾਨੂੰ ਚੰਗਾ ਥੋੜਾ ਲੱਗੇਗਾ। ਕਿਸੇ ਦੇ ਮੈਲੇ ਬੋਲ, ਮਾੜੇ ਬੋਲ ਸਾਨੂੰ ਚੰਗੇ ਨਹੀਂ ਲੱਗਣਗੇ। ਜੇ ਸਾਨੂੰ ਮੈਲਾ ਚੰਗਾ ਨਹੀਂ ਲੱਗਦਾ ਤੇ ਰੱਬ ਨੂੰ ਸਾਡਾ ਮੈਲਾ ਜੀਵਨ ਕਿਵੇਂ ਚੰਗਾ ਲੱਗੇਗਾ? ਇਹ ਸੋਚਣਾ ਪਵੇਗਾ ਨਾ ਵੀ ਸਾਨੂੰ ਜੀਵਨ ਵੀ ਪਵਿੱਤਰ ਕਰਨਾ ਪਊਗਾ ਨਾ। ਜੇ ਸਾਨੂੰ ਮੈਲੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਤੇ ਯਾਦ ਰੱਖਿਓ ਸਾਡਾ ਮੈਲਾ ਜੀਵਨ ਰੱਬ ਨੂੰ ਵੀ ਚੰਗਾ ਨਹੀਂ ਲੱਗੇਗਾ। ਸਾਨੂੰ ਆਪਣਾ ਜੀਵਨ ਜਿਹੜਾ ਉਹ ਪਵਿੱਤਰ ਕਰਨਾ ਪਵੇਗਾ, ਚੰਗਾ ਕਰਨਾ ਪਵੇਗਾ, ਤਾਂ ਹੀ ਉਹਦੇ ਦਰ ਤੇ ਪ੍ਰਵਾਨ ਹੋਵਾਂਗੇ। ਜਿੰਨਾ ਚਿਰ ਸਾਡਾ ਜੀਵਨ ਪਵਿੱਤਰ ਨਹੀਂ ਹੋਇਆ ਉਹਨਾਂ ਚਿਰ ਉਹਦੇ ਵਿੱਚ ਮਿਲਾਪ ਨਹੀਂ ਹੋ ਸਕਦਾ। ਜਿੰਨਾ ਚਿਰ ਜੀਵਨ ਮੈਲਾ ਹੈ ਉਹਨਾਂ ਚਿਰ ਅਸੀਂ ਬੜੀਆਂ ਮੰਗਾਂ ਮੰਗਦੇ ਹਾਂ, ਰੋਜ਼ ਅਰਦਾਸਾਂ ਕਰਦੇ ਹਾਂ, ਰੋਜ਼ ਮੰਗਦੇ ਹਾਂ, ਪਰ ਸਾਰਾ ਕੁਝ ਨਹੀਂ ਮਿਲਦਾ। ਸਾਰੀਆਂ ਇੱਛਾਵਾਂ ਨਹੀਂ ਪੂਰੀਆਂ ਹੁੰਦੀਆਂ ਕਿਉਂਕਿ ਮੈਲ ਹੈ। ਪਰ ਜਿਸ ਦਿਨ ਜੀਵਨ ਪਵਿੱਤਰ ਹੋ ਗਿਆ, ਮੈਲ ਦੂਰ ਹੋ ਗਈ, ਗੁਰਬਾਣੀ ਦਾ ਫੈਸਲਾ ਹੈ ਕਿ ਉਸ ਦਿਨ ਬਿਨਾਂ ਮੰਗਣ ਤੋਂ ਮਿਲੇਗਾ। ਹੁਣ ਤੇ ਮੰਗਦੇ ਆ ਨਾ, ਅਸੀਂ ਬੜਾ ਕੁਝ ਮੰਗਦੇ ਹਾਂ, ਬੜੀਆਂ ਅਰਦਾਸਾਂ ਕਰਦੇ ਹਾਂ, ਸਾਰਿਆਂ ਦੀਆਂ ਇੱਛਾਵਾਂ ਕਈ ਹੁੰਦੀਆਂ, ਸਾਰੀਆਂ ਨਹੀਂ ਪੂਰੀਆਂ ਹੁੰਦੀਆਂ ਕਿਉਂਕਿ ਮੈਲ ਹੈ ਜੀਵਨ ਵਿੱਚ। ਜਿਵੇਂ ਜਿਵੇਂ ਮੈਲ ਦੂਰ ਹੋਵੇਗੀ ਉਵੇਂ ਉਵੇਂ ਪੂਰੀਆਂ ਹੋਣਗੀਆਂ। ਪਰ ਭਗਤ ਕਬੀਰ ਸਾਹਿਬ ਜੀ ਫਰਮਾਉਂਦੇ ਨੇ, ਜਿਸ ਦਿਨ ਤੇਰਾ ਜੀਵਨ ਪਵਿੱਤਰ ਹੋ ਗਿਆ, ਮਨ ਪਵਿੱਤਰ ਹੋ ਗਿਆ, ਫਿਰ ਤੈਨੂੰ ਰੱਬ ਪੁੱਛੇਗਾ ਕਿ ਤੈਨੂੰ ਚਾਹੀਦਾ ਕੀ ਹੈ, ਤੈਨੂੰ ਮੰਗਣ ਦੀ ਲੋੜ ਨਹੀਂ ਪਊਗੀ। ਜਿੰਨਾ ਚਿਰ ਸਾਡਾ ਜੀਵਨ ਮੈਲਾ ਹੈ, ਮਨ ਮੈਲਾ ਹੈ, ਉਹਨਾਂ ਚਿਰ ਸਾਨੂੰ ਵਾਰ-ਵਾਰ ਮੰਗਣਾ ਪਵੇਗਾ। ਜਿਸ ਦਿਨ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਤੇਰਾ ਮਨ ਪਵਿੱਤਰ ਹੋ ਗਿਆ, ਅਸੀਂ ਸ਼ਲੋਕ ਪੜ੍ਹਦੇ ਹਾਂ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਕਬੀਰ ਸਾਹਿਬ ਕਹਿੰਦੇ ਨੇ ਸਾਡਾ ਮਨ ਹੁਣ ਨਿਰਮਲ ਹੋ ਗਿਆ, ਮੈਲ ਤੋਂ ਰਹਿਤ ਹੋ ਗਿਆ, ਪਵਿੱਤਰ ਹੋ ਗਿਆ। ਕਿਹੋ ਜਿਹਾ? ਜਿਹੋ ਜਿਹਾ ਕਹਿੰਦੇ ਗੰਗਾ ਦਾ ਪਾਣੀ, ਕਿਉਂਕਿ ਗੰਗਾ ਦਾ ਪਾਣੀ
ਪਹਾੜਾਂ 'ਚੋਂ ਆਉਂਦਾ ਸੀ। ਅੱਜ ਕੱਲ ਤੇ ਗੰਗਾ ਵੀ ਮੈਲੀ ਕਰਤੀ, ਸ਼ਹਿਰ ਦੀ ਗੰਦਗੀ ਉੱਚ ਪਾ ਦਿੱਤੀ। ਉਸ ਸਮੇਂ ਤੇ ਨਹੀਂ ਸੀ ਮੈਲੀ। ਗੰਗਾ ਦੇ ਪਾਣੀ ਦੀ ਉਦਾਹਰਨ ਦਿੱਤੀ ਕਿ ਪਾਣੀ ਸਾਫ਼ ਸੁਥਰਾ ਪਹਾੜਾਂ ਵਿੱਚੋਂ ਬਰਫ਼ ਖੁਰ ਕਰਕੇ ਆਉਂਦੀ ਸੀ, ਚਸ਼ਮਿਆਂ ਦਾ ਪਾਣੀ ਸੀ। ਕਹਿੰਦੇ ਜਿਵੇਂ ਗੰਗਾ ਦਾ ਪਾਣੀ ਬੜਾ ਸਾਫ਼ ਸੁਥਰਾ ਹੈ, ਕਹਿੰਦੇ ਜਦੋਂ ਸਾਡਾ ਮਨ ਗੰਗਾ ਦੇ ਪਾਣੀ ਵਾਂਗੂ ਸਾਫ਼ ਹੋ ਗਿਆ, ਪਵਿੱਤਰ ਹੋ ਗਿਆ, ਕਬੀਰ ਮਨ ਨਿਰਮਲ ਭਇਆ, ਜੈਸਾ ਗੰਗਾ ਨੀਰ ਪਾਛੈ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਕਹਿੰਦੇ ਉਸ ਦਿਨ ਤੋਂ ਬਾਅਦ ਰੱਬ ਸਾਡੇ ਪਿੱਛੇ ਲੱਗ ਗਿਆ। ਉਹ ਸਾਨੂੰ ਆਵਾਜ਼ਾਂ ਮਾਰਦਾ, ਕਬੀਰ ਤੈਨੂੰ ਚਾਹੀਦਾ ਕੀ? ਅੱਗੇ ਕਹਿੰਦੇ ਮੈਂ ਆਵਾਜ਼ਾਂ ਮਾਰਦਾ ਸੀ, ਮਹਾਰਾਜ ਆਹ ਦੇ ਦਿਓ, ਆਓ ਦੇ ਦਿਓ। ਕਹਿੰਦੇ ਜਦੋਂ ਮਨ ਨਿਰਮਲ ਹੋ ਗਿਆ, ਹੁਣ ਰੱਬ ਆਵਾਜ਼ਾਂ ਮਾਰਦਾ, ਕਬੀਰ ਤੈਨੂੰ ਚਾਹੀਦਾ ਕੀ? ਜਿੱਥੇ ਪਵਿੱਤਰਤਾ ਨਾ, ਉੱਥੇ ਗੁਰਮੁਖੋ ਫਿਰ ਰੱਬ ਦੀ ਖੇਡ ਵਰਤਦੀ ਹੈ। ਮੈਂ ਟੂਕ ਮਾਤਰ ਪ੍ਰਮਾਣ ਦੇਵਾਂ, ਭਾਈ ਸਾਹਿਬ ਭਾਈ ਮੰਝ ਜਿਸ ਨੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸੇਵਾ ਕੀਤੀ, ਇਤਨੀ ਸੇਵਾ ਕੀਤੀ, ਇੰਨੀ ਕਰੜੀ ਪ੍ਰੀਖਿਆ ਵਿੱਚੋਂ ਉਹ ਪਾਸ ਹੋਇਆ। ਜਿਸ ਦਿਨ ਭਾਈ ਮੰਝ ਖੂਹ ਵਿੱਚ ਡਿੱਗ ਪਿਆ, ਲੱਕੜਾਂ ਲੈਣ ਗਿਆ ਸੀ ਗੁਰੂ ਕੇ ਲੰਗਰ ਵਾਸਤੇ, ਸੁੱਕੀਆਂ ਲੱਕੜਾਂ ਇਕੱਠੀਆਂ ਕਰਕੇ ਲਿਆਉਣੀਆਂ। ਰਸਤੇ ਵਿੱਚ ਹਵਾ ਬੜੀ ਤੇਜ਼ ਸੀ। ਅੱਜ ਵੀ ਉਹ ਅੰਮ੍ਰਿਤਸਰ ਦੇ ਨੇੜੇ ਭਾਈ ਮੰਝ ਦਾ ਖੂਹ ਸਥਾਨ ਉੱਥੇ ਮੌਜੂਦ ਹੈ, ਜਿੱਥੇ ਡਿੱਗਾ ਸੀ। ਉਹਦੇ ਵਿੱਚ ਉਹ ਡਿੱਗ ਪਿਆ। ਖੂਹ ਛੋਟਾ ਜਿਹਾ ਸੀ ਤੇ ਪਾਣੀ ਵਿੱਚ ਖਲੋਤਾ ਹੈ, ਸਿਰ ਤੇ ਪੰਡ ਉਸੇ ਤਰ੍ਹਾਂ ਚੁੱਕੀ ਹੋਈ ਤੇ ਸਤਿਗੁਰਾਂ ਨੂੰ ਯਾਦ ਕਰ ਰਿਹਾ। ਇਧਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਪ੍ਰੇਮ ਦੀ ਖਿੱਚ ਪਈ। ਸਤਿਗੁਰੂ ਜੀ ਸਿੰਘਾਸਣ ਤੋਂ ਉੱਠੇ ਨੇ ਤੇ ਨੰਗੇ ਚਰਨੀ ਦੌੜ ਆਏ। ਸਿੱਖ ਹੈਰਾਨ ਹੋਏ ਕਿ ਮਹਾਰਾਜ ਨੇ ਜੋੜਾ ਵੀ ਨਹੀਂ ਪਾਇਆ। ਰਸਤਾ ਬੜਾ ਵਿਖੜਾ ਹੈ, ਰੋੜੇ ਕੰਕਰ ਆਦਿ ਕੰਡੇ ਆਦਿ ਰਸਤੇ ਵਿੱਚ ਨੇ। ਮਹਾਰਾਜ ਨੰਗੇ ਪੈਰੀ ਦੌੜ ਉੱਠੇ ਨੇ। ਕੀ ਕਾਰਨ ਹੈ? ਮਹਾਰਾਜ ਕਹਿੰਦੇ ਰੱਸਾ ਲੈ ਕੇ ਆਓ। ਇਹਨਾਂ ਬਚਨ ਕਹਿ ਕਰਕੇ ਦੌੜ ਉੱਠੇ। ਉਸ ਖੂਹ ਦੇ ਕੋਲ ਪਹੁੰਚੇ ਨੇ। ਸਿੱਖ ਪਿੱਛੇ ਰੱਸਾ ਲੈ ਕੇ ਵੀ ਆ ਗਏ। ਹੁਣ ਮਹਾਰਾਜ ਨੇ ਰੱਸਾ ਲਮਕਾਇਆ ਹੈ ਤੇ ਨਾਲ ਪੁੱਛਿਆ ਕਿ ਤੂੰ ਕੌਣ ਹੈ? ਕਹਿਣ ਲੱਗਾ ਮੈਂ ਮੰਝ ਹਾਂ। ਇੱਥੇ ਕੀ ਕਰਦਾ ਹੈ? ਮੈਂ ਗੁਰੂ ਨਾਨਕ ਦੇ ਘਰ ਦਾ ਸੇਵਕ ਹਾਂ ਤੇ ਗੁਰੂ ਕੇ ਲੰਗਰਾਂ ਵਾਸਤੇ ਇੱਥੇ ਮੈਂ ਲੱਕੜਾਂ ਲੈਣ ਵਾਸਤੇ ਆਇਆ ਸਾਂ। ਉਹਨੇ ਮਹਾਰਾਜ ਨੂੰ ਪਛਾਣਿਆ ਨਹੀਂ, ਕਿਉਂਕਿ ਮਹਾਰਾਜ ਬਾਹਰ ਖਲੋਤੇ, ਸਾਹਮਣੇ ਦਰਸ਼ਨ ਨਹੀਂ ਦੇ ਰਹੇ, ਬੋਲ ਜ਼ਰੂਰ ਰਹੇ। ਤਾਂ ਮਹਾਰਾਜ ਕਹਿਣ ਲੱਗੇ ਆ ਲੈ ਰੱਸਾ, ਇਸ ਨੂੰ ਪਕੜ ਕੇ ਬਾਹਰ ਆ ਜਾ ਤੇ ਬਾਲਣ ਇੱਥੇ ਸੁੱਟ ਦੇ। ਭਾਈ ਮੰਝ ਕਹਿਣ ਲੱਗਾ ਨਹੀਂ, ਪਹਿਲਾਂ ਬਾਲਣ ਕੱਢਿਆ ਜਾਵੇ, ਗੁਰੂ ਕਾ ਲੰਗਰ ਬੰਦ ਹੋ ਜਾਵੇਗਾ, ਪਹਿਲਾਂ ਇਹ ਬਾਲਣ ਕੱਢਿਆ ਜਾਵੇ, ਮੈਂ ਬਾਅਦ ਵਿੱਚ ਆਵਾਂਗਾ। ਮਹਾਰਾਜ ਨੇ 3-4 ਵਾਰ ਬਚਨ ਕਿਹਾ ਪਰ ਭਾਈ ਮੰਝ ਨਾ ਮੰਨਿਆ। ਆਖਿਰਕਾਰ ਪਹਿਲਾਂ ਬਾਲਣ ਦੀ ਪੰਡ ਕੱਢੀ ਗਈ। ਫੇਰ ਭਾਈ ਮੰਝ ਨੂੰ ਪੰਜਵੇਂ ਪਾਤਸ਼ਾਹ ਨੇ ਆਪ ਰੱਸਾ ਫੜਿਆ ਹੋਇਆ। ਜਦੋਂ ਸਿੱਖ ਦਾ ਮਨ ਨਿਰਮਲ ਹੁੰਦਾ ਨਾ, ਕਿਰਪਾ ਹੁੰਦੀ, ਉਦੋਂ ਗੁਰੂ ਫਿਰ ਸਭ ਕੁਝ ਕਰਦਾ ਹੈ। ਆਪ ਰੱਸਾ ਪਕੜਿਆ ਹੋਇਆ ਭਾਈ ਮੰਝ ਨੂੰ ਖੂਹ ਵਿੱਚੋਂ ਬਾਹਰ ਕੱਢਿਆ। ਜਦੋਂ ਭਾਈ ਮੰਝ ਬਾਹਰ ਆਇਆ, ਵੇਖਦਾ ਹੈ ਕਿ ਇਹ ਤਾਂ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ। ਦੌੜ ਕਰਕੇ ਮਹਾਰਾਜ ਦੇ ਚਰਨਾਂ ਤੇ ਢਹਿ ਪੈਂਦਾ। ਪ੍ਰੇਮ ਦਾ ਜਲ ਅੱਖਾਂ ਵਾਣੀ ਬਾਹਰ ਆਇਆ। ਇੰਨਾ ਵਿਰਾਗ ਕੀਤਾ, ਮਹਾਰਾਜ ਨੇ ਪਕੜਿਆ, ਗਲੇ ਨਾਲ ਲਾ ਲਿਆ। ਉਸ ਵੇਲੇ ਮਹਾਰਾਜ ਕਹਿਣ ਲੱਗੇ ਭਾਈ ਮੰਝ ਮੰਗ ਕੁਝ। ਹੁਣ ਭਾਈ ਮੰਝ ਕਹਿਣ ਲੱਗਾ ਮਹਾਰਾਜ ਮੰਗਣਾ ਕੀ? ਇੱਛਾ ਹੀ ਕੋਈ ਨਹੀਂ, ਕਿਉਂਕਿ ਮਨ ਪਵਿੱਤਰ ਹੋ ਗਿਆ, ਜੀਵਨ ਪਵਿੱਤਰ ਹੋ ਗਿਆ, ਇੱਛਾਵਾਂ ਹੀ ਖਤਮ ਹੋ ਗਈਆਂ, ਸੰਤੁਸ਼ਟੀ ਆ ਗਈ ਨਾ, ਸਬਰ ਆ ਗਿਆ, ਸੰਤੋਖ ਆ ਗਿਆ। ਕਿਸੇ ਕੋਲ ਕਰੋੜਾਂ ਅਰਬਾਂ ਖਰਬਾਂ ਰੁਪਈਆ ਵੀ ਹੋਵੇ, ਅਰਬਾਂ ਖਰਬਾਂ ਡਾਲਰ ਹੋਣ, ਤ੍ਰਿਪਤੀ ਨਹੀਂ ਹੈਗੀ, ਉਹ ਵੀ ਭਟਕਦਾ ਫਿਰੇਗਾ। ਸੰਤੋਖ ਤੋਂ ਬਿਨਾ ਤੁਹਾਨੂੰ ਸੁੱਖ ਨਹੀਂ ਮਿਲ ਸਕਦਾ। ਤੁਸੀਂ ਸੁਖਮਨੀ ਸਾਹਿਬ ਪੜ੍ਹਦੇ ਨਾ, ਉੱਥੇ ਮਹਾਰਾਜ ਨੇ ਬਚਨ ਕੀਤਾ ਬਿਨਾ ਸੰਤੋਖ ਨਹੀਂ ਕੋਊ ਰਾਜੈ। ਇਹਨੂੰ ਰਾਜਾ ਨਹੀਂ ਬੋਲਣਾ, ਰਾਜੈ ਕੱਸ ਕੇ, ਰੱਜਣ ਦੀ ਗੱਲ ਹੈ। ਕਹਿੰਦੇ ਸੰਤੋਖ ਤੋਂ ਬਿਨਾ ਕੋਈ ਰੱਜ ਨਹੀਂ ਸਕਦਾ। ਜਿੰਨਾ ਮਰਜ਼ੀ ਯਤਨ ਕਰ ਲੇ, ਜਿੰਨੀ ਮਰਜ਼ੀ ਦੁਨੀਆ ਦੀ ਮਾਇਆ ਕਮਾ ਲਵੇ, ਇਕੱਠਾ ਕਰ ਲਵੇ ਧਨ ਦੋ,
ਬਿਨਾ ਸੰਤੋਖ ਨਹੀਂ ਕੋਊ ਰਾਜੈ, ਰਾਜ ਹੀ ਨਹੀਂ ਸਕਦਾ। ਤੇ ਜਿਹਨੂੰ ਸੰਤੋਖ ਆ ਗਿਆ ਉਹਦੇ ਕੋਲੇ ਥੋੜਾ ਵੀ ਹੋਵੇ ਤੇ ਉਹ ਆਨੰਦ ਵਿੱਚ ਹੈ, ਸੁੱਖ ਵਿੱਚ ਹੈ। ਜਿਹਨੂੰ ਸੰਤੋਖ ਨਹੀਂ ਆਇਆ ਉਹਦੇ ਕੋਲ ਕਰੋੜਾਂ ਹੋਵੇ, ਅਰਬਾਂ ਖਰਬਾਂ ਹੋਣ, ਉਹ ਤਾਂ ਵੀ ਦੁਖੀ ਹੋਵੇਗਾ। ਗੱਲ ਸੰਤੋਖ ਦੀ ਹੈ। ਤੇ ਸੰਤੋਖ ਉਹਨੂੰ ਆਵੇਗਾ ਜਿਹਦਾ ਮਨ ਪਵਿੱਤਰ ਹੋ ਗਿਆ। ਭਾਈ ਮੰਝ ਕਹਿਣ ਲੱਗਾ, ਮਹਾਰਾਜ ਤੁਹਾਡੇ ਦਰਸ਼ਨ ਹੋ ਗਏ, ਇਹ ਤੋਂ ਵੱਡੀ ਦਾਤ ਹੀ ਕੋਈ ਨਹੀਂ, ਹੋਰ ਮੰਗਣਾ ਕੀ ਹੈ। ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਭਾਈ ਮੰਝ ਹੁਣ ਤੂੰ ਆਪਣੇ ਵਾਸਤੇ ਨਹੀਂ ਮੰਗਣਾ, ਸਾਡੀ ਖੁਸ਼ੀ ਵਾਸਤੇ ਮੰਗਣਾ। ਅਸੀਂ ਤੈਨੂੰ ਕਹਿ ਰਹੇ ਹਾਂ ਜਿੰਨਾ ਚਿਰ ਤੂੰ ਮੰਗੇਗਾ ਨਹੀਂ ਨਾ ਉਹਨਾਂ ਚਿਰ ਅਸੀਂ ਖੁਸ਼ ਨਹੀਂ ਹੋਣਾ। ਧੱਕੇ ਨਾ ਦੇਣ ਵਾਲੀ ਗੱਲ ਹੈ ਨਾ, ਖੇਡ। ਭਾਈ ਮੰਝ ਮੰਗਣਾ ਨਹੀਂ ਚਾਹੁੰਦਾ, ਮਹਾਰਾਜ ਕਹਿੰਦੇ ਸਾਡੀ ਖੁਸ਼ੀ ਵਾਸਤੇ ਮੰਗ, ਜੋ ਮੰਗੇਗਾ ਉਹ ਮਿਲ ਜਾਵੇਗਾ। ਜਦੋਂ ਮਹਾਰਾਜ ਨੇ ਕਿਹਾ ਸਾਡੀ ਖੁਸ਼ੀ ਵਾਸਤੇ ਮੰਗ, ਤਾਂ ਭਾਈ ਮੰਝ ਨੇ ਉਸ ਵੇਲੇ ਹੱਥ ਜੋੜੇ ਤੇ ਕਹਿਣ ਲੱਗਾ, ਮਹਾਰਾਜ ਹੋਰ ਤਾਂ ਕੁਝ ਨਹੀਂ ਚਾਹੀਦਾ, ਇੱਕੋ ਅਰਦਾਸ ਹੈ, ਇੱਕੋ ਬੇਨਤੀ ਹੈ ਕਿ ਜਿੰਨੀ ਕਰੜੀ ਸਖਤ ਪ੍ਰੀਖਿਆ ਤੁਸੀਂ ਮੇਰੀ ਲਈ ਨਾ, ਇੰਨੀ ਪਰਖ ਕਿਸੇ ਹੋਰ ਸਿੱਖ ਦੀ ਨਾ ਲਿਓ। ਬਸ ਇਹ ਦੇ ਦਿਓ, ਛੇਤੀ ਬਖਸ਼ ਦਿਆ ਕਰੋ। ਮਹਾਰਾਜ ਇਹਨਾਂ ਸਾਰਿਆਂ ਨੇ ਥੋੜਾ ਇਦਾਂ, ਇਹ ਤਾਂ ਤੁਸੀਂ ਮੇਰੇ ਤੇ ਕਿਰਪਾ ਕੀਤੀ ਹੈ, ਇੰਨੀ ਕਰੜੀ ਘਾਲਣਾ ਕਰਾ ਲਈ ਹੈ, ਇੰਨੀ ਵੱਡੀ ਪਰਖ ਵਿੱਚੋਂ ਮੈਨੂੰ ਲੰਘਾ ਦਿੱਤਾ ਕਿਰਪਾ ਕਰਕੇ, ਪਰ ਸਾਰਿਆਂ ਤੋਂ ਨਹੀਂ ਲੰਘਿਆ ਜਾਣਾ। ਮਹਾਰਾਜ ਕਿਰਪਾ ਕਰੋ, ਇੰਨੀ ਕਰੜੀ ਪਰਖ ਨਾ ਪਾਇਆ ਕਰੋ, ਛੇਤੀ ਬਖਸ਼ ਦਿਆ ਕਰੋ। ਮਹਾਰਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਉਦੋਂ ਵੇਲੇ ਬੜੇ ਖੁਸ਼ ਹੋਏ ਤੇ ਆਪਣੀ ਰਸਨਾ ਤੋਂ ਬਚਨ ਉਚਾਰੇ ਜੋ ਸਾਡੇ ਇਤਿਹਾਸ ਵਿੱਚ ਦਰਜ ਨੇ। ਮਹਾਰਾਜ ਕਹਿਣ ਲੱਗੇ, ਮੰਝ ਪਿਆਰਾ ਗੁਰੂ ਨੂੰ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿ ਥਾ, ਜਗ ਲੰਘਣ ਹਾਰਾ। ਮਹਾਰਾਜ ਕਹਿੰਦੇ, ਭਾਈ ਮੰਝ ਤੂੰ ਸਾਨੂੰ ਪਿਆਰਾ, ਅਸੀਂ ਤੈਨੂੰ ਪਿਆਰੇ, ਤੂੰ ਗੁਰੂ ਨਾਨਕ ਦੇ ਘਰ ਦਾ ਜਹਾਜ਼ ਬਣ ਗਿਆ ਹੈ, ਤੂੰ ਆਪ ਹੀ ਨਹੀਂ ਤਰਿਆ, ਤੂੰ ਸੰਸਾਰ ਨੂੰ ਤਾਰਨ ਵਾਲਾ ਬਣ ਗਿਆ। ਇਹ ਖੇਡ ਹੈ ਗੁਰੂ ਨਾਨਕ ਦੇ ਘਰ ਦੀ। ਇੱਥੇ ਆਪ ਨਹੀਂ ਤਰਦਾ ਸਿੱਖ, ਮਹਾਰਾਜ ਉਹ ਸਿੱਖ ਨੂੰ ਤਾਰਦੇ ਨੇ ਤੇ ਦੁਨੀਆ ਨੂੰ ਤਾਰਨ ਵਾਲਾ ਬਣਾ ਦਿੰਦੇ। ਐਸੀ ਕਿਰਪਾ ਕਰ ਦਿੰਦੇ ਆ, ਐਸੀ ਬਖਸ਼ਿਸ਼ ਕਰ ਦਿੰਦੇ ਆ। ਪਰ ਜਦੋਂ ਮਨ ਪਵਿੱਤਰ ਹੁੰਦਾ ਹੈ ਬਖਸ਼ਿਸ਼ ਉਦੋਂ ਹੁੰਦੀ ਹੈ। ਤੇ ਮਨ ਪਵਿੱਤਰ ਕਿੱਥੇ ਆ ਕੇ ਹੁੰਦਾ ਹੈ? ਮਹਾਰਾਜ ਕਹਿੰਦੇ ਗੁਰੂ ਕੀ ਸੰਗਤ ਵਿੱਚ ਆ ਕੇ। ਸੰਗਤ ਤੋਂ ਬਿਨਾ ਨਹੀਂ, ਬਿਨ ਸੰਗਤ ਮੈਲ ਭਰੀਜਾ ਜੀਓ। ਸੰਗਤ ਤੋਂ ਬਿਨਾ ਤੇ ਮੈਲ ਭਰਦੀ, ਜੀਵਨ ਮੈਲਾ ਹੁੰਦਾ ਹੈ। ਇਸ ਕਰਕੇ ਸੰਗਤ ਵਿੱਚ ਆਉਣਾ ਬੜਾ ਲਾਜ਼ਮੀ ਹੈ। ਮੈਂ ਬਚਨ ਕਰ ਰਿਹਾ ਸੀ ਕਿ ਭਾਗਾਂ ਦੀ ਗੱਲ ਚੱਲੀ। ਕਈ ਵਾਰ ਅਸੀਂ ਬਹਾਨਾ ਵੀ ਬਣਾ ਲੈਂਦੇ ਵੀ ਸਾਡੇ ਤਾਂ ਕਰਮਾਂ 'ਚ ਨਹੀਂ ਹੈਗੀ, ਇਹ ਵੀ ਸ਼ਬਦ ਵਰਤਿਆ ਜਾਂਦਾ। ਜਦੋਂ ਕਰਮਾਂ 'ਚ ਹੋਵੇਗੀ ਉਦੋਂ ਅਸੀਂ ਸੰਗਤ ਕਰਾਂਗੇ। ਅੰਮ੍ਰਿਤ ਛਕਣ ਵਾਸਤੇ ਕਹੋ ਤੇ ਤਾਂ ਵੀ ਇਹ ਬਚਨ ਕਹਿ ਕੇ ਟਾਲਾ ਕਰ ਜਾਂਦੇ ਵੀ ਸਾਡੇ ਤਾਂ ਕਰਮਾਂ 'ਚ ਨਹੀਂ, ਭਾਗਾਂ 'ਚ ਨਹੀਂ। ਜਾਂ ਕਹਾਂਗੇ ਸਾਡੇ ਭਾਗ ਮਾੜੇ। ਚਲੋ ਇਹ ਗੱਲ ਮੰਨ ਲਈਏ ਕਿ ਸਾਡੇ ਭਾਗ ਮਾੜੇ, ਆਪਾਂ ਮੰਨ ਲਏ। ਜੇ ਇਸ ਗੱਲ ਨੂੰ ਮੰਨ ਵੀ ਲਈਏ ਕਿ ਭਾਗ ਮਾੜੇ ਆ, ਤੁਸੀਂ ਸਮਝ ਲਿਆ ਇਸ ਗੱਲ ਨੂੰ ਵੀ ਭਾਗ ਮਾੜੇ ਆ। ਜੇ ਭਾਗ ਮਾੜੇ ਆ ਤੇ ਫਿਰ ਭਾਗ ਚੰਗੇ ਕਿੱਥੇ ਹੋਣੇ ਆ? ਇਹ ਵੀ ਸੋਚਣ ਵਾਲੀ ਗੱਲ ਹੈ ਨਾ। ਜੇ ਤੇ ਇਹ ਗੱਲ ਕਬੂਲ ਕਰ ਲਈਏ ਕਿ ਸਾਡੇ ਭਾਗ ਮਾੜੇ ਨੇ, ਇਹ ਸਮਝ ਲਿਆ ਕਿ ਸਾਡੇ ਭਾਗ ਮਾੜੇ ਆ, ਫਿਰ ਸਵਾਲ ਅਗਲਾ ਇਹ ਖੜਾ ਹੁੰਦਾ ਕਿ ਜਿਹੜੇ ਸਾਡੇ ਮਾੜੇ ਭਾਗ ਆ ਉਹ ਕਿੱਥੇ ਜਾ ਕੇ ਠੀਕ ਹੋਣੇ ਆ? ਉਹ ਚੰਗੇ ਕਿੱਥੇ ਜਾ ਕੇ ਹੋਣੇ ਆ? ਗੁਰੂ ਤੋਂ ਦੂਰ ਹੋ ਕੇ ਤੇ ਹੋਣੇ ਨਹੀਂ। ਜੇ ਭਾਗ ਮਾੜੇ ਆ ਤੇ ਫਿਰ ਤਾਂ ਸਾਨੂੰ ਜ਼ਿਆਦਾ ਆਉਣਾ ਪਊਗਾ। ਜਿਹਦੇ ਚੰਗੇ ਆ ਉਹ ਤੇ ਥੋੜਾ ਵੀ ਆ ਜੇ ਸਰਜੂ। ਜਿਨਨੇ ਇਹ ਸਮਝ ਲਿਆ ਕਿ ਮੇਰੇ ਭਾਗ ਮਾੜੇ, ਉਹਨੂੰ ਤਾਂ ਵੱਧ ਗੁਰੂ ਕੋਲੇ ਹਾਜ਼ਰੀ ਭਰਨੀ ਪੈਣੀ, ਉਹਨੂੰ ਤਾਂ ਵੱਧ ਆਉਣਾ ਪਵੇਗਾ। ਉੱਥੇ ਟਾਲਾ ਨਾ ਕਰੋ ਕਿ ਸਾਡੇ ਭਾਗ ਮਾੜੇ, ਸਗੋਂ ਜ਼ਿਆਦਾ ਸੰਗਤ ਕਰਨੀ ਪੈਣੀ ਹੈ, ਜ਼ਿਆਦਾ ਬਾਣੀ ਪੜ੍ਹਨੀ ਪੈਣੀ ਹੈ, ਜ਼ਿਆਦਾ ਸਿਮਰਨ ਕਰਨਾ ਪੈਣਾ। ਜਿੰਨੀ ਮੈਲ ਵੱਧ ਹੈ ਉਹਨਾਂ ਭਾਂਡੇ ਨੂੰ, ਬਰਤਨ ਨੂੰ ਮਾਂਜਣ ਤੇ ਸਮਾਂ ਵੱਧ ਲੱਗੇਗਾ, ਉਹਨਾਂ ਸਾਫ਼ ਕਰਨ ਤੇ ਟਾਈਮ ਵੱਧ ਲੱਗੇਗਾ। ਜਿੰਨੀ ਮੈਲ ਵੱਧ ਹੈ ਉਹਨਾਂ ਸਮਾਂ ਵੱਧ ਲੱਗੇਗਾ। ਜੇ ਭਾਗ ਮਾੜੇ ਨੇ ਤੇ ਭਾਗ ਚੰਗੇ ਕਰਨ ਵਾਲਾ ਗੁਰੂ ਹੈ। ਗੁਰੂ ਤੋਂ ਬਿਨਾ ਤੁਹਾਡੇ ਭਾਗ ਨਹੀਂ ਚੰਗੇ ਹੋ ਸਕਦੇ। ਇਹ ਟਾਲਾ ਨਾ ਕਰੋ ਕਿ ਸਾਡੇ ਭਾਗ ਮਾੜੇ ਆ ਤੇ ਅਸੀਂ ਗੁਰੂ ਕੀ ਸੰਗਤ ਵਿੱਚ ਨਹੀਂ ਆ ਸਕਦੇ। ਨਹੀਂ, ਆਓ ਗੁਰੂ ਕੋਲੇ ਬੈਠੋ। ਇੱਥੇ ਆ ਕਰਕੇ ਮਹਾਰਾਜ ਦੀ ਬਾਣੀ ਦਾ ਬਚਨ ਹੈ, ਵੱਡ ਹੋ ਭਾਗ ਮਥਾਮ। ਇੱਥੇ ਤਾਂ ਵੱਡੇ ਭਾਗ ਬਣ ਜਾਂਦੇ।
ਇੱਥੇ ਤੇ ਮਾੜੇ ਲੇਖ ਵੀ ਬਦਲ ਜਾਂਦੇ। ਇੱਥੇ ਤੇ ਗੁਰੂ ਕੋਲ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ। ਚਲੋ ਕਰਮਾਂ ਦੀ ਗੱਲ ਤੇ ਮੈਂ ਚੱਲਿਆ। ਸ਼ੁਰੂਆਤ ਮੈਂ ਕੀਤੀ ਸੀ ਕਿ ਮਹਾਰਾਜ ਨੇ ਸਾਨੂੰ ਸੰਤ ਤੇ ਸਿਪਾਹੀ ਬਣਾਏ। ਦੋ ਕਰਮ ਦਿੱਤੇ ਨੇ ਸਾਨੂੰ, ਇੱਕ ਅੰਦਰੂਨੀ ਹੈ, ਇੱਕ ਬਹਿਰੂਨੀ ਹੈ। ਅੰਦਰੂਨੀ ਕਰਮ ਅੰਤਰੀਵ ਤੌਰ ਤੇ ਸਾਡੀ ਆਤਮਾ ਨੂੰ, ਸਾਡੇ ਮਨ ਨੂੰ ਨਾਮ ਦਾ ਰੰਗ, ਪ੍ਰੇਮ ਦਾ ਰੰਗ ਚੜ੍ਹ ਜਾਵੇ। ਬਾਹਰੀ ਤੌਰ ਤੇ ਸਾਨੂੰ ਮਹਾਰਾਜ ਨੇ ਸ਼ਸਤਰਧਾਰੀ ਬਣਾਇਆ। ਆਪਣੇ ਸੈਲਫ ਡਿਫੈਂਸ ਵਾਸਤੇ ਸਾਨੂੰ ਸ਼ਸਤਰ ਦਿੱਤੇ ਆ, ਗਰੀਬ ਦੀ ਰੱਖਿਆ ਕਰਨ ਵਾਸਤੇ, ਮਜਲੂਮ ਦੀ ਰੱਖਿਆ ਕਰਨ ਵਾਸਤੇ, ਤੇ ਆਪਣੀ ਆਨ ਸ਼ਾਨ ਦੀ ਰਾਖੀ ਵਾਸਤੇ ਮਹਾਰਾਜ ਨੇ ਸਾਨੂੰ ਸ਼ਸਤਰ ਦਿੱਤੇ। ਇਹ ਸ਼ਸਤਰ ਦਿੱਤੇ ਨੇ। ਹੋਲਾ ਮਹੱਲਾ ਰੰਗਾਂ ਦਾ ਤਿਉਹਾਰ ਨਹੀਂ ਜਿਹੜਾ ਅਸੀਂ ਅੱਜ ਬਣਾ ਕੇ ਰੱਖ ਦਿੱਤਾ। ਉਹ ਹੋਲੀ ਸੀ ਜਿਹੜੀ ਪੁਰਾਣੇ ਸਮੇਂ ਤੋਂ ਚੱਲਦੀ ਆਉਂਦੀ ਸੀ। ਹੋਲੀ ਇੱਕ ਰੰਗਾਂ ਦਾ ਤਿਉਹਾਰ ਸੀ। ਲੋਕ ਇੱਕ ਦੂਜੇ ਤੇ ਰੰਗ ਪਾਉਂਦੇ ਸਨ, ਅੱਜ ਵੀ ਪਾਉਂਦੇ। ਪਰ ਸਤਿਗੁਰਾਂ ਨੇ ਸਾਨੂੰ ਹੋਲੀ ਤੋਂ ਬਦਲ ਕਰਕੇ ਸਾਨੂੰ ਹੋਲਾ ਮਹੱਲਾ ਦਿੱਤਾ ਹੈ। ਮੈਂ ਪਹਿਲਾਂ ਹੀ ਬਚਨ ਕੀਤਾ ਸੀ ਕਿ ਔਰਨ ਕੀ ਹੋਲੀ ਮਮ ਹੋਲਾ ਕਹਿਓ ਕਿਰਪਾ ਨਿਧ ਬਚਨ ਅਮੋਲਾ। ਕਲਗੀਧਰ ਪਾਤਸ਼ਾਹ ਨੇ ਬਚਨ ਕਿਹਾ ਹੈ, ਹੋਰਨਾਂ ਦੀ ਹੋਲੀ ਹੈ ਪਰ ਮੇਰੇ ਖਾਲਸੇ ਦਾ ਹੋਲਾ ਹੈ। ਮੈਂ ਆਪਣੇ ਖਾਲਸੇ ਨੂੰ ਹੋਲਾ ਮਹੱਲਾ ਬਖਸ਼ ਰਿਹਾ। ਹੁਣ ਜਿੱਥੇ ਦੁਨਿਆਵੀ ਰੰਗ ਮਹਾਰਾਜ ਨੇ ਉਹਨਾਂ ਬਾਹਰੀ ਰੰਗਾਂ ਨੂੰ ਛੱਡ ਦਿੱਤਾ ਹੈ, ਸਾਨੂੰ ਇੱਕ ਅੰਤਰੀਵ ਰੰਗ ਦਿੱਤਾ ਹੈ। ਮਹਾਰਾਜ ਨੇ ਬਚਨ ਕੀਤਾ ਹੈ, ਜਾ ਕਉ ਹਰ ਰੰਗ ਲਾਗੂ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ ਆਤਮ ਜਿਣੈ ਸਗਲ ਵਸਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਿਜ ਸੰਭਾਵਨ ਸੰਗ ਰਹਾਉ, ਜਨ ਕੇ ਚਰਨ ਵਸਹਿ ਮਿਰਹੀਐ, ਸੰਗ ਪੁਨੀਤਾ ਦੇਹੀ ਜਨ ਕੀ ਧੂਰ ਦੇਹੋ, ਕਿਰਪਾ ਨਿਧ ਨਾਨਕ ਕੈ ਸੁਖ ਏ। ਮਾਰੇ ਕਹਿੰਦੇ ਅੰਦਰਲਾ ਰੰਗ, ਜਾ ਕਉ ਹਰ ਰੰਗ, ਹਰੀ ਵਾਹਿਗੁਰੂ ਦੇ ਨਾਮ ਦਾ ਰੰਗ, ਪ੍ਰੇਮ ਦਾ ਰੰਗ ਲਾਗੂ ਇਸ ਯੁਗ ਮੈਂ, ਇਸ ਕਲ ਯੁਗ ਦੇ ਯੁਗ ਵਿੱਚ ਜਿੱਥੇ ਲੱਗਣਾ ਬੜਾ ਔਖਾ। ਤੁਹਾਨੂੰ ਦੂਜੇ ਪਾਸੇ ਕੋਈ ਪ੍ਰੇਰਨਾ ਨਾ ਵੀ ਦੇਵੇ ਨਾ, ਤੁਸੀਂ ਦੌੜ ਦੌੜ ਕੇ ਜਾਓਗੇ। ਗੰਦੇ ਗੀਤ ਸੁਣਨੇ ਹੋਣ ਤੇ ਮਨ ਦੌੜ ਕੇ ਜਾਂਦਾ, ਫਿਲਮਾਂ ਦੇਖਣੀਆਂ ਹੋਣ ਮਨ ਆਪਣੇ ਆਪ ਦੌੜਦਾ। ਹੋਰ ਪਾਸੇ ਸਾਨੂੰ ਕੋਈ ਨਿਉਂਦਾ ਸੱਦਾ ਪੱਤਰ ਨਾ ਵੀ ਦੇਵੇ, ਆਪਣੇ ਆਪ ਦੁਨੀਆ ਕਿੰਨੀ ਲੱਖਾਂ ਕਰੋੜਾਂ ਤੁਰੀ ਫਿਰਦੀ, ਕੋਈ ਕਲਾਕਾਰ ਆਉਂਦਾ ਕੋਈ ਸੱਦਾ ਪੱਤਰ ਥੋੜਾ ਦਿੰਦਾ, ਕਿੰਨੀ ਦੁਨੀਆ ਉੱਥੇ ਇਕੱਠੀ ਹੋ ਜਾਂਦੀ। ਪਰ ਜਦੋਂ ਕੋਈ ਗੁਰਮਤਿ ਸਮਾਗਮ ਹੁੰਦਾ ਉਦੋਂ ਰੋਜ਼ਾਨਾ ਬੇਨਤੀਆਂ ਕਰਨੀਆਂ ਪੈਂਦੀਆਂ। ਸੱਦਾ ਪੱਤਰ ਵੀ ਕਈ ਵਾਰ ਦੇਣਾ ਪੈਂਦਾ ਹੈ, ਪਰ ਫਿਰ ਵੀ ਬਹੁਤਾਤ ਨਹੀਂ ਹੁੰਦੀ, ਉਨੀ ਦੁਨੀਆ ਨਹੀਂ ਹੁੰਦੀ। ਕਿਉਂ? ਇਸ ਪਾਸੇ ਇਹ ਕਲਯੁਗ ਦਾ ਜਿਹੜਾ ਸਮਾਂ ਨਾ, ਇਹਦੇ ਨਾਲ, ਇਹਦੇ ਵਿੱਚ ਨਾਮ ਨਾਲ ਜੁੜਨਾ, ਬਾਣੀ ਨਾਲ ਜੁੜਨਾ, ਅੰਦਰ ਨੂੰ ਰੱਬ ਦੇ ਰੰਗ ਵਿੱਚ ਰੰਗਣਾ ਬੜਾ ਕਠਿਨ ਹੈ, ਬੜਾ ਔਖਾ। ਦੁਨਿਆਵੀ ਰੰਗ ਇੱਕ ਦੂਜੇ ਤੇ ਪਾ ਲੈਣੇ ਬੜੇ ਸੌਖੇ ਨੇ, ਪਰ ਆਪਣੇ ਆਪ ਨੂੰ ਨਾਮ ਦੇ ਰੰਗ ਵਿੱਚ ਰੰਗ ਲੈਣਾ ਇਹ ਬੜਾ ਕਠਿਨ ਹੈ। ਮਾਰੇ ਕਹਿੰਦੇ ਜਿਹਨੂੰ ਇਸ ਯੁੱਗ ਵਿੱਚ, ਕਲ ਯੁੱਗ ਦੇ ਭਿਆਨਕ ਸਮੇਂ ਵਿੱਚ ਨਾਮ ਦਾ ਰੰਗ ਲੱਗ ਗਿਆ, ਵਾਹਿਗੁਰੂ ਦੇ ਪ੍ਰੇਮ ਦਾ ਰੰਗ ਲੱਗ ਗਿਆ, ਅਸਲ ਵਿੱਚ ਉਹ ਸੂਰਮਾ ਹੈ। ਇੱਕ ਸੂਰਮੇ ਦਾ ਕਰਮ ਹੈ ਨਾ, ਮਾੜੇ ਕਰਮ ਸਾਹਮਣੇ ਉਹਨੂੰ ਪ੍ਰੇਰਦੇ ਪਏ, ਉਹਦੇ ਵੱਲ ਦੌੜ ਦੌੜ ਕਰਕੇ ਆਉਂਦੇ ਆ। ਉਹਦੇ ਮਨ ਵਿੱਚ ਕਈ ਤਰ੍ਹਾਂ ਦੇ ਫੁਰਨੇ ਆਉਂਦੇ ਆ, ਕਈ ਤਰ੍ਹਾਂ ਦੇ ਵਿਚਾਰ ਆਉਂਦੇ ਆ, ਪਰ ਉਹ ਸਾਰੇ ਮਾੜੇ ਫੁਰਨਿਆਂ ਨੂੰ ਤਿਆਗ ਕਰਕੇ, ਸਾਰੇ ਮਾੜੇ ਵਿਚਾਰਾਂ ਨੂੰ ਛੱਡ ਕਰਕੇ, ਸਾਰੇ ਮਾੜੇ ਔਗਣਾਂ ਨੂੰ ਛੱਡ ਕਰਕੇ ਗੁਰੂ ਵਾਲੇ ਪਾਸੇ ਜਾਣਾ ਹੈ। ਸੂਰਮੇ ਤੋਂ ਬਿਨਾਂ ਤੇ ਕੋਈ ਨਹੀਂ ਹੋ ਸਕਦਾ। ਸੂਰਮੇ ਦਾ ਕਰਮ, ਇੱਕ ਪਾਸੇ ਲੱਖਾਂ ਕਰੋੜਾਂ ਲੋਕ ਮਾੜੇ ਕਰਮ ਕਰਨ ਵਾਲੇ, ਇੱਕ ਪਾਸੇ ਗਿਣਤੀ ਬਿਲਕੁਲ ਘੱਟ। ਕਬੀਰ ਸਾਹਿਬ ਦਾ ਮੈਨੂੰ ਇੱਕ ਬਚਨ ਚੇਤੇ ਆਇਆ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਜਿਹ ਮਾਰਗ ਪੰਡਤ ਗਏ ਪਾਛੈ ਪਰੀ ਬਹੀਰ। ਜਿਹੜੇ ਰਸਤੇ ਤੇ ਲੋਕ ਦੁਨਿਆਵੀ ਗੱਲਾਂ ਕਰਨ ਵਾਲੇ, ਪੰਡਤ ਵਿਦਵਾਨ ਕੇਵਲ ਗੱਲਾਂ ਕਰਨ ਵਾਲੇ ਤੁਰੇ, ਉਹਨਾਂ ਦੇ ਪਿੱਛੇ ਤੇ ਲੋਕ ਵਹੀਰਾਂ ਘੱਤ ਕਰਕੇ ਤੁਰ ਪਏ। ਇੱਕ ਆਵ ਘਟ ਘਾਟੀ ਰਾਮ ਕੀ
ਤੇ ਇਹ ਚੜ ਰਹੇ ਹੋ ਕਬੀਰ। ਕਹਿੰਦੇ ਇੱਕ ਔਖੀ ਘਾਟੀ ਰੱਬ ਨੂੰ ਮਿਲਦੀ ਹੈ, ਕਹਿੰਦੇ ਉਧਰ ਕੱਲਾ ਕਬੀਰ ਜਾ ਰਿਹਾ। ਕਠਿਨ ਹੈ ਨਾ, ਉਸ ਰਸਤੇ ਤੇ ਚੱਲਣਾ ਬੜਾ ਔਖਾ। ਸੂਰਮਾ ਹੀ ਚੱਲ ਸਕਦਾ। ਮੈਂ ਤੇ ਕਈ ਵਾਰ ਬਚਨ ਕਹਿਣਾ ਹੁੰਨਾ, ਗੁਰੂ ਦੀ ਮਰਿਆਦਾ ਵਿੱਚ ਰਹਿਣਾ, ਗੁਰੂ ਦੀ ਮਰਿਆਦਾ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨਾ, ਇਹ ਸੂਰਮਿਆਂ ਦਾ ਕੰਮ ਹੈ। ਜਦੋਂ ਤੁਸੀਂ ਘਰੇ ਵਿਆਹ ਸ਼ਾਦੀ ਕਰਦੇ ਨਾ, ਗੁਰੂ ਦੀ ਮਰਿਆਦਾ ਰੱਖੋ। ਇੱਕ ਜਾਣਾ ਰੱਖਣ ਵਾਲਾ ਤੇ 1000 ਬੰਦਾ ਰੋਕਣ ਵਾਲਾ ਹੋਵੇਗਾ। ਜੰਗ ਕਰਨਾ ਪੈਣਾ, ਲੜਨਾ ਪੈਣਾ, ਕਈਆਂ ਦਾ ਵਿਰੋਧ ਸਹਾਰਨਾ ਪੈਣਾ। ਇਹ ਸੂਰਮੇ ਦਾ ਕਰਮ ਹੈ। ਕਿਉਂਕਿ ਬਹੁਤਾਤ ਦੇ ਲੋਕ ਗੁਰੂ ਕੀ ਮਰਿਆਦਾ ਨੂੰ ਕੱਟੜਤਾਈ ਕਹਿ ਕਰਕੇ ਖੰਡਨ ਕਲਕ ਪੈਂਦੀ। ਇੰਨੀ ਕੱਟੜਤਾਈ ਨਹੀਂ ਵਰਤਣੀ ਚਾਹੀਦੀ। ਸ਼ਬਦ ਵਰਤਣਗੇ, ਇਹ ਕੱਟੜਤਾਈ ਨਹੀਂ ਹੁੰਦੀ, ਇਹ ਪਰਪੱਕਤਾ ਹੁੰਦੀ। ਇੱਕ ਹੁੰਦੀ ਕੱਟੜਤਾਈ, ਹੁੰਦੀ ਬਿਨਾਂ ਵਜ੍ਹਾ ਤੋਂ ਜਿਹੜੀ ਗੱਲ ਦੀ ਲੋੜ ਨਹੀਂ ਉਹ ਵੀ ਕਰਨ ਨਹੀਂ ਦੇਣੀ, ਉਹ ਹੁੰਦੀ ਕੱਟੜਤਾਈ। ਪਰਪੱਕਤਾ ਹੁੰਦੀ ਹੈ ਜੋ ਸਾਡੇ ਗੁਰੂ ਨੇ ਕਹਿ ਦਿੱਤਾ ਉਹ ਕਰਨਾ ਹੈ, ਹਰ ਹਾਲ ਵਿੱਚ ਕਰਨਾ ਹੈ, ਭਾਵੇਂ ਸਾਰੀ ਦੁਨੀਆ ਉਲਟ ਹੋ ਜਾਵੇ। ਮੈਂ ਉਹ ਕਰਨਾ ਹੈ ਜੋ ਮੇਰੇ ਗੁਰੂ ਨੇ ਕਹਿ ਦਿੱਤਾ, ਮੈਂ ਹੋਰ ਕੁਝ ਨਹੀਂ ਕਰਨਾ। ਉਹਨੂੰ ਕਹਿੰਦੇ ਪਰਪੱਕਤਾ। ਸਿੱਖ ਨੇ ਪਰਪੱਕ ਹੋਣਾ ਹੈ, ਕੱਟੜ ਨਹੀਂ ਹੋਣਾ। ਪਰਪੱਕਤਾ ਰੱਖਣੀ, ਜੋ ਮੇਰੇ ਗੁਰੂ ਨੇ ਕਹਿ ਦਿੱਤਾ, ਜੋ ਸਾਡੀ ਮਰਿਆਦਾ ਦਾ ਹਿੱਸਾ ਹੈ, ਉਹਦੇ ਵਿੱਚ ਚੱਲਣਾ। ਇਹ ਸੂਰਮੇ ਦਾ ਕਰਮ ਹੈ। ਮਰਿਆਦਾ ਵਿੱਚ ਕਮ ਦਿਲਾ ਬੰਦਾ, ਕਮਜ਼ੋਰ ਬੰਦਾ ਕਦੇ ਵੀ ਨਹੀਂ ਚੱਲ ਸਕਦਾ। ਹੁਣ ਜਿਵੇਂ ਅਜੋਕੇ ਸਮੇਂ ਦੇ ਵਿੱਚ ਵੇਖਿਆ ਜਾਵੇ, ਬਹੁਤਾਤ ਲੋਕ ਇਹ ਗੱਲ ਕਹਿਣ ਲੱਗ ਪਏ ਕਿ ਕੇਸਾਂ ਨਾਲ ਸਿੱਖੀ ਦਾ ਸੰਬੰਧ ਕੋਈ ਨਹੀਂ। ਸ਼ਬਦ ਵਰਤਿਆ ਜਾਂਦਾ ਕਈਆਂ ਨੂੰ, ਕਹਿ ਦਿੰਦੇ ਜੀ ਮਨ ਸਾਫ਼ ਹੋਣਾ ਚਾਹੀਦਾ ਹੈ, ਸਿੱਖੀ ਅੰਦਰ ਹੋਣੀ ਚਾਹੀਦੀ ਹੈ, ਸਰੀਰ ਦਾ ਸੰਬੰਧ ਕੋਈ ਨਹੀਂ। ਫਿਰ ਮੇਰਾ ਇੱਕ ਸਵਾਲ ਹੈ, ਤੁਸੀਂ ਸਾਰਿਆਂ ਨੇ ਭਾਈ ਸਾਹਿਬ ਭਾਈ ਤਾਰੂ ਸਿੰਘ ਦੀ ਸ਼ਹੀਦੀ ਪੜ੍ਹੀ ਹੋਊਗੀ। ਫਿਰ ਤੁਹਾਡੀ ਨਿਗਾਹ 'ਚ ਭਾਈ ਤਾਰੂ ਸਿੰਘ ਕੀ ਹੈ? ਤੁਹਾਡੀ ਨਿਗਾਹ ਵਿੱਚ ਤੇ ਭਾਈ ਤਾਰੂ ਸਿੰਘ ਨੂੰ ਤੁਸੀਂ ਮੂਰਖ ਆਖੋਗੇ ਨਾ ਕਿ ਉਹਨੇ ਐਵੇਂ ਕੇਸਾਂ ਬਦਲੇ ਸ਼ਹੀਦੀ ਦੇ ਦਿੱਤੀ, ਕਿ ਕੇਸਾਂ ਦਾ ਸੰਬੰਧ ਹੀ ਕੋਈ ਨਹੀਂ ਸਿੱਖੀ। ਫਿਰ ਤੁਹਾਡਾ ਅਰਥ ਇਹੋ ਨਿਕਲੂਗਾ ਨਾ ਵੀ ਜੇ ਤੁਸੀਂ ਕਹੋ ਸਿੱਖੀ ਦਾ ਕੇਸਾਂ ਨਾਲ ਸੰਬੰਧ ਨਹੀਂ, ਤੇ ਫਿਰ ਭਾਈ ਤਾਰੂ ਸਿੰਘ ਨੇ ਕੇਸਾਂ ਵਾਸਤੇ ਕੁਰਬਾਨੀ ਕਿਉਂ ਦਿੱਤੀ, ਸ਼ਹੀਦੀ ਕਿਉਂ ਦਿੱਤੀ, ਖੋਪਰ ਕਿਉਂ ਲਵਾਇਆ? ਜੇ ਸਾਡੇ ਵਰਗਾ ਹੁੰਦਾ ਤੇ ਸੋਚ ਲੈਂਦਾ ਜੀ ਕਿੱਡੀ ਕੁ ਵੱਡੀ ਗੱਲ, ਅੱਜ ਜਾਨ ਬਚਾ ਲਓ, ਹੁਣ ਕੱਟੇ ਜਾਂਦੇ ਤੇ ਕੋਈ ਨਹੀਂ, ਕੱਲ ਨੂੰ ਫੇਰ ਆ ਜਾਣੇ, ਬਾਅਦ ਚ ਰੱਖ ਲਾਂਗੇ। ਇਹ ਵੀ ਸੋਚਿਆ ਜਾ ਸਕਦਾ ਸੀ ਨਾ। ਅੱਜ ਵੀ ਬੜੇ ਇਹੋ ਜਿਹੇ ਪ੍ਰਮਾਣ ਦੇਣ ਵਾਲੇ ਸਾਨੂੰ ਮਿਲ ਜਾਂਦੇ ਆ ਨਾ। ਮੈਂ ਕਿਸੇ ਦਾ ਨਰਾਦਰ ਕਰਨ ਵਾਸਤੇ ਬਚਨ ਨਹੀਂ ਕਹਿ ਰਿਹਾ। ਰੱਖਣੇ ਨਾ ਰੱਖਣੇ ਉਹ ਤੁਹਾਡੀ ਆਪਣੀ ਮਰਜ਼ੀ ਹੋ ਸਕਦੀ, ਗੁਰੂ ਦੀ ਨਹੀਂ। ਗੁਰੂ ਦਾ ਹੁਕਮ ਤਾਂ ਰੱਖਣ ਦਾ ਹੈ, ਰੱਖਣੇ ਨਾ ਰੱਖਣੇ ਉਹ ਤੁਹਾਡੀ ਆਪਣੀ ਮਰਜ਼ੀ ਹੈ। ਸਵਾਲ ਵੀ ਕੀਤਾ ਜਾਂਦਾ ਹੈ, ਕਹਿਣਗੇ ਗਿਆਨੀ ਜੀ ਕੇਸ ਰੱਖਣ ਦੀ ਕੀ ਲੋੜ ਹੈ, ਕਿਉਂ ਰੱਖਣੇ ਆ? ਮੈਂ ਕਹਿੰਦਾ ਨਾ ਤੇਰਾ ਸਵਾਲ ਹੀ ਗਲਤ ਹੈ। ਤੂੰ ਤੇ ਰੱਖੇ ਹੀ ਨਹੀਂ, ਤੂੰ ਤਾਂ ਕਟਾਏ ਆ। ਰੱਖੇ ਤੇ ਰੱਬ ਨੇ, ਉਹਨੇ ਦੇ ਕੇ ਭੇਜਿਆ। ਤੂੰ ਆਪਣੇ ਕੋਲੋਂ ਲਾਏ ਹੁਣ ਤੇ ਫਿਰ ਤੂੰ ਸਵਾਲ ਕਰ ਸਕਦਾ ਕਿਉਂ ਰੱਖਣੇ ਆ। ਤੂੰ ਨਹੀਂ ਰੱਖੇ, ਰੱਬ ਨੇ ਦੇ ਕੇ ਭੇਜਿਆ। ਇਹ ਕੁਦਰਤੀ ਹੈ, ਉਹਨੇ ਦੇ ਕੇ ਭੇਜਿਆ। ਤੈਨੂੰ ਕਟਾਏ ਆ, ਤੂੰ ਰੱਖ ਨਹੀਂ ਰਿਹਾ। ਤੂੰ ਰੱਖੇ ਤਾਂ ਰੱਬ ਨੇ, ਉਹਨੇ ਲਾ ਕੇ ਭੇਜਿਆ ਪਹਿਲੋਂ। ਸਵਾਲ ਹੀ ਗਲਤ ਹੈ, ਰੱਖਣੇ ਕਿਉਂ? ਸਵਾਲ ਇਹ ਹੈ ਤੂੰ ਕਟਾਉਣਾ ਕਿਉਂ? ਰੱਬ ਨੇ ਤੇ ਲਾ ਕੇ ਭੇਜਿਆ। ਰੱਬ ਨੇ, ਇਹਦਾ ਅਰਥ ਹੈ ਕਿ ਤੂੰ ਕੇਸ ਕਤਲ ਕਰਕੇ ਤੂੰ ਇਹੋ ਹੀ ਸਾਬਤ ਕਰਦਾ ਹੈ ਕਿ ਰੱਬ ਨੇ ਗਲਤ ਕੰਮ ਕੀਤਾ ਤੇ ਮੈਂ ਸਹੀ ਕਰ ਦਿੱਤਾ। ਤੇਰਾ ਭਾਵ ਇਹੋ ਹੀ ਹੈ ਨਾ ਕਿ ਜੋ ਰੱਬ ਨੇ ਇਹ ਐਵੇਂ ਲਾ ਦਿੱਤੇ ਸੀ ਤੇ ਮੈਂ ਹੁਣ ਰੱਬ ਦੀ ਗਲਤੀ ਨੂੰ ਸਹੀ ਕਰ ਦਿੱਤਾ। ਹੁਣ ਵੇਖੋ, ਰੱਬ ਕੋਈ ਭੁੱਲਿਆ ਹੋਇਆ ਨਹੀਂ ਗਾ। ਜੇ ਸਾਨੂੰ ਦਾੜੇ ਦੀ ਲੋੜ ਨਾ ਹੁੰਦੀ, ਆ ਮੇਰੀਆਂ ਭੈਣਾਂ ਮਾਤਾਵਾਂ ਬੱਚੀਆਂ ਬੈਠੀਆਂ, ਕਿਸੇ ਨੂੰ ਦਾੜਾ ਲੱਗਾ? ਕਿਤੇ ਚੇਤਾ ਭੁੱਲ ਗਿਆ ਰੱਬ ਨੂੰ? ਪਤਾ ਜਿਨ੍ਹਾਂ ਨੂੰ ਨਹੀਂ ਲੋੜ ਉਹਨਾਂ ਨੂੰ ਨਹੀਂ ਲਾਇਆ, ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਲਾਤਾ। ਕਿਉਂਕਿ ਰੱਬ ਨੂੰ ਸਾਰਾ ਪਤਾ ਵੀ ਕਿਹਨੂੰ ਕਿਹੜੀ ਵਸਤੂ ਦੀ ਲੋੜ ਹੈ, ਕਿਹਨੂੰ ਕਿਹੜੀ ਵਸਤੂ ਦੀ ਲੋੜ ਹੈ। ਉਹ ਕੋਈ ਅਣਜਾਣ ਨਹੀਂਗਾ ਕਿ ਉਹਨੂੰ ਸਮਝ ਕੋਈ ਨਹੀਂ। ਜੇ ਸਾਨੂੰ ਲੋੜ ਨਾ ਹੁੰਦੀ ਉਹਨੇ ਲਾਉਣਾ ਹੀ ਨਹੀਂ ਸੀ। ਲੋੜ ਹੈ, ਹਰ ਕਰਮ ਹੈ। ਜੇ ਸਾਡੇ ਆ ਅੱਖਾਂ ਦੇ ਉੱਪਰ ਉਹਨੇ ਬਰਵੱਟੇ ਲਾਏ ਨਾ, ਆਈਬਰੋ ਜਿਹਨੂੰ ਕਹਿ ਦਿੰਦੇ ਆ, ਇਹ ਫਾਲਤੂ ਨਹੀਂ ਲਾਏ, ਇਹਨਾਂ ਦੀ ਲੋੜ ਹੈ। ਮੈਂ ਕਈ ਵਾਰ ਘਟਨਾ ਸੁਣਾਉਣਾ ਹੁੰਦਾ, ਮੈਂ ਆਪਣੇ ਜੀਵਨ ਦੀਆਂ ਕਈ ਬੀਤੀਆਂ ਵੀ ਹੁੰਦੀਆਂ ਨਾ, ਕਈ ਹੱਡ ਬੀਤੀਆਂ ਹੁੰਦੀਆਂ। ਮੈਂ ਮੋਗੇ
ਡਰੌਲੀ ਭਾਈ ਕੀ ਡਿਊਟੀ ਕਰਦਾ ਸੀ ਕਥਾ ਦੀ। ਉੱਥੇ 6ਵੇਂ ਪਾਤਸ਼ਾਹ ਜੀ ਦਾ ਤੇ 7ਵੇਂ ਪਾਤਸ਼ਾਹ ਜੀ ਦਾ ਪਾਵਨ ਸਥਾਨ, ਤੇ ਉੱਥੇ ਲਾਗੇ ਗੁਰਦੁਆਰਾ ਅੰਗੀਠਾ ਸਾਹਿਬ, ਜਿੱਥੇ ਸਤਿਗੁਰੂ 6ਵੇਂ ਪਾਤਸ਼ਾਹ ਜੀ ਦੇ ਸਾਂਢੂ ਭਾਈ ਸਾਈਂ ਦਾਸ ਜੀ, ਸਾਲੀ ਬੀਬੀ ਰਾਮੋ ਜੀ ਅਤੇ ਸਤਿਗੁਰਾਂ ਦੇ ਮਹਿਲ ਮਾਤਾ ਦਮੋਦਰੀ ਜੀ, ਸਤਿਗੁਰਾਂ ਦੇ ਸੱਸ ਸਹੁਰਾ ਭਾਈ ਦੁਆਰਾ ਜੀ, ਮਾਤਾ ਭਾਗਣ ਜੀ, ਉਹਨਾਂ ਨੇ ਸਰੀਰ ਤਿਆਗਿਆ ਪੰਜਾਂ ਨੇ, ਤੇ ਪੰਜਾਂ ਦਾ ਇੱਕੇ ਥਾਂ ਅੰਤਮ ਸੰਸਕਾਰ ਹੋਇਆ ਗੁਰਦੁਆਰਾ ਅੰਗੀਠਾ ਸਾਹਿਬ। ਉੱਥੇ ਮੈਂ ਤਕਰੀਬਨ ਸਾਲ ਕੁ ਸੇਵਾ ਨਿਭਾਈ। ਉੱਥੇ ਮੱਸਿਆ ਬਹੁਤ ਲੱਗਦੀ, ਮੱਸਿਆ ਤੇ ਬਹੁਤ ਵੱਡਾ ਇਕੱਠ ਹੁੰਦਾ। ਮੋਗੇ ਸ਼ਹਿਰ ਚੋਂ ਵੀ ਬੜੀ ਸੰਗਤ ਆਉਂਦੀ। ਮੋਗੇ ਤੋਂ ਜਦੋਂ ਫਿਰੋਜ਼ਪੁਰ ਨੂੰ ਜਾਈਏ ਤੇ 10-15 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਡਰੌਲੀ ਭਾਈ, ਇਤਿਹਾਸਕ ਪਿੰਡ। ਉੱਥੇ ਮੋਗੇ ਸ਼ਹਿਰ ਦੀ ਰਹਿਣ ਵਾਲੀ ਇੱਕ ਬੀਬੀ ਪਰਿਵਾਰ ਸਮੇਤ ਆਈ ਅਰਦਾਸ ਕਰਾਉਣ ਵਾਸਤੇ। ਮੈਂ ਉੱਥੇ ਉਦੋਂ ਸੇਵਾ ਨਿਭਾਉਂਦਾ ਸੀ। ਉਹ ਮੇਰੇ ਕਮਰੇ ਵਿੱਚ ਆ ਗਏ, ਸਾਰਾ ਪਰਿਵਾਰ। ਅੰਮ੍ਰਿਤ ਉਹਨਾਂ ਨੇ ਛਕਿਆ। ਮੇਰੇ ਕੋਲੇ ਉਹਨਾਂ ਆ ਕਰਕੇ ਗੱਲਬਾਤ ਕੀਤੀ ਵੀ ਅਸੀਂ ਅਰਦਾਸ ਕਰਾਉਣੀ ਹੈ। ਤੇ ਜਦੋਂ ਮੈਂ ਉਸ ਬੀਬੀ ਦੇ ਚਿਹਰੇ ਵੱਲ ਦੇਖਿਆ ਨਾ, ਤੇ ਉਹਦੇ ਬਰਵੱਟੇ ਹੈ ਨਹੀਂ ਸੀ, ਆਈਬਰੋ ਹੈ ਨਹੀਂ ਸੀ। ਉਹਦੇ ਉੱਪਰ ਉਹਨੇ ਵੀ ਜਿਵੇਂ ਕਾਲਾ ਪਿੰਡ ਜਿਹੜਾ ਨਿਸ਼ਾਨ ਲਾਏ ਹੋਏ ਸੀ, ਬਣਾਏ ਹੋਏ ਸੀ ਬਣਾਉਟੀ। ਮੇਰੇ ਮਨ 'ਚ ਸਵਾਲ ਆਇਆ ਵੀ ਇਹਨੇ ਗਾਤਰਾ ਪਾਇਆ ਹੋਇਆ, ਅੰਮ੍ਰਿਤਧਾਰੀ ਲੱਗਦੀ ਭੈਣ, ਤੇ ਇਹ ਬੇਅਦਬੀ ਕਰਦੀ ਹੋਵੇਗੀ। ਪਹਿਲਾਂ ਪੁੱਛਣਾ ਚਾਹੀਦਾ ਅਰਦਾਸ ਕਰਨ ਤੋਂ। ਮੈਂ ਸਵਾਲ ਕੀਤਾ, ਮੈਂ ਕਿਹਾ ਭੈਣ ਜੀ ਗੁੱਸਾ ਨਾ ਕਰਿਓ, ਮੈਂ ਇੱਕ ਬਚਨ ਪੁੱਛਣਾ ਚਾਹੁੰਦਾ। ਕਹਿੰਦੇ ਦੱਸੋ। ਮੈਂ ਕਿਹਾ ਤੁਸੀਂ ਅੰਮ੍ਰਿਤ ਛਕਿਆ? ਕਹਿੰਦੇ ਹਾਂਜੀ। ਮੈਂ ਕਿਹਾ ਫਿਰ ਤੁਸੀਂ ਇਹ ਕੇਸਾਂ ਦੀ ਬੇਅਦਬੀ ਕਿਉਂ ਕਰਦੇ? ਤਾਂ ਉਸ ਵੇਲੇ ਉਹ ਭੈਣ ਕਹਿਣ ਲੱਗੀ ਨਹੀਂ, ਮੈਂ ਕੇਸਾਂ ਦੀ ਬੇਅਦਬੀ ਨਹੀਂ ਕੀਤੀ। ਮੈਂ ਕਿਹਾ ਤੁਹਾਡੇ ਬਰਵੱਟੇ ਤਾਂ ਨਜ਼ਰ ਨਹੀਂ ਆ ਰਹੇ। ਫਿਰ ਉਹਨੇ ਦੱਸਿਆ, ਕਹਿਣ ਲੱਗੀ ਬਾਬਾ ਜੀ ਮੈਨੂੰ ਆ ਕੈਂਸਰ, ਮੇਰੇ ਕੇਸ ਝੜ ਗਏ। ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ। ਉਹਨੇ ਸਿਰ ਤੇ ਪਟਕੀ ਬੱਧੀ ਸੀ, ਉਹ ਲਾ ਕੇ ਵਿਖਾਈ ਤੇ ਸਿਰ ਤੇ ਵੀ ਇੱਕ ਵੀ ਕੇਸ ਨਹੀਂ ਸੀ। ਸਾਰੇ ਕੇਸ ਉਹਦੇ ਝੜ ਗਏ ਸੀ ਕੈਂਸਰ ਦੇ ਨਾਲ। ਚਲੋ ਮੈਂ ਕਿਹਾ ਚਲੋ ਇਹ ਤਾਂ ਮਜਬੂਰੀ ਹੈ ਤੇ ਆਪ ਥੋੜਾ ਕਰਮ ਕੀਤਾ, ਇਹ ਤੇ ਸਾਡੇ ਵੱਸ ਦੀ ਗੱਲ ਨਹੀਂ, ਆਪ ਨਹੀਂ ਕਰਨਾ ਚਾਹੀਦਾ। ਜੋ ਕੁਦਰਤੀ ਹੋਇਆ ਹੈ ਉਹ ਸਾਡੇ ਵੱਸ ਦੀ ਗੱਲ ਨਹੀਂ, ਉਹ ਸਾਡੀ ਗਲਤੀ ਨਹੀਂ ਮੰਨੀ ਜਾਂਦੀ। ਪਰ ਮੈਂ ਸਵਾਲ ਕੀਤਾ, ਮੈਂ ਕਿਹਾ ਵੀ ਚਲੋ ਠੀਕ ਹੈ, ਕੁਦਰਤੀ ਕੈਂਸਰ ਦਾ ਰੋਗ ਹੋਣ ਕਰਕੇ ਤੁਹਾਡੇ ਕੇਸ ਝੜ ਗਏ, ਫਿਰ ਤੁਹਾਨੂੰ ਆ ਬਨਾਵਟੀ ਬਰਵੱਟੇ ਕਿਉਂ ਬਣਾਉਣ ਦੀ ਲੋੜ ਪਈ? ਇਹ ਤੁਸੀਂ ਕਿਉਂ ਪੈਨ ਦੇ ਨਾਲ ਲਕੀਰਾਂ ਖਿੱਚੀਆਂ ਹੋਈਆਂ? ਤਾਂ ਉਹ ਭੈਣ ਕਹਿਣ ਲੱਗੀ ਕਿ ਜੇ ਮੈਂ ਬਰਵੱਟਿਆਂ ਤੋਂ ਬਿਨਾਂ ਇਹ ਲਕੀਰਾਂ ਨਹੀਂ ਖਿੱਚਦੀ, ਇਹ ਨਿਸ਼ਾਨ ਨਹੀਂ ਬਣਾਉਂਦੀ, ਤੇ ਮੈਂ ਭੈੜੀ ਬੜੀ ਲੱਗਦੀ, ਬੁਰੀ ਬੜੀ ਲੱਗਦੀ। ਇਹ ਵਾਕਈ ਇਹ ਗੱਲ ਮੰਨਣ ਯੋਗ ਹੈ। ਉਹ ਕਹਿਣ ਲੱਗੀ ਵੀ ਜੇ ਇਹ ਬਰਵੱਟੇ ਨਾ ਮੇਰੇ ਨਜ਼ਰ ਆਉਣ ਤੇ ਮੈਂ ਬੜੀ ਭੈੜੀ ਨਜ਼ਰ ਆਉਣੀ ਆ, ਮੈਂ ਬੜੀ ਬੁਰੀ ਨਜ਼ਰ ਲੱਗਦੀ ਆ। ਮੈਂ ਉਸ ਵੇਲੇ ਹੱਥ ਜੋੜੇ, ਮਹਾਰਾਜ ਜੋ ਕੁਝ ਤੁਸੀਂ ਬਣਾਇਆ ਨਾ ਉਹ ਐਵੇਂ ਨਹੀਂ ਬਣਿਆ। ਹਰ ਵਸਤੂ ਦੀ ਜਿੱਥੇ ਲੋੜ ਹੈ ਤੁਸੀਂ ਉਹਨੂੰ ਲਾਇਆ ਹੋਇਆ। ਇਹ ਵੀ ਸਾਡੇ ਇੱਕ ਸ਼ਿੰਗਾਰ ਦਾ ਹਿੱਸਾ ਹੈ। ਭਾਵੇਂ ਅੱਜ ਕਈ ਭੈਣਾਂ ਇਹਦੀ ਵੀ ਬੇਅਦਬੀ ਕਰਦੀਆਂ, ਜਿੱਥੇ ਭਰਾ ਭਾਈ ਕਰਦੇ ਆ ਉੱਥੇ ਭੈਣਾਂ ਵੀ ਇਨਵੋਲਵ ਨੇ। ਬੇਅਦਬੀ ਤੇ ਬੇਅਦਬੀ ਹੈ ਨਾ। ਸਿੱਖ ਨੇ ਕੇਸਾਂ ਦੀ, ਵੇਖੋ ਤੁਸੀਂ ਰਹਿਤ ਮਰਿਆਦਾ ਪੜੋਗੇ ਨਾ, ਉੱਥੇ ਇਹ ਬਚਨ ਲਿਖਿਆ ਹੋਇਆ ਕਿ ਕੇਸ ਕਤਲ ਨਹੀਂ ਕਰਾਉਣੇ। ਮੁੰਨਣ ਦੀ ਗੱਲ ਨਹੀਂ ਕੀਤੀ, ਕੱਟਣ ਦੀ ਗੱਲ ਨਹੀਂ ਕੀ। ਸਾਡੀ ਰਹਿਤ ਮਰਿਆਦਾ ਦਾ ਸ਼ਬਦ ਹੈ, ਸਾਡੇ ਰਹਿਤ ਨਾਮਿਆਂ ਦਾ ਸ਼ਬਦ ਹੈ, ਕੇਸ ਕਤਲ ਨਹੀਂ ਕਰਾਉਣੇ। ਤੇ ਕਤਲ ਕਿਹਦਾ ਹੁੰਦਾ? ਮਰੇ ਦਾ ਤਾਂ ਨਹੀਂ ਹੁੰਦਾ। ਕਤਲ ਤੇ ਜਿਉਂਦੇ ਦਾ ਹੁੰਦਾ ਨਾ, ਤੇ ਕਤਲ ਦੀ ਸਜ਼ਾ ਹੁੰਦੀ ਨਾ। ਇਹਦਾ ਅਰਥ ਹੈ ਕੇਸ ਕਤਲ ਕਰਾਂਗੇ ਤੇ ਅਸੀਂ ਦੋਸ਼ੀ ਬਣਾਂਗੇ, ਉਹਦਾ ਸਾਨੂੰ ਲੇਖਾ ਦੇਣਾ ਪਵੇਗਾ। ਗੁਰਮੁਖੋ ਇਹ ਸਾਡੀ ਜਿੱਥੇ ਪਹਿਚਾਣ ਆ ਨਾ, ਇਹ ਇਕੱਲੀ ਪਹਿਚਾਣ ਨਹੀਂ,
ਤੁਸੀਂ ਕਿਤੇ 1756 ਬਿਕਰਮੀ 1699 ਦੀ ਵਿਸਾਖੀ ਵਾਲਾ ਹੁਕਮਨਾਮਾ ਪੜ੍ਹੋ, ਜਿਹੜਾ ਕਲਗੀਧਰ ਪਾਤਸ਼ਾਹ ਨੇ ਕਾਬਲ ਦੀ ਸੰਗਤ ਨੂੰ ਲਿਖਿਆ। ਥੱਲੇ ਮਹਾਰਾਜ ਦੇ ਸਿਗਨੇਚਰ ਨੇ, ਸਾਈਨ ਕੀਤੇ ਹੋਏ ਨੇ, ਮਹਾਰਾਜ ਦੇ ਦਸਤਖਤ ਕੀਤੇ ਹੋਏ ਨੇ। ਉਹ ਹੁਕਮਨਾਮਾ ਸਾਡੇ ਕੋਲ ਅੱਜ ਵੀ ਪਿਆ, ਓਰੀਜਨਲ ਪਿਆ ਹੈ, ਉਹਦੀਆਂ ਕਾਪੀਆਂ ਵੀ ਨੇ। ਉਹਦੇ ਵਿੱਚ ਬਕਾਇਦਾ ਮਹਾਰਾਜ ਨੇ ਇਹ ਸ਼ਬਦ ਵਰਤੇ ਨੇ ਕਿ ਸਰਬੱਤ ਸੰਗਤ ਕਾਬਲ ਗੁਰੂ ਰੱਖੇਗਾ, ਤੁਸਾਂ ਨੇ ਖੰਡੇ ਦਾ ਅੰਮ੍ਰਿਤ ਪੰਜਾਂ ਤੋਂ ਲੈਣਾ। ਸ਼ਬਦ ਵਰਤੇ ਉੱਥੇ ਮਹਾਰਾਜ ਨੇ ਅੱਗੇ ਸ਼ਬਦ ਵਰਤਿਆ ਹੈ, ਕੇਸ ਅਸਾਡੀ ਮੋਹਰ ਹਨ। ਸ਼ਬਦ ਵਰਤਿਆ ਕਲਗੀਧਰ ਪਾਤਸ਼ਾਹ ਨੇ, ਕੇਸ ਅਸਾਡੀ ਮੋਹਰ ਹਨ। ਹੁਣ ਵੇਖੋ, ਆਪਾਂ ਜਿੰਨੇ ਵੀ ਡਾਕੂਮੈਂਟ ਬਣਾਉਣੇ ਆ, ਸਾਰਿਆਂ ਦੇ ਉੱਪਰ ਸਰਕਾਰ ਦੀ ਮੋਹਰ ਲੱਗਦੀ ਤੇ ਤਾਂ ਉਹਨਾਂ ਦੀ ਕੀਮਤ ਹੈ। ਭਾਵੇਂ ਅਸੀਂ ਉਹਦੀ ਨਕਲ ਕਰਕੇ ਦੂਜੇ ਥਾਂ ਤੋਂ ਉਹ ਜਿਹਾ ਬਣਾ ਲਈਏ, ਪਰ ਉਹ ਚੱਲੂਗਾ ਨਹੀਂ। ਚੱਲਣਾ ਉਹੀ ਆ ਜਿਹੜਾ ਸਰਕਾਰ ਦੁਆਰਾ ਪ੍ਰਮਾਣਿਤ ਹੋਇਆ, ਜਿਹਦੇ ਤੇ ਅਸਲੀ ਮੋਹਰ ਸਰਕਾਰ ਦੀ ਲੱਗ ਗਈ, ਉਹੀ ਪ੍ਰਮਾਣਿਤ ਹੋਵੇਗਾ। ਤੁਸੀਂ ਦੂਰ ਨਾ ਜਾਓ, ਆ ਡਾਲਰ ਹਨ, ਭਾਵੇਂ 100 ਦਾ 50 ਦਾ ਜਿੰਨਾ ਮਰਜ਼ੀ, ਹਰ ਡਾਲਰਾਂ ਦੇ ਉੱਪਰ ਮੋਹਰ ਲੱਗੀ ਹੈ ਨਾ ਸਰਕਾਰ। ਹੈ ਤੇ ਕਾਗਜ਼ ਹੀ ਹੈ, ਪਰ ਇਸ ਕਾਗਜ਼ ਦੀ ਕੀਮਤ ਸਰਕਾਰ ਦੀ ਮੋਹਰ ਕਰਕੇ। ਹੁਣ ਡਾਲਰ 2 ਟੋਟੇ ਹੋ ਜਾਵੇ, ਉਹ ਚੱਲ ਜਾਂਦਾ ਜੋੜ ਕਰਕੇ। ਨੁੱਕਰ ਪਾਰਟੀ ਹੋਵੇ ਤਾਂ ਵੀ ਚੱਲ ਜਾਂਦਾ, ਲੈ ਲੈਂਦੇ ਬੈਂਕਾਂ ਵਾਲੇ। ਪਰ ਜਿਹੜੇ ਡਾਲਰ ਦੀ ਮੋਹਰ ਪਾਰਟੀ ਹੋਵੇ ਨਾ, ਮੋਹਰ ਨਾ ਹੋਵੇ, ਉਹ ਨਹੀਂ ਚੱਲਦਾ। 2 ਟੋਟੇ ਹੋਇਆ ਡਾਲਰ ਵੀ ਚੱਲ ਜਾਂਦਾ ਹੈ, ਪਰ ਜਿਹਦੀ ਮੋਹਰ ਨਹੀਂ ਹੈਗੀ ਉਹ ਨਹੀਂ ਪ੍ਰਮਾਣਿਤ ਹੁੰਦਾ। ਸਿੱਖ 2 ਟੋਟੇ ਹੋ ਗਿਆ, ਭਾਈ ਮਤੀ ਦਾਸ ਗੁਰੂ ਨੇ ਪ੍ਰਵਾਨ ਕਰ ਲਿਆ, ਪਰ ਮੋਹਰ ਕੋਲ ਸੀ, ਸਿੱਖੀ ਦੀ ਮੋਹਰ ਕੋਲ ਸੀ। ਮਹਾਰਾਜ ਨੇ ਭਾਈ ਮਤੀ ਦਾਸ 2 ਟੋਟੇ ਹੋਇਆ ਵੀ ਪ੍ਰਵਾਨ ਕਰ ਲਿਆ। ਸੱਚਖੰਡ ਵਿੱਚ ਨਿਵਾਸ ਦੇ ਦਿੱਤਾ ਮਹਾਰਾਜ ਨੇ, ਪਰ ਮੋਹਰ ਕੋਲ ਸੀ। ਮੋਹਰ ਕੋਲ ਹੈ। ਭਾਈ ਮਣੀ ਸਿੰਘ ਦੇ ਟੁਕੜੇ ਟੁਕੜੇ ਕਰ ਦਿੱਤੇ ਤਾਂ ਵੀ ਪ੍ਰਵਾਨ, ਮੋਹਰ ਕੋਲ। ਭਾਈ ਤਾਰੂ ਸਿੰਘ ਦਾ ਖੋਪਰ ਲਾ ਦਿੱਤਾ ਤਾਂ ਵੀ ਪ੍ਰਵਾਨ, ਮੋਹਰ ਨਹੀਂ ਗਵਾਈ। ਇਸ ਕਰਕੇ ਗੁਰਮੁਖੋ, ਇਹ ਕੇਸ ਕਿਵੇਂ ਐਵੇਂ ਨਹੀਂ, ਇਹ ਕਲਗੀਧਰ ਪਾਤਸ਼ਾਹ ਕਹਿੰਦੇ ਸਾਡੀ ਮੋਹਰ ਹੈ, ਤੇ ਜੇ ਗੁਰੂ ਦੇ ਦਰ ਤੇ ਪ੍ਰਵਾਨ ਹੋਣਾ ਤੇ ਪਹਿਲਾਂ ਮੋਹਰ ਸਾਡੇ ਕੋਲ ਹੋਣੀ ਚਾਹੀਦੀ, ਨਿਸ਼ਾਨੀ। ਕਲਗੀਧਰ ਪਾਤਸ਼ਾਹ ਦੇ ਬੋਲ ਆਉਂਦੇ ਨੇ, ਨਿਸ਼ਾਨੇ ਸਿੱਖੀ ਈ 5 ਹਰਫ ਅਸਤ ਕਾਫ, ਹਰਗਿਜ ਨਾ ਬਾਸ਼ਦ ਈ 5 ਮੁਆਫ, ਕੜਾ ਕਾਰ ਦੋ ਕਸ਼ ਕੰਗੇ ਬਿਦਾ, ਬਿਲਾ ਕੇਸ ਹੇਜ ਅਸਤ ਜੁਮਲੇ ਨਿਸ਼ਾਂ। ਮਾਰੇ ਕਹਿੰਦੇ ਇਹ 5 ਕਕਾਰ ਮੇਰੇ ਨਿਸ਼ਾਨ ਨੇ, ਇਹਨਾਂ ਵਿੱਚੋਂ ਇੱਕ ਵੀ ਮੁਆਫ ਨਹੀਂ। ਜਿਹਦੇ ਕੋਲ ਇਹ 5 ਨਹੀਂ ਹੋਣਗੇ ਉਹ ਮੇਰੇ ਦਰ ਤੇ ਪ੍ਰਵਾਨ ਨਹੀਂ ਹੋਣਗੇ। ਸਤਿਗੁਰਾਂ ਨੇ ਬਚਨ ਕੀਤਾ, ਮੈਂ ਆਪਣੇ ਕੋਲੋਂ ਕੁਝ ਨਹੀਂ ਕਹਿ ਰਿਹਾ, ਜੋ ਬਚਨ ਹੈ ਉਹ ਕਲਗੀਧਰ ਪਾਤਸ਼ਾਹ ਦੇ ਬਚਨ ਨੇ, ਉਹੀ ਬਚਨ ਪ੍ਰਵਾਨ ਹੋਣਗੇ। ਜੇ ਗੁਰੂ ਦੀ ਸਿੱਖੀ ਸਾਡੇ ਕੋਲ ਹੈ ਤੇ ਉਸ ਨੇ ਜੋ ਕੁਝ ਵੀ ਸਾਡੇ ਸਰੀਰ ਦੇ ਉੱਪਰ ਲਾਇਆ ਨਾ, ਉਹਦੀ ਲੋੜ ਹੈ। ਉਹ ਭੈਣ ਕਹਿਣ ਲੱਗੀ ਕਿ ਜੇ ਮੇਰੇ ਇਹ ਅੱਖਾਂ ਦੇ ਉੱਪਰ ਮੈਂ ਲਕੀਰਾਂ ਨਹੀਂ ਨਾ ਖਿੱਚਦੀ ਤੇ ਬਰਵਟਿਆਂ ਤੋਂ ਬਿਨਾ ਮੈਂ ਬੜੀ ਭੈੜੀ ਲੱਗਦੀ, ਬੁਰੀ ਲੱਗਦੀ। ਇਹਦਾ ਅਰਥ ਹੈ ਕਿ ਇਹਨਾਂ ਦੀ ਵੀ ਲੋੜ ਸੀ, ਐਵੇਂ ਨਹੀਂ ਲਾ ਦਿੱਤਾ। ਜਾਪਾਨ ਦੇ ਵਿੱਚ ਉਹਨਾਂ ਰਿਸਰਚ ਕੀਤੀ ਹੈ, ਉਹਨਾਂ ਮਾਈਆਂ ਦੀ ਜਿਨ੍ਹਾਂ ਦੇ ਬਰਵਟੇ ਕੱਟੇ ਗਏ, ਦੂਜੇ ਪਾਸੇ ਉਹਨਾਂ ਦੀ ਜਿਨ੍ਹਾਂ ਦੇ ਬਰਵਟੇ ਸੀ। ਦੋਨਾਂ ਦੀ ਜਦੋਂ ਉਹਨਾਂ ਸੋਚਣ ਸ਼ਕਤੀ ਚੈੱਕ ਕੀਤੀ ਤਾਂ ਜਿਨ੍ਹਾਂ ਦੇ ਬਰਵਟੇ ਸਾਬਤ ਸਨ, ਉਹਨਾਂ ਦੀ ਸੋਚਣ ਸ਼ਕਤੀ ਜਿਹੜੀ ਆ ਉਹ ਬਹੁਤ ਹੀ ਤੇਜ਼ ਸੀ। ਇਹਦਾ ਸਾਡੇ ਬ੍ਰੇਨ ਨਾਲ ਵੀ ਸੰਬੰਧ ਹੈ, ਐਵੇਂ ਨਹੀਂ ਗਏ। ਉਸ ਨੇ ਜੋ ਕੁਝ ਲਾਇਆ ਸਾਡੇ ਸਰੀਰ ਨੂੰ, ਉਹਦੀ ਲੋੜ ਹੈ ਤੇ ਤਾਂ ਹੀ ਸਾਨੂੰ ਲਾਇਆ, ਐਵੇਂ ਨਹੀਂ। ਇਸ ਕਰਕੇ ਮਹਾਰਾਜ ਨੇ ਸਾਨੂੰ ਜਿਹੜਾ ਸਰੂਪ ਦਿੱਤਾ ਨਾ, ਇਹ ਸ਼ਬਦ ਕਹਿਣਾ ਕਿ ਮਨ ਸਾਫ਼ ਹੋਣਾ ਚਾਹੀਦਾ ਹੈ, ਬਾਹਰੋਂ ਸਰੂਪ ਦੀ ਲੋੜ ਨਹੀਂ।
ਚਲੋ ਮੈਂ ਗੁਰਬਾਣੀ ਦਾ ਪ੍ਰਮਾਣ ਦੇਵਾਂ ਕਿ ਸਰੀਰ ਦਾ ਸੰਬੰਧ ਸਿੱਖੀ ਨਾਲ ਨਹੀਂ। ਜੇ ਅਸੀਂ ਮਨ ਕਹਿੰਦੇ ਆ, ਇਹਦਾ ਅਰਥ ਫਿਰ ਮਨ ਦਾ ਹੀ ਸੰਬੰਧ ਸਿੱਖੀ ਨਾਲ, ਸਰੀਰ ਦਾ ਸੰਬੰਧ ਨਹੀਂ। ਹੁਣ ਗੁਰਬਾਣੀ ਤੇ ਕਹਿੰਦੀ ਹੈ ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ ਤਿੰਨੀ ਜਨਮ ਜੂਐ ਹਾਰਿਆ। ਹੁਣ ਬਾਣੀ ਕਹਿੰਦੀ ਜਿਹੜਾ ਅੰਦਰੋਂ ਮੈਲਾ ਹੈ ਬਾਹਰੋਂ ਨਿਰਮਲ ਹੈ ਉਹਨੇ ਜੀਵਨ ਗਵਾ ਦਿੱਤਾ। ਮਹਾਰਾਜ ਕੀ ਅੰਦਰੋਂ ਹੀ ਇਕੱਲਾ ਸਾਫ਼ ਹੋਣਾ ਚਾਹੀਦਾ? ਮਾਰੇ ਕਹਿੰਦੇ ਨਹੀਂ, ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਮਾਰੇ ਕਹਿੰਦੇ ਅੰਦਰੋਂ ਵੀ ਪਵਿੱਤਰ ਹੋਵੇ। ਇਹ ਨਹੀਂ ਕਿ ਜੇ ਕੋਈ ਹੁਣ ਕੇਸਾ ਧਾਰੀ ਹੋ ਕੇ ਅੰਮ੍ਰਿਤ ਧਾਰੀ ਹੋ ਕੇ ਗਲਤ ਕੰਮ ਕਰਦਾ ਉਹਦੀ ਗਲਤੀ ਹੈ, ਪਰ ਇਹਦਾ ਅਰਥ ਇਹ ਨਹੀਂ ਕਿ ਕੇਸ ਰੱਖਣੇ ਗਲਤ ਹੈ ਜਾਂ ਅੰਮ੍ਰਿਤ ਛਕਣਾ ਗਲਤ ਹੈ। ਇਹ ਨਹੀਂ ਹੋ ਸਕਦਾ, ਉਹਦੀ ਗਲਤੀ ਨਿੱਜੀ ਕਿਸੇ ਦੀ ਹੋ ਸਕਦੀ ਹੈ। ਮੈਂ ਕਈ ਵਾਰ ਪ੍ਰਮਾਣ ਦਿੰਦਾ ਹੁੰਨਾ, ਕਲਾਸ ਦੇ ਵਿੱਚ ਬੱਚੇ ਪੜ੍ਹਦੇ ਨੇ, ਇੱਕ ਕਲਾਸ ਵਿੱਚ ਮੰਨ ਲਓ 80 ਸਟੂਡੈਂਟ ਨੇ, ਪੜ੍ਹਾਉਣ ਵਾਲਾ ਟੀਚਰ ਉਹਨਾਂ ਨੂੰ ਇੱਕੋ ਸਿਲੇਬਸ ਪੜ੍ਹਾ ਰਿਹਾ, ਇੱਕੋ ਜਿਹਾ ਟਾਈਮ ਦੇ ਰਿਹਾ, ਟਾਈਮ ਵੀ ਸਾਰਿਆਂ ਦਾ ਇੱਕੋ ਜਿਹਾ, ਸਿਲੇਬਸ ਵੀ ਇੱਕੋ, ਪੜ੍ਹਾਈ ਇੱਕੋ ਹੀ ਹੈ, ਪੜ੍ਹਾ ਵੀ ਇੱਕੇ ਤਰ੍ਹਾਂ ਰਿਹਾ, ਕਿਸੇ ਨਾਲ ਵਿਤਕਰਾ ਨਹੀਂ ਕਰਦਾ। ਹੁਣ ਵੇਖੋ 80 ਸਟੂਡੈਂਟ ਨੇ, ਪੜ੍ਹਾਉਣ ਵਾਲਾ ਇੱਕੋ, ਸਿਲੇਬਸ ਇੱਕੋ, ਟਾਈਮ ਇੱਕੋ ਜਿਹਾ, ਫਿਰ ਵੀ ਕਈ ਫੇਲ ਹੋ ਗਏ, ਕਈ ਮਸਾਂ ਪਾਸ ਹੋਏ, ਕਈ ਥਰਡ ਆਏ, ਕਈ ਸੈਕੰਡ ਆਏ, ਕਈ ਫਸਟ ਆਏ। ਐਸਾ ਕਿਉਂ? ਜਦੋਂ ਪੜ੍ਹਾਉਣ ਵਾਲਾ ਇੱਕੋ ਹੈ, ਸਿਲੇਬਸ ਇੱਕੋ ਹੈ, ਟਾਈਮ ਇੱਕੋ ਜਿਹਾ ਹੈ, ਫਿਰ ਉਹਨਾਂ ਦੇ ਵਿੱਚ ਅੰਤਰ ਕਿਉਂ ਨਹੀਂ ਹੋਣਾ ਚਾਹੀਦਾ? ਸਾਰੇ ਫਸਟ ਕਿਉਂ ਨਹੀਂ ਆ ਗਏ? ਸਾਰੇ ਪਾਸ ਕਿਉਂ ਨਹੀਂ ਹੁੰਦੇ? ਸਾਰਿਆਂ ਦੀ ਇੱਕੋ ਜਿਹੀ ਪੋਜੀਸ਼ਨ ਕਿਉਂ ਨਹੀਂ ਆਉਂਦੀ? ਸਾਰਿਆਂ ਦੇ ਨੰਬਰ ਇੱਕੋ ਜਿਹੇ ਕਿਉਂ ਨਹੀਂ ਆਏ? ਕਿਉਂਕਿ ਪੜ੍ਹਾਈ ਤਾਂ ਇੱਕੋ ਜਿਹੀ ਕਰਾਈ ਹੈ, ਟੀਚਰ ਵੀ ਇੱਕੋ ਹੀ ਸੀ, ਸਿਲੇਬਸ ਵੀ ਇੱਕੋ ਹੀ ਸੀ, ਫਿਰ ਫਰਕ ਕਿਉਂ? ਇਹ ਫਰਕ ਟੀਚਰ ਦਾ ਨਹੀਂ, ਫਰਕ ਪੜਨ ਵਾਲਿਆਂ ਦਾ। ਜਿੱਦਾਂ ਦੀ ਕਿਸੇ ਨੇ ਮਿਹਨਤ ਕੀਤੀ, ਜਿੱਦਾਂ ਦਾ ਜੀਵਨ ਢਾਲਿਆ, ਉਹੋ ਜਿਹਾ ਫਲ ਮਿਲਣਾ ਨਾ। ਜਿੰਨੇ ਮਿਹਨਤ ਵੱਧ ਕੀਤੀ ਉਹ ਫਸਟ ਆ ਗਿਆ, ਮਿਹਨਤ ਦੇ ਹਿਸਾਬ ਨਾਲ ਉਹਨਾਂ ਨੂੰ ਫਲ ਮਿਲਿਆ। ਇਸੇ ਤਰ੍ਹਾਂ ਇਹ ਅੰਮ੍ਰਿਤ ਦੀ ਖੇਡ ਹੈ। ਅੰਮ੍ਰਿਤ ਮਾੜਾ ਨਹੀਂਗਾ, ਛਕਾਉਣ ਵਾਲੇ ਪੰਜ ਪਿਆਰੇ ਨੇ, ਗੁਰੂ ਦੀ ਬਖਸ਼ਿਸ਼ ਹੈ। ਨਾਨਕ ਅੰਮ੍ਰਿਤ ਏਕ ਹੈ, ਅੰਮ੍ਰਿਤ ਇੱਕੋ ਹੀ ਹੈ, ਅੰਤਰ ਕੋਈ ਨਹੀਂਗਾ, ਫਰਕ ਕੋਈ ਨਹੀਂਗਾ। ਫਰਕ ਸਾਡੀ ਕਮਾਈ ਵਿੱਚ, ਸਾਡੇ ਜੀਵਨ ਵਿੱਚ ਪੈਂਦਾ ਹੈ ਕਿ ਅਸੀਂ ਅੰਮ੍ਰਿਤ ਛਕ ਕਰਕੇ ਕਿਹੋ ਜਿਹਾ ਜੀਵਨ ਜਿਉਣਾ, ਉਹ ਸਾਡੇ 'ਚ ਫਰਕ ਪੈਂਦਾ। ਅੰਮ੍ਰਿਤ ਦੀ ਘਾਟ ਨਹੀਂ, ਸਾਰਿਆਂ ਵਾਸਤੇ ਮਰਿਆਦਾ ਇੱਕੋ ਜੀ ਦੱਸੀ ਪੰਜਾਂ ਪਿਆਰਿਆਂ ਨੇ। ਇੱਕੋ ਹੀ ਬਾਟੇ ਵਿੱਚੋਂ ਅੰਮ੍ਰਿਤ ਛਕਾਇਆ, ਵੱਖਰਾ ਤਾਂ ਨਹੀਂ ਛਕਾਇਆ, ਇੱਕੋ ਬਾਟਾ ਹੀ ਸੀ ਨਾ। ਇੱਕੋ ਬਾਟੇ ਵਿੱਚੋਂ ਅੰਮ੍ਰਿਤ ਛਕਾਇਆ, ਇੱਕੋ ਜੀ ਮਰਿਆਦਾ ਦੱਸੀ, ਇੱਕੋ ਹੀ ਵਾਹਿਗੁਰੂ ਮੰਤਰ ਸਿਮਰਨ ਕਰਨ ਵਾਸਤੇ ਕਿਹਾ, ਮੂਲ ਮੰਤਰ ਜਪਣ ਵਾਸਤੇ ਕਿਹਾ, ਨਿਤਨੇਮ ਕਰਨ ਵਾਸਤੇ ਕਿਹਾ, ਸਤ ਸੰਗਤ ਕਰਨ ਵਾਸਤੇ ਕਿਹਾ, ਸੇਵਾ ਕਰਨ ਵਾਸਤੇ ਕਿਹਾ। ਪੰਜਾਂ ਦਾ ਵਿਸਾਹ ਨਹੀਂ ਕਰਨਾ, ਪੰਜਾਂ ਨਾਲ ਮੇਲ ਨਹੀਂ ਰੱਖਣਾ, ਚਾਰ ਬੱਜਰ ਕਰੇਤਾਂ ਤੋਂ ਬਚਣਾ, ਪੰਜਾਂ ਕਕਾਰਾਂ ਦੀ ਰਹਿਤ ਰੱਖਣੀ, ਸਭ ਕੁਝ ਇੱਕੋ ਹੀ ਆ। ਫਿਰ ਅੰਤਰ ਕਿਉਂ? ਅੰਤਰ ਸਾਡੇ ਵਿੱਚ, ਅਸੀਂ ਉਸ ਨੂੰ ਕਮਾਇਆ ਨਹੀਂ। ਜਿਨਨੇ ਬਚਨ ਮੰਨਿਆ, ਕਮਾਇਆ, ਉਹਦੇ ਤੇ ਗੁਰੂ ਦੀ ਬਖਸ਼ਿਸ਼ ਹੋ ਗਈ, ਉਹਨੂੰ ਗੁਰੂ ਨੇ ਨਿਵਾਜ ਦਿੱਤਾ। ਜਿਨ੍ਹਾਂ ਨੇ ਨਹੀਂ ਕਮਾਇਆ ਉਹ ਫੇਲ ਹੋ ਗਏ। ਸਿੱਧਾ ਜੀ ਅਰਥ, ਕੋਈ ਔਖਾ ਨਹੀਂ। ਇਹ ਕਰਮ ਸਾਡੇ ਤੇ ਹੈ, ਇਹਨੂੰ ਤੁਸੀਂ ਆਪਣੀ ਗਲਤੀ ਨੂੰ ਗੁਰੂ ਤੇ ਨਾ ਮੜੋ। ਜੇ ਕਿਸੇ ਨੂੰ ਕਹੋ ਨਾ ਅੰਮ੍ਰਿਤ ਛਕ ਲੈ, ਤੇ ਉਹਦਾ ਸਵਾਲ ਪਤਾ ਕੀ ਹੁੰਦਾ? ਉਹ ਕਹਿੰਦਾ ਵੇਖੇ ਮੈਂ ਅੰਮ੍ਰਿਤਧਾਰੀ, ਫਲਾਨਾ ਆ ਕਰਦਾ, ਫਲਾਨਾ ਆ ਕਰਦਾ, ਫਲਾਨਾ ਅੰਮ੍ਰਿਤਧਾਰੀ ਆ ਕਰਦਾ, ਫਲਾਨਾ ਅੰਮ੍ਰਿਤਧਾਰੀ ਆ ਕਰਦਾ। ਐਸਾ ਕਿਉਂ? ਉਹਨੂੰ ਗਲਤੀ ਕਿਉਂ ਦਿਸਦੇ? ਉਹਨੂੰ ਭਾਈ ਤਾਰੂ ਸਿੰਘ ਕਿਉਂ ਨਹੀਂ ਦੱਸਿਆ? ਉਹਨੇ ਵੀ ਅੰਮ੍ਰਿਤ ਛਕਿਆ ਸੀ। ਉਹਨੂੰ ਬਾਬਾ ਦੀਪ ਸਿੰਘ ਕਿਉਂ ਨਹੀਂ ਦੱਸਦਾ? ਉਹਨੂੰ ਸੰਤ ਜਰਨੈਲ ਸਿੰਘ ਕਿਉਂ ਨਹੀਂ ਦੱਸਿਆ? ਉਹਨੂੰ ਭਾਈ ਮਣੀ ਸਿੰਘ ਕਿਉਂ ਨਹੀਂ ਦੱਸਿਆ? ਉਹਨੇ ਗਲਤਾਂ ਦਾ ਜ਼ਿਕਰ ਕਿਉਂ ਕੀਤਾ? ਕਿਉਂਕਿ ਉਹਨੇ ਆਪ ਛਕਣਾ ਨਹੀਂ ਗਾ। ਬਹਾਨਾ ਚਾਹੀਦਾ। ਜੇ ਉਹ ਸਹੀ ਬੰਦਿਆਂ ਦੀ ਐਗਜ਼ਾਮਪਲ ਦੇਵੇਗਾ ਤਾਂ ਉਹਦੇ ਕੋਲ ਬਹਾਨਾ ਨਹੀਂ ਬਣਦਾ, ਫਿਰ ਉਹਨੂੰ ਫਿਰ ਛਕਣਾ ਪੈਣਾ, ਹਾਂ ਕਰਨੀ ਪੈਣੀ ਆ। ਉਹ ਬੰਦੇ ਦੀ ਸੋਚ ਦੱਸਦੀ ਹੈ ਕਿ ਉਹਦਾ ਇਰਾਦਾ ਨਹੀਂਗਾ ਅੰਮ੍ਰਿਤ ਛਕਣ ਦਾ, ਇਸ ਕਰਕੇ ਉਹ ਪ੍ਰਮਾਣ ਵੀ ਗਲਤ ਦੇਵੇਗਾ, ਉਹ ਉਦਾਹਰਨਾਂ ਵੀ ਗਲਤ ਦੇਵੇਗਾ, ਜ਼ਿਕਰ ਵੀ ਉਹਨਾਂ ਦਾ ਹੀ ਕਰੂਗਾ ਜਿਹੜੇ ਡਿੱਗੇ ਹੋਏ ਆ। ਕਦੀ ਹੁਣ ਸਕੂਲ ਵਿੱਚ ਅਸੀਂ ਬੱਚੇ ਪਾਉਣੇ ਆਪਣੇ, ਕਦੀ ਅਸੀਂ ਇਹ ਸੋਚਿਆ ਹੈ
ਕਿ ਫਲਾਣੇ ਸਕੂਲ ਵਿੱਚ ਇੰਨੇ ਬੱਚੇ ਫੇਲ ਹੋਏ ਆ, ਅਸੀਂ ਉਸ ਸਕੂਲ 'ਚ ਪਾਈਏ ਬੱਚਾ। ਉੱਥੇ ਤੇ ਅਸੀਂ ਪ੍ਰਮਾਣ ਉਹ ਦਿੰਦੇ ਆ ਵੀ ਫਲਾਣੇ ਸਕੂਲ ਦਾ ਸਟੈਂਡਰਡ ਬੜਾ, ਫਲਾਣੇ ਸਕੂਲ ਦੇ ਵਿੱਚ ਪਾਈਏ, ਉੱਥੋਂ ਦਾ ਬੱਚਾ ਕੋਈ ਫੇਲ ਨਹੀਂ ਹੁੰਦਾ, ਉਹ ਫਸਟ ਪੋਜੀਸ਼ਨਾਂ ਲੈਂਦੇ ਆ, ਬੜੀ ਵਧੀਆ ਪੜ੍ਹਾਈ ਉੱਥੇ। ਉਦੋਂ ਅਸੀਂ ਇਹ ਸੋਚਦੇ, ਉਦੋਂ ਪ੍ਰਮਾਣ ਇਹ ਦਿੰਦੇ। ਉਦੋਂ ਕਦੀ ਇਹ ਪ੍ਰਮਾਣ ਨਹੀਂ ਦਿੱਤਾ ਕਿ ਫਲਾਣੇ ਸਕੂਲ ਦੇ ਵਿੱਚ ਬੱਚੇ ਫੇਲ ਹੋਏ, ਉੱਥੋਂ ਦੀ ਪੜ੍ਹਾਈ ਚੰਗੀ ਨਹੀਂ, ਉੱਥੇ ਪਾ ਦਈਏ ਨਾ। ਪਰ ਜਦੋਂ ਅੰਮ੍ਰਿਤ ਛਕਣਾ ਹੋਵੇ ਉਦੋਂ ਪ੍ਰਮਾਣ ਗਲਤਾਂ ਦਾ ਦਿੰਦੇ, ਉਦੋਂ ਉਹਨਾਂ ਨੂੰ ਦਿੰਦੇ ਆ ਜਿਹੜੇ ਵਿਗੜੇ ਹੋਏ। ਫਿਰ ਕਹਾਂਗੇ ਅਸੀਂ ਉਹਨਾਂ ਨਾਲੋਂ ਚੰਗੇ ਆ ਜਿਹੜੇ ਅੰਮ੍ਰਿਤ ਛਕ ਕੇ ਗਲਤੀਆਂ ਕਰਦੇ। ਤੁਹਾਨੂੰ ਕਿੰਨੇ ਸਰਟੀਫਿਕੇਟ ਦੇ ਦਿੱਤਾ ਕਿ ਜਿਹੜੇ ਅੰਮ੍ਰਿਤ ਛਕ ਕੇ ਗਲਤੀ ਕਰਦੇ ਆ ਉਹ ਤੇ ਹੈ ਹੀ ਨਿਕੰਮੇ, ਉਹ ਤੇ ਗਲਤ ਹੈ ਹੀ, ਤੁਸੀਂ ਚੰਗੇ ਕਿਵੇਂ ਬਣ ਗਏ? ਅਸੀਂ ਇਹ ਨਹੀਂ ਕਹਿੰਦੇ ਵੀ ਉਹ ਚੰਗੇ ਆ ਜਿਹੜੇ ਗਲਤੀਆਂ ਕਰਦੇ, ਉਹਨਾਂ ਨੂੰ ਵੀ ਲੇਖਾ ਦੇਣਾ ਪੈਣਾ, ਪਰ ਤੁਸੀਂ ਕਿਵੇਂ ਚੰਗੇ ਬਣ ਗਏ ਵੀ ਤੁਸੀਂ ਕਹੋ ਵੀ ਅਸੀਂ ਉਹਨਾਂ ਨੂੰ ਚੰਗੇ? ਉਹਨਾਂ ਨਾਲੋਂ ਚੰਗੇ ਕਿਵੇਂ ਹੋ ਗਏ? ਗਲਤ ਉਹ ਵੀ ਨੇ ਤੇ ਗਲਤ ਤੁਸੀਂ ਵੀ, ਇਹ ਮੰਨਣਾ ਪਵੇਗਾ। ਛਕਣਾ ਨਾ ਛਕਣਾ ਅਸੀਂ ਕਿਸੇ ਨੂੰ ਬਾਹੋਂ ਵੜ ਕੇ ਨਹੀਂ ਛਕਾਉਂਦੇ, ਸਤਿਗੁਰਾਂ ਦਾ ਹੁਕਮ ਹੈ, ਉਹ ਅਸੀਂ ਦੱਸਣਾ, ਤੁਹਾਨੂੰ ਮਾਰਗ ਸਹੀ ਦੱਸਣਾ, ਤੁਸੀਂ ਚੱਲਣਾ ਨਹੀਂ ਚੱਲਣਾ ਤੁਹਾਡੀ ਮਰਜ਼ੀ ਹੈ, ਪਰ ਅਸੀਂ ਤੁਹਾਨੂੰ ਮਾਰਗ ਗਲਤ ਨਹੀਂ ਦੱਸਾਂਗੇ ਕਿ ਕੋਈ ਗੱਲ ਨਹੀਂ ਸਰ ਜੂਗਾ ਨਾ ਛਕਣ ਤੋਂ ਹੀ, ਨਹੀਂ, ਇਹ ਨਹੀਂ ਅਸੀਂ ਕਹਿ ਸਕਦੇ। ਅੱਗੇ ਮਰਜ਼ੀ ਤੁਹਾਡੀ ਹੈ, ਤੁਸੀਂ ਉਹ ਕਰਮ ਕਰਨਾ ਕਿ ਨਹੀਂ ਕਰਨਾ, ਨੁਕਸਾਨ ਤੁਹਾਡਾ, ਲਾਭ ਤੁਹਾਨੂੰ ਹੈ, ਤੁਸੀਂ ਵੇਖਣਾ ਅਸੀਂ ਲਾਭ ਲੈਣਾ ਹੈ ਕਿ ਅਸੀਂ ਨੁਕਸਾਨ ਕਰਾਉਣਾ ਹੈ, ਤੁਸੀਂ ਵੇਖਣਾ ਹੈ। ਇਸ ਕਰਕੇ ਇਹ ਕਹਿਣਾ ਕਿ ਮਨ ਸਾਫ਼ ਹੋਣਾ ਚਾਹੀਦਾ, ਸਿੱਖੀ ਦੀ ਲੋੜ ਨਹੀਂ। ਚਲੋ ਗੁਰਬਾਣੀ ਦੇ ਪ੍ਰਮਾਣ ਦੇਵਾਂ ਕਿ ਮਹਾਰਾਜ ਨੇ ਇਕੱਲੇ ਮਨ ਦੀ ਗੱਲ ਕੀਤੀ, ਚਲੋ ਇੱਕ ਦੋ ਪ੍ਰਮਾਣ ਤੇ ਮੈਂ ਦੇ ਦਿੱਤੇ ਆ ਵੀ ਜੀ ਇਹੋ ਨਿਰਮਲ ਬਾਹਰੋਂ ਨਿਰਮਲ, ਅੰਦਰ ਵੀ ਨਿਰਮਲ ਹੋਣਾ ਚਾਹੀਦਾ, ਬਾਹਰੋਂ ਵੀ ਨਿਰਮਲ ਹੋਣਾ ਚਾਹੀਦਾ, ਦੋਨਾਂ ਦੀ ਗੱਲ ਕੀਤੀ। ਫਿਰ ਸਤਿਗੁਰਾਂ ਦਾ ਆਨੰਦ ਸਾਹਿਬ ਦਾ ਹੀ ਬਚਨ ਹੈ, ਅਸੀਂ 6ਵੀਂ ਪੌੜੀ ਪੜ੍ਹਦੇ ਨਾ, ਸਾਚੀ ਲਿਵੈ ਬਿਨ ਦੇਹ ਨਿਮਾਣੀ। ਉੱਥੇ ਮਨ ਦੀ ਤੇ ਗੱਲ ਨਹੀਂ ਕੀਤੀ ਮਹਾਰਾਜ ਨੇ, ਦੇਹ ਦੀ ਗੱਲ ਕੀਤੀ, ਸਰੀਰ ਦੀ ਗੱਲ ਕੀਤੀ। ਜੇ ਤੇਰੀ ਲਿਵ ਨਾ ਜੁੜੀ ਸੱਚੇ ਵਾਹਿਗੁਰੂ ਦੇ ਨਾਲ, ਸੱਚੀ ਲਿਵ ਨਹੀਂ ਲੱਗੀ, ਤੇਰਾ ਸਰੀਰ ਵੀ ਵਿਅਰਥ ਹੈ। ਕੱਲੇ ਮਨ ਦੀ ਗੱਲ ਨਹੀਂ ਕੀਤੀ। ਚਲੋ ਅੱਗੇ 35ਵੀਂ ਪੌੜੀ ਸੁਣਾਵਾ। ਉੱਥੇ ਮਾਰੇ ਕਹਿੰਦੇ ਕਹੈ ਨਾਨਕ ਇਹੋ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਮਨ ਦੀ ਨਹੀਂ ਗੱਲ ਕੀਤੀ, ਸਰੀਰ ਦੀ ਗੱਲ ਕੀਤੀ। ਮਹਾਰਾਜ ਕਹਿੰਦੇ ਸਰੀਰ ਤਾਂ ਪ੍ਰਵਾਨ ਹੋਇਆ ਜੇ ਗੁਰੂ ਨਾਲ ਜੁੜ ਗਿਆ। ਸਰੀਰ ਦਾ ਜੁੜਨਾ ਵੀ ਜ਼ਰੂਰੀ ਹੈ। ਸਰੀਰ ਸਾਨੂੰ ਸਰੀਰਕ ਤੌਰ ਤੇ ਮਹਾਰਾਜ ਨੇ ਇੱਕ ਵੱਖਰੀ ਪਹਿਚਾਣ ਦਿੱਤੀ ਹੈ, ਇੱਕ ਵੱਖਰਾ ਸਰੂਪ ਦਿੱਤਾ ਹੈ। ਕੇਵਲ ਮਨ ਦੀ ਗੱਲ ਨਹੀਂ ਕੀਤੀ, ਮਨ ਕਰਕੇ ਵੀ ਜੁੜਨਾ ਹੈ। ਮਨ ਦੀ ਸਾਡੇ ਵੱਸ ਦੀ ਗੱਲ, ਮਨ ਨੂੰ ਜੋੜਨਾ, ਮਨ ਨੂੰ ਟਿਕਾਉਣਾ, ਇਹ ਸਾਡੇ ਵੱਸ ਦੀ ਗੱਲ ਨਹੀਂ ਗੀ, ਇਹ ਤੇ ਗੁਰੂ ਨੇ ਕਿਰਪਾ ਕਰਨੀ ਹੈ। ਪਰ ਤਨ ਕਰਕੇ ਜੁੜਨਾ ਸਾਡੇ ਵੱਸ ਹੈ। ਤਨ ਕਰਕੇ ਅਸੀਂ ਮਾੜੇ ਕਰਮ ਛੱਡ ਸਕਦੇ ਹਾਂ, ਮਨ ਨੂੰ ਵੀ ਗੁਰੂ ਕਿਰਪਾ ਕਰੇਗਾ। ਹੁਣ ਬਹੁਤਾਤ ਕਹਿੰਦੇ ਨੇ ਕਿ ਪਹਿਲਾਂ ਮਨ ਟਿਕ ਜਾਵੇ ਫਿਰ ਬਾਣੀ ਪੜਾਂਗੇ, ਪਹਿਲਾਂ ਜੀ ਮਨ ਕਰਕੇ ਐਨ ਸਾਰਾ ਕੁਝ ਸੈੱਟ ਕਰ ਲਈਏ ਫਿਰ ਅੰਮ੍ਰਿਤ ਛਕਾਂਗੇ ਜੀ। ਪਹਿਲਾਂ ਮਨ ਸਾਫ਼ ਹੋ ਜਾਵੇ, ਮਨ ਟਿਕ ਜਾਵੇ। ਹੁਣ ਜੇ ਗੁਰੂ ਤੋਂ ਬਿਨਾ ਮਨ ਸਾਫ਼ ਹੁੰਦਾ ਹੈ, ਜੇ ਗੁਰੂ ਤੋਂ ਬਿਨਾ ਮਨ ਟਿਕ ਜਾਂਦਾ ਹੈ, ਫਿਰ ਤਾਂ ਅੰਮ੍ਰਿਤ ਛਕਣ ਦੀ ਲੋੜ ਹੀ ਨਹੀਂ। ਹੁਣ ਕੋਈ ਬੰਦਾ ਇਹ ਕਵੇ ਕਿ ਪਹਿਲਾਂ ਮੈਂ ਠੀਕ ਹੋ ਜਾਵਾਂ ਫਿਰ ਦਵਾਈ ਖਾਊਂ, ਇਹ ਹੋ ਸਕਦਾ ਵੀ ਨਹੀਂ? ਪਹਿਲਾਂ ਮੈਂ ਠੀਕ ਹੋ ਜਾਵਾਂ ਫਿਰ ਹਸਪੀਟਲ ਜਾਊਂਗਾ, ਫਿਰ ਮੈਂ ਇਲਾਜ ਕਰਾਊਂਗਾ, ਪਹਿਲਾਂ ਮੈਂ ਠੀਕ ਹੋ ਲਵਾਂ, ਇਹ ਹੋ ਜਾਊਗਾ? ਠੀਕ ਹੋਣ ਵਾਸਤੇ ਦਵਾਈ ਲੈਣੀ, ਠੀਕ ਹੋਣ ਵਾਸਤੇ ਹਸਪੀਟਲ ਜਾਣਾ ਹੈ। ਮਨ ਨੂੰ ਟਿਕਾਉਣ ਵਾਸਤੇ ਗੁਰੂ ਵਾਲੇ ਬਣਨਾ। ਗੁਰਬਾਣੀ ਦੇ ਪ੍ਰਮਾਣ ਨੇ ਜਬ ਗੁਰ ਮਿਲਿਆ ਤਬ ਮਨ ਵਸ ਆਇਆ। ਕਹਿੰਦੇ ਜਦੋਂ ਗੁਰੂ ਮਿਲਿਆ ਮਨ ਉਦੋਂ ਵਸ ਵਿੱਚ ਆਇਆ, ਉਹਨਾਂ ਚਿਰ ਨਹੀਂ। ਇਸ ਕਰਕੇ ਜਿਹੜਾ ਇਹ ਕਹਿਣਾ ਕਿ ਸਾਡੇ ਅੰਦਰ ਸਿੱਖੀ ਹੈ, ਇਹ ਵੀ ਇੱਕ ਬਹਾਨਾ, ਇੱਕ ਸਭ ਤੋਂ ਕੋਰਾ ਝੂਠ ਹੈ। ਧਰਤੀ ਦੇ ਵਿੱਚ ਕੋਈ ਬੀਜ ਬੀਜੀਏ ਨਾ, ਉਹ 2 ਦਿਨ 4 ਦਿਨ 5 ਦਿਨ 7 ਦਿਨ 10 ਦਿਨਾਂ ਬਾਅਦ ਉਹ ਬਾਹਰ ਨਿਕਲੇਗਾ ਤੇ ਸਾਨੂੰ ਪਤਾ ਲੱਗ ਜੂਗਾ ਕੀ ਬੀਜਿਆ। ਜੇ ਸਾਡੇ ਅੰਦਰ ਸਿੱਖੀ ਹੈ ਨਾ ਤੇ ਬਾਹਰ ਆਉਣੀ ਚਾਹੀਦੀ ਸੀ। ਇਹਦਾ ਅਰਥ ਹੈ ਜੇ ਬੀਜ ਨਹੀਂ ਹੈਗਾ ਅੰਦਰ, ਜਿਹਦੇ ਅੰਦਰ ਸਿੱਖੀ ਦਾ ਬੀਜ ਹੋਊਗਾ ਉਹ ਬਾਹਰੋਂ ਵੀ ਸਿੱਖੀ ਸਰੂਪ ਧਾਰਨ ਕਰੇਗਾ। ਜੇ ਅੰਦਰ ਹੁੰਦਾ ਤੇ ਨਿਕਲਦਾ। ਮਹਾਰਾਜ ਦੀ ਬਾਣੀ ਦਾ ਬਚਨ ਹੈ, ਜੋ ਜੀਏ ਹੋਏ
ਸੋ ਉਗਵੈ ਮੋਹ ਕਾ ਕਹਿਆ ਵਾਓ। ਜੋ ਅੰਦਰ ਹੋਵੇਗਾ ਉਹ ਉੱਗੇਗਾ, ਉਹ ਬਾਹਰ ਨਿਕਲੇਗਾ। ਜੇ ਅੰਦਰ ਸਿੱਖੀ ਹੁੰਦੀ ਤੇ ਬਾਹਰ ਉਹਦੀਆਂ ਲਗਰਾਂ ਫੁੱਟ ਆਉਣੀਆਂ ਸੀ, ਬਾਹਰ ਉਹਨੇ ਸਰੂਪ ਬਣਾ ਦੇਣਾ ਸੀ ਸਿੱਖੀ ਵਾਲਾ, ਅੰਦਰ ਹੈ ਹੀ ਨਹੀਂ, ਝੂਠ ਬੋਲਦਾ ਪਿਆ। ਇਸ ਕਰਕੇ ਗੁਰਮੁਖੋ ਮਹਾਰਾਜ ਨੇ ਸਾਨੂੰ ਜਿਹੜਾ ਸਿਧਾਂਤ ਦਿੱਤਾ ਨਾ, ਉਹ ਅੰਦਰੋਂ ਵੀ ਪਹਿਲਾਂ ਸੰਤ ਬਣਨਾ ਹੈ। ਜਿਹੜੇ ਵਕਾਰ ਨੇ ਉਹਨਾਂ ਨਾਲ ਜੰਗ ਸਾਡੀ, ਉਹਨਾਂ ਨੂੰ ਜਿੱਤਣਾ, ਵਕਾਰਾਂ ਤੋਂ ਆਪਣੇ ਆਪ ਨੂੰ ਬਚਾਉਣਾ। ਮੈਂ ਥੋੜਾ ਜਿਹਾ ਵਿਸਥਾਰ ਕਰ ਦੇਵਾਂ। 5 ਵਿਕਾਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ 5 ਵਿਕਾਰ ਮੰਨੇ ਨਾ, ਕਿ ਇਹਨਾਂ ਦਾ ਤਿਆਗ ਕਰਨਾ। ਤਿਆਗ ਕਰਨ ਦਾ ਤੇ ਮਹਾਰਾਜ ਨੇ ਕਿਤੇ ਨਹੀਂ ਲਿਖਿਆ ਵੀ ਤਿਆਗ ਕਰਨਾ। ਮਹਾਰਾਜ ਨੇ ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਕਿਹਾ। ਜੇ ਕਾਮ ਨਹੀਂ ਤਾਂ ਅੱਗੇ ਸੰਸਾਰ ਦੀ ਉਤਪਤੀ ਨਹੀਂ ਹੋ ਸਕਦੀ। ਜੀਵ ਕਿੱਥੋਂ ਪੈਦਾ ਹੋਣਗੇ, ਉਹਦੀ ਲੋੜ ਹੈ। ਪਰ ਮਹਾਰਾਜ ਨੇ ਉਹਨੂੰ ਇੱਕ ਦਾਇਰਾ ਦਿੱਤਾ, ਕਾਮ ਨੂੰ ਕੰਟਰੋਲ ਕਰ ਦਿੱਤਾ। ਆਪਣੇ ਸਿੱਖ ਨੂੰ ਸਿਧਾਂਤ ਦਿੱਤਾ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਿਖਾਏ। ਇਹ ਕੰਟਰੋਲ ਕਰ ਦਿੱਤਾ ਵੀ ਜਿਹਦੇ ਨਾਲ ਤੇਰਾ ਆਨੰਦ ਕਾਰਜ ਹੋਇਆ, ਤੇਰਾ ਕਾਮ ਉਥੋਂ ਤੱਕ ਸੀਮਤ ਰਵੇ। ਉਦੋਂ ਬਾਅਦ ਤੇਰੇ ਬਰਾਬਰ ਦੀ ਉਹ ਤੇਰੀ ਭੈਣ, ਛੋਟੀ ਤੇਰੀ ਧੀ ਹੈ, ਵੱਡੀ ਤੇਰੀ ਮਾਂ ਹੈ। ਆਪਣੀ ਇਸਤਰੀ ਤੋਂ ਬਿਨਾ ਕਿਸੇ ਤੇ ਤੂੰ ਹੋਰ ਇਹੋ ਜਿਹੀ ਇੱਛਾ ਨਹੀਂ ਰੱਖਣੀ। ਇਹਨੂੰ ਕਹਿੰਦੇ ਕੰਟਰੋਲ ਕਰਨਾ। ਇਹ ਸਾਨੂੰ ਕੰਟਰੋਲ ਦਿੱਤਾ ਮਹਾਰਾਜ ਨੇ। ਏਕਾ ਨਾਰੀ ਜਤੀ ਹੋਏ, ਔਰਤ ਵਾਸਤੇ ਵੀ ਮਰਦ ਵਾਸਤੇ, ਦੋਨਾਂ ਵਾਸਤੇ ਇੱਕੋ ਜਿਹਾ ਉਪਦੇਸ਼ ਹੈ। ਇਹ ਨਹੀਂ ਇਕੱਲਾ ਮਰਦ ਨੂੰ ਕਿਹਾ ਜਾਂ ਇਕੱਲੀ ਔਰਤ ਨੂੰ ਕਿਹਾ, ਦੋਨਾਂ ਵਾਸਤੇ। ਔਰਤ ਨੂੰ ਵੀ ਕਿਹਾ ਹੈ ਜਿਹਦੇ ਨਾਲ ਤੇਰਾ ਆਨੰਦ ਕਾਰਜ ਹੋਇਆ, ਉਸ ਪਤੀ ਤੋਂ ਬਿਨਾ ਜਿਹੜਾ ਤੇਰੇ ਬਰਾਬਰ ਦਾ ਉਹ ਤੇਰਾ ਭਰਾ ਹੈ, ਛੋਟਾ ਤੇਰਾ ਪੁੱਤ ਵਰਗਾ, ਵੱਡਾ ਤੇਰਾ ਪਿਓ। ਇਹ ਭਾਵਨਾ ਰੱਖਣੀ। ਹੁਣ ਕਈ ਵਾਰ ਕਿਸੇ ਵੱਲ ਵੇਖੀਏ ਨਾ, ਸੋ ਸਤਿਗੁਰਾਂ ਦੀ ਕਿਰਪਾ ਹੋਈ ਹੈ, 5 ਪਿਆਰੇ ਸਾਹਿਬਾਨ ਸਤਿਗੁਰਾਂ ਦੀ ਹਜ਼ੂਰੀ ਵਿੱਚ ਪਹੁੰਚ ਚੁੱਕੇ ਨੇ। ਆਓ 5 ਪਿਆਰਿਆਂ ਦੇ ਸਨਮਾਨ ਵਿੱਚ ਸਾਰੇ ਗੱਜ ਕੇ ਜੈਕਾਰਾ ਗਜਾਈਏ। ਬੋਲੇ ਸੋ ਨਿਹਾਲ। ਸੋ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇੱਥੇ ਅੱਜ ਅੰਮ੍ਰਿਤ ਸੰਚਾਰ ਹੋਇਆ ਹੈ ਤੇ ਕਈ ਪ੍ਰਾਣੀ ਜਿਹੜੇ ਆ ਉਹ ਅੰਮ੍ਰਿਤ ਛਕ ਕਰਕੇ ਗੁਰੂ ਵਾਲੇ ਬਣ ਰਹੇ ਨੇ, ਬਣੇ ਨੇ। ਸਤਿ ਸ੍ਰੀ ਅਕਾਲ, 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 ਸਤਿ ਸ੍ਰੀ ਅਕਾਲ। ਗੱਜ ਕਰਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਗੁਰੂ ਕੇ 5 ਪਿਆਰੇ ਜਿਹੜੇ ਟੁੱਟੀਆਂ ਹੋਈਆਂ ਰੂਹਾਂ ਨੂੰ ਕਲਗੀਧਰ ਪਾਤਸ਼ਾਹ ਦੇ ਨਾਲ ਅੰਮ੍ਰਿਤ ਦੀ ਦਾਤ ਜੋ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਉਸ ਦੁਆਰਾ ਜੋੜ ਕਰਕੇ ਆਏ। ਇਹੀ ਸਾਡੇ ਵਾਸਤੇ ਸਭ ਤੋਂ ਉੱਤਮ ਹੈ। ਅੰਮ੍ਰਿਤ ਦੀ ਦਾਤ ਮਿਲਣੀ। ਗੁਰਮੁਖੋ ਧੰਨ ਗੁਰੂ ਅਮਰਦਾਸ ਜੀ ਫਰਮਾਉਂਦੇ ਨੇ, ਕਹੈ ਨਾਨਕ ਜਿਸਨੂੰ ਆਪ ਤੁਠਾ ਤਿਨ ਅੰਮ੍ਰਿਤ ਗੁਰ ਤੇ ਪਾਇਆ। ਸਾਰਿਆਂ ਨੂੰ ਨਹੀਂ ਮਿਲਦੀ। ਜਿਹਦੇ ਤੇ ਆਪ ਵਾਹਿਗੁਰੂ ਕਿਰਪਾਲੂ ਹੋਇਆ ਨਾ, ਦਇਆਲੂ ਹੋਇਆ, ਉਸ ਨੇ ਹੀ ਗੁਰੂ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਉਹਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਹੋਈ ਹੈ, ਇਹ ਰਹਿਮਤ ਹੋਈ। ਸੋ ਇਸ ਕਰਕੇ ਬਚਨ ਚੱਲ ਰਿਹਾ ਸੀ ਕਿ ਕਾਮ ਨੂੰ ਕੰਟਰੋਲ ਕਰਨਾ, ਵਿਕਾਰਾਂ ਨੂੰ ਕੰਟਰੋਲ ਕਰਨਾ। ਮਹਾਰਾਜ ਨੇ ਇਹ ਬਖਸ਼ਿਸ਼ ਕੀਤੀ ਹੈ ਕਿ ਸਾਨੂੰ ਕ੍ਰੋਧ ਦੀ ਲੋੜ ਨਹੀਂ, ਲੋੜ ਹੈ ਬਿਨਾਂ ਲੋੜ ਤੋਂ ਤੇ ਕੁਝ ਵੀ ਰੱਬ ਨੇ ਬਣਾਇਆ ਨਹੀਂਗਾ। ਕਾਮ ਦੀ ਵੀ ਲੋੜ ਹੈ ਤਾਂ ਬਣਾਇਆ, ਪਰ ਉਹਦਾ ਦਾਇਰਾ ਹੈ, ਹਰ ਚੀਜ਼ ਦਾ ਦਾਇਰਾ ਹੈ। ਅਸੀਂ ਪ੍ਰਸ਼ਾਦਾ ਛਕਦੇ ਨਾ, ਉਹ ਸਾਡੇ ਸਰੀਰ ਦੀ ਜ਼ਰੂਰਤ ਹੈ, ਪਰ ਤੁਸੀਂ ਲੋੜ ਤੋਂ ਵੱਧ ਖਾਓਗੇ ਉਹ ਵੀ ਤੁਹਾਨੂੰ ਦੁੱਖ ਦੇਊਗਾ। ਲੋੜ ਵੀ ਹੈ, ਜ਼ਰੂਰਤ ਤੋਂ ਵੱਧ ਪ੍ਰਸ਼ਾਦਾ ਛਕ ਲਓ ਤੁਸੀਂ ਦੁਖੀ ਹੋਗੇ। ਪਾਣੀ ਸਾਡੇ ਸਰੀਰ ਦੀ ਲੋੜ ਹੈ, ਲੋੜ ਤੋਂ ਵੱਧ ਪੀਓਗੇ ਆਫਰ ਜਾਓਗੇ, ਦੁੱਖ ਦੇਵੇਗਾ। ਉਨਾ ਪੀਣਾ ਚਾਹੀਦਾ ਨਾ ਜਿੰਨੀ ਲੋੜ ਹੈ। ਹਰ ਚੀਜ਼ ਦਾ ਦਾਇਰਾ ਹੈ। ਕ੍ਰੋਧ ਵੀ ਸਾਡੇ ਵਾਸਤੇ ਜ਼ਰੂਰੀ ਹੈ। ਬੱਚਿਆਂ ਨੂੰ ਗੁੱਸੇ ਵੀ ਹੋਣਾ ਪੈਂਦਾ ਤੇ ਬੱਚਿਆਂ ਨੂੰ
ਪਿਆਰ ਵੀ ਕਰਨਾ ਪੈਂਦਾ। ਕੱਲਾ ਪਿਆਰ ਵੀ ਵਿਗਾੜ ਦਿੰਦਾ ਹੈ ਤੇ ਕੱਲਾ ਗੁੱਸਾ ਵੀ ਨੁਕਸਾਨ ਕਰਦਾ। ਪਿਆਰ ਦੀ ਵੀ ਲੋੜ ਹੈ, ਜਿੱਥੇ ਜੰਗ ਕਰਨਾ ਉੱਥੇ ਵੀਰ ਰਸ ਦੀ ਵੀ ਲੋੜ ਹੈ। ਇਸੇ ਤਰ੍ਹਾਂ ਲੋਭ ਦੀ ਵੀ ਲੋੜ ਹੈ। ਜੇ ਹੁਣ ਤੁਹਾਡੇ ਕੋਲ ਲੋਭ ਨਾ ਹੋਵੇ, ਤੁਸੀਂ ਕਿਸੇ ਨੇ ਕੰਮ ਹੀ ਨਹੀਂ ਕਰਨਾ। ਲੋਭ ਹੈ ਨਾ ਵੀ ਘੰਟੇ ਦੇ ਇੰਨੇ ਮਿਲਣਗੇ, ਲੋਭ ਤੋਂ ਬਿਨਾ ਕੰਮ ਥੋੜਾ ਕਰੋਗੇ, ਦੁਕਾਨਾਂ ਥੋੜਾ ਚਲਾਓਗੇ, ਨੌਕਰੀਆਂ ਤੇ ਜਾਓਗੇ ਜੇ ਲੋਭ ਨਾ ਹੋਵੇ। ਜੇ ਤੁਸੀਂ ਲੋਭ ਹੀ ਛੱਡ ਦਿਓ, ਪਰ ਉਹਦਾ ਦਾਇਰਾ ਹੈ। ਬਾਰੇ ਕਹਿੰਦੇ ਚੰਗੀ ਕਮਾਈ ਕਰ 10 ਦੀ, ਕਿਸੇ ਨਾਲ ਧੋਖਾ ਨਾ ਕਰ। ਇਹ ਪਰ ਇਹੋ ਜਿਹਾ ਲੋਭ ਨਾ ਹੋਵੇ ਕਿ ਤੂੰ ਕਿਸੇ ਨੂੰ ਮਾਰ ਕਰਕੇ ਆਪਣਾ ਘਰ ਵਸਾਉਣਾ ਚਾਵੇਂ, ਤੂੰ ਕਿਸੇ ਨਾਲ ਧੋਖਾ ਕਰਕੇ ਆਪਣਾ ਘਰ ਬਣਾਵੇਂ, ਤੂੰ ਨਸ਼ੇ ਵੇਚ ਕਰਕੇ ਆਪਣਾ ਘਰ ਵਸਾਉਣਾ ਚਾਹੇ, ਤੂੰ ਕਿਸੇ ਦਾ ਘਰ ਉਜਾੜ ਕਰਕੇ ਆਪਣਾ ਘਰ ਵਸਾਉਣਾ ਚਾਵੇਂ। ਇਹੋ ਜਿਹਾ ਲੋਭ ਨਾ ਹੋਵੇ। ਲੋਭ ਦੀ ਵੀ ਲੋੜ ਹੈ, ਮੋਹ ਦੀ ਵੀ ਲੋੜ ਹੈ। ਜੇ ਮੋਹ ਨਾ ਹੁੰਦਾ ਤੇ ਬੱਚਿਆਂ ਨੂੰ ਪਾਲਣਾ ਹੀ ਕਿਸੇ ਨਹੀਂ। ਇਹ ਵੀ ਲੋੜ ਹੈ, ਮੋਹ ਵੀ ਮਾਰੇ। ਅਸੀਂ ਬਚਨ ਪੜ੍ਹਦੇ, ਕੁਰਬਾਨ ਕੀਤਾ ਤਿਸੈ ਬਿਠੋ ਜਿਨ ਮੋਹ ਮੀਠਾ ਲਾਇਆ। ਉਹ ਤੋਂ ਕੁਰਬਾਨ ਜਾਈਏ ਜਿਹਨੇ ਮੋਹ ਪੈਦਾ ਕੀਤਾ। ਹੰਕਾਰ ਦੀ ਵੀ ਲੋੜ ਹੈ, ਸਵੈਮਾਨ ਹੋਣਾ ਚਾਹੀਦਾ। ਆਪਣੇ ਆਪ ਤੇ ਨਹੀਂ, ਗੁਰੂ ਤੇ ਕਰਨਾ ਚਾਹੀਦਾ ਕਿ ਮੇਰਾ ਗੁਰੂ ਏਡਾ ਵੱਡਾ ਹੈ, ਮੈਨੂੰ ਕਿਸੇ ਦੀ ਪਰਵਾਹ ਹੀ ਕੋਈ ਨਹੀਂ। ਹੋਣਾ ਚਾਹੀਦਾ ਮਾਣ। ਜੇ ਮਾਣ ਕੀਤਾ ਸੀ ਭਾਈ ਤਾਰੂ ਸਿੰਘ ਨੇ ਤੇ ਕਿਸੇ ਦੀ ਜ਼ਰੂਰਤ ਨਹੀਂ ਉਹਦੇ ਕੇਸ ਕੱਟ ਸਕੇ। ਮਾਣ ਹੈ ਨਾ ਗੁਰੂ ਤੇ। ਮਾਣ ਕਰੋ ਤਦ ਉਪਰੇ ਮੇਰੇ ਪ੍ਰੀਤਮ ਪਿਆਰੇ। ਇਹਨਾਂ ਪੰਜਾਂ ਦਾ ਕੰਟਰੋਲ, ਇਹਨਾਂ ਨੂੰ ਮਹਾਰਾਜ ਨੇ ਕੰਟਰੋਲ ਕਰਨਾ ਦੱਸਿਆ ਵੀ ਇਹਨਾਂ ਨੂੰ ਕਿਵੇਂ ਕੰਟਰੋਲ ਵਿੱਚ ਰੱਖਣਾ। ਲੋੜ ਤੋਂ ਵੱਧ ਕਿਸੇ ਚੀਜ਼ ਦੀ ਵਰਤੋਂ ਕਰੋਗੇ ਉਹ ਤੁਹਾਡਾ ਨੁਕਸਾਨ ਕਰੇਗਾ। ਆ ਕਈ ਵਾਰ ਕਹਿ ਦਿੰਦੇ ਨਾ ਕਿ ਕਿਸੇ ਵੱਲ ਵੇਖਣਾ ਨਹੀਂ ਚਾਹੀਦਾ। ਕੀ ਇਹ ਵੇਖਣ ਨਾਲ ਕੀ ਹੋ ਜਾਏਗਾ? ਕਿਸੇ ਭੈਣ ਨੂੰ ਵੇਖ ਲਿਆ, ਮਾਂ ਨੂੰ ਵੇਖ ਲਿਆ, ਧੀ ਨੂੰ ਵੇਖ ਲਿਆ, ਕੀ ਹੋਊਗਾ? ਜੇ ਤੁਹਾਡੀ ਨਿਗਾਹ ਮੈਲੀ ਨਾ, ਫਿਰ ਤੁਸੀਂ ਬਿਨਾਂ ਵੇਖਣ ਤੋਂ ਵੀ ਗੰਦੇ ਜੇ। ਜੇ ਤੁਹਾਡੀ ਨਿਗਾਹ ਮੈਲੀ ਨਾ, ਤੁਹਾਡੇ ਅੰਦਰ ਮੈਲ ਆ, ਫਿਰ ਤੁਸੀਂ ਵੇਖੋ ਨਾ ਵੀ ਤਾਂ ਵੀ ਤੁਹਾਡੇ ਅੰਦਰ ਵਿਕਾਰ ਫੁਰਨੇ ਚੱਲਦੇ ਆ। ਤੇ ਜੇ ਤੁਹਾਡੇ ਅੰਦਰ ਮੈਲ ਨਹੀਂ, ਕਿਸੇ ਨੂੰ ਤੁਸੀਂ ਭੈਣ ਦੇ ਰੂਪ ਵਿੱਚ ਦੇਖ ਰਹੇ ਆ, ਕਿਸੇ ਨੂੰ ਤੁਸੀਂ ਮਾਂ ਦੇ ਰੂਪ ਵਿੱਚ ਦੇਖ ਰਹੇ ਆ, ਕਿਸੇ ਨੂੰ ਧੀ ਦੇ ਰੂਪ ਵਿੱਚ ਦੇਖ ਰਹੇ ਆ। ਭਾਈ ਗੁਰਦਾਸ ਜੀ ਲਿਖਦੇ ਨੇ, ਵੇਖ ਪਰਾਈਆਂ ਚੰਗੀਆਂ। ਕਦੋਂ ਆਖਿਆ ਨਾ ਵੇਖ? ਪਰ ਕਹਿੰਦੇ ਚੰਗੀਆਂ ਨੂੰ ਵੇਖੀ, ਮਾੜੀਆਂ ਨੂੰ ਨਾ ਵੇਖੀ। ਚੰਗੇ ਜੀਵਨ ਵਾਲਿਆਂ ਨੂੰ ਵੇਖ। ਵੇਖ ਪਰਾਈਆਂ ਚੰਗੀਆਂ, ਪਰ ਕਿੱਦਾਂ ਵੇਖ? ਮਾਵਾਂ ਭੈਣਾਂ ਧੀਆਂ ਜਾਣਾ, ਉਹਨਾਂ ਨੂੰ ਮਾਂ ਦੇ ਰੂਪ ਵਿੱਚ ਵੇਖ, ਭੈਣ ਦੇ ਰੂਪ ਵਿੱਚ ਵੇਖ, ਧੀ ਦੇ ਰੂਪ ਵਿੱਚ ਵੇਖ। ਵੇਖਣ ਤੋਂ ਮਾੜਾ ਨਹੀਂਗਾ, ਵੇਖਣ ਨਾਲ ਮਾੜਾ ਨਹੀਂ ਹੋਵਾਂਗੇ। ਦ੍ਰਿਸ਼ਟੀ ਨਹੀਂ ਮਾੜੀ ਹੋਣੀ ਚਾਹੀਦੀ। ਚੱਲਣਾ ਤੁਸੀਂ ਵੇਖ ਕੇ, ਵੇਖਣ ਤੋਂ ਬਿਨਾਂ ਕਿਵੇਂ ਚੱਲੋਗੇ? ਅੱਖਾਂ ਨੂੰ ਤੁਸੀਂ ਵੇਖਣ ਵਾਸਤੇ ਦਿੱਤੀਆਂ ਮਾਰੇ ਨੇ। ਵੇਖਣ ਵਾਲੀ ਦ੍ਰਿਸ਼ਟੀ ਨਹੀਂ ਮਾੜੀ ਹੋਣੀ। ਇਸ ਕਰਕੇ ਇਹ ਪੰਜਾਂ ਨੂੰ ਕੰਟਰੋਲ ਕਰਨਾ ਇਹ ਅੰਦਰਲੇ ਤੌਰ ਤੇ ਸੂਰਮੇ ਦੀ ਗੱਲ। ਜਾ ਕਉ ਹਰ ਰੰਗ ਲਾਗੂ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ ਆਤਮ ਜਿਣੈ। ਆਤਮ ਦਾ ਅਰਥ ਇੱਥੇ ਮਨ। ਮਨ ਨੂੰ ਜਿੱਤ ਲਿਆ ਸਗਲ ਵਸਤ ਆ ਕੇ। ਕਿਉਂਕਿ ਸਾਰੇ ਕਰਮ, ਅੱਖਾਂ ਜਿਹੜੀਆਂ, ਇਹਨਾਂ ਸਾਰੀਆਂ ਜਿਹੜੀਆਂ ਸਾਡੀਆਂ ਇੰਦਰੀਆਂ ਨਾ, ਇਹਨਾਂ ਦਾ ਜਿਹੜਾ ਡਰਾਈਵਰ ਹੈ ਨਾ, ਉਹ ਸਾਡਾ ਮਨ ਹੈ। ਤੇ ਜੇ ਡਰਾਈਵਰ ਸਾਡੇ ਕੰਟਰੋਲ ਵਿੱਚ ਹੋਵੇਗਾ, ਬਾਕੀ ਸਾਰੇ ਆਪਣੇ ਕੋਲ ਕੰਟਰੋਲ। ਜੋ ਮਨ ਕਹਿੰਦਾ ਹੈ ਉਹੀ ਸਾਡੇ ਸਭ ਇੰਦਰੀ ਕਰਦੇ ਆ। ਇਸ ਕਰਕੇ ਆਤਮ ਜਿਣੈ ਸਗਲ ਵਸਤਾ ਕੈ, ਜਾ ਕਾ ਸਤਿਗੁਰ ਪੂਰਾ। ਜਿਨੇ ਆਤਮਾ ਨੂੰ, ਮਨ ਨੂੰ ਜਿੱਤ ਲਿਆ, ਉਹਦੇ ਵਾਸ ਸਭ ਕੁਝ ਹੋ ਗਿਆ। ਪਰ ਮਨ ਜਿੱਤਦਾ ਉਹ ਹੈ ਜਾ ਕਾ ਸਤਿਗੁਰ ਪੂਰਾ, ਜਿਹਦਾ ਸਤਿਗੁਰੂ ਪੂਰਾ। ਇਹ ਸਾਨੂੰ ਅੰਤਰੀਵ ਤੌਰ ਤੇ ਸੂਰਮਾ ਬਣਾਇਆ, ਸੰਤ ਬਣਾਇਆ, ਤੇ ਬਾਹਰੀ ਤੌਰ ਤੇ ਸਾਨੂੰ ਮਹਾਰਾਜ ਨੇ ਹੋਲੇ ਮਹੱਲੇ ਦੀ ਬਖਸ਼ਿਸ਼ ਕੀਤੀ ਹੈ। ਹੋਲਾ ਮਹੱਲਾ ਰੰਗਾਂ ਦਾ ਤਿਉਹਾਰ ਨਹੀਂ, ਸਤਿਗੁਰਾਂ ਨੇ ਇਹ ਸਾਨੂੰ ਸ਼ਾਸਤਰ ਵਿਦਿਆ ਦਾ ਅਭਿਆਸ ਦਿੱਤਾ। ਉਹ ਅਸੀਂ ਛੱਡਤੇ। ਸਵੈ ਰੱਖਿਆ ਕਰਨੀ ਤੁਹਾਨੂੰ ਸ਼ਾਸਤਰ ਚਾਹੀਦੇ ਕੋਲ। ਅੱਜ ਤੇ ਸਾਡੇ ਕੋਲੋਂ ਇਹ ਚੀਜ਼ਾਂ ਦੂਰ ਕਰਨ ਵਾਸਤੇ ਸਾਡੇ ਵਿੱਚ ਕਈ ਪ੍ਰਮਾਣ ਪਤਾ ਕੀ ਦਿੰਦੇ ਆ? ਹੁਣ ਜੀ ਮਜਾਈਲਾਂ ਦਾ ਯੁੱਗ ਆ ਗਿਆ ਜੀ, ਹੁਣ ਤੇ ਆਟੋਮੈਟਿਕ ਗੰਨਾਂ ਆ ਗਈਆਂ ਜੀ, ਹੁਣ ਆ ਕਿਰਪਾਨ ਨਾਲ ਕੀ ਕਰੋਗੇ, ਫਲਾਣੇ ਨਾਲ ਕੀ ਕਰੋਗੇ। ਦੇਖੋ ਕਿਹੋ ਜੀ ਸਾਡੀ ਸੋਚ। ਹੁਣ ਤੁਸੀਂ ਤੁਰੇ ਜਾ ਰਹੇ ਆ, ਤੁਹਾਡੇ ਤੇ ਕੋਈ ਅਚਨਚੇਤ ਹਮਲਾ ਕਰਦਾ ਤੇ ਤੁਸੀਂ ਮਜਾਇਲ ਲੈਣ ਜਾਓਗੇ? ਕੌਣ ਤੁਹਾਡੇ ਵਾਸਤੇ ਮਜਾਇਲ ਲੈ ਕੇ ਆਊਗਾ? ਉਦੋਂ ਤੁਹਾਡੇ ਕੋਲ ਜਿਹੜਾ ਸ਼ਸਤਰ ਉਹੀ ਚਲਾਓਗੇ ਜਿਹੜਾ ਤੁਹਾਨੂੰ ਅਲਾਉਡ ਹੈ। ਗੰਨਾ ਸਾਰੇ ਨਹੀਂ ਖਰੀਦ ਸਕਦੇ, ਪਰ ਕਿਰਪਾਨ ਹਰ ਸਿੱਖ ਪਹਿਨ ਸਕਦਾ ਹੈ। ਸਤਿਗੁਰਾਂ ਨੇ ਇਹੋ ਜਿਹਾ ਸ਼ਸਤਰ ਹਰ ਕੋਈ ਪਹਿਨ ਸਕਦਾ, ਹਰ ਕੋਈ ਕੋਲ ਰੱਖ ਸਕਦਾ, ਆਪਣੀ ਸਵੈ ਰੱਖਿਆ ਕਰ ਸਕਦਾ, ਕਿਸੇ ਦੀ ਰੱਖਿਆ ਕਰ ਸਕਦਾ ਹੈ। ਅਨੇਕਾਂ ਬੀਬੀਆਂ ਦਾ ਇਤਿਹਾਸ ਹੁੰਦਾ ਹੈ ਜਿਨ੍ਹਾਂ ਨੇ ਆਪਣੀ ਪੱਤ ਬਚਾਈ ਤੇ ਕਈਆਂ ਹੋਰਨਾਂ ਦੀ ਪੱਤ ਬਚਾਈ ਇਸ ਕਿਰਪਾਨ ਨਾਲ। ਇਹ ਕਿਰਪਾਨ ਕੇਵਲ ਸ਼ਸਤਰ ਨਹੀਂ, ਕਿਰਪਾਨ ਪਾਣ ਧਾਰੀਆਂ ਕਰੋੜ ਪਾਪ ਟਾਰੀਆਂ। ਕਰੋੜਾਂ ਪਾਪਾਂ ਨੂੰ ਕੱਟਣ ਵਾਲੀ ਹੈ।
ਇਹ ਕਿਰਪਾਨ ਕਿਰਪਾ ਪਲੱਸ ਆਣ, ਮਜਲੂਮ ਤੇ ਕਿਰਪਾ ਕਰਨੀ ਤੇ ਆਪਣੀ ਆਣ ਸ਼ਾਨ ਵਾਸਤੇ ਵਰਤਣੀ। ਇਹ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਤੇ ਸਾਡਾ ਹੋਲਾ ਮਹੱਲਾ ਮਨਾਇਆ ਹੋਇਆ ਉਦੋਂ ਹੀ ਸਫਲਾ ਹੈ ਜਦੋਂ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਆਪਣੇ ਮਨ ਨੂੰ ਆਪਣੀ ਆਤਮਾ ਨੂੰ ਵੀ ਉਹਦੇ ਨਾਮ ਰੰਗ ਵਿੱਚ ਬਾਣੀ ਵਿੱਚ ਰੰਗ ਲਵਾਂਗੇ ਅਤੇ ਬਾਹਰੀ ਤੌਰ ਤੇ ਵੀ ਜੋ ਸਤਿਗੁਰਾਂ ਨੇ ਸਾਨੂੰ ਕਕਾਰ ਬਖਸ਼ਿਸ਼ ਕੀਤੇ ਆ, ਸ਼ਾਸਤਰ ਬਖਸ਼ਿਸ਼ ਕੀਤੇ ਆ, ਉਹ ਧਾਰਨ ਕਰਾਂਗੇ ਤਾਂ ਹੋਲਾ ਮਹੱਲਾ ਮਨਾਇਆ ਹੋਇਆ ਸਫਲਾ ਹੈ। ਨਹੀਂ ਤੇ ਆ 14ਵਾਂ ਸਮਾਗਮ ਮੇਰੇ ਖਿਆਲ ਨਾਲ ਚੱਲ ਰਿਹਾ ਹੈ, ਅੱਗੇ ਕਈ ਮਨਾ ਲਏ ਤੇ ਹੁਣ ਵੀ ਅੱਗੇ ਮਨਾਈ ਜਾਵਾਂਗੇ। ਫਿਰ ਲਾਭ ਕੋਈ ਨਹੀਂ ਬਹੁਤਾ, ਲਾਭ ਤਾਂ ਨਹੀਂ ਆ ਖਾਇਆ ਪੀਆ ਤੇ ਘਰ ਨੂੰ ਗਏ ਪਦਾਰਥ ਤਾਂ ਘਰਾਂ 'ਚ ਵੀ ਹੈਗੇ ਆ ਤੇ ਇਕੱਲਾ ਖਾਣ ਪੀਣ ਵਾਸਤੇ ਤੇ ਆਪਾਂ ਆਏ ਨਹੀਂ, ਇਹ ਸਭ ਕੁਝ ਆਪਾਂ ਘਰਾਂ 'ਚ ਬਣਦਾ ਆਪਾਂ ਛਕਦੇ ਆ। ਚਲੋ ਇਹ ਵੀ ਪਦਾਰਥ ਸੰਗਤ ਸੇਵਾ ਕਰਦੀਆਂ ਸੰਗਤਾਂ ਛਕਣੇ ਆ, ਤੁਸੀਂ ਛਕੋ, ਮਾੜੀ ਗੱਲ ਨਹੀਂ। ਪਰ ਤੁਸੀਂ ਆਖੋ ਇਹਨਾਂ ਵਾਸਤੇ ਆਏ ਆ, ਇਹ ਤੇ ਸਾਰਿਆਂ ਦੇ ਘਰਾਂ 'ਚ ਰੱਬ ਨੇ ਦਿੱਤੇ, ਕਿਸੇ ਨੂੰ ਕੋਈ ਘਾੜ ਨਹੀਂ, ਸਾਰੇ ਬਣਾ ਬਣਾ ਕੇ ਛਕਦੇ ਆ, ਕੋਈ ਵੱਡੀ ਗੱਲ ਨਹੀਂ। ਪਰ ਵੱਡੀ ਗੱਲ ਆ ਕਿ ਅਸੀਂ ਗੁਰੂ ਦੀ ਬਖਸ਼ਿਸ਼ ਲੈਣਾ, ਗੁਰੂ ਦੀਆਂ ਰਹਿਮਤਾਂ ਲੈਣ ਵਾਸਤੇ। ਗੁਰੂ ਕਿਰਪਾ ਕਰੇ ਅਸੀਂ ਅੰਮ੍ਰਿਤਧਾਰੀ ਹੋ ਕਰਕੇ ਗੁਰੂ ਵਾਲੇ ਬਣ ਕਰਕੇ ਆਪਣਾ ਜੀਵਨ ਸਵਾਰੀਏ। ਇਤਨੀ ਸੇਵਾ ਪ੍ਰਵਾਨ ਕਰਿਓ, ਭੁੱਲਾਂ ਦੀ ਖਿਮਾ ਬਖਸ਼ਿਓ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਕਥਾ ਸਰਵਣ ਕਰਵਾ ਰਹੇ ਸਨ ਹਜ਼ੂਰੀ ਕਥਾਵਾਚਕ ਗਿਆਨੀ ਭਾਈ ਦਿਲਬਾਗ ਸਿੰਘ ਜੀ, ਦਮਦਮੀ ਟਕਸਾਲ। ਆਓ ਹੁਣ ਆਪਾਂ ਰਾਗੀ ਭਾਈ ਜਸਵੰਤ ਸਿੰਘ ਜੀ ਦੇ ਜਥੇ ਪਾਸੋਂ 2:50 ਤੱਕ ਗੁਰਬਾਣੀ ਕੀਰਤਨ ਸਰਵਣ ਕਰੀਏ। 2:50 ਤੱਕ ਭਾਈ ਜਸਵੰਤ ਸਿੰਘ ਜੀ ਆਪ ਜੀ ਨੂੰ ਕੀਰਤਨ ਸਰਵਣ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। हे गुरु हम अवगुण भरे एक गुण नाही, अमृत छाड़ बिखे बिखे, माया मोह परम पे भूले, सुत दारा स्यों प्रीत लगा। एक उत्तम पंथ सुनियो गुर संगत, तह मिलंत जम त्रास मिटाई। एक अरदास पाठ की रत की, गुरु रामदास राखो शरणा। गुरु रामदास राखो शरणा। गुरमुख सखिया सिख, गुरु
ਮਿਲਾਇਆ। ਗੁਰਮੁਖ ਸਖੀਆ ਸਿੱਖ ਗੁਰੂ ਮਿਲਾਇਆ। ਗੁਰਮੁਖ ਸਖੀਆ ਸਿੱਖ ਗੁਰੂ ਮਿਲਾਇਆ। ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੇ ਲਾਇਆ। ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੇ ਲਾਇਆ। ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੇ ਲਾਇਆ। ਗੁਰਮੁਖ ਸਖੀਆ ਸਿੱਖ ਗੁਰੂ ਮਿਲਾਇਆ। ਗੁਰਮੁਖ ਸਖੀਆ ਸਿੱਖ ਗੁਰੂ ਮਿਲਾਇਆ। ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੇ ਲਾਇਆ। ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੇ ਲਾਇਆ। ਗੁਰਮੁਖ ਸਖੀਆ ਸਿੱਖ ਗੁਰੂ ਮਿਲਾਇਆ। ਗੁਰਮੁਖ ਸਖੀਆ ਸਿੱਖ ਗੁਰੂ ਮਿਲਾਇਆ। ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੇ ਲਾਇਆ। ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੇ ਲਾਇਆ। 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 ਜਿਨਾ ਗੁਰ ਪਿਆਰਾ ਮਨ ਚਿਤ ਜਿਨਾ ਗੁਰ ਪਿਆਰਾ ਮਨ ਚਿਤ ਗੁਰ ਪਿਆਰਾ ਮਨ ਚਿਤ ਜਿਨਾ ਗੁਰ ਪਿਆਰਾ ਮਨ ਚਿਤ ਤਿਨਾ ਪਾਉ ਗੁਰੂ ਦੇਵਾਈਆ। ਗੁਰੂ ਦੇਵਾਈਆ। ਤਿਨਾ ਪਾਉ ਗੁਰੂ ਦੇਵਾਈਆ। ਤਿਨਾ ਪਾਉ ਗੁਰੂ ਦੇਵਾਈਆ। ਤਿਨਾ ਪਾਉ ਗੁਰੂ ਦੇਵਾਈਆ। ਪਾਉ ਗੁਰੂ ਦੇਵਾਈਆ। ਪਾਉ ਗੁਰੂ ਦੇਵਾਈਆ। ਗੁਰਮੁਖ ਸਖੀਆ ਸਿੱਖ ਗੁਰੂ ਮਿਲਾਇਆ। ਗੁਰਮੁਖ ਸਖੀਆ ਸਿੱਖ ਗੁਰੂ ਮਿਲਾਇਆ। ਗੁਰੂ ਮਿਲਾਇਆ। ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੇ ਲਾਇਆ। ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੇ ਲਾਇਆ। ਜਿਨਾ ਗੁਰ ਪਿਆਰਾ ਮਨ ਚਿਤ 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 ਜਨ ਪਿਆਰਾ ਮਨ ਚਿਤ ਤਿਨਾ ਪਾਉ ਗੁਰੂ ਦੇਵਾਈਆ। ਚਿਤ ਤਿਨਾ ਪਾਉ ਗੁਰੂ ਦੇਵਾਈਆ। ਗੁਰ ਸਿੱਖਾ ਇੱਕੋ ਪਿਆਰ
ਕੋ ਪਿਆਰ, ਗੁਰ ਸਿਖਾਏ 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 ਕੋ ਪਿਆਰ, ਗੁਰ ਮਿਤਾ ਪੁਤਾ ਪਾਇਆ, ਪਾਇਆ, ਗੁਰਮੁਖ ਸਖੀਆ ਸਿਖ ਗੁਰਮੁਖ ਸਖੀਆ ਸਿਖ ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੇ ਲਾਇਆ, ਸੇਵਕ ਗੁਰ ਪਾਸ, ਇੱਕ ਗੁਰ ਕਾਰੇ ਲਾਇਆ, ਇੱਕ ਗੁਰ ਕਾਰ, ਇੱਕ ਗੁਰ ਕਾਰ, ਇੱਕ ਗੁਰ ਕਾਰ, ਇੱਕ ਗੁਰ ਕਾਰ, ਇੱਕ ਗੁਰ ਕਾਰੇ ਲਾਇਆ, ਇੱਕ ਗੁਰ ਕਾਰੇ ਲਾਇਆ, ਇੱਕ ਗੁਰ ਕਾਰੇ ਲਾਇਆ, ਗੁਰ ਸਤਿਗੁਰ ਬੋਲੋ ਸਭ, ਸਤਿਗੁਰ ਬੋਲੋ ਸਭ, ਸਤਿਗੁਰ ਬੋਲੋ ਸਭ, ਗੁਰ ਸਤਿਗੁਰ ਬੋਲੋ ਸਭ, ਗੁਰ ਸਤਿਗੁਰ ਬੋਲੋ ਸਭ, ਸਤਿਗੁਰ ਬੋਲੋ ਸਭ, ਗੁਰ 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 ਸਤਿਗੁਰ ਬੋਲੋ ਸਭ, ਸਤਿਗੁਰ ਬੋਲੋ ਸਭ, ਗੁਰ ਸਤਿਗੁਰ ਬੋਲੋ ਸਭ, ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਇਆ, ਗੁਰ ਆਖ ਗੁਰੂ ਜੀਵਾਇਆ, ਆਖ ਗੁਰੂ ਜੀਵਾਇਆ, ਗੁਰ ਆਖ ਗੁਰੂ ਜੀਵਾਇਆ, ਗੁਰਮੁਖ ਸਖੀਆ ਸਿਖਾ, ਗੁਰੂ ਮਿਲਾਇਆ, ਗੁਰਮੁਖ ਸਿੱਖ ਗੁਰੂ ਗੁਰੂ ਮਿਲਾਇਆ, ਮਿਲਾਇਆ ਗੁਰੂ ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੇ ਲਾਇਆ, ਇੱਕ ਗੁਰ ਆਸ, ਇੱਕ ਗੁਰ ਤਾਰੇ ਲਾਇਆ, ਗੁਰ ਸਤਿਗੁਰ ਬੋਲੋ ਸਭ, ਸਤਿਗੁਰ ਬੋਲੋ ਸਭ, ਗੁਰ ਸਤਿਗੁਰ ਬੋਲੋ ਸਭ, ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਇਆ, ਗੁਰ ਆਖ ਗੁਰੂ ਜੀਵਾਇਆ, ਗੁਰ ਆਖ ਗੁਰੂ ਜੀਵਾਇਆ, ਗੁਰੂ ਜੀਵਾਇਆ, ਵਾਹਿਗੁਰੂ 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 ਵਾਹਿਗੁ
ਗੁਰੂ ਮਿਲਾਇਆ ਮਿਲਾਇਆ ਗੁਰੂ ਮਿਲਾਇਆ ਵਾਹਿਗੁਰੂ ਇੱਕ ਸੇਵਕ ਗੁਰ ਪਾਸ ਗੁਰੂ ਵਾਹਿਗੁਰੂ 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 ਗੁਰਮੁਖ ਸਖੀਆ ਸਿਖਾ ਗੁਰੂ ਮਿਲਾਇਆ ਗੁਰਮੁਖ ਸਖੀਆ ਸਿਖਾ ਗੁਰੂ ਮਿਲਾਇਆ ਗੁਰੂ ਮਿਲਾਇਆ ਮਿਲਾਇਆ ਗੁਰੂ ਮਿਲਾਇਆ ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੇ ਲਾਇਆ ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੇ ਲਾਇਆ ਗੁਰਮੁਖ ਸਖੀਆ ਸਿਖ ਗੁਰੂ ਮਿਲਾਇਆ ਗੁਰਮੁਖ ਸਖੀਆ ਸਿਖ ਗੁਰੂ ਮਿਲਾਇਆ ਬਹੁਤ ਜਨਮ ਵਿਚਰੇ ਥੇ ਮਾਧੋ ਬਹੁਤ ਜਨਮ ਵਿਚਰੇ ਥੇ ਮਾਧੋ ਇਹ ਜਨਮ ਤੁਮਾਰੇ ਲੈ ਇਹ ਜਨਮ ਤੁਮਾਰੇ ਇਹ ਜਨਮ ਤੁਮਾਰੇ ਲੈ ਇਹ ਜਨਮ ਤੁਮਾਰੇ ਇਹ ਜਨਮ ਤੁਮਾਰੇ ਲੈ ਇਹ ਜਨਮ ਤੁਮਾਰੇ ਬਹੁਤ ਜਨਮ ਵਿਚਰੇ ਥੇ ਮਾਧੋ ਬਹੁਤ ਜਨਮ ਵਿਚਰੇ ਥੇ ਮਾਧੋ ਇਹ ਜਨਮ ਤੁਮਾਰੇ ਲੈ ਇਹ ਜਨਮ ਤੁਮਾਰੇ ਇਹ ਜਨਮ ਤੁਮਾਰੇ ਲੇਖੇ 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 ਧੰਨ ਗੁਰ ਤੇਗ ਬਹਾਦਰ ਸਾਹਿਬ ਧੰਨ ਗੁਰ ਤੇਗ ਬਹਾਦਰ ਧੰਨ ਗੁਰ ਤੇਗ ਬਹਾਦਰ ਸਾਹਿਬ ਧੰਨ ਗੁਰ ਤੇਗ ਬਹਾਦਰ ਸਾਹਿਬ ਇਹ ਜਨਮ ਤੁਮਾਰੇ ਲੈ ਇਹ ਜਨਮ ਤੁਮਾਰੇ ਇਹ ਜਨਮ ਤੁਮਾਰੇ
ਹਮ ਸਰ ਦੀਨ ਦਇਆਲ ਨ ਤੁਮ ਸਰ। ਹਮ ਸਰ ਦੀਨ ਦਇਆਲ ਨ ਤੁਮ ਸਰ। अब पतियार क्या कीजे, अब पतियार क्या कीजे, अब पतियार क्या कीजे, अब पतियार क्या कीजे। बचनी तो मोर मन मान, बचनी बचनी तोर मोर मन मान, बचनी तोर मोर मन मान। जन को पूरन दीजे, जन को पूरन दीजे, जन को पूरन दीजे, जन को पूरन दीजे। बहुत जन्म बिछड़े थे माधो, बहुत जन्म बिछड़े थे माधो। जन्म तुम्हारे ले, जन्म तुम्हारे ले, जन्म तुम्हारे ले, जन्म तुम्हारे। बहुत जन्म बिछड़े थे माधो, बहुत जन्म बिछड़े थे माधो। यह जन्म तुम्हारे लेके, यह जन्म तुम्हारे लेके, यह जन्म तुम्हारे लेके, बल बल जाओ रमैया कार में, हाँ बल बल जाओ रमैया कार में, हाँ बल बल जाओ रमैया कार में, हाँ बल बल जाओ रमैया कार। हाँ बल बल जाओ, बल बल जाओ, बल बल जाओ, बल बल जाओ, हाँ बल बल जाओ, बल बल जाओ, बल बल जाओ, बल हाँ बल बल जाओ रमैया कार में, हाँ बल बल जाओ रमैया कार में। कारण कवन अमोल, कारण कवन अमोल, हाँ कारण कवन अमोल, कारण कवन अमोल। बिछड़े थे माधो, बहुत जन्म बिछड़े थे माधो,
ਕਿਰਪਾ ਦਰਸ਼ਨ ਦੇਖੈ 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 ਦਰਸ਼ਨ ਦੇਖੈ ਕਿਰਪਾ ਦਰਸ਼ਨ ਦੇਖੈ ਦਰਸ਼ਨ ਦੇਖ ਜੀਵਾ ਗੁਰ ਤੇਰਾ ਦਰਸ਼ਨ ਦੇਖ ਜੀਵਾ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ ਇਹ ਬਿਨਤੀ ਸੁਣ ਪ੍ਰਭ ਮੇਰੇ ਦੇਹ ਨਾਮ ਕਰ ਆਪਣੇ ਚਿਹਰੇ ਦੇਹ ਨਾਮ ਕਰ ਆਪਣੇ ਚਿਹਰੇ ਵਾਹਿਗੁਰੂ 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 ਬਹੁਤ ਜਨਮ ਵਿਚਰੇ ਦੇ ਮਾਧੋ ਬਹੁਤ ਜਨਮ ਵਿਚਰੇ ਤੇ ਮਾਧੋ ਇਹ ਜਨਮ ਤੁਮਾਰੇ ਲੈ ਕੇ ਇਹ ਜਨਮ ਤੁਮਾਰੇ जन्म तुम्हारे लेके जन्म तुम्हारे लेके जन्म तुम्हारे लेके जन्म तुम्हारे जन्म तुम्हारे लेके जन्म तुम्हारे लेके जन्म तुम्हारे लेके जन्म तुम्हारे लेके
ਵਿਚਰੇ ਥੇ ਮਾਧੋ ਬਹੁਤ ਜਨਮ ਵਿਚਰੇ ਥੇ ਮਾਧੋ ਇਹ ਜਨਮ ਤੁਮਾਰੇ ਲੈ ਇਹ ਜਨਮ ਤੁਮਾਰੇ ਇਹ ਜਨਮ ਤੁਮਾਰੇ ਲੈ ਇਹ ਜਨਮ ਤੁਮਾਰੇ ਲੈ ਵਾਹਿਗੁਰੂ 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 ਦਮ ਨਾ ਬਿਰਥਾ ਜਾਏ ਦਮ ਨਾ ਬਿਰਥਾ ਜਾਏ ਦਮ ਨਾ ਬਿਰਥਾ ਜਾਏ ਦਮ ਨਾ ਬਿਰਥਾ ਜਾਏ ਦਮ ਦਮ ਸਦਾ ਤੁਮਾਰਦਾ ਦਮ ਨਾ ਬਿਰਥਾ ਜਾਏ ਦਮ ਸਦਾ ਤੁਮਾਰਦਾ ਦਮ ਨਾ ਬਿਰਥਾ ਜਾਏ ਦਮ ਨਾ ਬਿਰਥਾ ਜਾਏ ਦਮ ਨਾ ਬਿਰਥਾ ਜਾਏ ਦਮ ਦਮ ਵਾਹਿਗੁਰੂ ਦਮ ਦਮ ਵਾਹਿਗੁਰੂ ਦਮ ਦਮ ਵਾਹਿਗੁਰੂ ਵਾਹਿਗੁਰੂ ਦਮ ਦਮ ਵਾਹਿਗੁਰੂ ਦਮ ਦਮ ਵਾਹਿਗੁਰੂ ਵਾਹਿਗੁਰੂ ਤੁਰ ਖਸਮੇ ਕਾ ਹੁਕਮ ਪਿਆ ਬਿਨ ਸਤਿਗੁਰ ਚੇਤੇ ਆ ਨਾ ਜਾਏ ਤੁਰ ਖਸਮੇ ਕਾ ਹੁਕਮ ਪਿਆ ਬਿਨ ਸਤਿਗੁਰ ਚੇਤੇ ਆ ਨਾ ਜਾਏ ਤੁਰ ਖਸਮੇ ਕਾ ਹੁਕਮ ਪਿਆ ਬਿਨ ਸਤਿਗੁਰ ਚੇਤੇ ਆ ਨਾ ਜਾਏ ਸਤਿਗੁਰ ਮਿਲੀਐ ਅੰਤਰ ਰਵ ਰਹਿਆ ਸਦਾ ਰਹਾ ਲਿਵ ਲਾਏ ਸਤਿਗੁਰ ਮਿਲੀਐ ਅੰਤਰ ਰਹਿਆ ਸਦਾ ਰਹਾ ਲਿਵ ਲਾਏ ਸਤਿਗੁਰ ਮਿਲੀਐ ਅੰਤਰ ਰਵ ਰਹਿਆ ਸਦਾ ਰਹਾ ਲਿਵ ਲਾਏ ਸਤਿਗੁਰ ਮਿਲੀਐ ਅੰਤਰ ਰਵ ਰਹਿਆ ਸਦਾ ਰਹਾ ਲਿਵ ਲਾਏ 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 ਵਾਹਿਗੁਰੂ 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 ਵਾਹਿਗੁਰੂ
ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਸਦਾ ਸੰਭਾਲ ਦਾ, ਦਮ ਨਾ ਬਿਰਥਾ ਜਾਏ, ਦਮ ਸਦਾ ਸੰਭਾਲ ਦਾ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ। ਵਾਹਿਗੁਰੂ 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 जन्म मरण का पाओ गया, जीवन पद भी पाए, जन्म मरण का पाओ गया, जीवन पद भी पाए, जन्म मरण का पाओ गया, जीवन पद भी पाए, जन्म मरण का पाओ गया, जीवन पद भी पाए। नानक ਇਹ ਮਰਤਬਾ ਤਿਤ ਨੂੰ ਦੇ, ਜਿਸਨੂੰ ਕਿਰਪਾ ਕਰੇ ਰਜਾਏ, ਨਾਨਕ ਇਹ ਮਰਤਬਾ ਤਿਤ ਨੂੰ ਦੇ, ਜਿਸਨੂੰ ਕਿਰਪਾ ਕਰੇ ਰਜਾਏ, ਜਿਸਨੂੰ ਕਿਰਪਾ ਕਰੇ ਰਜਾਏ, ਜਿਸਨੂੰ ਕਿਰਪਾ ਕਰੇ ਰਜਾਏ, ਜਿਸਨੂੰ ਕਿਰਪਾ ਕਰੇ ਰਜਾਏ। ਵਾਹਿਗੁਰੂ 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 ਵਾਹਿਗੁਰੂ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ, ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਜੀ ਦਮ ਨਾ ਬਿਰਥਾ ਜਾਏ, ਦਮ ਨਾ ਦਮ ਦਮ ਵਾਹਿਗੁਰੂ, ਦਮ ਵਾਹਿਗੁਰੂ, ਦਮ ਵਾਹਿਗੁਰੂ, ਦਮ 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 ਦਮ ਵਾਹਿਗੁਰੂ, ਵਾਹਿਗੁਰੂ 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 ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ, कालका गुरसिमर मनाई कालका खंडे की वेला, गुरसिमर मनाई कालका खंडे की वेला,
ਖੰਡੇਤਾਰ ਹੋਏ ਜਨਮ ਸੁਹੇਲਾ ਪੀਓ ਪਾਲ ਖੰਡੇਤਾਰ ਹੋਏ ਜਨਮ ਸੁਹੇਲਾ ਗੁਰ ਸੰਗਤ ਕੀਨੀ ਖਾਲਸਾ ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਦੇਖਤੇ ਫਤਿਹ ਦੇਖਤੇ ਫਤਿਹ ਦੇਖਤੇ ਫਤਿਹ ਸੰਤ ਕੀ ਜੀਤ ਸੰਤ ਕੀ ਜੀਤ ਰਾਜ ਕਰੇਗਾ ਖਾਲਸਾ ਰਾਜ ਕਰੇਗਾ ਖਾਲਸਾ ਆਗਿਆ ਪਈ ਅਕਾਲ ਕੀ ਆਗਿਆ ਪਈ ਅਕਾਲ ਕੀ ਸਭ ਚਲਾਇਓ ਪੰਥ सब सिखण को हुक्म है सब सिखण को हुक्म है गुरु मानियो ग्रंथ गुरु मानियो ग्रंथ वाहिगुरू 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 वाह वाह गोबिंद सिंह वाह वाह गोबिंद सिंह वाह वाह गोबिंद सिंह आपे गुर चेला वाह वाह गोबिंद सिंह आपे गुर चेला ਜਿਤਦਾ ਸਾਹਿਬ ਡਾਡਾ ਹੋਏ ਜਿਤਨੋ ਮਾਰਨਾ ਕੇ ਕੋਈ ਮਾਰਨਾ ਸਾਕੇ ਕੋਈ ਜਿਤਦਾ ਸਾਹਿਬ ਡਾਡਾ ਹੋਏ ਜਿਤਨੋ ਮਾਰਨਾ ਕੇ ਕੋਈ ਮਾਰਨਾ ਸਾਕੇ ਕੋਈ ਮਾਰਨਾ ਸਾਕੇ ਕੋਈ ਮਾਰਨਾ ਸਾਕੇ ਕੋਈ ਮਾਰਨਾ ਸਾਕੇ ਕੋਏ ਮਾਰਨਾ ਸਾਕੇ ਕੋਏ ਮਾਰਨਾ ਸਾਕੇ ਕੋਏ ਮਾਰਨਾ ਸਾਕੇ ਕੋਏ ਜਿਤਦਾ ਸਾਹਿਬ ਡਾਡਾ ਹੋਏ ਜਿਤਨੋ ਮਾਰਨਾ ਸਾਕੇ ਮਾਰਨਾ ਸਾਕੇ ਵਾਹਿਗੁਰੂ ਵਾਹਿਗੁਰੂ दामना बिरथा जाए दामना बिरथा जाए दम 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 वाहेगुरु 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਕੀਰਤਨ ਸਰਵਣ ਕਰਵਾ ਰਹੇ ਸਨ ਭਾਈ ਜਸਵੰਤ ਸਿੰਘ ਜੀ ਦਾ ਜਥਾ। ਆਓ ਹੁਣ
5-7 ਮਿੰਟ ਵਾਸਤੇ ਭਾਈ ਅਮਰਜੀਤ ਸਿੰਘ ਜੀ ਆਪ ਜੀ ਨੂੰ ਇੱਕ ਕਵਿਤਾ ਸਰਵਣ ਕਰਾਉਣਗੇ। ਉਹਨਾਂ ਤੋਂ ਉਪਰੰਤ ਭਾਈ ਸਾਹਿਬ ਭਾਈ ਸਤਬੀਰ ਸਿੰਘ ਜੀ ਹਜ਼ੂਰੀ ਕਥਾਵਾਚਕ, ਉਹ ਆਪ ਜੀ ਨੂੰ ਗੁਰਬਾਣੀ, ਗੁਰ ਇਤਿਹਾਸ, ਗੁਰਮਤਿ ਵਿਚਾਰ ਸਰਵਣ ਕਰਵਾਉਣਗੇ। ਆਓ ਭਾਈ ਅਮਰਜੀਤ ਸਿੰਘ ਜੀ ਤੋਂ ਆਪਾਂ 5-7 ਮਿੰਟ ਵਾਸਤੇ ਇੱਕ ਕਵਿਤਾ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਂ ਕੋ ਹਰ ਰੰਗ लागो इस जुग में, सो कहियत है सूरा। आत्म जिनै सगल वस्तां कै, जाका सतगुर पूरा। धन धन ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦੇ ਵਿੱਚ ਬੈਠੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਮਹਾਰਾਜ ਜੀ ਦੀ ਬਖਸ਼ੀ ਹੋਈ ਅਸੀਸ ਫਤਿਹ ਬੁਲਾਈਏ ਜੀ। ਦਬ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਨੂੰ ਹੁਕਮ ਹੋਇਆ ਕਿ ਮੈਂ ਇੱਕ ਕਵਿਤਾ ਕਹਿ ਕੇ ਖਿਮਾ ਦਾ ਜਾਚਕ ਹੋ ਜਾਣਾ। ਸਾਧ ਸੰਗਤ ਜੀ 5-7 ਮਿੰਟਾਂ ਦੇ ਵਿੱਚ ਬਾਣੀ ਦਾ ਫਰਮਾਨ ਹੈ ਜੀ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਲਾਲ ਰੰਗ ਤਿਸ ਕੋ ਲਗਾ, ਜਿਸ ਕੈ ਵਡ ਭਾਗਾ। ਮੈਲਾ ਕਦੇ ਨ ਹੋਵਈ, ਨ ਲਾਗੈ ਦਾਗਾ। ਇੱਕ ਸ਼ੇਰ ਸਾਧ ਸੰਗਤ ਜੀ, ਤੇ ਉਸ ਤੋਂ ਬਾਅਦ 5 ਮਿੰਟ ਦੀ ਕਵਿਤਾ ਆਪਦੇ ਸਮੁਖ ਰੱਖਾਂਗੇ। ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ, ਪੱਕਾ ਸੰਗਲ ਗੁਲਾਮੀ ਦਾ ਤੋੜ ਦਿੱਤਾ। ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਤੇ ਚਿੜੀਆਂ ਬਾਜਾਂ ਨੂੰ ਫੜ ਕੇ ਮਰੋੜ ਦਿੱਤਾ। ਇੱਕ ਹੱਥ ਮਾਲਾ ਤੇ ਦੂਜੇ ਤਲਵਾਰ ਦੇ ਕੇ, ਸ਼ਕਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ। ਸੀਨੇ ਆਪਣੇ ਵਿੱਚ ਦਸਮੇਸ਼ ਜੀ ਨੇ ਦੁਖੀਆਂ ਲਈ ਅਥਾ ਪਿਆਰ ਰੱਖਿਆ। ਘਰ ਲੱਖਾਂ ਦੇ ਘਰਾਂ ਦੇ ਰੱਖਣੇ ਲਈ ਆਪਣਾ ਘਰ ਰੱਖਿਆ, ਤੇ ਨਾ ਪਰਿਵਾਰ ਰੱਖਿਆ। ਬਾਜਾਂ ਵਾਲਿਆ ਕੋਈ ਤੇ ਰੱਖ ਲੈਂਦੋ, ਸੱਚੇ ਪਾਤਸ਼ਾਹ ਕੋਈ ਤੇ ਰੱਖ ਲੈਂਦੋ। ਨਾ ਅਜੀਤ ਰੱਖਿਆ, ਨਾ ਜੁਝਾਰ ਰੱਖਿਆ। ਐ ਪਰਿਵਾਰ ਕੇ ਨੈਣਾ ਦੇ 4 ਤਾਰੇ, ਐ ਪਰ ਖਾਲਸਾ ਪੰਥ ਤਿਆਰ ਪਰ ਤਿਆਰ ਰੱਖਿਆ। ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਅਨੰਦਪੁਰ ਸਾਹਿਬ ਜਿੱਥੇ ਹੋਲਾ ਮਹੱਲਾ ਖੇਡਿਆ ਜਾਂਦਾ ਸੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਥੇ ਟੋਲੀਆਂ ਬਣਾ ਕੇ ਤੇ ਆਪਸ ਦੇ ਵਿੱਚ ਆਰਟੀਫੀਸ਼ੀਅਲ ਯੁੱਧ ਕਰਵਾਉਂਦੇ ਹੁੰਦੇ ਸਨ। ਜਿਹੜਾ ਜਿੱਤ ਜਾਂਦਾ ਸੀ ਉਹਨੂੰ ਸਿਰੋਪਾ ਪਾਏ ਜਾਂਦੇ ਸਨ, ਤੇ ਜਿਹੜਾ ਹਾਰ ਜਾਂਦਾ ਸੀ ਉਹਨੂੰ ਉਤਸ਼ਾਹ ਦੇ ਕੇ ਦੁਬਾਰਾ ਅਭਿਆਸ ਕਰਨ ਵਾਸਤੇ ਉਤਸ਼ਾਹਿਤ ਕੀਤਾ ਜਾਂਦਾ ਸੀ। ਮੈਂ ਤੁਹਾਨੂੰ ਅਨੰਦਪੁਰ ਸਾਹਿਬ ਦੀ ਉਸ ਧਰਤੀ ਤੇ ਲਿਜਾ ਰਿਹਾ। ਚਮਕਾ ਮਾਰਦਾ ਜਿੱਦਾਂ ਆਕਾਸ਼ ਅੰਦਰ ਚੰਦ 14ਵੀਂ ਦਾ ਵਿੱਚ ਤਾਰਿਆਂ ਦੇ। ਚੜ੍ਹਦੀ ਕਲਾ ਆਉਂਦੀ ਦਰਸ਼ਨ ਕਰ, ਜਿੱਦਾਂ ਸੋਹਣੇ ਸੱਜੇ ਹੋਏ 5 ਪਿਆਰਿਆਂ ਦੇ। ਝੁੱਲਦੇ ਕੇਸਰੀ ਪਏ ਨਿਸ਼ਾਨ ਸਾਹਿਬ, ਜਿੱਦਾਂ ਸੌਂਦੇ ਨੇ ਨਾਲ ਗੁਰਦੁਆਰਿਆਂ ਦੇ। ਕਲਗੀ ਧਰ ਦੇ ਕਵੀ ਦਰਬਾਰ ਏਦਾਂ, ਜੱਚਦੇ ਜਾਜਕਾਂ ਨਾਲ ਜਕਾਰਿਆਂ ਦੇ। ਗੁੜਤੀ ਮਿਲੀ ਹੈ ਗੁਰੂ ਦਸਮੇਸ਼ ਕੋਲੋਂ, ਤੇ ਅੱਗ ਅਣਖ ਦੀ ਦਿੰਦਾ ਏ ਬਾਲ ਹੋਲਾ। ਸੀਸ ਤਲੀ ਤੇ ਧਰ ਕੇ ਖੇਡਦੇ ਨੇ ਦਸਮ ਪਿਤਾ ਦੇ ਲਾਡਲੇ ਲਾਲ ਹੋਲਾ। ਅੱਗੇ ਮੌਤ ਮਰ ਜਾਣੀ ਨੂੰ ਲਾ ਕੇ ਤੇ ਕਰਦੇ ਇਸ ਤਾਈਂ ਲਾਲੋ ਲਾਲ ਹੋਲਾ। ਲੋਕੀ ਰੰਗ ਦੀਆਂ ਹੋਲੀਆਂ ਖੇਡਦੇ ਨੇ, ਤੇ ਸਿੰਘ ਖੇਡਦੇ ਨੇ ਖੂਨ ਦੇ ਨਾਲ ਹੋਲਾ। ਉਦੋਂ ਸਾਧ ਸੰਗਤ ਜੀ ਹਾਲਾਤ ਨੇ। ਔਰੰਗਜ਼ੇਬ ਨੇ ਉਦੋਂ ਫਰਮਾਨ ਕੀਤਾ, ਔਰੰਗਜ਼ੇਬ ਨੇ ਉਦੋਂ ਫਰਮਾਨ ਕੀਤਾ, ਥਾਂ ਥਾਂ ਤੇ ਏਦਾਂ ਪ੍ਰਚਾਰ ਹੋਵੇ। ਬਖਸ਼ਾਂ ਜਿਹਨੂੰ ਦਰਬਾਰੀ ਦਰਬਾਰ ਅੰਦਰ, ਪੱਗ ਬੰਨਣ ਦਾ ਉਹੀ ਹੱਕਦਾਰ ਹੋਵੇ। ਨਾ ਕੋਈ ਚੜੇ ਘੋੜੇ
ਤੇ ਨਾ ਖੜਕਾਏ ਧੌਂਸੇ, ਕਿਸੇ ਹੱਥ ਨਾ ਕੋਈ ਹਥਿਆਰ ਹੋਵੇ ਤੇ ਉਹਨੂੰ ਸਦਾ ਦੀ ਨੀਂਦ ਸਵਾ ਦੇਵੋ, ਜਿਹੜਾ ਮੰਨਣ ਤੋਂ ਕਰਦਾ ਇਨਕਾਰ ਹੋਵੇ। ਤੇ ਸਾਧ ਸੰਗਤ ਜੀ, ਦਸਮ ਪਿਤਾ ਨੇ ਚੈਲੰਜ ਕਬੂਲ ਕੀਤਾ। ਦਸਮ ਪਿਤਾ ਨੇ ਚੈਲੰਜ ਕਬੂਲ ਕੀਤਾ। ਉਹ ਤੇ ਘੋੜੇ ਤੇ ਫੌਜਾਂ ਰਖਾਉਣ ਲੱਗੇ। ਮੁੱਖ ਮੈਂ ਹਰ ਤੇ ਚਿੱਤ ਮੈਂ ਯੁੱਧ ਵਾਲੇ, ਆ ਰਣਜੀਤ ਨਗਾਰੇ ਤੇ ਚੋਟਾਂ ਲਗਵਾਉਣ ਲੱਗੇ। ਕਲਗੀਧਰ ਦੇ ਹੁਕਮ ਨੂੰ ਮੰਨ ਕੇ ਤੇ ਸਿੰਘ ਦੋਹਰੇ ਦਸਤਾਰੇ ਸਜਾਉਣ ਲੱਗੇ। ਲੋਕੀ ਰੰਗ ਦੀਆਂ ਹੋਲੀਆਂ ਖੇਡਦੇ ਨੇ ਤੇ ਸਿੰਘ ਖੂਨ ਦੇ ਹੋਲੇ ਖਡਾਉਣ ਲੱਗੇ। ਕੇਸਗੜ੍ਹ ਤੋਂ ਬਖਸ਼ ਕੇ ਦਾਤ ਅੰਮ੍ਰਿਤ, ਕੇਸਗੜ੍ਹ ਤੋਂ ਬਖਸ਼ ਕੇ ਦਾਤ ਅੰਦਰ, ਸਾਨੂੰ ਸਿੰਘ ਸਜਾਇਆ ਸੀ ਪਾਤਸ਼ਾਹ ਨੇ। ਦਾਤ ਅੰਮ੍ਰਿਤ ਦੀ ਮੰਗ ਫਿਰ ਚੇਲਿਆਂ ਤੋਂ, ਆਪਣਾ ਗੁਰੂ ਬਣਾਇਆ ਸੀ ਪਾਤਸ਼ਾਹ ਨੇ। ਆਪਣੇ ਪੁੱਤਰਾਂ ਦੇ ਪਿਆਰੇ ਖਾਲਸਾ ਤੋਂ ਖਾਨਦਾਨ ਲੁਟਾਇਆ ਸੀ ਪਾਤਸ਼ਾਹ ਨੇ। ਜੋ ਕੁਝ ਕੋਈ ਨਹੀਂ ਦੁਨੀਆ ਤੇ ਕਰ ਸਕਿਆ, ਉਹ ਕੁਝ ਕਰ ਵਿਖਾਇਆ ਸੀ ਪਾਤਸ਼ਾਹ ਨੇ। ਦਸਮ ਪਿਤਾ ਦੀ ਪਾਵਨ ਅਗਵਾਈ ਅੰਦਰ, ਦਸਮ ਪਿਤਾ ਦੀ ਪਾਵਨ ਅਗਵਾਈ ਹੇਠਾਂ ਹੁੰਦਾ ਸਿੰਘਾਂ ਦਾ ਸੀ ਜੰਗੀ ਅਭਿਆਸ ਹੈ ਸੀ। ਚੋਟਾਂ ਲੱਗਦੀਆਂ ਧੌਂਸੇ ਨਗਾਰਿਆਂ ਤੇ ਵੇਖਣ ਵਾਲਾ ਨਜ਼ਾਰਾ ਕੋਈ ਖਾਸ ਹੈ ਸੀ। ਹੱਲਾ ਸ਼ੇਰੀ ਉਹ ਦਿੰਦੇ ਸਨ ਯੋਧਿਆਂ ਨੂੰ, ਹੱਲਾ ਸ਼ੇਰੀ ਉਹ ਦਿੰਦੇ ਸਨ ਯੋਧਿਆਂ ਨੂੰ। ਤੇ ਰਣ ਤੱਤੇ 'ਚ ਬੈਠ ਕੇ ਪਾਸ ਹੈ ਸੀ, ਤੇ ਪੈਂਦੀ ਗੂੰਜ ਸੀ ਜਦੋਂ ਜਕਾਰਿਆਂ ਦੀ, ਗੂੰਜ ਉੱਡਦਾ ਸਾਰਾ ਆਕਾਸ਼ ਹੈ ਸੀ। ਜਫਰਨਾਮੇ 'ਚ ਔਰੰਗਜ਼ੇਬ ਤਾਈਂ, ਜਫਰਨਾਮੇ 'ਚ ਔਰੰਗਜ਼ੇਬ ਤਾਈਂ, ਖਰੀਆਂ ਖਰੀਆਂ ਸੁਣਾਈਆਂ ਸੀ ਪਾਤਸ਼ਾਹ ਨੇ। ਉਹਦੇ ਜਿਉਂਦਿਆਂ ਜੀ ਹੀ ਉਸ ਦੀਆਂ ਖੂਬ ਧੱਜੀਆਂ ਉਡਾਈਆਂ ਸੀ ਪਾਤਸ਼ਾਹ ਨੇ। ਨਾਰਾ ਤੱਕ ਇਨਸਾਫ ਦਾ ਲਾ ਕੇ ਤੇ ਕੰਧਾਂ ਕੂੜ ਦੀਆਂ ਢਾਈਆਂ ਸੀ ਪਾਤਸ਼ਾਹ ਨੇ। ਸਹਿਮੀ ਸਿਸਕਦੀ ਸਦੀਆਂ ਦੀ ਜ਼ਿੰਦਗੀ ਨੂੰ ਤੇ ਜੀਵਨ ਜਾਚਾਂ ਸਿਖਾਈਆਂ ਸੀ ਪਾਤਸ਼ਾਹ ਨੇ। ਮੁਰਦੇ ਦਿਲਾਂ ਨੂੰ ਅੰਮ੍ਰਿਤ ਦੀ ਪਾਨ ਦੇ ਕੇ, ਮੁਰਦੇ ਦਿਲਾਂ ਨੂੰ ਅੰਮ੍ਰਿਤ ਦੀ ਪਾਨ ਦੇ ਕੇ, ਮਸਤ ਹਾਥੀਆਂ ਨਾਲ ਲੜਵਾਉਣ ਆਏ। ਗੁਰੂ ਹੁੰਦਿਆਂ ਬਣ ਕੇ ਆਪ ਚੇਲੇ, ਨਵੀਆਂ ਰਾਹਾਂ ਤੇ ਪੰਥ ਨੂੰ ਪਾਉਣ ਆਏ। ਜੰਮ ਚੁੱਕਾ ਸੀ ਨਾੜਾਂ ਦੇ ਵਿੱਚ ਜਿਹੜਾ, ਠੰਡੇ ਖੂਨ ਦੇ ਤਾਈਂ ਗਰਮਾਉਣ ਆਏ। ਤੇ ਅੱਖਾਂ ਸਾਵੇਂ ਅੱਖਾਂ ਦੇ ਤਾਰਿਆਂ ਨੂੰ ਲਾੜੀ ਮੌਤ ਦੇ ਨਾਲ ਸਨ ਵਿਆਹੁਣ ਆਏ। ਤੇਰੀ ਤੇਗ ਦੀ ਧਾਰ ਨੇ ਪਾਤਸ਼ਾਹ ਜੀ, ਤੇਰੀ ਤੇਗ ਦੀ ਧਾਰ ਨੇ ਪਾਤਸ਼ਾਹ ਜੀ, 22 ਧਾਰਾਂ ਦੇ ਛੱਕੇ ਛੁਡਾ ਦਿੱਤੇ। ਤੇਰੇ ਤੀਰ ਜੋ ਚੱਲੇ ਕਮਾਨ ਵਿੱਚੋਂ, ਦੁਸ਼ਮਣ ਵਾਂਗ ਕਮਾਨ ਲਫਾ ਦਿੱਤੇ। ਤੇਰੇ ਬਾਜ ਨੇ ਉੱਡ ਕੇ ਜ਼ਾਲਮਾਂ ਨੂੰ ਬਾਜ ਰਹਿਣ ਲਈ ਸਬਕ ਸਿਖਾ ਦਿੱਤੇ। ਤੇ ਤੇਰੇ ਨੀਲੇ ਫੁਰਤੀਲੇ ਦੀਆਂ ਫੁਰਤੀਆਂ ਨੇ ਰੰਗ ਵਹਿਰੀਆਂ ਦੇ ਨੀਲੇ ਪਾ ਦਿੱਤੇ। ਤੇਰੇ ਵਾਂਗ ਨਾ ਤੇਗ ਚਲਾਈ ਕਿਸੇ, ਆ ਲਾਸਟ ਸਟੈਂਜਾ ਸਾਧ ਸੰਗਤ ਜੀ, ਤੇਰੇ ਵਾਂਗ ਨਾ ਤੇਗ ਚਲਾਈ ਕਿਸੇ, ਐਸਾ ਧਨੀ ਤਲਵਾਰ ਦਾ ਵੇਖਿਆ ਨਾ। ਦੁਖੀ ਦੁਨੀਆ ਦੇ ਦੁੱਖ ਮਿਟਾਉਣ ਖਾਤਰ ਆਪ ਦੁੱਖ ਸਹਾਰਦਾ ਵੇਖਿਆ ਨਾ। ਤੇਰੇ ਬਿਨਾ ਇਸ ਸਾਰੇ ਸੰਸਾਰ ਅੰਦਰ, ਤੇਰੇ ਬਿਨਾ ਇਸ ਸਾਰੇ ਸੰਸਾਰ ਅੰਦਰ, ਕੋਈ ਪੁੱਤਾਂ ਨੂੰ ਵਾਰਦਾ ਵੇਖਿਆ ਨਾ। ਤੇ ਥਾਂ ਇੱਟਾਂ ਦੀ ਜਿਗਰ ਦੇ ਲਾਟ ਟੋਟੇ, ਕੌਮੀ ਮਹਿਲ ਉਸਾਰਦਾ ਵੇਖਿਆ ਨਾ। ਤੋ ਸਾਧ ਸੰਗਤ ਜੀ, ਆਪਾਂ ਧੰਨ ਭਾਗਾ ਵਾਲੇ ਹਾਂ ਕਿ
ਗੁਰਦੁਆਰਾ ਦਮਦਮੀ ਟਕਸਾਲ ਟੈਸੀ ਵਿਖੇ ਇਸ ਵਾਰੀ 14ਵਾਂ ਨਗਰ ਕੀਰਤਨ ਨਿਕਲ ਜਾ ਰਿਹਾ। ਚੜ੍ਹਦੀ ਕਲਾ 'ਚ ਖਾਲਸਾ ਰਹੇ ਹਰਦਮ, ਚੜ੍ਹਦੀ ਕਲਾ 'ਚ ਖਾਲਸਾ ਰਹੇ ਹਰਦਮ, ਤੇ ਚੜ੍ਹਦੀ ਕਲਾ ਹੋਰ ਦੂਣ ਸਵਾਈ ਹੋਵੇ ਹੋਲੇ ਮਹੱਲੇ ਦੇ ਇਸ ਪਾਵਨ ਪੁਰਬ ਉੱਤੇ। ਸਾਧ ਸੰਗਤ ਜੀ, ਹੋਲੇ ਮਹੱਲੇ ਦੇ ਇਸ ਪਾਵਨ ਪੁਰਬ ਉੱਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ, ਤੇ ਹੋਲੇ ਮਹੱਲੇ ਦਾ ਪੁਰਬ ਮਨਾਉਣ ਵਾਸਤੇ ਸਾਰੇ ਪ੍ਰਬੰਧਕਾਂ ਨੂੰ ਲੱਖ ਲੱਖ ਵਧਾਈ ਹੋਵੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੋਹਣੀ ਕਵਿਤਾ ਭਾਈ ਅਮਰਜੀਤ ਸਿੰਘ ਜੀ ਉਹਨਾਂ ਨੇ ਸੰਗਤਾਂ ਨੂੰ ਸਰਵਣ ਕਰਵਾਈ ਹੈ। ਆਓ ਹੁਣ ਆਪਾਂ ਹਜ਼ੂਰੀ ਕਥਾਵਾਚਕ ਭਾਈ ਸਾਹਿਬ ਭਾਈ ਸਤਬੀਰ ਸਿੰਘ ਜੀ ਉਹਨਾਂ ਦੀ ਪਾਵਨ ਰਸਨਾ ਤੋਂ ਗੁਰਬਾਣੀ ਇਤਿਹਾਸ ਗੁਰੂ ਕੀ ਬਾਣੀ ਦੀ ਕਥਾ ਸਰਵਣ ਕਰੀਏ। ਸਾਰੀਆਂ ਸੰਗਤਾਂ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਦਮਦਮੀ ਟਕਸਾਲ ਟਰੇਸੀ ਵਿਖੇ ਹੋਲੇ ਮਹੱਲੇ ਦੇ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਰਹੀਆਂ ਹਨ। ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਓ ਆਪਾਂ ਹੁਣ ਭਾਈ ਸਾਹਿਬ ਜੀ ਦੀ ਪਾਵਨ ਰਸਨਾ ਤੋਂ ਗੁਰਬਾਣੀ ਦੀ ਕਥਾ ਗੁਰ ਇਤਿਹਾਸ ਵਿਚਾਰਾਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਜੀਓ। ਦੀਨ ਦੁਨੀਆ ਦੇ ਪਾਤਸ਼ਾਹ, ਜਾਗਤ ਜੋਤ, ਤਖਤ ਚਬਰ ਛਤਰ ਦੇ ਮਾਲਕ, ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਹੋਲੇ ਮਹੱਲੇ ਦੇ ਪਵਿੱਤਰ ਦਿਹਾੜਿਆਂ ਨੂੰ ਮਨਾਉਂਦਿਆਂ ਹੋਇਆ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ। ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਓ, ਆਦਬ ਸਤਿਕਾਰ ਸਹਿਤ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿੱਥੇ ਇਸ ਸੰਸਾਰ ਦੇ ਅੰਦਰ ਚੱਲ ਰਹੇ ਉਹਨਾਂ ਤਿਉਹਾਰਾਂ ਦੇ ਅੰਦਰ ਖਾਲਸੇ ਨੂੰ ਕੁਝ ਵਿਸ਼ੇਸ਼ ਬਖਸ਼ਾਂ ਕੀਤੀਆਂ ਨੇ। ਉਹਨਾਂ ਦੀ ਲੜੀ ਦੇ ਅੰਦਰ ਇੱਕ ਪਵਿੱਤਰ ਤਿਉਹਾਰ ਹੈ ਹੋਲਾ ਮਹੱਲਾ, ਜਿੱਥੇ
ਪੁਰਾਤਨ ਸਮੇਂ ਦੇ ਅੰਦਰ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਰਿਹਾ ਹੈ। ਇਹ ਸਭ ਕੁਝ ਹਿੰਦੁਸਤਾਨ ਦੀ ਸੱਭਿਅਤਾ ਦੇ ਅੰਦਰ ਆਇਆ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਦੇਖਿਆ ਕਿ ਇਸ ਤਿਉਹਾਰ 'ਤੇ ਲੋਕ, ਇਸ ਦਿਨ 'ਤੇ ਲੋਕ ਇੱਕ ਦੂਜੇ ਉੱਪਰ ਰੰਗ ਪਾਉਣ ਤੋਂ ਸਿਵਾ ਚਿੱਕੜ ਗਾਰਾ ਇੱਕ ਦੂਜੇ ਉੱਪਰ ਵੀ ਸੁੱਟ ਦਿੰਦੇ, ਔਰ ਇਸ ਤਰ੍ਹਾਂ ਦੇ ਕੁਝ ਵਿਹਾਰ ਸਨ ਜਿਨ੍ਹਾਂ ਦੇ ਅੰਦਰ ਲੜਾਈ ਝਗੜੇ ਵੀ ਹੋ ਜਾਂਦੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਖਾਲਸੇ ਨੂੰ ਅੰਮ੍ਰਿਤ ਦੀ ਦਾਤ ਜਿਸ ਵੇਲੇ ਦਿੱਤੀ, ਉਸ ਤੋਂ 1 ਸਾਲ ਬਾਅਦ, ਭਾਵ ਜਦੋਂ ਹੀ ਖਾਲਸਾ ਸਾਜਿਆ, ਖਾਲਸਾ ਜੀ ਦੇ ਸਾਜਣ ਤੋਂ ਬਾਅਦ ਇਹ ਹੋਲੀ ਦਾ ਤਿਉਹਾਰ ਜਿਹੜਾ ਪਹਿਲਾ ਆਇਆ, ਉਸ ਵੇਲੇ ਹੋਲਾ ਮਹੱਲਾ ਆਰੰਭ ਕੀਤਾ ਹੈ। ਭਾਵ 1699 ਦੀ ਵਿਸਾਖੀ ਹੈ ਅਤੇ 1700 ਦੇ ਵਿੱਚ ਮਹਾਰਾਜ ਜੀ ਨੇ ਪਹਿਲਾ ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਮਨਾਇਆ। ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਬਹੁਤ ਸਾਰੇ ਵਿਦਵਾਨਾਂ ਨੇ, ਰਾਗੀਆਂ ਨੇ ਆਪ ਸੰਗਤ ਨੂੰ ਕੀਰਤਨ ਔਰ ਕਥਾ ਦੁਆਰਾ ਬੜਾ ਇਤਿਹਾਸ ਸਰਵਣ ਕਰਾਇਆ। ਸਾਡੇ ਸਤਿਕਾਰਯੋਗ ਕਵੀ ਜੀ, ਜਿਨ੍ਹਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਕਾਲ ਵਿੱਚੋਂ ਕੁਝ ਕਵਿਤਾ ਦੀ ਸਾਂਝ ਵੀ ਪਾਈ ਹੈ। ਬੜੇ ਅਨਮੋਲ ਬਚਨ ਸਨ ਉਸ ਕਵਿਤਾ ਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਸਾਜਿਆ, ਔਰ ਉਸ ਖਾਲਸੇ ਦੀ ਸਾਜਨਾ ਵਾਲੇ ਦਿਨ ਹੀ ਮਹਾਰਾਜ ਜੀ ਨੇ ਆਪਣੇ ਹੱਥ ਵੀ ਅੱਗੇ ਕੀਤੇ ਕਿ ਖਾਲਸਾ ਜੀ, ਤੁਸੀਂ ਅੰਮ੍ਰਿਤ ਛਕ ਕੇ ਅੱਜ ਸਿੰਘ ਸਜ ਗਏ ਹੋ, ਮੈਨੂੰ ਵੀ ਇਸ ਅੰਮ੍ਰਿਤ ਦੀ ਦਾਤ ਬਖਸ਼ੀਸ਼ ਕਰੋ। ਦੁਨੀਆ ਦੇ ਇਤਿਹਾਸ ਅੰਦਰ ਐਸਾ ਬਾਣਾ ਤੇ ਐਸੀ ਬਖਸ਼ੀਸ਼ ਸਾਧ ਸੰਗਤ ਜੀ ਕਿਤੇ ਮਿਸਾਲ ਨਹੀਂ ਮਿਲੇਗੀ। ਮੈਂ ਆਪ ਜੀ ਨਾਲ ਇੱਕ ਬਚਨ ਸਾਂਝਾ ਕਰਾਂ। ਅੱਜ ਅੰਮ੍ਰਿਤ ਸੰਚਾਰ ਹੋਇਆ, ਜਿਸ ਦੇ ਅੰਦਰ ਦਾਸ ਨੂੰ ਵੀ ਸੁਭਾਗ ਮਿਲਿਆ ਪੰਜਾਂ ਪਿਆਰਿਆਂ ਵਿੱਚ ਸੇਵਾ ਕਰਨ ਦਾ, ਔਰ ਤਕਰੀਬਨ ਪੌਣੇ 2 ਵਜੇ ਦੇ ਕਰੀਬ 5 ਪਿਆਰੇ ਸਾਹਿਬਾਨ ਹਾਲ ਵਿੱਚ ਵੀ ਆਏ ਸਨ। ਅੰਮ੍ਰਿਤ ਸੰਚਾਰ ਹੋਣ ਤੇ ਜੇ ਬਾਣੇ ਸਿੰਘਾਂ ਦੇ ਪਾਏ ਹੋਏ ਸਨ, ਮਹਾਰਾਜ ਦੀ ਸਵਾਰੀ ਸਰੂਪ ਲੈਣ ਵਾਸਤੇ ਇਸ ਸਥਾਨ 'ਤੇ ਤਿਆਰੀ ਕਰ ਰਹੇ ਸੀ। ਅਤੇ ਇੱਥੇ ਹੀ ਸਿਕਿਉਰਿਟੀ ਗਾਰਡ ਵਿੱਚੋਂ ਇੱਕ ਬੰਦਾ ਆਇਆ, ਨਾ ਤੇ ਉਹਨੂੰ ਕਿਸੇ ਬਾਰੇ ਪਤਾ ਹੈ। ਚਲੋ ਇੰਨੇ ਕੁ ਤੇ ਇਹਨਾਂ ਲੋਕਾਂ ਨੂੰ ਪਤਾ ਨਾ ਵੀ ਅਸੀਂ ਸਿੱਖਾਂ ਦੇ ਇੱਕ ਧਾਰਮਿਕ ਸਥਾਨ 'ਤੇ ਆਏ, ਪਰ ਉਹ ਸਾਡੇ ਬਾਣੇ ਵੇਖ ਕੇ ਨਾ ਪੰਜਾਂ ਪਿਆਰਿਆਂ ਵਾਲੇ ਭੱਜਿਆ ਆਇਆ, ਕਹਿਣ ਲੱਗਿਆ ਮੈਂ ਤੁਹਾਡੀ ਫੋਟੋ ਲੈਣੀ ਚਾਹੁੰਦਾ ਨਾਲ। ਭਾਈ ਸਾਹਿਬ ਨਾਲ ਸਨ ਸਾਰੇ। ਅਸੀਂ ਮਨ ਦੇ ਅੰਦਰ ਇਹ ਖਿਆਲ ਕੀਤਾ ਵੀ ਇਹਨੂੰ ਕੋਈ ਪਤਾ ਨਹੀਂ ਵੀ ਇਹ ਕੌਣ ਹੈ, 5 ਪਿਆਰੇ ਨੇ, ਅਤੇ ਆਪਾਂ ਨੂੰ ਪਤਾ ਨਾ ਸਿੱਖੀ 'ਚ ਵੀ ਇਹ ਅੰਮ੍ਰਿਤ ਦੀ ਦਾਤ ਬਖਸ਼ਣ ਵਾਲੇ ਗੁਰੂ ਦੀ ਹਜ਼ੂਰੀ 'ਚ 5 ਪਿਆਰੇ। ਉਹਨੇ ਕੇਵਲ ਬਾਣਾ ਵੇਖਿਆ, ਉਹ ਇੰਨਾ ਜ਼ਿਆਦਾ ਖੁਸ਼ ਹੋਇਆ, ਬਹੁਤ ਜ਼ਿਆਦਾ। ਉਹਨੇ ਕਈ ਫੋਟੋ ਸਾਡੇ ਨਾਲ ਖਿਚਾਈਆਂ। ਇਹ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਾ ਹੋਇਆ ਬਾਣਾ, ਜਿੱਥੇ ਗਿਆਨਵਾਨਾਂ ਨੂੰ ਪ੍ਰਭਾਵਿਤ ਕਰਦਾ, ਅਗਿਆਨੀਆਂ ਨੂੰ ਵੀ, ਜਿਨ੍ਹਾਂ ਨੂੰ ਕੋਈ ਪਤਾ ਨਹੀਂ, ਕੋਈ ਸੋਝੀ ਨਹੀਂ, ਉਹਦੇ ਮਨ ਵਿੱਚ ਵੀ ਬੜੀ ਭਾਵਨਾ, ਬੜਾ ਕੁਝ ਉਸਨੇ ਪੁੱਛਿਆ ਪੰਜਾਬੀ ਦੇ ਵਿੱਚ। ਫਿਰ ਸਾਧ ਸੰਗਤ ਜੀ, ਉਹਨੇ ਸਾਨੂੰ ਸਾਰਿਆਂ ਨੂੰ ਆਪਦਾ ਸੀਸ ਝੁਕਾ ਕੇ ਨਮਸਕਾਰ ਕੀਤੀ। ਇਹ ਕਹਿਣ ਤੋਂ ਭਾਵ ਇਹ ਆ, ਇਹ ਸਾਰੀਆਂ ਦਾਤਾਂ ਮਹਾਰਾਜ ਕਲਗੀਧਰ ਜੀ ਦੀਆਂ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਬਖਸ਼ਿਸ਼ ਵੀ ਕੀਤੀ। ਜਦੋਂ ਬਾਬਾ ਜੈਤਾ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਸਨ, ਉਸ ਵੇਲੇ ਵੀ ਬਚਨ ਕਹੇ ਸਨ ਕਿ ਭਾਈ ਜੈਤਾ ਜੀ, ਕਿੰਨੇ ਕੁ ਸਿੱਖ ਸਨ ਉੱਥੇ ਜਦੋਂ ਔਰੰਗਜ਼ੇਬ ਨੇ ਢੰਡੋਰਾ ਫਰਾਇਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੜ ਵੀ ਕੋਈ ਲਿਜਾ ਸਕਦਾ, ਕਿਉਂਕਿ ਸੀਸ ਤਾਂ ਭਾਈ ਜੈਤਾ ਜੀ ਲੈ। ਕਹਿਣ ਲੱਗੇ ਜੀ, ਮੈਂ ਦਿੱਲੀ ਨੂੰ ਪਾਰ ਕਰਦਿਆਂ ਕਿਉਂਕਿ ਦਿੱਲੀ ਦੇ ਚਾਂਦਨੀ ਚੌਂਕ ਵਿੱਚੋਂ ਸੀਸ ਚੁੱਕਿਆ, ਅਤੇ ਉਹਨਾਂ ਨੇ ਉਹ ਕਿਉਂਕਿ ਉੱਥੋਂ ਆਉਣਾ ਕਿੰਨਾ, ਦਿੱਲੀ ਦਾ ਕਾਫੀ ਸਫ਼ਰ ਸੀ। ਰਸਤੇ ਦੇ ਵਿੱਚ ਢੰਡੋਰਾ ਫੇਰ ਰਹੇ ਸਨ ਕਿ ਕੋਈ ਸਿੱਖ ਹੋਵੇ ਅਤੇ ਗੁਰੂ ਦਾ ਧੜ ਵੀ ਲੈ ਜਾਏ, ਅਤੇ ਧੜ ਲੈਣ ਵਾਸਤੇ ਕੋਈ ਸਿੱਖ ਅੱਗੇ ਨਹੀਂ ਵਧਿਆ।
ਕਿ ਪਾਤਸ਼ਾਹ ਜੀ ਪਤਾ ਨਹੀਂ ਲੋਕ ਤੇ ਬੇਅੰਤ ਸਨ ਜਦੋਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਧੜ ਨਾਲੋਂ ਜੁਦਾ ਕੀਤਾ ਹੈ। ਉਹਦੇ ਵਿੱਚ ਮੁਸਲਮਾਨ ਲੋਕ ਵੀ ਸਨ, ਹਿੰਦੂ ਵੀ ਸਨ ਤੇ ਸਿੱਖ ਵੀ ਸਨ, ਪਰ ਉਹਨਾਂ 'ਚੋਂ ਕਿਸੇ ਦੀ ਕੋਈ ਪਛਾਣ ਨਹੀਂ ਸੀ ਕਿ ਵਿਸ਼ੇਸ਼ ਕਿ ਉਹ ਸਮਾਂ ਸੀ ਜਿਸ ਵੇਲੇ 'ਚ ਮੁਸਲਮਾਨ ਲੋਕ ਵੀ ਪੱਗਾਂ ਬੰਨ੍ਹਦੇ ਸਨ, ਹਿੰਦੂ ਲੋਕ ਵੀ ਪੱਗਾਂ ਬੰਨ੍ਹਦੇ ਸਨ। ਆ ਤਾਂ ਅਸੀਂ ਆਪ ਛੋਟੇ ਹੁੰਦਿਆਂ ਨੇ ਦੇਖਿਆ, ਪਿੰਡਾਂ 'ਚ ਪੰਡਤ ਲੋਕ ਜਿਹੜੇ ਹੁੰਦੇ ਸੀ ਨਾ, ਉਹ ਵੀ ਪੱਗਾਂ ਬੰਨ੍ਹਿਆ ਕਰਦੇ ਸੀ। ਬਾਅਦ 'ਚ ਪਤਾ ਲੱਗਦਾ ਸੀ, ਉਹਨਾਂ ਦੇ ਨਾਮ ਤੋਂ ਪਤਾ ਲੱਗਦਾ ਸੀ ਕਿ ਇਹ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਆ। ਪੱਗਾਂ ਕਦੋਂ ਲਾਹੀਆਂ ਗਈਆਂ, ਕਦੋਂ ਮਨਾਹੀ ਕੀਤੀ ਗਈ, ਇਹ ਸਾਰਾ ਇਤਿਹਾਸ ਇਹ ਆਪ ਸੰਗਤ ਨੇ ਪਹਿਲਾਂ ਸਰਵਣ ਕੀਤਾ। ਔਰੰਗਜ਼ੇਬ ਦਾ ਕਵਿਤਾ ਰੂਪ ਵਿੱਚ ਵੀ ਭਾਈ ਸਾਹਿਬ ਸੁਣਾ ਰਹੇ ਸੀ ਕਿ ਔਰੰਗਜ਼ੇਬ ਦੇ ਸਾਰੇ ਜਿੰਨੇ ਉਹਨੇ ਹਦਾਇਤਾਂ ਕੀਤੀਆਂ ਪਬਲਿਕਲੀ ਗੁਰੂ ਗੋਬਿੰਦ ਸਿੰਘ ਨੇ ਮਾਰੇ ਨੇ, ਸਾਰਿਆਂ ਨੂੰ ਕਬੂਲਿਆ ਵੀ ਹਾਂ ਅਸੀਂ ਜਿਹੜੇ ਤੇ ਤੂੰ ਪਾਬੰਦੀ ਲਾਈ ਉਹ ਅਸੀਂ ਕਰਾਂਗੇ। ਸਰਕਾਰਾਂ ਵੱਲੋਂ ਪਾਬੰਦੀਆਂ ਲੱਗੀਆਂ ਸੀ ਕਿ ਪੱਗ ਨਹੀਂ ਕੋਈ ਬੰਨ੍ਹ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਪੱਗ ਜ਼ਰੂਰੀ ਆ। ਖਾਲਸੇ ਲਈ ਪਹਿਲੀ ਗੱਲ ਹੀ ਇਹ ਕਰ ਦਿੱਤੀ, ਜਿੱਥੇ ਕੇਸ ਰੱਖਣੇ ਨੇ ਕੇਸਾਂ ਦੇ ਉੱਪਰ ਸੁੰਦਰ ਦਸਤਾਰ, ਸਾਬਤ ਸੂਰਤ ਦਸਤਾਰ ਸਿਰਾ ਕਰ ਦਿੱਤਾ ਹੈ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੰਜਾਂ ਪਿਆਰਿਆਂ ਦੀ ਚੋਣ ਕਰਕੇ ਤੇ ਭਾਈ ਜੈਤਾ ਜੀ ਨੂੰ ਉਦੋਂ ਬਚਨ ਕਹਿ ਦਿੱਤੇ ਸਨ ਕਿ ਐਸਾ ਖਾਲਸਾ ਸਾਜਾਂਗਾ ਜਿਹੜਾ ਲੱਖਾਂ ਵਿੱਚੋਂ ਖਲੋਤਾ ਵੀ ਵਿਸ਼ੇਸ਼ ਦਿਸੇਗਾ ਕਿ ਉਹ ਗੁਰੂ ਗੋਬਿੰਦ ਸਿੰਘ ਦਾ ਸਿੰਘ ਖਲੋਤਾ ਹੈ। ਅੱਜ ਸਾਧ ਸੰਗਤ ਜੀ ਖਾਲਸੇ ਦੀ ਇੱਕ ਵੱਖਰੀ ਪਹਿਚਾਣ ਹੈ। ਔਰ ਮਹਾਰਾਜ ਜੀ ਨੇ 1699 ਦੀ ਵਿਸਾਖੀ ਵਾਲੇ ਦਿਨ ਭਰੀ ਸੰਗਤ ਦੇ ਸਟੇਜ ਤੇ ਖਲੋ ਕੇ ਇੱਕ ਸੀਸ ਦੀ ਮੰਗ ਕੀਤੀ ਸੀ। ਉਸ ਮੰਗ ਦੇ ਵਿੱਚ ਮਹਾਰਾਜ ਜੀ ਨੇ ਕੁਝ ਬਚਨ ਮੰਗੇ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਉਸਰ ਦੇ ਸਿੱਖੀ ਦੇ ਮਹੱਲ ਲਈ ਇੱਕ ਸਿਰ ਦੀ ਲੋੜ ਆ, ਸਾਨੂੰ ਇੱਕ ਸੀਸ ਚਾਹੀਦਾ। ਤੇ ਸੀਸ ਦੇਣ ਵਾਸਤੇ ਜਦੋਂ ਬਚਨ ਸੁਣੇ ਨੇ ਸਾਰਿਆਂ ਦੀਆਂ ਨੀਵੀਆਂ ਪੈ ਗਈਆਂ ਸਨ। ਵਿਦਵਾਨਾਂ ਨੇ 80,000 ਦਾ ਭਾਰੀ ਇਕੱਠ ਦੱਸਿਆ। ਅੱਜ ਹੋਲੇ ਮਹੱਲੇ ਤੇ ਜਾਈਏ ਤੇ ਤਕਰੀਬਨ ਕਈ ਲੱਖਾਂ ਦੀ ਗਿਣਤੀ 'ਚ ਉੱਥੇ ਸੰਗਤ ਪਹੁੰਚਦੀ ਆ ਔਰ ਕਈ ਦਿਨ ਰਹਿੰਦੀ ਹੈ। ਇਹ ਮਹਾਰਾਜ ਜੀ ਨੇ ਵਿਸ਼ੇਸ਼ ਤੌਰ ਤੇ ਸੱਦੇ ਦੇ ਕੇ ਸਾਰਿਆਂ ਨੂੰ ਸੱਦਿਆ ਹੋਇਆ ਸੀ। ਔਰ ਉਸ ਭਰੇ ਦੀਵਾਨ ਵਿੱਚ ਨੰਗੀ ਸ੍ਰੀ ਸਾਹਿਬ ਲਹਿਰਾ ਕੇ ਕਲਗੀਧਰ ਪਾਤਸ਼ਾਹ ਜੀ ਨੇ ਸੀਸ ਮੰਗਿਆ ਤੇ ਸੀਸ ਦੇਣ ਵਾਸਤੇ ਅੱਧ ਵਿਚਕਾਰੋਂ ਇੱਕ ਪੁਰਸ਼ ਉੱਠਦਾ ਤੇ ਸਾਰੇ ਉਹਦੇ ਵੱਲ ਵੇਖਦੇ ਆ ਕਿ ਮਹਾਰਾਜ ਦੇ ਹੱਥ ਵਿੱਚ ਨੰਗੀ ਤਲਵਾਰ ਹੈ। ਤੇ ਮਹਾਰਾਜ ਕਹਿੰਦੇ ਕੋਈ ਸਿੱਖ ਉੱਠੇ ਮੈਂ ਉਹਦਾ ਸਿਰ ਵੱਢਣਾ, ਤੇ ਹੁਣ ਸਿਰ ਦੇਣ ਵਾਸਤੇ ਤਾਂ ਕੋਈ ਤਿਆਰ ਨਹੀਂ ਹੁੰਦਾ। ਸਾਧ ਸੰਗਤ ਜੀ, ਇਹ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦਰ ਘਰ ਦੀਆਂ ਹੀ ਵਡਿਆਈਆਂ ਨੇ ਜਿਹੜੇ ਸਿਰ ਦੇਣ ਵਾਸਤੇ ਅੱਗੇ ਆ ਜਾਂਦੇ ਆ। ਭਾਈ ਦਇਆ ਰਾਮ ਸੀ, ਉਹ ਉੱਠਿਆ ਤੇ ਮਹਾਰਾਜ ਜੀ ਵੱਲ ਨੂੰ ਹੌਲੀ ਹੌਲੀ ਕਦਮ ਪੁੱਟਦਾ ਹੋਇਆ ਪਹੁੰਚਿਆ। ਸਾਰੀ ਸੰਗਤ ਦੀ ਨਿਗਾਹ ਇਸ ਭਾਈ ਦਇਆ ਰਾਮ ਤੇ ਚਲੀ ਗਈ ਵੀ ਇਹ ਕਿਹੜਾ ਪੁਰਸ਼ ਹੈ ਜਿਹੜਾ ਮਹਾਰਾਜ ਦੀ ਸਟੇਜ ਦੇ ਕੋਲ ਚਲਿਆ ਗਿਆ। ਜਦੋਂ ਕਿ ਸਾਰੇ ਚੁੱਪ ਛਾ ਚੁੱਕੀ ਸੀ। ਹਜ਼ੂਰ ਸੱਚੇ ਪਾਤਸ਼ਾਹ ਜੀ ਦੇ ਕੋਲ ਜਾ ਕੇ ਭਾਈ ਦਇਆ ਰਾਮ ਨੇ ਸੀਸ ਨਵਾਇਆ। ਕਿਹਾ ਪਾਤਸ਼ਾਹ ਜੀ ਮੈਨੂੰ ਖਿਮਾ ਕਰ ਦਿਓ, ਮਾਫ ਕਰ ਦਿਓ। ਮਹਾਰਾਜ ਕਲਗੀਧਰ ਪਾਤਸ਼ਾਹ ਮੁਸਕਰਾਏ, ਕਹਿੰਦੇ ਕੀ ਗੱਲ ਹੋਈ? ਕਹਿਣ ਲੱਗਿਆ ਪਾਤਸ਼ਾਹ ਜੀ ਆਪ ਜੀ ਦਾ ਪਹਿਲਾ ਵਚਨ ਨਹੀਂ ਮੰਨਿਆ ਗਿਆ। ਆਪ ਨੇ 3 ਆਵਾਜ਼ਾਂ ਦਿੱਤੀਆਂ ਨੇ ਕਿ ਕੋਈ ਸਿੱਖ ਉੱਠੇ ਜਿਹੜਾ ਸਿਰ ਦੇਵੇ, ਹਾਲਾਂਕਿ ਸਿਰ ਤੇ ਪਾਤਸ਼ਾਹ ਹੈ ਹੀ ਤੇਰਾ, ਮੇਰਾ ਮੁਝ ਮੈਂ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਇਹ ਅਵਸਥਾ ਸੀ ਸਾਧ ਸੰਗਤ ਜੀ ਸਿੱਖਾਂ ਦੀ। ਔਰ ਜਿਸ ਵੇਲੇ ਮਹਾਰਾਜ ਜੀ ਨੇ ਪੁੱਛਿਆ ਵੀ ਕੀ ਕਰਨਾ ਚਾਹੁੰਦਾ, ਕਹਿਣ ਲੱਗਿਆ ਪਾਤਸ਼ਾਹ ਜੀ ਆਪ ਜੀ ਨੇ ਸੀਸ ਦੀ ਆਗਿਆ ਕੀਤੀ ਹੈ, ਮੰਗ ਕੀਤੀ ਹੈ, ਮੈਂ ਸੀਸ ਦੇਣ ਵਾਸਤੇ ਆਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਦਇਆ ਰਾਮ ਦਾ ਸਿਰ ਵੱਢ ਦਿੱਤਾ, ਧੜ ਨਾਲੋਂ ਵੱਖਰਾ ਕੀਤਾ। ਤੰਬੂ ਚੋਂ ਬਾਹਰ ਆਏ, ਲਹੂ ਨਾਲ ਭਿੱਜੀ ਤਲਵਾਰ ਲੈ ਕੇ ਹਜ਼ੂਰ ਨੇ ਇੱਕ ਸਿਰ ਦੀ ਹੋਰ ਮੰਗ ਕੀਤੀ। ਕਹਿਣ ਲੱਗੇ ਇੱਕ ਹੋਰ ਸਿਰ ਚਾਹੀਦਾ।
ਹੁਣ ਸਾਧ ਸੰਗਤ ਜੀ, ਪਹਿਲੇ ਤੇ ਕਿਸੇ ਨੂੰ ਭੁਲੇਖਾ ਸੀ, ਕਈ ਵਾਰੀ ਕੋਈ ਪਰਖਣ ਵਾਸਤੇ ਕੋਈ ਗੱਲ ਕਹਿ ਦਿੰਦਾ ਤੇ ਬਾਅਦ ਚ ਆਖਣ ਦੇ ਭਾਈ ਚੱਲ ਤੂੰ ਦੇ ਦਿੱਤਾ ਤੇ ਆ ਗਿਆ ਸਹੀ, ਚੱਲ ਠੀਕ ਹੈ। ਕਈਆਂ ਦੇ ਮਨ 'ਚ ਵੀ ਭੁਲੇਖਾ ਸੀ ਕਿ ਹੁਣ ਭਾਈ ਦਇਆ ਰਾਮ ਜੀ ਸਿਰ ਦੇਣ ਵਾਸਤੇ ਗਏ, ਮਹਾਰਾਜ ਬਖਸ਼ ਦੇਣਗੇ, ਆਖਣਗੇ ਚੱਲ ਕੋਈ ਨਹੀਂ, ਤੂੰ ਆਪਦੇ ਵੱਲੋਂ ਭੇਟਾ ਕਰ ਦਿੱਤਾ, ਸਾਨੂੰ ਪਹੁੰਚ ਗਿਆ, ਠੀਕ ਹੈ। ਪਰ ਇਹ ਤੇ ਅਚਰਜ ਹੋ ਗਿਆ ਵੀ ਵੱਢ ਹੀ ਦਿੱਤਾ ਸਿਰ। ਹੁਣ ਕਿਸੇ ਨੂੰ ਇਸ ਗੱਲ ਦੀ ਭਿਣਕ ਪੈ ਜੇ ਵੀ ਦੂਸਰਾ ਸਿਰ ਮੰਗਿਆ ਤੇ ਦੂਸਰਾ ਫਿਰ ਮਹਾਰਾਜ ਵੱਢਣਗੇ, ਫਿਰ ਔਖੀ ਗੱਲ ਹੋ ਜਾਂਦੀ। ਮੈਂ ਇਤਿਹਾਸ ਦੇ ਇਹਨਾਂ ਲੜੀ ਦੇ ਵਿੱਚੋਂ ਨਾਲ ਨਾਲ ਤੁਹਾਨੂੰ ਬਚਨ ਸੁਣਾ ਰਿਹਾ, ਕਿਉਂਕਿ ਪ੍ਰਤੱਖ ਮਰਨਾ ਔਖਾ ਬਹੁਤ ਹੈ। ਜੰਗ ਹੋ ਜੇ, ਲੜਾਈ ਲੱਗ ਜੇ, ਕੋਈ ਅਗਨੀ ਲੱਗ ਜੇ, ਕੋਈ ਭੁਚਾਲ ਆ ਜੇ, ਲੱਖਾਂ ਲੋਕ ਮਾਰੇ ਜਾਂਦੇ ਨੇ। ਪਰ ਜੇ ਕੋਈ ਪ੍ਰਤੱਖ ਕਵੇ ਸਾਹਮਣੇ ਖਲੋ ਕੇ ਵੀ ਇੱਥੇ ਆਪਦਾ ਸਿਰ ਰੱਖ ਤੇ ਅਸੀਂ ਵੱਢਣਾ, ਤੇ ਉਹ ਔਖੀ ਗੱਲ ਲੱਗਦੀ ਹੈ। ਧੰਨ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ। ਮੈਂ ਇਸ ਲੜੀ ਤੇ ਫੇਰ ਆਵਾਂਗਾ, ਮੈਂ ਤੁਹਾਨੂੰ ਇੱਕ ਬਚਨ ਸੁਣਾਵਾਂ ਵੀ ਔਖਾ ਕਿੰਨਾ ਕੁ ਆ, ਤੇ ਗੁਰੂ ਕੇ ਸਿੰਘਾਂ ਵਾਸਤੇ ਕਿੱਡੀ ਦਲੇਰੀ ਮਹਾਰਾਜ ਨੇ ਬਖਸ਼ਿਸ਼ ਕੀਤੀ ਆ। ਹਜੂਰ ਸੱਚੇ ਪਾਤਸ਼ਾਹ ਜੀ ਜਿਸ ਵੇਲੇ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਜਾਂਦੇ ਨੇ, ਦਮਦਮਾ ਸਾਹਿਬ ਦੀ ਧਰਤੀ ਤੇ ਇੱਥੇ ਦਾ ਚੌਧਰੀ ਡੱਲਾ ਕਲਗੀਧਰ ਪਾਤਸ਼ਾਹ ਜੀ ਤੇ ਬੜੀ ਸ਼ਰਧਾ ਰੱਖਦਾ ਸੀ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਡੱਲੇ ਦੇ ਪਾਸ ਇਹਨੇ ਬੜੀ ਸੇਵਾ ਕੀਤੀ। ਇਹਦੀ ਆਪਣੀ ਫੌਜ ਸੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਸ ਆਪ ਹੱਥੀਂ ਸੇਵਾ ਕਰਦਾ ਰਿਹਾ ਮਹਾਰਾਜ ਦੀ ਡੱਲਾ ਚੌਧਰੀ। ਇੱਕ ਦਿਨ ਮਨ ਦੇ ਅੰਦਰ ਗੁਮਾਨ ਜਿਹਾ ਆ ਗਿਆ। ਕਈ ਵਾਰੀ ਕਿਉਂਕਿ ਦੁਨਿਆਵੀ ਪੁਰਸ਼ ਹੋਰ ਚੀਜ਼ ਆ, ਭਾਉ ਭਗਤੀ ਵਾਲਾ ਗੁਰਸਿੱਖ ਇੱਕ ਹੋਰ ਚੀਜ਼ ਹੁੰਦੀ ਹੈ। ਸ਼ਰਧਾ ਇੱਕ ਰੱਖਣੀ, ਕਿਉਂਕਿ ਬੜੇ ਬੜੇ ਅਮੀਰ ਲੋਕ ਵੀ ਸ਼ਰਧਾ ਰੱਖ ਲੈਂਦੇ ਨੇ, ਪਰ ਉਹਨਾਂ ਨੂੰ ਜਿਸ ਸਿਦਕ ਦੀ ਗੱਲ ਆਵੇ ਉੱਥੇ ਡੋਲ ਵੀ ਜਾਂਦੇ ਆ। ਇੱਕ ਦਿਨ ਬਚਨ ਸੁਣਦਾ ਰਿਹਾ ਸਿੰਘਾਂ ਦੇ ਪਾਸੋਂ, ਕਿਵੇਂ ਕਿਵੇਂ ਬੀਤੀ, ਕਿਵੇਂ ਕਿਵੇਂ ਹੋਈ। ਚਮਕੌਰ ਦੀ ਗੜੀ ਦੀ ਗੱਲ ਆਈ, ਇਹਦੇ ਜਵਾਨ ਵੀ ਬੜੇ ਤਕੜੇ ਤਕੜੇ ਸਨ। ਮਨ ਵਿੱਚ ਥੋੜ੍ਹਾ ਜਿਹਾ ਗੁਮਾਨ ਕਰਕੇ ਭਾਈ ਡੱਲੇ ਨੇ ਗੱਲ ਕਹਿ ਦਿੱਤੀ। ਕਹਿਣ ਲੱਗਿਆ, ਪਾਤਸ਼ਾਹ ਜੀ ਜਿਹੜੇ ਮੇਰੇ ਜਵਾਨ ਨੇ ਨਾ ਮਰਨੋਂ ਨਹੀਂ ਡਰਦੇ, ਜਿੱਥੇ ਕੋਈ ਗੱਲ ਹੁੰਦੀ ਸਾਹਮਣੇ ਛਾਤੀਆਂ ਡਾਹ ਦਿੰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਸੁਣਦੇ ਗਏ। ਜੇ ਕਿਤੇ ਚਮਕੌਰ ਦੀ ਗੜੀ ਵਿੱਚ ਮੈਂ ਤੇ ਮੇਰੇ ਜਵਾਨ ਤੁਹਾਡੇ ਨਾਲ ਹੁੰਦੇ ਤੇ ਸਾਹਿਬਜ਼ਾਦੇ ਤਾਂ ਨਹੀਂ ਸੀ ਸ਼ਹੀਦ ਹੋਣ ਦਿੰਦਾ। ਚਾਹੇ ਭਾਵਨਾ ਨਾਲ ਗੱਲ ਆਖੀ ਸੀ। ਕਹਿਣ ਲੱਗਾ, ਮਹਾਰਾਜ ਮੇਰੇ ਜਵਾਨ ਤੇ ਮੈਂ ਨਾਲ ਹੁੰਦਾ ਫਿਰ ਸਾਹਿਬਜ਼ਾਦਿਆਂ ਤੇ ਅਸੀਂ ਕੱਢ ਹੀ ਲੈਣਾ ਸੀ ਨਾ, ਉਹਨਾਂ ਨੂੰ ਤਾਂ ਨਹੀਂ ਸੀ ਸ਼ਹੀਦ ਹੋਣ ਦਿੰਦੇ। ਐਡੇ ਕੜੀਆਂ ਵਰਗੇ ਮੇਰੇ ਜਵਾਨ। ਇਹ ਬਚਨ ਜਿਸ ਵੇਲੇ ਸੁਣੇ ਨਾ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖ ਦੀ ਕਲਿਆਣ ਕਰਨੀ ਹੈ ਜੀ। ਗੁਰੂ ਕਦੇ ਨਹੀਂ ਕਹਿੰਦਾ ਕਿ ਸਿੱਖ ਮੇਥੋਂ ਬੇਮੁਖ ਹੋ ਜੇ। ਅਸੀਂ ਬੇਮੁਖ ਹੁੰਦੇ ਹਾਂ। ਇਹ ਤੇ ਇਸ ਤਰ੍ਹਾਂ ਵੀ ਜਿਵੇਂ ਮਾਤਾ ਪਿਤਾ ਕੋਈ ਆਪਣੇ ਬੱਚਿਆਂ ਦਾ ਬੁਰਾ ਨਹੀਂ ਨਾ ਸੋਚਦਾ, ਇਉਂ ਹੀ ਗੁਰੂ ਸਾਹਿਬ ਆਪਣੇ ਸਿੱਖਾਂ ਬਾਰੇ ਕਦੇ ਬੁਰਾ ਨਹੀਂ ਸੋਚਦੇ। ਸਤਿਗੁਰੂ ਜੀ ਤਾਂ ਕਿਸੇ ਬਾਰੇ ਵੀ ਨਹੀਂ ਸੋਚਦੇ। ਮਹਾਰਾਜ ਦੀ ਬਾਣੀ 'ਚ ਬਚਨ ਹੈ, ਸਤਿਗੁਰ ਸਭਨਾਂ ਦਾ ਭਲਾ ਮਨੈ। ਸਭਨਾਂ ਤੋਂ ਭਾਵ ਹੈ ਵੀ ਕੋਈ ਕਿਸੇ ਧਰਮ ਦਾ ਵੀ ਹੋਵੇ, ਸਾਰਿਆਂ ਦਾ ਹੀ ਭਲਾ ਮਨਾਉਂਦੇ ਔਰ ਸਾਰਿਆਂ ਦੀ ਸੁਣਦੇ ਵੀ ਆ। ਮੈਂ ਇਤਿਹਾਸ ਦੇ ਵਿੱਚੋਂ ਜਦੋਂ ਪੜ੍ਹਦਾ ਰਹਿੰਦਾ ਨਾ, ਇਤਿਹਾਸ 'ਚ ਕਈ ਐਸੇ ਵੀ ਬਚਨ ਹੈ, ਗੁਰੂ ਚੋਰਾਂ ਦੀ ਵੀ ਸੁਣ ਲੈਂਦੇ, ਚੋਰਾਂ ਦੀ ਵੀ, ਚੋਰਾਂ ਦੀ ਅਰਦਾਸ। ਹੁਣ ਕਿੱਡੀ ਔਖੀ ਗੱਲ ਹੈ ਨਾ, ਆਪਾਂ ਨੂੰ ਇਹ ਪਚਣੀ ਨਹੀਂ ਗੱਲ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਅਸੀਂ ਤੇ ਚੋਰ ਵੀ ਨਹੀਂ, ਸਾਡੀ ਤੇ ਇੱਕ ਚੰਗੀ ਤਰ੍ਹਾਂ ਸੁਣਦਾ ਨਹੀਂ, ਚੋਰਾਂ ਦੀ ਕਿਵੇਂ ਸੁਣ ਲੈਂਦਾ ਗੁਰੂ। ਇਹ ਇਤਿਹਾਸ ਜਿਗਰ ਆਇਆ। ਹਜੂਰ ਸੱਚੇ ਪਾਤਸ਼ਾਹ ਜੀ ਇੱਕ ਹਿੰਦੂਆਂ ਦੇ ਤੀਰਥ ਸਥਾਨ ਤੇ ਪਹੁੰਚੇ ਹੋਏ ਸਨ, ਕਪਾਲ ਮੋਚਨ। ਉੱਥੇ ਇੱਕ ਚੋਰ ਨੇ ਅਰਦਾਸ ਕੀਤੀ ਕਿ ਮਹਾਰਾਜ ਜੀ ਮੈਂ 3 ਚੋਰੀਆਂ ਕਰਨੀਆਂ, 3 ਲੋਕਾਂ ਦੀ ਮਾਇਆ ਚੋਰੀ ਕਰ ਲਵਾਂ ਜਾਂ ਕੋਈ ਗਹਿਣੇ ਚੋਰੀ ਕਰ ਲਵਾਂ। 3 ਚੋਰੀਆਂ ਦੀ ਅਰਦਾਸ ਕਰ ਲਈ ਗੁਪਤ। ਵੇਖੋ ਗੁਰੂ ਕਿਵੇਂ ਸੁਣਦਾ। ਕਹਿਣ ਲੱਗਿਆ, ਪਾਤਸ਼ਾਹ ਮੈਂ 3 ਚੋਰੀਆਂ ਕਰਨੀਆਂ ਨੇ। ਅਰਦਾਸ ਕਬੂਲ ਹੋ ਗਈ। 3 ਚੋਰੀਆਂ ਤਾਂ ਉਹਨੇ ਕਰ ਲਈਆਂ ਬੜੀਆਂ ਸਫਲਤਾ ਨਾਲ। ਹੁਣ ਜਿਹੜੇ ਗੰਢ ਕੱਟਣ ਵਾਲੇ, ਜੇਬਾਂ ਕਤਰਨ ਵਾਲੇ ਝੱਟ ਹੀ ਚੋਰੀ ਕਰ ਲੈਂਦੇ, ਪਤਾ ਨਹੀਂ ਲੱਗਣ ਦਿੰਦੇ। ਉਹਦੇ ਮਨ 'ਚ ਲਾਲਚ ਆ ਗਿਆ ਵੀ 3 ਤੇ ਕਰ ਲਈਆਂ ਨੇ,
ਤੇ ਇਹਦਾ ਦਾ ਇੱਕ ਹੋਰ ਲੱਗਿਆ। ਉਹਨੇ ਆਖਿਆ ਜਾਂਦਾ ਜਾਂਦਾ ਆ ਵੀ ਕਰ ਲਵਾਂ। ਜਿਹਨੇ ਤਿੰਨਾਂ ਦੀ ਚੋਰੀ ਕੀਤੀ ਨਾ, ਉਹ ਗੁਰੂ ਦੇ ਕੋਲ ਆ ਗਏ। ਪਾਤਸ਼ਾਹ ਜੀ, ਸਾਡੀ ਇਹ ਮਾਇਆ ਚੋਰੀ ਹੋ ਗਈ। ਕਿੰਨੇ ਪੈਸੇ ਸਨ ਭਾਈ? ਮਹਾਰਾਜ ਜੀ ਇੰਨੇ ਪੈਸੇ ਘਰੋਂ ਲੈ ਕੇ ਆਇਆ, ਕਿਉਂ 10 20 5 ਰੁਪਏ ਉਸ ਸਮੇਂ ਦੇ ਹਿਸਾਬ ਨਾਲ। ਇੰਨੇ ਪੈਸੇ ਮੇਰੇ ਕੱਢ ਲਏ ਨੇ, ਚੋਰੀ ਹੋ ਗਈ। ਮਹਾਰਾਜ ਕਹਿੰਦੇ ਇੱਥੇ ਬਹਿ ਜਾ, ਤੈਨੂੰ ਦੇ ਕੇ ਤੋਰਾਂਗੇ, ਪਰ ਥੋੜਾ ਸਮਾਂ ਲੱਗੇਗਾ। ਦੂਸਰਾ ਆਇਆ, ਮਹਾਰਾਜ ਜੀ ਮੇਰੀ ਵੀ ਚੋਰੀ ਹੋ ਗਈ। ਮਹਾਰਾਜ ਕਹਿੰਦੇ ਤੂੰ ਵੀ ਬਹਿ ਜਾ। ਤੀਸਰਾ ਆਇਆ, ਤੀਸਰੇ ਨੂੰ ਭਾਲ ਲਿਆ। ਮਹਾਰਾਜ ਕਹਿੰਦੇ ਬਹਿ ਜਾਓ, ਸਿੰਘਾ ਲੰਗਰ ਪਾਣੀ ਛਕੋ, ਇੱਥੇ ਹੀ ਰਹੋ, ਤੁਹਾਨੂੰ ਦੇ ਕੇ ਤੋਰਾਂਗੇ ਧਨ। ਕਹਿਣ ਲੱਗੇ ਮਹਾਰਾਜ ਤੁਹਾਡੇ ਕੋਲੋਂ ਨਹੀਂ ਲੈਣਾ ਚਾਹੁੰਦੇ, ਤੁਹਾਨੂੰ ਦੱਸਣਾ ਹੀ ਚਾਹੁੰਦੇ ਆ ਵੀ ਇੱਥੇ ਤੁਹਾਡੇ ਆਸ-ਪਾਸ ਕੋਈ ਚੋਰ ਵੀ ਰਹਿੰਦੇ ਨੇ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਬਹਿ ਜਾਓ। ਇੰਨੇ ਨੂੰ ਚੌਥਾ ਵੀ ਆ ਗਿਆ, ਕਿਉਂਕਿ 3 ਚੋਰੀਆਂ ਦੀ ਤਾਂ ਉਹਨੇ ਅਰਦਾਸ ਕੀਤੀ ਸੀ, ਚੌਥੀ ਕਰ ਲਈ। ਚੌਥਾ ਆ ਗਿਆ, ਕਹਿਣ ਲੱਗਾ ਮਹਾਰਾਜ ਜੀ ਮੇਰੇ ਵੀ ਪੈਸੇ ਕੱਢ ਲਏ ਕਿਸੇ ਨੇ। ਮਹਾਰਾਜ ਕਹਿੰਦੇ ਭਾਈ ਗਲ 'ਚ ਮਾਲਾ ਪਾਈ ਹੋਈ ਆ, ਭਗਵੇਂ ਰੰਗ ਦੇ ਕੱਪੜੇ ਬਣ ਕੇ ਸਾਧੂਆਂ ਵਾਲਾ ਲਿਬਾਸ ਬਣਾਇਆ ਹੋਇਆ ਚੋਰ। ਜਾ ਭਾਈ ਆਲਮ ਸਿੰਘਾ ਇਸ ਪਾਸੇ ਫੇਰਿਆ, ਫੜ ਕੇ ਲਿਆ। ਜਦੋਂ ਜਾ ਕੇ ਫੜਿਆ ਤੇ ਲੋਕ ਛਡਾਉਣ ਲੱਗ ਗਏ। ਕਹਿੰਦੇ ਸਿੰਘਾ ਤੈਨੂੰ ਪਤਾ ਨਹੀਂ ਲੱਗਦਾ ਸਾਧੂਆਂ ਨੂੰ ਤੰਗ ਕਰਦਾ? ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ, ਇਹਨੂੰ ਲੈ ਕੇ ਜਾਣਾ। ਜਦੋਂ ਲੈ ਕੇ ਗਏ ਕਚਹਿਰੀ ਦੇ ਅੰਦਰ ਮਹਾਰਾਜ ਦੇ ਪਾਸ ਪੇਸ਼ ਕੀਤਾ। ਹਜੂਰ ਕਹਿੰਦੇ ਤੂੰ ਕਿੰਨੀਆਂ ਚੋਰੀਆਂ ਕੀਤੀਆਂ ਨੇ? ਕਹਿਣ ਲੱਗਾ ਮਹਾਰਾਜ ਜੀ ਮੈਂ ਤੇ ਸਾਧੂ ਲੋਕ ਹਾਂ, ਤੁਹਾਨੂੰ ਦੱਸਦਾ ਹੀ ਹੈ, ਮੇਰੇ ਗਲ 'ਚ ਮਾਲਾ ਪਾਈ ਹੋਈ, ਭਗਵੇਂ ਕੱਪੜੇ ਨੇ, ਮੈਂ ਚੋਰ ਕਿੱਥੇ? ਮਹਾਰਾਜ ਕਹਿੰਦੇ ਭਾਈ ਆਲਮ ਸਿੰਘ ਦਾ ਝੋਲਾ ਹੀ ਲਾ ਲਾ। ਲੋਕ ਹੈਰਾਨ ਵੀ ਸਾਧੂਆਂ ਦੇ ਚੋਲੇ ਗੁਰੂ ਲੁਆਉਣ ਲੱਗ ਗਏ। ਚੋਲਾ ਲਾਇਆ ਤੇ ਉਹ ਵੱਖਰੇ ਵੱਖਰੇ ਪੈਸੇ ਜਿਹੜੇ ਚੋਰੀ ਕੀਤੇ ਸਾਰੇ ਥੱਲੋਂ ਨਿਕਲ ਆਏ। ਮਹਾਰਾਜ ਕਹਿੰਦੇ ਭਲਿਆ ਤੂੰ ਅਰਦਾਸ ਕੀਤੀ ਸੀ 3 ਚੋਰੀਆਂ ਦੀ। ਕਹਿਣ ਲੱਗਿਆ ਹਾਂ ਪਾਤਸ਼ਾਹ ਜੀ, ਮੈਂ ਅਰਦਾਸ ਤੇ ਕੀਤੀ ਸੀ ਵੀ 3 ਚੋਰੀਆਂ ਕਰਾਂ, ਪਰ ਮੇਰੇ ਮਨ ਦਾ ਲਾਲਚ ਫੇਰ ਨਹੀਂ ਰੁਕਿਆ, ਚੌਥੀ ਕਰ ਲਈ। ਮਹਾਰਾਜ ਕਹਿੰਦੇ ਬਸ ਠੀਕ ਹੈ, ਆ ਜਾ। ਕਹਿਣ ਲੱਗੇ ਮਹਾਰਾਜ ਜੀ ਨੂੰ ਸਜ਼ਾ ਕੀ? ਮਹਾਰਾਜ ਕਹਿੰਦੇ ਇਹਨੂੰ ਸਜ਼ਾ ਸੰਗਤ ਦੇ ਜੋੜੇ ਝਾੜਨ ਦੀ ਲਾ ਦਿਓ, ਸੇਵਾ ਕਰਾਓ। ਕਹਿਣ ਲੱਗੇ ਪਾਤਸ਼ਾਹ ਕੋਈ ਸਜ਼ਾ? ਮਹਾਰਾਜ ਕਹਿੰਦੇ ਭਾਈ ਇਹਨੂੰ ਮਾਰਨਾ ਨਹੀਂ, ਇਹਦੀ ਚੋਰੀ ਛਡਾਉਣੀ ਆ। ਚੋਰੀ ਕਿਵੇਂ ਛੁੱਟਦੀ ਆ? ਇਹ ਸੇਵਾ ਕਰਨ ਦੇ ਨਾਲ ਬੁਰੇ ਐਬ ਦੂਰ ਹੁੰਦੇ ਆ। ਭਾਈ ਸਾਹਿਬ ਜੀ ਕਥਾ ਕਰਦੇ ਸਨ, ਪਰਸੋਂ ਉੱਡੋ ਤੱਕ ਆਗਾਕਾਰੀ, ਇਹ ਕਾਲੇ ਕਾਂ ਉੱਡ ਜਾ। ਉਹਦੇ ਅਰਥ ਇਹ ਵੀ ਮਹਾਂਪੁਰਖ ਕਰਦੇ, ਕਹਿੰਦੇ ਜਿਹੜੇ ਕਾਲੇ ਕਾਂ ਬੁਰਾਈਆਂ ਨੇ ਸਾਡੇ ਅੰਦਰ, ਇਹ ਵੀ ਉਡਾਉਣੀਆਂ ਨੇ। ਇਹ ਸਿਮਰਨ ਤੇ ਸੇਵਾ ਨਾਲ ਹੈ। ਮਹਾਰਾਜ ਨੇ ਉਸ ਚੋਰ ਨੂੰ ਸੇਵਾ ਤੇ ਸਿਮਰਨ ਵਿੱਚ ਲਾ ਕੇ ਸਿੱਖੀ ਦੀ ਬਖਸ਼ੀਸ਼ ਕੀਤੀ। ਇਹ ਨਹੀਂ ਕਿ ਗੁਰੂ ਚੋਰਾਂ ਨੂੰ ਕੋਈ ਬੜਾਵਾ ਦਿੰਦੇ ਵੀ ਚੋਰੀਆਂ ਕਰੋ, ਹਾਂ ਠੀਕ ਅਰਦਾਸ ਕਰੋ। ਇਹਦਾ ਇੱਕ ਭਾਵ ਹੈ ਵੀ ਜੇ ਸੁਣਦਾ ਹੈ ਗੁਰੂ ਤੇ ਸਭਨਾਂ ਦੀ ਸੁਣਦਾ ਤੇ ਜੀਵਨ ਦੇ ਆਧਾਰ ਵਾਸਤੇ ਹੈ। ਇਹ ਕਿਵੇਂ ਹੋਇਆ ਭਾਈ? ਉਹਦੇ ਮਨ ਵਿੱਚ ਸ਼ਰਧਾ ਸੀ ਗੁਰੂ ਪ੍ਰਤੀ, ਤੇ ਉਸ ਸ਼ਰਧਾ ਨੇ ਉਹਨੂੰ ਰੰਗ ਲਾ ਦਿੱਤਾ। ਧੰਨ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਬਖਸ਼ਿਸ਼ ਕਰਦੇ। ਆਓ ਆਪਾਂ ਵਿਚਾਰ ਕਰੀਏ। ਭਾਈ ਡੱਲਾ ਮਹਾਰਾਜ ਦੇ ਕੋਲ ਇੱਕ ਬਚਨ ਕਰ ਰਿਹਾ ਸੀ ਕਿ ਪਾਤਸ਼ਾਹ ਜੀ ਜੇ ਮੇਰੇ ਵਰਗੇ ਜਵਾਨ ਤੁਹਾਡੇ ਨਾਲ ਹੁੰਦੇ ਤੇ ਫਿਰ ਸਾਹਿਬਜ਼ਾਦੇ ਤਾਂ ਬਚਾ ਲੈਂਦਾ। ਮਹਾਰਾਜ ਕਹਿੰਦੇ ਕਿਵੇਂ? ਕਹਿਣ ਲੱਗਾ ਮਹਾਰਾਜ ਜੀ ਮੇਰੇ ਜਵਾਨ ਤੇ ਮਰਨੋਂ ਡਰਦੇ ਹੀ ਨਹੀਂ, ਇਹਨਾਂ ਨੂੰ ਕੋਈ ਡਰ ਨਹੀਂ, ਮੌਤ ਦਾ ਖੌਫ ਹੀ ਨਹੀਂ ਹੈ। ਇੰਨੇ ਨੂੰ ਇੱਕ ਕਾਰੀਗਰ ਆਪਣੀ ਬੰਦੂਕ ਤਿਆਰ ਕਰਕੇ ਲੈ ਕੇ ਆਇਆ। ਬੰਦੂਕ ਕਹਿਣ ਲੱਗਿਆ ਪਾਤਸ਼ਾਹ ਜੀ ਮੈਂ ਪੱਕੇ ਲੋਹੇ ਦੀ ਬਣਾਈ, ਬੜਾ ਲੋਹਾ ਸਖਤ ਕਰ ਕਰਕੇ ਫਿਰ ਮੈਂ ਬੰਦੂਕ ਤਿਆਰ ਕੀਤੀ ਆ। ਇਹਦੇ ਵਿੱਚ ਚੱਲਦੀ ਹੋਈ ਗੋਲੀ ਪਾ ਕੇ ਗੋਲੀ ਚਲਾਈਏ, ਕਦੇ ਮਿਸ ਨਹੀਂ ਹੁੰਦੀ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਹਥਿਆਰ ਤੋਂ ਭਾਈ ਜਿਹੜਾ ਪਰਖਿਆ ਹੋਵੇ। ਗੋਲੀ ਮਾਰ ਕੇ ਕਹਿਣ ਲੱਗਾ ਮਹਾਰਾਜ ਜੀ ਜਿੱਥੇ ਵੀ ਮਾਰੋ ਉਸੇ ਤਰ੍ਹਾਂ ਜਾ ਕੇ ਨਿਸ਼ਾਨੇ ਤੇ ਤਬਾਹ ਕਰ ਦਿੰਦੀ। ਡੱਲਾ ਕੋਲ ਹੀ ਬੈਠਾ ਸੀ। ਮਹਾਰਾਜ ਕਹਿੰਦੇ ਲਓ ਭਾਈ ਗੋਲੀ। ਭਾਈ ਡੱਲਿਆ ਬੜੀ ਸੁੰਦਰ ਬੰਦੂਕ ਬਣਾ ਕੇ ਲੈ ਕੇ ਆਇਆ, ਪਰ ਜੰਗ ਦੇ ਵਿੱਚ ਬੰਦੂਕ ਕਿਤੇ ਧੋਖਾ ਹੀ ਨਾ ਦੇ ਜੇ, ਬੰਦੇ ਮਾਰਦੀ ਵੀ ਕਿ ਨਹੀਂ ਮਾਰਦੀ, ਪਰਖ ਤਾਂ ਲਈਏ। ਜਾ ਲਿਆ ਆਪਣਾ ਇੱਕ ਜਵਾਨ, ਉਹਦੇ ਨਿਸ਼ਾਨਾ ਲਾ ਕੇ ਦੇਖੀਏ, ਜੇ ਤਾਂ ਬੰਦਾ ਮਾਰਦੀ ਹੋਵੇ, ਜਵਾਨ ਨੂੰ ਮਾਰਦੀ ਹੋਵੇ, ਤਾਂ ਹੀ ਉਹਨੂੰ ਜੰਗ 'ਚ ਵਰਤਾਂਗੇ। ਹਜੂਰ ਦੇ ਬਚਨ ਸੁਣ ਕੇ ਨਾ ਭਾਈ ਡੱਲਾ ਇੱਕ ਵਾਰੀ ਤੇ ਕੰਬ ਗਿਆ।
ਵੀ ਪਰਖਣ ਵਾਸਤੇ ਤੇ ਪਸ਼ੂਆਂ ਦੇ ਮਾਰ ਕੇ ਦੇਖ ਲਓ, ਕਿਸੇ ਜਾਨਵਰ ਦੇ ਮਾਰ ਕੇ ਵੇਖ ਲਓ। ਮਹਾਰਾਜ ਕਹਿੰਦੇ ਨਹੀਂ, ਜੰਗ ਦੇ ਵਿੱਚ ਬੰਦੇ ਮਾਰੇ ਜਾਂਦੇ ਨੇ, ਪਸ਼ੂ ਨਹੀਂ ਮਾਰੇ ਜਾਂਦੇ। ਬੰਦੇ ਮਾਰਦੇ ਵੀ ਕਿ ਨਹੀਂ ਮਾਰਦੀ। ਡੱਲਾ ਨਿੰਮੋ ਝੂਣਾ ਜਿਹਾ ਹੋ ਕੇ ਆਪਣੇ ਜਵਾਨਾਂ ਕੋਲ ਗਿਆ, ਕਹਿੰਦਾ ਗੁਰੂ ਗੋਬਿੰਦ ਸਿੰਘ ਨੇ ਬੰਦੂਕ ਦੀ ਪਰਖ ਕਰਨੀ ਆ, ਵੀ ਗੋਲੀ ਮਾਰ ਕੇ ਬੰਦਾ ਮਾਰ ਕੇ ਵੇਖਣਾ ਵੀ ਬੰਦੂਕ ਬੰਦਾ ਮਾਰਦੀ ਕਿ ਨਹੀਂ ਮਾਰਦੀ। ਸਿਪਾਹੀ ਕਹਿਣ ਲੱਗੇ ਚੌਧਰੀ ਸਾਹਿਬ ਤੁਹਾਨੂੰ ਪਤਾ ਵੀ ਬੰਦੂਕ ਦਾ ਕੰਮ ਹੀ ਇਹ ਆ, ਗੋਲੀ ਚੱਲੇਗੀ ਬੰਦਾ ਤੇ ਮਾਰਿਆ ਹੀ ਜਾਏਗਾ, ਉਹ ਵੀ ਜਿਹੜਾ ਸਾਹਮਣੇ ਖਲੋਤਾ ਉਹਨੇ ਤਾਂ ਮਾਰਿਆ ਹੀ ਜਾਣਾ ਨਾ। ਅਜੇ ਜੰਗ ਦੇ ਵਿੱਚ ਤੇ 100 ਬੰਦਾ ਆਸੇ ਪਾਸੇ ਹੋ ਕੇ ਟਲ ਜੇ, ਇਹ ਕਿੱਧਰ ਦੀ ਪਰਖ ਵਾਲੀ ਗੱਲ ਆ। ਅਸੀਂ ਇੰਜਾਈ ਜਾਨ ਨਹੀਂ ਦੇ ਸਕਦੇ, ਐਵੇਂ ਕਿਉਂ ਅਸੀਂ ਮਰੀਏ। ਸਾਰਿਆਂ ਨੇ ਜਵਾਬ ਦਿੱਤਾ ਤੇ ਡੱਲਾ ਵਾਪਸ ਆ ਗਿਆ। ਕਹਿਣ ਲੱਗਿਆ ਪਾਤਸ਼ਾਹ ਜੀ ਮੇਰੇ ਜਵਾਨ ਕਹਿੰਦੇ ਨੇ ਜੰਗ ਦੇ ਵਿੱਚ ਤਾਂ ਅਸੀਂ 100 ਵਾਰੀ ਮਰ ਜਾਈਏ, ਪਰ ਆਮੋ ਸਾਹਮਣੇ ਕੋਈ ਗੋਲੀ ਚਲਾ ਕੇ ਆਖੇ ਵੀ ਨਿਸ਼ਾਨਾ ਪਰਖ ਕੇ ਵੇਖਣਾ ਫੇਰ ਮਾਰਨਾ, ਇਉਂ ਨਹੀਂ ਮਰਿਆ ਜਾਂਦਾ। ਇਹ ਬਹੁਤ ਔਖਾ। ਹਜੂਰ ਮੁਸਕਰਾ ਕੇ ਡੱਲੇ ਨੂੰ ਕਹਿਣ ਲੱਗੇ ਡੱਲਿਆ ਤੇਰੇ ਤੇ ਨਾ ਪਰਖ ਲਈਏ। ਡੱਲੇ ਦਾ ਰੰਗ ਪੀਲਾ ਪੈ ਗਿਆ ਵੀ ਮਹਾਰਾਜ ਕੀ ਪਤਾ ਸੱਚੀ ਮਾਰ ਹੀ ਦੇਣ। ਕਹਿਣ ਲੱਗਿਆ ਨਹੀਂ ਪਾਤਸ਼ਾਹ ਜੀ ਅਜੇ ਨਹੀਂ। ਪਾਤਸ਼ਾਹ ਜੀ ਬਚਨ ਕਹੇ ਸਨ ਮਹਾਰਾਜ, ਫਿਰ ਆਪਣੇ ਮੁਖਾਰਬਿਆਂ ਚੋਂ ਬੋਲੇ। ਕਹਿਣ ਲੱਗੇ ਉਹ ਸਾਹਮਣੇ ਦਰਖਤ ਥੱਲੇ ਨਾ 2 ਸਿੱਖ ਹੈ ਸਾਡੇ, ਉਹਨਾਂ ਨੂੰ ਆਵਾਜ਼ ਮਾਰ ਤੇ ਉਹਨਾਂ ਦੇ ਉੱਪਰ ਅਸੀਂ ਗੋਲੀ ਪਰਖਣੀ ਆ। ਉਹਨੂੰ ਸੁਨੇਹਾ ਦੇ ਵੀ ਗੁਰੂ ਗੋਬਿੰਦ ਸਿੰਘ ਸੱਦਦੇ ਨੇ, ਉਹਨਾਂ ਨੇ ਬੰਦੂਕ ਦਾ ਨਿਸ਼ਾਨਾ ਲਾ ਕੇ ਤੁਹਾਡੇ ਤੇ ਦੇਖਣਾ। ਡੱਲਾ ਚੌਧਰੀ ਚਲਿਆ ਗਿਆ, ਜਾ ਕੇ ਸੁਨੇਹਾ ਦਿੱਤਾ ਭਾਈ ਸਿੰਘੋ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਨੂੰ ਬੁਲਾਉਂਦੇ ਨੇ, ਤੁਹਾਡੇ ਤੇ ਨਾ ਬੰਦੂਕ ਦਾ ਨਿਸ਼ਾਨਾ ਲਾ ਕੇ ਗੋਲੀ ਚਲਾ ਕੇ ਤੁਹਾਡੇ 'ਚ ਵੇਖਣੀ ਵੀ ਤੁਹਾਨੂੰ ਮਾਰਦੀ ਹੈ ਕਿ ਨਹੀਂ ਮਾਰਦੀ। ਦੋਨੇ ਭੱਜਿਆ। ਉਹ ਸਨ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ, ਪਿਓ ਪੁੱਤ। ਉਹਨਾਂ ਦਾ ਸਥਾਨ ਬਣਿਆ ਜੀ ਦਮਦਮਾ ਸਾਹਿਬ। ਦਰਸ਼ਨ ਕਰਨ ਜਾਓ ਜਿਸ ਵੇਲੇ ਤਖਤ ਸਾਹਿਬ ਦੇ ਨਾਲ, ਜਿੱਥੇ ਬਾਬਾ ਦੀਪ ਸਿੰਘ ਸਾਹਿਬ ਦਾ ਭੋਰਾ ਸਾਹਿਬ ਹੈ, ਦੂਸਰੇ ਪਾਸੇ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਦਾ ਗੁਰਦੁਆਰਾ ਸਾਹਿਬ ਹੈ, ਉਹਨਾਂ ਦੀ ਯਾਦ 'ਚ ਬਣਿਆ ਹੋਇਆ। ਦੋਨੇ ਹੀ ਦੌੜ ਪਏ। ਇੱਕ ਨੇ ਦਮਾਲਾ ਸਜਾ ਲਿਆ ਸੀ ਤੇ ਦੂਸਰਾ ਅਜੇ 2 ਲੜ ਰਹਿੰਦੇ ਸੀ, ਉਵੇਂ ਲੜ ਲੈ ਕੇ ਭੱਜਿਆ ਆ। ਡੱਲਾ ਕਹਿੰਦਾ ਗੋਲੀ ਮਾਰ ਕੇ ਦੇਖਣਾ। ਕਹਿਣ ਲੱਗੇ ਹਾਂ ਸੁਣ ਲਈ ਗੱਲ ਅਸੀਂ। ਉਹਦੇ ਮਨ ਵਿੱਚ ਖਿਆਲ ਸੀ ਵੀ ਸ਼ਾਇਦ ਉਤਰਾ ਹੀ ਭਾਈ ਤੁਰੇ ਨੇ, ਚੰਗੀ ਤਰ੍ਹਾਂ ਗੱਲ ਨਹੀਂ ਸੁਣੀ ਇਹਨਾਂ ਨੇ, ਵੀ ਗੁਰੂ ਨੇ ਗੋਲੀ ਮਾਰ ਕੇ ਤੁਹਾਨੂੰ ਦੇਖਣਾ ਤੇ ਭੱਜੇ ਆਉਂ ਜਾਂਦੇ ਨੇ ਜਿਵੇਂ ਕੜਾਹ ਪ੍ਰਸ਼ਾਦ ਮਿਲਣਾ ਹੁੰਦਾ। ਕਹਿਣ ਲੱਗੇ ਅਸੀਂ ਸਮਝ ਗਏ ਗੱਲ ਨੂੰ, ਗੁਰੂ ਨੇ ਗੋਲੀ ਚਲਾਉਣੀ ਨੇ, ਸਾਡੀ ਛਾਤੀ ਵਿੱਚ ਦੀ ਪਾਰ ਹੋਵੇਗੀ, ਇਹ ਅਸੀਂ ਗੱਲ ਨੂੰ ਸਮਝ ਗਏ ਹਾਂ, ਪਰ ਭੱਜੇ ਤੁਰੇ ਜਾਂਦੇ ਆ। ਡੱਲਾ ਵੀ ਮਗਰੇ ਭਾਈ ਤੁਰਿਆ, ਥੋੜੀ ਬਾਟ ਸੀ, ਪਹੁੰਚ ਗਏ। ਇੱਕ ਮੂਹਰੇ ਹੁੰਦਾ ਦੂਜਾ ਉਦੋਂ ਮੂਹਰੇ ਹੋ ਜਾਂਦਾ ਤੇ ਮਹਾਰਾਜ ਜੀ ਬੰਦੂਕ ਲੈ ਕੇ ਖਲੋਤੇ ਆ। ਹਜੂਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਖੜ ਜੋ ਇੱਥੇ। ਕਹਿਣ ਲੱਗੇ ਨਹੀਂ ਮਹਾਰਾਜ ਪਹਿਲਾਂ ਮੈਂ ਬਚਨ ਸੁਣਿਆ। ਕਹਿੰਦਾ ਮਹਾਰਾਜ ਜੀ ਸੁਣੇ ਇਹਨੇ ਜ਼ਰੂਰ ਹੋਣਗੇ, ਇਹ ਤੇ ਜੇ ਦਮਾਲਾ ਬੰਨ ਰਿਹਾ ਸੀ, ਵਾਰੀ ਮੇਰੀ ਆ। ਇੱਕ ਦੂਜੇ ਦੇ ਮੂਹਰੇ ਹੁਣ ਮਹਾਰਾਜ ਕਹਿੰਦੇ ਦੋਨੇ ਖਲੋ ਜੋ, ਦੋਨਾਂ ਵਿੱਚ ਦੀ ਲੰਘਾ ਦਿੰਦੇ। ਭਰੇ ਦੀਵਾਨ ਵਿੱਚ ਦੋਨੇ ਖਲੋ ਗਏ। ਮਹਾਰਾਜ ਨੇ ਬੰਦੂਕ ਦੀ ਨਾਲੀ ਤਾਂ ਨੂੰ ਚੁੱਕੀ, ਹਵਾਈ ਫਾਇਰ ਕਰਤਾ। ਐਂ ਛਾਤੀਆਂ ਤਾਣ ਕੇ ਖਲੋਤੇ, ਬਾਹਾਂ ਚੌੜੀਆਂ ਕਰਕੇ, ਗੋਲੀ ਆਸੇ ਪਾਸੇ ਨਾ ਕਿਤੇ ਲੰਘ ਜੇ। ਡੱਲਾ ਹੈਰਾਨ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਨੂੰ ਪੁੱਛਦੇ ਨੇ ਸਿੱਖ ਮਹਾਰਾਜ ਜੀ ਕੀ ਸਾਡੇ ਪਾਸੋਂ ਭੁੱਲ ਹੋ ਗਈ, ਤੁਹਾਡੀ ਗੋਲੀ ਸਾਡੇ ਕਿਉਂ ਨਹੀਂ ਵੱਜੀ। ਕਹਿਣ ਲੱਗੇ ਭਾਈ ਮੈਂ ਮਾਰਨੀ ਹੋਈ ਨਹੀਂ ਸੀ, ਮੈਂ ਤਾਂ ਦੇਖਣਾ ਹੀ ਸੀ। ਡੱਲਿਆ ਦੇਖ ਲੈ ਸਿੰਘ, ਇਹ ਮੇਰੇ ਤੋਂ ਜਾਨਾਂ ਕੁਰਬਾਨ ਕਰਨ ਵਾਲੇ ਸੀ। 6 ਮਹੀਨੇ 7 ਮਹੀਨੇ ਭੁੱਖ ਦੇ ਨਾਲ ਇਹਨਾਂ ਨੇ ਕੱਟੇ ਆਨੰਦਪੁਰ ਸਾਹਿਬ। ਫਿਰ ਛੱਡਿਆ ਕਿਲਾ, ਵੈਰੀ ਨੇ ਹੱਲਾ ਕਰ ਦਿੱਤਾ, ਸਰਸਾ ਦੇ ਵਿੱਚ ਭਿੱਜੇ ਠੰਡ ਦੇ ਮਾਰੇ, ਫਿਰ ਵੀ ਇਹਨਾਂ ਨੇ ਮੇਰਾ ਸਾਥ ਨਹੀਂ ਛੱਡਿਆ। ਫਿਰ ਚਮਕੌਰ ਦੀ ਗੜੀ ਦੇ ਅੰਦਰ ਇਹ ਸ਼ਹੀਦੀਆਂ ਇਹਨਾਂ ਨੇ ਪ੍ਰਾਪਤ ਕੀਤੀਆਂ, ਜਿਹੜੇ ਇੱਕ ਇੱਕ ਬਚਨ ਦੇ ਨਾਲ ਆਪਣੀਆਂ ਛਾਤੀਆਂ ਅੱਗੇ ਡਾਹ ਦੇਣ ਵਾਲੇ। ਡੱਲਿਆ ਤੇਰਾ ਜਵਾਨ ਉੱਥੇ ਕਿੱਥੇ ਕਾਢ ਕੱਢ ਸਕਦਾ ਸੀ। ਇਹ ਨਾਮ ਦੀ ਰੰਗ ਵਿੱਚ ਰੰਗੇ ਹੋਈਆਂ ਰੂਹਾਂ ਸਨ। ਇਹ ਬਖਸ਼ਾਂ ਦੀਆਂ ਪ੍ਰਾਪਤ ਕਰਨ ਵਾਲੀਆਂ ਗੁਰੂ ਦੇ ਦਰ ਤੋਂ ਉਹ ਰੂਹਾਂ ਸਨ
ਜਿਨ੍ਹਾਂ ਨੇ ਸਿਮਰਨ ਕੀਤਾ, ਸੇਵਾ ਕੀਤੀ, ਤੇ ਇਹ ਬਖਸ਼ਾਂ ਇਹਨਾਂ ਦੇ ਵਿੱਚ ਸਨ। ਅਮਰ ਦੀ ਸ਼ਕਤੀ ਇਹਨਾਂ ਦੇ ਵਿੱਚ ਸੀ, ਤਾਂ ਕਰਕੇ ਮੇਰੇ ਨਾਲ ਰਹੇ ਨੇ। ਬਾਕੀ ਜਿਹੜੀ ਗੱਲ ਚਮਕੌਰ ਦੀ ਗੜੀ ਦੀ, ਇਹ ਭਾਣਾ ਵਰਤਣਾ ਹੀ ਸੀ। ਸਾਹਿਬਜ਼ਾਦਿਆਂ ਨੇ ਸ਼ਹੀਦ ਹੋਣਾ ਹੀ ਸੀ, ਇਹਨੂੰ ਕੋਈ ਟਾਲਣ ਵਾਲਾ ਨਹੀਂ ਸੀ, ਤੇ ਨਾ ਅਸੀਂ ਟਾਲਣਾ ਹੀ ਸੀ। ਇਹ ਬਚਨ ਸਾਧ ਸੰਗਤ ਜੀ ਕੀਤੇ, ਡੱਲਾ ਛਰਨੀ ਪੈ ਗਿਆ ਸੀ ਕਿ ਪਾਤਸ਼ਾਹ ਤੇਰੀਆਂ ਤੂੰ ਹੀ ਜਾਣੇ, ਕਿਉਂਕਿ ਇਉਂ ਮਰਨਾ ਔਖਾ ਬਹੁਤ ਹੁੰਦਾ। ਮੈਂ ਬਚਨ ਆਪ ਜੀ ਨਾਲ ਅਮਰ ਦੇ ਸਾਂਝੇ ਕਰ ਰਿਹਾ ਸੀ, ਪਰ ਇਹ ਤਾਂ ਬਚਨ ਵਿੱਚੋਂ ਸਾਂਝੇ ਕੀਤੇ ਗਏ ਕਿ ਮਰਨਾ ਸਾਹਮਣੇ ਔਖਾ ਹੋ ਜਾਂਦਾ। ਆਪਾਂ ਨੂੰ ਵੀ ਕੋਈ ਕਹਿ ਦੇ, ਲੈ ਵੀ ਤੂੰ ਖੜ ਇੱਥੇ, ਤੇਰੇ ਤਲਵਾਰ ਮਾਰ ਕੇ ਵੇਖਣੀ, ਆਖਾਂਗੇ ਤੂੰ ਪਾਗਲ ਹੋਇਆ, ਇਉਂ ਕਿਉਂ ਮਾਰ ਕੇ ਦੇਖਣੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੂਸਰਾ ਸੀਸ ਮੰਗ ਲਿਆ। ਕਹਿਣ ਲੱਗੇ, ਲਿਆਓ ਕੋਈ ਸਿੰਘ ਉੱਠੇ, ਸਿੱਖ ਉੱਠੇ, ਜਿਹੜਾ ਆਪਣਾ ਸੀਸ ਸਾਨੂੰ ਭੇਟ ਕਰ ਦੇ। ਇਹ ਬੜੀ ਔਖੀ ਗੱਲ ਸੀ, ਲਹੂ ਭਿੱਜੀ ਤਲਵਾਰ ਵੇਖ ਕੇ, ਪਰ ਦੂਸਰਾ ਸਿੱਖ ਵੀ ਉੱਠ ਖਲੋਤਾ ਭਾਈ। ਦੂਸਰੇ ਸਿੱਖ ਨੇ ਆਪਣਾ ਸੀਸ ਮਹਾਰਾਜ ਦੇ ਚਰਨਾਂ 'ਚ ਨਵਾ ਕੇ ਆਖਿਆ, ਪਾਤਸ਼ਾਹ ਮੇਰਾ ਸੀਸ ਹਾਜ਼ਰ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਭਾਈ ਦਇਆ ਰਾਮ ਨੇ ਸਿਰ ਦਿੱਤਾ ਨਾ, ਉਦੋਂ ਵੀ ਨਾਮ ਪੁੱਛਿਆ, ਪਤਾ ਪੁੱਛਿਆ, ਕੌਣ ਹੈ ਤੂੰ? ਕਹਿਣ ਲੱਗਾ, ਮਹਾਰਾਜ ਮੈਂ ਆਪ ਜੀ ਦਾ ਸਿੱਖ ਹਾਂ, ਦਇਆ ਰਾਮ ਮੇਰਾ ਨਾਮ ਹੈ, ਲਾਹੌਰ ਤੋਂ ਆਇਆ ਹਾਂ। ਮਹਾਰਾਜ ਕਹਿੰਦੇ, ਵਾਹ ਭਾਈ ਵਾਹ। ਜਿਸ ਲਾਹੌਰ ਤੋਂ ਸ਼ਹਿਰ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਜਾਂਦਾ, ਔਰ ਪਹਿਲੇ ਪਾਤਸ਼ਾਹ ਜੀ ਦੇ ਬਚਨ ਨੇ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਅੱਜ ਉਸ ਲਾਹੌਰ 'ਚੋਂ ਦਇਆ ਚੱਲ ਕੇ ਆਈ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਇਆ ਰਾਮ ਦੇ ਸੀਸ ਤੋਂ ਬਾਅਦ ਦੂਸਰਾ ਸੀਸ ਲੈਣ ਲੱਗੇ ਨੇ। ਕਹਿਣ ਲੱਗੇ, ਤੇਰਾ ਨਾਮ ਕੀ ਹੈ? ਕਹਿਣ ਲੱਗਾ, ਪਾਤਸ਼ਾਹ ਮੇਰਾ ਨਾਮ ਧਰਮ ਚੰਦ। ਆਇਆ ਕਿੱਥੋਂ? ਦਿੱਲੀ ਤੋਂ, ਹਸਤਨਾਪੁਰ ਦੇ ਰਹਿਣ ਵਾਲੇ ਸੀ। ਦਿੱਲੀ ਤੋਂ ਚੱਲ ਕੇ ਆਇਆ। ਮਹਾਰਾਜ ਕਹਿੰਦੇ, ਵਾਹ। ਦਿੱਲੀ ਦਾ ਬਾਦਸ਼ਾਹ ਕਹਿੰਦਾ, ਮੈਂ ਧਰਮ ਨਹੀਂ ਰਹਿਣ ਦੇਣਾ, ਕਿਉਂਕਿ ਹਿੰਦੂ ਧਰਮ ਨੂੰ ਖਤਮ ਕਰਨ ਵਾਸਤੇ ਤੁਲਿਆ ਸੀ। ਕਹਿੰਦਾ, ਮੈਂ ਧਰਮ ਨਹੀਂ ਕਿਸੇ ਦਾ ਰਹਿਣ ਦੇਣਾ। ਉੱਥੋਂ ਚੱਲ ਕੇ ਧਰਮ ਸਿੱਖੀ ਵਿੱਚ ਹਾਜ਼ਰ ਹੋ ਗਿਆ। ਸੀਸ ਧਰਮ ਚੰਦ ਦਾ ਵੀ ਕੱਟ ਦਿੱਤਾ। ਮਹਾਰਾਜ ਫੇਰ ਤਲਵਾਰ ਲੈ ਕੇ ਆ ਗਏ। ਕਹਿਣ ਲੱਗੇ, ਇੱਕ ਸਿਰ ਦੀ ਹੋਰ ਲੋੜ ਆ। ਹੁਣ ਇੱਕ ਸਿੱਖ ਫੇਰ ਉੱਠਿਆ। ਹਜੂਰ ਨੇ ਪੁੱਛਿਆ, ਤੇਰਾ ਨਾਮ ਕੀ? ਕਹਿਣ ਲੱਗਿਆ, ਮਹਾਰਾਜ ਮੇਰਾ ਨਾਂ ਹਿੰਮਤ ਰਾਏ। ਕਿੱਥੋਂ ਦੇ ਰਹਿਣ ਵਾਲਾ? ਜਗਨਨਾਥਪੁਰੀ ਦਾ, ਉੜੀਸਾ ਦਾ। ਵੇਖੋ ਪੰਜਾਂ ਪਿਆਰਿਆਂ ਦੀ ਚੋਣ ਕਿਵੇਂ ਹੋਈ ਹੈ। ਇਹ ਸਾਰੇ ਇੱਕ ਥਾਂ ਦੇ ਰਹਿਣ ਵਾਲੇ ਨਹੀਂ ਸੀ। ਇੱਕ ਲਾਹੌਰ ਦੇ ਰਹਿਣ ਵਾਲਾ, ਦੂਸਰਾ ਦਿੱਲੀ ਦਾ, ਤੀਸਰਾ ਉੜੀਸਾ। ਬਿਲਕੁਲ ਜੇ ਹਿੰਦੁਸਤਾਨ ਦੇ ਨਕਸ਼ੇ ਤੇ ਦੇਖੀਏ ਨਾ, ਤੇ ਉੱਤਰ ਭਾਰਤ ਵਿੱਚ ਇਹ ਪੈਂਦੇ ਨੇ ਦਿੱਲੀ ਤੇ ਲਾਹੌਰ। ਦਿੱਲੀ ਤਾਂ ਚਲੋ ਥੱਲੇ ਨੂੰ ਆ ਜਾਂਦਾ, ਤੇ ਉੜੀਸਾ ਬਿਲਕੁਲ ਪੂਰਬ ਵਾਲੀ ਬਾਈ ਨੂੰ ਚਲਿਆ ਜਾਂਦਾ, ਥੱਲੇ ਨੂੰ, ਦੱਖਣ ਪੂਰਬ ਨੂੰ। ਜਗਨਨਾਥਪੁਰੀ ਸਮੁੰਦਰ ਦੇ ਕੰਢੇ ਤੇ ਹੈ, ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਰਤੀ ਉਚਾਰਨ ਕੀਤੀ ਸੀ। ਕਹਿਣ ਲੱਗਾ, ਮਹਾਰਾਜ ਜਗਨਨਾਥਪੁਰੀ ਤੋਂ ਆਇਆ। ਹਜੂਰ ਕਹਿੰਦੇ, ਉੱਥੋਂ ਮੰਦਰ ਦੇ ਅੰਦਰ ਜਗਨਨਾਥ ਦਾ ਜਿਹੜਾ ਮੰਦਰ ਹੈ ਨਾ, ਵਾਹਿਗੁਰੂ ਜੀ ਸੀਸ ਢੱਕ ਲਓ। ਇਹਨਾਂ ਨੂੰ ਦੱਸਿਓ ਜੀ। ਜਗਨਨਾਥਪੁਰੀ ਦੇ ਮੰਦਰ ਦੇ ਅੰਦਰ ਜਿਹੜੀ ਭਗਵਾਨ ਦੀ ਮੂਰਤੀ ਹੈ ਨਾ ਜੀ, ਉਹਦੀਆਂ ਬਾਹਾਂ ਹੈ ਨਹੀਂ। ਪੁਰਾਤਨ ਜਿਹੜੀ ਇਤਿਹਾਸ ਹਿੰਦੂ ਧਰਮ ਦੇ ਵਿੱਚ ਆਉਂਦਾ ਨਾ, ਉਹਦੇ ਵਿੱਚ ਇਸ ਤਰ੍ਹਾਂ ਵੀ ਉਹ ਜਗਨਨਾਥ ਦੀ ਮੂਰਤੀ ਬਣਾ ਰਹੇ ਸਨ, ਤੇ ਬਣਾਉਣ ਵਾਲੇ ਕਾਰੀਗਰ ਵਿਸ਼ਵਕਰਮਾ ਜੀ ਜਿਵੇਂ ਕਹਿੰਦੇ, ਉਹਨਾਂ ਆਖਿਆ ਵੀ ਬਣ ਜਾਏਗੀ ਵਧੀਆ, ਪਰ ਤੁਸੀਂ ਦੇਖਣਾ ਨਹੀਂ। ਜਦੋਂ ਦੇਖੀ ਗਈ ਤੇ ਉਦੋਂ ਬਾਹਾਂ ਜੇ ਰਹਿੰਦੀਆਂ ਸੀ, ਕਹਿੰਦੇ ਇਹ ਨਹੀਂ ਲੱਗਣੀਆਂ, ਆਈ ਰਹੇਗੀ। ਤੇ ਜਿਹੜੀ ਹਿੰਮਤ ਹੁੰਦੀ ਹੈ ਉਹ ਬਾਹਾਂ ਵਿੱਚ ਹੁੰਦੀ ਬੰਦੇ ਦੀ। ਛੇਵੇਂ ਪਾਤਸ਼ਾਹ ਜੀ ਦੀ ਕਵਿਤਾ ਜਿਸ ਵੇਲੇ ਨੱਥਾ ਤੇ ਅਬਦਲ ਨੇ ਉਚਾਰਨ ਕੀਤੀ, ਉਹਦੇ ਵਿੱਚ ਵੀ ਹਿੰਮਤ ਬਾਹਾਂ ਕੋਟਗੜ੍ਹ
ਇਹ ਬਚਨ ਆਏ। ਆਪਾਂ ਕਹਿੰਦੇ ਬੰਦੇ ਦੀਆਂ ਬਾਹਾਂ 'ਚ ਬੜੀ ਹਿੰਮਤ ਹੈ। ਬਾਹਾਂ ਤੋਂ ਬਿਨਾਂ ਕਾਹਦੀ ਹਿੰਮਤ ਹੈ ਬਾਈ, ਦੇ ਬਾਹਾਂ ਹੀ ਹੈ ਨਹੀਂ। ਮਹਾਰਾਜ ਕਹਿੰਦੇ ਵਾਹ, ਜਿੱਥੇ ਇਹਦੇ ਭਗਵਾਨ ਦੀਆਂ ਬਾਹਾਂ ਹੈ ਨਹੀਂ ਤੇ ਉੱਥੋਂ ਹਿੰਮਤ ਚੱਲ ਕੇ ਸਾਡੇ ਪਾਸ ਆ ਗਈ ਆ। ਉਹਦਾ ਵੀ ਸੀਸ ਮਹਾਰਾਜ ਜੀ ਨੇ ਕਤਲ ਕੀਤਾ, ਕੱਟਿਆ, ਧੜ ਨਾਲੋਂ ਜੁਦਾ ਕੀਤਾ ਹੈ। ਚੌਥਾ ਸਿਰ ਫਿਰ ਮੰਗ ਲਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਚੌਥਾ ਸਿਰ ਦੇਣ ਦੀ ਆਗਿਆ ਹੋਈ ਤਾਂ ਚੌਥਾ ਸਿਰ ਸਾਧ ਸੰਗਤ ਜੀ ਮੋਹਕਮ ਚੰਦ, ਇਹ ਦਵਾਰਕਾ ਦੇ ਰਹਿਣ ਵਾਲੇ ਸੀ। ਦਵਾਰਕਾ ਨਗਰੀ ਕ੍ਰਿਸ਼ਨ ਭਗਵਾਨ ਜੀ ਨੇ ਇਹ ਵਸਾਈ ਹੈ ਗੁਜਰਾਤ ਦੇ ਵਿੱਚ। ਹੁਣ ਵੇਖੋ, ਉਹ ਹਿੰਦੁਸਤਾਨ ਦੇ ਦੂਸਰੇ ਪਾਸੇ ਆ, ਇਹ ਦੂਸਰੇ ਪਾਸੇ ਆ ਜੀ। ਪੰਜ ਪਿਆਰੇ ਕਿੱਥੋਂ ਕਿੱਥੋਂ ਮਹਾਰਾਜ ਜੀ ਨੇ ਲਿਆਂਦੇ। ਭਾਈ ਮੋਹਕਮ ਚੰਦ ਦਾ ਵੀ ਸੀਸ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਕਤਲ ਕੀਤਾ। ਪੰਜਵਾਂ ਸੀਸ ਫੇਰ ਮੰਗਿਆ। ਪੰਜਵਾਂ ਸੀਸ ਬਿਦਰ, ਕਰਨਾਟਕ, ਇਹ ਬਿਲਕੁਲ ਥੱਲੇ ਨੂੰ ਦੱਖਣ ਚਲੇ, ਜਿਨ੍ਹਾਂ ਨੇ ਦਰਸ਼ਨ ਕੀਤੇ ਆ ਬਿਦਰ ਦੇ। ਉੱਥੋਂ ਆਏ ਨੇ ਭਾਈ ਸਾਹਿਬ ਚੰਦ ਜੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 5 ਸਿੱਖਾਂ ਦੇ ਸਿਰ ਕੱਟੇ ਤੇ ਫਿਰ ਜੋੜੇ। ਫਿਰ ਸਤਲੁਜ ਦਰਿਆ ਤੋਂ ਇੱਕ ਜਲ ਮੰਗਾ ਕੇ ਸ਼ਵਸ਼ ਸਰਬਲੋਹ ਦੇ ਬਾਟੇ ਵਿੱਚ ਉਸ ਨੂੰ ਪਵਾਇਆ। ਹਜੂਰ ਵੀਰ ਆਸਨ ਬੈਠ ਕੇ ਸਰਬਲੋਹ ਦਾ ਖੰਡਾ ਅੱਜ ਵੀ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਖੰਡਾ, ਜਿਹਦੇ ਨਾਲ ਮਹਾਰਾਜ ਨੇ ਪਹਿਲਾ ਅੰਮ੍ਰਿਤ ਸੰਚਾਰ ਕੀਤਾ ਸੀ। ਉਹ ਖੰਡਾ ਫੇਰਿਆ। 5 ਬਾਣੀਆਂ ਦਾ ਪਾਠ ਹਜੂਰ ਨੇ ਉੱਥੇ ਕੀਤਾ। 5 ਬਾਣੀਆਂ ਦੇ ਪਾਠ ਕਰਨ ਤੋਂ ਅੰਮ੍ਰਿਤ ਤਿਆਰ ਹੋਇਆ। ਉਸ ਅੰਮ੍ਰਿਤ ਨੂੰ ਉਹਨਾਂ 5 ਸਿੱਖਾਂ ਨੂੰ ਦੇ ਉੱਪਰ ਛਿੱਟੇ ਦਿੱਤੇ, ਉਹਨਾਂ ਨੂੰ ਸੁਰਜੀਤ ਕੀਤਾ। ਮਿਰਤਕ ਕੋ ਜੀਵਾਲਨਹਾਰ, ਭੂਖੇ ਕੋ ਦੇਵਤ ਆਧਾਰ। ਜਿਹੜੀ ਮੁਸਲਮਾਨ ਰਿਪੋਰਟਰ ਅਬੁਲ ਤਰਾਨੀ ਦੀ ਰਿਪੋਰਟ ਸਾਧ ਸੰਗਤ ਜੀ, ਉਸ ਵੇਲੇ ਦਾ ਔਰੰਗਜ਼ੇਬ ਦਾ ਇੱਕ CID ਵਾਲਾ ਬੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ 'ਚ ਰਹਿੰਦਾ ਸੀ, ਭੇਸ ਵਟਾ ਕੇ ਸਿੱਖਾਂ ਵਾਲਾ, ਮੁਸਲਮਾਨ ਸੀ, ਅਬੁਲ ਤਰਾਨੀ। ਉਹਦੀ ਰਿਪੋਰਟ ਹੁਣ ਛਪੀ ਹੋਈ ਆ। ਉਸ ਰਿਪੋਰਟ ਦੇ ਅੰਦਰ ਪੰਜਾਬੀ 'ਚ ਵੀ ਇਹਦਾ ਤਰਜਮਾ ਕੀਤਾ, ਇੱਥੇ ਵੀ ਕੁਝ ਕਾਪੀਆਂ ਪਈਆਂ ਨੇ ਉਸ ਰਿਪੋਰਟ ਦੀਆਂ। ਤੇ ਇਹ ਨਾਮਧਾਰੀ ਜਗਤ ਨੇ ਕਹਿੰਦੇ ਰਿਪੋਰਟ ਉਸ ਵੇਲੇ ਕਢਾਈ ਸੀ। ਤੇ ਉਹਦੇ ਵਿੱਚ ਉਹਨੇ ਰਿਪੋਰਟ ਦੇ ਵਿੱਚ ਜਿਹੜੇ ਬਚਨ ਲਿਖੇ ਨੇ ਨਾ, ਬਈ ਅੱਜ ਗੁਰੂ ਗੋਬਿੰਦ ਸਿੰਘ ਨੇ ਆਬਿਆ ਹਯਾਤ ਤਿਆਰ ਕੀਤਾ ਹੈ। ਬਿਨਾਂ ਕੁੰਡਿਆਂ ਤੋਂ ਕੜਾਹੀ ਲਈ ਹੈ ਲੋਹੇ ਦੀ, ਉਹਦੇ ਵਿੱਚ 2 ਧਾਰੀ ਤਲਵਾਰ ਫੇਰੀ ਹੈ ਤੇ ਕੁਝ ਕਲਮਾਂ ਪੜ੍ਹੀਆਂ ਨੇ, ਤੇ ਉਹ ਆਬਿਆ ਹਯਾਤ ਤਿਆਰ ਹੋਇਆ। ਉਹ ਤੋਂ ਪਹਿਲਾਂ ਇੱਕ ਸਾਕਾ ਵਾਪਰਿਆ ਕਿ 5 ਸਿੱਖ ਗੁਰੂ ਨੇ ਤਲਵਾਰ ਨਾਲ ਵੱਢੇ ਸੀ। ਉਹਨਾਂ ਦੇ ਸਿਰ ਧੜਾਂ ਦੇ ਨਾਲ, ਉਹਦੀ ਰਿਪੋਰਟ ਅਨੁਸਾਰ ਆ ਵੀ ਧੜ ਕਿਸੇ ਦਾ, ਸਿਰ ਕਿਸੇ ਦਾ, ਪਤਾ ਨਹੀਂ ਕਿਹਦੇ ਨਾਲ ਜੋੜ ਦਿੱਤਾ। ਗੁਰੂ ਨੇ ਉਹ ਅਮਰ ਦੇ ਛਿੱਟੇ ਦੇ ਕੇ ਉਹਨਾਂ ਨੂੰ ਜਿਉਂਦਿਆਂ ਕਰ ਦਿੱਤਾ। ਇਹ ਇੱਕ ਵੱਡੀ ਕਰਾਮਾਤ ਵਾਪਰੀ ਹੈ। ਇਸ ਕਰਾਮਾਤ ਨੂੰ ਦੇਖ ਕੇ ਮੇਰਾ ਵੀ ਦਿਲ ਪਤੀਜ ਗਿਆ ਹੈ। ਮੈਂ ਵੀ ਨਹੀਂ ਰਹਿ ਸਕਿਆ। ਫਿਰ ਗੁਰੂ ਨੇ ਆਪ ਅੰਮ੍ਰਿਤ ਉਹਨਾਂ ਨੂੰ ਛਕਾਇਆ ਤੇ ਉਹਨਾਂ ਨੂੰ ਆਪਣੇ ਵਰਗਾ ਸਰੂਪ ਦਿੱਤਾ। ਉਸ ਤੋਂ ਬਾਅਦ ਗੁਰੂ ਨੇ ਉਹਨਾਂ ਦੇ ਪਾਸੋਂ ਅੰਮ੍ਰਿਤ ਛਕਿਆ ਤੇ ਫਿਰ ਸਾਰਿਆਂ ਨੂੰ ਆਗਿਆ ਹੋਈ। ਛਕਣ ਵਾਲਿਆਂ ਦੀ ਲਾਈਨ ਵਿੱਚ ਮੈਂ ਵੀ ਲੱਗ ਕੇ ਉਸ ਆਬਿਆ ਹਯਾਤ ਦੇ 5 ਘੁੱਟ ਛਕ ਲਏ ਨੇ। ਕਿਉਂਕਿ ਅੰਮ੍ਰਿਤ ਜਦੋਂ ਛਕਾਉਂਦੇ ਨੇ 5 ਪਿਆਰੇ, 5 ਚੂਲੇ ਮੁਖ ਵਿੱਚ ਛਕਾਏ ਜਾਂਦੇ ਨੇ, 5 ਨੇਤਰਾਂ ਵਿੱਚ ਤੇ 5 ਕੇਸਾਂ ਵਿੱਚ ਪਾਏ ਜਾਂਦੇ। ਕਹਿੰਦਾ ਉਹ ਮੈਂ ਵੀ ਛਕ ਲਏ ਨੇ। ਅੱਜ ਤੋਂ ਮੇਰਾ ਨਾਮ ਸਿੰਘਾਂ ਵਿੱਚ ਤਬਦੀਲ ਹੋ ਗਿਆ, ਪਰ ਅੱਜ ਤੋਂ ਬਾਅਦ ਮੇਰੀ ਕੋਈ ਰਿਪੋਰਟ ਤੈਨੂੰ ਨਹੀਂ ਆਏਗੀ। ਮੈਂ ਅੱਜ ਤੋਂ ਤੇਰੀ ਨੌਕਰੀ ਛੱਡ ਦਿੱਤੀ। ਅੱਜ ਤੋਂ ਮੈਂ ਗੁਰੂ ਗੋਬਿੰਦ ਸਿੰਘ ਦਾ ਸਿੰਘ ਸੱਜ ਗਿਆ। ਇਹ ਕਰਾਮਾਤ ਵਾਪਰਦੀ ਹੈ ਜੀ। ਜਦੋਂ ਗੁਰੂ ਕਿਰਪਾ ਕਰਦਾ, ਗੁਰੂ ਬਖਸ਼ੀਸ਼ ਕਰਦਾ। ਉਹ ਕਿਸੇ ਹੋਰ ਧਰਮ ਦਾ ਆਦਮੀ ਸੀ, ਪਰ ਸਾਡਾ ਵਿਸ਼ਵਾਸ ਬੱਝੇ, ਸਾਡੇ ਹਿਰਦੇ ਦੇ ਅੰਦਰ ਇਹ ਗੱਲ ਪਵੇ ਕਿ ਗੁਰੂ ਦੀ ਕਰਾਮਾਤ ਹੈ, ਗੁਰੂ ਦੀ ਬਖਸ਼ੀਸ਼ ਹੈ, ਗੁਰੂ ਐਡੀਆਂ ਐਡੀਆਂ ਰਹਿਮਤਾਂ ਕਰਦਾ। ਫੇਰ ਤੇ ਸਾਧ ਸੰਗਤ ਜੀ ਸਾਡੇ ਮਨ ਵਿੱਚ ਵੀ ਇਸ ਦਾਤ ਨੂੰ ਲੈਣ ਦਾ ਕੋਈ ਉਤਸ਼ਾਹ ਪੈਦਾ ਹੋ ਸਕਦਾ ਵੀ ਅਸੀਂ ਵੀ ਲਈਏ।
ਗੁਰੂ ਦੀ ਬਖਸ਼ੀਸ਼, ਪਰ ਸਾਡਾ ਕਿੱਥੇ ਵੇਲ ਲੱਗੇ ਵੀ ਅਸੀਂ ਤੇ ਸੋਚਿਆ ਹੀ ਇਹ ਹੈ ਵੀ ਜਿਹੜਾ ਕੁਝ ਗੁਰੂ ਨੇ ਸਾਨੂੰ ਦਿੱਤਾ ਨਾ, ਆਗਿਆ ਕੀਤੀ ਵੀ ਇਹ ਚੀਜ਼ਾਂ ਤੁਸੀਂ ਰੱਖਣੀਆਂ ਨੇ ਕੋਲੋਂ, ਅਸੀਂ ਰੱਖਣੀਆਂ ਹੀ ਨਹੀਂ ਚਾਹੁੰਦੇ। ਸਭ ਤੋਂ ਪਹਿਲਾਂ ਗੁਰੂ ਨੇ ਬਖਸ਼ੀਸ਼ ਕੀਤੀ ਹੈ ਕੇਸ ਰੱਖਣ ਦੀ, ਵੀ ਕੇਸ ਗੁਰੂ ਦੀ ਮੋਹਰ ਹੈ। ਜਿਸ ਕਿਸੇ ਨੇ ਸਿੱਖੀ ਧਾਰਨ ਕਰਨੀ ਨਾ, ਪਹਿਲਾਂ ਉਹ ਕੇਸ ਰੱਖੇ। ਭਾਈ ਤੂੰ ਵੀ ਆਪਣਾ ਸਿਰ ਢੱਕਿਆ ਹੋ, ਭਾਈ ਸਾਹਿਬ ਮੱਥਾ ਟੇਕਣ ਵਾਲੇ ਆ, ਸਿਰ ਢੱਕਿਆ, ਨੰਗੇ ਸਿਰ ਨਹੀਂ ਆਈਦਾ। ਸੋ ਸਾਡੀ ਵੀ ਢਿਲਾਈ ਆ, ਉੱਥੇ ਪਹਿਰੇਦਾਰ ਵੀ ਚਾਹੀਦਾ, ਕਿਉਂਕਿ ਸਾਰੇ ਆਪਣੇ ਨਹੀਂ ਪਤਾ ਹੁੰਦਾ ਕਿ ਇਹਨੂੰ। ਪਰ ਮੈਂ ਹੈਰਾਨ ਇਸ ਗੱਲ ਤੋਂ ਹਾਂ ਵੀ ਇਹ ਤੇ ਦੂਸਰੇ ਧਰਮ ਵਾਲਿਆਂ ਨੂੰ ਵੀ ਪਤਾ ਕਿਸੇ ਦੇ ਸਥਾਨ 'ਤੇ ਜਾਣਾ ਤੇ ਕਿਵੇਂ ਜਾਈਦਾ, ਸਾਡਿਆਂ ਨੂੰ ਨਹੀਂ ਪਤਾ। ਇਹ ਘਾਟੇ ਨੇ ਸਾਡੇ 'ਚ, ਬਹੁਤ ਵੱਡੀਆਂ ਘਾਟਾਂ ਨੇ, ਕਿਉਂਕਿ ਅਸੀਂ ਸਦਾ ਹੀ ਨੰਗੇ ਸਿਰ ਰਹਿਣਾ। ਇੱਕ ਆਹ ਬਚਨ ਚੱਲਦੇ ਸਨ ਵੀ ਕੇਸ ਤਾਂ ਰੱਖਣੀ ਨਹੀਂ ਚਾਹੁੰਦੇ, ਪੱਗ ਅਸੀਂ ਕਿੱਥੇ ਰੱਖਣੀ। ਇਹ ਗੱਲ ਚੱਲ ਰਹੀ ਜਿਹੜੀ, ਇਹ ਸਾਡੀਆਂ ਬੱਚੀਆਂ, ਸਾਡੇ ਬਜ਼ੁਰਗ, ਸਾਡੇ ਜਵਾਨ, ਇਹਨਾਂ ਦੇ ਵਿੱਚ ਇੱਕ ਜਿਹੜਾ ਰੁਝਾਨ ਪੈਦਾ ਹੋ ਗਿਆ ਨਾ, ਸਾਡੇ ਲਈ ਬਹੁਤ ਘਾਤਕ ਹੈ, ਸਿੱਖੀ ਲਈ ਘਾਤਕ ਹੈ। ਜਦੋਂ ਅਸੀਂ 24 ਘੰਟੇ ਹੀ ਸਦਾ ਹੀ ਨੰਗੇ ਸਿਰ ਹੀ ਰਹਿਣਾ ਬਾਹਰ ਅੰਦਰ, ਤੇ ਫਿਰ ਸਾਨੂੰ ਗੁਰਦੁਆਰੇ ਆਉਣ ਲੱਗੇ ਵੀ ਚੇਤਾ ਹੀ ਭੁੱਲ ਜਾਂਦਾ। ਇਸੇ ਕਾਰਨ ਕਰਕੇ ਗੁਰੂ ਨੇ ਸਦਾ ਦਸਤਾਰ ਤੇ ਸਿਰ ਢੱਕਣ ਵਾਸਤੇ ਦੁਪੱਟਾ ਬੀਬੀਆਂ ਨੂੰ ਦਿੱਤਾ ਹੋਇਆ ਵੀ ਸਦਾ ਹੀ ਸਿਰ ਢੱਕ ਕੇ ਰੱਖਣਾ। ਇਹਦਾ ਇੱਕ ਹੋਰ ਵੀ ਭਾਵ ਹੈ ਵੀ ਸਦਾ ਹੀ ਕਿਉਂ ਢੱਕ ਕੇ ਰੱਖਣਾ। ਇੱਥੇ ਵੇਖੋ ਹੁਣ ਭਾਈ ਆਇਆ ਸੀ, ਆਪਾਂ ਆਖਿਆ ਨਹੀਂ ਭਾਈ ਸਿਰ ਢੱਕ ਕੇ ਆ, ਕਿਉਂ? ਕਿਉਂਕਿ ਇੱਥੇ ਗੁਰੂ ਦੀ ਹਜ਼ੂਰੀ ਆ, ਵੀ ਗੁਰੂ ਦਾ ਦਰਬਾਰ ਹੈ ਭਾਈ, ਗੁਰੂ ਦੇ ਹਜ਼ੂਰ ਆਉਣਾ ਤੇ ਸਿਰ ਢੱਕ ਕੇ ਆਓ। ਤੇ ਹੁਣ ਆਪਾਂ ਬਚਨ ਤੇ ਪੜ੍ਹ ਲੈਂਦੇ ਹਾਂ, ਨਿਤ ਸੁਣਦੇ ਭਾਈ ਸਾਹਿਬ ਨੇ ਵੀ ਪਰਸੋਂ ਵੀ ਪੜ੍ਹੇ, ਕੱਲ੍ਹ ਵੀ ਪੜ੍ਹੇ ਸੀ, ਗੁਰ ਮੇਰੇ ਸੰਗ ਸਦਾ ਹੈ ਨਾਲੀ। ਇਹ ਤਾਂ ਪੜ੍ਹ ਲੈਂਦੇ ਨਾ ਜੀ, ਵੀ ਗੁਰੂ ਮੇਰੇ ਨਾਲ ਹੈ, ਗੁਰੂ ਮੇਰੇ ਅੰਗ ਸੰਗ ਹੈ। ਆਪਾਂ ਪੜ੍ਹਦੇ ਸਦ ਸੁਣਦਾ ਸਦ ਵੇਖਦਾ, ਵੀ ਉਹ ਸਦਾ ਹੀ ਤੁਹਾਡੀਆਂ ਗੱਲਾਂ ਨੂੰ ਸੁਣਦਾ ਵੀ ਹੈ ਤੇ ਵੇਖਦਾ ਵੀ ਹੈ। ਤੁਹਾਨੂੰ ਕਿੱਥੇ ਤੁਰੇ ਫਿਰਦੇ ਹੋ ਤੁਸੀਂ? ਚੰਗੇ ਥਾਂ ਫਿਰਦੇ ਹੋ, ਮਾੜੇ ਥਾਂ ਫਿਰਦੇ ਹੋ, ਗੁਰੂ ਵੇਖੀ ਜਾਂਦਾ। ਤੁਹਾਨੂੰ ਵੇਖਦਾ ਤਾਂ ਜੇ ਤੁਹਾਡੇ ਨਾਲ ਹੈ ਤਾਂ। ਜੇ ਗੁਰੂ ਤੁਹਾਡੇ ਹਰ ਵੇਲੇ ਕੋਲ ਆ ਤੇ ਫਿਰ ਉੱਥੇ ਵੀ ਸਿਰ ਢੱਕ ਕੇ ਰੱਖਣਾ ਚਾਹੀਦਾ ਤੁਹਾਨੂੰ। ਇਹ ਤਾਂ ਆਪਾਂ ਸਮਝ ਲਿਆ ਨਾ ਵੀ ਗੁਰੂ ਦੀ ਹਜ਼ੂਰੀ ਜਾਣਾ, ਸਿਰ ਢੱਕ ਕੇ ਜਾਣਾ। ਤੇ ਸਦਾ ਹੀ ਸਿਰ ਕਿਉਂ ਢੱਕਣਾ? ਇਹ ਸਮਝਣਾ, ਇਹ ਜਾਣਨਾ ਕਿ ਗੁਰੂ ਮੇਰੇ ਨਾਲ ਹੈ ਸਦਾ ਹੀ, ਗੁਰੂ ਮੈਨੂੰ ਵੇਖੀ ਜਾ ਰਿਹਾ। ਜੇ ਐਡੀ ਭਾਵਨਾ ਬਣੇ ਤਾਂ ਹੀ ਜਾ ਕੇ ਗੱਲ ਬਣੇ ਨਾ, ਫਿਰ ਅਸੀਂ ਸਿਰ ਢੱਕ ਕੇ ਰੱਖੀਏ। ਇਸ ਕਾਰਨ ਕਰਕੇ ਭਾਈ ਇਹ ਗੱਲਾਂ ਜਿਹੜੀਆਂ ਨੇ ਨਾਲ ਨਾਲ ਖਿਆਲ ਰੱਖੋ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਸਿੱਖੀ ਬਖਸ਼ੀ ਆ, ਗੁਰੂ ਸਾਹਿਬ ਨੇ ਕੇਸ ਬਖਸ਼ੇ ਆ, 5 ਕਕਾਰਾਂ ਦੀ ਰਹਿਤ ਬਖਸ਼ੀ ਹੈ, ਜੀਵਨ ਬਖਸ਼ਿਆ। ਇਸ ਕਕਾਰਾਂ ਦੀ ਰਹਿਤ ਨੂੰ ਰੱਖੀਏ, ਸਿੱਖੀ ਨੂੰ ਰੱਖੀਏ, ਗੁਰੂ ਤੇ ਭਾਵਨਾ ਬਣਾਈਏ, ਨਿਤਨੇਮ ਕਰੀਏ, ਤਾਂ ਕਰਕੇ ਅਸੀਂ ਗੁਰੂ ਦੇ ਲੜ ਲੱਗ ਸਕੀਏ। ਇਹ ਸਾਧ ਸੰਗਤ ਜੀ ਵਿਚਾਰ 5 ਪਿਆਰੇ ਸਬਾਨਾਂ ਦੀ ਅੱਜ, ਕਿਉਂਕਿ ਅੱਜ ਅੰਮ੍ਰਿਤ ਸੰਚਾਰ ਹੋਇਆ ਸੀ, ਉਹਦੇ ਅੰਦਰ ਜਿਹੜੇ ਬਚਨ ਆਏ ਸਨ ਉਹ ਆਪ ਸੰਗਤ ਨਾਲ ਸਾਂਝ ਪਾਈ ਹੈ। ਕਿਉਂਕਿ ਇਹ ਅਸਲ ਵਿੱਚ ਸਾਡਾ ਕੰਮ ਤਾਂ ਸੀ ਜ਼ਰੂਰੀ। ਜਦੋਂ 5 ਸੰਸਕਾਰ ਖਾਲਸੇ ਦੇ ਦੱਸੇ ਜਾਂਦੇ ਨਾ, ਉਹਨਾਂ ਦੇ ਅੰਦਰ ਤੀਸਰਾ ਸੰਸਕਾਰ ਅੰਮ੍ਰਿਤ ਸੰਸਕਾਰ ਦਾ ਹੈ। ਪਹਿਲਾ ਜਨਮ ਸੰਸਕਾਰ ਹੈ, ਦੂਸਰਾ ਵਿਦਿਆ ਸੰਸਕਾਰ ਹੈ, ਤੀਸਰਾ ਅੰਮ੍ਰਿਤ ਸੰਸਕਾਰ ਹੈ, ਚੌਥਾ ਆਨੰਦ ਸੰਸਕਾਰ ਤੇ 5ਵਾਂ ਅੰਤਮ ਸੰਸਕਾਰ। 5 ਸੰਸਕਾਰ ਹੈ ਜੀ। 5 ਦੇ ਵਿੱਚੋਂ ਪਹਿਲਾ ਤਾਂ ਚਲੋ ਹੋ ਗਿਆ, ਕਿਉਂ ਜਾਤ ਸੁਭਾਣਾ ਤਾਂ ਜੰਮਿਆ, ਪਰਿਵਾਰ ਭਲਾ ਪਾਇਆ। ਉਹਦੇ 'ਚ ਵੀ ਸਾਰੇ ਭੱਜ ਭੱਜ ਕੇ ਹੁਣ ਜਿਵੇਂ ਸੁਣ ਲੈਂਦੇ ਨੇ ਜੀ, ਅੰਮ੍ਰਿਤ ਸੰਸਕਾਰ ਕਰਨ ਵਾਸਤੇ, ਜਨਮ ਸੰਸਕਾਰ ਕਰਨ ਵਾਸਤੇ ਬੱਚੇ ਨੂੰ ਗੁੜਤੀ ਦੇਣੀ ਉਮਰ ਦੀ, ਤੇ ਉਹ ਵੀ ਪਰਿਵਾਰ ਕਰ ਲੈਂਦੇ। ਪਰ ਜਦੋਂ ਆਪ ਨੂੰ ਕਹਦੇ ਤੁਸੀਂ ਛਕ ਲਓ, ਕਹਿਣ ਲੱਗੇ ਨਹੀਂ ਅਸੀਂ ਨਹੀਂ ਛਕਣਾ, ਸਾਡੇ ਇਕੱਲੇ ਬੱਚੇ ਨੂੰ ਛਕਾ ਦਿਓ। ਭਾਈ ਦਿਲਬਾਗ ਸਿੰਘ ਨੇ ਇੱਕ ਦਿਨ ਬੀਬੀ ਨੂੰ ਕਿਹਾ, ਕਹਿਣ ਲੱਗੀ ਸਾਡੇ ਇੱਕ ਬੱਚੇ ਨੇ ਜਨਮ ਲਿਆ, ਉਹਨੂੰ ਅੰਮ੍ਰਿਤ ਦੀ ਗੁੜਤੀ ਦੇ ਦਿਓ। ਇਹ ਕਹਿਣ ਲੱਗੇ ਭਾਈ ਤੁਸੀਂ ਛਕਿਆ? ਕਹਿੰਦੇ ਨਹੀਂ। ਕਹਿੰਦੇ ਕੇਸ ਰੱਖੋਗੇ? ਕਹਿੰਦੀ ਨਹੀਂ। ਕਹਿੰਦੇ ਫਿਰ ਬੱਚੇ ਨੂੰ ਛਕਾ ਕੇ ਕੀ ਕਰਨਾ, ਉਹਨੂੰ ਵੀ ਰਹਿਣ ਦਿਓ। ਆਈ ਅਸੀਂ ਆਪ ਨਹੀਂ ਤਿਆਰ, ਬੱਚਿਆਂ ਨੂੰ ਕਹਿੰਦੇ ਖਰੇ ਬਣ ਜਾਣਗੇ ਸਾਡੇ, ਬਣਨਗੇ ਤਾਂ ਭਾਈ ਜੀ ਪਹਿਲਾਂ ਆਪ ਬਣਾਂਗੇ। ਇਸ ਕਾਰਨ ਕਰਕੇ ਭਾਈ ਸਿੱਖੀ ਦੀ ਰਹਿਤ ਨੂੰ ਰੱਖੀਏ, ਕੇਸ ਰੱਖੀਏ ਸਭ ਤੋਂ ਪਹਿਲਾਂ, ਤੇ ਮੋਹਰ ਉੱਤੇ ਹੋਵੇਗੀ ਤਾਂ ਹੀ ਜਾ ਕੇ ਗੱਲ ਬਣੇਗੀ। ਆਜੋ ਭਾਈ ਸਾਹਿਬ ਮੈਂ ਸਮਾਪਤੀ ਕਰਨੀ। ਹਾਂਜੀ, ਵਿਚਾਰਾਂ ਸਾਧ ਸੰਗਤ ਜੀ ਗੁਰੂ ਦੀਆਂ ਨੇ, ਦਾਸ ਦੀਆਂ ਭੁੱਲਾਂ ਨੇ। ਜਿੰਨੀਆਂ ਭੁੱਲਾਂ ਹੋਈਆਂ ਸਾਰੀਆਂ ਤੁਸੀਂ ਖਿਮਾ ਕਰ ਦੇਣੀਆਂ, ਤੇ ਗੁਰੂ ਦੀ ਵਿਚਾਰ ਇਹਨੂੰ ਹਿਰਦੇ ਦੇ ਵਿੱਚ ਧਾਰਨ ਕਰ ਲੈਣਾ। ਆਓ ਹੁਣ ਸੁਖਮਨੀ ਸਾਹਿਬ ਜੀ ਦੇ ਪਾਠ ਦਾ ਸਮਾਂ ਹੋ ਗਿਆ, ਆਪਾਂ ਫਤਿਹ ਬੁਲਾਈਏ ਜੀ।
ਪਿਆਰ ਸਹਿਤ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਾਉੜੀ ਸੁਖਮਨੀ ਮਹੱਲਾ ਪੰਜਵਾ। ਸ਼ਲੋਕ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਆਦਿ ਗੁਰ ਏ ਨਮਹਿ, ਸਤਿਗੁਰ ਏ ਨਮਹਿ। ਸਿਮਰਉ ਸਿਮਰ ਸਿਮਰ ਸੁਖ ਪਾਵਉ, ਸਿਮਰਉ ਜਾਸ ਬਿਸੁਮ ਪਰ ਏਕੈ। ਵੇਦ ਪੁਰਾਨ ਸਿਮਰਤ ਸੁਧਾਖਿਰ, ਇਨਕਾ ਏਕ ਜਿਸ ਜੀਵ ਬਸਾਵੈ। ਕਾਂਕੀ ਏਕੈ ਦਰਸ ਤੁਹਾਰੋ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਕਾਲ ਪਰ ਹਰੈ। ਪ੍ਰਭ ਸਿਮਰਤ ਕਛ ਬਿਗਣ ਨ ਲਾਗੈ, ਪ੍ਰਭ ਕੈ ਸਿਮਰਨ ਭਾਉ ਨ ਬਿਆਪੈ। ਪ੍ਰਭ ਕਾ ਸਿਮਰਨ ਸਾਧ ਕੈ ਸੰਗ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿਧ। ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਤੀਰਥ ਇਸਨਾਨੀ। ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਸੇ ਸਿਮਰਹਿ ਜਿਨ ਆਪ ਸਿਮਰਾਏ। ਪ੍ਰਭ ਕਾ ਸਿਮਰਨ ਸਭ ਤੇ ਊਚਾ, ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਪ੍ਰਭ ਜੀ ਬਸਹਿ ਸਾਧ ਕੀ ਰਸਨਾ, ਪ੍ਰਭ ਕਾ ਸਿਮਰਹਿ ਸੇ ਧਨਵੰਤੇ। ਪ੍ਰਭ ਕਾ ਸਿਮਰਹਿ ਸੇ ਜਨ ਪਰਵਾਨ, ਪ੍ਰਭ ਕਾ ਸਿਮਰਹਿ ਸੇ ਬੇਮੁਹਤਾਜੇ। ਪ੍ਰਭ ਕਾ ਸਿਮਰਹਿ ਸੇ ਸੁਖਵਾਸੀ, ਸਿਮਰਨ ਤੇ ਲਾਗੇ ਜਿਨ ਆਪ ਦਇਆਲਾ। ਪ੍ਰਭ ਕਾ ਸਿਮਰਹਿ ਸੇ ਪਾਰਿ ਉਪਕਾਰੀ, ਪ੍ਰਭ ਕਾ ਸਿਮਰਹਿ ਸੇ ਮੁਖ ਸੁਹਾਵੇ। ਪ੍ਰਭ ਕਾ ਸਿਮਰਹਿ ਤਿਨ ਆਤਮ ਜੀਤਾ, ਪ੍ਰਭ ਕਾ ਸਿਮਰਹਿ ਤਿਨ ਆਨੰਦ ਕਨੇਰੇ। ਸੰਤ ਕਿਰਪਾ ਤੇ ਆਨੰਦਨ ਜਾਗ, ਪ੍ਰਭ ਕੈ ਸਿਮਰਨ ਕਾਰਜ ਪੂਰੇ। ਪ੍ਰਭ ਕੈ ਸਿਮਰਨ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਨਿਹਚਲ ਆਸਨ। ਪ੍ਰਭ ਕੈ ਸਿਮਰਨ ਅਨਹਦ ਝੁਨਕਾਰ, ਸਿਮਰਹਿ ਸੇ ਜਨ ਜਿਨ ਕਉ ਪ੍ਰਭ ਮਇਆ। ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਭਏ ਸਿੱਧ ਜਤੀ ਦਾਤੇ। ਹਰ ਸਿਮਰਨ ਧਾਰੀ ਸੁਭ ਧਰਨਾ, ਹਰ ਸਿਮਰਨ ਕੀਓ ਸਗਲ ਅਕਾਰਾ। ਕਰ ਕਿਰਪਾ ਜਿਸ ਆਪ ਬੁਝਾਇਆ,
ਦੀਨ ਦਰਦ ਦੁਖ ਭੰਜਨਾ ਸਰਣ ਤੁਮਾਰੀ ਆਏਓ ਜਹ ਮਾਤ ਪਿਤਾ ਸੁਤ ਮੀਤ ਨ ਪਾਈ ਜਹ ਮਹਾ ਭਿਆਨ ਦੂਤ ਜਮੰਦਲ ਜਹ ਮੁਸਕਲ ਹੋਵੈ ਅਤ ਭਾਰੀ ਅਨਕ ਪੁਨਹਿ ਚਰਨ ਕਰਤ ਨਹੀਂ ਤਰੈ ਗੁਰਮੁਖ ਨਾਮ ਜਪਹੁ ਮਨ ਮੇਰੇ ਸਗਲ ਸ੍ਰੇਸ਼ਟ ਕੋ ਰਾਜਾ ਦੁਖੀਆ ਲਾਖ ਕਰੋਰੀ ਬੰਧਨ ਪਰੈ ਅਨਕ ਮਾਇਆ ਰੰਗ ਤਿਖ ਨ 부ਝਾਵੈ ਜਿਹ ਮਾਰਗ ਇਹੋ ਜਾਤ ਇਕੇਲਾ ਐਸਾ ਨਾਮ ਮਨ ਸਦਾ ਧਿਆਈਐ ਛੂਟਤ ਨਹੀਂ ਕੋਟ ਲਖ ਬਾਹੀ ਅਨਕ ਬਿਗਨ ਜਹ ਆਏ ਸੰਘਾਰੈ ਅਨਕ ਜੋਨ ਜਨਮੈ ਮਰ ਜਾਮ ਹਉ ਮੈਲਾ ਮਲ ਕਬਹੁ ਨ ਧੋਵੈ ਐਸਾ ਨਾਮ ਜਪਹੁ ਮਨ ਰੰਗ ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ ਜਿਹ ਪੈਡੈ ਮਹ ਅੰਧ ਗੁਬਾਰਾ ਜਹਾਂ ਪੰਥ ਤੇਰਾ ਕੋ ਨਾ ਸਿੰਜਾਨੋ ਜਹ ਮਹਾ ਭਿਆਨ ਤਪਤ ਬਹੁ ਕਾਮ ਜਹਾਂ ਤ੍ਰਿਖਾ ਮਨ ਤੁਝ ਆਕਰਖੈ ਭਗਤ ਜਨਾ ਕੀ ਬਰਤਨ ਨਾਮ ਹਰ ਕਾ ਨਾਮ ਦਾਸ ਕੀ ਓਟ ਹਰ ਜਸ ਕਰਤ ਸੰਤ ਦਿਨ ਰਾਤ ਹਰ ਜਨ ਕੈ ਹਰ ਨਾਮ ਨਿਧਾਨ ਮਨ ਤਨ ਰੰਗ ਰਤੇ ਰੰਗ ਏਕੈ ਹਰ ਕਾ ਨਾਮ ਜਨ ਕਾ ਮੁਕਤ ਜੁਗਤ ਹਰ ਕਾ ਨਾਮ ਜਨ ਕਾ ਰੂਪ ਰੰਗ ਹਰ ਕਾ ਨਾਮ ਜਨ ਕੀ ਵਡਿਆਈ ਹਰ ਕਾ ਨਾਮ ਜਨ ਕਾ ਭੋਗ ਜੋਗ ਜਨ ਰਾਤਾ ਹਰ ਨਾਮ ਕੀ ਸੇਵਾ ਹਰ ਹਰ ਜਨ ਕੈ ਮਾਲ ਖਜੀਨਾ ਹਰ ਹਰ ਜਨ ਕੈ ਓਟ ਸੁਤਾਣੀ ਓਤ ਪੋਤ ਜਨ ਹਰ ਰਸ ਰਾਤੇ ਆਠ ਪਹਿਰ ਜਨ ਹਰ ਹਰ ਜਪੈ ਹਰ ਕੀ ਭਗਤ ਮੁਕਤ ਬਹੁ ਕਰੇ ਪਾਰ ਜਾਤ ਇਹੋ ਹਰ ਕੋ ਨਾਮ ਸਭ ਤੇ ਊਤਮ ਹਰ ਕੀ ਕਥਾ ਨਾਮ ਕੀ ਮਹਿਮਾ ਸੰਤ ਰਿਦ ਵਸੈ ਸੰਤ ਕਾ ਸੰਗ ਵਡ ਭਾਗੀ ਪਾਈਐ ਨਾਮ ਤੋਲ ਕਛ ਆਵਰ ਨ ਹੋਏ ਬਹੁ ਸਾਸਤਰ ਬਹੁ ਸਿਮਰਤੀ ਪੂਜਸ ਨਾਹੀ ਹਰ ਹਰੇ ਜਾਪ ਤਪ ਗਿਆਨ ਸਭ ਧਿਆਨ ਜੋਗ ਅਭਿਆਸ ਕਰਮ ਧਰਮ ਕਿਰਿਆ ਅਨਕ ਪ੍ਰਕਾਰ ਕੀਏ ਬਹੁ ਜਤਨਾ ਸਰੀਰ ਕਟਾਏ ਹੋਮੈ ਕਰ ਰਾਤੀ ਨਹੀਂ ਤੁਲ ਰਾਮ ਨਾਮ ਵਿਚਾਰ ਨੌ ਖੰਡ ਪ੍ਰਿਥਵੀ ਫਿਰੈ ਚਿਰ ਜੀਵੈ ਅਗਨ ਮਾਹੇ ਹੋਮਤ ਪ੍ਰਾਨ ਨਿਉਲੀ ਕਰਮ ਕਰੈ ਬਹੁ ਆਸਨ ਨਿਮਕ ਨਿਮਕ ਕਰ ਸਰੀਰ ਕਟਾਵੈ ਹਰ ਕੇ ਨਾਮ ਸੰਸਰ ਕਛ ਨਾਹੇ ਮਨ ਕਾਮਨਾ ਤੀਰਥ ਦੇਹ ਛੁਟੈ ਸੋਚ ਕਰੈ ਦਿਨ ਅਰ ਰਾਤ ਇਸ ਦੇਹੀ ਕਾ ਬਹੁ ਸਾਧਨਾ ਕਰੈ ਜਲ ਧੋਵੈ ਬਹੁ ਦੇਹ ਅਨੀਤ ਮਨ ਹਰ ਕੇ ਨਾਮ ਕੀ ਮਹਿਮਾ ਊਚ ਬਹੁਤ ਸਿਆਨਪ ਜਮ ਕਾ ਭਉ ਵਿਆਪੈ ਭੇਖ ਅਨੇਕ ਅਗਣ ਨਹੀਂ ਬੁਝੈ
ਛੂਟਿਸ ਨਾਹੀ ਊਪਿਆਲ ਵਿਆਪੇ ਮਾਇਆ ਜਾਲ ਅਵਰ ਕਰਤੂਤ ਸਗਲੀ ਜਮ ਡਾਨੈ ਗੋਬਿੰਦ ਭਜਨ ਮਿਲਤੇ ਨਹੀਂ ਮਾਨੇ ਹਰ ਕਾ ਨਾਮ ਜਪਤ ਦੁਖ ਜਾਏ ਨਾਨਕ ਬੋਲੇ ਸਹਿ ਸੁਭਾਏ ਚਾਰ ਪਦਾਰਥ ਜੇ ਕੋ ਮੰਗੈ ਜਨਾ ਕੀ ਸੇਵਾ ਲਾਗੇ ਜੇ ਕੋ ਆਪਣਾ ਦੁਖ ਮਿਟਾਵੈ ਹਰ ਨਾਮ ਹਿਰਦੇ ਸਦ ਗਾਵੇ ਜੇ ਕੋ ਆਪਣੀ ਸੋਭਾ ਲੋਰੈ ਸਾਧ ਸੰਗੇ ਹੋਮੇ ਸ਼ੋਭੇ ਜੇ ਕੋ ਜਨਮ ਮਰਨ ਤੇ ਡਰੈ ਜਨਾ ਕੀ ਸਰਨੀ ਪਰੇ ਜਿਸ ਜਨ ਕੋ ਪ੍ਰਭ ਦਰਸ ਪਿਆਸਾ ਨਾਨਕ ਤਾਕੇ ਬਲ ਬਲ ਜਾਸਾ ਸਗਲ ਪੁਰਖ ਮਹਿ ਪੁਰਖ ਪ੍ਰਧਾਨ ਸਮਝਾ ਕਾ ਮਿਟੇ ਅਭਿਮਾਨ ਆਪਸ ਕਉ ਜੋ ਜਾਣਾ ਨੀਚਾ ਗਨੀਏ ਸਤੇ ਉੱਚਾ ਜਾ ਕਾ ਮਨ ਹੋਏ ਸਗਲ ਕੀ ਰੀਨਾ ਹਰ ਨਾਮ ਤਿਨ ਘਟ ਘਟ ਚੀਨਾ ਮਨ ਆਪਣੇ ਤੇ ਬੁਰਾ ਮਿਟਾਨਾ ਦੇਖੇ ਸਗਲ ਸ੍ਰੇਸ਼ਟ ਸਾਜਨਾ ਸੁਖ ਦੁਖ ਜਨ ਸਮਦ੍ਰਿਸ਼ਟੇਤਾ ਨਾਨਕ ਪਾਪ ਪੁੰਨ ਨਹੀਂ ਲੇਪਾ ਮੇਰੇ ਧਨ ਕੋ ਧਨ ਤੇਰੋ ਨਾਓ ਆਵੇ ਕੋ ਨਾ ਤੇਰਾ ਤਾ ਨਿਮਾਨੇ ਕਉ ਪ੍ਰਭ ਤੇਰੋ ਮਾਨ ਕਟਾ ਕੋ ਦੇਵੋ ਦਾਨ ਕਰਨ ਕਰਾਵਨ ਹਾਰ ਸੁਆਮੀ ਸਗਲ ਕਟਾ ਕੇ ਅੰਤਰ ਜਾਮੀ ਆਪਣੀ ਗਤ ਮਿਤ ਜਨ ਹੋ ਆਪੇ ਆਪਨ ਸੰਗ੍ਰਹ ਪ੍ਰਭ ਰਾਤੇ ਤੁਮਰੀ ਉਸਤਤ ਤੁਮ ਤੇ ਹੋਏ ਨਾਨਕ ਅਵਰ ਨ ਜਾਣ ਕੋਏ ਸਰਬ ਧਰਮ ਮਹਿ ਸ੍ਰੇਸ਼ਟ ਧਰਮ ਕੋ ਨਾਮ ਜਪ ਨਿਰਮਲ ਕਰਮ ਸਗਲ ਕਿਰਿਆ ਮਹਿ ਊਤਮ ਕਿਰਿਆ ਸੰਗ ਦੁਰਮਤ ਮਲ ਹੀਰਿਆ ਸਗਲ ਉਦਮ ਮਹਿ ਉਦਮ ਭਲਾ ਕਾ ਨਾਮ ਜਪੋ ਜੀ ਸਦਾ ਸਗਲ ਬਾਣੀ ਮਹਿ ਅੰਮ੍ਰਿਤ ਬਾਣੀ ਕੋ ਜਸਨ ਰਸਨ ਬਖਾਨੀ ਸਗਲ ਥਾਨ ਤੇ ਉਹ ਊਤਮ ਥਾਨ ਨਾਨਕ ਜੇ ਕਟ ਵਸੇ ਹਰ ਨਾਮ ਸ਼ਲੋਕ ਨਿਰਗੁਣਿਆਰ ਇਆਨਿਆ ਓ ਪ੍ਰਭ ਸਦਾ ਸਮਾਲ ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭੀ ਨਾਲ ਅਸ਼ਟਪਦੀ ਰਮਈਆ ਕੇ ਗੁਣ ਚੇਤ ਪੁਰਾਨੇ ਮੂਲ ਤੇ ਕਮਲ ਨਿਸ਼ਾਨੀ ਜਿਨ ਤੂੰ ਸਾਜ ਸਵਾਰ ਸਿਗਾਰਿਆ ਬਦਲ ਮੈਂ ਜਿਨੇ ਉਬਾਇਆ ਬਾਰ ਵਿਵਸਥਾ ਤੁਝਹਿ ਪਿਆਰਾ ਦੂਦ ਜੋਬਨ ਭੋਜਨ ਸੁਖ ਸੂਦ ਬਿਰਧ ਭਇਆ ਉਪਰ ਸਾਕ ਸੈਨ ਪਾਉ ਬੈਠ ਕੋ ਦੇਨ ਇਹੋ ਨਿਰਗੁਣ ਗੁਣ ਕਛੂ ਨ ਬੂਝੈ ਸਿਰਿਓ ਤੋ ਨਾਨਕ ਸੀਜੈ ਜਿਹ ਪ੍ਰਸਾਦ ਧਰ ਉਪਰ ਸੁਖ ਬਸਹਿ ਪ੍ਰਾਤ ਮੀਤ ਬੰਤਾ ਸੰਘਸੈ ਜਿਹ ਪ੍ਰਸਾਦ ਪੀਵਹਿ ਸੀਤਲ ਜਲਾ ਲਾਈ ਪਵਨ ਪਾਵਕ ਮੁੱਲਾ ਜਿਹ ਪ੍ਰਸਾਦ ਭੋਗਹਿ ਸਭ ਰਸਾ ਸਗਲ ਸਮਗਰੀ ਸੰਸਾਰ ਬਸਾ ਦੀਨੇ ਹਸਤ ਭਾਵ ਕਰਨ ਨੇਤਰ ਰਸਨਾ ਜੇ ਤਿਆਗ ਅਵਰ ਸੰਗ ਰਚਨਾ ਐਸੇ ਦੋਖ ਮੂੜ ਅੰਧ ਬਿਆਪੇ ਨਾਨਕ ਕਾਢ ਲਿਓ ਪ੍ਰਵਿਆਪੇ ਆਦ ਅੰਤ ਜੋ ਰਾਖਣ ਹਾਰ ਸਿਓ ਪ੍ਰੀਤ ਨ ਕਰੇ ਗਵਾਰ ਜਾ ਕੀ ਸੇਵਾ ਨਵ ਨਿਧ ਪਾਵੈ ਸਿਓ ਮੂੜਾ ਮਨ ਨਹੀਂ ਲਾਵੇ ਜੋ ਠਾਕੁਰ ਸਦ ਸਦਾ ਹਜੂਰੇ ਕੋ ਅੰਦਾ ਜਾਣਤ ਦੂਰੇ ਜਾ ਕੀ ਟਹਿਲ ਪਾਵੈ ਦਰਗਹਿ ਮਾਨ ਸੇ ਬਸਾਰੇ ਮੁਕਦੈ ਜਾਨ ਸਦਾ ਸਦਾ ਇਹੋ ਭੂਲਨ ਹਾਰ ਨਾਨਕ ਰਾਖਣ ਹਾਰ ਪਾਰ ਰਤਨ ਤਿਆਗ ਕੌਡੀ ਸੰਗ ਰਚੈ ਆਜ ਛੋੜ ਝੂਠ ਸੰਗ ਮਚੈ ਜੋ ਛੜਨਾ ਸੋ ਆਸਤਿਰ ਕਰ ਮਾਨੈ ਹੋਵਨ ਸੋ ਦੂਰ ਪਰਾਨੇ ਛੋੜ ਜਾਏ ਤਿਸ ਕਾ ਸ਼ਰਮ ਕਰੈ ਸੰਗ ਸਹਾਈ ਤਿਸ ਪਰ ਹਰੇ ਚੰਦਨ ਲੇਪ ਉਤਾਰਾ ਧੋਏ ਸਦਾ ਪ੍ਰੀਤ ਪਸੰਦ ਸੰਗ ਹੋਏ ਅੰਧਕੂਪ ਮਹਿ ਪਤਤ ਬਿਕਰਾਲ ਨਾਨਕ ਕਾਢ ਲਿਓ ਪ੍ਰਭ ਦਿਆਲ ਕਰਤੂਤ ਪਸ਼ੂ ਕੀ ਮਾਨਸ ਜਾਤ ਵਿਚਾਰਾ ਕਰੇ ਦਿਨ ਰਾਤ ਬਾਹਰ ਭੇਖ ਅੰਤਰ ਮਲ ਮਾਇਆ ਕੁਛ ਨਹੀਂ ਕਛ ਕਰੇ ਛਪਾਇਆ ਬਾਹਰ ਗਿਆਨ ਧਿਆਨ ਇਸਨਾਨ ਅੰਤਰ ਵਿਆਪੇ ਲੋਕ ਸੁਆਨ ਅੰਤਰ ਅਗਨ ਬਾਹਰ ਤਨ ਸਵਾਹ ਪਾਤਰ ਕੈਸੇ ਤਰੇ ਅਥਾਹ ਜਾ ਕੈ ਅੰਤਰ ਬਸੈ ਪ੍ਰਭ ਆਪ ਨਾਨਕ ਤੇਜਨ ਸਹਿ ਸਮਾਤ ਸੁਣ ਅੰਧਾ ਕੈਸੇ ਮਾਰਗ ਪਾਵੈ ਅਗੇ ਲਿਓ ਓੜ ਨਿਭਾਵੇ ਕਹਾਂ ਬੁਝਾਰਤ ਬੂਝੈ ਡੋਰਾ ਇਸ ਕਹੀਏ ਤੋ ਸਮਝੇ ਪੋਰਾ ਕਹਾਂ ਬਿਸਨ ਪਦ ਗਾਵੈ ਗੁੰਗ ਤਨ ਕਰੇ ਤੋ ਵੀ ਸੁਰ ਪੰਗ ਕਹਿ ਪਿੰਗਲ ਪਰਬਤ ਪਰ ਭਵਨ ਨਹੀਂ ਹੋ ਤੂੰ ਆਸ ਗਵਨ ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ ਨਾਨਕ ਤੁਮਰੀ ਕਿਰਪਾ ਕਰੇ ਸੰਗ ਸਹਾਈ ਸੋ ਆਵੈ ਨਾ ਚੀਤ ਬਹਿਰਾਈ ਕਾ ਸੋ ਪ੍ਰੀਤ ਬਲੁਆ ਕੇ ਗ੍ਰਹਿ ਭੀਤਰ ਬਸੈ ਅਨੰਦ ਕੇਲ ਮਾਇਆ ਰੰਗ ਰਸੈ ਦ੍ਰਿੜ ਕਰ ਮਾਨੈ ਮਨਹਿ ਪ੍ਰਤੀਤ ਕਾਲ ਨ ਆਵੇ ਮੂੜੇ ਚੀਤ ਵੈਰ ਵਿਰੋਧ ਕਾਮ ਕ੍ਰੋਧ ਮੋਹ ਵਿਕਾਰ ਮਹਾਲੋਕ ਕਰੋ ਯਾਹੂ ਜੁਗਤ ਬਿਹਾਨੇ ਕਈ ਜਨਮ ਨਾਨਕ ਰਾਖ ਲਿਓ ਆਪਨ ਕਰ ਕਰਮ ਤੂੰ ਠਾਕੁਰ ਤੁਮ ਪਹਿ ਅਰਦਾਸ ਜਿਉ ਪਿੰਡ ਸਭ ਤੇਰੀ ਰਾਸ ਤੁਮ ਬਾਤ ਪਿਤਾ ਹਮ ਬਾਰਿਕ ਤੇਰੇ ਤੁਮਰੀ ਕਿਰਪਾ ਮੈਂ ਸੂਖ ਕਨੇਰੇ ਕੋਇ ਨ ਜਾਣੈ ਤੁਮਰਾ ਅੰਤ ਪੂਜੇ ਤੇ ਉੱਚਾ ਭਗਵੰਤ ਸਗਲ ਸਮਗਰੀ ਤੁਮਰਾ ਸੂਤਰ ਧਾਰੀ ਤੇ ਹੋਏ ਸੋ ਆਗਿਆਕਾਰੀ
ਤੁਮਾਰੀ ਗਤ ਮਿਤ ਤੁਮ ਹੀ ਜਾਨੀ। ਨਾਨਕ ਦਾਸ ਸਦਾ ਕੁਰਬਾਨੀ। ਸ਼ਲੋਕ ਦੇਨ ਹਾਰ ਪ੍ਰਭ ਛੋੜ ਕੇ ਲਾਗੇ ਆਨ ਸੁਆਏ। ਨਾਨਕ ਕਹੂ ਨ ਸੀਜਾਈ। ਨਾਵੇਂ ਪਤ ਜਾਏ। ਅਸ਼ਟਪਦੀ 10 ਵਸਤੂ ਲੈ ਪਾਚੈ ਪਾਵੈ। ਏਕ ਵਸ ਕਰ ਬਿਗੋਟ ਗਵਾਵੇ। ਏਕ ਭੀ ਨਾ ਦੇ 10 ਭੀ ਹਿਰਲੇ। ਮੂੜਾ ਕਉ ਕਾ ਕਰੇ। ਜਿਸ ਠਾਕੁਰ ਸਿਉ ਨਾਹੀ ਚਾਰਾ। ਕੋ ਕੀਜੇ ਸਦ ਨਮਸਕਾਰਾ। ਜਾ ਕੈ ਮਨ ਲਾਗਾ ਪ੍ਰਭ ਮੀਠਾ। ਸਰਬ ਸੁਖ ਤਾਹੂ ਮਨ ਊਠਾ। ਜਿਸ ਜਨ ਆਪਣਾ ਹੁਕਮ ਮਨਾਇਆ। ਸਰਬ ਦੁਖ ਨਾਨਕ ਤਿਨ ਪਾਇਆ। ਅਗਣਤ ਸਾਹੋ ਆਪਣੀ ਦੇ ਰਾਸ। ਖਾਤ ਪੀਤ ਬਾਤੇ ਅਨੰਦ ਉਲਾਸ। ਆਪਣੀ ਅਮਾਨ ਕਛ ਬਾਹੁਰ ਸਾਹੋ ਲੇ। ਗਿਆਨੀ ਮਨ ਰੋਸ ਕਰੇ। ਆਪਣੀ ਪ੍ਰਤੀਤ ਆਪ ਹੀ ਖੋਵੈ। और उसका विश्वास न होवे। ਜਿਸ ਕੀ ਬਖਤ ਤਿਸ ਆਗਾ ਰਾਖੈ। की आज्ञा माने माते। ਉਸ ਤੇ ਚੌਗੁਣ ਕਰੈ ਨਿਹਾਲ। नानक साहिब सदा दयाल। ਅਣਕ ਭਾਤ ਮਾਇਆ ਕੇ ਹੇਤ। पर होवत जान नेत। ਬਿਰਖ ਕੀ ਛਾਇਆ ਸਿਉ ਰੰਗ ਲਾਵੈ। ओ बिन से ओ मन पछतावे। ਜੋ ਦੀਸੈ ਸੋ ਚਾਲਨ ਹਾਰ। डटे होते अंध अंधार। ਬਟਾਊ ਸਿਉ ਜੋ ਲਾਵੈ ਨੇਹ। तो हाथ न आवे के। ਮਨ ਹਰਿ ਕੇ ਨਾਮ ਕੀ ਪ੍ਰੀਤ ਸੁਖਦਾਈ। कृपा नानक आप ले लाई। ਮਿਥਿਆ ਤਨ ਧਨ ਕੁਟੰਬ ਸਬਾਇਆ। मिथ्या होमे ममता माया। ਮਿਥਿਆ ਰਾਜ ਜੋਬਨ ਧਨ ਮਾਲ। मिथ्या काम क्रोध विकराल। ਮਿਥਿਆ ਰਾਤ ਹਸਤੀ ਅਸੁਭ ਬਸਤਰਾ। मिथ्या रंग संग माया बेखास्ता। ਮਿਥਿਆ ਧਰੋਹ ਮੋਹ ਅਭਿਮਾਨ। मिथ्या आपस ऊपर करत गुमान। ਆਸਥਿਰ ਭਗਤ ਸਾਧ ਕੀ ਸਰਨ। नानक जप जप जीवे हर के चरण। ਮਿਥਿਆ ਸ਼ਰਵਣ ਪਰ ਨਿੰਦਾ ਸੁਨਹਿ। मिथ्या हस पर दर को हिरे। ਮਿਥਿਆ ਨੇਤਰ ਪੇਖਤ ਪਰ ਤ੍ਰੇ ਰੂਪਾਦ। मिथ्या रसना भोजन अंग स्वाद। ਮਿਥਿਆ ਚਰਨ ਪਰ ਵਿਕਾਰ ਕਉ ਧਾਵ ਹੈ। मिथ्या मन पर लोभ लुभावे। ਮਿਥਿਆ ਤਨ ਨਹੀਂ ਪਰ ਉਪਕਾਰਾ। मिथ्या बास लेत विकारा। ਬਿਨ ਬੂਝੇ ਮਿਥਿਆ ਸਭ ਭਏ। सबल दे नानक हर हर नाम लए। ਬਿਰਥੀ ਸਾਖਤ ਕੀ ਆਰਜਾ। साच बिना के होवत सुचा। ਬਿਰਥਾ ਨਾਮ ਬਿਨਾ ਤਨੇ ਅੰਧ। मुखावर ताके दुर्गंध। ਬਿਨ ਸਿਮਰਨ ਦਿਨ ਰੈਨ ਬਿਰਥਾ ਬਿਹਾਏ। एक बिना जो खेती जाए। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ। कृपन के निरारथ धाम। ਧਨ ਧਨ ਤੇ ਜਾਨ ਜਿਹ ਘਟ ਬਸਿਓ ਹਰ ਨਾਉ। नानक जाके बल बल जाओ। ਰਹਿਤ ਅਵਰ ਕਛ ਅਵਰ ਕਮਾਵਤ। नहीं प्रीत मुखो गंड लावत। ਜਾਨਨ ਹਾਰ ਪ੍ਰਭੂ ਪਰਬੀਨ। बाहर देखना काहू पीन। ਅਵਰ ਉਪਦੇਸੈ ਆਪ ਨ ਕਰੈ। आवत जावत जन्मे मरे। ਜਿਸ ਕਾ ਅੰਤਰ ਬਸੈ ਨਿਰੰਕਾਰ। इसी सीख तरे संसार। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ। नानक गुरजन चरण पराता। ਕਰੋ ਬੇਨਤੀ ਪਾਰ ਬ੍ਰਹਮ ਸਮਝਾਨੈ। अपना किया आपे माने। ਆਪਹਿ ਆਪ ਆਪ ਕਰਤ ਨਬੇਰਾ। किसे दूर जलावत किसे बुझावत नेरा। ਭਾਵ ਸਿਆਨਪ ਸਗਲ ਤੇ ਰਹਿਤ। सब कुछ जाने आत्म की रहत। ਜਿਸ ਭਾਵੈ ਤਿਸ ਲਏ ਲੜ ਲਾਏ। आन अंतर आस समाए। ਸੋ ਸੇਵਕ ਜਿਸ ਕਿਰਪਾ ਕਰੀ। निमक जप नानक हरि। श्लोक ਕਾਮ ਕ੍ਰੋਧ ਅਰ ਲੋਭ ਮੋਹ। बिन सजाए हम देव। ਨਾਨਕ ਪ੍ਰਭ ਸਰਣਾਗਤੀ। प्रसाद गुरुदेव। अष्टपदी ਜਿਹ ਪ੍ਰਸਾਦ ਛਤੀ ਅੰਮ੍ਰਿਤ ਖਾਹੇ। ठाकुर को रख मन माहे। ਜਿਹ ਪ੍ਰਸਾਦ ਸੁਗੰਧਤ ਤਨ ਲਾਵਹਿ। इसको सिमरत परम गत पावे। ਜਿਸ ਜਿਹ ਪ੍ਰਸਾਦ ਬਸਹਿ ਸੁਖ ਮੰਦਰ। से जाए सदा मन अंदर। ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ। आठ पैर सिमरो तिस रसना। ਜਿਹ ਪ੍ਰਸਾਦ ਰੰਗ ਰਸ ਭੋਗ। नानक सदा ध्याये ध्यावन योग। ਜਿਹ ਪ੍ਰਸਾਦ ਪਾਰ ਪਟੰਬਰ ਹਡਾਵਹਿ। से त्यागत अवल लुभावे। ਜਿਹ ਪ੍ਰਸਾਦ ਸੁਖ ਸੇਜ ਸੋਈਜੈ। आठ पैर ताका जस गावीजे। ਜਿਹ ਪ੍ਰਸਾਦ ਤੁਝ ਸਭ ਕੋ ਮਾਨੈ। मुक्ता को जस रसन बखाने। ਜਿਹ ਪ੍ਰਸਾਦ ਤੇਰਾ ਰਹਿਤਾ ਤੇਰੋ ਰਹਿਤਾ ਧਰਮ। सदा ध्याये केवल पार ब्रह्म। ਪ੍ਰਭ ਜੀ ਜਪਤ ਦਰਗਹਿ ਮਾਨ ਪਾਵਹਿ। नानक पसे की कर जावे। ਜਿਹ ਪ੍ਰਸਾਦ ਆਰੋਗ ਕੰਚਨ ਦੇਹੀ। केवला वो तिस राम स्नेही। ਜਿਹ ਪ੍ਰਸਾਦ ਤੇਰਾ ਓਲਾ ਰਹਿਤ। मन सुख पावे हर हर जस कहत। ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ। मन सन्नी पर ठाकुर प्रतापे। ਜਿਹ ਪ੍ਰਸਾਦ ਤੁਝ ਕੋ ਨ ਪਹੁੰਚੈ। सास सास सिमरो कर पूछे। ਜਿਹ ਪ੍ਰਸਾਦ ਪਾਈ ਦੁਰਲਭ ਦੇਹ। नानक ताकी भगत करे।
ਜਿਹ ਪ੍ਰਸਾਦ ਆਪੂਖਣ ਪਹਿਰੀਜੈ तिस सिमरत की आलस कीजै ਜਿਹ ਪ੍ਰਸਾਦ ਅਸਵ ਹਸਤ ਅਸਵਾਰੀ तिस प्रभु को कहूँ ना बिसारी ਜਿਹ ਪ੍ਰਸਾਦ ਬਾਗ ਮਿਲਖ ਧਨਾ राख प्रोए प्रभ अपने मना ਜਿਨ ਤੇਰੀ ਮਨ ਬਣਤ ਬਣਾਈ उठत बैठत सत से ते आई ਤਿਸੈ ਧਿਆਏ ਜੋ ਏਕ ਅਲਖ ਹੈ ना हुआ नानक तेरी रखै ਜਿਹ ਪ੍ਰਸਾਦ ਕਰਹਿ ਪੁੰਨ ਬਹੁ ਦਾਨ आठ पैर का तिसका ध्यान ਜਿਹ ਪ੍ਰਸਾਦ ਤੂੰ ਆਚਾਰ ਵਿਵਹਾਰੀ तिस प्रभु को साथ साथ चितारी ਜਿਹ ਪ੍ਰਸਾਦ ਤੇਰਾ ਸੁੰਦਰ ਰੂਪ प्रभ सिमरो सदा दूब ਜਿਹ ਪ੍ਰਸਾਦ ਤੇਰੀ ਨੀਕੀ ਜਾਤ प्रभ सिमर सदा दिन रात ਜਿਹ ਪ੍ਰਸਾਦ ਤੇਰੀ ਪਤ ਰਹੈ प्रसाद नानक जस कहे ਜਿਹ ਪ੍ਰਸਾਦ ਸੁਨਹਿ ਕਰਨ ਨਾਦ ये प्रसाद पे के विस्माद ਜਿਹ ਪ੍ਰਸਾਦ ਬੋਲਹਿ ਅੰਮ੍ਰਿਤ ਰਸਨਾ ये प्रसाद सुख सहजे बसना ਜਿਹ ਪ੍ਰਸਾਦ ਹਸਤ ਕਰ ਚਲਹਿ ये प्रसाद संपूर्ण भय ਜਿਹ ਪ੍ਰਸਾਦ ਪਰਮ ਗਤ ਪਾਵਹਿ ये प्रसाद सुख सहज समावे ਐਸਾ ਪ੍ਰਭ ਤਿਆਗ ਅਵਰ ਕਤ ਲਾਗਹੁ प्रसाद नानक मन जागो ਜਿਹ ਪ੍ਰਸਾਦ ਤੂੰ ਪ੍ਰਗਟ ਸੰਸਾਰ जिस पर को मूल न मनो विसार ਜਿਹ ਪ੍ਰਸਾਦ ਤੇਰਾ ਪ੍ਰਤਾਪ ये मन मूर तू ताक्यो जाप ਜਿਹ ਪ੍ਰਸਾਦ ਤੇਰੇ ਕਾਰਜ ਪੂਰੇ ये जान मन सदा हजूरे ਜਿਹ ਪ੍ਰਸਾਦ ਤੂੰ ਪਾਵਹਿ ਸਾਚ ये मन मेरे तू दासो राज ਜਿਹ ਪ੍ਰਸਾਦ ਸਭ ਕੀ ਗਤ ਹੋਏ नानक जाप जपे जप सोए ਆਪ ਜਪਾਏ ਜਪੈ ਸੋ ਨਾਉ आप गवाए सो हर गुण गाओ ਰਬ ਕਿਰਪਾ ਤੇ ਹੋਏ ਪ੍ਰਗਾਸ प्रभु दया दे कमल विलास ਰਬ ਸੋ ਪ੍ਰਸੰਨ ਬਸੈ ਮਨ ਸੋਏ प्रभु दया दे मत उत्तम होए ਸਰਬ ਨਿਧਾਨ ਪ੍ਰਭ ਤੇਰੀ ਮਇਆ तू कछु न कीन्हू लया ਜਿਤ ਜਿਤ ਲਾਵਹੁ ਤਿਤ ਲਗਹਿ ਹਰ ਨਾਥ नानक इनके कछु न हाथ श्लोक ਅਗਮ ਅਗਾਧ ਪਾਰ ਬ੍ਰਹਮ ਸੋਏ जो कहे सो मुक्ता होए ਸੁਣ ਮੀਤਾ ਨਾਨਕ ਬਿਨਵੰਤਾ अग जना की अचरज कथा सिकपदी ਸਾਧਕ ਸੰਗ ਮੁਖ ਉਜਲ ਹੋਤ संगमत सबली कोत ਸਾਧਕ ਸੰਗ ਮਿਟੈ ਅਭਮਾਨ के संग प्रगटे सो ज्ञान ਸਾਧਕ ਸੰਗ ਬੁੱਝੈ ਪ੍ਰਭ ਨੇਰਾ संग सब होत निवेरा ਸਾਧਕ ਸੰਗ ਪਾਏ ਨਾਮ ਰਤਨ साध के संग एक ऊपर जतन ਸਾਧਕੀ ਮਹਿਮਾ ਵਰਨੈ ਕੌਣ ਪ੍ਰਾਨੀ नानक साध की शोभा ब्रह्म है समानी ਸਾਧਕ ਸੰਗ ਅਗੋਚਰ ਮਿਲੈ साध के संग सदा पर भुलै ਸਾਧਕ ਸੰਗ ਆਵਹਿ ਬਸ ਪੰਚਾ साध संग अमृत रस पुंजा ਸਾਧ ਸੰਗ ਹੋਏ ਸਭ ਕੀ ਰੇਨ साध के संग मनोहर बैन ਸਾਧਕ ਸੰਗ ਨ ਕਤਹੂ ਧਾਵੈ साध संग अस्तित मन पावै ਸਾਧਕ ਸੰਗ ਮਾਇਆ ਤੇ ਭਿੰਨ साध संग नानक प्रसो प्रसन्न ਸਾਧ ਸੰਗ ਦੁਸ਼ਮਣ ਸਭ ਮੀਤ साधु के संग महापनीत ਸਾਧ ਸੰਗ ਤੇ ਕਿਸ ਸਿਉ ਨਹੀਂ ਬੈਰ साध के संग न भीगा पैर ਸਾਧਕ ਸੰਗ ਨਾਹੀ ਕੋ ਮੰਦਾ साध संग जाने परमानंदा ਸਾਧਕ ਸੰਗ ਨਾਹੀ ਹਉ ਤਾਪ साध के संग तजे सब आप ਆਪੇ ਜਾਣੈ ਸਾਧ ਬਡਾਈ नानक साध प्रभु बन्याई ਸਾਧਕ ਸੰਗ ਨ ਕਬਹੂ ਧਾਵੈ साध के संग सदा सुख पावै ਸਾਧ ਸੰਗ ਬਸਤ ਅਗੋਚਰ ਲਹੈ साधु के संग अजस है ਸਾਧਕ ਸੰਗ ਬਸੈ ਥਾਨ ਊਚੈ साधु के संग महल पहुँचे ਸਾਧਕ ਸੰਗ ਦ੍ਰਿੜੈ ਸਭ ਧਰਮ साध के संग केवल पार ब्रह्म ਸਾਧਕ ਸੰਗ ਪਾਏ ਨਾਮ ਨਿਧਾਨ नानक साधु के कुर्बान ਸਾਧਕ ਸੰਗ ਸਭ ਕੁਲ ਉਧਾਰੈ साध संग साधन मीत कुटुंब निस्तार है ਸਾਧੂ ਕੈ ਸੰਗ ਸੋ ਧਨ ਪਾਵੈ जिस तन ते सबको बरसावे ਸਾਧੂ ਸੰਗ ਧਰਮ ਰਾਏ ਕਰੇ ਸੇਵਾ साध के संग शोभा सुर देवा ਸਾਧੂ ਕੈ ਸੰਗ ਪਾਪ ਪਲਾਇਨ साध संग अमृत बन गायन ਸਾਧਕ ਸੰਗ ਸਰਬ ਥਾਨ ਗਮ नानक साध के संग सबल जनामा ਸਾਧਕ ਸੰਗ ਨਹੀਂ ਕਛ ਘਾਲ दर्शन पेटत होत निहाल ਸਾਧਕ ਸੰਗ ਕਲੂਖਤ ਹਰੈ साध के संग नरक पर हरे ਸਾਧਕ ਸੰਗ ਈਹਾ ਊਹਾ ਸੁਹੇਲਾ साध संग विश्रत हर वेला ਜੋ ਇੱਛਾ ਸੋਈ ਫਲ ਪਾਵੈ साध के संग न बिरता जावे ਪਾਰ ਬ੍ਰਹਮ ਸਾਧ ਰਿਦ ਬਸੈ नानक उदरे साध सुन रसे ਸਾਧਕ ਸੰਗ ਸੁਨਾਓ ਹਰ ਨਾਉ साध संग हर के गुण गाओ ਸਾਧਕ ਸੰਗ ਨਾ ਮਨ ਤੇ ਬਿਸਰੈ साध संग सर पर नस्तर ਸਾਧਕ ਸੰਗ ਲੱਗੈ ਬ੍ਰਹਮ ਮੀਠਾ साधु के संग कर कर डिठा ਸਾਧु ਸੰਗ ਭਏ ਆਗਿਆਕਾਰੀ साध संगत पई हमारी ਸਾਧਕ ਸੰਗ ਮਿਟੇ ਸਭ ਰੋਗ नानक साध पेटे संजोग ਸਾਧਕੀ ਮਹਿਮਾ ਵੇਦ ਨ ਜਾਣਹਿ तेता सुने तेता बख्यान ਸਾਧਕੀ ਉਪਮਾ ਤਿਹੁ ਗੁਣ ਤੇ ਦੂਰ साध की उपमा रही भरपूर ਸਾਧਕੀ ਸੋਭਾ ਕਾ ਨਾਹੀ ਅੰਤ साध की शोभा
ਸਾਧ ਕੀ ਸੋਭਾ ਊਚ ਤੇ ਊਚੀ ਸਾਧ ਕੀ ਸੋਭਾ ਮੂਚ ਤੇ ਮੂਚੀ ਸਾਧ ਕੀ ਸੋਭਾ ਸਾਧ ਬਨ ਆਈ ਨਾਨਕ ਸਾਧ ਪ੍ਰਭ ਭੇਦ ਨ ਪਾਈ ਸ਼ਲੋਕ ਮਨ ਸਾਚਾ ਮੁਖ ਸਾਚਾ ਸੋਏ ਅਵਰ ਨ ਬੇਕੇ ਏਕ ਸਵਿਨ ਕੋਏ ਨਾਨਕ ਇਹ ਲੱਛਣ ਗਿਆਨੀ ਹੋਏ ਅਸ਼ਟਪਦੀ ਬ੍ਰਹਮ ਗਿਆਨੀ ਸਦਾ ਨਿਰਲੇਪ ਜੈਸੇ ਜਨ ਕਮਲ ਲੇਪ ਬ੍ਰਹਮ ਗਿਆਨੀ ਸਦਾ ਨਿਰਦੋਖ ਜੈਸੇ ਸੂਰ ਸਰਬ ਕੋ ਸੋਖ ਬ੍ਰਹਮ ਗਿਆਨੀ ਕਾ ਦ੍ਰਿਸ਼ਟ ਸਮਾਨ ਜੈਸੇ ਰਾਜ ਰੰਗੋ ਲਾਗੇ ਕੁਲ ਪਵਾਨ ਬ੍ਰਹਮ ਗਿਆਨੀ ਕਾ ਧੀਰਜ ਏਕ ਸੁਦਾ ਕੋ ਖੋਦੇ ਕੋ ਚੰਦਨ ਲੇਪ ਬ੍ਰਹਮ ਗਿਆਨੀ ਕਾ ਇਹ ਗੁਨਾਓ ਨਾਨਕ ਜੋ ਭਾਵ ਕਾ ਸਹਿ ਸੁਭਾਉ ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ ਜੈਸੇ ਮੈਲ ਨ ਲਾਗੇ ਜਾ ਬ੍ਰਹਮ ਗਿਆਨੀ ਕੈ ਮਨ ਹੋਏ ਪ੍ਰਗਾਸ ਜੈਸੇ ਤਾਰੋ ਪਰ ਆਕਾਸ ਬ੍ਰਹਮ ਗਿਆਨੀ ਕੈ ਮਿੱਤਰ ਸਤਰ ਸਮਾਨ ਬ੍ਰਹਮ ਗਿਆਨੀ ਕੇ ਨਾਹੀ ਅਭਿਮਾਨ ਬ੍ਰਹਮ ਗਿਆਨੀ ਊਚ ਤੇ ਊਚਾ ਮਨ ਆਪਣੇ ਹੈ ਸਭ ਤੇ ਨੀਚਾ ਬ੍ਰਹਮ ਗਿਆਨੀ ਸੇ ਜਨ ਭਏ ਨਾਨਕ ਜਿਨ ਪਰ ਆਪ ਕਰੇ ਬ੍ਰਹਮ ਗਿਆਨੀ ਸਗਲ ਕੀ ਰੀਨਾ ਆਤਮ ਰਸ ਬ੍ਰਹਮ ਗਿਆਨੀ ਚੀਨਾ ਬ੍ਰਹਮ ਗਿਆਨੀ ਕੀ ਸਭ ਉਪਰ ਮਇਆ ਬ੍ਰਹਮ ਗਿਆਨੀ ਤੇ ਕੁਛ ਬੁਰਾ ਨਾ ਭਇਆ ਬ੍ਰਹਮ ਗਿਆਨੀ ਸਦਾ ਸਮੁੰਦਰ ਸੇ ਬ੍ਰਹਮ ਗਿਆਨੀ ਕੀ ਦ੍ਰਿਸ਼ ਅੰਮ੍ਰਿਤ ਵਰਸੀ ਬ੍ਰਹਮ ਗਿਆਨੀ ਬੰਧਨ ਤੇ ਮੁਕਤਾ ਬ੍ਰਹਮ ਗਿਆਨੀ ਕੀ ਨਿਰਮਲ ਜੋਤਾ ਬ੍ਰਹਮ ਗਿਆਨੀ ਕਾ ਭੋਜਨ ਗਿਆਨ ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਗਿਆਨ ਬ੍ਰਹਮ ਗਿਆਨੀ ਏਕ ਉਪਰ ਆਸ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼ ਬ੍ਰਹਮ ਗਿਆਨੀ ਕਾ ਗਰੀਬੀ ਸੰਭਾਹਾ ਬ੍ਰਹਮ ਗਿਆਨੀ ਪਰ ਉਪਕਾਰੋ ਮਹਾ ਬ੍ਰਹਮ ਗਿਆਨੀ ਕਾ ਨਾਹੀ ਧੰਦਾ ਬ੍ਰਹਮ ਗਿਆਨੀ ਨੇ ਤਾਵਤ ਬੰਦਾ ਬ੍ਰਹਮ ਗਿਆਨੀ ਕਾ ਹੋਏ ਸੋ ਭਲਾ ਬ੍ਰਹਮ ਗਿਆਨੀ ਸੁਫਲ ਫਲਾ ਬ੍ਰਹਮ ਗਿਆਨੀ ਸੰਗ ਸਗਲ ਉਧਾਰ ਨਾਨਕ ਬ੍ਰਹਮ ਗਿਆਨੀ ਜਪੇ ਸਗਲ ਸੰਸਾਰ ਬ੍ਰਹਮ ਗਿਆਨੀ ਕਾ ਏਕ ਰੰਗ ਬ੍ਰਹਮ ਗਿਆਨੀ ਕੇ ਬਸੇ ਪ੍ਰਭ ਸੰਗ ਬ੍ਰਹਮ ਗਿਆਨੀ ਕਾ ਨਾਮ ਆਧਾਰ ਬ੍ਰਹਮ ਗਿਆਨੀ ਕੇ ਨਾਮ ਪਰਵਾਰ ਬ੍ਰਹਮ ਗਿਆਨੀ ਸਦਾ ਸਦ ਜਾਗਤ ਬ੍ਰਹਮ ਗਿਆਨੀ ਅਹੋਪਤ ਜਾਗਤ ਬ੍ਰਹਮ ਗਿਆਨੀ ਕਾ ਮਨ ਪਰਮਾਨੰਦ ਬ੍ਰਹਮ ਗਿਆਨੀ ਕੇ ਕਰ ਸਦਾ ਆਨੰਦ ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ ਨਾਨਕ ਬ੍ਰਹਮ ਗਿਆਨੀ का नहीं विनाश ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ ब्रह्म ज्ञानी एक संग हेता ਬ੍ਰਹਮ ਗਿਆਨੀ ਕਾ ਹੋਏ ਅਚਿੰਤ ब्रह्म ज्ञानी का निर्मल मंत्र ਬ੍ਰਹਮ ਗਿਆਨੀ ਜਿਸ ਕਰੈ ਪ੍ਰਭ ਆਪ ब्रह्म ज्ञानी का बड़ प्रताप ਬ੍ਰਹਮ ਗਿਆਨੀ ਕਾ ਦਰਸ ਬੜਭਾਗੀ ਪਾਈਐ ब्रह्म ज्ञानी को बर बर जाइए ਬ੍ਰਹਮ ਗਿਆਨੀ ਕਾ ਖੋਜ ਹੈ ਮਹੇਸ਼ਵਰ नानक ब्रह्म ज्ञानी आप परमेश्वर ਬ੍ਰਹਮ ਗਿਆਨੀ ਕੀ ਕੀਮਤ ਨਾਹੇ ब्रह्म ज्ञानी के सकल मन माहे ਬ੍ਰਹਮ ਗਿਆਨੀ ਕਾ ਕੌਣ ਜਾਣੈ ਭੇਦ ब्रह्म ज्ञानी को सदा आदेश ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅਧਾਖਰ ब्रह्म ज्ञानी सर्व का ठाकुर ਬ੍ਰਹਮ ਗਿਆਨੀ ਕੀ ਮਿਤ ਕੌਣ ਬਖਾਨੈ ब्रह्म ज्ञानी की गत ब्रह्म ज्ञानी जाने ਬ੍ਰਹਮ ਗਿਆਨੀ ਕਾ ਅੰਤ ਨ ਪਾਰ नानक ब्रह्म ज्ञानी को सदा नमस्कार ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ ब्रह्म ज्ञानी सा जीवे नहीं मरता ਬ੍ਰਹਮ ਗਿਆਨੀ ਮੁਕਤ ਜੁਗਤ ਜੀਅ ਕਾ ਦਾਤਾ ब्रह्म ज्ञानी पूर्ण पुरख विधाता ਬ੍ਰਹਮ ਗਿਆਨੀ ਅਨਾਥ ਕਾ ਨਾਥ ब्रह्म ज्ञानी का सब उपहार ਬ੍ਰਹਮ ਗਿਆਨੀ ਕਾ ਸਗਲ ਆਕਾਰ ब्रह्म ज्ञानी आप निरंकार ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਾਨੀ नानक ब्रह्म ज्ञानी सर्व का धनी श्लोक ਔਰ ਧਾਰ ਜੋ ਅੰਤਰ ਨਾਮ शरण पेखे भगवान ਨਿਮਖ ਨਿਮਖ ਠਾਕੁਰ ਨਮਸਕਾਰ नानक हो अपर सगल निस्तारे अष्टपदी ਨਿਤਿਆ ਨਾਹੀ ਰਸਨਾ ਪਰਸਾ मन में प्रीत निरंजन दर्श ਹਰ ਤ੍ਰੈ ਰੂਪ ਨ ਪੇਖੈ ਨੇਤਰ की जान संसंग हेत ਕਰਨ ਨ ਸੁਨੈ ਕਾਹੂ ਕੀ ਨਿੰਦਾ सत्य जाने आप उसको मंदा ਗੁਰ ਪ੍ਰਸਾਦ ਵਿਖਿਆ ਪਰ ਹਰੈ मन की वासना मनते डरे ਇੰਦਰੀ ਜਿਤ ਪੰਜ ਦੋਖ ਤੇ ਰਹਿਤ नानक कोट मते को ऐसा पर ਵੈਸਨੋ ਸੋ ਜਿਸ ਉਪਰ ਸੋ ਪ੍ਰਸੰਨ कृष्ण की माया ते होए पेन ਕਰਮ ਕਰਤ ਹੋਵੈ ਨਿਹ ਕਰਮ इस वैष्णव का निर्मल धर्म ਕਾਹੂ ਫਲ ਕੀ ਇੱਛਾ ਨਹੀਂ ਬਾਛੈ केवल भगत कीर्तन संग राचे ਮਨ ਤਨ ਅੰਤਰ ਸਿਮਰਨ ਗੋਪਾਲ सब ऊपर हो कृपाल ਆਪ ਦ੍ਰਿੜੈ ਅਵਰਹ ਨਾਮ ਜਪਾਵੈ नानक वो वैष्णव परम गत पावे ਭਗਵਤੀ ਭਗਵੰਤ ਭਗਤ ਕਾ ਭਗਤ ਦਾ ਰੰਗ सकल त्यागे दुष्ट का संग ਬਣਤੇ ਮਨ ਤੇ ਬਿਨਸੈ ਸਗਲਾ ਭਰਮ कर पूजे सकल पार ब्रह्म ਸਾਧ ਸੰਗ ਪਾਪਾ ਮਲ ਖੋਵੈ इस भगवती की मत उत्तम होवे ਭਗਵੰਤ ਕੀ ਟਹਿਲ ਕਰੈ ਨਿਤ ਨੀਤ तन अर्पे विसन प्रीत
ਹਰ ਕੇ ਚਰਨ ਹਿਰਦੈ ਬਸਾਵੈ। ਨਾਨਕ ਐਸਾ ਭਗਵਤੀ ਭਗਵੰਤ ਕੋ ਪਾਵੈ। ਸੋ ਪੰਡਤ ਜੋ ਮਨ ਪ੍ਰਬੋਧੈ। ਰਾਮ ਨਾਮ ਆਤਮ ਮੈਂ ਸੋਧੈ। ਰਾਮ ਨਾਮ ਸਾਰ ਰਸ ਪੀਵੈ। ਉਸ ਪੰਡਿਤ ਕੇ ਉਪਦੇਸ਼ ਜਗ ਜੀਵੈ। ਹਰ ਕੀ ਕਥਾ ਹਿਰਦੈ ਬਸਾਵੈ। ਸੋ ਪੰਡਿਤ ਫਿਰ ਜੋ ਨ ਆਵੇ। ਵੇਦ ਪੁਰਾਣ ਸਿਮਰਤ ਬੂਝੈ ਮੂਲ। ਸੁਖਮ ਮੈਂ ਜਾਣੇ ਅਸਤੂਲ। ਚਾਹੁ ਵਰਨਾ ਕੋ ਦੇ ਉਪਦੇਸ਼। ਨਾਨਕ ਉਸ ਪੰਡਿਤ ਕੋ ਸਦਾ ਆਦੇਸ਼। ਬੀਜ ਮੰਤਰ ਸਰਬ ਕੋ ਗਿਆਨ। ਜੋ ਵਰਨਾ ਮੈਂ ਜਪੇ ਕੋ ਨਾਮ। ਜੋ ਜੋ ਜਪੈ ਤਿਸ ਕੀ ਗਤ ਹੋਏ। ਸਾਧ ਸੰਗ ਪਾਵੇ ਜਨ ਕੋਏ। ਕਰ ਕਿਰਪਾ ਅੰਤਰ ਉਰ ਧਾਰੈ। ਬਸ ਪ੍ਰੇਤ ਮੁਕਤ ਪਾਤਰ ਕੋ ਤਾਰੈ। ਸਭ ਰੋਗ ਕਾ ਔਖਦ ਨਾਮ। ਕਲਿਆਣ ਰੂਪ ਮੰਗਲ ਗੁਣਗਾਮ। ਕਾਹੂ ਜੁਗਤ ਕਿਤੈ ਨ ਪਾਈਆ ਧਰਮ। ਨਾਨਕ ਤਿਸ ਮਿਲੇ ਜਿਸ ਲਿਖਿਆ ਧਰਮ। ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ। ਜਿਸਕਾ ਨਾਮ ਸਤ ਰਾਮਦਾਸ। ਆਤਮ ਰਾਮ ਤਿਸ ਨਦਰੀ ਆਇਆ। ਦਾਸ ਸੰਤਨ ਪਾਏ ਤਿਨ ਪਾਇਆ। ਸਦਾ ਨਿਕਟ ਨਿਕਟ ਹਰ ਜਾਨ। ਸੋ ਦਾਸ ਦਰ ਕੇ ਪਰਵਾਨ। ਆਪਣੇ ਦਾਸ ਕੋ ਆਪ ਕਿਰਪਾ ਕਰੈ। ਇਸ ਦਾਸ ਕੋ ਸਭ ਸੋਜੀ ਪਰੈ। ਸਗਲ ਸੰਗ ਆਤਮ ਉਤਾਸ। ਐਸੀ ਜੁਗਤ ਨਾਨਕ ਰਾਮਦਾਸ। ਸਭ ਕੀ ਆਗਿਆ ਆਤਮ ਹਿਤਾਵੈ। ਜੀਵਨ ਮੁਕਤ ਸੋ ਕਹਾਵੈ। ਤੈਸਾ ਹਰਖ ਤੈਸਾ ਉਸ ਸੋਗ। ਸਦਾ ਨੰਤੇ ਨਹੀਂ ਵਿਯੋਗ। ਤੈਸਾ ਸਵਰਨ ਤੈਸੀ ਉਸ ਮਾਟੀ। ਐਸਾ ਅਮਰ ਤੈਸੀ ਬਿਖਾਟੀ। ਤੈਸਾ ਮਾਨ ਤੈਸਾ ਅਭਿਮਾਨ। ਐਸਾ ਰੰਗ ਤੈਸਾ ਰਾਜਾਨ। ਜੋ ਵਰਤਾਏ ਸਾਈ ਜੁਗਤ। ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ। ਪਾਰ ਬ੍ਰਹਮ ਕੇ ਸਗਲੇ ਠਾਓ। ਜਿਤ ਕਾ ਰਾਖੇ ਤੈਸਾ ਤਿਨ ਨਾਉ। ਆਪੇ ਕਰਨ ਕਰਾਵਣ ਜੋਗ। ਭਾਵੇ ਸੋਈ ਗੁਣ ਹੋਗ। ਅਸਰਿਓ ਆਪ ਹੋਏ ਅਨੰਤ ਤਰੰਗ। ਲਖੇ ਨ ਜਾਏ ਪਾਰ ਬ੍ਰਹਮ ਕੇ ਰੰਗ। ਜੈਸੀ ਮਤ ਦੇ ਤੈਸਾ ਪ੍ਰਗਾਸ। ਪਾਰ ਬ੍ਰਹਮ ਕਰਤਾ ਵਿਨਾਸ਼। ਸਦਾ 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 ਦਇਆਲ। ਸਿਮਰ ਸਿਮਰ ਨਾਨਕ ਭਏ ਨਿਹਾਲ। ਸ਼ਲੋਕ। ਉਸਤਤ ਕਰਹਿ ਅਨੇਕ ਜਨ। ਅੰਤ ਨ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੀ। ਹੋਵੇ ਅਨੇਕ ਪ੍ਰਕਾਰ। ਅਸ਼ਟਪਦੀ। ਕਈ ਕੋਟ ਹੋਏ ਪੂਜਾਰੀ। ਕਈ ਕੋਟ ਆਚਾਰ ਵਿਵਹਾਰੀ। ਕਈ ਕੋਟ ਭਏ ਤੀਰਥ ਵਾਸੀ। ਕਈ ਕੋਟ ਬਨ ਪਰਮੇ ਵਾਸੀ। ਕਈ ਕੋਟ ਵੇਦ ਕੇ ਸਰੋਤੇ। ਕਈ ਕੋਟ ਕਬੀਸਰ ਹੋਤੇ। ਕਈ ਕੋਟ ਆਤਮ ਧਿਆਨ ਧਾਰ ਕਈ ਹੈ। ਕੋਟ ਕਬ ਕਾ ਵਿਚਾਰੇ। ਕਈ ਕੋਟ ਨਵਤਨ ਨਾਮ ਧਿਆਵ ਹੈ। ਨਾਨਕ ਕਰਤੇ ਕਾਂਤ ਨ ਪਾਵੇ। ਕਈ ਕੋਟ ਭਏ ਅਭਿਮਾਨੀ। ਕਈ ਕੋਟ ਅੰਧ ਗਿਆਨੀ। ਕਈ ਕੋਟ ਕਿਰਪਨ ਕਠੋਰ। ਕਈ ਕੋਟ ਅਪਿਗਾਤ ਮਿਨਿਕੋਰ। ਕਈ ਕੋਟ ਪਰ ਦਰਬ ਕਉ ਹਿਰੇ। ਕਈ ਕੋਟ ਪਰ ਦੁਖ ਨਾ ਕਰੇ। ਕਈ ਕੋਟ ਮਾਇਆ ਸ਼ਰਮ ਮਾਹੇ। ਕਈ ਕੋਟ ਪਰਦੇਸ ਪਰਮਾਹੇ। ਜਿਤ ਜਿਤ ਲਾਭ ਹੋ ਤਿਤ ਤਿਤ ਲਗਨਾ। ਨਾਨਕ ਕਰਤੇ ਕੀ ਜਾਣੇ ਕਰਤਾ ਰਚਨਾ। ਕਈ ਕੋਟ ਸਿਧ ਜਤੀ ਜੋਗੀ। ਕਈ ਕੋਟ ਰਾਜੇ ਰਸ ਭੋਗੀ। ਕਈ ਕੋਟ ਪੰਖੀ ਸਰਬ ਉਪਾਏ। ਕਈ ਕੋਟ ਪਾਥਰ ਬਿਰਖ ਨਿਪਜਾਏ। ਕਈ ਕੋਟ ਪਵਨ ਪਾਣੀ ਬੈ ਸੰਤਰ। ਕਈ ਕੋਟ ਦੇਸ ਭੂ ਮੰਡਲ। ਕਈ ਕੋਟ ਸਸੀਅਰ ਸੂਰਨ ਖੇਤਰ। ਕਈ ਕੋਟ ਦੇਵ ਦਾਨਵ ਇੰਦਰ ਸਤਰ। ਸਗਲ ਸਮਗਰੀ ਆਪਣਾ ਸੂਤ ਧਾਰੈ। ਨਾਨਕ ਜਿਸ ਜਿਸ ਭਾਵੇ ਤਿਸ ਤਿਸ ਨਿਸਤਾਰੇ। ਕਈ ਕੋਟ ਰਾਜਸ ਤਾਮਸ ਸਾਤਕ। ਕਈ ਕੋਟ ਵੇਦ ਪ੍ਰਾਨ ਸਿਮਰਤ ਅਰਸਾਸ। ਕਈ ਕੋਟ ਕੀਏ ਰਤਨ ਸਮੁੰਦ। ਕਈ ਕੋਟ ਨਾਨਾ ਪ੍ਰਕਾਰ ਜਾਣਤ। ਕਈ ਕੋਟ ਕੀਏ ਚਿਰ ਜੀਵੇ। ਕਈ ਕੋਟ ਗਿਰੀ ਮੇਲ ਸਵੇਲ ਧੀਵੇ। ਕਈ ਕੋਟ ਜਾਖ ਕਿਨਰ ਪਿਸਾਚ। ਕਈ ਕੋਟ ਭੂਤ ਪ੍ਰੇਤ ਸੁਕਰ ਮਿਰਗਾਚ। ਸਭ ਤੇ ਨੇਰਾ ਸਭ ਹੂਤੇ ਦੂਰ। ਨਾਨਕ ਆਪਨ ਪਕੜਿਆ ਭਰਪੂਰ। ਕਈ ਕੋਟ ਪਾਤਾਲ ਕੇ ਵਾਸੀ। ਕਈ ਕੋਟ ਨਰਕ ਸੁਰਗ ਨਿਵਾਸੀ। ਕਈ ਕੋਟ ਜਨਮਹਿ ਜੀਵਹਿ ਮਰਹਿ। ਕਈ ਕੋਟ ਕੋ ਜੋਨੀ ਵਿਅ। ਕਈ ਕੋਟ ਬੈਠਤ ਹੀ ਖਾਹੇ। ਕਈ ਕੋਟ ਕਾਲੇ ਥਕ ਪਾਏ। ਕਈ ਕੋਟ ਕੀਏ ਤਨਵੰਤ। ਕਈ ਕੋਟ ਮਾਇਆ ਮੈਂ ਚਿੰਤਾ। ਜਹ ਜਹ ਭਾਣਾ ਤਹ ਤਹ ਰਾਖੇ। ਨਾਨਕ ਸਭ ਕੁਛ ਪ੍ਰਾਕੇ ਹਾਥੇ। ਕਈ ਕੋਟ ਭਏ ਬੈਰਾਗੀ। ਰਾਮ ਨਾਮ ਸੰਗ ਤੇ ਨਿਲ ਵਿਲਾਗੇ। ਕਈ ਕੋਟ ਪ੍ਰਭ ਕਉ ਖੋਜੰਤੇ। ਆਤਮ ਮੈਂ ਪਾਰ ਬ੍ਰਹਮ ਤੇ। ਕਈ ਕੋਟ ਦਰਸ਼ਨ ਪ੍ਰਭ ਪਿਆਸ। ਤਿਨ ਕੋ ਮਿਲਿਓ ਪ੍ਰਾਪੇ ਵਿਨਾਸ਼। ਕਈ ਕੋਟ ਮੰਗ ਹੈ ਸਤ ਸੰਗ। ਪਾਰ ਬ੍ਰਹਮ ਤਿਨ ਲਾਗਾ ਰੰਗ। ਜਿਨ ਕਾ ਹੋਏ ਆਪ ਸੋ ਪ੍ਰਸੰਨ। ਨਾਨਕ ਤੇਜਨ ਸਦਾ ਧਨ ਧਨ। ਕਈ ਕੋਟ ਖਾਣੀ ਅਰ ਖੰਡ। ਕਈ ਕੋਟ ਆਕਾਸ਼ ਬ੍ਰਹਮੰਡ। ਕਈ ਕੋਟ ਹੋਏ ਅਵਤਾਰ। ਕਈ ਜੁਗਤ ਕੀਨੋ ਵਿਸਤਾਰ। ਕਈ ਬਾਰ ਪਸਰਿਓ ਪਾਸਾਰ। ਸਦਾ ਸਦਾ ਏਕ ਏਕ ਓੰਕਾਰ। ਕਈ ਕੋਟ ਕੀਨੇ ਬਹੁ ਭਾਤ। ਰਾਤੇ ਹੋਏ ਬ੍ਰਹਮਾ ਸਮਾਤ। ਤਾਕਾ ਅੰਤ ਨ ਜਾਣਾ ਕੋਏ। ਆਪੇ ਆਪ ਨਾਨਕ ਪ੍ਰਭ ਸੋਏ। ਕਈ ਕੋਟ ਪਾਰ ਬ੍ਰਹਮ ਕੇ ਦਾਸ। ਤਿਨ ਹੋਵਤ ਆਤਮ ਪ੍ਰਗਾਸ। ਕਈ ਕੋਟ ਤਤ ਕੇ ਬੇਤੇ। ਸਦਾ ਨਿਹਾਰੇ ਕੋ ਨੇਤਰੇ। ਕਈ ਕੋਟ ਨਾਮ ਰਸ ਪੀਵਹਿ। ਅਮਰ ਪੈ ਸਤ ਸਦ ਹੀ ਜੀਵੈ।
ਕਈ ਕੋੜ ਨਾਮ ਗੁਣ ਗਾਵਹਿ ਆਤਮ ਰਸ ਸਹਿ ਸਮਾਵੇ ਆਪਣੇ ਜਨ ਕਾ ਸਾਸ ਸਾਸ ਸਮਾਰੇ ਨਾਨਕ ਹੋਏ ਪਰਮੇਸ਼ਰ ਕੇ ਪਿਆਰੇ ਸ਼ਲੋਕ ਕਾਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਇ ਨਾਨਕ ਤਿਸ ਬਲਿਹਾਰਣ ਜਨਮਈਲ ਸੋਏ ਅਸ਼ਪਦੀ ਕਰਨ ਕਰਾਵਨ ਕਰਨਾ ਜੋਗ ਜੋ ਤਿਸ ਭਾਵੇ ਸੋਈ ਹੋਗ ਖਿਨ ਮਹਿਤਾਬ ਉਤਾਪਨ ਹਾਰਾ ਅੰਤ ਨਹੀਂ ਕਿਛ ਪਾਰਾ ਵਾਰਾ ਹੁਕਮੇ ਧਾਰ ਅਧਾਰ ਰਹਾਵੈ ਹੁਕਮੇ ਉਪਜੇ ਹੁਕਮ ਸਮਾਵੈ ਹੁਕਮੇ ਊਚ ਨੀਚ ਵਿਵਹਾਰ ਹੁਕਮੇ ਅਨਿਤ ਰੰਗ ਪ੍ਰਕਾਰ ਕਰ ਕਰ ਦੇਖੈ ਆਪਣੀ ਵਡਿਆਈ ਨਾਨਕ ਸਾਮੈ ਲਿਆ ਸਮਾਈ ਪ੍ਰਭ ਭਾਵੈ ਮਾਨੁਖਤ ਪਾਵੈ ਭਾਵੇ ਤਾਂ ਪਾਥਰ ਤਰਾਵੇ ਪ੍ਰਭ ਭਾਵੈ ਬਿਨ ਸਾਹ ਤੇ ਰਾਖੈ ਭਾਵੇ ਤਾਂ ਹਰ ਗੁਣ ਪਾਕੇ ਪ੍ਰਭ ਭਾਵੈ ਤਾ ਪਤਿਤ ਉਧਾਰੈ ਆਪ ਕਰੇ ਆਪਨ ਵਿਚਾਰੇ ਦੁਹਾ ਸ੍ਰੀਆ ਕਾ ਆਪ ਸੁਆਮੀ ਤੇਲੇ ਵਿਗਸੇ ਅੰਤਰਯਾਮੀ ਜੋ ਭਾਵੈ ਸੋ ਕਾਰ ਕਰਾਵੈ ਨਾਨਕ ਲਿਖੀ ਅਵਰ ਨਾ ਆਵੇ ਕਹੋ ਮਾਨੁਖ ਤੇ ਕਿਆ ਹੋਏ ਆਵੈ ਜੋ ਤਿਸ ਭਾਵੇ ਸੋਈ ਕਰਾਵੇ ਜਿਸ ਕਾ ਹਾਥ ਹੋਏ ਤਾ ਸਭ ਕਿਛ ਜੋ ਲੇ ਤਿਸ ਭਾਵੇ ਸੋਈ ਕਰੇ ਅਣਜਾਣਤ ਵਿਖਿਆ ਮਹਿ ਰਚੈ ਜਾਣਤ ਆਪਨ ਆਪ ਬਚੇ ਭਰਮੇ ਭੂਲਾ ਦਹ ਦਿਸਤਾਵੈ ਮੈਂ ਚਾਰ ਕੁੰਟ ਬਿਰਾਵੇ ਕਰ ਕਿਰਪਾ ਜਿਸ ਆਪਣੀ ਭਗਤ ਦੇ ਨਾਨਕ ਤੇ ਜਨ ਨਾਮ ਮਿਲੇ ਖਿਨ ਮਹਿ ਨੀਚ ਕੀਟ ਕਉ ਰਾਜ ਬ੍ਰਹਮ ਗਰੀਬ ਨਿਵਾਜ ਜਾ ਕਾ ਦ੍ਰਿਸ਼ਟ ਕਛੂ ਨ ਆਵੈ ਤਤਕਾਲ ਦਾ ਦਿਸ ਪਟਾਵੇ ਜਾ ਕਉ ਆਪਣੀ ਕਰੈ ਬਖਸੀਸ ਕਾਲੇ ਖਾਣਾ ਗਨੇ ਜਗਦੀਸ਼ ਜੀਉ ਪਿੰਡ ਸਭ ਤਿਸ ਕੀ ਰਾਸ ਕਰ ਪੂਰਨ ਬ੍ਰਹਮ ਪ੍ਰਗਾਸ ਆਪਣੀ ਬਣ ਤੇ ਆਪ ਬਣਾਈ ਨਾਨਕ ਜੀਵੇ ਦੇਖ ਬੜਾਈ ਇਸ ਕਾ ਬਲ ਨਾਹੀ ਇਸ ਹਾਥ ਕਰਾਵਨ ਸਰ ਕੋ ਨਾਥ ਆਗਿਆਕਾਰੀ ਬਪੁਰਾ ਜੀਉ ਜੋ ਤਿਸ ਭਾਵੇ ਸੋਈ ਗੁਣ ਜੀਓ ਕਬਹੂ ਊਚ ਨੀਚ ਮਹਿ ਬਸੈ ਸੋ ਖਰ ਕਰਮ ਹਸੈ ਕਬਹੂ ਨਿੰਦ ਚਿੰਦ ਵਿਵਹਾਰ ਕਬੂ ਪ੍ਰਕਾਸ਼ ਪਿਆਰ ਕਬਹੂ ਬੇਤਾ ਬ੍ਰਹਮ ਵਿਚਾਰ ਨਾਨਕ ਆਮ ਮਿਲਾਵਣ ਹਾਰ ਕਬਹੂ ਨਿਰਤ ਕਰੈ ਬਹੁ ਭਾਤ ਕਬੂ ਸੋਏ ਰਹੇ ਦਿਨ ਰਾਤ ਕਬਹੂ ਮਹਾ ਕ੍ਰੋਧ ਬਿਕਰਾਲ ਕਬੂ ਸਰ ਕੀ ਹੋ ਤਰਿਵਾਲ ਕਬਹੂ ਹੋਏ ਬਹਿ ਬੜ ਰਾਜਾ ਕਬੂ ਬਿਹਾਰੀ ਨੀਚ ਕਾ ਸਾਜਾ ਕਬਹੂ ਅਬ ਕੀਰਤ ਮਹਿ ਆਵੈ ਕਬੂ ਭਲਾ ਭਲਾ ਕਹਾਵੇ ਜਿਉ ਪ੍ਰਭ ਰਾਖੈ ਤਿਵਹੀ ਰਹੈ ਪ੍ਰਸਾਦ ਨਾਨਕ ਸਚ ਕਹੇ ਕਬਹੂ ਹੋਏ ਪੰਡਤ ਕਰੇ ਬਖਿਆਨ ਕਬੂ ਮੋਹਨ ਧਾਰੀ ਲਾਵੇ ਧਿਆਨ ਕਬਹੂ ਤੜ ਤੀਰਥ ਇਸਨਾਨ ਕਬੂ ਸਿੱਧ ਸਾਧਕ ਮੁਖ ਧਿਆਨ ਕਬਹੂ ਕੀਟ ਹਸਤ ਪਤੰਗ ਹੋਏ ਜੀਆ ਅਨੇਕ ਜੋਨ ਭਰਮੇ ਭਰੀਆਂ ਨਾਨਾ ਰੂਪ ਜਿਉ ਸਵਾਂਗੀ ਦਿਖਾਵੈ ਪ੍ਰਭ ਭਾਵੇ ਤਿਵੇ ਨਚਾਵੇ ਜੋ ਤਿਸ ਭਾਵੈ ਸੋਈ ਹੋਏ ਨਾਨਕ ਦੂਜਾ ਅਵਰ ਨ ਕੋਏ ਕਬਹੂ ਸਾਧ ਸੰਗਤ ਇਹੋ ਪਾਵੈ ਉਸ ਸਥਾਨ ਤੇ ਮੋਹ ਨ ਆਵੇ ਅੰਤਰ ਹੋਏ ਗਿਆਨ ਪ੍ਰਗਾਸ ਉਸ ਸਥਾਨ ਕਾ ਨਹੀਂ ਵਿਨਾਸ਼ ਮੰਤਨ ਨਾਮ ਰਤੇ ਇਕ ਰੰਗ ਸਦਾ ਬਸੇ ਪਾਰ ਬ੍ਰਹਮ ਕੇ ਸੰਗ ਜਿਉ ਜਲ ਮੈਂ ਜਲ ਆਏ ਖਟਾਨਾ ਤਿਉ ਜੋਤੀ ਸੰਜੋਤ ਸਮਾਨਾ ਮਿਟ ਗਏ ਗਵਨ ਪਾਏ ਬਿਸਰਾਮ ਨਾਨਕ ਪ੍ਰਭ ਕੈ ਸਦ ਕੁਰਬਾਨ ਸ਼ਲੋਕ ਸੁਖੀ ਬਸੈ ਮਸਕੀਨੀਆ ਆਪੇ ਨਿਵਾਰਤ ਵੇ ਵੱਡੇ ਵੱਡੇ ਅਹੰਕਾਰੀਆ ਨਾਨਕ ਗਰਭ ਦੇ ਅਸ਼ਟਪਦੀ ਜਿਸ ਕਾ ਅੰਤਰ ਰਾਜ ਅਭਿਮਾਨ ਨਰਪਾਤੀ ਹੋ ਸੁਆਨ ਜੋ ਜਾਣਾ ਮੈਂ ਜੋ ਬਣਵੰਤ ਸੋ ਹੋਵਤ ਵਿਸਟਾ ਜੰਤ ਆਪਸ ਕਾ ਕਰਮਵੰਤ ਕਹਾਵੈ ਮਰੇ ਕੋ ਜੋਨ ਪਰਮਾਵੇ ਧਨ ਭੂਮਿਕਾ ਜੋ ਕਰੈ ਗੁਮਾਨ ਮੂਰਖ ਅੰਧਾ ਗਿਆਨ ਕਰ ਕਿਰਪਾ ਜਿਸ ਕਾ ਹਿਰਦਾ ਗਰੀਬੀ ਬਸਾਵੈ ਨਾਨਕ ਕੀਹਾ ਮੁਕਤਾ ਕੇ ਸੁਖ ਪਾਵੇ ਧਨਵੰਤਾ ਹੋਏ ਕਰ ਕਰਬਾਵੈ ਸਮਾ ਕਾ ਸੰਗ ਨਾ ਜਾਵੇ ਬਹੁ ਲਸਕਰ ਮਾਨੁਖ ਉਪਰ ਕਰੇ ਆਸ ਵਿਦਤਾ ਕਾ ਹੋਏ ਵਿਨਾਸ਼ ਸਭ ਤੇ ਆਪ ਜਾਣੈ ਬਲਵੰਤ ਮੈਂ ਹੋਏ ਜਾਏ ਬਸਵੰਤ ਕਿਸੈ ਨ ਬਦੈ ਆਪ ਅਹੰਕਾਰੀ ਮਰਾਇ ਕਿਸ ਕਰੇ ਖੁਆਰੇ ਗੁਰ ਪ੍ਰਸਾਦ ਜਾ ਕਾ ਮਿਟੈ ਅਭਿਮਾਨ ਸੋ ਜਨ ਨਾਨਕ ਦਰਗਹਿ ਪਰਵਾਨ ਕਈ ਕੋਟ ਕਰਮ ਕਰੈ ਹਉ ਧਾਰੇ ਧਰਮ ਭਾਵੇ ਸਗਲੇ ਵਿਕਾਰ ਅਨਕ ਤਪਸਿਆ ਕਰੇ ਅਹੰਕਾਰ ਸੁਰਖ ਫੇਰੇ ਅਵਤਾਰ ਅਨਕ ਜਤਨ ਕਰ ਆਤਮ ਨਹੀਂ ਦਰਵੈ ਦਰਗਹਿ ਕੋ ਕੈਸੇ ਗਵੇ ਆਪਸ ਕਉ ਜੋ ਭਲਾ ਕਹਾਵੈ ਸੇ ਭਲਾਈ ਨਿਕਟ ਨਾ ਆਵੇ ਸਰਬ ਕੀ ਰੇਣ ਜਾ ਕਾ ਮਨ ਹੋਏ ਨਾਨਕ ਤਾਕੀ ਨਿਰਮਲ ਸੋਏ ਜਬ ਲਗ ਜਾਣੈ ਮੁਝ ਤੇ ਕਛ ਹੋਏ ਆਵੇ ਸੋ ਸੁਖ ਨਾਹੀ ਕੋਏ ਜਬ ਇਹ ਜਾਣੈ ਮੈਂ ਕਿਛ ਕਰਤਾ ਅਲਗ ਗਰਭ ਜੋਨ ਮੈਂ ਬੇਤਾ ਜਬ ਧਾਰੈ ਕੋ ਬੈਰੀ ਮੀਤ ਅਲਗ ਨੇ ਚਲ ਨਾਹੀ ਚੀਤ ਜਬ ਲਗ ਮੋਹ ਮਗਨ ਸੰਗ ਮਾਏ ਅਲਗ ਧਰਮ ਰਾਏ ਦੇ ਸਜਾਏ ਰਬ ਕਿਰਪਾ ਤੇ ਬੰਧਨ ਟੂਟੈ ਪ੍ਰਸਾਦ ਨਾਨਕ ਹੋ ਛੁਟੇ
ਸਹਸ ਖੱਟੇ ਲਖ ਕੌਠ ਧਾਵੈ ਇਤਨਾ ਆਵੇ ਮਾਇਆ ਪਾਛੇ ਪਾਵੇ ਅਨਕ ਭੋਗ ਵਿਖਿਆ ਕੇ ਕਰੈ ਤਰਕਾਵੇ ਖਾਕਾ ਮਰੇ ਬਿਨਾ ਸੰਤੋਖ ਨਹੀਂ ਕੋ ਰਾਜੈ ਮਨੋਰਥ ਬਿਤੇ ਸਕਾਏ ਨਾਮ ਰੰਗ ਸਰਬ ਸੁਖ ਹੋਏ ਭਾਗੀ ਕਿਸੇ ਪ੍ਰਾਪਤ ਹੋਏ ਕਰਨ ਕਰਾਵਨ ਆਪੇ ਆਪ ਸਦਾ ਸਦਾ ਨਾਨਕ ਕਾ ਜਾਪ ਕਰਨ ਕਰਾਵਨ ਕਰਨੈ ਹਾਰ ਜਿਸਕੇ ਹਾਥ ਕਹਾ ਵਿਚਾਰ ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ ਆਪੇ ਆਪ ਆਪ ਰਸੋਏ ਜੋ ਕਿਛ ਕੀਨੋ ਸੋ ਆਪਣਾ ਰੰਗ ਤੇ ਦੂਰ ਸਭੂ ਕੈ ਸੰਗ ਪੂਜਾ ਦੇਖੈ ਕਰੈ ਵਿਵੇਕ ਆਪੇ ਏਕ ਆਪੇ ਅਨੇਕ ਮਰੈ ਨ ਬਿਨਸੈ ਆਵੈ ਨ ਜਾਏ ਨਾਨਕ ਸਾਧੀ ਰਿਆ ਸਮਾਏ ਆਪ ਉਪਦੇਸੈ ਸਮਝੈ ਆਪ ਆਪੇ ਰਚਿਆ ਸਭ ਕੇ ਸਾਥ ਆਪ ਕੀਨੋ ਆਪਨ ਵਿਸਥਾਰ ਸਭ ਸੁਸਾਉ ਕਰਨੇ ਹਾਰ ਉਸ ਤੇ ਭਿੰਨ ਕਹੋ ਕਿਛ ਹੋਏ ਅੰਤ ਨੰਤਰ ਏਕੇ ਸੋਏ ਆਪਣੇ ਚਲਤ ਆਪ ਕਰਨੈ ਹਾਰ ਅੰਤਰ ਕਰੇ ਰੰਗਾ ਪਾਰ ਮਨ ਮਹਿ ਆਪ ਮਨ ਆਪਣੇ ਮਾਹੇ ਨਾਨਕ ਕੀਮਤ ਕਹਿ ਨ ਜਾਏ ਸਤ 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 ਪ੍ਰਭ ਸੁਆਮੀ ਗੁਰ ਪ੍ਰਸਾਦ ਕਿਨੇ ਵਿਗਿਆਨੀ ਸੱਚ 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 ਸਭ ਕੀਨਾ ਕੋਟ ਮਦੇ ਕਿਨੇ ਬਿਲੇ ਜੀਨਾ ਭਲਾ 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 ਤੇਰਾ ਰੂਪ ਸੁੰਦਰ ਅਪਾਰ ਰੂਪ ਨਿਰਮਲ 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 ਤੇਰੀ ਬਾਣੀ ਕਰ ਸੁਣੀ ਸਰਬ ਗਿਆਨੀ ਪਵਿੱਤਰ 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 ਪੁਨੀਤ ਨਾਮ ਜਪੇ ਨਾਨਕ ਮਨ ਪ੍ਰੀਤ ਸ਼ਲੋਕ ਸੰਤ ਸਰਨ ਜੋ ਜਨ ਪਰੈ ਹੋਜਨ ਉਦਰਣ ਹਾਰ ਸੰਤ ਕੀ ਨਿੰਦਾ ਨਾਨਕਾ ਹਰ ਬਹਰ ਅਵਤਾਰ ਅਸ਼ਟਪਦੀ ਸੰਤ ਕਾ ਦੂਖਣ ਆਰਜਾ ਘਟੈ ਸੰਤ ਕੇ ਦੁਖਨ ਜਨਤੇ ਨਹੀਂ ਛੁਟੈ ਸੰਤ ਕਾ ਦੂਖਣ ਸੁਖ ਸੁਭਜਾਏ ਸੰਤ ਕੇ ਦੁਖਨ ਨਰਕ ਮੈਂ ਪਾਏ ਸੰਤ ਕਾ ਦੂਖਣ ਮਤ ਹੋਏ ਮਲੀਨ ਸੰਤ ਕੇ ਦੁਖਨ ਸੋਭਾ ਤੇ ਹੀਨ ਸੰਤ ਕੇ ਹਾਤੇ ਕਉ ਰਖੈ ਨ ਕੋਏ ਸੰਤ ਕੇ ਦੁਖਨ ਤਾਨ ਭ੍ਰਸ਼ਟ ਹੋਏ ਸੰਤ ਕਿਰਪਾਲ ਕਿਰਪਾ ਜੇ ਕਰੈ ਨਾਨਕ ਸਤਸੰਗ ਨਿੰਦਕ ਵੀ ਤਰੈ ਸੰਤ ਕੇ ਦੂਖਣ ਤੇ ਮੁਖ ਭਵੈ ਸੰਤਨ ਕੇ ਦੁਖਨ ਕਾਗ ਜੋ ਲਵੇ ਸੰਤਨ ਕਾ ਦੂਖਣ ਸਰਪ ਜੋਨ ਪਾਏ ਸੰਤ ਕੇ ਦੁਖਨ ਤ੍ਰਿਗ ਜੋਨ ਕਰਮਾਏ ਸੰਤਨ ਕਾ ਦੂਖਣ ਤਿਸਨਾ ਮੈਂ ਜਲੈ ਸੰਤ ਕੇ ਦੁਖਨ ਸਭ ਕੋ ਚਲੇ ਸੰਤ ਕਾ ਦੂਖਣ ਤੇਜ ਸਭ ਜਾਏ ਸੰਤ ਕੇ ਦੁਖਨ ਨੀਚ ਨਿਚਾਏ ਸੰਤ ਦੋਖੀ ਕਾ ਥਾਉ ਕੋ ਨਾਹੇ ਨਾਨਕ ਸੰਤ ਭਾਵੇ ਤਾ ਉਹ ਬਿਗਤ ਪਾਏ ਸੰਤ ਕਾ ਨਿੰਦਕ ਮਹਾ ਅਤਤਾਈ ਸੰਤ ਕਾ ਨਿੰਦਕ ਨਿੰਦਕ ਨਾ ਪਾਏ ਸੰਤ ਕਾ ਨਿੰਦਕ ਮਹਾ ਦਿਆਰਾ ਸੰਤ ਕਾ ਨਿੰਦਕ ਪਰਮੇਸ਼ਰ ਮਾਰਾ ਸੰਤ ਕਾ ਨਿੰਦਕ ਰਾਜ ਤੇ ਹੀਨ ਸੰਤ ਕਾ ਨਿੰਦਕ ਦੁਗਿਆ ਅਧੀਨ ਸੰਤ ਕੇ ਨਿੰਦਕ ਕਾ ਸਰਬ ਰੋਗ ਸੰਤ ਕੇ ਨਿੰਦਕ ਕੋ ਸਦਾ ਵਿਜੋਗ ਸੰਤ ਕੀ ਨਿੰਦਾ ਦੋਖ ਮਹਿ ਦੋਖ ਨਾਨਕ ਸੰਤ ਭਾਵੇ ਤਾ ਉਸਕਾ ਵੀ ਹੋਏ ਮੋਖ ਸੰਤ ਕਾ ਦੋਖੀ ਸਦਾ ਪਵਿੱਤ ਸੰਤ ਕਾ ਦੁਖੀ ਕਿਸੇ ਕਾ ਨਹੀਂ ਮਿੱਤ ਸੰਤ ਕੇ ਦੋਖੀ ਕਉ ਡਾਣ ਲਾਗੈ ਸੰਤ ਕੇ ਦੁਖੀ ਕੋ ਸਖਤ ਆਗੈ ਸੰਤ ਕਾ ਦੋਖੀ ਮਹਾ ਅਹੰਕਾਰੀ ਸੰਤ ਕਾ ਦੁਖੀ ਸਦਾ ਬਿਕਾਰੀ ਸੰਤ ਕਾ ਦੋਖੀ ਜਨਮੈ ਮਰੈ ਸੰਤ ਕੀ ਦੁਖ ਨਾ ਸੁਖ ਤੇ ਡਰੇ ਸੰਤ ਕੇ ਦੋਖੀ ਕਉ ਨਾਹੀ ਠਾਓ ਨਾਨਕ ਸੰਤ ਭਾਵੇ ਤਾ ਨਹੀਂ ਮਿਲਾਏ ਸੰਤ ਕਾ ਦੋਖੀ ਅਧ ਬੀਜ ਤੇ ਟੂਟੈ ਸੰਤ ਕਾ ਦੁਖੀ ਕਿਤੇ ਕਾਜ ਨਾ ਪਹੁੰਚੇ ਸੰਤ ਕੇ ਦੋਖੀ ਕਉ ਦਿਆਨ ਪਰਮਾਈਐ ਸੰਤ ਕਾ ਦੁਖੀ ਉਜੜ ਪਾਈਐ ਸੰਤ ਕਾ ਦੋਖੀ ਅੰਤਰ ਤੇ ਥੋਥਾ ਜਿਉ ਸਾਸ ਬਿਨਾ ਮ੍ਰਿਤ ਕੀ ਹੋਤਾ ਸੰਤ ਕੇ ਦੋਖੀ ਕੀ ਜੜ ਕਿਛ ਨਾਹੀ ਆਪਨ ਵੀ ਆਪੇ ਹੀ ਖਾਏ ਸੰਤ ਕੇ ਦੋਖੀ ਕਉ ਅਵਰ ਨ ਰਾਖਣ ਹਾਰ ਨਾਨਕ ਸੰਤ ਭਾਵੇ ਤਾ ਗਇਓ ਹਾਰ ਸੰਤ ਕਾ ਦੋਖੀ ਇਉ ਬਿਲ ਲਾਏ ਜਿਉ ਜਲ ਬਿਹੁਣ ਮਛਲੀ ਤੜਫੜਾਏ ਸੰਤ ਕਾ ਦੋਖੀ ਭੂਖਾ ਨਹੀਂ ਰਾਜੈ ਜਿਉ ਪਾਵਕ ਇੰਦਰ ਨਹੀਂ ਤਰਾਪੇ ਸੰਤ ਕਾ ਦੋਖੀ ਛੁਟਾਏ ਕੇਲਾ ਜਿਉ ਵਾੜ ਦਿਲ ਖੇਤ ਮਾਈ ਧੋਏਲਾ ਸੰਤ ਕਾ ਦੋਖੀ ਧਰਮ ਤੇ ਰਹਿਤ ਸੰਤ ਕਾ ਦੁਖੀ ਸਦ ਮਿਥਿਆ ਕਹਿਤ ਕਿਰਤ ਨਿੰਦਕ ਕਾ ਧੁਰ ਹੀ ਪਿਆ ਨਾਨਕ ਜੋ ਤਿਸ ਭਾਵੇ ਸੋਈ ਕਿਆ ਸੰਤ ਕਾ ਦੋਖੀ ਬਿਗੜ ਰੂਪ ਹੋਏ ਜਾਏ ਸੰਤ ਕੇ ਦੁਖੀ ਕੋ ਦਰਗਹਿ ਮਿਲੇ ਸਜਾਏ ਸੰਤ ਕਾ ਦੋਖੀ ਸਦਾ ਸਹਕਾਈਐ ਸੰਤ ਕਾ ਦੁਖੀ ਨਾ ਮਰੇ ਨਾ ਜਵਾਈਐ ਸੰਤ ਕੇ ਦੋਖੀ ਕੀ ਪੁੱਜੈ ਨਾ ਆਸਾ ਸੰਤ ਕਾ ਦੁਖੀ ਉੜ ਚਲੇ ਨਿਰਾਸਾ ਸੰਤ ਕਾ ਦੋਖ ਨ ਤ੍ਰਿਸ਼ਟਾ ਕੋਏ ਜੈਸਾ ਭਾਵੇ ਤੈਸਾ ਕੋਈ ਹੋਏ ਭਇਆ ਕਿਰਤ ਨ ਮੇਟੈ ਕੋਏ ਨਾਨਕ ਜਾਣੇ ਸੱਚਾ ਸੋਏ ਸਭ ਘਟ ਤਿਸ ਕੀ ਉਹ ਕਰਨੈ ਹਾਰ ਸਦਾ ਸਦਾ ਤਿਸ ਕੋ ਨਮਸਕਾਰ ਰਬ ਕੀ ਉਸਤਤ ਕਰਹੁ ਦਿਨ ਰਾਤ ਤੇਰੇ ਕੇ ਆਵੋ ਸਾਸ ਵਿਰਾਸ ਸਭ ਕਛ ਵਰਤੈ ਤਿਸ ਕਾ ਕੀਆ ਜੈਸਾ ਕਰੇ ਤੈਸਾ ਕੋ ਥੀਆ ਆਪਣਾ ਖੇਲ ਆਪ ਕਰਨੈ ਹਾਰ ਸਰ ਕੌਣ ਕਹੇ ਵਿਚਾਰ ਜਿਸ ਨ ਕਿਰਪਾ ਕਰੈ ਤਿਸ ਆਪਨ ਨਾਮ ਦੇ ਬੜ ਭਾਗੀ ਨਾਨਕ ਜਨ ਸੇ ਸਲੋਕ ਅਜੋ ਸਿਆਨਪ ਸੁਰਜਨੋ ਸਿਮਰੋ ਹਰ ਹਰ ਆਏ ਏਕ ਆਸ ਹਰ ਮਨ
ਨਾਨਕ ਦੁਖ ਭਰਮ ਕੋ ਜਾਏ ਅਸ਼ਟਪਦੀ ਮਾਨਵ ਕੀ ਟੇਕ ਬਿਰਥੀ ਸਭ ਜਾਨ ਦੇਵਨ ਕੋਏ ਕੇ ਭਗਵਾਨ ਜਿਸਕੇ ਦੀਏ ਰਹੇ ਅਗਾਏ ਕੌਣ ਤ੍ਰਿਸ਼ਨਾ ਲਾਗੇ ਆਏ ਮਾਰੇ ਰਾਖੇ ਏਕੋ ਆਪ ਮਨ ਕੇ ਤ੍ਰਿਸ਼ਨਾ ਹੀ ਆਤ ਤਿਸ ਕਾ ਹੁਕਮ ਬੂਝ ਸੁਖ ਹੋਏ ਕਾ ਨਾਮ ਰਖਣ ਪਰੋਏ ਸਿਮਰ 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 ਪ੍ਰਭ ਸੋਏ ਨਾਨਕ ਵਿਗਨ ਨ ਲਾਗੇ ਕੋਏ ਉਸਤਤ ਮਨ ਮਹਿ ਕਰ ਨਿਰੰਕਾਰ ਹਰ ਮਨ ਮੇਰੇ ਸਤ ਵਿਵਹਾਰ ਨਿਰਮਲ ਰਸਨਾ ਅੰਮ੍ਰਿਤ ਪੀਓ ਸਦਾ ਸੇਲਾ ਕਰ ਰਹੀਓ ਨੈਨੋ ਪੇਖ ਠਾਕੁਰ ਕਾ ਰੰਗ ਸਾਧ ਸੰਗ ਬਿਨਸੇ ਸਤਸੰਗ ਚਰਨ ਚਲੋ ਮਾਰਗ ਗੋਬਿੰਦ ਜੇ ਪਾਪ ਜਪੀਏ ਹਰ ਰਿੰਦ ਕਰ ਹਰ ਕਰਮ ਸ਼ਰਵਣ ਹਰ ਕਥਾ ਦਰ ਕੇ ਨਾਨਕ ਉਜਲ ਮਥਾ ਬੜ ਭਾਗੀ ਤੇ ਜਨ ਜਗ ਮਾਹੇ ਸਦਾ ਹਰ ਕੇ ਗੁਣ ਗਾਏ ਰਾਮ ਨਾਮ ਜੋ ਕਰਹਿ ਵਿਚਾਰ ਧਨਵੰਤ ਕਲੀ ਸੰਸਾਰ ਮਨ ਤਨ ਮੁਖ ਬੋਲੇ ਹਰ ਮੁਖੀ ਸਦਾ ਸਦਾ ਜਾਨੋ ਤੇ ਸੁਖੀ ਏਕੋ ਏਕ ਏਕ ਪਛਾਨੈ ਦੁਖ ਕੀਓ ਸੋਜੀ ਜਾਣੈ ਨਾਮ ਸੰਗ ਜਿਸ ਕਾ ਮਨ ਮਾਨਿਆ ਨਾਨਕ ਤਿਨੇ ਨਿਰੰਜਨ ਜਾਣਿਆ ਗੁਰ ਪ੍ਰਸਾਦ ਆਪਣੇ ਆਪ ਸੁਝੈ ਕੀ ਜਾਨੋ ਤ੍ਰਿਸ਼ਨਾ ਬੁਝੈ ਸਾਧ ਸੰਗ ਹਰ ਹਰ ਜਸ ਕਹਿਤ ਸਰਬ ਰੋਗ ਤੇ ਉਹ ਹਰਿ ਰਹਿਤ ਅਣਦਿਨ ਕੀਰਤਨ ਕੇਵਲ ਬਖਿਆਨ ਐਸ ਮੈਂ ਸੋਈ ਨਿਰਵਾਣ ਏਕ ਉਪਰ ਜਿਸ ਜਨ ਕੀ ਆਸਾ ਕੀ ਕਟਿਏ ਜਮ ਕੀ ਪਾਸਾ ਪਾਰ ਬ੍ਰਹਮ ਕੀ ਜਿਸ ਮਨ ਭੂਖ ਨਾਨਕ ਤਿਸੇ ਨ ਲਾਗੇ ਦੁਖ ਜਿਸ ਕੋ ਹਰ ਪ੍ਰਭ ਮਨ ਚਿਤ ਆਵੇ ਸਤ ਸਹੇਲਾ ਨਹੀਂ ਡਲਾਵੇ ਜਿਸ ਪ੍ਰਭ ਆਪਣਾ ਕਿਰਪਾ ਕਰੇ ਸੋ ਸੇਵਕ ਕੋ ਕਿਸ ਤੇ ਡਰੇ ਜੈਸਾ ਸਾਤ ਐਸਾ ਦ੍ਰਿਸ਼ਟ ਆਇਆ ਆਪਣੇ ਕਾਜ ਮੈਂ ਆਪ ਸਮਾਇਆ ਸੋਦਤ ਸੋਦਤ ਸੀਜਿਆ ਪ੍ਰਸਾਦ ਸਭ ਬੁਝਿਆ ਜਬ ਦੇਖੋ ਤਬ ਸਭ ਕਿਛ ਮੂਲ ਨਾਨਕ ਸੋ ਸੁਖਮ ਸੋਈ ਅਸਤੂਲ ਨਹਿ ਕਿਹ ਜਨਮੈ ਨਹਿ ਕਿਛ ਮਰੇ ਆਪਨ ਚਲਤ ਆਪ ਹੀ ਕਰੇ ਆਵਣ ਜਾਵਣ ਦ੍ਰਿਸ਼ਟ ਅਣ ਦ੍ਰਿਸ਼ਟ ਆਗਿਆਕਾਰੀ ਧਾਰੀ ਸਭ ਸ੍ਰਿਸ਼ਟ ਆਪੇ ਆਪ ਸਗਲ ਮਹਿ ਆਪ ਇੱਕ ਜੁਗਤ ਰਚਤਾ ਪ੍ਰਤਾਪ ਅਬਨਾਸੀ ਨਾਹੀ ਕਿਛ ਖੰਡ ਤਾਰਨ ਤਾਰਿਓ ਬ੍ਰਹਮੰਡ ਅਲਖ ਭੇਵ ਪੁਰਖ ਪ੍ਰਤਾਪ ਆਪ ਜਪਾਏ ਤਾ ਨਾਨਕ ਜਾਪ ਜਿਨ ਪ੍ਰਭ ਜਾਤਾ ਸੋ ਸੋਭਾਵੰਤ ਸਗਲ ਸੰਸਾਰ ਉਦਰੇ ਤਿਨਮੰਤ ਪ੍ਰਭ ਕੇ ਸੇਵਕ ਸਗਲ ਉਧਾਰਨ ਕੇ ਸੇਵਕ ਦੁਖ ਵਿਸਾਰਨ ਆਪੇ ਮੇਲ ਲੈ ਕਿਰਪਾਲ ਕਾ ਸ਼ਬਦ ਜਪੈ ਨਿਹਾਲ ਉਨ ਕੀ ਸੇਵਾ ਸੋਈ ਲਾਗੈ ਕਿਰਪਾ ਕਰੇ ਵਡ ਭਾਗੇ ਨਾਮ ਜਪਤ ਪਾਵਹਿ ਬਿਸਰਾਮ ਨਾਨਕ ਤਿਨ ਪੁਰ ਕੋ ਉਤਮ ਕਰਮਾਨ ਜੋ ਕਿਛ ਕਰੇ ਸੋ ਪ੍ਰਭ ਕੈ ਰੰਗ ਸਦਾ ਸਦਾ ਬਸੇ ਹਰ ਸੰਗ ਸਹਿਜ ਸੁਭਾਏ ਹੋਵੇ ਸੋ ਹੋਏ ਨੇ ਹਾਲ ਪਛਾਣੇ ਸੋਏ ਪ੍ਰਭ ਕਾ ਕੀਆ ਜਨ ਮੀਠ ਲਗਾਨਾ ਐਸਾ ਸਾਧ ਐਸਾ ਦ੍ਰਿਸ਼ਟਾਨਾ ਜਿਸ ਤੇ ਉਪਜੇ ਤਿਸ ਮਾਹੇ ਸਮਾਏ ਸੁਖ ਨਿਦਾਨੁ ਨੂੰ ਬਨਿਆਏ ਆਪਸ ਕੋ ਆਪ ਦੀਨੋ ਮਾਨ ਨਾਨਕ ਪ੍ਰਭ ਜਨੇ ਕੋ ਜਾਨ ਸ਼ਲੋਕ ਸਰਬ ਕਲਾ ਭਰਪੂਰ ਪ੍ਰਭ ਕਿਰਪਾ ਜਾਣਨ ਹਾਰ ਰਾਜੇ ਸਿਮਰਨ ਉਤਰੀਐ ਨਾਨਕ ਤਿਸ ਬਲਿਹਾਰ ਅਸਤਪਦੀ ਟੂਟੀ ਗਾਂਢਣ ਹਾਰ ਗੋਪਾਲ ਸਰਬ ਜੀਆਂ ਪੇ ਬਿਰਖਾਲ ਸਗਲ ਕੀ ਚਿੰਤਾ ਜਿਸ ਮਨ ਮਾਹੇ ਤੇ ਬਿਰਥਾ ਕੋਈ ਨਾਹੀ ਰੇ ਮਨ ਮੇਰੇ ਸਦਾ ਹਰ ਜਾਪ ਅਸੀਂ ਪ੍ਰਭ ਆਪੇ ਆਪ ਆਪਨ ਕੀਆ ਕਛੂ ਨ ਹੋਏ ਸੋ ਪ੍ਰਾਨੀ ਲੋਚੇ ਕੋਏ ਤਿਸ ਬਿਨ ਨਾਹੀ ਤੀਰੇ ਕਿਛ ਕਾਮ ਨਾਨਕ ਜਪੇ ਕਰ ਨਾਮ ਰੂਪਵੰਤ ਹੋਏ ਨਾਹੀ ਮੋਹੈ ਕੀ ਜੋਤ ਸਗਲ ਕਰ ਸੋ ਹੈ ਤਨਵੰਤਾ ਹੋਏ ਕਿਆ ਕੋ ਗਰਬੈ ਸਭ ਕੁਛ ਤਿਸ ਕਾ ਲੀਆ ਡਰਵੇ ਅਤ ਸੂਰਾ ਜੇ ਕੂ ਕਹਾਵੇ ਕੀ ਕਲਾ ਬਿਨਾ ਕਹਿ ਤਾਵੇ ਜੇ ਕੋ ਹੋਏ ਬਹਿ ਦਾਤਾਰ ਦੇਨ ਹਾਰ ਜਾਣੇ ਗਵਾਰ ਜਿਸ ਗੁਰ ਪ੍ਰਸਾਦ ਟੁੱਟੇ ਹੋ ਰੋਗ ਸੋਜਨ ਸਦਾ ਰੋਗ ਜਿਉ ਮੰਦਰ ਕੋ ਥੰਮੈ ਥੰਮਨ ਗੁਰ ਕਾ ਸ਼ਬਦ ਮਨੇ ਅਸਤਮਨ ਜਿਉ ਪਾਖਾਨ ਨਾਭ ਚੜ ਤਰੇ ਰਾਣੀ ਗੁਰ ਚਰਨ ਲਗ ਨਿਸਰੇ ਜਿਉ ਅੰਧਕਾਰ ਦੀਪਕ ਪ੍ਰਗਾਸ ਦਰਸ਼ਨ ਦੇਖ ਮਨ ਹੋਏ ਵਿਲਾਸ ਜਿਉ ਮਹਾ ਉਦਿਆਨ ਮਹਿ ਮਾਰਗ ਪਾਵੇ ਸਾਧੂ ਸੰਗ ਮਿਲ ਜੋਤ ਪ੍ਰਗਟਾਵੇ ਤਿਨ ਸੰਤਨ ਕੀ ਬਾਂਛੋ ਧੂਰ ਕੀ ਹਰੋ ਚਾਪੂਰ ਮਨ ਮੂਰਖ ਕਾਹੇ ਬਿਲ ਲਾਈਏ ਲਿਖੇ ਕਾ ਲਿਖਿਆ ਪਾਈਏ ਦੁਖ ਸੁਖ ਪ੍ਰਭ ਦੇਵਨ ਹਾਰ ਤਿਆਗ ਤੁਧ ਤਿਸੇ ਚਿਤਾਰ ਜੋ ਕਛ ਕਰੇ ਸੋਈ ਸੁਖ ਮਾਨ ਕਾਹੇ ਲੈ ਜਾਨ
ਕੌਣ ਬਸਤ ਆਈ ਤੇਰੇ ਸੰਗ। ਤੇਰੇ ਰਸ ਲੋਭੀ ਪਤੰਗ। ਰਾਮ ਨਾਮ ਜਪ ਹਿਰਦੇ ਮਾਹੇ। ਨਾਨਕ ਪਾਸੇ ਕੀ ਕਰ ਜਾਏ। ਜਿਸ ਵਖਰ ਕੋ ਲੈਣ ਤੂੰ ਆਇਆ। ਰਾਮ ਨਾਮ ਸੰਤਨ ਕਰ ਪਾਇਆ। ਤਾਜ ਅਭਿਮਾਨ ਲਿਓ ਮਨ ਮੋਲ। ਰਾਮ ਨਾਮ ਹਿਰਦੇ ਮੈਂ ਤੋਲ। ਲਾਦ ਖੇਪ ਸੰਤੈ ਸੰਗ ਚਾਲ। ਅਵਰ ਤਿਆਗ ਮਿਥਿਆ ਜੰਜਾਲ। ਧਨ ਧਨ ਕਹੈ ਸਭ ਕੋਏ। ਭੋਜਲ ਹਰ ਦਰ ਕੇ ਸੋਏ। ਇਹਵਾ ਪਾਰ ਵਿਰਲਾ ਵਾਪਾਰੇ। ਨਾਨਕ ਤਾਕੇ ਸਾਧ ਬਲਿਹਾਰੇ। ਚਰਨ ਸਾਧ ਕੇ ਧੋਏ ਧੋਏ ਪੀਓ। ਨਾਨਕ ਸਾਧ ਕੋ ਆਪਣਾ ਜੀਓ। ਸਾਧ ਕੀ ਧੂਰ ਕਰਹੁ ਇਸਨਾਨ। ਸਾਧ ਉਪਰ ਜਾਈਏ ਕੁਰਬਾਨ। ਸਾਧ ਸੇਵਾ ਵਡ ਭਾਗੀ ਪਾਈਏ। ਸਾਧ ਸੰਗ ਹਰ ਕੀਰਤਨ ਗਾਈਏ। ਅਨਕ ਬਿਗਣ ਤੇ ਸਾਧੂ ਰਾਖੈ। ਗੁਣ ਗਾਏ ਅੰਮ੍ਰਿਤ ਰਸ ਚਾਖੈ। ਓਟ ਗਹੀ ਸੰਤਹਿ ਦਰ ਆਇਆ। ਸਰਬ ਸੁਖ ਨਾਨਕ ਤੇ ਪਾਇਆ। ਮਿਰਤੋ ਕੋ ਜੀਵਾਲਨ ਹਾਰ। ਏ ਕੋ ਦੇਵਤਾ ਦਾਰ। ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹੇ। ਲਿਖੇ ਕਾ ਲੈਣਾ ਪਾਏ। ਸਭ ਕਿਛ ਤਿਸ ਕਾ ਉਹ ਕਰਨੈ ਜੋਗ। ਇਸ ਬਿਨ ਦੂਸਰ ਹੋਆ ਨਾ ਹੋਗਾ। ਜਪ ਜਨ ਸਦਾ ਸਦਾ ਦਿਨ ਰਹਿਣੀ। ਸਭ ਤੇ ਉਚ ਨਿਰਮਲੇ ਕਰਨੀ। ਕਰ ਕਿਰਪਾ ਜਿਸ ਕੋ ਨਾਮ ਦੀਆ। ਨਾਨਕ ਸੋ ਜਨ ਨਿਰਮਲ ਕੀਆ। ਜਾ ਕੇ ਮਨ ਗੁਰ ਕੀ ਪ੍ਰਤੀਤ। ਜਨ ਆਵੇ ਹਰ ਪ੍ਰਚੀਤ। ਭਗਤ ਭਗਤ ਸੁਣੀਐ ਤਿਹੁ ਲੋਏ। ਜਾ ਕੇ ਹਿਰਦੇ ਕੋ ਹੋਏ। ਸਚ ਕਰਨੀ ਸਚ ਤਾ ਕੀ ਰਹਿਤ। ਸਾਚੇ ਹਿਰਦੇ ਸਤਮੁਖ ਕਹਿਤ। ਸਾਚੀ ਦ੍ਰਿਸ਼ਟ ਸਾਚਾ ਆਕਾਰ। ਸਚ ਵਰਤੇ ਸਾਚਾ ਪਸਾਰ। ਪਾਰ ਬ੍ਰਹਮ ਜਿਨ ਸਚ ਕਰ ਜਾਤਾ। ਨਾਨਕ ਸੋ ਜਨ ਸਚ ਸਮਾਤਾ। ਸ਼ਲੋਕ। ਰੂਪ ਨ ਰੇਖ ਨ ਰੰਗ ਕਿਛ। ਗੁਣ ਤੇ ਪ੍ਰਭ ਬਿਨ ਸੇ ਬੁਝਾਏ। ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਅਸ਼ਟਪਦੀ। ਅਬਨਾਸੀ ਪ੍ਰਭ ਮਨ ਮਹਿ ਰਾਖ। ਆਲੋਕੀ ਤੁਪੜੀ ਤਿਆਗ। ਤਿਸ ਤੇ ਪਰੇ ਨਾਹੀ ਕਿਛ ਕੋਏ। ਸਰਬ ਨਿਰੰਤਰ ਏਕੋ ਸੋਏ। ਆਪੇ ਬੀਨਾ ਆਪੇ ਦਾਨਾ। ਗੰਭੀਰ ਗਈ ਸੁਜਾਨਾ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ। ਪਾਣ ਦਾਨ ਦਿਆਲ ਬਖਸ਼ੰਦ। ਸਾਧ ਤੇਰੇ ਕੀ ਚਰਨੀ ਪਾਓ। ਨਾਨਕ ਕੇ ਮਨੇ ਅਨੁਰਾਗ। ਮਨਸਾ ਪੂਰਨ ਸਰਨਾ ਜੋਗ। ਕਰ ਪਾਇਆ ਸੋਈ ਹੋਗ। ਹਰਨ ਭਰਨ ਜਾ ਕਾ ਨੇਤਰ ਫੋਰ। ਕਾ ਮੰਤ ਨ ਜਾਣੇ ਹੋਰ। ਆਨੰਦ ਰੂਪ ਮੰਗਲ ਸਦ ਜਾ ਕੇ। ਤੋਕ ਸੁਣੀਏ ਕਰਤਾ ਕੈ। ਰਾਜ ਮੈਂ ਰਾਜ ਜੋਗ ਮੈਂ ਜੋਗੀ। ਤਾਪ ਮੈਂ ਤਪੀਸਰ ਗ੍ਰਹਸਤ ਮੈਂ ਭੋਗੀ। ਧਿਆਏ ਧਿਆਏ ਭਗਤ ਹੈ ਸੁਖ ਪਾਇਆ। ਨਾਨਕ ਤਿਸ ਪ੍ਰਕਾਰ ਕਿਨੇ ਅੰਤ ਨ ਪਾਇਆ। ਜਾ ਕੀ ਲੀਲਾ ਕੀ ਮਿਤ ਨਾਹੇ। ਦੇਵ ਹਾਰੇ ਉਰਾਹੇ। ਪਿਤਾ ਕਾ ਜਨਮ ਕੇ ਜਾਣੈ ਪੂਤ। ਸਗਲ ਪਰੋਈ ਆਪਣੇ ਸੂਤ। ਸਮਤ ਗਿਆਨ ਧਿਆਨ ਜਿਨ ਦੇ। ਗਿਆਨ ਦਾਸ ਨਾਮ ਧਿਆਵੇ ਸੇ। ਤਿਹੁ ਗੁਣ ਮੈਂ ਜਾ ਕੋ ਪਰਮਾਏ। ਜਨਮ ਮਰੇ ਫਿਰ ਆਵੇ ਜਾਏ। ਊਚ ਨੀਚ ਤਿਸ ਕੇ ਅਸਥਾਨ। ਐਸਾ ਜਨਾਵੇ ਤਕ ਨਾਨਕ ਜਾਣ। ਨਾਨਾ ਰੂਪ ਨਾਨਾ ਜਾ ਕੇ ਰੰਗ। ਨਾਨਾ ਪੇ ਕਰੇ ਕਰੰਗ। ਨਾਨਾ ਬਿਦ ਕੀਨੋ ਵਿਸਥਾਰ। ਰਾਸੀ ਏਕ ਓੰਕਾਰ। ਨਾਨਾ ਚਲਤ ਕਰੇ ਖਿਨ ਮਾਹੇ। ਲੋ ਪੂਰਨ ਸਭਾਏ। ਨਾਨਾ ਬਿਦ ਕਰ ਬਣਤ ਬਣਾਈ। ਆਪਣੀ ਕੀਮਤ ਆਪੇ ਪਾਈ। ਸਭ ਕੜ ਤਿਸ ਕੇ ਸਭ ਤਿਸ ਕੇ ਠਾਓ। ਜਬ ਜੀਵੇ ਨਾਨਕ ਹਰਿ ਨਾਮ। ਨਾਮ ਕੇ ਧਾਰੇ ਸਗਲੇ ਜੰਤ। ਕੇ ਤਾਰੇ ਖੰਡ ਬ੍ਰਹਮੰਡ। ਨਾਮ ਕੇ ਧਾਰੇ ਸਿਮਰਤ ਵੇਦ ਪੁਰਾਨ। ਨਾਮ ਕੇ ਤਾਰੇ ਸੁਨਨ ਗਿਆਨ ਧਿਆਨ। ਨਾਮ ਕੇ ਧਾਰੇ ਆਗਾਸ ਪਾਤਾਲ। ਕੇ ਤਾਰੇ ਸਗਲ ਆਕਾਰ। ਨਾਮ ਕੇ ਧਾਰੇ ਪੁਰੀਆ ਸਭ ਭਵਨ। ਨਾਮ ਕੇ ਸੰਗ ਉਦਰੇ ਸੰਸਾਰ। ਕਰ ਕਿਰਪਾ ਜਿਸ ਆਪਣੇ ਨਾਮ ਲਾਏ। ਚੌਥੇ ਪਦ ਮੈਂ ਸੋ ਜਗਤ ਪਾਏ। ਰੂਪ ਸਤ ਜਾ ਕਾ ਸਤ ਅਸਥਾਨ। ਸਤ ਕੇਵਲ ਪ੍ਰਦਾਨ। ਕਰਤੂਤ ਸਤ ਸਤ ਜਾ ਕੀ ਬਾਣੀ। ਸਤ ਪੁਰਖ ਸਮਾਏ ਸਮਾਣੀ। ਸਤ ਕਰਮ ਜਾ ਕੀ ਰਚਨਾ ਸਤ। ਸਤ ਸਤ ਉਤਪਾਤ। ਸਤ ਕਰਨੀ ਨਿਰਮਲ ਨਿਰਮਲੀ। ਸੇ ਬਜਾਏ ਸੇ ਸਭ ਪਈ। ਸਤ ਨਾਮ ਪ੍ਰਭ ਕਾ ਸੁਖਦਾਈ। ਸਤ ਨਾਨਕ ਗੁਰ ਤੇ ਪਾਈ। ਸਤ ਬਚਨ ਸਾਧੂ ਉਪਦੇਸ਼। ਤੇ ਜਨ ਜਾਗੇ ਹਿਰਦੇ ਪ੍ਰਵੇਸ਼। ਸਤ ਨਿਰਤ ਬੂਝੈ ਜੇ ਕੋਏ। ਨਾਮ ਜਪਤਾ ਕੀ ਗਤ ਹੋਏ। ਆਪ ਸਤ ਕੀਆ ਸਭ ਸਤ। ਆਪੇ ਜਾਣੇ ਆਪਣੀ ਮਿਤ ਗਤ। ਜਿਸ ਕੀ ਸ੍ਰਿਸ਼ਟ ਸੋ ਕਰਨੈ ਹਾਰ। ਨਾ ਬੂਝ ਕਰਤ ਵਿਚਾਰ। ਕਰਤੇ ਕੀ ਮਿਤ ਨ ਜਾਣੈ ਕੀਆ। ਨਾਨਕ ਜੋ ਤਿਸ ਭਾਵੇ ਸੋ ਵਰਤੀਆ।
ਬਿਸਮਣ ਬਿਸਮ ਪਏ ਬਿਸਮਾਦ ਬੁਝਿਆ ਤਿਸ ਆਇਆ ਸਵਾਦ ਪ੍ਰਭ ਕੈ ਰੰਗ ਰਾਚ ਜਨ ਰਹੇ ਕੇ ਭਜਨ ਪਦਾਰਥ ਰਹੇ ਓਏ ਦਾਤੇ ਦੁਖ ਕਾਟਣ ਹਾਰ ਕੇ ਸੰਗ ਤਰੇ ਸੰਸਾਰ ਜਨ ਕਾ ਸੇਵਕ ਸੋ ਵਡ ਭਾਗੀ ਕੇ ਸੰਗ ਏਕ ਲਿਵ ਲਾਗੀ ਗੁਣ ਗੋਬਿੰਦ ਕੀਰਤਨ ਜਨ ਗਾਵੇ ਗੁਰ ਪ੍ਰਸਾਦ ਨਾਨਕ ਬਲ ਪਾਵੇ ਸ਼ਲੋਕ ਆਦ ਸੱਚ ਜੁਗਾਦ ਸੱਚ ਪੀ ਸੱਚ ਨਾਨਕ ਹੋਸੀ ਪੇ ਸੱਚ ਅਸ਼ਟਪਦੀ ਚਰਨ ਸਤ ਸਤ ਪਰਸਨਹਾਰ ਪੂਜਾ ਸਤ ਸਤ ਸੇਵਾਰ ਦਰਸ਼ਨ ਸਤ ਸਤ ਪੇਖਣਹਾਰ ਨਾਮ ਸਤ ਸਤ ਧਿਆਵਨਹਾਰ ਆਪ ਸਤ ਸਤ ਸਭ ਧਾਰੀ ਆਪੇ ਗੁਣਕਾਰੀ ਸ਼ਬਦ ਸਤ ਸਤ ਪ੍ਰਭ ਭਗਤਾ ਸਤ ਸਤ ਜਸ ਸੁਤਾ ਬੁੱਝਣ ਹਾਰ ਕੋ ਸਤ ਸਭ ਹੋਏ ਸਤ ਸਤ ਪ੍ਰਭ ਸੋਏ ਸਤ ਸਰੂਪ ਹਿਰਦੈ ਜਨ ਮਾਨਿਆ ਕਾਵਨ ਤੈਨ ਭੂਲ ਪਛਾਨਿਆ ਜਾ ਕੇ ਹਿਰਦੈ ਵਿਸਵਾਸ ਪ੍ਰਭ ਆਇਆ ਗਿਆਨ ਤਿਸ ਮਾਰ ਪ੍ਰਗਟਾਇਆ ਭੈ ਤੇ ਨਿਰਭਉ ਹੋਏ ਬਸਾਨਾ ਤੇ ਉਪਜੈ ਤਿਸ ਮਾਹਿ ਸਮਾਨਾ ਬਸਤ ਮਾਹੇ ਲੈ ਬਸਤ ਗਡਾਈ ਕੋ ਬਿਨਾ ਕਹਿ ਨਾ ਜਾਏ ਬੂਝੈ ਬੂਝਣ ਹਾਰ ਬਬੇਕ ਮਿਲੇ ਨਾਨਕ ਏਕ ਠਾਕੁਰ ਕਾ ਸੇਵਕ ਆਗਿਆਕਾਰੀ ਗੁਰ ਕਾ ਸੇਵਕ ਸਦਾ ਪੁਜਾਰੀ ਠਾਕੁਰ ਕੇ ਸੇਵਕ ਕੇ ਮਨ ਪ੍ਰਤੀਤ ਗੁਰ ਕੇ ਸੇਵਕ ਕੀ ਨਿਰਮਲ ਰੀਤ ਠਾਕੁਰ ਕੋ ਸੇਵਕ ਜਾਣੈ ਸੰਗ ਕਾ ਸੇਵਕ ਨਾਮ ਕੈ ਰੰਗ ਸੇਵਕ ਕੋ ਪ੍ਰਭ ਪਾਲਣਹਾਰਾ ਸੇਵਕ ਕੀ ਰਾਖੇ ਨਿਰੰਕਾਰ ਸੋ ਸੇਵਕ ਜਿਸ ਦਇਆ ਪ੍ਰਭ ਧਾਰੇ ਨਾਨਕ ਸੋ ਸੇਵਕ ਸਾਥ ਸਾਥ ਸਮਾਏ ਆਪਣੇ ਜਨ ਕਾ ਪਰਦਾ ਢਾਕੇ ਆਪਣੇ ਸੇਵਕ ਕੀ ਸਰ ਪਰ ਰਾਖੇ ਆਪਣੇ ਦਾਸ ਕੋ ਦੇ ਵਡਾਈ ਆਪਣੇ ਸੇਵਕ ਕੋ ਨਾਮ ਜਪਾਏ ਆਪਣੇ ਸੇਵਕ ਕੀ ਆਪ ਪਤ ਰਾਖੇ ਕੀ ਗਤ ਮਿਤ ਕੋਈ ਨ ਲਾਖੇ ਪ੍ਰਭ ਕੇ ਸੇਵਕ ਕੋ ਨਾ ਪਹੁੰਚੇ ਕੇ ਸੇਵਕ ਉੱਚੇ ਉੱਚੇ ਜੋ ਪ੍ਰਭ ਆਪਣੀ ਸੇਵਾ ਲਾਇਆ ਨਾਨਕ ਸੋ ਸੇਵਕ ਜੈ ਦਿਸ ਪ੍ਰਗਟਾਇਆ ਨੀਕੀ ਕੀਰੀ ਮਹਿ ਕਲ ਰਾਖੇ ਕਰੇ ਲਸਕਰ ਕੋਟ ਲਾਖੇ ਜਿਸ ਕਾ ਸਾਸਨਾ ਕਾਢ ਤਿਆਪ ਕੋ ਰਾਖਤ ਦੇ ਕਰ ਹਾਥ ਮਾਨਸ ਜਤਨ ਕਰਤ ਬਹੁ ਭਾਤ ਸੇ ਕਰਤਾ ਬਿਰਥੇ ਜਾਤ ਮਾਰੇ ਨਾ ਰਾਖੇ ਅਵਰ ਨ ਕੋਏ ਸਰਬ ਜੀਆਂ ਕਾ ਰਾਖਾ ਸੋਏ ਕਾਹੇ ਸੋਚ ਕਰੇ ਰੇ ਪ੍ਰਾਣੀ ਜਪ ਨਾਨਕ ਪ੍ਰਭ ਅਲਖ ਬਿਡਾਣੀ ਬਾਰੰਬਾਰ ਬਾਰ ਪ੍ਰਭ ਜਪੀਏ ਅੰਮ੍ਰਿਤ ਮਨ ਤਨ ਤਰਪੀਐ ਨਾਮ ਰਤਨ ਜਨ ਗੁਰਮੁਖ ਪਾਇਆ ਸਬਰ ਨਹੀਂ ਦ੍ਰਿਸ਼ਟਾਇਆ ਨਾਮ ਧਨ ਨਾਮੋ ਰੂਪ ਰੰਗ ਮੋ ਸੁਖਰ ਨਾਮ ਕਾ ਸੰਗ ਨਾਮ ਰਸ ਜੋ ਜਨ ਤ੍ਰਿਪਤਾਨੇ ਤਨ ਨਾਮੇ ਨਾਮ ਸਮਾਨੇ ਊਠਤ ਬੈਠਤ ਸੋਵਤ ਨਾਮ ਨਾਨਕ ਜਨ ਕੇ ਸਦ ਕਾਮ ਬੋਲਹੁ ਜਸ ਜਿਹਬਾ ਦਿਨ ਰਾਤ ਆਪਣੇ ਜਨ ਕੀ ਨੀਦਾਤ ਕਰਹਿ ਭਗਤ ਆਤਮ ਕੈ ਚਾਏ ਆਪਣੇ ਸੋ ਰਹਾ ਸਮਾਏ ਜੋ ਹੋਆ ਹੋਵਤ ਸੋ ਜਾਣੇ ਆਪਣੇ ਕਾ ਹੁਕਮ ਪਛਾਨੇ ਤਿਸ ਕੀ ਮਹਿਮਾ ਕੌਣ ਬਖਾਨੋ ਕਾ ਗੁਣ ਕਾ ਏਕ ਨ ਜਾਣੋ ਆਠ ਪਹਿਰ ਪ੍ਰਭ ਬਸਹਿ ਹਜੂਰੇ ਨਾਨਕ ਸਈ ਜਨ ਪੂਰੇ ਮਨ ਮੇਰੇ ਤਿਨ ਕੀ ਓਟ ਲੇਹੇ ਜਨ ਆਪਣਾ ਤਿਨ ਜਨ ਦੇ ਜਿਨ ਜਨ ਆਪਣਾ ਪ੍ਰਭੂ ਪਛਾਤਾ ਜਨ ਸਰਬ ਤੋ ਕਾ ਦਾਤਾ ਤਿਸ ਕੀ ਸਰਣ ਸਰਬ ਸੁਖ ਪਾਵਹਿ ਦਰ ਸਭ ਪਾਪ ਮਿਟਾਵੇ ਅਵਰ ਸਿਆਣਪ ਸਗਲੀ ਛਾੜ ਜਨ ਕੀ ਤੂੰ ਸੇਵਾ ਲਾਲ ਆਵਣ ਜਾਣ ਨ ਹੋਵੀ ਤੇਰਾ ਨਾਨਕ ਤਿਸ ਜਨ ਕੇ ਬੂਝੋ ਸਦ ਪੈਰਾ ਸ਼ਲੋਕ ਸਤ ਪੁਰਖ ਜਨ ਜਾਣਿਆ ਸਤਿਗੁਰ ਤਿਸ ਕਾ ਨਾਮ ਜਿਸ ਕੇ ਸੰਸਿਤ ਉਦਰੇ ਨਾਨਕ ਹਰ ਗੁਣ ਗਾਓ ਅਸ਼ਟਪਦੀ ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ ਕੋ ਕਰ ਸਦਾ ਦਿਆਲ ਸਿੱਖ ਕੀ ਗੁਰ ਦੁਰਮਤ ਮਲ ਹਿਰੇ ਵਚਨੀ ਹਰ ਨਾਮ ਉਚਰੇ ਸਤਿਗੁਰ ਸਿੱਖ ਕੇ ਬੰਧਨ ਕਾਟੇ ਕਾ ਸਿੱਖ ਬਕਾਰ ਤੇ ਹਟੇ ਸਤਿਗੁਰ ਸਿੱਖ ਕੋ ਨਾਮ ਧਨ ਦੇ ਕਾ ਸਿੱਖ ਬੜ ਭਾਗੀ ਹੈ ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੇ ਨਾਨਕ ਸਤਿਗੁਰ ਸਿੱਖੋ ਜੀ ਨਾਲ ਸਮਾਰੇ ਗੁਰ ਕੇ ਗ੍ਰਹਿ ਸੇਵਕ ਜੋ ਰਹੇ ਕੀ ਆਗਿਆ ਮਨ ਮੈਂ ਸਹੇ ਆਪਸ ਕੋ ਕਰ ਕਛ ਨਾ ਜਨਾਵੇ ਹਰ ਨਾਮ ਹਿਰਦੇ ਸਤਿਆਵੇ ਮਨ ਵਿੱਚ ਸਤਿਗੁਰ ਕੈ ਪਾਸ ਸੇਵਕ ਕੇ ਕਾਰਜ ਰਾਸ
ਸੇਵਾ ਕਰਤ ਹੋਏ ਨਿਹਕਾਮੀ ਕੋ ਹੋਤ ਪ੍ਰਭ ਸੁਆਮੀ ਆਪਣੀ ਕਿਰਪਾ ਜਿਸ ਆਪ ਕਰੇ ਨਾਨਕ ਸੋ ਸੇਵਕ ਗੁਰ ਕੀ ਮਤ ਲੈ ਬੀਸ ਬਿਸਵੇ ਗੁਰ ਕਾ ਮਨ ਮਾਨੇ ਸੋ ਸੇਵਕ ਪਰਮੇਸ਼ਰ ਕੀ ਗਤ ਜਾਣੇ ਸੋ ਸਤਿਗੁਰ ਜਿਸ ਹਿਰਦੈ ਹਰਿ ਨਾਉ ਇੱਕ ਵਾਰ ਗੁਰ ਕੋ ਬਲ ਜਾ ਸਰਬ ਨਿਧਾਨ ਜੀ ਕਾ ਦਾਤਾ ਪੈਰ ਪਾਰ ਰੰਗ ਰੰਗ ਬ੍ਰਹਮ ਜਨ ਜਨ ਮਹਿ ਪਾਰ ਬ੍ਰਹਮ ਕੇ ਆਪ ਨਹੀਂ ਕਛ ਕਰਮ ਸਹਿ ਸਿਆਣਪ ਲਿਆ ਨਾ ਜਾਈਏ ਨਾਨਕ ਐਸਾ ਗੁਰ ਵਡ ਭਾਗੀ ਪਾਈਐ ਸਫਲ ਦਰਸ਼ਨ ਪੇਖਤ ਪਨੀਤ ਸਭ ਚਰਨ ਦਲ ਨਿਰਮਲ ਰੀਤ ਭੇਟਤ ਸੰਗ ਰਾਮ ਗੁਣ ਰਵੇ ਬ੍ਰਹਮ ਕੀ ਦਰਗਹਿ ਕਹੇ ਸੁਨ ਕਰ ਬਚਨ ਕਰਨ ਆਗਾਨੇ ਸੰਤੋਖ ਆਤਮ ਪਤੀ ਆਨੇ ਪੂਰਾ ਗੁਰ ਅਖਿਓ ਜਾ ਕਾ ਮੰਤਰ ਦ੍ਰਿਸ਼ਟ ਪੇਖੇ ਹੋਏ ਸੰਤ ਗੁਣ ਬੇਅੰਤ ਕੀਮਤ ਨਹੀਂ ਪਾਏ ਨਾਨਕ ਜਿਸ ਭਾਵੇ ਤਿਸ ਲੈ ਮਿਲਾਏ ਜਿਹਬਾ ਏਕ ਉਸਤਤ ਅਨੇਕ ਪੁਰਖ ਪੂਰਨ ਵਿਵੇਕ ਕਾਹੂ ਬੋਲ ਨ ਪਹੁੰਚਤ ਪ੍ਰਾਨੀ ਗੋਚਰ ਪ੍ਰਭ ਨਿਰਵਾਣੀ ਨਿਰਾਹਾਰ ਨਿਰਵੈਰ ਸੁਖਦਾਈ ਕੀ ਕੀਮਤ ਕਿਨੇ ਨਾ ਪਾਈ ਅਨਕ ਭਗਤ ਬੰਦਾ ਨਿਤ ਕਰਹਿ ਕਮਲ ਹਿਰਦੇ ਸਿਮਰੇ ਸਤ ਬਲਿਹਾਰੀ ਸਤਿਗੁਰ ਆਪਣੇ ਨਾਨਕ ਜਿਸ ਪ੍ਰਸਾਦ ਐਸਾ ਪ੍ਰਭ ਜਪਨੇ ਇਹੋ ਹਰ ਰਸ ਪਾਵੇ ਜਨ ਕੋਏ ਅੰਮ੍ਰਿਤ ਪੀਵੇ ਅਮਰ ਸੋਏ ਉਸ ਪੁਰਖ ਕਾ ਨਾਹੀ ਕਦੇ ਬਿਨਾਸ਼ ਕੇ ਮਨ ਪਰਟੇ ਗੁਣਦਾਸ ਆਠ ਪਹਿਰ ਹਰ ਕਾ ਨਾਮ ਲੇ ਜਪਦੇ ਸੇਵਕੋ ਦੇ ਮੋਹ ਮਾਇਆ ਕੇ ਸੰਗ ਨ ਲੇਪ ਮੈਂ ਰਾਖੇ ਹਰ ਰੇਤ ਅੰਧਕਾਰ ਦੀਪਕ ਪਰਗਾਸੇ ਨਾਨਕ ਪਰਮ ਮੋਹ ਦੁਖ ਤੈਤੇ ਨਾਸੇ ਤਬ ਤਮਾਹੇ ਠਾਂਡ ਵਰਤਾਈ ਪਿਆ ਦੁਖ ਨਾਠੇ ਪਾਈ ਜਨਮ ਮਰਨ ਕੇ ਮਿਟੇ ਅੰਦੇਸੇ ਸਾਧੂ ਕੇ ਪੂਰਨ ਉਪਦੇਸੇ ਭਉ ਚੁਕਾ ਨਿਰਭਉ ਹੋਏ ਬਸੇ ਵਿਆਦ ਮਨ ਦੇਖੇ ਨਸੇ ਜਿਸ ਕਾ ਸਾਤਨ ਕਿਰਪਾ ਧਾਰੀ ਸੰਜਪ ਨਾਮ ਮਰਾਰੀ ਥਿਤ ਪਾਈ ਚੂਕੇ ਭ੍ਰਮ ਗਵਨ ਨਾਨਕ ਹਰ ਹਰ ਜਸ ਸਰਵ ਨਿਰਗੁਣ ਆਪ ਸਰਗੁਣ ਪੀਓਹੀ ਧਾਰ ਜਿਨ ਸਗਲੀ ਮੋਹੀ ਆਪਣੇ ਚਰਿਤ ਪ੍ਰਭ ਆਪ ਬਣਾਏ ਆਪਣੀ ਕੀਮਤ ਆਪੇ ਪਾਏ ਹਰ ਬਿਨ ਦੂਜਾ ਨਾਹੀ ਕੋਏ ਨਿਰੰਤਰ ਏਕੋ ਸੋਏ ਓਤ ਪੋਤ ਰਵਿਆ ਰੂਪ ਰੰਗ ਪ੍ਰਕਾਸ਼ ਸਾਧ ਕੇ ਸੰਗ ਰਚ ਰਚਨਾ ਆਪਣੀ ਕਲ ਧਾਰੀ ਇੱਕ ਵਾਰ ਨਾਨਕ ਬਲਿਹਾਰੀ ਸਲੋਕ ਸਾਥ ਨ ਚਾਲੇ ਬਿਨ ਭਜਨ ਲਿਖਿਆ ਸਗਲੀ ਸ਼ਾਰ ਹਰ ਹਰ ਨਾਮ ਕਮਾਵਨਾ ਨਾਨਕ ਓਤਨ ਸਾਰ ਅਸ਼ਟਪਦੀ ਸੰਤ ਜਨਾ ਮਿਲ ਕਰੋ ਵਿਚਾਰ ਸਿਮਰਨ ਨਾਮ ਆਧਾਰ ਅਵਰ ਪਾਪ ਸਾ ਮੀਤ ਬਸਾਰਹੁ ਕਮਲ ਰਿਤ ਮੈਂ ਉਤਾਰੋ ਕਰਨ ਕਾਰਨ ਸੋ ਪ੍ਰਭ ਸਮਰੱਥ ਕਰ ਗਾਵੋ ਨਾਮ ਹਰ ਵਤ ਇਹੋ ਧਨ ਸੰਚੋ ਹੋਵੋ ਭਗਵੰਤ ਜਨਾ ਕਾ ਨਿਰਮਲ ਮੰਤ ਏਕ ਆਸ ਰਾਖੋ ਮਨ ਮਾਹੇ ਰੋਗ ਨਾਨਕ ਮਿਟ ਜਾਏ ਜਿਸ ਧਨ ਕੋ ਚਾਰ ਕੁੰਟ ਉਠ ਧਾਵਹਿ ਹਰ ਸੇਵਾ ਤੇ ਪਾਵੇ ਜੇ ਸੋ ਕੋ ਨਿਤ ਬਾਂਛੈ ਮੀਤ ਸੁਖ ਸਾਧੂ ਸੰਗ ਪ੍ਰੀਤ ਜੇ ਸੋਭਾ ਕੋ ਕਰਹਿ ਭਲੀ ਕਰਨੀ ਸੋਭਾ ਭਜ ਹਰ ਕੀ ਸਰਨੀ ਅਨ ਕੋ ਪਾਵੀ ਰੋਗ ਨ ਜਾਏ ਮਿਟੇ ਹਰ ਔਕਤ ਲਾਏ ਸਰਬ ਨਿਧਾਨ ਮਹਿ ਹਰ ਨਾਮ ਨਿਧਾਨ ਨਾਨਕ ਦਾਤੇ ਪਰਵਾਨ ਮਨ ਪਰ ਬੁੱਧ ਹੋ ਹਰ ਕੈ ਨਾਏ ਜਿਸ ਤਾਵਤ ਆਵੇ ਠਾਏ ਤਾਕੋ ਬਿਗਨ ਨ ਲਾਗੈ ਕੋਏ ਕੇ ਰਿਗੇ ਵਸੇ ਹਰ ਸੋਏ ਕਲ ਤਾਤੀ ਠੰਡਾ ਹਰ ਨਾਉ ਸਿਮਰ ਸਦਾ ਸੁਖ ਪਾਓ ਭਉ ਬਿਨਸੈ ਪੂਰਨ ਹੋਏ ਆਸ ਪਾਏ ਆਤਮ ਪ੍ਰਗਾਸ ਤਿਤ ਕਰ ਜਾਏ ਬਸੈ ਅਬਨਾਸੀ ਨਾਨਕ ਕਾਟੀ ਜੰਭਾਸੀ ਤਤ ਵਿਚਾਰ ਕਹੈ ਜਨ ਸਾਚਾ ਮਰੇ ਸੋ ਕਾਚੋ ਕਾਚਾ ਆਵਾ ਗਵਨ ਮਿਟੇ ਪ੍ਰਭ ਸੇਵ ਪਿਆ ਸਰਨ ਗੁਰਦੇਵ ਇਉ ਰਤਨ ਜਨਮ ਕਾ ਹੋਏ ਉਧਾਰ ਸਿਮਰ ਪ੍ਰਾਨ ਆਧਾਰ ਅਨਕ ਪਾਵਨਾ ਛੂਟਣ ਹਾਰੇ ਸਾਸਤ ਵੇਦ ਵਿਚਾਰੇ ਹਰ ਕੀ ਭਗਤ ਕਰਹੁ ਮਨ ਲਾਏ ਬਾਸ਼ਤ ਨਾਨਕ ਫਲ ਪਾਏ ਸੰਗ ਨ ਚਾਲਸ ਤੇਰੇ ਧਨਾ ਜਲ ਬਿਟਾਵੇ ਮੂਰਖ ਮਨਾ ਸੁਤ ਮੀਤ ਕੁਟੰਬਿਆਰ ਬਨਤਾ ਜੇ ਕਹੋ ਤੁਮ ਕਵਨ ਸੁਨਾਤਾ ਰਾਜ ਰੰਗ ਮਾਇਆ ਵਿਸਥਾਰ ਜੇ ਕਹੋ ਕਵਨ ਛੁਟਕਾਰ ਅਸ ਹਸਤੀ ਰਥ ਸਵਾਰੀ ਡੰਬ ਝੂਠ ਪਸਾਰੀ ਜਿਣ ਦੀਏ ਤਿਸ ਬੁੱਝੇ ਨਾ ਬਗਾਨਾ ਵਿਸਾਰ ਨਾਨਕ ਪਛਤਾਨਾ
ਗੁਰ ਕੀ ਮਤ ਤੂੰ ਲੇਹ ਇਆਨੇ ਬਿਨਾ ਕੋ ਡੂਬੇ ਸਿਆਨੇ ਹਰ ਕੀ ਭਗਤ ਕਰਹੁ ਮਨ ਮੀਤ ਹੋਏ ਤੁਮਾਰੋ ਚੀਤ ਚਰਨ ਕਮਲ ਰਾਖੋ ਮਨ ਮਾਹੇ ਜਨਮ ਕੇ ਕਿਲ ਵਿਖ ਜਾਏ ਆਪ ਜਪਹੁ ਅਵਰਾ ਨਾਮ ਜਪਾਵਹੁ ਕਹਿਤ ਰਹਿਤ ਲਤ ਪਾਓ ਸਾਰ ਭੂਤ ਸਤ ਹਰ ਕੋ ਨਾਉ ਸਵਾਏ ਨਾਨਕ ਗੁਣ ਗਾਓ ਗੁਣ ਗਾਵਤ ਤੇਰੀ ਉਤਰ ਸਮੈਲ ਸਜਾਏ ਹੋਮੇ ਵਿਖ ਵੈਲ ਹੋਏ ਅਚਿੰਤ ਬਸੈ ਸੁਖ ਨਾਲ ਸਰਾਸਰ ਨਾਮ ਸਮਾਲ ਛਾੜ ਸਿਆਣਪ ਸਗਲੀ ਮਨਾ ਸੰਗ ਪਾਵੇ ਸਚ ਤਨ ਹਰ ਪੂੰਜੀ ਸੰਚ ਕਰੋ ਬਿਵਹਾਰ ਸੁਖ ਦਰ ਕੇ ਜੈਕਾਰ ਸਰਬ ਨਿਰੰਤਰ ਏਕੋ ਦੇਖ ਨਾਨਕ ਜਾ ਕੇ ਮਸਤਕ ਲੇਖ ਏਕੋ ਜਪ ਏਕੋ ਸਾਲਾਹੇ ਏਕ ਸਿਮਰੇ ਕੋ ਮਨ ਆਏ ਏਕ ਸਕੇ ਗੁਣ ਗਾਓ ਅਨੰਤ ਤਨ ਜਾਪ ਏਕ ਭਗਵੰਤ ਏਕੋ ਏਕ ਏਕ ਹਰ ਆਪ ਪੂਰ ਰਿਓ ਪ੍ਰਭਿਆਪ ਅਨਕ ਵਿਸਥਾਰ ਏਕ ਤੇ ਭਏ ਏਕ ਆਦ ਪ੍ਰਾਸ਼ਤ ਗਏ ਮਨ ਤਨ ਅੰਤਰ ਏਕ ਪ੍ਰਭ ਰਾਤਾ ਪ੍ਰਸਾਦ ਨਾਨਕ ਏਕ ਜਾਤਾ ਸ਼ਲੋਕ ਫਿਰਤ ਫਿਰਤ ਪ੍ਰਭ ਆਇਆ ਹਰਿਆ ਤੋ ਸਰਣਾਏ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ ਅਸ਼ਟਪਦੀ ਜਾਚਕ ਜਨ ਜਾਚੈ ਪ੍ਰਭ ਦਾਨ ਕਿਰਪਾ ਦੇਵੋ ਹਰ ਨਾਮ ਸਾਧ ਜਨਾ ਕੀ ਮੰਗੋ ਧੂਰ ਰਮੇ ਸਰਦਾ ਪੂਰ ਸਦਾ ਸਦਾ ਪ੍ਰਭ ਕੇ ਗੁਣ ਗਾਵੋ ਸਾਸ ਪ੍ਰਭ ਤੁਮੇ ਧਿਆਓ ਚਰਨ ਕਮਲ ਸਿਉ ਲਾਗੈ ਪ੍ਰੀਤ ਭਗਤ ਕਰੋ ਪ੍ਰਭ ਕੀ ਨਿਤ ਨੀਤ ਏਕ ਓਟ ਏਕੋ ਆਧਾਰ ਨਾਨਕ ਮੰਗੇ ਨਾਮ ਪ੍ਰਸਾਰ ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ ਰਸ ਪਾਵੇ ਬਿਰਲਾ ਕੋਏ ਜਿਨ ਚਾਖਿਆ ਸੇ ਜਨ ਤ੍ਰਿਪਤਾਨੇ ਪੂਰਨ ਪੁਰਖ ਨਹੀਂ ਡੋਲਾਨੇ ਸੁਬਰ ਭਰੇ ਪ੍ਰੇਮ ਰਸ ਰੰਗ ਜੇ ਜਾਓ ਸਾਧ ਕੈ ਸੰਗ ਪਰੇ ਸਰਣ ਆਣ ਸਭ ਤਿਆਗ ਅੰਤਰ ਪ੍ਰਗਾਸ ਆਂਦਨ ਦੇ ਬਲਾਗ ਬੜ ਭਾਗੀ ਜਪਿਆ ਪ੍ਰਭ ਸੋਏ ਨਾਨਕ ਨਾਮ ਰਤੇ ਸੁਖ ਹੋਏ ਸੇਵਕ ਕੀ ਮਨਸਾ ਪੂਰੀ ਭਈ ਸਤਿਗੁਰ ਤੇ ਨਿਰਮਲ ਮਤ ਲਈ ਜਨ ਕੋ ਪ੍ਰਭ ਹੋਇਓ ਦਇਆਲ ਕੀਨੋ ਸਦਾ ਨਿਆਲ ਬੰਧਨ ਕਾਟ ਮੁਕਤ ਜਨ ਭਈਆ ਜਨਮ ਮਰਨ ਦੁਖ ਪਰਮ ਗਿਆ ਏਚ ਪੁੰਨੀ ਸਰਦਾ ਸਭ ਪੂਰੀ ਰਿਆ ਸਤ ਸੰਗ ਹਯੂਰੀ ਜਿਸ ਕਾ ਸਾਤਨ ਲਿਆ ਮਲਾਏ ਨਾਨਕ ਭਗਤੀ ਨਾਮ ਸਮਾਏ ਸੋ ਕਿਉ ਬਿਸਰੇ ਜੇ ਘਾਲ ਨਾ ਭਾਨੇ ਕਿਉ ਵਿਸਰੇ ਜੇ ਕੀ ਆਇਆਨੇ ਸੋ ਕਿਉ ਬਿਸਰੇ ਜਿਨ ਸਭ ਕਿਛ ਦੀਆ ਕਿਉ ਵਿਸਰੇ ਜੇ ਜੀਵਨ ਜੀਆ ਸੋ ਕਿਉ ਬਿਸਰੇ ਜੇ ਅਗਨ ਮਹਿ ਰਾਖੇ ਪ੍ਰਸਾਦ ਕੋ ਬਿਰਲਾ ਲਾਗੇ ਸੋ ਕਿਉ ਬਿਸਰੇ ਜੇ ਬਿਖ ਤੇ ਕਾਢੇ ਜਨਮ ਕਾ ਟੂਟਾ ਗਾਂਡੇ ਗੁਰ ਪੂਰੇ ਤਤ ਇਹ 부ਝਾਇਆ ਆਪਣਾ ਨਾਨਕ ਜਨ ਧਿਆਇਆ ਸਾਜਣ ਸੰਤ ਕਰਹੁ ਇਹੋ ਕਾਮ ਤਿਆਗ ਜਪੋ ਹਰ ਨਾਮ ਸਿਮਰ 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 ਸੁਖ ਪਾਵਹੁ ਜਪੋ ਅਗਰਾ ਨਾਮ ਜਪਾਓ ਭਗਤ ਭਾਏ ਤਰੀਐ ਸੰਸਾਰ ਕਰਤੀ ਤਨ ਹੋਸੀ ਸ਼ਾਰ ਸਰਬ ਕਲਿਆਣ ਸੂਖ ਨਿਦ ਨਾਮ ਜਾਤ ਪਾਏ ਵਿਸਰਾਮ ਸਗਲ ਦੁਖ ਕਾ ਹੋਵਤ ਨਾਸ ਨਾਨਕ ਨਾਮ ਜਪੋ ਗੁਣਦਾਸ ਉਪਜੀ ਪ੍ਰੀਤ ਪ੍ਰੇਮ ਰਸ ਚਾਓ ਤਨ ਅੰਤਰੇ ਹੀ ਸਹਾਉ ਨੇਤਰੋਂ ਪੇਖ ਦਰਸ ਸੁਖ ਹੋਏ ਵਿਸੇ ਸਾਚ ਚਰਨ ਧੋਏ ਭਗਤ ਜਨਾ ਕੈ ਮਨ ਤਨ ਰੰਗ ਤਾ ਕੋ ਪਾਵੇ ਸੰਗ ਏਕ ਬਸਤ ਦੀਜੈ ਕਰਮਇਆ ਪ੍ਰਸਾਦ ਨਾਮ ਜਪ ਲਿਆ ਤਾ ਕੀ ਉਪਮਾ ਕਹੀ ਨਾ ਜਾਏ ਨਾਨਕ ਰਿਹਾ ਸਰ ਸਮਾਏ ਪ੍ਰਭਕ ਸੰਦ ਦੀਨ ਦਿਆਲ ਵਸ਼ਲ ਸਦਾ ਕਿਰਪਾਲ ਅਨਾਥ ਨਾਥ ਗੋਬਿੰਦ ਗੋਪਾਲ ਸਰਬ ਕਟਾ ਕਰਤ ਬਿਰਤਪਾਲ ਆਦ ਪੁਰਖ ਕਾਰਨ ਕਰਤਾਰ ਜਨਾ ਕੇ ਪ੍ਰਾਣ ਆਧਾਰ ਜੋ ਜੋ ਜਪੈ ਸੋ ਹੋਏ ਪਨੀਤ ਪਾਏ ਲਾਵੇ ਮਨਹੀਤ ਹਮ ਨਿਰਗੁਣੀ ਯਾਰ ਨੀਚ ਅਜਾਨ ਨਾਨਕ ਤੁਮਰੀ ਸਰਨ ਪੁਰਖ ਭਗਵਾਨ ਸਰਬੈ ਕੁੰਠ ਮੁਕਤ ਮੋਖ ਪਾਏ ਏਕ ਨਿਮਕ ਹਰ ਕੇ ਗੁਣ ਗਾਏ ਅਨਕ ਰਾਜ ਭੋਗ ਬੜਿਆਈ ਕੇ ਨਾਮ ਕੀ ਕਥਾ ਮਨ ਪਾਈ ਬਹੁ ਭੋਜਨ ਕਾਪਰ ਸੰਗੀਤ ਰਸਨਾ ਜਪੀ ਹਰ ਹਰ ਨੀਤ ਭਲੀ ਸੋ ਕਰਨੀ ਸੋਭਾ ਤਨਵੰਤ ਤੇ ਬਸੇ ਪੂਰਨ ਗੁਰਮੰਤ ਸਾਧ ਸੰਗ ਪ੍ਰਭ ਦੇਹੋ ਨਿਵਾਸ ਸਰਬ ਸੁਖ ਨਾਨਕ ਪਰਗਾਸ ਸ਼ਲੋਕ ਸਰਗੁਣ ਨਿਰਗੁਣ ਨਿਰੰਕਾਰ ਗੁਣ ਸਮਾਧੀ
ਜਬ ਆਕਾਰ ਇਹੋ ਕਛ ਨਾ ਦ੍ਰਿਸ਼ਟੇਤਾ पुंतक कहते होता ਜਬ ਧਾਰੀ ਆਪਨ ਸੁਨ ਸਮਾਦ पैर विरोध के संग कमात ਜਬ ਇਸਕਾ ਬਰਨ ਚਿਹ ਨਾ ਜਾਪਤ हर्ष शोक किसे व्यापत ਜਬ ਆਪਨ ਆਪ ਆਪਾਰ ਬ੍ਰਹਮ मोह कहा किस होवत परम ਆਪਨ ਖੇਲ ਆਪ ਵਰਤੀਜਾ करने हार न दूजा ਜਬ ਹੋਵਤ ਪ੍ਰਭ ਕੇਵਲ ਧਨੀ बंद मुकुट को किसो गणी ਜਬ ਏਕਹਿ ਹਰ ਅਗਮ ਅਪਾਰ नारद सुरत को कौन उपकार ਜਬ ਨਿਰਗੁਣ ਪ੍ਰਭ ਸਹਿਜ ਸੁਭਾਏ शिव शागत कहो के चढ़ाए ਜਬ ਆਪੇ ਆਪ ਆਪਣੀ ਜੋਤ ਧਰੈ कवन निडर कवन कर धरे ਆਪਨ ਚਲਤ ਆਪ ਕਰਨੇ ਹਾਰ नानक ठाकर अगम अपार ਅਬਨਾਸੀ ਸੁਖ ਆਪਨ ਆਸਨ जन्म मरण को कहा विनाशन ਜਾ ਪੂਰਨ ਕਰਤਾ ਪ੍ਰਭ ਸੋਏ जम की त्रास कहो किस होए ਜਬ ਅਵਗਤ ਗੋਚਰ ਪ੍ਰਭ ਏਕਾ चित्र गुप्त किस भूषित लेखा ਜਬ ਨਾਥ ਨਿਰੰਜਨ ਗੋਚਰ ਗਾਦੇ कौन छुटे कौन बंधन वादे ਆਪਨ ਆਪ ਹੀ ਅਚਰਜਾ अपन रूप आप ही उपरजा ਜਹ ਨਿਰਮਲ ਪੁਰਖ ਪੁਰਖ ਪਤ ਹੋਤਾ बिन मैल कहो क्या तोता ਜਹ ਨਿਰੰਜਨ ਨਿਰੰਕਾਰ ਨਿਰਵਾਨ कौन को मान कौन निमान ਜੈ ਸਰੂਪ ਕੇਵਲ ਜਗਦੀਸ਼ शव सुंदर लगत को केस ਜੈ ਜੋਤ ਸਰੂਪੀ ਜੋਤ ਸੰਗ ਸਮਾਵੇ किसे पूत पवन तृप्तावे ਕਰਨ ਕਰਾਵਣ ਕਰਨੇ ਹਾਰ करते का नाहि सुमार ਜਬ ਆਪਣੀ ਸੋਭਾ ਆਪਨ ਸੰਗ ਬਣਾਈ कवन माय बाम नेत्र सुपाई ਜੈ ਸਰਬ ਕਲਾ ਆਪੇ ਪ੍ਰਬੀਨ एक ते कहा को चीन ਜਬ ਆਪਨ ਆਪ ਉਰ ਧਾਰੇ सगन अप सगन कहा विचारे ਜੈ ਆਪਨ ਊਚ ਆਪਨ ਆਪ ਨੀਰਾ कौन ढाकर कौन कहिए चेरा ਬਿਸਮਣ ਬਿਸਮ ਰਹੇ ਬਿਸਮਾਦ अपनी गत जानो आप ਜੈ ਅਸ਼ਾਲ ਅਛੇਦ ਭੇਦ ਸਮਾਇਆ किसे व्यापत माया ਆਪਸ ਕੋ ਆਪੇ ਆਦੇਸ उनका नाही परवेश ਜੈ ਏਕ ਏਕ ਭਗਵੰਤਾ कौने चिंत किस लागे चिंता ਜੈ ਆਪਨ ਆਪ ਪਤਿਆਰਾ कौन कथे कौन सुनने हारा ਬਹੁ ਬੇਅੰਤ ਊਚ ਤੇ ਊਚਾ आपस को आपे पहुंचा ਜੈ ਆਪ ਰਚਿਓ ਪਰਪੰਚ ਆਕਾਰ कौन मैं कीनो विस्तार ਪਾਪ ਪੁੰਨ ਤੇ ਭਈ ਕਹਾਵਤ नरक को स्वर्ग विशावत ਆਲ ਜਾਲ ਮਾਇਆ ਜੰਜਾਲ मोह कर्म पै पार ਦੁਖ ਸੂਖ ਮਾਨ ਅਪਮਾਨ एक प्रकार की ओ बख्यान ਆਪਨ ਖੇਲ ਆਪ ਕਰ ਦੇਖੈ खोजे तो नान के ਜੈ ਅਵਗਤ ਭਗਤ ਹੈ ਆਪ बसरे प्रसाद संत प्रताप ਦੁਹ ਪਾਕਾ ਆਪੇ ਧਨੀ उनकी शोभा उनु बनी ਆਪੇ ਕੌਤ ਕਰੇ ਅਨੰਦ ਚੋਜ आपे रस भोजन निर्योग ਜਿਸ ਭਾਵੈ ਤਿਸ ਆਪਨ ਨਾਇ ਲਾਵੇ भावे जिसके खिलावे ਬੇਸਮਾਰ ਅਥਾਹ ਅਗਣਤ ਅਤੋਲੇ बुलावो त्यों नानक दास बोले श्लोक ਜੀ ਜੰਤ ਕੇ ਠਾਕੁਰ ते वर्तनार नानक एको पसरिया दूजा कै दृष्टार अष्टपदी ਆਪ ਕਥੈ ਆਪ ਸੁਨਨੇ ਹਾਰ का विस्तार ਜਾਤ ਸੁਭਾਵੈ ਤਾ ਸ੍ਰਿਸ਼ਟੋ ਪਾਏ अपने पाने ले समाए ਤੁਮ ਤੇ ਭਿੰਨ ਨਹੀਂ ਕਿਛ ਹੋਏ मनसूर सब जगत परोए ਜਾ ਕੋ ਪ੍ਰਭ ਜੀਉ ਆਪ 부ਝਾਏ सच नाम सोई जन पाए ਸੋ ਸਮਦਰਸੀ ਤਤ ਕਾ ਬੇਤਾ नानक सबल श्रेष्ठ का जेता ਜੀ ਜੰਤਰ ਸਭ ਤਾ ਕੇ ਹਾਥ दयाल नाथ को नाथ ਜਿਸ ਰਾਖੈ ਤਿਸ ਕੋਇ ਨ ਮਾਰੇ मुआ जिस मनो विसारे ਤਿਸ ਤਜ ਅਵਰ ਕਹਾਂ ਕੋ ਜਾਏ एक निरंजन गाए ਜੀ ਕੀ ਜੁਗਤ ਜਾ ਕੇ ਸਭ ਹਾਥ दरबार जानो साथ ਗੁਣ ਨਿਧਾਨ ਬੇਅੰਤ ਅਪਾਰ नानक दास सदा बलिहार ਪੂਰਨ ਪੂਰ ਹੈ ਦਇਆਲ ऊपर होवित कृपाल ਆਪਣੇ ਕਰਤਵ ਜਾਣੇ ਆਪ अंतर्यामी रहो व्याप ਪ੍ਰਤਪਾਲੇ ਜੀਵਨ ਬਹੁ ਭਾਤ रचो सो तिसे जात ਜਿਸ ਭਾਵੇ ਤਿਸ ਲੈ ਮਿਲਾਏ कहे हर के गुण गाए ਮਨ ਅੰਤਰ ਵਿਸ਼ਵਾਸ ਕਰ ਮਾਨਿਆ हार नानक एक जानिया
ਜਨ ਲਾਗਾ ਹਰ ਏਕੈ ਨਾਏ ਕੀ ਆਸ ਨ ਵੇਖੀ ਜਾਏ ਸੇਵਕ ਕੋ ਸੇਵਾ ਬਨ ਆਈ ਕੰਬੂਜ ਪਰਮ ਪਦ ਪਾਏ ਇਸ ਤੇ ਉਪਰ ਨਹੀਂ ਵਿਚਾਰ ਤੇ ਮਨ ਵਸਿਆ ਨਿਰੰਕਾਰ ਬੰਧਨ ਤੋਰ ਭਏ ਨਿਰਵੈਰ ਦਿਨ ਪੂਜੇ ਗੁਰ ਕੇ ਪੈਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਕਹਾ ਪ੍ਰਭ ਆਪੇ ਮੇਲੇ ਸਾਧ ਸੰਗ ਮਿਲ ਕਰਹੁ ਆਨੰਦ ਗਾਵੋ ਪ੍ਰਭ ਪਰਮਾਨੰਦ ਰਾਮ ਨਾਮ ਤਤ ਕਰਹੁ ਵਿਚਾਰ ਦੇਵਾ ਕਰੋ ਉਦਾਰ ਅੰਮ੍ਰਿਤ ਬਚਨ ਹਰ ਕੇ ਗੁਣ ਗਾਓ ਤਨ ਕਾ ਇਹ ਸਮਾਓ ਆਠ ਪਹਿਰ ਪ੍ਰਾਪੇਖੋ ਨੀਰਾ ਗਿਆਨ ਵਿਸੇ ਅੰਧੇਰਾ ਸੁਨ ਉਪਦੇਸ਼ ਹਿਰਦੇ ਬਸਾਵਹੁ ਛੇ ਨਾਨਕ ਬਲ ਪਾਓ ਹਲਤ ਪਲਤ ਦੋਇ ਲਿਓ ਸਵਾਰ ਨਾਮ ਅੰਤਰ ਉਤਾਰ ਪੂਰੇ ਗੁਰ ਕੀ ਪੂਰੀ ਦੀਖਿਆ ਮਨ ਬਸੇ ਤੇ ਸਾਚ ਪਰਿਕਿਆ ਮਨ ਤਨ ਨਾਮ ਜਪੋ ਲਿਵ ਲਾਏ ਦਰਦ ਮਨ ਤੇ ਪਹੁ ਜਾਏ ਸਚ ਵਾਪਾਰ ਕਰੋ ਵਾਪਾਰੀ ਨਿਵੇ ਖੇਪ ਕਮਾਏ ਏਕਾ ਟੇਕ ਰਖੋ ਮਨ ਮਾਹੇ ਕਬੋ ਨਾ ਆਵੇ ਜਾਏ ਤਿਸ ਤੇ ਦੂਰ ਕਹਾਂ ਕੋ ਜਾਏ ਰਾਖਣ ਹਾਰ ਤੇ ਆਏ ਨਿਰਭਉ ਜਪੈ ਸਗਲ ਭਉ ਮਿਟੈ ਕਿਰਪਾ ਤੇ ਪ੍ਰਾਣੀ ਛੁਟੈ ਜਿਸ ਪ੍ਰਭ ਰਾਖੇ ਤਿਸ ਨਾਹੀ ਦੁਖ ਜਪਤ ਮਨ ਹੋਤ ਸੁਖ ਚਿੰਤਾ ਜਾਏ ਮਿਟੈ ਅਹੰਕਾਰ ਜਨ ਕੋ ਕੋਈ ਨਾ ਪਹੁੰਚਨ ਹਾਰ ਸਿਰ ਉਪਰ ਠੰਡਾ ਗੁਰ ਸੂਰਾ ਕਾਤੇ ਕਾਰਜ ਪੂਰਾ ਮਤ ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ ਦਰਸ਼ਨ ਪੇਖ ਰੂਦਲ ਸ੍ਰੇਸ਼ਟ ਚਰਨ ਕਮਲ ਜਾ ਕੇ ਆਨੂਪ ਦਰਸ਼ਨ ਸੁੰਦਰ ਹਰ ਰੂਪ ਧਨ ਸੇਵਾ ਸੇਵਕ ਪਰਵਾਨ ਜਾਮੀ ਪੁਰਖ ਪ੍ਰਦਾਨ ਜਿਸ ਮਨ ਬਸੈ ਸੋ ਹੋਤ ਨਿਹਾਲ ਕੇ ਨਿਕਟ ਨਾ ਆਵਤ ਕਾਲ ਅਮਰ ਪਈ ਅਮਰਾ ਪਦ ਪਾਇਆ ਸਾਧ ਸੰਗ ਨਾਨਕ ਹਰ ਧਿਆਇਆ ਸਲੋਕ ਗਿਆਨ ਅੰਜਨ ਗੁਰ ਦਿਆ ਗਿਆਨ ਅੰਧੇਰ ਬਨਾਸ ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ ਸੁਰਪਦੀ ਸੰਤ ਸੰਗ ਅੰਤਰ ਪ੍ਰਭ ਡੀਠਾ ਕਰੂ ਕਾ ਲਾਗਾ ਮੀਠਾ ਸਗਲ ਸਿਮਿਗਰੀ ਏਕਸ ਘਟ ਮਾਹੇ ਨਾਨਾ ਰਿਸ਼ਟਾਏ ਨੌਨਿਧਿ ਅੰਮ੍ਰਿਤ ਪ੍ਰਭ ਕਾ ਨਾਮ ਹੀ ਮੈਂ ਇਸਕਾ ਵਿਸਰਾਮ ਸੁਨ ਸਮਾਦ ਅਨਹਤ ਹੈ ਨਾਦ ਨਾ ਜਾਈ ਅਚਰ ਵਿਸਮਾਰ ਤਿਨ ਦੇਖਿਆ ਜਿਸ ਆਪ ਦਿਖਾਏ ਕਿਤੇ ਜਨ ਸੋਜੀ ਪਾਏ ਸੋ ਅੰਤਰ ਸੋ ਬਾਹਰ ਅਨੰਤ ਘਟ ਵਿਆਪ ਰਿਹਾ ਭਗਵੰਤ ਧਰਨ ਮਾਹਿ ਆਕਾਸ ਪਿਆਲ ਲੋਕ ਪੂਰਨ ਪ੍ਰਤਪਾਲ ਬਨ ਤਿਨ ਪਰਬਤ ਹੈ ਪਾਰ ਬ੍ਰਹਮ ਅਸੀਂ ਆਗਿਆ ਤੈਸਾ ਕਰਮ ਪੌਣ ਪਾਣੀ ਬੈ ਸੰਤਰ ਮਾਹੇ ਪੁੰਤੈ ਦਿਸੇ ਸਮਾਏ ਤਿਸ ਤੇ ਭਿੰਨ ਨਹੀਂ ਕੋ ਠਾਉ ਪ੍ਰਸਾਦ ਨਾਨਕ ਸੁਖ ਪਾਏ ਵੇਦ ਪ੍ਰਾਣ ਸਿਮਰਤ ਮਹਿ ਦੇਖ ਸੂਨ ਖੇਤਰ ਮੈਂ ਏਕ ਬਾਣੀ ਪ੍ਰਭ ਕੀ ਸਭ ਕੋ ਬੋਲੇ ਆਪ ਡੋਲ ਨ ਕਬੂ ਡੋਲੇ ਸਰਬ ਕਲਾ ਕਰ ਖਿਲੇ ਖੇਲ ਨਾ ਪਾਈਏ ਗੁਣੇ ਅਮੋਲ ਸਰਬ ਜੋਤ ਮਹਿ ਜਾ ਕੀ ਜੋਤ ਹਰੇ ਹੋ ਸੁਆਮੀ ਓਤ ਪੋਤ ਗੁਰ ਪ੍ਰਸਾਦ ਭਰਮ ਕਾ ਨਾਸ ਕਦੇ ਮੈਂ ਓ ਵਿਸਾਸ ਸੰਤ ਜਨਾ ਕਾ ਪੇਖਣ ਸਾ ਬ੍ਰਹਮ ਜਨਾ ਕੇ ਹਿਰਦੇ ਸਭ ਧਰਮ ਸੰਤ ਜਨਾ ਸੁਣੈ ਸਭ ਬਚਨ ਸਰਬੇ ਆਪੀ ਰਾਮ ਸੰਗ ਰਚਨ ਜਿਨ ਜਾਤਾ ਤਿਸ ਕੀ ਇਹ ਰਹਿਤ ਸਤ ਵਚਨ ਸਾਧੂ ਸਭ ਕਹਿਤ ਜੋ ਜੋ ਹੋਏ ਸੋਈ ਸੁਖ ਮਾਨੈ ਕਰਾਵਨ ਹਾਰ ਪ੍ਰਭ ਜਾਣੇ ਅੰਤਰ ਬਸੇ ਬਾਹਰ ਪੀ ਉਹੀ ਦਰਸ਼ਨ ਦੇਖ ਸੰਮੋਹੀ ਆਪ ਸਤ ਕੀਆ ਸਭ ਸਤ ਪ੍ਰਾਪਤੇ ਸਗਲੀ ਉਤਪਾਦ ਤਿਸ ਭਾਵੇ ਤਾਂ ਕਰੇ ਵਿਸਥਾਰ ਭਾਵੇ ਤਾਂ ਏਕੰਕਾਰ ਅਨ ਕਲਾ ਲਖੀ ਨਹਿ ਜਾਏ ਭਾਵੇ ਤਿਸ ਲਏ ਮਲਾਏ ਕਵਨ ਨਿਕਟ ਕਵਨ ਕਹੀਏ ਦੂਰ ਵੇ ਆਪ ਆਪ ਭਰਪੂਰ ਅੰਤਰਗਤ ਜਿਸ ਆਪ ਜਨਾਏ ਤੇ ਜਨ ਆਪ 부ਝਾਏ ਸਰਬ ਭੂਤ ਆਪ ਵਰਤਾਰਾ ਸਰਬ ਲੈਣਾ ਪੇਖਣ ਹਾਰਾ ਸਗਲ ਸਮਗਰੀ ਜਾ ਕਾ ਤਨਾ ਪਨ ਜਾਸਾ ਆਪੀ ਸੁਨਾ ਆਵਣ ਜਾਨਕ ਖੇਲ ਬਣਾਇਆ ਆਗਿਆਕਾਰੀ ਕੀਨੀ ਮਾਇਆ ਸਭ ਕੇ ਮਦ ਅਲਿਪਤੋ ਰਹੇ ਕਿਛ ਕਹਿਣਾ ਸੋ ਆਪੇ ਕਹੇ ਆਗਿਆ ਆਵੇ ਆਗਿਆ ਜਾਏ ਨਾਨਕ ਜਾ ਪਾਵੇ ਤਨ ਲੈ ਸਮਾਏ ਇਸ ਤੇ ਹੋਏ ਸੁਨਾਹੀ ਬੁਰਾ ਰੇ ਕਹੋ ਕਿਨੇ ਕਛ ਕਰਾ ਆਪ ਭਲਾ ਕਰਤੂਤ ਅਤਨੀਕੀ ਆਪੇ ਜਾਣੇ ਆਪਣੇ ਜੀ ਕੀ ਆਪ ਸਾਚ ਧਾਰੀ ਸਭ ਸਾਚ ਬੋਧ ਬੋਧ
ਤਾਕੀ ਗਤਮਿਤ ਕਹੀ ਨ ਜਾਏ। ਸਰ ਹੋਏ ਤਾ ਸੋਜੀ ਪਾਏ। ਤਿਸ ਕਾ ਕੀਆ ਸਭ ਪਰਵਾਨ। ਪ੍ਰਸਾਦ ਨਾਨਕੇ ਹੋ ਜਾਣ। ਜੋ ਜਾਣੇ ਤੇ ਸਦਾ ਸੁਖ ਹੋਏ। ਆਪ ਮਿਲਾਏ ਲੈ ਪ੍ਰਭ ਸੋਏ। ਉਹ ਧਨਵੰਤ ਕੁਲਵੰਤ ਪਤਵੰਤ। ਜੀਵਨ ਮੁਕਤ ਜਿਸ ਰੇ ਭਗਵੰਤ। ਧਨ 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 ਜਨ ਆਇਆ। ਪ੍ਰਸਾਦ ਸਾ ਜਗਤ ਰਾਇਆ। ਜਨ ਆਵਣ ਕਾ ਇਹ ਸਵਾਉ। ਜਨ ਕੇ ਸੰਗ ਚੇਤੇ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸ਼ਲੋਕ ਪੂਰਾ ਪ੍ਰਭ ਆਰਾਧਿਆ। ਰਾਜਾ ਕਾ ਨਾਮ ਨਾਨਕ ਪੂਰਾ ਪਾਇਆ। ਪੂਰੇ ਕੇ ਗੁਣ ਗਾਓ। ਅਸ਼ਟਪਦੀ ਪੂਰੇ ਗੁਰ ਕਾ ਸੁਨ ਉਪਦੇਸ਼। ਬ੍ਰਹਮ ਨਿਕਟ ਕਰ ਏਕ। ਸਾਥ ਸਾਥ ਸਿਮਰਹੁ ਗੋਬਿੰਦ। ਅੰਤਰ ਕੀ ਉਤਰੇ ਚਿੰਤ। ਆਸਾ ਨਿਤ ਤਿਆਗਹੁ ਤਰੰਗ। ਜਨਾ ਕੀ ਧੂਰ ਮਨ ਮੰਗ। ਆਪ ਛੋਟ ਬੇਨਤੀ ਕਰਹੁ। ਸਾਗਰ ਸਾਗਰ ਕਰੋ। ਹਰ ਧਨ ਕੇ ਪਰ ਲਿਓ ਭੰਡਾਰ। ਗੁਰ ਪੂਰੇ ਨਮਸਕਾਰ। ਖੇਮ ਕੁਸਲ ਸਹਿਜ ਆਨੰਦ। ਸੰਗ ਭਜ ਪਰਮਾਨੰਦ। ਨਰਕ ਨਿਵਾਰ ਉਧਾਰਹੁ ਜੀਉ। ਗੋਬਿੰਦ ਅੰਮ੍ਰਿਤ ਰਸ ਪੀਓ। ਚਿਤ ਚਿਤਵਹੁ ਨਾਰਾਇਣ ਏਕ। ਏਕ ਰੂਪ ਜਾਕੇ ਅੰਗ ਏਕ। ਗੋਪਾਲ ਦਮੋਦਰ ਦੀਨ ਦਿਆਲ। ਭੰਜਨ ਪੂਰਨ ਕਿਰਪਾਲ। ਸਿਮਰ ਸਿਮਰ ਨਾਮ ਬਾਰੰਬਾਰ। ਨਾਨਕ ਜੀ ਕਾ ਇਹ ਆਧਾਰ। ਉੱਤਮ ਸ਼ਲੋਕ ਸਾਧ ਕੇ ਬਚਨ। ਮਲੀਕ ਲਾਲ ਇਹ ਰਤਨ। ਸੁਣਤ ਕਮਾਵਤ ਹੋਤ ਉਧਾਰ। ਤੇਰੇ ਲੋਕੇ ਨਿਸਤਾਰ। ਸਫਲ ਜੀਵਨ ਸਫਲਤਾ ਕਾ ਸੰਗ। ਕੇ ਮਨ ਲਾਗਾ ਹਰ ਰੰਗ। ਜੈ ਜੈ ਸ਼ਬਦ ਅਨਾਹਦ ਵਾਜੈ। ਆਨੰਦ ਕਰੇ ਪ੍ਰਭ ਗਾਜੇ। ਪ੍ਰਗਟੇ ਗੋਪਾਲ ਮਹਾਂਤ ਕੈ ਮਾਥੇ। ਰੋਦਰੇ ਦਿਨ ਤੇ ਸਾਥੇ। ਸਰਨ ਜੋਗ ਸੁਣ ਸਰਣੀ ਆਏ। ਕਿਰਪਾ ਪ੍ਰਭ ਆਮਿ ਲਾਏ। ਮਿਟ ਗਏ ਬੈਰ ਭਏ ਸਵਰੇਨ। ਅੰਮ੍ਰਿਤ ਨਾਮ ਸਾਧ ਸੰਗ ਲੈਨ। ਸੋ ਪ੍ਰਸੰਨ ਭਏ ਗੁਰਦੇਵ। ਪੂਰਨ ਹੋਈ ਸੇਵਕ ਕੀ ਸੇਵਾ। ਆਲ ਜੰਜਾਲ ਬਿਕਾਰ ਤੇ ਰਹਤੇ। ਰਾਮ ਨਾਮ ਸੁਨ ਰਸਨਾ ਕਹਤੇ। ਕਰ ਪ੍ਰਸਾਦ ਦਇਆ ਪ੍ਰਭ ਧਾਰੀ। ਨਾਨਕ ਨਿਭੀ ਖੇਪ ਹਮਾਰੀ। ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਜਾਣੇ ਕਾਗਰ ਜੀਤ। ਸੁਖਮਣੀ ਸਹਿਜ ਗੋਬਿੰਦ ਗੁਰ ਨਾਮ। ਜਿਸ ਮਨ ਬਸੇ ਸੋ ਹੋਤ ਨਿਵਾਨ। ਸਰਬ ਇੱਛਾ ਤਾਕੀ ਪੂਰਨ ਹੋਏ। ਦਾਨ ਪੁਰਖ ਪ੍ਰਗਟ ਸਭ ਲੋਏ। ਸਭ ਤੇ ਊਚ ਪਾਏ ਅਸਥਾਨ। ਨ ਹੋਏ ਆਵਨ ਜਾਨ। ਹਰ ਤਨ ਖਾਟ ਚੱਲੇ ਜਨ ਸੋਏ। ਨਾਨਕ ਜਿਸੇ ਪ੍ਰਾਪਤ ਹੋਏ। ਖੇਮ ਸਾਂਤ ਰਿੱਧ ਨਵ ਨਿੱਧ। ਗਿਆਨ ਸਰਬ ਤੈ ਸਿੱਧ। ਵਿਦਿਆ ਤਪ ਜੋਗ ਪ੍ਰਭ ਧਿਆਨ। ਸ੍ਰੇਸ਼ਟ ਉੱਤਮ ਇਸ਼ਨਾਨ। ਚਾਰ ਪਦਾਰਥ ਕਮਲ ਪ੍ਰਗਾਸ। ਕੇ ਮਨ ਸਗਲ ਤੇ ਉਦਾਸ। ਸੁੰਦਰ ਚਤਰ ਤਤ ਕਾ ਬੇਤਾ। ਦਾਸੀ ਏਕ ਦੇਸ ਤੇਤਾ। ਇਹ ਫਲ ਤਿਸ ਜਨ ਕੇ ਮੁਖ ਭਾਨੇ। ਨਾਨਕ ਨਾਮ ਬਚਨ ਮਨ ਸੁਨੇ। ਇਹੋ ਨਿਦਾਨ ਜਪੈ ਮਨ ਕੋਏ। ਸਭ ਜੁਗ ਮਹਿ ਤਾਕੀ ਗੁਣ ਗੋਬਿੰਦ ਨਾਮ ਧੁਨ ਬਾਣੀ। ਸਿਮਰਤ ਸਾਸਤਰ ਵੇਦ ਵਖਾਣੀ। ਸਗਲ ਮਤਾਤ ਕੇਵਲ ਹਰ ਨਾਮ। ਗੋਬਿੰਦ ਭਗਤ ਕੈ ਮਨ ਵਿਸਰਾਮ। ਕੋਟ ਅਪਰਾਧ ਸਾਧ ਸੰਗ ਮੀਟੇ। ਕਿਰਪਾ ਤੇ ਜਮ ਤੇ ਛੂਟੇ। ਜਾ ਕੇ ਮਸਤਕ ਸਾਧ ਸਾਰਣ ਨਾਨਕ ਤੇ ਆਏ। ਜਿਸ ਮਨ ਬਸੈ ਸੁਣੈ ਲਾਏ ਪ੍ਰੀਤ। ਤਿਸ ਜਨ ਆਵੇ। ਹਰ ਪ੍ਰਭ ਚੀਤ। ਜਨਮ ਮਰਨ ਤਾ ਕਾ ਦੁਖ ਨਿਵਾਰੇ। ਦੁਲੱਭ ਤਤ ਕਾਲ ਉਦਾਰੇ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ। ਨਾਮ ਮਨ ਮਾਹੇ ਸਮਾਨੀ।
ਦੁਖ ਰੋਗ ਬਿਨ ਸੇ ਪੈ ਭਾਰਮ, ਸਾਧ ਨਾਮ ਨਿਰਮਲ ਸਭ ਤੇ ਊਚ ਤਾਕੀ ਸੋਭਾ, ਨਾਨਕ ਇਹ ਗੁਣ ਸਭ ਤੇ ਊਚ ਤਾਕੀ ਸੋਭਾ ਬਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕਰ ਤੁਮ ਪਹਿ ਅਰਦਾਸ। ਸੂਤਰਧਾਰੀ ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਮੇਤ ਤੁਮਹੀ ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣ ਮੇਰਾ ਵਾਹਿਗੁਰੂ। ਬੋਲਣਾ ਜੀ ਵਾਹਿਗੁਰੂ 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 ਜੀ। ਇੱਕ ਓੰਕਾਰ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੋਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰਾਓ, ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ, ਘਰ ਨ ਆਉਣ ਦੇ ਆਵੈ ਧਾਏ, ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ, ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਵਰੂਪ ਧੰਨ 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 ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਉਪਦੇਸ਼ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ। ਆਪ ਜੀ ਦੇ ਸਾਜ ਨਿਵਾਜੇ ਪੰਜ ਪਿਆਰੀ, ਚਾਰ ਸਾਹਿਬਜ਼ਾਦੇ, 40 ਮੁਕਤੇ ਹਠੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਕੀ ਛਕਿਆ, ਦੇਖ ਚਲਾਈ ਤੇਗ ਵਾਹੀ, ਦੇਖ ਕੇ ਅਨਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਵਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਹਿਆ। ਤਿਨਾਂ ਪੁਰਾਤਨ ਅਤੇ ਵਰਤਮਾਨ ਸਮੇਂ ਦੇ ਸਮੂਹ ਸ਼ਹੀਦ ਸਿੰਘ ਸਿੰਘਣੀਆਂ ਭਜੰਗੀਆਂ ਮਹਾਂਪੁਰਖਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ। ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਖਿਆ ਰਿਆਇਤ। ਦੇਗ ਤੇਗ ਪਤਿ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਖਾਲਸਾ ਜੀ ਸਾਹਿਬ ਬੋਲਣਾ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੀਹ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੂ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਆਟਲ। ਧਰਮ ਕਾ ਜੈ ਜੈਕਾਰ ਖਾਲਸਾ ਜੀ ਸਾਹਿਬ ਬੋਲਣਾ ਜੀ।
ਆਪ ਜੀ ਦੇ ਸਿੱਖਾਂ ਦਾ ਮਨ ਨੀਵਾ, ਮਤ ਉੱਚੀ, ਮਤ ਪਾਦੇ ਰਾਖੀ। ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ, ਦਾਤਾਰ ਪਿਤਾ ਜੀਓ। ਸਰਬੱਤ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੈ ਨਿਮਾਣਿਆਂ ਦੇ ਮਾਣ, ਸਤਿਗੁਰੂ ਨਿਤਾਣਿਆਂ ਦੇ ਤਾਨ, ਨਿਉਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਧੰਨ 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 ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀਓ ਮਹਾਰਾਜ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ। ਗੁਰਤਾ ਗੱਦੀ ਤੇ ਸੁਭਾਏ ਮਾਨ, ਚਾਵਰ ਛਾਤਰ ਤਖਤ ਜੀ ਦੇ ਮਾਲਕ। ਯਾਹਰਾ ਜਹੂਰ ਹਾਜਰਾ ਹਜੂਰ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਵਰੂਪ। ਧੰਨ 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 ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਅਰਦਾਸ ਹੈ ਪਾਤਸ਼ਾਹ ਜੀਓ। ਧੰਨ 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 ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ। ਆਪ ਜੀ ਨੇ ਆਪਣੇ ਖਾਲਸੇ ਪੰਥ ਦੇ ਬੇਅੰਤ ਬਖਸ਼ਿਸ਼ਾਂ ਕੀਤੀਆਂ ਨੇ ਪਾਤਸ਼ਾਹ ਜੀਓ। ਖਾਲਸੇ ਪੰਥ ਨੂੰ ਹੋਲੇ ਮੁਹੱਲੇ ਦੀ ਬਖਸ਼ਿਸ਼ ਕਰਕੇ ਆਪ ਜੀ ਨੇ ਨਵਾਜਿਆ ਹੈ। ਖਾਲਸਾਈ ਜਾਹੋ ਜਲਾਲ ਦੇ ਪ੍ਰਤੀਕ ਹੋਲੇ ਮੁਹੱਲੇ ਦੇ ਪਵਿੱਤਰ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਆਪ ਜੀ ਦੀ ਪਾਵਨ ਹਾਜ਼ੂਰੀ ਅੰਦਰ ਸਜਾਏ ਗਏ। ਸਜੇ ਹੋਏ ਦੀਵਾਨਾਂ ਦੇ ਅੰਦਰ ਪਾਵਨ ਗੁਰਬਾਣੀ ਕੀਰਤਨ ਹੋਇਆ, ਗੁਰਮਤਿ ਵਿਚਾਰਾਂ, ਕਥਾ ਵਿਚਾਰਾਂ, ਸ਼ਬਦ ਵਿਚਾਰਾਂ ਹੋਈਆਂ ਪਾਤਸ਼ਾਹ ਜੀਓ। ਇਸ ਵਕਤ ਆਪ ਜੀ ਦੀ ਹਾਜ਼ੂਰੀ ਵਿੱਚ ਸੰਗਤਾਂ ਵੱਲੋਂ ਬੈਠ ਕਰਕੇ ਰਲ ਮਿਲ ਕਰਕੇ ਆਪ ਜੀ ਦੀ ਪਾਵਨ ਗੁਰਬਾਣੀ ਧੁਰ ਕੀ ਬਾਣੀ ਆਈ, ਤਿੰਨ ਸਗਲੀ ਚਿੰਤ ਮਿਟਾਈ। ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਸੰਗਤੀ ਰੂਪ ਵਿੱਚ ਕੀਤੇ ਗਏ ਪਾਤਸ਼ਾਹ ਜੀਓ। ਸਮੁੱਚੀ ਸੇਵਾ ਨਿਭਾਉਂਦੇ ਆ ਆਪ ਜੀ ਦੇ ਸੇਵਕਾਂ ਪਾਸੋਂ ਸੰਗਤਾਂ ਪਾਸੋਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਅੱਗੇ ਵਾਸਤੇ ਸਮਤ ਬਖਸ਼ਣੀ ਪਾਤਸ਼ਾਹ ਜੀਓ। ਪੜੀ ਸੁਣੀ ਬਾਣੀ ਕਥਾ ਕੀਰਤਨ ਦਾ ਫਲਾ ਭਾਵ ਆਈਆਂ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ, ਆਈਆਂ ਹੋਈਆਂ ਸੰਗਤਾਂ ਦੀਆਂ ਹਾਜ਼ਰੀਆਂ ਭਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਦਰੋਂ ਘਰੋਂ ਗੁਰਸਿੱਖੀ ਦਾ ਨਾਮਦਾਨ ਸਿਦਕ ਭਰੋਸਾ ਬਖਸ਼ਿਸ਼ ਕਰਕੇ ਨਿਹਾਲ ਕਰਨਾ ਜੀਓ। ਸਮੂਹ ਸੰਗਤਾਂ ਦੇ ਘਰਾਂ ਵਿੱਚ ਸਲੂਕ ਤਪਾਕ ਏਕਤਾ ਸ਼ਾਂਤੀ ਤੰਦਰੁਸਤੀਆਂ ਦੀ ਦਾਤ ਬਖਸ਼ਿਸ਼ ਕਰਨੀ, ਦਰ ਘਰ ਦਾ ਚਰਨਾਂ ਦਾ ਪ੍ਰੇਮ ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਗੁਰਸਿੱਖੀ ਜੀਵਨ ਬਖਸ਼ਣਾ, ਬਖਸ਼ੀ ਹੋਈ ਸਿੱਖੀ ਨੂੰ ਅੰਤਲੇ ਸਵਾਸਾਂ ਤੱਕ ਨਿਭਾਉਣਾ ਜੀਓ। ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਨਾਮ ਬਾਣੀ ਸੇਵਾ ਸਿਮਰਨ ਗੁਰਸਿੱਖੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਮਾਂ-ਬਾਪ ਦੇ ਆਗਿਆਕਾਰ ਬਣਾਉਣਾ, ਵਿਦਿਆ ਪੜ੍ਹਾਈ ਵਿੱਚ ਤਰੱਕੀਆਂ ਦੀ ਦਾਤ ਬਖਸ਼ਿਸ਼ ਕਰਕੇ ਨਿਵਾਜਣਾ ਪਾਤਸ਼ਾਹ ਜੀਓ। ਸਮੂਹ ਸੰਗਤਾਂ ਵੱਲੋਂ ਤਾਨ ਮਾਨ ਧਨ ਕਰਕੇ ਬੇਅੰਤ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਆਪ ਜੀ ਨੇ ਸਭਨਾਂ ਦੀਆਂ ਸੇਵਾਵਾਂ ਥਾਂ ਪਾਉਣੀਆਂ, ਦਰੋਂ ਘਰੋਂ ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਵਾਜਣਾ ਜੀਓ। ਕਿਸ ਹੀ ਕੋਈ ਕੋਏ ਮਝ ਨਿਬਾਣੀ ਇੱਕ ਤੂੰ, ਕਿਉਂ ਨਾ ਮਰੀਜੈ ਰੋਏ, ਜਾ ਲਗ ਚਿਤ ਨ ਆਵਹੀ। ਕਿਸੇ ਨੂੰ ਕਿਸੇ ਦਾ ਆਸਰਾ ਹੋਵੇਗਾ, ਕਿਸੇ ਨੂੰ ਕਿਸੇ ਦਾ। ਆਪ ਜੀ ਦੇ ਨਿਮਾਣੇ ਨਿਤਾਣੇ ਸਿੱਖਾਂ ਨੂੰ ਕੇਵਲ ਤੇ ਕੇਵਲ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਹੈ। ਆਪਣੇ ਚਰਨਾਂ ਵਿੱਚ ਆਇਆਂ ਦੀ ਲਾਜ ਰੱਖਿਓ, ਖਾਲੀ ਨਾ ਮੋੜਿਓ, ਝੋਲੀਆਂ ਭਰ ਕੇ ਨਿਵਾਜਿਓ। ਮਨੋ ਕਾਮਨਾਵਾਂ ਭਾਵਨਾਵਾਂ ਸਾਰੀਆਂ ਸੰਗਤਾਂ ਦੀਆਂ ਆਪ ਜੀ ਪੂਰੀਆਂ ਕਰਿਓ ਪਾਤਸ਼ਾਹ ਜੀਓ। ਰਹਿਮਤਾਂ ਨਾਲ ਨਿਵਾਜਣਾ ਆਪ ਜੀ ਦੀ ਕਿਰਪਾ ਦੇ ਸਦਕਾ। ਸੋ ਨਵੇਂ ਦਰਬਾਰਾਂ ਦੀਆਂ ਸੇਵਾਵਾਂ ਚੱਲ ਰਹੀਆਂ, ਆਪ ਜੀ ਨੇ ਚੜ੍ਹਦੀ ਕਲਾ ਕਰਨ ਦੀ ਨਿਰਵਿਘਨਤਾ ਸਹਿ ਸੰਪੂਰਨ ਕਰਵਾਉਣੀਆਂ। ਸਮੂਹ ਖਾਲਸਾ ਪੰਥ ਦੀਆਂ ਚੜ੍ਹਦੀਆਂ ਕਲਾ ਕਰਨੀਆਂ, ਜਥੇ ਸੰਗਤ ਦੀਆਂ ਇਸ ਸਥਾਨ ਦੀਆਂ ਚੜ੍ਹਦੀਆਂ ਕਲਾ ਕਰਨੀਆਂ ਪਾਤਸ਼ਾਹ ਜੀਓ। ਸਰਬੱਤ ਦਾ ਭਲਾ ਕਰਨਾ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀਓ। ਇਸੇ ਤਰ੍ਹਾਂ ਅੱਗੇ ਵਾਸਤੇ ਵੀ ਨਾਮ ਬਾਣੀ ਗੁਰਬਾਣੀ ਦੇ ਜਾਪ ਕਰਨ ਦਾ ਬਾਲ ਉਦਮ ਉਤਸ਼ਾਹ ਬਖਸ਼ਿਸ਼ ਕਰਨਾ ਜੀਓ। ਗਰੀਬ ਨਵਾਜ਼ ਸਤਿਗੁਰੂ ਪਾਤਸ਼ਾਹ ਜੀਓ ਦਰ ਘਰ ਦੇ ਸੇਵਕ ਪਰਿਵਾਰ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਸਜ ਕਰਕੇ ਹਾਜ਼ਰ ਹੈ। ਤਿਆਰੀ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਅੱਗੇ ਵਾਸਤੇ ਸਮਤ ਬਖਸ਼ਣੀ ਆਪ ਜੀ ਕਿਰਪਾ ਕਰੋ। ਕਰੀ ਪਾਕ ਸਾਲ ਸੋਚ ਪਵਿੱਤਰਾ ਹੁਣ ਲਾਵੋ, ਭੋਗ ਹਰ ਰਾਏ ਆਪ ਜੀ ਪ੍ਰਸੰਨ ਹੋ ਕਰਕੇ ਭੋਗ ਲਾਓ ਜੀ। ਭੋਗ ਲੱਗਿਆ ਪ੍ਰਸ਼ਾਦ ਸੰਗਤ ਵਿੱਚ ਵਰਤੇ, ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ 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 ਜਪਣਾ ਕਰੇ ਪਾਤਸ਼ਾਹ ਜੀਓ। ਜਿਸ ਭਾਵਨਾ ਨੂੰ ਲੈ ਕਰਕੇ ਪਰਿਵਾਰ ਨੇ
ਦੇਗਾਂ ਦੀ ਸੇਵਾ ਕੀਤੀ ਸੋ ਭਾਵਨਾਵਾਂ ਕਾਮਨਾਵਾਂ ਆਪ ਜੀ ਨੇ ਸੇਵਕ ਪਰਿਵਾਰ ਦੀਆਂ ਪੂਰੀਆਂ ਕਰਨੀਆਂ। ਅੰਦਰੋਂ ਕਰੋ ਰਹਿਮਤਾਂ ਨਾਲ ਨਿਵਾਜਣਾ। ਸੇਵਕ ਪਰਿਵਾਰ ਦੇ ਕਾਰਜ ਰਾਸ ਕਰਨੇ, ਨਾਮ ਬਾਣੀ ਸਤ ਸੰਗਤ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਵਾਜਣਾ। ਪਾਤਸ਼ਾਹ ਜੀਓ ਆਪ ਜੀ ਕਿਰਪਾ ਕਰੋ, ਗੁਰਬਾਣੀ ਦੇ ਚੱਲ ਰਹੇ ਪ੍ਰਵਾਹਾਂ ਵਿੱਚੋਂ ਪਾਵਨ ਸ੍ਰੀ ਮੁਖਵਾਕ ਬਖਸ਼ਿਸ਼ ਕਰਕੇ ਨਿਹਾਲ ਕਰੋ। ਹੁਕਮ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਜੀ। ਸਹੀ ਗੁਰਮੁਖ ਪਿਆਰਿਆਂ ਦਾ ਮੇਲ ਕਰਾਵੋ, ਜਿਨ੍ਹਾਂ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲੀ ਗੌੜਾ ਮਹੱਲਾ ਪੰਜਵਾ। ਮਨ ਤਨ ਬਸ ਰਹੇ ਗੋਪਾਲ, ਦੀਨ ਬਾਂਧਵ ਭਗਤ ਵਸ਼ਲ, ਸਦਾ ਸਦਾ ਕਿਰਪਾਲ ਰਹਾਉ। ਆਦਿ ਅੰਤੇ ਮਦ ਤੂੰ ਹੈ, ਪ੍ਰਭ ਬਿਨਾ ਨਾਹੀ ਕੋਏ। ਪੂਰ ਰਹਿਆ ਸਗਲ ਮੰਡਲ, ਏਕ ਸੁਆਮੀ ਸੋਏ। ਕਰਨ ਹਰ ਜਸ ਨੇਤਰ ਦਰਸ਼ਨ, ਰਸਨ ਹਰ ਗੁਣ ਗਾਓ। ਬਲਿਹਾਰ ਜਾਏ ਸਦਾ ਨਾਨਕ, ਦੇਹੋ ਆਪਣਾ ਨਾਉ। ਮਾਲੀ ਗੌੜਾ ਬਾਣੀ ਭਗਤ ਨਾਮਦੇਵ ਜੀ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਓ ਰਾਮ ਬੇਨ ਬਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ। ਮਾਵਲੀ ਧੰਨ ਧੰਨ ਕ੍ਰਿਸ਼ਨ ਓਢੈ ਕਾਂਬਲੀ। ਧੰਨ ਧੰਨ ਤੂੰ ਮਾਤਾ ਦੇਵ ਕੀ ਜੈ, ਗ੍ਰਹਿ ਰਮਈਆ ਕਬਲਾਪਤੀ। ਧੰਨ ਧੰਨ ਬਨ ਖੰਡ ਬਿੰਦਰਾ ਬਨਾ, ਜੈ ਖੇਲੇ ਸ੍ਰੀ ਨਾਰਾਇਣਾ। ਬੇਨ ਬਜਾਵੇ ਗੋਦਨ ਚਰੈ, ਨਾਮੇ ਕਾ ਸੁਆਮੀ ਆਨੰਦ ਕਰੈ। मेरो बाप माधो तू धन कैसों, साबलियो बीठ लाए रहाओ। कर धरे चक्र बैकुंठ ते आए, गज हस्ती के प्राण उधारियले। दो शासन की सभा द्रौपदी, अंबर ले उबारियले। गौतम नार हल्या तारी पावन केतक तारियले। ऐसा अजात नाम देव, तो सिरनागत आइले। सब घट राम बोले, ਰਾਮਾ ਬੋਲੇ ਰਾਮ ਬਿਨਾ ਕੋ ਬੋਲੇ। ਵਾਹਿਗੁਰੂ ਜੀ। ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਉਤਰਾਇਆ। ਅਹੰਕਾਰੀਆ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛਡਾਇਆ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੋ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ ਰਹਾਉ। ਜਾਤ ਮਹਿ ਜੋਤ, ਜੋਤ ਮਹਿ ਜਾਤਾ। ਅਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ। ਜਿਤ ਬਹਿ ਸਰਬ ਸੰਭਾਲੇ, ਵਾਜੇ ਤੇਰੇ ਨਾਦ ਅਨੇਕ ਅਸੰਖਾ। ਕੀਤੇ ਤੇਰੇ ਵਾਵਣ ਹਾਰੇ, ਕੀਤੇ ਤੇਰੇ ਰਾਗ ਪਰੀ ਸਿਉ ਕਹੀਐ। ਕੀਤੇ ਤੇਰੇ ਗਾਵਣ ਹਾਰੇ, ਗਾਵਣ ਤੁਧਨੋ ਪਵਨ ਪਾਣੀ ਬੈ ਸੰਤਰ। ਗਾਵੇ ਰਾਜਾ ਧਰਮ ਦੁਆਰੇ,
ਗਾਵਣ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਗਾਵਣ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਗਾਵਣ ਤੁਧਨੋ ਇੰਦਰ ਇੰਦਰਾਸਨ ਬੈਠੇ, ਦੇਵਤਿਆ ਦਰ ਨਾਲੇ। ਗਾਵਣ ਤੁਧਨੋ ਸਿੱਧ ਸਮਾਧੀ ਅੰਦਰ, ਗਾਵਣ ਤੁਧਨੋ ਸਾਧ ਵਿਚਾਰੇ। ਗਾਵਣ ਤੁਧਨੋ ਜਤੀ ਸਤੀ ਸੰਤੋਖੀ, ਗਾਵਣ ਤੁਧਨੋ ਵੀਰ ਕਰਾਰੇ। ਗਾਵਣ ਤੁਧਨੋ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾ ਨਾਲੇ। ਗਾਵਣ ਤੁਧਨੋ ਮੋਹਣਿਆ ਮਨ ਮੋਹਨ, ਸੁਰਗ ਮਾਛ ਪਏ ਆਲੇ। ਗਾਵਣ ਤੁਧਨੋ ਰਤਨੋ ਪਾਏ ਤੇਰੇ, 68 ਤੀਰਥ ਨਾਲੇ। ਗਾਵਣ ਤੁਧਨੋ ਜੋਧ ਮਹਾ ਬਲ ਸੂਰਾ, ਗਾਵਣ ਤੁਧਨੋ ਖਾਣੀ ਚਾਰੇ। ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰੱਖੇ ਤੇਰੇ ਧਾਰੇ। ਸੇ ਤੁਧਨੋ ਗਾਵਨ ਜੋ ਤੁਧ ਭਾਵਨ, ਰੱਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚੇਤਨ ਆਵਨ। ਨਾਨਕ ਕਿਆ ਵਿਚਾਰੇ, ਸੋਈ ਸੋਈ ਸਦਾ ਸੱਚ ਸਾਹਿਬ। ਸਾਚਾ ਸਾਚੀ ਨਾਈ, ਹੈ ਭੀ ਹੋਸੀ ਜਾਏ ਨਾ ਜਾਸੀ। ਰਚਨਾ ਜਿਨ ਰਚਾਈ, ਰੰਗੀ ਰੰਗੀ ਭਾਤੀ। ਕਰ ਕਰ ਜਿਣਸੀ, ਮਾਇਆ ਜਿਨ ਉਪਾਈ। ਕਰ ਕਰ ਦੇਖੈ ਕੀਤਾ ਆਪਣਾ, ਜੋ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤ ਸਾਹੋ ਸਾਹਾ ਪਤ ਸਾਹਿਬ, ਨਾਨਕ ਰਹਿਣ ਰਜਾਈ। ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ, ਗੁਣੀ ਗਹੀਰਾ। ਕੋਏ ਨਾ ਜਾਣੈ ਤੇਰਾ ਕੀਤਾ, ਕੇਵਡ ਚੀਰਾ ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿ ਨ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆ, ਸਿੱਧਾਂ ਪੁਰਖਾਂ ਕੀਆਂ ਵਡਿਆਈਆ। ਤੁਧ ਬਿਨ ਸਿੱਧੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੋਂ ਦੇਹ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨਹਾਰਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਓ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਈ ਚੱਲੀਐ ਦੂਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਏ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥੱਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੁਕੈ ਭੋਗ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਜੇ ਵਡਿਆਪ ਤੇ ਵਡ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ। ਖਸਮ ਵਸਾਰਹਿ ਤੇ ਕਮਜਾਤ, ਨਾਨਕ ਨਾਵੇ ਬਾਜ ਸਨਾਤ। ਰਾਗ ਗੂਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨੋ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ, ਮੋਕੋ RAM ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ,
ਹਰ ਕੀਰਤ ਹਮਰੀ ਰਹਿ ਰਾਸ ਰਹਾਉ। ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਦਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਸ ਹੈ, ਮਿਲ ਸੰਗਤ ਗੁਣ ਪਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੂਜਰੀ ਮਹੱਲਾ ਪੰਜਵਾ। ਕਾਹੇ ਰੇ ਮਨ ਚਿਤ ਵਹਿ ਉਦਮ, ਜਾ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮਹਿ ਜੰਤੂ ਪਾਏ, ਤਾ ਕਾਰਜਕ ਆਗੈ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ ਰਹਾਉ। ਜਾਨਨ ਪਿਤਾ ਲੋਕ ਸੁਤ ਬਨਤਾ, ਕੋਇ ਨਾ ਕਿਸ ਕੀ ਧਰਿਆ। ਸਿਰ ਸਿਰ ਰਿਜਕ ਸੰਭਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਊਡੇ ਊਡ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਸ਼ਰਿਆ। ਤਿਨ ਕਵਣ ਖਿਲਾਵੈ ਕਵਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ ਦਾਸ ਆਸਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾ ਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਇੱਕ ਓੰਕਾਰ, ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮਾ ਅਗਮ ਅਪਾਰਾ। ਸਭ ਧਿਆਵਹਿ ਸਭ ਧਿਆਵਹਿ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵਹੁ ਸੰਤਹੁ ਜੀ, ਸਭ ਦੁਖ ਵਿਸਾਰਨਹਾਰਾ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਚੋਜ ਵਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਾਂ ਤੁਧ ਬਿਨ ਅਵਰ ਨਾ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵੈ ਹੈ ਜੋ ਸੇਵੈ ਤੁਧ ਜੀ, ਜਨ ਨਾਨਕ ਤਿਨ ਕੁਰਬਾਨਾ। ਹਰ ਧਿਆਵਹਿ ਹਰ ਧਿਆਵਹਿ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਸੇ ਮੁਕਤ ਭਏ, ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਧਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਸਲਾਹਣ ਤੁਧ ਜੀ, ਹਰ ਅਨਕ ਅਨੇਕ ਅਨੰਤਾ। ਤੇਰੀ ਅਨਕ ਕਰਹਿ ਹਰ ਪੂਜਾ ਜੀ, ਤਪ ਤਪਹਿ ਜਪਹਿ ਬੇਅੰਤਾ। ਤੇਰੇ ਅਨੇਕ ਪੜਹਿ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ।
ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰਿ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੀਵੜ ਅਵਰ ਨਾ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਵੇਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ, ਜੋ ਸਭ ਸੇ ਕਾ ਜਾਣ ਹੋਈ। ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਂਡਾ ਸਾਈ, ਜੋ ਤਉ ਭਾਵੈ ਸੋਈ ਥੀਸੀ। ਜੋ ਤੂੰ ਦੇਹ ਸੋਈ ਹਉ ਪਾਈ ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਉ ਸਭ ਤੁਝ ਹੀ ਮਾਹੇ, ਤੁਧ ਬਿਨ ਦੂਜਾ ਕੋਈ ਨਾਹੇ। ਤੂੰ ਦਰਿਆਉ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੇ। ਜੀ ਜੰਤ ਸਭ ਤੇਰਾ ਖੇਲ, ਵੇ ਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੂੰ ਤੂੰ ਜਾਣਾਹੇ ਸੋਈ ਜਨ ਜਾਣੇ, ਹਰ ਗੁਣ ਸਦ ਹੀ ਆਖ ਵਖਾਣੇ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਏ। ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਵਰੜੈ ਭੈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਪੰਕ ਜੋ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹਿ ਡੂਬੀ ਅਲੇ। ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਭਇਆ। ਪਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵੀਸਰਿਆ। ਆਸਾ ਮਹੱਲਾ ਪੰਜਵਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਰਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੀਰੈ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਾਹੋ ਨਾਨਕ ਹਮ ਨੀਚ ਕਰਮਾ, ਸਾਰਨ ਪਰੇ ਕੀ ਰਾਖੋ ਸਰਮਾ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਾਰਨ ਪਰੇ ਕੀ ਰਾਖੋ ਸਰਮਾ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਚੌਪਈ। ਪੁੰਨ ਰਾਸ਼ਸ ਕਾ ਕਾਟਾ ਸੀਸਾ, ਸ੍ਰੀ ਅਸਕੇਤ ਜਗਤ ਕੇ ਈਸਾ। ਪੋਹ ਪਨ ਬ੍ਰਿਸ਼ਟ ਗਗਨ ਤੇ ਭਈ, ਸਭ ਹਿਨ ਆਣ ਵਧਾਈ ਦਈ। ਧੰਨ ਧੰਨ ਲੋਗਨ ਕੇ ਰਾਜਾ, ਦੁਸ਼ਟਣ ਦਾ ਗਰੀਬ ਨਿਵਾਜਾ।
ਅਖਲ ਭਵਨ ਕੇ ਸਿਰਜਣਹਾਰੇ। ਦਾਸ ਜਾਣ ਮੋਇ ਲਿਹੁ ਉਬਾਰੇ। ਕਬਿਓ ਬਾਚ ਬੇਨਤੀ ਚਉਪਈ। ਹਮਰੀ ਕਰੋ ਹਾਥ ਦੇ ਰੱਛਾ। ਪੂਰਨ ਹੋਏ ਚਿਤ ਕੀ ਇੱਛਾ। ਤਾਵ ਚਰਨਨ ਮਨ ਰਹੇ ਹਮਾਰਾ। ਆਪਣਾ ਜਾਣ ਕਰੋ ਪ੍ਰਤਪਾਰ। ਹਮਰੇ ਦੁਸ਼ਟ ਸਭੈ ਤੁਮ ਕਾਵਹੋ। ਆਪ ਹਾਥ ਦੇ ਮੋਹਿ ਬਚਾਵਹੋ। ਸੁਖੀ ਬਸੈ ਮੂਰੋ ਪਰਵਾਰਾ। ਸੇਵਕ ਸਿੱਖ ਸਭੈ ਕਰਤਾਰਾ। ਮੋਰ ਅੱਛਾ ਨਿਜ ਕਰਦੈ ਕਰੀਐ। ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ। ਤੂਰ ਭਜਨ ਕੀ ਰਹੇ ਪਿਆਸਾ। ਤੁਮਹਿ ਛਾੜ ਕੋਈ ਅਵਰ ਨਾ ਧਿਆਊ। ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਸੇਵਕ ਸਿੱਖ ਹਮਾਰੇ ਤਾਰੀਐ। ਚੁਨ ਚੁਨ ਸਤਰ ਹਮਾਰੇ ਮਾਰੀਐ। ਆਪ ਹਾਸਦੈ ਮੁਝੇ ਉਬਰੀਐ। ਮਰਨ ਕਾਲ ਕਾ ਤਰਾਸਨ ਵਰੀਐ। ਹੂਜੋ ਸਦਾ ਹਮਾਰੇ ਪੱਛਾ। ਸ੍ਰੀ ਅਸਤੋਜੂ ਕਰੀਹੁ ਰੱਛਾ। ਰਾਖ ਲਿਹੋ ਮੋਹਿ ਰਾਖਣ ਹਾਰੇ। ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ। ਤੁਮਹੁ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਪਤਰਾ। ਕਾਲ ਪਾਏ ਸਿਵਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ। ਸਕਲ ਕਾਲ ਕਾ ਕੀਆ ਤਮਾਸਾ। ਜਾਵਨ ਕਾਲ ਜੋਗੀ ਸਿਵ ਕੀਓ। ਬੇਦ ਰਾਜ ਬ੍ਰਹਮਾ ਜੂ ਥੀਓ। ਜਾਵਨ ਕਾਲ ਸਭ ਲੋਕ ਸਵਾਰਾ। ਨਮਸਕਾਰ ਹੈ ਤਾਹੇ ਹਮਾਰਾ। ਜਾਵਨ ਕਾਲ ਸਭ ਜਗਤ ਬਣਾਇਓ। ਦੇਵ ਦੈਤ ਜਛਣ ਉਪਜਾਇਓ। ਆਦ ਅੰਤ ਏਕੈ ਅਵਤਾਰਾ। ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸਹੀ ਕੋ ਹਮਾਰੀ। ਸਕਲ ਪ੍ਰਜਾ ਜਨ ਆਪ ਸਵਾਰੀ। ਸੇਵਕਨ ਕੋ ਸਭ ਗੁਣ ਸੁਖ ਦਿਓ। ਸਤਰਨ ਕੋ ਪਲੰਬੋ ਬਦ ਕੀਓ। ਘਟ ਘਟ ਕੇ ਅੰਤਰ ਕੀ ਜਾਣਤ। ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਆਸਥੂਲਾ। ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ। ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ। ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਉਦ ਕਰਖ ਕਰਾ ਕਰਤਾਰਾ। ਪਰਜਾ ਧਰਤ ਧਬ ਦੇਹ ਅਪਾਰਾ। ਜਬ ਆ ਕਰਖ ਕਰਤ ਹੋ ਕਬ ਹੂੰ। ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੇ। ਆਪ ਆਪਣੀ ਬੂਝ ਉਚਾਰੇ। ਤੁਮ ਸਭ ਹੀ ਤੇ ਰਹਿਤ ਨਿਰਾਲਮ। ਜਾਣਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਭਕਾਰ ਨਿਰਲੰਭ। ਆਦ ਅਨੀਲ ਅਨਾਦ ਅਸੰਭ। ਤਾ ਕਾ ਮੂੜ ਉਚਾਰਤ ਭੇਦਾ। ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨਮਾਨਤ। ਮਹਾ ਮੂੜ ਕਛ ਭੇਦ ਨ ਜਾਣਤ। ਮਹਾਦੇਵ ਕੋ ਕਹਿਤ ਸਦਾ ਸੇਵ। ਨਿਰੰਕਾਰ ਕਾ ਚੀਨਤ ਨਹਿ ਭੇਵ। ਆਪ ਆਪਣੀ ਬੁੱਧ ਹੈ ਜੇਤੀ। ਵਰਨਤ ਭਿੰਨ ਭਿੰਨ ਤੋਹੇ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ। ਕਿਹ ਬਿਦ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ। ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ। ਉਤ ਭੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਹਵੈ ਬੈਠਾ। ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਿਗਰੀ ਸ੍ਰਿਸ਼ਟ ਦਿਖਾਏ ਅਚੰਮ ਭਾਵ। ਆਦ ਜੁਗਾਦ ਸਰੂਪ ਸੰਯਮ ਭਾਵ। ਅਬ ਰੱਛਾ ਮੇਰੀ ਤੁਮ ਕਰੋ। ਸਿੱਖ ਉਬਾਰ ਆਸਿਖ ਸੰਗਰੋ। ਦੁਸ਼ਟ ਜਿਤੇ ਉਠਵਤ ਉਤਪਾਤਾ। ਸਕਲ ਮਲੇਸ਼ ਕਰੋ ਰਣ ਘਾਤਾ। ਜੇ ਆਸ ਧੁਜ ਤਬ ਸਰਣੀ ਪਰੇ। ਤਿਨ ਕੇ ਦੁਸ਼ਟ ਦੁਖਤ ਹੋਏ ਮਰੇ। ਪੁਰਖ ਜਾਵਣ ਪਗ ਪਰੇ ਤਿਹਾਰੇ। ਤਿਨ ਕੇ ਤੁਮ ਸੰਕਟ ਸਭ ਟਾਰੇ।
ਜੋ ਕਲ ਕੋ ਇੱਕ ਬਾਰ ਧਿਆਏ ਹੈ, ਤਾਕੇ ਕਾਲ ਨਿਕਟ ਨ ਆਏ ਹੈ। ਰੱਛਾ ਹੋਏ ਤਾਹੇ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰ ਹੋ, ਤਾਕੇ ਤਾਪ ਤਨਕ ਮਹਿ ਹਰ ਹੋ। ਰਿੱਧ ਸਿੱਧ ਕਰਮੋ ਸਭ ਹੋਈ, ਦੁਸ਼ਟ ਸ਼ਾਹ ਛਵੈ ਸਕੈ ਨਾ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸਤੇ ਤਾਹੇ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੇ ਲਿਹੁ ਉਬਾਰੀ। ਸਰਬ ਠੌਰ ਮੋਹ ਸਹਾਈ, ਦੁਸ਼ਟ ਦੋਖ ਤੇ ਲਿਹੁ ਬਚਾਈ। ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ ਸੁਭ ਰਾਤਾ। ਕਿਲ ਬਿਖ ਸਗਲ ਦੇਹ ਕੋ ਹਰਤਾ, ਦੁਸ਼ਟ ਦੋਖੀਅਨ ਕੋ ਸ਼ੈ ਕਰਤਾ। ਸ੍ਰੀ ਅਸਤੁਜ ਜਬ ਭੈ ਦਇਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਮਨ ਬਾਛ ਫਲ ਪਾਵੈ ਸੋਈ, ਦੁਖ ਨ ਸਹਿ ਬਿਆਪਤ ਕੋਈ। ਅੜਿਲ ਸੁਣੈ ਗੁੰਗ ਜੋ ਜਾਹੇ, ਸੁਰਸ ਨਾ ਪਾਵਈ। ਸੁਣੈ ਮੂੜ ਚਿਤ ਲਾਏ, ਚਤਰਤਾ ਆਵਈ। ਦੁਖ ਦਰਦ ਭਉ ਨਿਕਟ ਨਾ ਤਿਰ ਨਾਰਕੇ ਰਹੈ, ਹੋ ਜੋ ਜਾ ਕੀ ਏਕ ਬਾਰ ਚਉਪਈ ਕੋ ਕਹੈ। ਚਉਪਈ ਸੰਬਤ 17 ਸਹਿਸ ਭਣਿਜੈ, ਅਰਧ ਸਹਿਸ ਫੁਣ ਤੀਨ ਕੀਜੈ। ਭਾਦਰਵ ਸੁਦੀ ਅਸ਼ਟਮੀ ਰਵਵਾਰਾ, ਤੀਰਥ ਤਦਰਵ ਗ੍ਰੰਥ ਸੁਧਾਰਾ। ਏਤ ਸ੍ਰੀ ਚਰਿਤ੍ਰੋ ਪਖਿਆਨੇ, ਤ੍ਰਿਆ ਚਰਿਤਰੇ ਮੰਤਰੀ ਭੂਪ ਸੰਵਾਦੇ। 405 ਚਰਿਤ੍ਰ ਸਮਾਪਤ, ਮਸਤ ਸੁਭ ਮਸਤ ਆਫਜੂ। ਦੋਹਰਾ ਦਾਸ ਜਾਣ ਕਰ ਦਾਸ ਪਾਰ, ਕੀਜੈ ਕਿਰਪਾ ਪਾਰ। ਆਪ ਹਾਥ ਦੇ ਰਾਖ ਮੋਹੇ, ਮਨ ਕਰਮ ਬਚਨ ਵਿਚਾਰ। ਚਉਪਈ ਮੈਂ ਨਾ ਗਨੇਸੈ ਪ੍ਰਥਮ ਨਾਉ, ਕਿਸਨ ਬਿਸਨ ਕਬਹੂ ਨਹਿ ਧਿਆਉ। ਕਾਣ ਸੁਨੇ ਪਹਿਚਾਨ ਨਾ 300, ਲਿਵ ਲਾਗੀ ਮੋਰੀ ਪਗ 900। ਮਹਾਕਾਲ ਰਖਵਾਰ ਹਮਾਰੋ, ਮਹਾ ਲੋਹ ਮੈਂ ਕਿੰਕਰ ਥਾਰ। ਆਪਣਾ ਜਾਣ ਕਰੋ ਰਖਵਾਰ, ਬਾਹੇ ਗਹੇ ਕੀ ਲਾਜ ਵਿਚਾਰ। ਆਪਣਾ ਜਾਣ ਮੁਝੈ ਪ੍ਰਤ ਪਰੀਐ, ਚੁਨ ਚੁਨ 70 ਹਮਾਰੇ ਮਰੀਐ। ਦੇਗ ਤੇਗ ਜਗ ਮੈਂ ਦੂ ਚੱਲੈ, ਰਾਖ ਆਪ ਮੋਹਿ ਔਰ ਨਾ ਦਲੈ। ਤੁਮ ਮਮ ਕਰਹੁ ਸਦਾ ਪ੍ਰਤ ਪਾਰਾ, ਤੁਮ ਸਾਹਿਬ ਮੈਂ ਦਾਸ ਤਿਹਾਰਾ। ਜਾਣ ਆਪਣਾ ਮੁਝੈ ਨਿਵਾਜ, ਆਪ ਕਰੋ ਹਮਰੇ ਸਭ ਕਾਜ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਦਾਸ ਜਾਣ ਕਰ ਕਿਰਪਾ ਕਰੋ ਮੋਹੇ, ਹਾਰ ਪਰਾ ਮੈਂ ਆਣ ਦਵਾਰ ਤੋਹੇ। ਆਪਣਾ ਜਾਣ ਕਰੋ ਪ੍ਰਤਪਾਰਾ, ਤੁਮ ਸਾਹਿਬ ਮੈਂ ਕਿੰਕਰ ਥਾਰਾ। ਦਾਸ ਜਾਨ ਦੇ ਹਾਥ ਉਬਾਰੋ, ਹਮਰੇ ਸਾ ਬੈਰੀਅਨ ਸੰਘਾਰੋ। ਪ੍ਰਥਮ ਧਰੋ ਭਗਵਤ ਕੋ ਧਿਆਨਾ, ਬਾਹੁਰ ਕਰੋ ਕਬਤਾ ਬਿਦ ਨਾਨਾ। ਕ੍ਰਿਸ਼ਨ ਜਥਾ ਮਤ ਚਰਿਤ੍ਰ ਉਚਾਰੋ, ਚੂਕ ਹੋਏ ਕਬ ਲਿਓ ਸੁਧਾਰੋ। ਕਬਿਓ ਬਾਚ ਦੋਹਰਾ, ਜੋ ਨਿਜ ਪ੍ਰਾਮੋ ਸੋ ਕਹਾ। ਸੋ ਕਹਿਓ ਜਗ ਮਾਹੇ, ਜੋ ਤੇ ਪ੍ਰਭ ਕੋ ਧਿਆਏ ਹੈ। ਅੰਤ ਸੁਰਗ ਕੋ ਜਾਹੇ ਦੋਹਰਾ। ਹਰ ਹਰ ਜਨ ਦੋਈ ਏਕ ਹੈ, ਬਿਬ ਵਿਚਾਰ ਕਛ ਨਾਹੇ। ਜਲ ਤੇ ਉਚਿਤ ਰੰਗ ਜਿਉ, ਜਲ ਹੀ ਬਿਖੈ ਸਮਾਹੇ ਦੋਹਰਾ। ਜਬ ਆਇ ਇਸ ਪ੍ਰਭ ਕੋ ਭਇਓ, ਜਨਮ ਧਰਾ ਜਗ ਆਏ। ਅਬ ਮੈਂ ਕਥਾ ਸੰਛੇਪ ਤੇ, ਸਭ ਹੂੰ ਕਹਿਤ ਸੁਨਾਏ। ਕਬ ਬਾਚ ਦੋਹਰਾ, ਠਾੜ ਭਇਓ ਮੈਂ ਜੋਰ ਕਰ। ਬਚਨ ਕਹਾ ਸਿਰਣ ਆਏ। ਪੰਥ ਚਲੇ ਤਬ ਜਗਤ ਮੈਂ, ਜਬ ਤੁਮ ਕਰੋ ਸਹਾਏ ਦੋਹਰਾ। ਜੇ ਜੇ ਤੁਮਰੇ ਧਿਆਨ ਕੋ, ਨਿਤ ਉਠ ਧਿਆਏ ਹੈ ਸੰਤ। ਅੰਤ ਲਹੇਂਗੇ ਮੁਕਤ ਫਲ, ਪਾਵੇਂਗੇ ਭਗਵੰਤ ਦੋਹਰਾ। ਕਾਲ ਪੁਰਖ ਕੇ ਦੇਹ ਮੋ, ਕੋਟਕ ਬਿਸਨ ਮਹੇਸ਼।
ਕੋਟ ਇੰਦਰ ਬ੍ਰਹਮਾ ਕਿਤੇ, ਰਵ ਸਸ ਕਰੋਰ ਜਲੇਸ ਦੋਹਰਾ। ਰਾਮ ਕਥਾ ਜੁਗ ਜੁਗ ਅਟਲ, ਸਭ ਕੋਈ ਭਾਗਤ ਨੇਤ। ਸੁਰਗਵਾਸ ਰਗਬਰ ਕਰਾ, ਸਗਰੀ ਪੁਰੀ ਸਮੇਤ। ਚੌਪਈ ਜੋ ਏ ਕਥਾ ਸੁਣੇ ਅਰ ਗਾਵੇ, ਦੁਖ ਪਾਪ ਤੇ ਨਿਕਟ ਨ ਆਵੇ। ਬਿਸਨ ਭਗਤ ਕੀ ਇਹ ਫਲ ਹੋਈ, ਆਦ ਵਿਆਦ ਛਵੈ ਸਕੈ ਨ ਕੋਈ। ਸੰਬਤ 17 ਸੈਸ 55, ਹਾੜਵਦੀ ਪ੍ਰਥਮ ਸੁਖ ਦਾਵਨ। ਤੈ ਪ੍ਰਸਾਦ ਕਰ ਗ੍ਰੰਥ ਸੁਧਾਰਾ, ਭੂਲ ਪਰੀ ਲਹੋ ਲਿਓ ਸੁਧਾਰਾ ਦੋਹਰਾ। ਨੇਤਰ ਤੋਂਕੇ ਚਰਨ ਤਾਰ, ਸਤਦਰਵ ਤੀਰਤ ਰੰਗ। ਸ੍ਰੀ ਭਗਵਤ ਪੂਰਨ ਕੀਓ, ਰਗਬਰ ਕਥਾ ਪ੍ਰਸੰਗ ਦੋਹਰਾ। ਸਾਧ ਅਸਾਧ ਜਾਨੋ ਨਹੀਂ, ਬਾਦ ਸਬਾਦ ਵਿਵਾਦ। ਗ੍ਰੰਥ ਸਗਲ ਪੂਰਨ ਕੀਓ, ਭਗਵਤ ਕਿਰਪਾ ਪ੍ਰਸਾਦ ਸਵਈਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪ੍ਰਾਨ ਕੁਰਾਨ, ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਬੈ, ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹੇ ਬਖਾਨਿਓ ਦੋਹਰਾ। ਸਗਲ ਦੁਆਰ ਕੋ ਛਾੜ ਕੇ, ਗਇਓ ਤੁਹਾਰੋ ਦੁਆਰ। ਬਾਹੇ ਗਹੇ ਕੀ ਲਾਜ ਯਸ, ਗੋਬਿੰਦਾਸ ਤੁਹਾਰ। ਸਗਲ ਦੁਆਰ ਕੋ ਛਾੜ ਕੇ, ਗਹਿਓ ਤੁਹਾਰੋ ਦੁਆਰ। ਬਾਹੇ ਗਹੇ ਕੀ ਲਾਜ ਯਸ, ਗੋਬਿੰਦ ਦਾਸ ਤੁਹਾਰ। ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵੱਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੀ ਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ। ਜਿਸ ਦੇਹ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ। ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ। ਵਾਜੇ ਸ਼ਬਦ ਕਨੇਰੇ, ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸਾਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਵਿਟਹੁ। ਜਿਸ ਦੀਆਂ ਇਹ ਵਡਿਆਈਆਂ, ਕਹੈ ਨਾਨਕ ਸੁਣਹੁ ਸੰਤਹੁ। ਸ਼ਬਦ ਧਰਹੁ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ। ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ ਜਨ ਕੋ। ਸੇ ਨਾਮ ਹਰਿ ਕੈ ਲਾਗੇ, ਕਹੈ ਨਾਨਕ ਤਹਿ ਸੁਖ ਹੋਆ। ਤਿਤ ਘਰ ਅਨਹਦ ਵਾਜੇ, ਆਨੰਦ ਸੁਨਹੁ ਵਡ ਭਾਗੀ ਹੋ। ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਵਸੂਰੇ, ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਸੰਤ ਸਾਜਣ ਭਏ ਸਰਸੇ। ਪੂਰੇ ਗੁਰ ਤੇ ਜਾਣੀ, ਸੁਣਤੇ ਪਨੀਤ ਕਹਤੇ ਪਵਿੱਤ।
ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਮੁੰਦਾਵਣੀ ਮਹੱਲਾ ਪੰਜਵਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰ। ਅੰਮ੍ਰਿਤ ਨਾਮ ਠਾਕੁਰ ਕਾ ਪਈਓ, ਜਿਸ ਕਾ ਸਬਸ ਆਧਾਰ। ਜੇ ਕੋ ਖਾਵੇ ਜੇ ਕੋ ਪੁੰਚੈ, ਤਿਸ ਕਾ ਹੋਏ ਉਧਾਰ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਾਖਿਓਰ ਧਾਰ। ਤਮ ਸੰਸਾਰ ਚਰਨ ਲਗ ਧਰੀਐ, ਸਭ ਨਾਨਕ ਬ੍ਰਹਮ ਪਸਾਰ। ਸ਼ਲੋਕ ਮਹੱਲਾ ਪੰਜਵਾ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮੇਹ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਪੌੜੀ। ਤਿੱਥੈ ਤੂੰ ਸਮਰੱਥ, ਜਿੱਥੈ ਕੋਇ ਨਾਹੇ। ਉਥੈ ਤੇਰੀ ਰੱਖ, ਅਗਣੀ ਉਦਰ ਮਾਹੇ। ਸੁਣ ਕੇ ਜਮ ਕੇ ਦੂਤ, ਨਾਏ ਤੇਰੇ ਛੱਡ ਜਾਹੇ। ਭਵਜਲ ਬਿਖਮ ਅਸਗਾਹੋ, ਗੁਰ ਸਬਦੀ ਪਾਰ ਪਾਹੇ। ਜਿਨ ਕੋ ਲੱਗੀ ਪਿਆਸ, ਅੰਮ੍ਰਿਤ ਸੇ ਖਾਹੇ। ਕਲ ਮੈਂ ਇਹੋ ਪੁੰਨ, ਗੁਣ ਗੋਵਿੰਦ ਗਾਹੇ। ਸਭ ਸੈ ਨੋ ਕਿਰਪਾਲ, ਸੰਭਾਲੇ ਸਾਹੇ ਸਾਹੇ। ਬਿਰਥਾ ਕੋਇ ਨਾ ਜਾਏ, ਜੇ ਆਵੇ ਤੁਧ ਆਹੇ। ਸ਼ਲੋਕ ਮਹੱਲਾ ਪੰਜਵਾ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆਂ, ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ, ਜਿਸਨੂੰ ਇਹ ਵਥ ਦੇ। ਜਗ ਮੈਂ ਉਤਮ ਕਾਢੀਐ ਹੈ, ਵਿਰਲੇ ਕੇਈ ਕੇ। ਮਹੱਲਾ ਪੰਜਵਾ। ਰੱਖੇ ਰੱਖਣ ਹਾਰ, ਆਪ ਉਬਾਰਿਅਨ। ਗੁਰ ਕੀ ਪੈਰੀ ਪਾਏ, ਕਾਜ ਸਵਾਰਿਅਨ। ਹੁਆ ਆਪ ਦਇਆਲ, ਮਨੋ ਨਾ ਵਸਾਰਿਅਨ। ਸਾਧ ਜਨਾ ਕੈ ਸੰਗ, ਭਵਜਲ ਤਾਰਿਅਨ। ਸਾਕਤ ਨਿੰਦਕ ਦੁਸ਼ਟ, ਖਿਨ ਮਾਹੇ ਬਦਾਰਿਅਨ। ਤੇ ਸਾਹਿਬ ਕੀ ਟੇਕ, ਨਾਨਕ ਮਨੈ ਮਾਹੀ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਤਿਸ ਸਾਹਿਬ ਕੀ ਟੇਕ, ਨਾਨਕ ਮਨੈ ਮਾਹੀ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14ਵਾਂ ਗੁਰਮਤਿ ਸਮਾਗਮ ਹੋਲੇ ਮਹੱਲੇ ਦਾ ਨਗਰ ਕੀਰਤਨ ਆਪ ਗੁਰੂ ਕੀਆਂ ਸੰਗਤਾਂ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਦਮਦਮੀ ਟਕਸਾਲ ਟ੍ਰੇਸੀ ਦੇ ਪਾਵਨ ਸਥਾਨ ਤੇ ਹਾਜ਼ਰੀਆਂ ਭਰ ਰਹੇ ਹੋ। ਆਓ ਹੁਣ ਸਭ ਤੋਂ ਪਹਿਲਾਂ ਭਾਈ ਸਾਹਿਬ ਭਾਈ ਸ੍ਰੀਪਾਲ ਸਿੰਘ ਜੀ ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਉਹ 15 ਮਿੰਟ ਦੇ ਸਮੇਂ ਵਾਸਤੇ ਆਪ ਸੰਗਤ ਨੂੰ ਕੀਰਤਨ ਸਰਵਣ ਕਰਵਾਉਣਗੇ। ਉਹਨਾਂ ਤੋਂ ਉਪਰੰਤ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਉਹ ਕੀਰਤਨ ਦੀ ਹਾਜ਼ਰੀ ਭਰਨਗੇ। ਉਸ ਤੋਂ ਉਪਰੰਤ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਕੀਰਤਨ ਸਰਵਣ ਕਰਵਾਉਣਗੇ। ਉਸ ਤੋਂ ਉਪਰੰਤ ਭਾਈ ਪਿੰਦਰਪਾਲ ਸਿੰਘ ਜੀ ਕਥਾ ਦੀ ਹਾਜ਼ਰੀ ਭਰਨਗੇ ਔਰ ਅਖੀਰ ਵਿੱਚ ਭਾਈ ਲਖਵਿੰਦਰ ਸਿੰਘ ਜੀ ਸੋਹਲ ਉਹਨਾਂ ਦਾ ਢਾਡੀ ਜਥਾ ਢਾਡੀ ਵਾਰਾਂ ਰਾਹੀਂ ਗੁਰੂ ਜਸ ਸਰਵਣ ਕਰਵਾਉਣਗੇ। ਜਿਨ੍ਹਾਂ ਪ੍ਰਾਣੀਆਂ ਨੇ
ਅੱਜ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੈ, ਗੁਰੂ ਵਾਲੇ ਬਣੇ ਹਨ, ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਉਹਨਾਂ ਵਾਸਤੇ ਇੱਕ ਜੈਕਾਰਾ ਹੈ ਜੀ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਮੇਰੇ ਲਾਲਨ ਕੀ ਸ਼ੋਭਾ, ਮੇਰੇ ਲਾਲਨ ਕੀ ਸ਼ੋਭਾ। ਮੇਰੇ ਲਾਲਨ ਕੀ ਸ਼ੋਭਾ, ਮੇਰੇ ਲਾਲਨ ਕੀ ਸ਼ੋਭਾ। ਸਦ ਨਵ ਤਨ ਮਨ ਰੰਗੀ ਸ਼ੋਭਾ। ਸਦ ਨਵ ਤਨ ਮਨ ਰੰਗੀ ਸ਼ੋਭਾ। ਮੇਰੇ ਲਾਲਨ ਕੀ ਸ਼ੋਭਾ, ਮੇਰੇ ਲਾਲਨ ਕੀ ਸ਼ੋਭਾ। ब्रह्म महेश सिद्ध मुन इंद्रा, ब्रह्म महेश सिद्ध मुन इंद्रा। भगत दान जस मांगी, भगत दान जस मांगी। जोग ज्ञान ज्ञान से कुनागे, जोग ज्ञान ज्ञान से कुनागे। सगल जपै तरंगी, सगल जपै तरंगी। सगल जपै तरंगी, सगल जपै तरंगी।
ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ। ਕਹੂੰ ਨਾਨਕ ਸੰਤਨ ਬਲਿਹਾਰੇ, ਕਹੂੰ ਨਾਨਕ ਸੰਤਨ ਬਲਿਹਾਰੇ, ਕਹੋ ਨਾਨਕ ਜੈ, ਕਹੂੰ ਨਾਨਕ, ਕਹੋ ਨਾਨਕ, ਨਾਨਕ ਸੰਤਨ ਬਲਿਹਾਰੇ, ਕਹੋ ਨਾਨਕ ਸੰਤਨ ਬਲਿਹਾਰੇ, ਕਹੋ ਨਾਨਕ ਸੰਤਨ ਬਲਿਹਾਰੇ, ਕਹੋ ਨਾਨਕ ਸੰਤਨ ਬਲਿਹਾਰੇ, ਕਹੋ ਨਾਨਕ, ਕਹੋ ਨਾਨਕ ਸੰਤਨ ਬਲਿਹਾਰੇ, ਸੰਤਨ ਬਲਿਹਾਰੇ, ਸੰਤਨ ਬਲਿਹਾਰੇ, ਸੰਤਨ ਬਲਿਹਾਰੇ, ਕਹੋ ਨਾਨਕ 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 ਸੰਤਨ ਬਲਿਹਾਰੇ, ਨਾਨਕ ਸੰਤਨ ਬਲਿਹਾਰੇ, ਜੋ ਪ੍ਰਭ ਕੇ ਸਤ ਸੰਗੀ, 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 ਮੇਰੇ ਲਾਲਨ ਕੀ ਸੋਭਾ, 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 ਮੇਰੇ ਲਾਲਨ ਕੀ, ਮੇਰੇ ਲਾਲਨ, ਮੇਰੇ ਲਾਲਨ ਕੀ ਸੋਭਾ। जिनके चोले रतड़े प्यारे, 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 जिनके चोले
तिना के पास कंत तिना के पास कंत तिना के पास कंत तिना के पास जिनके चोले रतड़े प्यारे जिनके चोले रतड़े प्यारे एहो तन माया पाहया प्यारे लीतड़ा लब रंगाए लीतड़ा लब रंगाए एहो तन माया पाहया प्यारे लीतड़ा लब रंगाए लब रंगाए मेरे कंत न पावे चोलड़ा प्यारे क्यों तन से जय जाए क्यों तन से जय जाए मेरे कंत न पावे चोलड़ा प्यारे क्यों तन से जय गाए क्यों तन से जय गाए जिनके चोले रतड़े प्यारे जिनके चोले रतड़े प्यारे कंत तिना के पास कंत तिना के पास कंत तिना के पास कंत तिना के पास जिनके चोले रतड़े प्यारे जिनके चोले रतड़े प्यारे हूँ कुर्बान जाऊँ मेहरबाना हूँ कुर्बान जाऊँ हाँ कुर्बान जाऊं हूँ कुर्बान जाऊँ तिना के लैन जो तेरा नाम लैन जो तेरा नाम लैन जो तेरा नाम तिना के हूँ सद कुर्बान जाऊँ सत कुर्बान जाऊं लैन जो तेरा नाम तिना के हूँ सद कुर्बान जाऊँ हूँ सद कुर्बान जाऊँ जिनके चोले रतड़े प्यारे जिनके चोले रतड़े प्यारे कंत तिना के पास
ਨਾਉ ਮਜੀਠ ਪਾਈਐ ਨਾਉ ਮਜੀਠ ਰੰਗਣ ਵਾਲਾ ਜੇ ਰੰਗੇ ਸਾਹਿਬ ਐਸਾ ਰੰਗ ਨਾ ਡੀਠ ਐਸਾ ਰੰਗ ਮਜੀਠ ਰੰਗਣ ਵਾਲਾ ਜੇ ਰੰਗੇ ਸਾਹਿਬ ਰੰਗਣ ਵਾਲਾ ਜੇ ਰੰਗੇ ਸਾਹਿਬ ਐਸਾ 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 ਰੰਗ ਨਾ ਡੀਠ ਰੰਗਣ ਵਾਲਾ ਜੇ ਰੰਗੇ ਸਾਹਿਬ ਐਸਾ ਰੰਗ ਨਾ ਡੀਠ ਐਸਾ ਰੰਗ ਨਦੀਠ ਜਿਨਕੇ ਚੋਲੇ ਰਤੜੇ ਪਿਆਰੇ ਜਿਨਕੇ ਚੋਲੇ ਰਤੜੇ ਕੰਤ ਤਿਨਾ ਕੇ ਪਾਸ ਸੰਤ ਤਿਨਾ ਕੈ ਪਾਸ ਕੰਤ ਤਿਨਾ ਕੇ ਪਾਸ ਤਿਨਾ ਕੈ ਪਾਸ ਜਿਨਕੇ ਚੋਲੇ ਰਤੜੇ ਪਿਆਰੇ ਚੋਲੇ ਕੋਈ ਰਸਨਾ ਮਾਜੀ ਨ ਰਹਿ ਜੇ ਪਿਆਰੇ ਜਿਨਕੇ ਚੋਲੇ ਰਤੜੇ ਪਿਆਰੇ ਜਿਨਕੇ ਚੋਲੇ ਰਤੜੇ ਪਿਆਰੇ जिनके चोले रतड़े प्यारे कंत तिना के पास कंत तिना के पास तूड़ तिना की जे मिल जी कौन नानक की अरदास कौन नानक की अरदास आपे साजे आपे रंगे आपे नदर करे ਆਪੇ ਨਦਰ ਕਰੇ ਨਾਨਕ ਕਾਮਣ ਕੰਤੇ ਪਾਵੇ ਆਪੇ ਹੀ ਰਾਵੇ ਆਪੇ ਹੀ ਰਾਵੇ ਜਿਨਕੇ ਚੋਲੇ ਰਤੜੇ ਪਿਆਰੇ ਜਿਨਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ ਕੰਤ ਤਿਨਾ ਕੈ ਪਾਸ ਕੰਤ ਤਿਨਾ ਕੇ ਪਾਸ ਕੰਤ ਤਿਨਾ
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਰਤਨ ਸਰਵਣ ਕਰਵਾ ਰਹੇ ਸਨ ਭਾਈ ਸਾਹਿਬ ਭਾਈ ਸ੍ਰੀਪਾਲ ਸਿੰਘ ਜੀ, ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ। ਧੰਨਵਾਦ ਹੈ। ਆਓ ਹੁਣ ਪੰਥ ਦੇ ਨਾਮਵਰ ਕੀਰਤਨੀਏ, ਵਿਦਵਾਨ ਕੀਰਤਨੀਏ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ, ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਉਹ ਆਪ ਸੰਗਤ ਨੂੰ 7 ਵਜੇ ਤੱਕ ਇਲਾਹੀ ਬਾਣੀ ਦੇ ਕੀਰਤਨ ਸਰਵਣ ਕਰਵਾਉਣਗੇ। ਉਹਨਾਂ ਤੋਂ ਉਪਰੰਤ ਭਾਈ ਹਰਜਿੰਦਰ ਸਿੰਘ ਜੀ ਕੀਰਤਨ ਦੀ ਹਾਜ਼ਰੀ ਭਰਨਗੇ ਸ੍ਰੀਨਗਰ ਵਾਲੇ। ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ ਪਿਛਲੇ 3 ਦਿਨਾਂ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅਰਦਾਸੀਏ ਸਿੰਘ ਭਾਈ ਕੁਲਵਿੰਦਰ ਸਿੰਘ ਜੀ, ਉਹ ਵੀ ਅਰਦਾਸ ਦੀ ਹਾਜ਼ਰੀ ਭਰਨ ਵਾਸਤੇ ਪਹੁੰਚੇ ਹੋਏ ਹਨ। ਸੋ ਸਮਾਪਤੀ ਦੀ ਅਰਦਾਸ ਭਾਈ ਕੁਲਵਿੰਦਰ ਸਿੰਘ ਜੀ ਕਰਨਗੇ। ਕੱਲ ਦੇ ਸਮਾਗਮ ਦੇ ਸਬੰਧ ਦੇ ਵਿੱਚ ਬੇਨਤੀ ਹੈ ਕਿ ਜੋ ਸ੍ਰੀ ਅਖੰਡ ਪਾਠ ਸਾਹਿਬ ਭਾਈ ਬਲਬੀਰ ਸਿੰਘ ਜੀ ਸੇਖੋਂ, ਸਮੂਹ ਸੇਖੋਂ ਪਰਿਵਾਰ ਵੱਲੋਂ ਹਰ ਇੱਕ ਸਾਲ ਕਰਵਾਏ ਜਾਂਦੇ ਹਨ, ਸਵੇਰੇ ਭੋਗ ਪੈਣਗੇ। ਉਪਰੰਤ 9 ਵਜੇ ਤੋਂ ਲੈ ਕੇ 12:30 ਵਜੇ ਤੱਕ ਗੁਰੂ ਘਰ ਦੇ ਅੰਦਰ ਦੀਵਾਨ ਸਜਣਗੇ, ਜਿਸ ਵਿੱਚ ਹਜੂਰੀ ਕੀਰਤਨੀਏ, ਉਹਨਾਂ ਤੋਂ ਉਪਰੰਤ ਭਾਈ ਸਰਬਜੀਤ ਸਿੰਘ ਜੀ, ਉਹਨਾਂ ਤੋਂ ਉਪਰੰਤ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਔਰ ਉਪਰੰਤ ਭਾਈ ਪਿੰਦਰਪਾਲ ਸਿੰਘ ਜੀ, ਉਹ ਹਾਜ਼ਰੀ ਭਰਨਗੇ। ਉਸ ਤੋਂ ਉਪਰੰਤ 12:30 ਵਜੇ ਬਾਹਰ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ। ਸੋ ਆਪ ਸਭ ਨੇ ਸਵੇਰੇ 9 ਵਜੇ ਤੋਂ ਅੰਦਰ ਦੇ ਦੀਵਾਨ ਆਰੰਭ ਹੋਣਗੇ ਜੀ। ਆਪ ਸਭ ਨੇ ਸਮੇਂ ਅਨੁਸਾਰ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ ਜੀ। ਜੋ ਪਾਰਕਿੰਗ ਦੀ ਫੈਸਿਲਿਟੀ ਹੈ, ਉਹ ਗੁਰਦੁਆਰਾ ਸਾਹਿਬ ਤੋਂ ਬੈਕ ਸਾਈਡ ਦੇ ਉੱਪਰ ਹੈਂਸਨ ਰੋਡ ਤੋਂ ਐਂਟਰੈਂਸ ਕਰਕੇ ਜਿਹੜੇ ਪਾਸਿਓਂ ਵੀ ਸੰਗਤ ਆ ਰਹੀ ਹੈ, ਟ੍ਰੇਸੀ ਵਾਲੇ ਪਾਸੇ ਤੋਂ ਬਾਇਰਨ ਤੇ ਜਾ ਕੇ ਹੈਂਸਨ ਤੇ ਲੈਫਟ ਕਰਨਾ ਹੈ। ਜੇ ਆਪ ਐਂਟੀਓਕ ਬ੍ਰੈਂਟਵੁੱਡ ਵਾਲੀ ਸਾਈਡ ਤੋਂ ਆ ਰਹੇ ਹੋ ਤਾਂ ਬਾਇਰਨ ਤੇ ਆ ਕੇ ਹੈਂਸਨ ਤੋਂ ਰਾਈਟ ਕਰਨਾ ਹੈ। ਬੇ ਏਰੀਆ ਮਾਊਂਟੇਨ ਹਾਊਸ ਵੱਲੋਂ ਬਾਇਰਨ ਤੇ ਮਾਊਂਟੇਨ ਹਾਊਸ ਤੋਂ ਆ ਕੇ ਗ੍ਰੈਂਟ ਲਾਈਨ ਦੇ ਉੱਪਰ ਰਾਈਟ ਲੈ ਕੇ ਔਰ ਫਿਰ ਹੈਂਸਨ ਤੇ ਲੈਫਟ ਕਰਨਾ ਹੈ। ਸੋ ਪਿਛਲੇ ਪਾਸੇ ਸਾਰੀ ਪਾਰਕਿੰਗ ਦੀ ਸੁਵਿਧਾ ਹੈ। ਜੋ ਸਾਹਮਣੇ ਪਾਸੇ ਗ੍ਰੈਂਟ ਲਾਈਨ ਰੋਡ ਤੋਂ ਸਾਰੇ ਗੇਟ ਹਨ, ਉਹ ਬੰਦ ਹੋਣਗੇ ਜੀ। ਉੱਥੋਂ ਗੋਲਫ ਕਾਰਟ ਰਾਹੀਂ ਸੰਗਤ ਨੂੰ ਇੱਥੇ ਲੈ ਕੇ ਆਉਣ ਦੀ ਸੁਵਿਧਾ ਹੈ। ਆਪ ਸਭ ਨੇ ਸਹਿਯੋਗ ਕਰਨ ਦੀ ਕਿਰਪਾਲਤਾ ਕਰਨੀ ਜੀ। ਆਓ ਜੈਕਾਰੇ ਦੇ ਨਾਲ ਕੀਰਤਨ ਦੀ ਆਰੰਭਤਾ ਹੈ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਵਾਹਿਗੁਰੂ ਜਾਂ ਕੋ ਹਰ ਰੰਗ ਲਾਗੋ ਇਸ जुग में, ਜਾਂ ਕੋ हर रंग लागो थोड़ा वॉल्यूम देना।
ਵਾਹਿਗੁਰੂ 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 ਸਾਰੇ ਰਸਨਾ ਪਵਿੱਤਰ ਕਰੋ। ਵਾਹਿਗੁਰੂ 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 ਸਾਜਨ ਰਾਗ ਰੰਗੀਲੜੇ ਸਾਜਨ ਰਾਗ ਰੰਗੀਲੜੇ ਰੰਗ ਲਾਲ ਬਣਾਇਆ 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 ਸਾਜਨ ਰਾਗ ਰੰਗੀਲੜੇ ਸਾਜਨ ਰਾਗ ਰੰਗੀਲੜੇ ਰੰਗ ਲਾਲ ਬਣਾਇਆ ਹੋ ਰੰਗ ਲਾਲ ਬਣਾਇਆ ਰੰਗ ਲਾਲ ਬਣਾਇਆ ਰੰਗ ਲਾਲ ਬਣਾਇਆ ਜੀ ਰੰਗ ਲਾਲ ਬਣਾਇਆ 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 ਸਾਜਨ ਹੋਵਣ ਆਪਣੇ ਸਾਜਨ ਹੋਵਣ ਆਪਣੇ ਤੂੰ ਭਰ ਕਰ ਜਾਹੀ ਸਾਜਨ ਹੋਵਣ ਆਪਣੇ ਕਿਉਂ ਭਰ ਕਰ ਜਾਹੀ ਕਿਉਂ ਭਰ ਕਰ ਜਾਹੀ ਪਰ ਕਰ ਜਾਹੀ ਰੰਗ ਲਾਲ ਬਣਾਇਆ ਰੰਗ ਲਾਲ ਬਣਾਇਆ
ਸਾਜਨ ਰਾਗ ਰੰਗੀਲੜੇ, ਸਾਜਨ ਰਾਗ ਰੰਗੀਲੜੇ, ਰੰਗ ਲਾਲ ਬਣਾਇਆ। ਜਪੋ ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ। ਸਾਜਨ ਰਾਤੇ ਸੱਚ ਕੇ, ਸਾਜਨ ਰਾਤੇ ਸੱਚ ਕੇ, ਸੰਗ ਮਨ ਮਾਹੀ, ਸੰਗ ਮਨ ਮਾਹੀ। ਸਾਜਨ ਰਾਤੇ ਸੱਚ ਕੇ, ਸਾਜਨ ਰਾਤੇ ਸੱਚ ਕੇ, ਸੰਗ ਮਨ ਮਾਹੀ, ਸੰਗ ਮਨ ਮਾਹੀ, ਸੰਗ ਮਨ ਮਾਹੀ। ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ। ਸਾਜਨ ਰਾਗ ਰੰਗੀਲੜੇ, ਸਾਜਨ ਰਾਗ ਰੰਗੀਲੜੇ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ। ਮਨ ਮਾਹਿ ਸਾਜਨ ਕਰੇ ਰਲੀਆਂ, ਮਨ ਮਾਹਿ ਸਾਜਨ ਕਰੇ ਰਲੀਆਂ, ਕਰਮ ਧਰਮ ਸਭਾਇਆ, ਕਰਮ ਧਰਮ ਸਭਾਇਆ, ਕਰਮ ਧਰਮ ਸਭਾਇਆ, ਕਰਮ ਧਰਮ ਸਭਾਇਆ। ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ। ਸਾਜਨ ਰੰਗ ਰੰਗੀਲੜੇ, ਸਾਜਨ ਰੰਗ ਰੰਗੀਲੜੇ, ਸਾਜਨ ਰੰਗ ਰੰਗੀਲੜੇ। ਵਾਹਿਗੁਰੂ ਸਾਜਨ ਰੰਗ ਰੰਗੀਲੜੇ, ਸਾਜਨ ਰੰਗ ਰੰਗੀਲੜੇ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ। ਅੱਠ ਸਤ ਤੀਰਥ ਪੁੰਨ ਪੂਜਾ, ਅੱਠ ਸਤ ਤੀਰਥ ਪੁੰਨ ਪੂਜਾ, ਪੂਜਾ ਅੱਠ ਸਤ ਤੀਰਥ ਜੀ ਪੁੰਨ ਪੂਜਾ, ਪੁੰਨ ਪੂਜਾ, ਪੁੰਨ ਪੂਜਾ।
ਸਾਚਾ, ਨਾਮ ਸਾਚਾ ਪਾਇਆ, ਨਾਮ ਸਾਚਾ ਪਾਇਆ, ਨਾਮ ਸਾਚਾ ਪਾਇਆ, ਨਾਮ ਸਾਚਾ ਪਾਇਆ, ਨਾਮ ਸਾਚਾ ਭਾਇਆ, ਨਾਮ ਸਾਚਾ ਵਾਇਆ, ਨਾਮ ਸਾਚਾ ਭਾਇਆ, ਨਾਮ ਸਾਚਾ ਭਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ। ਸਾਜਨ ਰੰਗ ਰੰਗੀਲੜੇ, ਸਾਜਨ ਰੰਗ ਰੰਗੀਲੜੇ, ਸਾਜਨ ਰੰਗ ਰੰਗੀਲੜੇ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ। ਆਪ ਸਾਜੇ ਥਾਪ ਵੇਖੈ, ਆਪ ਸਾਜੇ ਥਾਪ ਵੇਖੈ, ਆਪ ਆਪ ਸਾਜੇ ਥਾਪ ਵੇਖੈ, ਆਪ ਸਾਜੇ ਥਾਪ ਵੇਖੈ, ਤਿਸੇ ਮਾਣਾ ਪਾਇਆ, ਤਿਸੇ ਮਾਣਾ ਪਾਇਆ, ਤਿਸੇ ਮਾਣਾ ਪਾਇਆ, ਤਿਸੇ ਮਾਣਾ ਪਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ। ਸਾਜਨ ਦੇਸ਼ ਵਿਦੇਸ਼, ਸਾਜਨ ਰੰਗ ਰੰਗੀਲੜੇ, ਜਪੋ ਸਾਜਨ ਰੰਗ ਰੰਗੀਲੜੇ, ਸਾਜਨ ਰੰਗ ਰੰਗੀਲੜੇ, ਰੰਗ ਲਾਲ ਬਣਾਇਆ, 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 जाको हर रंग लागो इस युग में, जाको हर रंग लागो इस युग में, सो कैयत है सूरा, सो कैयत है सूरा, सो कैयत है सूरा, सो कैयत है सूरा, आत्म जिणे सगल बसता के, आत्म जिणे सगल वसता के, आत्म जिणे सगल वसता के, जाका सतगुर पूरा, जाका सतगुर पूरा, जाका सतगुर पूरा, जाका सतगुर पूरा, रंग लाल बनाया, रंग लाल बनाया, रंग लाल बनाया, रंग लाल बनाया। साजन देश विदेश, साजन रंग रंगीलड़े, साजन रंग रंगीलड़े, साजन रंग रंगीलड़े,
ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ। ਸਾਜਨ ਰੰਗ ਰੰਗੀਲੜੇ, ਕਰੋ ਕਿਰਪਾ। ਸਾਜਨ ਰੰਗ ਰੰਗੀਲੜੇ, ਰੰਗੀਲੜੇ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ, ਰੰਗ ਲਾਲ ਬਣਾਇਆ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ। ਜਿਹਨੂੰ ਗੁਰੂ ਦਾ ਰੰਗ ਲੱਗ ਜਾਏ ਨਾ, ਉਹ ਫਿਰ ਲਹਿੰਦਾ ਨਹੀਂ, ਤੇ ਚੜ੍ਹਨਾ ਵੀ ਮੁਸ਼ਕਲ ਹੈ, ਪਹਿਲਾਂ ਚੜ੍ਹਦਾ ਨਹੀਂ। एक ऐसा इश्क है, कैसा प्रेम है, कैसा रंग है, ਜਿਹੜਾ ਲਾਇਆ ਲੱਗਦਾ ਨਹੀਂ ਤੇ ਲਾਇਆ ਲੱਥਦਾ ਨਹੀਂ। ਪਰ ਗੁਰੂ ਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸੱਚਾ ਪ੍ਰੇਮ, ਸੱਚੀ ਪ੍ਰੀਤੀ ਬਖਸ਼ਿਸ਼ ਕਰ, ਤਾਂ ਜੋ ਅਸੀਂ ਹਿਰਦੇ ਕਰਕੇ ਤੇਰੇ ਨਾਲ ਮੁਹੱਬਤ ਕਰ ਸਕੀਏ। ਔਰ ਹਿਰਦੇ ਦੀ ਮੁਹੱਬਤ, ਦਿਲ ਦੀ ਮੁਹੱਬਤ ਗੁਰੂ ਜੀ ਪ੍ਰਵਾਨ ਕਰਦੇ ਨੇ। ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਕੱਚਿਆ। ਤੇ ਆਓ ਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਤੂੰ ਆਪਨੂੰ ਆਪਣੇ ਘਰ ਦਾ ਗੁਲਾਮ ਬਣਾ ਲੈ, ਮੈਂ ਤੇਰੇ ਘਰ ਦਾ ਗੋਲਾ ਹਾਂ, ਲਾਲਾ ਹਾਂ, ਬਖਸ਼ਿਸ਼ ਕਰ। ਧੰਨ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਬੇਨਤੀ ਕਰਦੇ ਨੇ ਪਰਿਪੂਰਨ ਪਰਮਾਤਮਾ ਦੇ ਅੱਗੇ ਕਿ ਹੇ ਪਰਮਾਤਮਾ, ਹੇ ਅਗਮ ਅਗੋਚਰ, ਹੇ ਦੀਨਾ ਬੰਧੂ ਪਤਿਤ ਪਾਵਨ, ਮੈਨੂੰ ਆਪਣੇ ਪਾਵਨ ਪਵਿੱਤਰ ਰੰਗ ਦੇ ਵਿੱਚ ਰੰਗ ਲੈ। ਕਿਉਂਕਿ ਅਸੀਂ ਸਾਰੇ ਹੋਲੇ ਮੁਹੱਲੇ ਦਾ ਇਹ ਪਾਵਨ ਪਵਿੱਤਰ ਸਮਾਗਮ ਮਨਾ ਰਹੇ ਹਾਂ। ਆਓ ਸਾਧ ਸੰਗਤ ਜੀ ਅਰਦਾਸ ਕਰੀਏ। ਧੰਨ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ। ਮੇਰੇ ਵੀਰਾਂ ਦਾ ਹੁਕਮ ਸੀ ਕਿ ਇਹ ਸ਼ਬਦ ਜ਼ਰੂਰ ਸੁਣਾਇਆ ਜਾਵੇ। ਆਓ ਤੁਹਾਡੇ ਹੁਕਮ ਦੇ ਅਨੁਸਾਰ ਔਰ ਆਪ ਦਾ ਹੁਕਮ ਬਜਾਉਂਦੇ ਹੋਏ ਅਸੀਂ ਸ਼ਬਦ ਇਹ ਸੁਣਾ ਰਹੇ ਹਾਂ ਆਪ ਜੀ ਨੂੰ। ਨਾਲ ਦੇ ਨਾਲ ਆਪ ਜੀ ਵੀ ਗਾਇਨ ਕਰੋ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ। ਜਦੋਂ ਮੈਂ ਤੇਰਾ ਗੁਲਾਮ ਬਣਿਆ ਸਤਿਗੁਰ ਸੱਚੇ ਪਾਤਸ਼ਾਹ, ਮੇਰਾ ਨਾਮ ਸੁਭਾਗਾ, ਮੇਰਾ ਨਾਮ ਭਾਗਾਂ ਵਾਲਾ ਹੋ ਗਿਆ। ਲੋਕ ਮੈਨੂੰ ਤੇਰਾ ਭਗਤ ਕਹਿਣ ਲੱਗ ਪਏ ਨੇ, ਤੇਰੇ ਰੰਗ ਵਿੱਚ ਰੰਗਿਆ ਹੋਇਆ ਕਹਿਣ ਲੱਗ ਪਏ ਹਨ। ਸੋ ਬੜੀ ਕਿਰਪਾ ਹੈ, ਬੜੀ ਬਖਸ਼ਿਸ਼ ਹੈ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ। ਗੁਰ ਕੀ ਬਚਨੀ ਬਚਨੀ
ਟਿਕਾਣਾ ਜਿਤ ਲਾਇਆ ਜਿਤ ਲਾਗਾ ਗੁਰ ਕੀ ਬਚਨੀ ਬਚਨੀ ਹਾਰ ਟਿਕਾਣਾ ਜਿਤ ਲਾਇਆ ਜਿਤ ਲਾਗਾ ਮੁੱਲ ਖਰੀਦੀ ਕਰੋ ਕਿਰਪਾ ਲਾਲਾ ਗੋਲਾ ਤੇਰਾ ਨਾਮ ਸਭਾ ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਮ ਸੁਭਾਗਾ तेरे लाले क्या चतुराई साहिब का हुक्म न करना जाई तेरे लाले क्या चतुराई साहिब का हुक्म न करना जाई न करना जाई न करना जाई मुल खरीदी लाला गोला मेरा नाम सुभागा मुल खरीदी लाला गोला मेरा नाम सुभागा मालाली प्यो लाला मेरा हो लाले दा जाया मालाली प्यो लाला मेरा हो लाले लाली नाचे नाचे लाला गाए भगत करो तेरी राया लाली नाचे नाचे लाला गाए भगत करो तेरी राया मुल खरीदी लाला गोला मेरा नाम सुभागा मुल खरीदी लाला गोला मेरा नाम सुभागा पीहे ता पानी आड़ी वीरा खाए ता पीसण जा पीहे ता पानी आड़ी वीरा खाए पीसन जाओ पखा फेरी पखा
ਪਲਕਾਂ ਫੇਰੀ ਪਾਪ ਮਲੋਆ ਜਪਤ ਰਹਾ ਤੇਰਾ ਨਾਉ ਲੂਣ ਹਰਾਮੀ ਨਾਨਕ ਲਾਲਾ ਬੰਝੇ ਤੁਧ ਵਡਿਆਈ ਲੂਣ ਹਰਾਮੀ ਨਾਨਕ ਲਾਲਾ ਬਖਸ਼ੇ ਤੁਧ ਵਡਿਆਈ ਆਦ ਜੁਗਾਦ ਜੁਗਾਦ ਦਇਆ ਪਤ ਦਾਤਾ ਤੁਧ ਬਿਨ ਮੁਕਤ ਨਾ ਪਾਈ ਆਦ ਜੁਗਾਦ ਜੁਗਾਦ ਦਇਆ ਪਤ ਦਾਤਾ ਤੁਧ ਬਿਨ ਮੁਕਤ ਨਾ ਪਾਈ ਮੁਲ ਖਰੀਦੀ ਲਾਲਾ ਗੋਲਾ ਮੇਰਾ ਨਾਮ ਸੁਭਾਗਾ ਮੁਲ ਖਰੀਦੀ ਲਾਲਾ ਗੋਲਾ ਮੇਰਾ ਨਾਮ ਸੁਭਾਗਾ ਗੁਰ ਕੀ ਬਚਨੀ ਬਚਨੀ ਹਾਰ ਕਾਨਾ ਜਿਤ ਲਾਇਆ ਜਿਤ ਲਾਗਾ ਗੁਰ ਕੀ ਬਚਨੀ ਬਚਨੀ ਹਾਰ ਬਿਖਾਨਾ ਜਿਤ ਲਾਇਆ ਜਿਤ ਲਾਗਾ ਮੁੱਲ ਖਰੀਦੀ ਲਾਲਾ ਗੋਲਾ ਤੇਰਾ ਨਾਮ ਸੁਭਾਗਾ ਮੁੱਲ ਖਰੀਦੀ ਲਾਲਾ ਗੋਲਾ ਤੇਰਾ ਨਾਮ ਸੁਭਾਗਾ ਮੇਰਾ ਨਾਮ ਸੁਭਾਗਾ ਮੇਰਾ ਨਾਮ ਸੁਭਾਗਾ ਹੋ ਕੁਨ ਰੇ ਏ ਤੂੰ ਕੁਨ ਰੇ ਮੈਂ ਜੀ ਨਾਮ ਹਾਲਾ ਤੇਰੀ ਵਰਨਾ ਜਮ ਕਰਨਾ ਤੂੰ ਕੁਨ ਰੇ ਤੂੰ ਕੁਨ ਰੇ ਮੈਂ ਜੀ ਨਾਮਾ ਜੀ ਹਾਲਾ ਤੇਰੀ ਵਰਨਾ ਜਮ ਕਰਨਾ ਤੂੰ ਕੁਨ ਰੇ ਐਨ ਪੁਰੀਏ ਪੁੰਡਕ ਬਣਾ ਤਾਜੀ ਹੰਸਾ ਸਗਲੇ ਜਨਾ ਪਹਿਲ ਪੁਰੀਏ ਪੁੰਡਕ ਬਣਾ ਤਾਜੀ ਹੰਸਾ ਸਗਲੇ ਜਨਾ ਕ੍ਰਿਸ਼ਨਾ ਤੇ ਜਨਾਓ ਹਰ ਹਰ ਨਾਚੰਤੀ ਨਾਚ ਨਾ ਤੂੰ ਕੁਨ ਰੇ ਮੈਂ ਜੀ ਨਾਮਾ ਹੋ ਜੀ ਹਾਲਾ ਤੇਰੀ ਵਰਨਾ ਜਮ ਕਰਨਾ ਤੂੰ ਕੁਨ ਰੇ
ਜਿਆਲਾ ਤੇ ਨਿਵਾਰਨਾ ਜਮ ਕਰਨਾ ਤੂੰ ਪੁਨ ਰੇ। ਪਹਿਲ ਪ੍ਰਸਾਦ ਬੇਰਾ ਅਥੋ ਪ੍ਰਸਾਦਮ ਰਾ ਅਸਗਾ ਅਸੁਸਗਾ ਹਰ ਕਾ ਬਾਗਰਾ ਨਾਚੇ ਪਿੰਦੀ ਮੈਂ ਸਾਗਰਾ ਤੂੰ ਪੁਨ ਰੇ। ਮੈਂ ਜੀਵਾ ਹੋ ਜਿਆਲਾ ਤੇ ਨਿਵਾਰਨਾ ਜਮ ਕਰਨਾ ਤੂੰ ਪੁਨ ਰੇ। ਤੂੰ ਪੁਨ ਰੇ। ਮੈਂ ਜੀਨਾ ਮੈਂ ਜੀਨਾ ਨਮਾ ਜੋ ਪੁਨ ਰੇ। ਮੈਂ ਜੀਨਾ ਹੋ ਜਿਆਲਾ ਤੇ ਨਿਵਾਰਨਾ ਜਮ ਕਰਨਾ ਤੂੰ ਪੁਨ ਰੇ। ਨਾਚੰਤੀ ਗੋਪੀ ਜਨਾ ਨਯਾ ਤੇ ਬੈਰੇ ਕਲਾ ਨਾਚੰਤੀ ਗੋਪੀ ਜਨਾ ਨਯਾ ਤੇ ਬੈਰੇ ਕਲਾ ਨਾਚੰਤੀ ਗੋਪੀ ਜਨਾ ਨਈਆ ਤੇ ਬੈਨੇ ਕਲਾ ਕਰ ਕਲਾਚਾ ਭਰਵੀਆਂ ਚਾ ਕੇਸ ਬਾਬਾ ਚੌਂਦੀ ਆਈਏ ਮਈਏ ਏਕ ਕਾਂਜੀਓ ਤੂੰ ਪੁਨ ਰੇ। ਮੈਂ ਜੀਵਾ ਹੋ ਜਿਆਲਾ ਤੇ ਨਿਵਾਰਨਾ ਜਮ ਕਰਨਾ ਤੂੰ ਪੁਨ ਰੇ। ਹੋ ਜਿਆਲਾ ਤੇ ਨਿਵਾਰਨਾ ਜਮ ਕਰਨਾ ਤੂੰ ਪੁਨ ਰੇ। ਤੂੰ ਪੁਨ ਰੇ ਮੈਂ ਜਿਨਾ ਹੋ ਜਿਆਲਾ ਤੇ ਨਿਵਾਰਨਾ ਜਮ ਕਰਨਾ ਤੂੰ ਪੁਨ ਰੇ। ਤੂੰ ਪੁਨ ਰੇ ਤੂੰ ਪੁਨ ਰੇ। ਮੈਂ ਜਿਨਾ ਹੋ ਜਿਆਲਾ ਤੇ ਨਿਵਾਰਨਾ ਜਮ ਕਰਨਾ ਤੂੰ ਪੁਨ ਰੇ। ਜਿਆਲਾ ਤੇ ਨਿਵਾਰਨਾ ਜਮ ਕਰਨਾ ਤੂੰ ਪੁਨ ਰੇ। ਪੁਨ ਰੇ ਮੈਂ ਜੀ ਨਮ ਹੋ ਜਿਆਲਾ ਤੇ ਨਿਵਾਰਨਾ ਜਮ ਕਰਨਾ ਤੂੰ ਪੁਨ ਰੇ। ਤੂੰ ਪੁਨ ਰੇ ਤੂੰ ਪੁਨ ਰੇ। ਮੈਂ ਜੀ ਨਮ ਹੋ ਜਿਆਲਾ ਤੇ ਨਿਵਾਰਨਾ ਜਮ ਕਰਨਾ ਤੂੰ ਪੁਨ ਰੇ। करे संसारा भ्रमण में आए तुमके द्वारा। बिंदी उपकले संसारा संसारा
सारा नम नम आए तुमके द्वार, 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 आए तुमके द्वार। तू कौन रे मैं जी लावा हो जिया ला तेरी वरना जम करना। तू कौन रे हो जिया ला तेरी वरना जम करना। तू कौन रे, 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 तू कौन रे। मैं जीना हो जियाला ते निवारना जम करना। जो बोले सोनिहाल, जो बोले सोनिहाल सत श्री अकाल, गुरबुल आकार तेरी मैं अमर पाल, नजरो नजर निहाल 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 निहाल। वाहिगुरु जी का खालसा, वाहिगुरु जी की फतेह फतेह, वाहिगुरु जी का खालसा, वाहिगुरु जी की फतेह, वाहिगुरु जी की फतेह, वाहिगुरु जी की, वाहिगुरु जी की फतेह, वाहिगुरु जी की फतेह, वाहिगुरु जी की फतेह, वाहिगुरु जी की फतेह, वाहिगुरु जी की फतेह। वाहिगुरु जी की ਵਾਹਿਗੁਰੂ ਜੀ ਕਾ ਖਾਲਸਾ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਨਾਮਵਰ ਕੀਰਤਨੀਏ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ 14ਵੇਂ ਸਾਲਾਨਾ ਗੁਰਮਤਿ ਸਮਾਗਮ ਵਿੱਚ ਆਪ ਸੰਗਤ ਨੂੰ ਕੀਰਤਨ ਨਾਲ ਨਿਹਾਲ ਕਰ ਰਹੇ ਸਨ। ਸਮੂਹ ਜਥੇ ਦਾ ਧੰਨਵਾਦ ਹੈ। ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਦੇ ਕੀਰਤਨ ਦੀ ਆਰੰਭਤਾ ਤੋਂ ਪਹਿਲਾਂ 2 ਮਿੰਟ ਵਾਸਤੇ ਸੈਨੋਕਿਨ ਕਾਉਂਟੀ ਦਾ ਜੋ ਡੀਏ ਹਨ, ਡਿਸਟ੍ਰਿਕਟ ਅਟਾਰਨੀ ਹਨ, ਰੌਨ ਫਰੇਟਸ, ਉਹ ਇੱਥੇ ਆਪ ਗੁਰੂ ਕੀ ਸੰਗਤ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਹਨ। ਸੋ ਉਹਨਾਂ ਨੇ 2 ਮਿੰਟ ਵਾਸਤੇ ਆਪਣੇ ਵਿਚਾਰਾਂ ਦੀ ਸਾਂਝ ਆਪ ਸੰਗਤ ਨਾਲ ਪਾਉਣੀ ਹੈ। ਸੋ ਔਨ ਬਿਹਾਫ ਆਫ ਦਾ ਹੋਲ ਕਾਂਗਰੀਗੇਸ਼ਨ ਐਂਡ ਔਨ ਬਿਹਾਫ ਆਫ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਟ੍ਰੇਸੀ, we welcome our district attorney Ron Freitas, and I'll pass over the dais to him. He will speak for a couple minutes. Wahoo Ji Ka Khalsa. ਵਾਹਿਗੁਰੂ ਜੀ ਕੀ ਫਤਿਹ। Wahoo Ji Ka Fateh. Honored guests, community leaders, members of the Sikh Sangha, and friends. It is my profound privilege to stand before you today at the Gurdwara Gur Nanak Parkash as we celebrate Hola Mahalla, a festival that embodies the spirit of courage, unity, and devotion. Thank you. This vibrant Nagar Kirtan parade is not just a procession, it is a living testament to the Sikh values of seva, selfless service, Simran, remembrance of the divine, and Sangat, community. For centuries, Hola Mahalla has reminded us of the resilience and fearlessness taught by Guru Gobind Singh Ji. It is a time when we honor the warrior spirit of the Khalsa, not just through martial traditions, but through daily battles of justice, equality, and compassion. As your district attorney here in San Joaquin County, I'm deeply inspired by the Sikh principle of Sarbat Da Bahala, the welfare of all. My office is committed to protecting every member of this community,
ensuring justice is served with fairness and integrity. We stand against hate, discrimination, and violence. And we celebrate the diversity that strengthens our county. I'd like to focus on 3 projects with the District Attorney's Office. First, we are committed to preventing hate crimes through education, early intervention, and enforcement. And my office has created our Fentanyl Intervention and Response Team, or FIRST, effectively combating the poisoning of our community by educating everyone that one pill kills. And additionally, with the recent passage of Proposition 36, the San Joaquin District Attorney's Office Organized Retail Theft Unit is bringing common sense to public safety and showing small businesses that we have their backs with felony convictions for repeat offenders and violent criminals. Today, as the sound of kirtan fills our streets, let us remember that the true strength of a community lies in its unity. Let us reaffirm our shared commitment to justice, to uplifting the vulnerable, and to stand together against injustice, just as the Khalsa has done for generations. May this Hala Mahala bring joy, courage, and blessings to all. Thank you for allowing me to share in this celebration. Chardi Kala, may you be in high spirits, and a special thanks to my hosts by inviting Mr. Harry Singh and Mr. Harry Dillon. Dhanvad ji. Thank you. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਆਪਣੇ ਡਿਸਟ੍ਰਿਕਟ ਅਟਾਰਨੀ ਰੌਨ ਫਰੇਟਸ ਉਹਨਾਂ ਨੇ ਆਪਣੇ ਵਿਚਾਰਦਾਨ ਦੀ ਸਾਂਝ ਆਪ ਸੰਗਤ ਦੇ ਨਾਲ ਪਾਈ ਹੈ। ਗੁਰੂ ਘਰ ਵੱਲੋਂ ਉਹਨਾਂ ਨੂੰ ਸਨਮਾਨ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਔਰ ਭਾਈ ਹਰਦੀਪ ਸਿੰਘ ਜੀ ਮਹਾਲੋਂ ਉਹ ਪ੍ਰਸਤੁਤ ਕਰਨਗੇ ਜੀ। ਬੋਲੇ ਸੋ ਨਿਹਾਲ। ਸੋ ਇਹ ਰੈਕੋਗਨੀਸ਼ਨ ਸਰਟੀਫਿਕੇਟ ਉਹਨਾਂ ਨੂੰ ਗੁਰੂ ਘਰ ਵੱਲੋਂ ਦਿੱਤਾ ਜਾਂਦਾ ਹੈ ਜੀ। ਥੈਂਕ ਯੂ ਰੌਨ, ਥੈਂਕ ਯੂ ਫॉर ਬੀਇੰਗ ਹੇਅਰ। ਐਂਡ ਆਓ ਹੁਣ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸਿੱਖ ਪੰਥ ਦੇ ਸ਼੍ਰੋਮਣੀ ਕੀਰਤਨੀਏ ਉਹ 8:05 ਤੱਕ ਆਪ ਸੰਗਤ ਨੂੰ ਸਤਿਗੁਰੂ ਜੀ ਦੀ ਇਲਾਹੀ ਬਾਣੀ ਦੇ ਕੀਰਤਨ ਸਰਵਣ ਕਰਵਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਗੁਰੂ ਵਾਹਿਗੁਰੂ।
मन तू मत मान करे जे हों किछ जानदा गुरमुख निमाना हो। मन तू मत मान करे जे हों किछ जानदा गुरमुख निमाना हो। गुरमुख निमाना हो। मन तू मत मान करे जे हों किछ जानदा गुरमुख निमाना हो। गुरमुख निमाना हो। मन मत मान करे अंतर अज्ञान बुद्ध है अंतर अज्ञान बुद्ध है सच शब्द मल को। सच शब्द मल को सच शब्द मल को गुरमुख निमाना हो। मन तू मत मान करे जे हों किछ जानदा गुरमुख निमाना हो। गुरमुख निमाना हो। मन मत मान करे हो निमाना सतगुण अगे हो निमाना सतगुण अगे मत किच आप लखावे। हो निमाना सतगुण अगे हो निमाना सतगुर अगे मत किच आप लखावे। अपने अहंकार जगत जड़िया अपने अहंकार जगत जड़िया मत तू अपना अपने अहंकार जगत जलिया मत तू अपना आप गवावे। अपना आप गवावे गुरमुख निमाना हो। मन तू मत मान करे जे हों
किछ जानदा गुरमुख निमाना हो, गुरमुख निमाना हो। मन तू मत मान करे जे हों किछ जानदा गुरमुख निमाना हो, गुरमुख निमाना हो। सतगुर कै पाण करेगा, सतगुर कै पाण करेगा, सतगुर के पाण लाग रहो, सतगुर के पाण करेगा। सतगुर के पाण करेगा, सतगुर के पाण लाग लो। यूं कह नानक आप जग सुख पाहे, यूं कह नानक आप जग सुख पाहे। मन में माना हो, मन ने माना होए रहो, गुरमुख निमाना हो। मन तू मत मान करे जे हों किछ जानदा गुरमुख निमाना हो, गुरमुख निमाना हो। मन तू मत मान करे जे हों किछ जानदा गुरमुख निमाना हो, गुरमुख निमाना हो। मन तू मत मान करे गुरमुख निमाना हो, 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 गुरमुख निमाना हो। मन तू मत मान करे जे हों किछ जानदा गुरमुख निमाना हो, गुरमुख निमाना हो, गुरमुख निमाना हो। हे गुरु हर जीओ निमाणिया तू मान। सन्मानयोग सत्संगी जनों, बाणी सानू जीवन जाच सिखाउंदी है। मैं होवां कोई भी होवे, जरा परमात्मा की बख्शिश हो जाए तो हंकार कर बैठते हाँ मेरे वर्गा तो कोई होर है ही नहीं। जिस शब्द आप गायन किया ना, मैनू अपने आप में बड़ी शर्म आती जो मैं इस शब्द को पढ़दा। सतगुरां दा
ਅਖੀਰਲੀ ਪੰਕਤੀ ਦੇ ਵਿੱਚ ਜੋ ਉਪਦੇਸ਼ ਹੈ ਉਹ ਕਹਿੰਦੇ, ਇਉਂ ਕਹੇ ਨਾਨਕ ਆਪ ਛੱਡ ਸੁਖ ਪਾਵੇਂ। ਨਾਨਕ ਇੰਜ ਆਖਦੇ ਹਨ, ਇਹ ਛੱਡਦੇ ਕਿ ਮੈਂ ਵੀ ਕੁਝ ਹਾਂ। ਮਨ ਨਿਮਾਣਾ ਹੋਵੇ, ਮਨ ਤੋਂ ਅੰਦਰੋਂ ਨਿਮਾਣਾ ਹੋ। ਐਵੇਂ ਗੋਲਾ ਜਿਹਾ ਮੂੰਹ ਬਣਾ ਕੇ ਮੈਂ ਤਾਂ ਬੜਾ ਨਿਮਾਣਾ ਹਾਂ ਜੀ, ਮੈਂ ਤਾਂ ਬੜਾ ਸੇਵਕ ਹਾਂ ਜੀ, ਮੈਂ ਤਾਂ ਬੜਾ ਜਨ ਹਾਂ ਜੀ। ਮੈਨੂੰ ਇੰਝ ਲੱਗਦਾ ਮੈਂ ਜਦੋਂ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਜਿਉਂਦਾ ਹਾਂ, ਰੋਜ਼ ਹੀ ਹੱਥ ਜੋੜ ਜੋੜ ਕੇ ਮੈਂ ਬੜਾ ਨਿਮਾਣਾ ਹਾਂ, ਪਰ ਮੈਨੂੰ ਪਤਾ ਮੈਂ ਕਿੰਨਾ ਕੁ ਅੰਦਰੋਂ ਨਿਮਾਣਾ। ਸਾਹਿਬ ਕਹਿੰਦੇ ਅੰਦਰੋਂ ਨਿਮਾਣਾ ਹੋ, ਫਿਰ ਉਹ ਜਾਣੇਗਾ ਤੈਨੂੰ ਤੂੰ ਵਾਕਿਆ ਸੱਚੀ ਮੁੱਚੀ ਅੰਦਰੋਂ ਨਿਮਾਣਾ। ਤੇ ਜੇ ਕੋਈ ਨਿਮਾਣਾ ਹੋ ਜਾਏ ਫਿਰ ਉਸ ਨੂੰ ਸਤਿਗੁਰੂ ਆਪ ਮਾਣ ਦਿੰਦਾ ਹੈ। ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਣ ਦਿਵਾਏ। ਪ੍ਰਮਾਤਮਾ ਦੇ ਘਰ ਦੇ ਵਿੱਚ ਜਿਹੜਾ ਨਿਰਮਾਣਤਾ ਨਾਲ ਆਉਂਦਾ ਹੈ, ਸਮਰਪਿਤ ਹੋ ਕੇ ਆਉਂਦਾ ਹੈ, ਨਿਮਾਣਾ ਬਣ ਕੇ ਆਉਂਦਾ ਹੈ, ਉਸ ਨੂੰ ਵਡਿਆਈ ਮਿਲਦੀ ਹੈ। ਆਓ ਜੀ ਮਿਲ ਕੇ ਗਾਈਏ। ਹਰ ਜੀਓ ਨਿਮਾਣਿਆ ਤੂੰ ਮਾਣ, ਹਰ ਜੀਓ ਨਿਮਾਣਿਆ ਤੂੰ ਮਾਣ, ਹਰ ਜੀਓ ਨਿਮਾਣਿਆ ਤੂੰ ਮਾਣ। ਚੀਜ਼ ਚੀਜ਼ करे मेरा गोविंद, न चीज चीज करे मेरा गोविंद, तेरी कुदरत को कुर्बान, तेरी कुदरत को कुर्बान। हर जीओ निमाणिया तू मां, हर जीओ निमाणिया तू मां। चीज चीज करे मेरा गोविंद, चीज चीज करे मेरा गोविंद, तेरी कुदरत को कुर्बान, तेरी कुदरत को कुर्बान। हर जीओ निमाणिया तू मां, हर जीओ निमाणिया तू मां। गई बहोड़ बंदी छोड़, निरंकार दुखदाई, गई बहोड़ बंदी छोड़, निरंकार दुखदारी। कर्म न जाना धर्म न जाना, लोभी माया तारी। कर्म न जाना धर्म न जाना, लोभी
ਪਰਿਓ ਭਗਤ ਗੋਬਿੰਦ ਕਾ। ਵਾਹਿਗੁਰੂ। ਨਾਮ ਪਰਿਓ ਭਗਤ ਗੋਬਿੰਦ ਕਾ। ਇਹ ਰਾਖੋ ਪੈਜ ਤੁਮਾਰੇ, ਇਹ ਰਾਖੋ ਪੈਜ ਤੁਮਾਰੇ। ਹਰ ਜੀਓ ਨਿਮਾਣਿਆ ਤੂੰ ਮਾਣ। ਹਰ ਜੀਓ ਨਿਮਾਣਿਆ ਤੂੰ ਮਾਣ। जैसा बालक पाए सुभाई लख अपराध कमावे। जैसा बालक पाए सुभाई लख अपराध कमावे। कर उपदेश चिड़ के बहु पाती, बहुड़ पिता गल लावे। कर उपदेश चिड़ के बहु पाती, बहुड़ पिता गल लावे। जी पिछले हो गण बख्श ले, पिछले गण बख्श ले। प्रभ आगे मार्ग पावे, प्रभ आगे मार्ग पावे। हर जीओ निमाणिया तू मां। हर जीओ निमाणिया तू मां। हर अंतर जामी सब विद जाने, ता किस पे आख सुनाए। हर अंतर जामी सब विद जाने, ता किस पे आख सुनाए। कहना कथन ना पीछे गोविंद, पावे पैज रखाए। कहना कथन ना पीछे गोविंद,
ਹਰ ਭਾਵੇਂ ਪੈਜ ਰਖਾਏ ਅਵਰ ਓਟ ਮੈਂ ਸਗਲੀ ਦੇਖੀ। ਵਾਹਿਗੁਰੂ ਅਵਰ ਓਟ ਮੈਂ ਸਗਲੀ ਦੇਖੀ ਇੱਕ ਤੇਰੀ ਓਟ ਰਹਾਈ ਇੱਕ ਤੇਰੀ ਓਟ ਰਹਾਈ ਹਰ ਜੀਓ ਨਿਮਾਣਿਆ ਤੂੰ ਮਾਂ ਹਰ ਜੀਓ ਨਿਮਾਣਿਆ ਤੂੰ ਮਾਂ ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ ਆਪੇ ਸੁਣੇ ਬੇਨੰਤੀ ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ ਆਪੇ ਸੁਣੇ ਪੂਰਾ ਸਤਿਗੁਰ ਮੇਲ ਮਿਲਾਵੇ ਸਭ ਚੂਕੇ ਮਨ ਕੀ ਚਿੰਤੀ ਪੂਰਾ ਸਤਿਗੁਰ ਮੇਲ ਮਿਲਾਵੇ ਸਭ ਚੂਕੇ ਮਨ ਕੀ ਹਰ ਹਰ ਨਾਮ ਅਵਖਦ ਮੁਖ ਪਾਇਆ ਹਰ ਹਰ ਨਾਮ ਅਵਖਦ ਮੁਖ ਪਾਇਆ ਜਨ ਨਾਨਕ ਸੁਖ ਵਸੰਤੀ ਜਨ ਨਾਨਕ ਹਰ ਜੀਓ ਨਿਮਾਣਿਆ ਤੂੰ ਮਾਂ ਹਰ ਜੀਓ ਨਿਮਾਣਿਆ ਤੂੰ ਮਾਂ ਨ ਚੀਜ਼ ਚੀਜ਼ ਕਰੇ ਮੇਰਾ ਗੋਬਿੰਦ ਨ ਚੀਜ਼ तेरी कुदरत को कुर्बान हर जियो निमाणिया तू मान हर जियो निमाणिया तू हर जियो निमाणिया न चीज चीज करे मेरा गोविंद न चीज चीज करे मेरा गोविंद तेरी कुदरत
ਹਰ ਜੀਓ ਨਿਮਾਣਿਆ ਤੂੰ ਮਾਰ, ਹਰ ਜੀਓ ਨਿਮਾਣਿਆ ਤੂੰ ਮਾਰ। ਕੋਈ ਨਾ ਜਾਣੇ ਮੇਰਾ, ਕੋਈ ਨਾ ਜਾਣੇ ਮੇਰਾ, ਕੋਈ ਨਾ ਜਾਣੇ ਮੇਰਾ, ਕੋਈ ਨਾ ਜਾਣੇ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾ ਜਾਣੇ ਮੇਰਾ, ਕੋਈ ਨਾ ਜਾਣੇ ਮੇਰਾ, ਕੋਈ ਨਾ ਜਾਣੇ ਮੇਰਾ, ਕੋਈ ਨਾ ਜਾਣੇ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, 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 ਕੋਈ ਨਾ ਜਾਣੇ ਮੇਰਾ, ਕੋਈ ਨਾ ਜਾਣੇ ਮੇਰਾ, ਕੋਈ ਨਾ ਜਾਣੇ ਮੇਰਾ, ਕੋਈ ਨਾ ਜਾਣੇ ਮੇਰਾ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। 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 ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾ ਜਾਣੇ ਮੇਰਾ, ਕੋਈ ਨਾ ਜਾਣੇ ਮੇਰਾ, ਕੋਈ ਨਾ ਜਾਣੇ ਮੇਰਾ, ਕੋਈ ਨਾ ਜਾਣੇ ਮੇਰਾ। ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੀਤ ਆਵੈ ਨਾ ਸੇਵਾ। ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੀਤ ਆਵੈ ਤਾਂ ਸੇਵਾ। ਅਵਰ ਨ ਕੋ ਦੂਜਾ ਸੂਝੈ, ਸਾਚੇ ਅਲਖ ਅਪੇਵਾ। ਅਵਰ ਨ ਕੋ ਦੂਜਾ ਸੂਝੈ, ਸਾਚੇ ਅਲਖ ਅਪੇਵਾ। ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾ ਜਾਣੇ ਮੇਰਾ, ਕੋਈ ਨਾ
ਜਾਣੇ ਮੇਰਾ, ਕੋਈ ਨਾਉ ਨਾ ਜਾਣੇ ਮੇਰਾ, ਕੋਈ ਨਾਉ ਨਾ ਜਾਣੇ ਮੇਰਾ। ਚੀਤ ਆਵੇ ਤਾਂ ਸਦਾ ਦਇਆਲਾ, ਲੋਗਨ ਕਿਆ ਵਿਚਾਰੇ। ਚੀਤ ਆਵੇ ਤਾਂ ਸਦਾ ਦਇਆਲਾ, ਲੋਗਨ ਕਿਆ ਵਿਚਾਰੇ। ਬੁਰਾ ਭਲਾ ਕਹੋ ਕਿਸਨੂੰ ਕਹੀਏ, ਸਗਲੇ ਜੀ तुम्हारे। बुरा भला कहो किसनु कहिए, सगले जी तुम्हारे। कहो नानक सब तेरी वड्याई, कहो नानक सब तेरी वड्याई, कोई ना जाने मेरा, कोई नाउ ना जाने मेरा, कोई नाउ ना जाने मेरा, कोई नाउ ना जाने मेरा। तुद आगे अरदास हमारी, जियो पिंड सब तेरा। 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 कहो नानक सब तेरी वड्याई, कहो नानक सब तेरी वड्याई, कोई नाउ ना जाने मेरा, कोई नाउ ना जाने मेरा, कोई नाउ ना जाने मेरा, कोई नाउ ना जाने मेरा। तेरी टेक तेरा आधारा, हाथ दे तू राखै। तेरी टेक तेरा आधारा, हाथ दे तू राखै। जिस जन ऊपर तेरी कृपा, तिसको विपना को जिस जन ऊपर तेरी कृपा, तिसको विपना को पाकै। कहो नानक सब तेरी वड्याई, कहो नानक सब तेरी वड्याई, कोई नाउ ना जाने मेरा, कोई नाउ ना जाने मेरा, जी कोई नाउ ना जाने मेरा, कोई नाउ ना जाने मेरा।
ਦਾਨਾ ਤੂੰ ਸਦ ਮਿਹਰਬਾਨਾ, ਨਾਮ ਮਿਲੇ ਰੰਗ ਮਾਣੀ। ਤੂੰ ਦਾਨਾ ਤੂੰ ਸਦ ਮਿਹਰਬਾਨਾ, ਨਾਮ ਮਿਲੇ ਰੰਗ ਮਾਣੀ। ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ, ਕੋਈ ਨਾਮ ਨਾ ਜਾਣੇ ਮੇਰਾ, ਕੋਈ ਨਾਮ ਨਾ ਜਾਣੇ ਮੇਰਾ, ਕੋਈ ਨਾਮ ਨਾ ਜਾਣੇ ਮੇਰਾ। ਤੁਧ ਆਗੇ ਅਰਦਾਸ ਹਮਾਰੀ, ਜੀਉ ਬਿਨ ਸਭ ਤੇਰਾ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ, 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 ਕੋਈ ਨਾਮ ਨਾ ਜਾਣੇ ਮੇਰਾ। ਵਾਹਿਗੁਰੂ ਨਾ ਜਾਣੇ ਮੇਰਾ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸ਼ਰਨਾਈ। ਤਾਤੀ ਵਾਉ ਨਾ ਲਗਈ, ਪਾਰ ਬ੍ਰਹਮ ਸ਼ਰਨਾਈ। ਤਾਤੇ ਵਾਉ ਨਾ ਲਗਈ, ਪਾਰ ਬ੍ਰਹਮ ਸ਼ਰਨਾਈ। ਤਾਤੇ ਵਾਉ ਨਾ ਲਗਈ, ਪਾਰ ਬ੍ਰਹਮ ਸ਼ਰਨਾਈ। ਚੌਗਿਰਦ ਹਮਾਰੇ ਰਾਮ ਕਾ, चौगिर्द हमारे राम का, दुख लगे ना पाई, दुख लगे ना पाई। ताती वाउ न लगई, पार ब्रह्म शरणाई। ताते वाउ न लगई, पार ब्रह्म शरणाई। चौगिर्द हमारे राम का, चौगिर्द हमारे राम का, दुख लगे ना पाई, दुख लगे ना पाई। ताती वाउ न लगई, पार ब्रह्म शरणाई। ताती वाउ न लगई, पार ब्रह्म शरणाई।
ਸਤਿਗੁਰ ਪੂਰਾ ਭੇਟਿਆ ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਜਿਨ ਬਣਤ ਬਣਾਈ ਰਾਮ ਨਾਮ ਔਖਦ ਦਿਆ ਰਾਮ ਨਾਮ ਔਖਦ ਦਿਆ ਏ ਕਾਲ ਬੁਲਾਈ ਏ ਕਾਲ ਬੁਲਾਈ ਏ ਕਾਲ ਬੁਲਾਈ ਏ ਕਾਲ ਬੁਲਾਈ ਤਾਤੀ ਵਾਉ ਨਾ ਲਗਈ ਪਰ ਬ੍ਰਹਮ ਸ਼ਰਣਾਈ ਤਾਤੀ ਵਾਉ ਨਾ ਲਗਈ ਪਰ ਬ੍ਰਹਮ ਸ਼ਰਣਾਈ ਚੌਗਿਰਦ ਹਮਾਰੇ ਰਾਮ ਕਾਰ ਚੌਗਿਰਦ ਹਮਾਰੇ ਰਾਮ ਕਾਰ ਦੁਖ ਲਗੈ ਨਾ ਪਾਈ ਦੁਖ ਲਗੈ ਨਾ ਪਾਈ ਤਾਤੀ ਵਾਉ ਨਾ ਲਗਈ ਪਰ ਬ੍ਰਹਮ ਸ਼ਰਣਾਈ ਤਾਤੀ ਵਾਉ ਨਾ ਲਗਈ ਪਰ ਬ੍ਰਹਮ ਸ਼ਰਣਾਈ ਰਾਖ ਲਿਏ ਤਿਨ ਰਖਣ ਹਾਰ ਰਾਖ ਲਿਏ ਤਿਨ ਰਖਣ ਹਾਰ ਸਭ ਵਿਆਦ ਮਿਟਾਈ ਸਭ ਵਿਆਦ ਮਿਟਾਈ ਕਹੋ ਨਾਨਕ ਕਿਰਪਾ ਪਈ ਕਹੋ ਨਾਨਕ ਕਿਰਪਾ ਪਈ ਪ੍ਰਭ ਪੈ ਸਹਾਈ ਪ੍ਰਭ ਪੈ ਸਹਾਈ ਪ੍ਰਭ ਪੈ ਸਹਾਈ ਪ੍ਰਭ ਭੈ ਸਹਾਈ ਤਾਤੀ ਵਾਉ ਨਾ ਲਗਈ ਪਰ ਬ੍ਰਹਮ ਸ਼ਰਣਾਈ ਤਾਤੀ ਵਾਉ ਨਾ ਲਗਈ ਪਰ ਬ੍ਰਹਮ ਸ਼ਰਣਾਈ ਚੌਗਿਰਦ ਹਮਾਰੇ ਰਾਮ ਕਾਰ ਚੌਗਿਰਦ ਹਮਾਰੇ ਰਾਮ ਕਾਰ ਚੌਗਿਰਦ ਹਮਾਰੇ ਰਾਮ ਕਾਰ ਚੌਗਿਰਦ ਹਮਾਰੇ ਰਾਮ ਕਾਰ ਦੁਖ ਲਗੈ ਨਾ ਪਾਈ ਦੁਖ ਲਗੈ ਨਾ ਪਾਈ ਤਾਤੀ ਵਾਉ ਨਾ ਲਗਈ ਪਰ ਬ੍ਰਹਮ ਸ਼ਰਣਾਈ ਤਾਤੀ ਵਾਉ ਨਾ ਲਗਈ ਪਰ ਬ੍ਰਹਮ ਸ਼ਰਣਾਈ ਤਾਤੀ ਵਾਉ ਨਾ ਲਗਈ ਪਰ ਬ੍ਰਹਮ ਸ਼ਰਣਾਈ ਸਤਨਾਮ ਵਾਹਿਗੁਰੂ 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 ਸਤਨਾਮ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ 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 ਭੁੱਲ ਚੁੱਕ ਦੀ ਖਿਮਾ ਜੀ। ਪਿਛਲੇ ਦਿਨਾਂ ਤੋਂ ਅੱਜ ਤੱਕ ਸ਼ਾਮ ਦੇ ਇਹਨਾਂ ਨੇ ਗੁਰਨ ਸਮਾਗਮਾਂ ਵਿੱਚ ਦਾਸਰੇ ਹਾਜ਼ਰੀ ਲਗਵਾ ਰਹੇ ਹਨ। ਸਤਿਗੁਰੂ ਦੀ ਬਾਣੀ ਅਗਾਧ ਬੋਧ ਹੈ, ਲਗਮਤ ਵੱਧ ਘੱਟ ਪੜੀ ਗਈ ਹੋਵੇ। ਗੁਰੂ ਬਖਸ਼ਣਹਾਰ, ਸੰਗਤ ਬਖਸ਼ਣਹਾਰ ਬਖਸ਼ ਲੈਣਾ ਜੀ। ਕੱਲ ਜੋ ਵੀ ਦਿਨ ਦਾ ਸਮਾਂ ਹੋਏਗਾ ਫਿਰ ਆਪ ਸੰਗਤ ਦੀ ਸੇਵਾ ਵਿੱਚ ਹਾਜ਼ਰ ਹੋਵਾਂਗੇ। ਪੰਥ ਦੇ ਮਹਾਨ ਵਿਦਵਾਨ ਸਾਡੇ ਸਾਰਿਆਂ ਦੇ ਪਿਆਰੇ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਜਿਨ੍ਹਾਂ 'ਤੇ ਸਤਿਗੁਰੂ ਦੀ ਬਹੁਤ ਬਖਸ਼ਿਸ਼ ਹੈ। ਉਹਨਾਂ ਦਾ ਆਪਣਾ ਅੰਦਾਜ਼ ਹੈ ਗੱਲ ਕਰਨ ਦਾ, ਔਰ ਜਦੋਂ ਵੀ ਉਹ ਸਤਿਗੁਰੂ ਦੇ ਹਜ਼ੂਰ ਵਿੱਚ ਬੈਠਦੇ ਹਨ, ਆਪਣੀ ਜੋ ਸੁਰਤੀ ਹੈ, ਜੋ ਇਕਾਗਰਤਾ ਹੈ, ਉਹ ਸ਼ਬਦ ਵਿੱਚ ਰੱਖਦੇ ਹਨ ਔਰ ਸ਼ਬਦ ਨੂੰ ਆਧਾਰ ਬਣਾ ਕੇ ਹੀ ਗੱਲ ਕਰਦੇ ਹਨ। ਇਹ ਖੂਬੀ ਹੈ ਉਹਨਾਂ ਦੀ ਕਥਾ ਦੇ ਵਿੱਚ। ਉਹ ਮੁੱਦਿਆਂ 'ਤੇ ਕਥਾ ਨਹੀਂ ਕਰਦਾ, ਸੱਚੀ ਮੁੱਚੀ ਮੁੱਦਿਆਂ 'ਤੇ ਕਥਾ ਨਹੀਂ ਕਰਦੇ ਭਾਈ ਸਾਹਿਬ, ਬਾਣੀ 'ਤੇ ਕਥਾ ਕਰਦੇ ਹਨ। ਅਤੇ ਸਤਿਗੁਰਾਂ ਦਾ ਬਚਨ ਹੈ, ਕਥਾ ਕੀਰਤਨ ਸੁਖਦਾਈ। ਕੀਰਤਨ ਵੀ ਉਹੀ ਹੈ ਅਤੇ ਕਥਾ ਵੀ ਉਹੀ ਹੈ ਜਿਸ ਵਿੱਚੋਂ ਆਤਮਾ ਨੂੰ ਸੁੱਖ ਮਿਲੇ। ਅਤੇ ਜਿਸ ਕਥਾ ਨੂੰ ਸੁਣ ਕੇ ਮਨ ਭਟਕ ਜਾਵੇ, ਉਹ ਕਥਾ ਤਾਂ ਨਹੀਂ ਹੈ, ਬਹਿਸ ਹੋ ਸਕਦੀ ਹੈ, ਕੁਝ ਹੋਰ ਹੋ ਸਕਦਾ ਹੈ। ਸਤਿਗੁਰੂ ਦੀ ਬਖਸ਼ਿਸ਼ ਹੈ ਔਰ ਸਾਰੇ ਅਰਦਾਸ ਕਰਿਓ ਇਹ ਬਖਸ਼ਿਸ਼ ਭਾਈ ਸਾਹਿਬ ਹੋਰਾਂ ਤੇ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਸੁਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਸ਼੍ਰੋਮਣੀ ਕੀਰਤਨੀਏ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਔਰ ਉਹਨਾਂ ਦੇ ਕੀਰਤਨੀ ਸਾਥੀਆਂ ਨੇ ਆਪ ਸੰਗਤ ਨੂੰ ਸਤਿਗੁਰੂ ਜੀ ਦੀ ਇਲਾਹੀ ਬਾਣੀ ਦੇ ਕੀਰਤਨ ਨਾਲ ਨਿਹਾਲ ਕੀਤਾ ਹੈ। ਆਓ ਹੁਣ
ਪੰਥ ਦੇ ਨਾਮਵਰ ਕਥਾਵਾਚਕ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਉਹ 9 ਵਜੇ ਤੱਕ ਆਪ ਸੰਗਤ ਨੂੰ ਗੁਰਮਤ ਵਿਚਾਰਾਂ ਦੇ ਨਾਲ ਨਿਹਾਲ ਕਰਨਗੇ। ਉਹਨਾਂ ਤੋਂ ਉਪਰੰਤ ਪੰਥ ਦੇ ਨਾਮਵਰ ਢਾਡੀ ਜਥਾ ਗਿਆਨੀ ਲਖਵਿੰਦਰ ਸਿੰਘ ਜੀ ਸੋਲ, ਉਹਨਾਂ ਨੇ ਢਾਡੀ ਵਾਰਾਂ ਰਾਹੀਂ ਆਪ ਸੰਗਤ ਦੇ ਦਰਸ਼ਨ ਕਰਨੇ ਹਨ। ਸੋ 9 ਵਜੇ ਤੋਂ ਲੈ ਕੇ ਸਮਾਪਤੀ ਤੱਕ ਗਿਆਨੀ ਲਖਵਿੰਦਰ ਸਿੰਘ ਜੀ ਸੋਲ, ਉਹਨਾਂ ਦਾ ਢਾਡੀ ਜਥਾ, ਉਹ ਢਾਡੀ ਵਾਰਾਂ ਰਾਹੀਂ ਹਾਜ਼ਰੀ ਭਰਨਗੇ। ਉਪਰੰਤ ਸਮਾਪਤੀ ਦੀ ਅਰਦਾਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅਰਦਾਸੀਏ ਗਿਆਨੀ ਕੁਲਵਿੰਦਰ ਸਿੰਘ ਜੀ ਕਰਨਗੇ। ਆਪ ਸਭ ਨੇ ਰਸ ਬਣਾਈ ਰੱਖਣ ਦੀ ਕਿਰਪਾਲਤਾ ਕਰਨੀ ਜੀ। ਕੱਲ ਦੇ ਸਵੇਰ ਦੇ ਸਮਾਗਮਾਂ ਦੇ ਸੰਬੰਧ ਦੇ ਵਿੱਚ ਬੇਨਤੀ ਹੈ ਕਿ ਕੱਲ 7:30 ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ। ਉਪਰੰਤ 9 ਵਜੇ ਤੱਕ ਭੋਗ ਦੀ ਸਮਾਪਤੀ ਹੋ ਕੇ 9 ਵਜੇ ਤੋਂ ਲੈ ਕੇ 10 ਵਜੇ ਤੱਕ ਗੁਰੂ ਘਰ ਦੇ ਹਜ਼ੂਰੀ ਕੀਰਤਨੀਏ ਹਾਜ਼ਰੀ ਭਰਨਗੇ। 10 ਵਜੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਉਹ ਹਾਜ਼ਰੀ ਭਰਨਗੇ। ਉਹਨਾਂ ਤੋਂ ਉਪਰੰਤ 10:30 ਵਜੇ ਤੋਂ ਲੈ ਕੇ 11:15 ਵਜੇ ਤੱਕ ਜਾਂ 11:30 ਵਜੇ ਤੱਕ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਹਾਜ਼ਰੀ ਭਰਨਗੇ। ਉਹਨਾਂ ਤੋਂ ਉਪਰੰਤ 11:30 ਵਜੇ ਸਤਿਕਾਰਯੋਗ ਗਿਆਨੀ ਪਿੰਦਰਪਾਲ ਸਿੰਘ ਜੀ ਹਾਜ਼ਰੀ ਭਰਨਗੇ। ਔਰ ਉਸ ਤੋਂ ਉਪਰੰਤ ਅਰਦਾਸ ਹੋ ਕੇ 12:30 ਤੋਂ 1 ਦੇ ਵਿੱਚ ਨਗਰ ਕੀਰਤਨ ਦੀ ਬਾਹਰ ਆਰੰਭਤਾ ਹੋਵੇਗੀ। ਅੰਦਰ ਦੇ ਦੀਵਾਨ ਦੇ ਵਿੱਚ ਲਗਭਗ 1 ਵਜੇ ਤੋਂ ਲੈ ਕੇ 3 ਵਜੇ ਤੱਕ ਗਿਆਨੀ ਲਖਵਿੰਦਰ ਸਿੰਘ ਜੀ ਸੋਲ, ਉਹਨਾਂ ਦਾ ਢਾਡੀ ਜਥਾ ਅੰਦਰ ਦੇ ਦੀਵਾਨ ਦੇ ਵਿੱਚ ਹਾਜ਼ਰੀ ਭਰੇਗਾ। ਪਾਰਕਿੰਗ ਦੇ ਸਬੰਧ ਦੇ ਵਿੱਚ ਇੱਕ ਵਾਰ ਫਿਰ ਤੋਂ ਬੇਨਤੀ ਹੈ ਕਿ ਗ੍ਰਾਂਟ ਲਾਈਨ ਰੋਡ ਦੇ ਸਾਰੇ ਹੀ ਜੋ ਐਂਟਰੈਂਸ ਹਨ ਉਹ ਕੱਲ ਨੂੰ ਬੰਦ ਰਹਿਣਗੇ। ਜੋ ਗੁਰੂ ਘਰ ਦੇ ਪਿਛਲੇ ਪਾਸੇ ਪਾਰਕਿੰਗ ਦਾ ਪ੍ਰਬੰਧ ਹੈ, ਉੱਥੋਂ ਗੋ ਕਾਰਟਸ ਦੇ ਰਾਹੀਂ ਸੰਗਤ ਨੂੰ ਅੰਦਰ ਲੈ ਕੇ ਆਉਣ ਦੀ ਸਹੂਲਤ ਹੋਵੇਗੀ। ਸੋ ਆਪ ਸਭ ਨੇ ਪਾਰਕਿੰਗ ਟੀਮ ਦਾ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਕਿਰਪਾਲਤਾ ਕਰਨੀ ਜੀ। ਜੋ ਅੱਜ ਪ੍ਰਾਣੀ ਗੁਰੂ ਕੇ ਜਹਾਜ਼ ਚੜ੍ਹੇ ਹਨ, ਅੰਮ੍ਰਿਤ ਛਕਿਆ ਹੈ, ਉਹਨਾਂ ਦੇ ਵਾਸਤੇ ਇੱਕ ਜੈਕਾਰਾ ਹੈ ਜੀ। ਬੋਲੇ ਸੋ ਨਿਹਾਲ। ਅੱਜ ਦੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਭਾਈ ਬਲਬੀਰ ਸਿੰਘ ਜੀ ਸੇਖੋਂ ਸਮੂਹ ਸੇਖੋਂ ਪਰਿਵਾਰ ਵੱਲੋਂ ਹਰ ਇੱਕ ਸਾਲ ਦੀ ਤਰ੍ਹਾਂ ਕੀਤੀ ਗਈ ਹੈ। ਜੋ ਵੀ ਵੱਖ-ਵੱਖ ਸੇਵਾਵਾਂ ਗੁਰੂ ਕੇ ਲੰਗਰਾਂ ਦੀਆਂ, ਪਾਰਕਿੰਗ ਦੀਆਂ, ਸਜਾਵਟ ਦੀਆਂ, ਹੈਲੀਕਾਪਟਰ ਦੀਆਂ ਔਰ ਹੋਰ ਵੀ ਬੇਅੰਤ ਸੇਵਾਵਾਂ ਵੱਖ-ਵੱਖ ਪਰਿਵਾਰਾਂ ਵੱਲੋਂ, ਆਰਗੇਨਾਈਜੇਸ਼ਨਸ ਵੱਲੋਂ ਕੀਤੀਆਂ ਗਈਆਂ ਹਨ। ਸਭ ਦਾ ਸਮੁੱਚੇ ਰੂਪ ਵਿੱਚ ਧੰਨਵਾਦ ਹੈ। ਸਮੂਹ ਗੁਰੂ ਕੀ ਸੰਗਤ ਨੂੰ ਜੀਓ ਆਇਆ ਹੈ। ਆਓ ਇਕਾਗਰਤਾ ਬਣਾ ਕੇ ਭਾਈ ਸਾਹਿਬ ਜੀ ਤੋਂ ਗੁਰਮਤਿ ਵਿਚਾਰਾਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ। ਅੱਜ ਨਾ ਚਲਾਇਆ ਜੀ, ਅੱਜ ਨਾ ਚਲਾਇਆ, ਮੈਂ ਆਈ ਸਕਰੀਨ ਨਾ ਚਲਾਇਆ। ਠੀਕ ਹੈ। ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਭਇਆ। ਪਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵਿਸਰਿਆ। ਬਦ ਬਖਤ ਖਮ ਚੂ ਬਖੀਲ, ਗਾਫਿਲ ਬੇ ਨਜ਼ਰ ਬੇਬਾਕ। ਨਾਨਕ ਬਗੋਇਦ ਜਨ ਤੁਰਾ, ਤੇਰੇ ਚਾਕਰਾਂ ਪਾਖਾਕ। ਨਾਨਕ ਬਗੋਇਦ ਜਨ ਤੁਰਾ, ਤੇਰੇ ਚਾਕਰਾਂ ਪਾਖਾਕ। ਪਰਮ ਸਨਮਾਨਯੋਗ
ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹੋਲੇ ਮਹੱਲੇ ਨੂੰ ਸਮਰਪਿਤ 14ਵੇਂ ਇਸ ਨਗਰ ਕੀਰਤਨ ਤੋਂ ਪਹਿਲਾਂ ਪਿਛਲੇ ਦਿਨਾਂ ਤੋਂ ਚੱਲ ਰਹੇ ਵਿਸ਼ੇਸ਼ ਗੁਰਮਤਿ ਸਮਾਗਮਾਂ ਦੀ ਲੜੀ ਵਿੱਚ ਅੱਜ ਇਸ ਲੜੀ ਦਾ ਸੰਧਿਆ ਵੇਲੇ ਦਾ ਆਖਰੀ ਦੀਵਾਨ ਹੈ। ਸਨਮਾਨਯੋਗ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਸਤਿਗੁਰਾਂ ਜੀ ਦੀ ਅੰਮ੍ਰਿਤ ਗੁਰਬਾਣੀ ਦਾ ਕੀਰਤਨ ਸਰਵਣ ਕਰਾ ਕੇ ਗਏ। ਇਹ ਕੋਈ ਸਿਫਤ ਨਹੀਂ, ਪਾਰ ਬ੍ਰਹਮ ਪਰਮੇਸ਼ਵਰ ਦੀ ਅਥਾਹ ਕਿਰਪਾ ਹੈ ਕਿ ਭਾਈ ਸਾਹਿਬ ਜਦੋਂ ਕੀਰਤਨ ਆਰੰਭ ਕਰਦੇ ਨੇ, ਸੰਗਤ ਖੁਦ ਕੀਰਤਨੀਏ ਬਣ ਕੇ ਨਾਲ ਸ਼ਬਦ ਗਾਇਨ ਕਰ ਲੱਗ ਪੈਂਦੀ ਹੈ। ਪਿਛਲੇ ਦਿਨੀ ਮੈਨੂੰ ਇੱਕ ਇਹਨਾਂ ਸ਼ਬਦ ਕਿਹਾ, ਕਿਉਂਕਿ ਮੇਰਾ ਇਹਨਾਂ ਨਾਲ ਬਹੁਤ ਮੁਹੱਬਤ ਹੈ, ਮੈਨੂੰ ਪਿਆਰ ਕਰਦੇ ਆ। ਅਸੀਂ ਸਾਹਿਬਜ਼ਾਦਿਆਂ ਦਾ ਪ੍ਰੋਗਰਾਮ ਕਰਕੇ ਆਏ ਤੇ ਮੈਂ ਕਿਹਾ ਭਾਈ ਸਾਹਿਬ ਬਹੁਤ ਧੰਨਵਾਦ। ਇੱਕ ਸ਼ਬਦ ਕਿਹਾ, ਕਹਿਣ ਲੱਗੇ ਮੇਰੇ ਨਾਲ ਦੇ ਕਈ ਸਾਥੀ ਤੁਰੇ ਪਰ ਮੈਨੂੰ ਸਾਹਿਬਜ਼ਾਦਿਆਂ ਦੀ ਯਾਦ ਨਹੀਂ ਸੰਗਤ ਨੇ ਜਿੰਦਾ ਰੱਖਿਆ। ਆਪ ਜੀ ਨੇ ਬਹੁਤ ਪਿਆਰ ਨਾਲ ਸ਼ਬਦ ਸੁਣਿਆ, ਅਖੀਰ ਵਾਲਾ ਸੀ, ਤਾਤੀ ਵਾਓ ਨਾ ਲੱਗ ਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮਕਾਰ ਦੁੱਖ ਲੱਗੈ ਨਾ ਭਾਈ। ਉਸ ਤੋਂ ਪਹਿਲਾਂ ਭਾਈ ਸਾਹਿਬ ਗਾਇਨ ਕਰ ਰਹੇ ਸਨ, ਤੁਧ ਆਗੈ ਅਰਦਾਸ ਹਮਾਰੀ, ਜਿਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਆਓ ਸਾਧ ਸੰਗਤ ਜੀ, ਅੱਜ ਮੈਂ ਲੜੀਵਾਰ ਕਥਾ ਨਹੀਂ ਕਰ ਰਿਹਾ। ਮੇਰੀ ਇੱਛਾ ਸੀ ਕਿ ਜਿਸ ਦਾਤਾਰ ਜੀ ਨੇ ਇਸ ਹੋਲੇ ਮਹੱਲੇ ਦਾ ਦਿਨ ਸਾਨੂੰ ਬਖਸ਼ਿਆ, ਉਸ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਆਪਾਂ ਕੋਈ ਸਿਫਤਾਂ ਕਰੀਏ। ਆਪ ਜਿਤਨੇ ਹਜ਼ੂਰ ਦੇ ਚਰਨਾਂ ਵਿੱਚ ਉਪਸਥਿਤ ਹੋ ਜਾਂ ਇਸ ਅਸਥਾਨ ਤੋਂ ਬੈਠ ਆਪ ਘਰਾਂ ਵਿੱਚ ਬੈਠੇ ਸੁਣ ਰਹੇ ਹੋ, ਕਿਰਪਾ ਕਰਕੇ ਅਸੀਸ ਬਖਸ਼ੋ। ਪਿਆਰ ਅਦਬ ਦੇ ਨਾਲ ਗੁਰੂ ਬਖਸ਼ੀ ਫਤਿਹ ਅਦਬ ਸਹਿਤ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਨੇ ਹੋਲੇ ਮਹੱਲੇ ਦਾ ਇਹ ਦਿਨ ਖਾਲਸਾ ਜੀ ਦੀ ਸਿਰਜਣਾ ਤੋਂ ਬਾਅਦ ਇਤਿਹਾਸਕਾਰ ਕਹਿੰਦੇ ਨੇ ਆਰੰਭ ਕੀਤਾ। ਸਨ 1700 ਨੂੰ ਸਤਿਗੁਰਾਂ ਨੇ ਹੁਕਮਨਾਮੇ ਭੇਜੇ, ਸੰਗਤ ਆਨੰਦਪੁਰ ਸਾਹਿਬ ਦੀ ਧਰਤੀ ਤੇ ਇਕੱਠੀ ਹੋਈ ਤੇ ਇਹ ਹੋਲੇ ਮਹੱਲੇ ਦਾ ਜਿਹੜਾ ਤਿਉਹਾਰ ਸੀ, ਇਹ ਸਤਿਗੁਰਾਂ ਨੇ 7 ਦਿਨਾਂ ਦਾ ਆਰੰਭ ਕੀਤਾ ਸੀ। 7 ਦਿਨ ਸ਼੍ਰੀ ਆਨੰਦਪੁਰ ਸਾਹਿਬ, ਉਂਝ ਤਾਂ ਗੁਰੂ ਦਰਬਾਰ ਰੋਜ਼ ਸਜਦਾ ਹੈ, 7 ਦਿਨ ਵਿਸ਼ੇਸ਼ ਗੁਰੂ ਦਰਬਾਰ ਸਜਦਾ ਹੁੰਦਾ ਸੀ। ਅੰਮ੍ਰਿਤ ਵੇਲੇ ਆਸਾ ਕੀ ਵਾਰ ਦਾ ਕੀਰਤਨ ਹੋਣਾ, ਸ਼ਬਦ ਵਿਚਾਰ ਹੋਣੀ, ਕਵੀਆਂ ਨੇ ਆਪਣੀਆਂ ਕਵਿਤਾਵਾਂ ਸੁਣਾਣੀਆਂ, ਢਾਡੀ ਸਿੱਖਾਂ ਨੇ ਯੋਧਿਆਂ ਦੀਆਂ 12 ਸੁਣਾਣੀਆਂ ਤੇ ਦੁਪਹਿਰ ਵੇਲੇ ਜਿਹੜਾ ਹੈ ਉਹ ਜੰਗੀ ਅਭਿਆਸ ਕੀਤਾ ਜਾਂਦਾ ਸੀ। ਸ਼ਸਤਰ ਵਿਦਿਆ ਦਾ ਅਭਿਆਸ ਸੀ ਜੀ ਹੋਲਾ ਮਹੱਲਾ। ਇਹ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਇਹ 7 ਦਿਨ ਚੱਲਦਾ ਸੀ। ਅਖੀਰ ਵਾਲੇ ਦਿਨ ਜਿਹੜੇ ਜਥੇ ਜਿੱਤ ਜਾਂਦੇ ਸਨ, ਇਹ ਕੱਲ ਵੀ ਮੈਂ ਅਰਜ਼ ਕਰਾਂਗਾ,
ਕਿ ਦੋ ਤਰ੍ਹਾਂ ਦੇ ਬਾਣੇ ਪਹਿਨਾਏ ਜਾਂਦੇ ਸਨ ਜੀ। ਇੱਕ ਥਾਂ ਮੁਕਰਰ ਕੀਤੀ ਜਾਂਦੀ ਸੀ, ਕੁਝ ਵਿਦਵਾਨ ਲੋਹਗੜ੍ਹ ਦਾ ਜ਼ਿਕਰ ਕਰਦੇ ਨੇ। ਇੱਕ ਕੇਸਰੀ ਬਾਣੇ ਪਹਿਨਦੇ ਸਨ ਤੇ ਦੂਸਰੇ ਸ਼ਵੇਤ ਚਿੱਟੇ ਬਾਣੇ ਪਹਿਨਦੇ ਸਨ। ਇੱਕ ਉਸ ਅਸਥਾਨ ਤੇ ਕਾਬਜ ਹੁੰਦਾ ਸੀ, ਉਹਦਾ ਕਬਜ਼ਾ ਹੁੰਦਾ ਸੀ, ਤੇ ਦੂਸਰਾ ਉਸ ਕਬਜ਼ੇ ਨੂੰ ਹਟਾ ਕੇ ਉਸ ਥਾਂ ਨੂੰ ਜਿੱਤਣਾ ਚਾਹੁੰਦਾ ਸੀ। ਇਹਨੂੰ ਮਸਨਈ ਜੰਗ ਕਹਿ ਲਓ ਜਾਂ ਇਹ ਕਹਿ ਲਓ ਵੀ ਜੰਗ ਦਾ ਅਭਿਆਸ ਹੈ। ਉਹਦੇ ਵਿੱਚ ਕੋਈ ਸ਼ਸਤਰ ਨਾਲ ਕਿਸੇ ਨੂੰ ਘਾਓ ਨਹੀਂ ਸੀ ਕੀਤਾ ਜਾਂਦਾ। ਇਹ ਜੰਗੀ ਵਿਦਿਆ ਦਾ, ਸ਼ਸਤਰ ਵਿਦਿਆ ਦਾ ਅਭਿਆਸ ਸੀ। ਤੇ ਜਿਹੜੀਆਂ ਜਥੇਬੰਦੀ, ਜਿਹੜੇ ਜਥੇ ਜਿੱਤ ਜਾਂਦੇ ਸਨ, ਸਤਿਗੁਰੂ ਅਖੀਰ ਵਾਲੇ ਦਿਨ ਰਹਿਮਤਾਂ ਦੇ ਦਾਤੇ ਉਹਨਾਂ ਜਥਿਆਂ ਨੂੰ ਆਪਣੇ ਹੱਥਾਂ ਨਾਲ ਸਨਮਾਨ ਦਿੰਦੇ ਹੁੰਦੇ ਸਨ। ਉਦੋਂ ਫਿਰ ਸਤਿਗੁਰਾਂ ਨੇ ਇਹ ਹੋਲਾ ਮਹੱਲਾ ਪ੍ਰਾਰੰਭ ਕੀਤਾ। ਅੱਜ ਮੇਰੇ ਮਨ ਸੀ ਭਾਈ ਸਾਹਿਬ ਨੂੰ ਮੈਂ ਗੱਲ ਨਹੀਂ ਸਾਡੀ ਹੋ ਸਕੀ, ਤੇ ਮੇਰੀ ਇੱਛਾ ਸੀ ਕਿ ਅੰਤ ਅੱਜ ਗੁਰੂ ਗੋਬਿੰਦ ਸਿੰਘ ਦੀ ਸਿਫਤ ਵਿੱਚ ਇਹ ਗੀਤ ਗਾਉਣ। ਗੀਤ ਤੋਂ ਮੁਰਾਦ ਭਾਈ ਨੰਦ ਲਾਲ ਸਾਹਿਬ ਦੀ ਰਚਨਾ ਹੈ। ਮੈਂ ਥੋੜੀਆਂ ਜਿਹੀਆਂ ਬੇਨਤੀਆਂ ਆਪ ਨੂੰ ਕਰਨੀਆਂ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਹੋਲੀ ਸ਼ਬਦ ਮਹਾਰਾਜ ਜੀ ਨੇ ਵਰਤਿਆ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਫਾਗ ਸ਼ਬਦ ਸਤਿਗੁਰਾਂ ਨੇ ਵਰਤਿਆ ਹੈ। ਪਰ ਉਸ ਹੋਲੀ, ਉਸ ਫਾਗ ਦੇ ਅਰਥ ਉਹ ਨਹੀਂ ਜਿਹੜਾ ਭਾਰਤ ਦੀ ਧਰਤੀ ਤੇ ਬਣਾਇਆ ਜਾਂਦਾ ਹੈ। ਮਹਾਰਾਜ ਜੀ ਦਾ ਇੱਕ ਬਚਨ ਹੈ, ਆਜ ਹਮਾਰੇ ਬਨੇ ਫਾਗ ਪ੍ਰਭ ਸੰਗੀ ਮਿਲ ਖੇਲਣ ਲਾਗ। ਵੇਖੋ ਸ਼ਬਦ ਕੈਸੇ ਨੇ ਕਿ ਅੱਜ ਸਾਡੇ ਘਰ 'ਚ ਫਾਗ ਹੈ, ਇਹ ਵੀ ਹੋਲੀ ਨਾਲ ਸੰਬੰਧਿਤ ਹੈ। ਪ੍ਰਭ ਸੰਗੀ ਮਿਲ ਖੇਲਣ ਲਾਗ। ਅਗਲਾ ਬਚਨ ਹੈ, ਹੋਲੀ ਕੀਨੀ ਸੰਤ ਸੇਵ। ਕਹਿੰਦੇ ਅਸੀਂ ਹੋਲੀ ਕੀਤੀ ਹੈ, ਹੋਲੀ ਖੇਡੀ ਹੈ। ਕਿਸ ਤਰ੍ਹਾਂ? ਕਹਿੰਦੇ ਨੇ ਗੁਰੂ ਪਿਆਰੀਆਂ ਸੰਗਤਾਂ ਦੀ, ਸਾਧੂ ਸੰਤਾਂ ਦੀ ਸੇਵਾ ਕਰਕੇ। ਇਸ ਹੋਲੀ 'ਚ ਇੱਕ ਰੰਗ ਲੱਗਾ ਸਾਨੂੰ। ਇਹ ਗੁਰੂ ਅਰਜਨ ਦੇਵ ਜੀ ਦਾ ਬਚਨ ਹੈ ਜੀ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਦੇਵ ਦਾ ਅਰਥ ਹੈ ਪ੍ਰਕਾਸ਼ਮਈ ਵਾਹਿਗੁਰੂ। ਅਤ ਦਾ ਅਰਥ ਹੈ ਜਿਨਨੇ ਕਦੀ ਮਿਟਣਾ ਹੀ ਨਹੀਂ। ਕਹਿੰਦੇ ਸਤ ਸੰਗਤ ਦੀ ਸੇਵਾ ਕੀਤੀ। ਉਸ ਸੰਗਤ ਵਿੱਚ ਸੇਵਾ ਕਰਦਿਆਂ ਪਰਮੇਸ਼ਵਰ ਜੀ ਦੇ ਸ਼ਬਦ ਨੂੰ ਜਪਿਆ। ਉਸ ਸ਼ਬਦ ਨੇ ਧੁਰ ਅੰਦਰ ਨੂੰ ਇਹੋ ਜਿਹਾ ਗੂੜਾ ਰੰਗ ਚਾੜ ਦਿੱਤਾ, ਜਿਹੜੇ ਰੰਗ ਨੂੰ ਦੁਨੀਆ ਦਾ ਕੋਈ ਦੁੱਖ, ਕੋਈ ਮੌਤ, ਕੋਈ ਕਲੇਸ਼ ਉਤਾਰ ਨਹੀਂ ਸਕਦਾ। ਥੋੜਾ ਜਿਹਾ ਆਓ ਮੈਂ ਬੇਨਤੀ ਆਪ ਨੂੰ ਹੋਲੀ ਸੰਬੰਧੀ ਹਰ ਸਾਲ ਤੁਸੀਂ ਸੁਣਦੇ, ਕਿਤੇ ਵੀ ਇਤਿਹਾਸ ਦੀ ਕਥਾ ਹੋਵੇਗੀ, ਇਹਦਾ ਜ਼ਿਕਰ ਜ਼ਰੂਰ ਹੋਵੇਗਾ। ਹੋਲੀ ਦਾ ਸੰਬੰਧ ਭਾਵੇਂ ਭਾਰਤ ਦੇ ਇਤਿਹਾਸ ਵਿੱਚ ਕਹਿ ਲਓ, ਇਹ ਪ੍ਰਹਿਲਾਦ ਦੇ ਨਾਲ ਹੈ। ਪਰ ਮੈਂ ਇੱਕ ਬੇਨਤੀ ਕਰਨਾ ਹੁੰਦਾ, ਅਕਸਰ ਜਦੋਂ ਕਿਸੇ ਅੰਦਰ ਸੱਚ ਪੈਦਾ ਹੁੰਦਾ ਹੈ, ਉਹ ਰਿਸ਼ਤੇ ਨਹੀਂ ਵੇਖਦਾ। ਫਿਰ ਜਦੋਂ ਕਿਸੇ ਅੰਦਰ ਸੱਚ ਪੈਦਾ ਹੁੰਦਾ ਹੈ, ਉਹਦੇ ਉੱਤੇ ਨਾ ਤਾਂ ਵਿਦਵਾਨਾਂ ਦੀ ਦਲੀਲ ਕੰਮ ਕਰਦੀ ਹੈ, ਨਾ ਉਹਦੇ ਉੱਤੇ ਮਾਪਿਆਂ ਦੀ ਮਮਤਾ ਕੰਮ ਕਰਦੀ ਹੈ, ਨਾ ਉਹਦੇ ਉੱਤੇ ਇਉਂ ਕਹਿ ਲਓ ਬ੍ਰੇਨ ਵਾਸ਼ ਕਰਨ ਵਾਲੇ ਚਾਤੁਰ ਬੰਦਿਆਂ ਦੀ ਚਤੁਰਾਈ ਕੰਮ ਕਰਦੀ ਹੈ। ਜਦੋਂ ਸੱਚ ਪੈਦਾ ਹੁੰਦਾ ਹੈ, ਸੱਚ ਇਹ ਵੇ ਕਿ ਉਹਨਾਂ ਦੇ ਉੱਤੇ ਮੌਤ ਦਾ ਭੈ ਵੀ ਆਪਣਾ ਅਸਰ ਨਹੀਂ ਕਰਦਾ। ਸਿਰਫ ਆਪਾਂ ਥੋੜਾ ਜਿਹਾ ਲਾਂਗੇ ਇੱਕ ਸ਼ਬਦ। ਮੇਰੀ ਅਰਜ਼ ਹੈ ਕਿ ਪ੍ਰਹਿਲਾਦ ਜੀ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ 'ਚ ਬਹੁਤ ਵਾਰੀ ਆਇਆ। ਪ੍ਰਹਿਲਾਦ ਜੀ, ਦੂਸਰੇ ਧਰੂ ਜੀ। ਲਫ਼ਜ਼ ਮੈਂ ਜੀ ਵਰਤ ਰਿਹਾ ਹਾਂ ਕਿਉਂਕਿ ਗੁਰਬਾਣੀ ਨੇ ਇਹਨਾਂ ਦਾ ਬੜਾ ਜ਼ਿਕਰ ਕੀਤਾ ਹੈ। ਇੱਥੋਂ ਤੱਕ ਕਿ ਜਦੋਂ ਅਰਦਾਸ ਵੀ ਕੀਤੀ ਗਈ, ਉੱਥੇ ਵੀ ਭੱਟਾਂ ਨੇ ਗੁਰੂ ਰਾਮਦਾਸ ਜੀ ਅੱਗੇ ਖਲੋ ਕੇ, ਸੱਚੇ ਪਾਤਸ਼ਾਹ ਸਾਡੀ ਇੱਜ਼ਤ ਇਸ ਤਰ੍ਹਾਂ ਰੱਖਿਓ ਜਿਵੇਂ ਪ੍ਰਹਿਲਾਦ ਦੀ ਰੱਖੀ ਸੀ। ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰ ਨਾਕ ਚ ਫਾਰੇ ਕਰ ਆਜ। ਇਹ ਤੁਕ ਅਸੀਂ ਪੜ੍ਹਨੇ। ਮੈਂ ਸੋਚਣਾ ਕਿ ਜਿਸ ਦੀ ਏਡਾ ਜ਼ਿਕਰ ਕੀਤਾ ਗਿਆ ਬਾਣੀ 'ਚ, ਇਹਦੇ ਅਰਥ ਬੜੇ ਸੌਖੇ ਨੇ। ਇਹਦਾ ਅਰਥ ਹੈ ਭੱਟ ਜੀ ਕਹਿੰਦੇ ਨੇ ਗੁਰੂ ਰਾਮਦਾਸ ਜੀ ਹੁਣ ਮੇਰੀ ਇੱਜ਼ਤ ਬਚਾ ਲਓ, ਕਿਉਂਕਿ ਪ੍ਰਹਿਲਾਦ ਦਾ ਜ਼ਿਕਰ ਕੀਤਾ ਗਿਆ। ਅਕਸਰ ਬੰਦੇ ਤੇ ਮੁਸੀਬਤ ਆਵੇ ਤੇ ਆਪਣੇ ਖਲੋ ਜਾਂਦੇ ਆ ਨਾਲ। ਮਾਂ ਖਲੋਂਦੀ ਹੈ, ਬਾਪ ਖਲੋਂਦਾ, ਭੈਣ ਭਰਾ ਖਲੋਂਦੇ ਨੇ, ਆਪਣੀ ਬਰਾਦਰੀ, ਆਪਣੇ ਮਿੱਤਰ ਖਲੋਂਦੇ ਨੇ। ਤੇ ਜਿਸ ਬੱਚੇ ਨੂੰ ਮਾਰਨ ਵਾਲੀ ਮਾਂ ਬਾਪ ਹੋਵੇ, ਉਹਦੇ ਨਾਲ ਕਿੰਨੇ ਖਲੋਣਾ। ਮੈਨੂੰ ਇੰਝ ਲੱਗਦਾ ਜਦੋਂ ਕਹਿੰਦੇ ਨਾ ਪ੍ਰਹਿਲਾਦ ਦੀ ਲਾਜ ਰੱਖੋ, ਤੇ ਸੱਚੀ ਇਹਨੂੰ ਬਰੀਕੀ ਨਾਲ ਸੋਚੋ ਕਿ ਪ੍ਰਹਿਲਾਦ ਉਹ ਨੇ ਜਿਹਦਾ ਕੋਈ ਵੀ ਨਹੀਂ, ਜਨਮ ਦੇਣ ਵਾਲੀ ਮਾਂ ਵੀ ਉਹਦੀ ਨਹੀਂ, ਬਾਪ ਵੀ ਉਹਦਾ ਨਹੀਂ, ਉਹਦੇ ਉਸਤਾਦ ਵੀ ਉਹਦੇ ਨਹੀਂ, ਉਹਦਾ ਚਾਚਾ ਬਾਬਾ ਕੋਈ ਉਹਦਾ ਨਹੀਂ, ਸਿਰਫ ਇਕੱਲਾ ਇੱਕ ਕਰਤਾਰ ਉਹਦਾ ਹੈ,
ਤੇ ਭੱਟ ਜੀ ਕਹਿੰਦੇ ਬਸ ਉਸ ਤਰ੍ਹਾਂ ਹੀ ਬਚਾਇਓ ਜਿਵੇਂ ਪ੍ਰਹਿਲਾਦ ਦਾ ਕੋਈ ਨਹੀਂ ਸੀ, ਗੁਰੂ ਰਾਮਦਾਸ ਮੇਰਾ ਵੀ ਕੋਈ ਨਹੀਂ। ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰ ਨਾਕ ਸ਼ਿਫਾਰੇ ਕਰ ਆਜ। ਐਦ ਕੀ ਮੈਂ ਗੁਰੂ ਰਾਮਦਾਸ ਜੀ ਦੇ ਪੁਰਬ ਤੇ ਬੇਨਤੀ ਕਰਕੇ ਆਇਆ ਸਾਂ, ਤੇ ਮੈਂ ਆਪ ਸਭ ਨੂੰ ਕਹਾਂਗਾ ਕਿ ਸੱਚ ਇਹ ਹੈ, ਜਦੋਂ ਵੀ ਭਾਰਤ ਜਾਓ ਉਸ ਸਤਿਗੁਰੂ ਬਾਪੂ ਦੇ ਦਰ ਤੇ ਜ਼ਰੂਰ ਮੱਥਾ ਟੇਕ ਕੇ ਆਇਆ ਕਰੋ। ਗੁਰੂ ਰਾਮਦਾਸ ਜੀ ਦਾ ਘਰ ਭਾਈ ਸਾਹਿਬ ਬੈਠਿਆ। ਮੈਂ ਤਾਂ ਕਈ ਵਾਰੀ ਸੋਚਣਾ, ਜੇ ਕਿਤੇ ਰੋਜ਼ ਨਾਮਚਾ ਦਰਬਾਰ ਸਾਹਿਬ ਦਾ ਕੋਈ ਲਿਖੇ, ਰੋਜ਼ ਨਾਮਚਾ, ਰੋਜ਼ ਨਾਮਚਾ ਪੁਰਾਣਾ ਸ਼ਬਦ ਹੈ, ਜਿਵੇਂ ਡਾਇਰੀ ਆਪਾਂ ਲਿਖਣੇ, ਤੇ ਰੋਜ਼ ਜਿੰਨੀ ਸੰਗਤ ਮੱਥੇ ਟੇਕਦੀ ਏ ਉਹਨੂੰ ਸਾਰਿਆਂ ਨੂੰ ਪੁੱਛੇ ਵੀ ਤੁਹਾਨੂੰ ਕੀ ਕੁਝ ਮਿਲਿਆ ਹੈ। ਅੱਜ ਤੱਕ ਪਤਾ ਨਹੀਂ ਹਜ਼ਾਰਾਂ ਗ੍ਰੰਥ ਤਿਆਰ ਹੋ ਜਾਂਦੇ ਗੁਰੂ ਰਾਮਦਾਸ ਦੀਆਂ ਬਖਸ਼ਾਂ ਦੇ। ਉੱਥੇ ਕਿੰਨੀਆਂ ਕੁ ਦਾਤਾਂ ਮਿਲਦੀਆਂ ਨੇ ਜੀ, ਕਿੰਨਾ ਮਨ ਨੂੰ ਸਕੂਨ ਮਿਲਦਾ ਹੈ, ਟਿਕਾ ਮਿਲਦਾ ਹੈ। ਐਤਕੀ ਜਦੋਂ ਇਹ ਕਥਾ ਕੀਤੀ ਮੇਰੇ ਮਨ 'ਚ ਆਇਆ, ਤੇ ਇਹਨੂੰ ਆਪਣੀ ਅਰਦਾਸ ਬਣਾ ਲੈਣਾ ਚਾਹੀਦਾ ਹੈ। ਇਦੋਂ ਵੱਡਾ ਕੋਈ ਸ਼ਬਦ ਨਹੀਂ ਦੁਨੀਆ 'ਚ। ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰ ਨਾਕਸ਼ ਫਾਰੇ ਕਰ ਆਜ, ਫੁਨ द्रौपदी लाज रखी हर प्रभ जी, छीनत बस्तर दीन बहु साज। ये दो प्रमाण क्यों? फिर अर्ज सुनियो, पहला प्रहलाद ते दूजी द्रौपदी, क्योंकि गुरबाणी च इहदा जिक्र पंचाली दे रूप च भी आया। ते मैं एक बेनती करांगा, क्योंकि दूर तक आवाज़ जाती है, किसी कम्यूनिटी नाल साडी ना बनदी होवे, वैर विरोध होवे, प्लीज ਜਿਹੜੇ ਸ਼ਬਦ ਗੁਰੂ ਨਾਨਕ ਦੀ ਜੋਤ ਨੇ ਬਾਣੀ 'ਚ ਦਰਜ ਕੀਤੇ ਨੇ ਨਾ, ਉਹਨਾਂ ਨੂੰ ਨਫ਼ਰਤ ਦੀ ਨਜ਼ਰ ਨਾਲ ਨਾ ਦੇਖੋ ਤੇ ਨਾ ਸੁਣੋ। ਗੁਰੂ ਉੱਤੇ ਸ਼ੱਕ ਹੁੰਦਾ ਹੈ, ਸ਼ੱਕ ਵਾਲਾ ਬੰਦਾ ਕਦੀ ਪਾਰ ਨਹੀਂ ਹੋ ਸਕਦਾ। ਹੁਣ द्रौपदी ਦੀ ਕਿਉਂ ਦਿੱਤੀ? ਪਹਿਲਾ ਪ੍ਰਹਿਲਾਦ ਦੀ ਉਦਾਹਰਨ, ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰਨਾਕਸ਼ ਫਾਰੇ ਕਰ ਆਜ, ਫੁਨ द्रौपदी लाज रखी हर प्रभ जी, छीनत बस्तर दीन बो साज। ਇਹ ਦੋ ਉਦਾਹਰਨਾਂ ਕਿਉਂ ਨੇ? ਇਹ ਬੜੀ ਧਿਆਨ ਦੇਣ ਵਾਲੀ ਹੈ। ਦੋਨਾਂ ਦੇ ਪਰਿਵਾਰ ਕੋਲ ਨੇ, ਯਾਦ ਰੱਖਿਓ। ਪ੍ਰਹਿਲਾਦ ਤੇ ਜ਼ੁਲਮ ਹੋ ਰਿਹਾ, ਮਾਂ ਉਹਦੀ ਕੋਲ, ਬਾਪ ਉਹਦਾ ਕੋਲ, ਤੇ ਜਿਸ ਵਕਤ द्रौपदी ਦੀ ਕੱਪੜੇ ਨੂੰ ਹੱਥ ਪਾਇਆ ਜਾ ਰਿਹਾ ਹੈ, ਭੀਸ਼ਮ ਪਿਤਾਮਾ ਵਹਾਂ ਹੈ, ਗੁਰੂ द्रोणाचार्य ਵਹਾਂ ਹੈ, ਪੰਜੇ ਪਾਂਡਵੋਂ ਦੇ ਪਤੀ ਉੱਥੇ ਨੇ। ਯਾਦ ਰੱਖਿਓ, ਜਦੋਂ ਪਤੀ ਵੀ, ਸਹੁਰਾ ਵੀ, ਗੁਰੂ ਵੀ ਸਾਰੇ ਜਵਾਬ ਦੇ ਜਾਣ, ਤੇ ਭੱਟ ਕਹਿੰਦਾ ਬਸ ਇਸ ਤਰ੍ਹਾਂ ਰੱਖ ਲਈ, ਮੇਰਾ ਕੋਈ ਨਹੀਂ ਰਹਿ ਗਿਆ, ਗੁਰੂ ਰਾਮਦਾਸ ਤੂੰ ਹੀ ਮੇਰਾ ਹੈ। ਇਸ ਕਰਕੇ ਜਦੋਂ ਆਪਣੇ ਵੀ ਧੋਖਾ ਦੇਣ, ਉਦੋਂ ਭੱਟ ਕਹਿ ਰਹੇ ਨੇ, ਜੈਸੀ द्रौपदी ਦੀ ਲਾਜ ਰੱਖੀ, ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰਨਾਕਸ਼ ਫਾਰੇ ਕਰ ਆਜ, ਫੁਨ द्रौपदी ਲਾਜ ਰੱਖੀ ਹਰ ਪ੍ਰਭ ਜੀ, ਛੀਨਤ ਬਸਤਰ ਦੀਨ ਬੋ ਸਾਜ। ਸੋਦਾਮਾ ਅਪਦਾ ਤੇ ਰਾਖਿਆ, ਗਨਕਾ ਪੜਤ ਪੂਰੇ ਤੇ ਕਾਜ। ਕਿ ਸਤਿਗੁਰੂ ਮੇਰੀ ਇਸ ਤਰ੍ਹਾਂ ਲਾਜ ਰੱਖੋ। ਮੈਂ ਆਪ ਨੂੰ ਬੇਨਤੀ ਕਰਾਂ, ਥੋੜਾ ਜਿਹਾ ਆਪ ਟਿਕਾ ਬਣਾਇਓ, ਕਿਉਂਕਿ ਅੱਜ ਸਾਰੇ ਅਸੀਂ ਬੁਲਾਰੇ ਸਮੇਂ ਤੋਂ ਬਾਹਰ ਨਹੀਂ ਨਿਕਲਣਾ ਚਾਹੁੰਦੇ। ਢਾਡੀ ਸਾਹਿਬਾਂ ਨੇ ਸਿੰਘਾਂ ਨੇ ਪਿੱਛੋਂ ਦਰਸ਼ਨ ਕਰਨੇ। ਸਭ ਨੂੰ ਪਤਾ ਹੈ ਕਿ ਪ੍ਰਹਿਲਾਦ ਜਿਹੜਾ ਹੈ ਉਹ ਬਾਪ ਦੇ ਵਿਰੋਧ ਚੱਲਿਆ ਹੈ, ਸਭ ਨੂੰ ਪਤਾ ਹੈ। ਮੈਂ ਕਈ ਵਾਰੀ ਸੋਚਣਾ ਕਿ ਬੰਦਾ ਤਪੱਸਿਆ ਕਰਕੇ ਰੱਬ ਦਾ ਸ਼ਰੀਕ ਬਣ ਤੁਰ ਪਿਆ। ਇਹਦਾ ਮਤਲਬ ਉਹਦੀ ਤਪੱਸਿਆ ਭਾਵਨਾ ਵਾਲੀ ਨਹੀਂ ਸੀ। ਉਹਨੇ ਤਪੱਸਿਆ ਕੀਤੀ ਸਿਰਫ ਇੱਕੋ ਵਾਰ ਲੈਣ ਲਈ ਕਿ ਮੈਂ ਕਦੀ ਮਰਾਂ ਨਾ। ਇਹ ਸਾਖੀ ਤੁਸੀਂ ਸਾਰੇ ਜਾਣਦੇ ਹੋ, ਨਾ ਅੰਦਰ ਨਾ ਬਾਹਰ, ਨਾ ਦਿਨੇ ਨਾ ਰਾਤ। ਇੰਨੀ ਤਪੱਸਿਆ ਕਰਕੇ ਵੀ ਬੰਦਾ ਜੇ ਆਪਣੇ ਨਾਮ ਚਲਾਉਣ ਲੱਗ ਪਏ, ਤੇ ਯਾਦ ਰੱਖਿਓ, ਪਾਰ ਬ੍ਰਹਮ ਪਰਮੇਸ਼ਵਰ ਸਰਬ ਕਲਾ ਸਮਰੱਥ ਹੈ। ਪ੍ਰਹਿਲਾਦ ਨੂੰ ਸਮਝਾਉਣ ਲਈ ਸੀ ਰੋਜ਼ ਪੜ੍ਹਨੇ ਆ ਪਾਠ। ਗੁਰੂ ਰਾਮਦਾਸ ਜੀ ਦਾ ਬਚਨ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰ ਨਾਕਸ਼ ਦੁਸ਼ਟ ਹਰ ਮਾਰਿਆ। ਵਾਹਿਗੁਰੂ DNA ਦੋਨਾਂ ਦਾ ਇੱਕੋ ਹੈ। ਜੇ ਤੁਸੀਂ ਅੱਜ ਦੀ ਸਾਇੰਸ ਦੇਖੋ, ਮੈਂ ਸ਼ਾਇਦ ਇੱਥੇ ਗੱਲ ਕੀਤੀ ਕਿ ਕੱਲ ਦੂਸਰੀ ਜਗ੍ਹਾ ਲੋੜ ਹੀ ਕਿਹਾ ਸੀ ਕਿ ਯਾਦ ਰੱਖਿਓ, ਖੂਨ ਦਾ ਗਰੁੱਪ ਇੱਕ ਹੋ ਸਕਦਾ ਹੈ, ਪਰਿਵਾਰ ਦਾ DNA ਇੱਕ ਹੋ ਸਕਦਾ ਹੈ, ਪਰ ਅੰਦਰ ਦੇ ਖਿਆਲ ਸਭ ਦੇ ਇੱਕ ਨਹੀਂ ਹੋ ਸਕਦੇ। ਉਹ ਇੱਕੋ ਤੁਕ 'ਚ ਬਾਪ ਤੇ ਬੇਟੇ ਦਾ ਜ਼ਿਕਰ, ਹਰਨਾਕਸ਼ ਨੂੰ ਦੁਸ਼ਟ ਕਹਿ ਦਿੱਤਾ, ਉਹਦੇ ਪੁੱਤਰ ਨੂੰ ਗੁਰੂ ਰਾਮਦਾਸ ਜੀ ਨੇ ਭਗਤ ਕਹਿ ਦਿੱਤਾ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਮਹਾਰਾਜ ਕਹਿੰਦੇ ਨੇ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ
ਛਡਾਇਆ। ਮੈਂ ਤਾਂ ਕਿਹਾ ਵੀ ਮੈਂ ਉਹਦਾ ਜ਼ਿਕਰ ਕਰਨਾ ਚਾਹੁੰਦਾ ਸਾਂ ਹੋਲੀ ਕਰਕੇ। ਇੱਕ ਬਚਨ ਭਗਤ ਕਬੀਰ ਸਾਹਿਬ ਦਾ ਹੈ। ਵੇਖੋ ਇੱਕ ਹੋਰ ਨੁਕਤਾ ਜੇ, ਇਹ ਦੋਨਾਂ ਬੱਚਿਆਂ ਦਾ ਜ਼ਿਕਰ ਇਕੱਠਾ ਹੈ ਨਾ। ਧਰੂ ਜੀ ਦੀ ਤਾਂ ਉਮਰ ਵੀ ਦੱਸੀ ਹੈ, 5 ਬਰਕ ਕੋ ਅਨਾਥ ਧਰੂ ਬਾਹਰਕ ਹਰ ਸਿਮਰਤ ਅਮਰ ਅਟਾਰੇ। 5 ਸਾਲ ਦੀ ਉਮਰ ਹੈ ਧਰੂ ਜੀ ਦੀ। ਤੇ ਫਿਰ ਮੇਰੇ ਮਨ ਚ ਆਇਆ ਵੀ ਇਹਨਾਂ ਦੋਨਾਂ ਦਾ ਕਿਉਂ? ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਇਹਦਾ ਵੀ ਕਾਰਨ ਹੈ, ਇਹਨਾਂ ਦੋਨਾਂ ਨੂੰ ਪਰਿਵਾਰ ਨੇ ਤੰਗ ਕੀਤਾ ਹੈ। ਦੋਨਾਂ ਨੂੰ ਪਰਿਵਾਰ ਨੇ, ਧਰੂ ਨੂੰ ਮਤਰੇਈ ਮਾਂ ਨੇ ਬਾਹਰ ਕੱਢ ਕੇ ਕਿਹਾ, ਧਰੂ ਹੱਸਦਾ ਕਰ ਆਇਆ ਕਰ ਪਿਆਰ, ਪਿਓ ਕੁਛੜ ਲਿੱਤਾ ਬਾਹੋਂ ਪਕੜ ਉਠਾ ਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਇਹ ਪੰਜਾਬੀ ਦੀਆਂ ਸ਼ਬਦ ਨੇ ਜੀ। ਮਨ ਵਿੱਚ ਰੋਸ ਮਤਰੇਈ ਕੀਤਾ, ਡੱਡੋ ਲਿਖਾ ਮਾਂ ਪੁੱਛੇ ਤੂੰ ਸਾਵਾਣੀ ਹੈ ਕਿ ਸਰੀਤਾ। ਮਾਂ ਮੇਰੀਏ, ਮੈਨੂੰ ਇੱਕ ਗੱਲ ਦਾ, ਡੱਡੋ ਲਿਖਾ ਸ਼ਬਦ ਕਦੀ ਤੁਸੀਂ ਦੇਖਿਓ? ਮੈਂ ਸੋਚਣਾ ਡੱਡੋ ਲਿਖਾ ਜਦੋਂ ਬੱਚਾ ਹੁੰਦਾ ਹੈ ਨਾ, ਪੱਥਰ ਦਿਲ ਵੀ ਪਿਘਲ ਜਾਂਦਾ ਹੈ। ਉਹ ਬੋਲਦਾ ਕੁਛ ਨਹੀਂ, ਉਹ ਸਿਰਫ ਮੂੰਹ ਚ ਰੋਂਦਾ ਹੈ, ਉਹਦੀਆਂ ਅੱਖਾਂ ਚੋਂ ਪਾਣੀ ਹੁੰਦਾ ਹੈ। ਇਸੇ ਤਰ੍ਹਾਂ ਪ੍ਰਹਿਲਾਦ ਨੇ ਮਾਂ ਨੂੰ ਪੁੱਛਿਆ, ਤੂੰ ਦੱਸ ਇਸ ਘਰ ਦੀ ਰਾਣੀ ਹੈ ਕਿ ਗੋਲੀ ਹੈ? ਡੱਡੋ ਲਿਖਾ ਮਾਂ ਪੁੱਛੇ ਤੂੰ ਸਾਵਾਣੀ ਹੈ ਕਿ ਸਰੀਤਾ, ਰਾਣੀ ਕੇ ਗੋਲੀ ਹੈ? ਉਹਨੇ ਕਿਹਾ, ਪੁੱਤਰ ਸਾਵਾਣੀ ਹੈ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਰਾਜੇ ਕਰ ਜੰਮੀ ਸਾਂ, ਰਾਜਕੁਮਾਰੀ ਕਹਿੰਦੇ ਆ, ਰਾਜੇ ਨਾਲ ਵਿਆਹੀ ਗਈਆਂ। ਮੈਂ ਕਹਿੰਦਾ ਕਿੱਡੀ ਸਿਆਣੀ ਮਾਂ ਹੋਵੇ, ਉਹਨੇ ਪੁੱਤਰ ਦੇ ਅੰਦਰ ਈਰਖਾ ਦੇ ਅੰਕੁਰ ਨੂੰ ਮਲ ਕੇ ਰੱਖ ਦਿੱਤਾ। ਇਹ ਮਾਂ ਦਾ ਗੁਣ। ਜੇ ਉਹ ਚਾਹੁੰਦੀ, ਕਹਿੰਦੀ ਪੁੱਤਰ ਤਕੜਾ ਹੋ, ਵੱਡਾ ਹੋ, ਪਿਓ ਦਾ ਮੁਕਾਬਲਾ ਕਰੀ। ਉਹ ਪੁੱਛਦਾ ਮੈਨੂੰ ਅੱਜ ਗੋਦ ਚੋਂ ਧੱਕੇ ਪਏ ਤੇ ਮੈਂ ਸਾਰੀਆਂ ਗੱਲਾਂ ਗੁਰਮਤ ਦੇ ਸਾਹਿਤ ਵਿੱਚੋਂ ਬਾਣੀ ਚੋਂ ਕਰ ਰਿਹਾ, ਮੇਰੀ ਅਰਜ਼ ਹੈ। ਉਹਨੇ ਕਿਹਾ ਮੈਨੂੰ ਧੱਕੇ ਪਏ ਆ। ਮਾਂ ਨੇ ਇਹ ਨਹੀਂ ਕਿਹਾ ਪਿਓ ਦਾ ਕਸੂਰ, ਇੱਥੋਂ ਤੱਕ ਕਿ ਉਹਨੇ ਇਹ ਵੀ ਨਹੀਂ ਕਿਹਾ ਵੀ ਮਤਰੇਈ ਮਾਂ ਮੇਰੀ ਸੌਕਣ ਦਾ ਕਸੂਰ। ਕਹਿੰਦੀ ਪੁੱਤਰ ਜਦੋਂ ਤੂੰ ਮੇਰੀ ਗੋਦ ਸੈ ਨਾ, ਮੈਂ ਰੱਬ ਦੀ ਭਗਤੀ ਨਹੀਂ ਕੀਤੀ। ਜੇ ਮੈਂ ਭਗਤੀ ਕੀਤੀ ਹੁੰਦੀ ਹੈ ਤੈਨੂੰ ਧੱਕੇ ਨਾ ਪੈਂਦੇ। ਕਿੱਧਰ ਲੈ ਗਈ ਮਾਂ ਗੱਲ? ਇਹ 4 ਸਤਰਾਂ ਫਿਰ ਸੁਣਿਓ ਕਿ ਧਰੂ ਹੱਸਦਾ ਕਰ ਆਇਆ ਕਰ ਪਿਆਰ, ਪਿਓ ਕੁਛੜ ਦਿੱਤਾ ਬਾਹੋਂ ਪਕੜ ਉਠਾ ਲਿਆ, ਮਨ ਵਿੱਚ ਰੋਸ ਮਤਰੇਈ ਕੀਤਾ, ਡੱਡੋ ਲਿਖਾ ਮਾਂ ਪੁੱਛੇ ਤੂੰ ਸਾਵਾਣੀ ਹੈ ਕਿ ਸਰੀਤਾ। ਸਾਵਾਣੀ ਖਾ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਪੁੱਤਰ ਮੇਰਿਆ, ਜੇ ਤੈਨੂੰ ਦੁੱਧ ਪਿਆਂਦਿਆਂ ਮੈਂ ਭਗਤੀ ਕੀਤੀ ਹੁੰਦੀ ਤੈਨੂੰ ਧੱਕੇ ਪੈਂਦੇ। ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਹੁਣ ਅਗਲਾ ਉਹਦਾ ਸਵਾਲ ਸੀ। ਮੈਂ ਕਹਿੰਦਾ ਪੁੱਤਰ ਨੇ ਵੀ ਇਹ ਨਹੀਂ ਕਿਹਾ, ਕਹਿੰਦਾ ਮਾਂ ਕਿਸ ਉਦਮ ਤੇ ਰਾਜ ਮਿਲੇ, ਛਤਰੀ ਛਤਰੂ ਤੇ ਸਭ ਹੋਵਨ ਮੀਤਾ। ਵੈਗੁਰੂ ਇਹ ਸ਼ਬਦ ਚ ਅਦਵੈਸ਼ ਹੈ। ਮਾਂ ਰਾਜ ਕਿਵੇਂ ਮਿਲੇ ਤੇ ਦੁਸ਼ਮਣ ਮੇਰੇ ਮਿੱਤਰ ਕਿਵੇਂ ਬਣ ਜਾਣ। ਉਹਨੇ ਨਹੀਂ ਕਿਹਾ ਮੈਂ ਦੁਸ਼ਮਣ ਤੋਂ ਕਿ ਬਦਲਾ ਕਿਵੇਂ ਲੈ ਸਕਾਂ, ਕਿਉਂਕਿ ਇਸ ਬਿਰਤੀ ਨਾਲ ਕਦੀ ਭਗਤੀ ਸੰਪੰਨ ਨਹੀਂ ਹੁੰਦੀ। ਅੱਜ ਮੈਂ ਥੋੜੀਆਂ ਜੀਆਂ ਬੇਨਤੀਆਂ ਕਰਨੀਆਂ ਨੇ। ਸ਼ਸਤਰ ਦੀ ਗੱਲ ਕੱਲ ਨੂੰ ਕਰਾਂਗਾ। ਮੇਰੀ ਮਹਾਰਾਜ ਸੀ, ਮੇਰੀ ਇੱਛਾ ਸੀ 3 ਤੀਰਾਂ ਦਾ ਜ਼ਿਕਰ ਕਰਨਾ ਹੈ। ਇੱਕ ਆਨੰਦਪੁਰ ਸਾਹਿਬ ਚਲਾਇਆ ਤੀਰ, ਦੂਜਾ ਭੰਗਾਣੀ ਦੇ ਜੰਗ ਚਲਾਇਆ ਤੀਰ, ਤੇ ਤੀਸਰਾ ਗੁਰਦੇਵ ਨੇ ਚਮਕੌਰ ਦੀ ਗੜੀ ਚਲਾਇਆ ਤੀਰ। ਅਖੀਰ ਵੇਲੇ ਤੁਰ ਲੱਗਿਆ 5 ਤੀਰ ਬਖਸ਼ ਦਿੱਤੇ ਬਾਬੇ। ਕੱਲ ਮੈਂ ਥੋੜਾ ਜਿਹਾ ਜ਼ਿਕਰ ਕਰਾਂਗਾ ਇਹਦਾ। ਹੁਣ ਉਸਨੇ ਇਹ ਪੁੱਛਿਆ ਕਿਸ ਉਦਮ ਤੇ ਰਾਜ ਮਿੱਤੇ, ਛਤਰੂ ਤੇ ਸਭ ਹੋਣ ਮੀਤਾ। ਮਾਂ ਬੜੀ ਸਿਆਣੀ ਸੀ, ਉਹਨੇ ਫਿਰ ਕਿਹਾ ਪੁੱਤਰ ਜੇ ਮੈਂ ਨਹੀਂ ਕੀਤਾ ਨਾ, ਤੇਰੇ ਕੋਲੋਂ ਜੇ ਸਮਾਂ ਹੈ, ਪਰਮੇਸ਼ਰ ਆਰਾਧੀ ਹੈ ਜਿੱਦੂ ਹੋਈ ਹੈ ਪਤਤ ਪੁਨੀਤਾ। ਮੈਂ ਅਰਜ਼ ਕਰਾਂਗਾ ਨਾ ਦੋਨਾਂ ਦਾ ਜ਼ਿਕਰ। ਦੋਵਾਂ ਨੂੰ ਪਰਿਵਾਰ ਨੇ, ਮਤਰੇਈ ਮਾਂ ਨੇ ਤੰਗ ਕੀਤਾ, ਬਾਪ ਬਿਲਕੁਲ ਉੱਥੇ ਬੇਵਸ ਹੋ ਗਿਆ। ਦੂਜੇ ਨੂੰ ਬਾਪ ਨੇ ਤੇ ਮਾਂ ਦੋਨਾਂ ਨੇ ਤੰਗ ਕੀਤਾ। ਤੇ ਗੁਰੂ ਗ੍ਰੰਥ ਸਾਹਿਬ ਨੇ ਕਿਹਾ ਜਦੋਂ ਆਪਣੇ ਵੀ ਵਿਰੋਧੀ ਹੋ ਜਾਣ ਤੇ ਇਸ ਤਰ੍ਹਾਂ ਨਾਮ ਜਪਿਓ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਮੇਰੀ ਅਰਜ਼ ਹੈ, ਪ੍ਰਹਿਲਾਦ ਦੇ ਅੰਦਰ ਸਿਰਫ ਰਾਮ ਨਾਮ ਵਸ ਗਿਆ। ਇੱਕ ਸ਼ਬਦ ਆਪਾਂ ਪੜਾਂਗੇ ਜੀ, ਮੈਂ ਅਕਸਰ ਇਹ ਪਾਠ ਕਰਨਾ, ਇਹਦੀ ਸਾਖੀ ਜ਼ਿਆਦਾ ਗੁਰੂ ਅਮਰਦਾਸ ਦਿੰਦੇ। ਤੁਸੀਂ ਗੁਰੂ ਗ੍ਰੰਥ ਸਾਹਿਬ ਜਦੋਂ ਪਾਠ ਕਰੋਗੇ ਨਾ, ਸਭ ਤੋਂ ਜ਼ਿਆਦਾ ਗੁਰੂ ਅਮਰਦਾਸ ਪ੍ਰਹਿਲਾਦ ਦਾ ਜ਼ਿਕਰ ਕਰਨਗੇ, ਕਬੀਰ ਸਾਹਿਬ ਭਗਤ ਜੀ ਮਹਾਰਾਜ ਜੀ ਕਰਨਗੇ। ਨਾਮ ਤੇ ਬੜੀ ਡਿਟੇਲ ਨਾਲ ਕਰਦੇ ਆ। ਉਹਨਾਂ ਦਾ ਇੱਕ ਸ਼ਬਦ ਹੈ, ਸੰਡਾ ਮਰਕਾ ਜਾਏ ਪੁਕਾਰੇ, ਪੜੇ ਨਹੀਂ ਖਮ ਹੀ ਪਚਹਾਰੇ, ਰਾਮ ਕਹਿ ਕਰਤਾਲ ਬਜਾਵੇ, ਚਟਿਆ ਸਭੈ ਬਿਗਾਰੇ। ਭਗਤ ਨਾਮਦੇਵ ਜੀ ਦੀ ਬਾਣੀ 'ਚ ਇਹ ਜ਼ਿਆਦਾ ਮਰਾਠੀ ਹੈ ਜੀ, ਉਹ ਮਰਾਠੀ ਵਰਦੇ ਆ। ਤੇ ਇੱਕ ਆਪ ਨੂੰ
ਇਸ ਨੂੰ ਮਹਿਸੂਸ ਨਾ ਕਰਿਓ, ਕਿਉਂਕਿ ਅੱਜ ਜਦੋਂ ਭਾਸ਼ਾ ਦੀ ਗੱਲ ਚੱਲਦੀ ਹੈ ਕਈ ਸੱਜਣ ਬੜਾ ਹੋਰ ਤਰ੍ਹਾਂ ਸੋਚਣ ਲੱਗ ਪੈਂਦੇ ਆ। ਮਰਾਠੀ ਤੇ ਪੰਜਾਬੀ ਭੈਣਾਂ ਨੇ, ਬੰਗਲਾ, ਮਰਾਠੀ ਤੇ ਪੰਜਾਬੀ। ਮਰਾਠੀ ਦੇ ਭੈਣ ਜੀ ਬੇਟੇ, ਮਰਾਠੀ ਦੇ ਬੜੇ ਤੁਸੀਂ ਅਸੀਂ ਹਿੰਦੀ ਬੋਲੇਗਾ ਪਾਣੀ ਲੈ ਆਓ, ਮਰਾਠੀ ਬੋਲੇਗਾ ਪਾਣੀ ਲੈ ਕੇ ਆਓ। ਉੱਥੇ ਇੱਕ ਸ਼ਬਦ ਵਰਤਨੇ ਅਸੀਂ ਆਹੇ, ਉਹ ਵੀ ਆਹੇ ਸ਼ਬਦ ਬੜਾ ਵਰਤਦੇ ਆ। ਭਗਤ ਨਾਮਦੇਵ ਜੀ ਦੀ ਬਾਣੀ 'ਚ ਬੜੇ ਮਰਾਠੀ ਦੇ ਸ਼ਬਦ ਨੇ। ਇੱਥੋਂ ਤੱਕ ਮੈਂ ਹੈਰਾਨ ਹੋਇਆ ਕਿ ਭਗਤ ਰਵਿਦਾਸ ਸਾਹਿਬ ਰਹਿ ਬਨਾਰਸ ਤੇ ਉਹ ਵੀ ਮਰਾਠੀ ਬੜੀ ਵਰਤਦੇ ਆ। ਸੰਤ ਤੁਜੀ ਤਨ ਸੰਗਤ ਪਿਆਨ, ਸਤਿਗੁਰ ਗਿਆਨ ਜਾਣੈ, ਸੰਤ ਦੇਵਾ ਦੇਵ, ਸੰਤ ਚੀ ਸੰਗਤ, ਸੰਤ ਕਥਾ ਰਸ। ਹੁਣ ਅਸੀਂ ਜਦੋਂ ਪੰਜਾਬੀ 'ਚ ਬੋਲਾਂਗੇ ਸੰਤ ਦੀ ਸੰਗਤ, ਤੇ ਜਦੋਂ ਮਰਾਠੀ ਬੋਲੇਗਾ ਸੰਤ ਚੀ। ਅਸੀਂ ਕਹਿੰਦੇ ਆ ਦੰਦਾਂ ਦਾ ਹਸਪਤਾਲ, ਉੱਥੇ ਕਹਿੰਦੇ ਦਾਤਾਂਚਾ ਹੌਸਪੀਟਲ। ਇਸ ਤਰ੍ਹਾਂ ਦੰਦਾਂ ਦਾ ਚਾ ਦਾ, ਇਹ ਬੜੇ ਨੇੜੇ ਨੇ ਦੋਨੋਂ ਸ਼ਬਦ ਜੀ। ਪਰ ਮਰਾਠੀ ਵਾਲੇ ਮੈਨੂੰ ਬਖਸ਼ ਦਿਆ ਜੇ, ਮਰਾਠੇ ਅੱਜ ਵੀ ਉਹਨਾਂ ਦੁਕਾਨਾਂ ਤੇ ਤੁਸੀਂ ਕਿਤੇ ਹਿੰਦੀ ਦਾ ਬੋਰਡ ਨਹੀਂ ਦੇਖੋਗੇ, ਉੱਥੇ ਮਰਾਠੀ ਤੁਹਾਨੂੰ ਨਜ਼ਰ ਆਵੇਗੀ। ਤੇ ਆਪਾਂ ਹੁਣ ਤੇ ਪੰਜਾਬ ਚਲੋ ਹੋ ਗਿਆ ਸ਼ੁਰੂ, ਨਾ ਕਿਹਾ ਬਿਲਕੁਲ ਆਪਣੀ ਮਾਂ ਬੋਲੀ ਨੂੰ ਕਦੇ ਭੁੱਲੋ ਨਾ। ਗੁਰਮੁਖੋ ਯਾਦ ਰੱਖਿਓ, 35 ਭੁੱਲ ਗਏ ਤੇ ਗੁਰੂ ਗ੍ਰੰਥ ਸਾਹਿਬ ਭੁੱਲ ਗਏ। ਮੈਂ ਸਖਤ ਸ਼ਬਦ ਕਹਿ ਦਿੱਤਾ ਹੈ, ਜਿੰਨੀ ਮਰਜ਼ੀ ਤੁਸੀਂ ਅੰਗਰੇਜ਼ੀ ਵਿੱਚ ਟ੍ਰਾਂਸਲੇਟ ਕਰ ਲਓ, ਗੁਰੂ ਗ੍ਰੰਥ ਸਾਹਿਬ ਨੂੰ ਕਿਸੇ ਹੋਰ ਭਾਸ਼ਾ ਵਿੱਚ ਪੜ੍ਹਿਆ ਹੀ ਨਹੀਂ ਜਾ ਸਕਦਾ। ਇਹ ਸਕ੍ਰਿਪਟ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਗੁਰਮੁਖੀ ਵਿੱਚ ਹੀ ਪੜ੍ਹਿਆ ਜਾ ਸਕਦਾ। ਇਹਦੀ ਵਖਾਉਣ ਫਿਰ ਮੈਂ ਬੇਨਤੀ ਕਰਾਂਗਾ। ਉਹ ਬੱਚਾ ਜਿਹੜਾ ਉਹਨੇ ਰਾਮ ਨਾਮ ਸ਼ੁਰੂ ਕਰ ਦਿੱਤਾ, ਤੇ ਭਗਤ ਜੀ ਨੇ ਇੱਕ ਸ਼ਬਦ ਕਿਹਾ ਹੈ ਸੰਡਾ ਮਰਕਾ। ਇਹ ਦੋਏ ਦੇ ਟੀਚਰ ਸਨ, ਇਹ ਸਪੈਸ਼ਲ ਮੁਕਰਰ ਕੀਤੇ ਹਰਨਾਕਸ਼ ਨੇ, ਕਿਉਂਕਿ ਬੱਚੇ ਦਾ ਬ੍ਰੇਨ ਵਾਸ਼ ਕੀਤਾ ਜਾਏ। ਉਹਨਾਂ ਕਿਹਾ ਵੀ ਇਹਨੂੰ ਕੱਲੇ ਨੂੰ ਨਹੀਂ, ਪਹਿਲਾਂ ਬੱਚੇ ਤਿਆਰ ਕੀਤੇ ਹੋਰ। ਇਹ ਮੈਂ ਬਾਣੀ ਚ ਅਰਜ਼ ਕਰ ਰਿਹਾ, ਯਾਦ ਰੱਖਿਓ ਸਾਖੀ ਨਹੀਂ ਕੋਈ। ਉਹਦੇ ਵਰਗੇ ਬੱਚੇ ਤਿਆਰ ਕੀਤੇ, ਕਿਉਂਕਿ ਬੱਚਾ ਬੱਚੇ ਦਾ ਪ੍ਰਭਾਵ ਕਬੂਲਦਾ। ਉਹ ਕਲਾਸ 'ਚ ਗਏ, ਉਹ ਜਦੋਂ ਕਹਿਣਾ ਬੱਚਿਆਂ ਸਾਰਿਆਂ ਬੋਲਣਾ ਜਲੇ ਹਰਨਾਕਸ਼ ਥਲੇ ਹਰਨਾਕਸ਼, ਹਰਨਾਕਸ਼ ਬੋਲੋ, ਹਰਨਾਕਸ਼ ਬੋਲੋ। ਪ੍ਰਹਿਲਾਦ ਨੇ ਚੁੱਪ ਰਹਿਣਾ। ਉਹ ਪ੍ਰਭਾਵ ਪਾ ਰਹੇ ਸਨ ਕਿ ਬੱਚੇ ਤੂੰ ਉਹ ਬੋਲ, ਜੇ ਤੇਰੇ ਸਾਥੀ ਬੋਲ ਰਿਹਾ ਤੇਰੀ ਉਮਰ ਦੇ, ਜਦੋਂ ਕਿੰਨਾ ਸਮਾਂ ਕਿੰਨੇ ਦਿਨ ਬੋਲਦੇ ਰਹੇ, ਚੁੱਪ ਰਹਿਣਾ। ਅਖੀਰ ਤੇ ਦੋਨਾਂ ਅਧਿਆਪਕਾਂ ਨੇ ਕਿਹਾ ਅੱਜ ਤੂੰ ਬੁਲਾ। ਉਹਨੇ ਬੋਲ ਕੇ ਕਿਹਾ ਹਰਨਾਕਸ਼ ਮਰਨ ਵਾਲਾ ਹੈ, ਸਿਰਫ ਜਲੇ ਹਰੀ ਤੇ ਥਲੇ ਹਰੀ ਹੈ, ਸਿਰਫ ਪਰਮਾਤਮਾ ਹੈ। ਇਹਦਾ ਮਤਲਬ ਉਸ ਬੱਚੇ ਤੇ ਅਧਿਆਪਕਾਂ ਦੀ ਚਲਾਕੀ ਅਸਰ ਨਹੀਂ ਪਾ ਸਕੀ। ਸ਼ਬਦ ਕਹੇ ਸੰਡਾ ਮਰਕਾ ਜਾਏ ਪੁਕਾਰੇ, ਪੜੇ ਨਹੀਂ ਖਮਗੀ ਪਚਹਾਰੇ, ਰਾਮ ਕਹੇ ਕਰਤਾਲ ਬਜਾਵੇ ਛਟਿਆ ਸਭੇ ਬਿਗਾਰੇ। ਉਹਨਾਂ ਕਹੇ ਇਹਨੂੰ ਘਰ ਬਿਠਾਓ, ਇਹਨੂੰ ਨਿਆਣਿਆਂ ਕੀ ਤਬਦੀਲ ਕਰਨਾ, ਸਾਰੀ ਕਲਾਸ ਨੂੰ ਤਬਦੀਲ ਕਰ ਰਿਹਾ ਹੈ। ਚਟਿਆ ਸਭੇ ਬਿਗਾਰੇ ਦਰ ਤੇ ਚਟਿਆ ਤੇ ਚੱਟ ਦਾ ਵਿਦਿਆਰਥੀ ਸਟੂਡੈਂਟ, ਇਹਨੇ ਸਾਰੇ ਵਿਦਿਆਰਥੀ ਵਿਗਾੜ ਦਿੱਤਾ। ਅੱਗੋਂ ਫਿਰ ਪੁੱਛਦੇ ਕੀ ਵਿਗਾੜਿਆ? ਉਹ ਕਹਿੰਦੇ ਨੇ ਰਾਮ ਨਾਮ ਜਪਵੋ ਕਰੇ, ਅਸੀਂ ਕੁਝ ਪਾਨੇ ਆ ਕੁਝ ਪਾ ਰਹੇ। ਰਾਮ ਨਾਮ ਜਪੋ ਕਰੇ ਖਿਰਦਾ ਹਰ ਜੀ ਕੋ ਸਿਮਰਨ ਧਰ ਹੈ। ਜਦੋਂ ਟੀਚਰ ਜਵਾਬ ਦੇ ਗਏ, ਹਰਨਾਕਸ਼ ਨੇ ਆਪਣੀ ਘਰ ਵਾਲੀ ਨੂੰ ਕਿਹਾ, ਕਿਉਂਕਿ ਬੱਚਾ ਮਾਂ ਦੀ ਗੱਲ ਮੰਨ ਲੈਂਦਾ, ਉਹਨੇ ਸੱਚੀ ਮੁੱਚੀ ਗੋਦ 'ਚ ਬਿਠਾ ਕੇ ਮੂੰਹ ਚੁੰਮਿਆ, ਮੱਥਾ ਚੁੰਮਿਆ, ਸਿਰ ਤੇ ਹੱਥ ਰੱਖਿਆ। ਕਹਿੰਦੀ ਪੁੱਤਰ ਤੇਰੇ ਬਾਪ ਨੇ ਨਾ ਸਾਰੀ ਧਰਤੀ ਵਸ ਕੀਤੀ ਹੈ, ਤੂੰ ਉਹਨਾਂ ਦਾ ਨਾਮ ਜਪਿਆ ਕਰ। ਨਿੱਕਾ ਜਿਹਾ ਬੱਚਾ ਮਾਂ ਦੇ ਚਿਹਰੇ ਵੱਲ ਚਿਹਰਾ ਕਰਕੇ ਕਹਿੰਦਾ ਤੂੰ ਜਨਮ ਦਿੱਤਾ, ਤੇਰਾ ਦੁੱਧ ਪੀਤਾ, ਪਰ ਚੇਤੇ ਰੱਖੀ ਜਗ ਪਾਂਗਾ ਮੈਂ ਰਾਮ ਨਾਮ ਹੀ। ਬਸ ਦਾ ਬਸ ਕੀਨੀ ਸਭ ਰਾਜੇ, ਅਰ ਸੌਖੇ ਨੇ ਰਾਜੇ ਨੇ ਸਾਰੀ ਧਰਤੀ ਵਸ ਕਰ ਲਈ। ਬਸ ਦਾ ਬਸ ਕੀਨੀ ਸਭ ਰਾਜੇ, ਬਿਨਤੀ ਕਰੈ ਪਟਰਾਨੀ, ਪੂਤ ਪ੍ਰਹਿਲਾਦ ਕਹਿਆ ਨਹੀਂ ਮਾਨੈ, ਤਿੰਨ ਤੋਂ ਔਰ ਠਾਨੀ। ਅੱਗੇ ਜੀ ਹੁਣ ਨਾ ਮਾਸਟਰਾਂ ਦੀ ਨਾ ਕਿਸੇ ਹੋਰ ਦੀ, ਅਖੀਰ ਤੇ ਕਹਿੰਦੇ ਦੁਸ਼ਟ ਸਭਾ ਮਿਲ ਮੰਤਰ ਪਕਾਇਆ, ਕਰ ਸੈ ਔਦ ਕਨੇਰੀ। ਦੁਸ਼ਟਾਂ ਨੇ, ਬਾਪ ਨੇ, ਮਾਂ ਨੇ, ਅਧਿਆਪਕਾਂ ਨੇ, ਦਰਬਾਰੀਆਂ ਨੇ ਇਹ ਮਤਾ ਪਕਾਇਆ, ਇਹਨੂੰ ਮਾਰ ਦਿਓ। ਗੁਰੂ ਗ੍ਰੰਥ ਸਾਹਿਬ ਨੇ ਜਿਹੜੇ ਸ਼ਬਦ ਵਰਤੇ ਆ ਨਾ ਜੀ, ਚਲੋ ਉਂਝ ਵੈਸੇ ਧਾਰਨਾ ਤੇ ਇੱਕ ਪੜ੍ਹਦੇ ਹੁੰਦੇ ਸਨ, ਕੀੜੀ ਨਾ ਬੰਦੋ ਰਾਮਾ, ਪ੍ਰਹਿਲਾਦ ਡੋਲ ਜਾਂਦਾ। ਪਰ ਸੱਚੀ ਤੁਹਾਨੂੰ ਦੱਸਾਂ, ਗੁਰੂ ਗ੍ਰੰਥ ਸਾਹਿਬ 'ਚ ਕਿਤੇ ਨਹੀਂ ਆਇਆ ਪ੍ਰਹਿਲਾਦ ਡੋਲ ਜਾਂਦਾ। ਸਾਸਨਾ ਤੇ ਬਾਲਕ ਗਮ ਨਾ ਕਰੇ, ਪ੍ਰਹਿਲਾਦ ਨਾ ਡਰੈ ਕਿਸੇ ਕਾ ਡਰਾਇਆ। ਗੁਰੂ ਗ੍ਰੰਥ ਸਾਹਿਬ 'ਚ ਜੇ ਕਿਸੇ ਮਿਲਿਆ ਤਾਂ ਮੈਨੂੰ ਜ਼ਰੂਰ ਦੱਸਿਓ ਜੀ ਇਹ ਸ਼ਬਦ, ਉਹ ਬਿਲਕੁਲ ਅਡੋ ਰਹੇ ਹੈ। ਅੱਗੇ ਕਹਿੰਦੇ ਦੁਸ਼ਟ ਸਭਾ ਮਿਲ ਮੰਤਰ ਪਕਾਇਆ, ਕਰ ਸੈ ਔਦ ਕਨੇਰੀ, ਗੇਰ ਤਾਰ ਜਲ ਜਵਾਲਾ ਪੈ ਰਾਖਿਓ। ਇਹ ਸ਼ਬਦ ਸੁਣਿਓ, ਗੇਰ ਪਹਾੜ ਤੋਂ ਥੱਲੇ ਸੱਟਿਆ,
ਤਰ ਤਰੂ, ਰੁੱਖ ਤੋਂ ਚੁੱਕ ਕੇ ਉੱਤੇ ਚੁੱਕ ਕੇ ਨਾ ਰੁੱਖ ਦੇ, ਕਿੰਨਾ ਉੱਚਾ ਰੁੱਖ, ਉਹ ਤੋਂ ਥੱਲੇ ਮਾਰਿਆ ਪਟਕਾ ਕੇ ਫਿਰ ਬਚ ਗਿਆ। ਅੱਗੇ ਪਾਣੀ 'ਚ ਘੱਤਿਆ, ਪਾਣੀ ਦੀ ਛੱਲ ਨੇ ਬਾਹਰ ਛੱਡ ਦਿੱਤਾ। ਫਿਰ ਆ ਹੋਲਕਾ ਜਿਹਨੂੰ ਕਹਿੰਦੇ ਆ ਢੂੰਡਾ, ਉਹਨੇ ਫਿਰ ਕੱਪੜਾ ਲੈ ਕੇ ਬੈਠੀ ਤੇ ਮਹਾਰਾਜ ਕਹਿੰਦੇ ਨੇ ਗੇਰ ਤਰ ਜਲ ਜਵਾਲਾ ਪੈ ਰਾਖਿਓ ਰਾਜਾ ਰਾਮ ਮਾਇਆ ਫੇਰੀ। ਆ ਸ਼ਬਦ ਕਮਾਲ ਦਾ, ਪ੍ਰਮਾਤਮਾ ਨੇ ਤੱਤਾਂ ਦੇ ਸੁਭਾਅ ਤੇ ਬਦਲ ਕਰ ਦਿੱਤੇ। ਇੱਥੋਂ ਚਲੋ ਜੀ ਹੋਲੀ ਸ਼ੁਰੂ ਹੋ ਗਈ। ਉਸ ਹੋਲੀ ਦੇ ਕਈ ਰੂਪ ਨੇ, ਚਲੋ ਆਪਣਾ ਪ੍ਰਕਰਨ ਕੋਈ ਨਹੀਂ ਹੈ। ਹਾਂ, ਆਓ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਹਰ ਚੀਜ਼ ਨਵੀਂ ਕੀਤੀ ਸਾਡੀ। ਮੈਂ ਥੋੜੀਆਂ ਜਿਹੀਆਂ ਬੇਨਤੀਆਂ ਕਰਨੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਵਿੱਚੋਂ, ਕਿਉਂਕਿ ਰੰਗ ਲਾਗਾ ਅਤ ਲਾਲ ਦੇਵ, ਤੇ ਜਿਹੜੀ ਬਾਣੀ ਤੁਸੀਂ ਰੋਜ਼ ਪੜ੍ਹਦੇ ਹੋ, ਜਿਹੜੇ ਨਿਤਨੇਮ ਕਰਦੇ, ਜਿਹੜੇ ਨਹੀਂ ਕਰਦੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਹੈ, ਜੇ ਪਰਮਾਤਮਾ ਨਾਲ ਸਿੱਧੀਆਂ ਗੱਲਾਂ ਕਰਨੀਆਂ, ਕੋਈ ਹੋਰ ਛੇਲ ਸ਼ਬਦ ਨਹੀਂ ਵਰਤਣਾ, ਸਿੱਧੀਆਂ ਗੱਲਾਂ ਕਰਨੀਆਂ ਨੇ। ਸਿਰਫ ਇੱਕ ਵਾਹਿਗੁਰੂ ਜੀ ਤੇ ਇੱਕ ਸਿੱਖ, ਉਹ ਜਾਪ ਸਾਹਿਬ ਦਾ ਪਾਠ ਟੇਕ ਕੇ ਕਰਿਓ। ਧੰਨ ਗੁਰੂ ਗੋਬਿੰਦ ਸਿੰਘ ਦੀ ਸਿਫਤ ਵਿੱਚ ਕੋਈ ਸ਼ਬਦ ਮੈਂ ਆਪ ਨਾਲ ਸਾਂਝੇ ਕਰਨੇ ਭਾਈ ਨੰਦ ਲਾਲ ਸਾਹਿਬ ਦੇ, ਉਹ ਆਪ ਸਾਰੇ ਜਾਣਦੇ ਹੋ ਸ਼ਬਦਾਂ ਨੂੰ। ਪਹਿਲਾ ਹੈ ਨਾਸਿਰੋ, ਨਾਸਿਰ, ਨਾਸਿਰ ਉਹ ਵੈਸੇ ਪੰਜਾਬੀ 'ਚ ਉਹ ਇਕੱਠਾ ਬਾਤ ਆ, ਪਰਸ਼ੀਅਨ 'ਚ ਨਹੀਂ, ਪਰਸ਼ੀਅਨ 'ਚ ਹੈ ਨਾਸਿਰ ਉਹ ਮਨਸੂਰ, ਉਹਦਾ ਅਰਥ ਹੈ ਅਤੇ, ਹੋੜਾ ਪਾ ਕੇ ਨਹੀਂ, ਨਾਸਿਰ ਉਹ ਮਨਸੂਰ ਗੁਰੂ ਗੋਬਿੰਦ ਸਿੰਘ, ਇਜ਼ਤ ਇਹ ਮਨਜੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਥੋੜੇ ਜਿਹਾ ਆਪਾਂ ਇਹਦੇ ਅਰਥ ਕਰ ਲਈਏ ਜੀ। ਉਂਝ ਵੈਸੇ ਗੁਰੂ ਸਾਹਿਬ ਕਿਰਪਾ ਕਰਨ, ਮੇਰੀ ਇੱਛਾ ਹੈ ਮੈਂ ਇਸ ਗੰਜਨਾਮੇ ਦੀ ਕਥਾ ਕਰਨੀ ਚਾਹਨਾ, ਤੇ ਕੱਲ ਵੀ ਮੈਂ ਤੁਹਾਨੂੰ ਕਿਹਾ ਮੈਨੂੰ ਨਿੱਠ ਕੇ ਕਥਾ ਸਮਾਂ ਨਹੀਂ ਮਿਲਦਾ। ਕਿੱਡੇ ਪਿਆਰੇ ਸ਼ਬਦ ਵਰਤੇ ਭਾਈ ਸਾਹਿਬ ਨੇ, ਤੇ ਆਪ ਸਭ ਨੂੰ ਪਤਾ ਹੈ ਇਹ ਭਾਈ ਨੰਦ ਲਾਲ ਜੀ ਰਚਨਾ ਹੈ। ਭਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਜੀ ਤੋਂ 33 ਸਾਲ ਵੱਡੇ ਨੇ ਜੀ ਭਾਈ ਸਾਹਿਬ ਜੀ ਹੋਣੇ। ਮਹਾਰਾਜ ਜੀ ਦੇ ਉਮਰ ਜਿਹਦੇ ਦੇ ਬੱਚੇ ਨੇ ਜੀ ਭਾਈ ਨੰਦ ਲਾਲ ਸਾਹਿਬ ਦੇ। ਉਹ ਸ਼ਬਦ ਕੀ ਵਰਤਦੇ ਨੇ? ਨਾਸਿਰ। ਨਾਸਿਰ ਦਾ ਲਫ਼ਜ਼ੀ ਅਰਥ ਹੁੰਦਾ ਮਦਦਗਾਰ, ਉਹਦਾ ਅਰਥ ਹੈ ਅਤੇ, ਤੇ ਮਨਜੂਰ ਦਾ ਨਾਸਿਰ ਇਹ ਮਨਸੂਰ, ਮਨਸੂਰ ਦਾ ਅਰਥ ਹੁੰਦਾ ਹੈ ਅਜੇਤੂ, ਜਿਹਨੂੰ ਕੋਈ ਜਿੱਤ ਨਾ ਸਕੇ ਵਜਈ। ਇਹਦਾ ਅਰਥ ਹੋ ਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਦੇ ਮਦਦਗਾਰ ਨੇ। ਨਾਸਿਰ ਇਹਦਾ ਅਰਥ ਹੋ ਗਿਆ ਸਭ ਦੇ ਮਦਦਗਾਰ ਨੇ। ਨਾਸਿਰ ਉਹ ਮਨਸੂਰ, ਗੁਰੂ ਗੋਬਿੰਦ ਸਿੰਘ ਸਭ ਦੇ ਮਦਦਗਾਰ ਨੇ। ਤੇ ਸੱਚ ਇਹ ਵੇ ਕਿ ਗੁਰੂ ਗੋਬਿੰਦ ਸਿੰਘ ਉਹ ਜੇਤੂ ਨੇ ਜਿਨ੍ਹਾਂ ਨੂੰ ਕੋਈ ਜਿੱਤ ਨਹੀਂ ਸਕਦਾ। ਅੱਗੇ ਜੀ, ਨਾਸਿਰ ਇਹ ਮਨਸੂਰ, ਨਾਸਿਰ ਉਹ ਮਨਸੂਰ ਗੁਰੂ ਗੋਬਿੰਦ ਸਿੰਘ। ਏਜਦ ਇਹ ਅਰਬੀ ਦਾ ਸ਼ਬਦ ਹੈ, ਇਜ਼ ਪਰਸ਼ੀਅਨ ਏਜਦ, ਏਜਦ ਦਾ ਅਰਥ ਹੁੰਦਾ ਵਾਹਿਗੁਰੂ। ਏਜਦ ਈ ਮਨਜੂਰ। ਭਾਈ ਸਾਹਿਬ ਕਹਿੰਦੇ ਮੈਂ ਨਹੀਂ ਕਹਿ ਰਿਹਾ ਕਿ ਗੁਰੂ ਗੋਬਿੰਦ ਸਿੰਘ ਮਦਦਗਾਰ ਨੇ। ਮਨਜੂਰ ਦਾ ਅਰਥ ਹੁੰਦਾ ਪ੍ਰਵਾਨਗੀ ਮਿਲ ਜਾਣੀ। ਏਜਦ ਦਾ ਅਰਥ ਹੈ ਪ੍ਰਮਾਤਮਾ। ਪ੍ਰਮਾਤਮਾ ਦੇ ਘਰ ਚੋਂ ਪ੍ਰਵਾਨਗੀ ਮਿਲੀ ਹੈ, ਗੁਰੂ ਗੋਬਿੰਦ ਸਿੰਘ ਨੂੰ ਕੋਈ ਜਿੱਤ ਨਹੀਂ ਸਕਦਾ। ਨਾਸਿਰ ਉਹ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦ ਇਹ ਮਨਜੂਰ ਗੁਰੂ ਗੋਬਿੰਦ ਸਿੰਘ। ਅਗਲਾ ਬਚਨ ਹੱਕ। ਹੱਕ ਇਹਦਾ ਅਰਥ ਹੋ ਗਿਆ ਸੱਚ, ਸਿਮਰਨ, ਨਾਮ। ਹੱਕ ਰਾ ਗੰਜੂਰ ਲਫ਼ਜ਼ ਹੈ ਗੰਜ। ਗੰਜ ਦਾ ਅਰਥ ਹੈ ਖਜ਼ਾਨਾ, ਤੇ ਗੰਜੂਰ ਦਾ ਅਰਥ ਹੁੰਦਾ ਖਜ਼ਾਨਚੀ, ਕਸਟੋਡੀਅਨ ਹੈ। ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ। ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਘਰ ਦਾ ਜਿਹੜਾ ਰੂਹਾਨੀਅਤ ਦਾ ਖਜ਼ਾਨਾ ਹੈ, ਉਸ ਖਜ਼ਾਨੇ ਦੀ ਕੁੰਜੀ ਅਕਾਲ ਪੁਰਖ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੀ ਹੈ। ਕਿਉਂਕਿ ਮੈਂ ਅੱਜ ਮੇਰੀ ਬੇਨਤੀ ਸੀ, ਮੈਂ ਥੋੜਾ ਸਿਰਫ ਰੂਹਾਨੀ ਗੱਲਾਂ ਕਰ ਰਿਹਾ ਬਾਬਾ ਜੀ ਦੀਆਂ। ਅਸੀਂ ਇੱਕ ਪੱਖ ਰੱਖਦੇ ਹਾਂ ਸ਼ਸਤਰਾਂ ਵਾਲਾ, ਤੇ ਮੈਂ ਸੱਚੀ ਕਹਾਂਗਾ ਕਿ ਤੇ ਤੁਸੀਂ ਪ੍ਰਬੰਧਕ ਵੀਰ ਬੈਠੇ ਹੋ, ਬੱਚਿਆਂ ਨੂੰ ਬਿਲਕੁਲ ਗੱਤਕੇ ਸਿਖਾਓ, ਬਾਣੇ ਪਵਾਓ, ਕਿਰਪਾਨਾਂ ਪਵਾਓ, ਕਲ ਆਪਣਾ ਚੱਕਰ ਸਜਾਓ। ਹੱਥ ਜੋੜ ਕੇ ਬੇਨਤੀ ਹੈ ਬੱਚਿਆਂ ਨੂੰ ਨਿਤਨੇਮ ਜ਼ਰੂਰ ਕਰਨ ਲਾਓ, ਨਹੀਂ ਤੇ ਇਮੋਸ਼ਨਲ ਹੋ ਕੇ ਉਮਰ ਦਾ ਇੱਕ ਪੜਾਅ ਹੁੰਦਾ ਹੈ, ਉਦੋਂ ਬੰਦਾ ਅੱਕਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਅੱਕਣਾ ਸ਼ੁਰੂ ਹੋ ਜਾਏ ਉਦੋਂ ਬਾਣੇ ਤੋਂ ਵੀ ਦੂਰ ਹੋ ਜਾਂਦਾ ਹੈ। ਇਹਨੂੰ ਨੈਗੇਟਿਵ ਨਾ ਸੋਚਿਓ, ਬਾਣੀ ਨਾਲ ਜੁੜਿਆ ਹੋਵੇ। ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ। ਅਗਲਾ ਵਚਨ ਹੈ ਜੁਮਲਾ। ਜੁਮਲਾ ਦਾ ਅਰਥ ਹੁੰਦਾ ਜੋੜ, ਮਿਲਿਆ ਹੋਇਆ।
जुमला फैज ए नूर, फैज का अर्थ है बख्शिश ते नूर का अर्थ है प्रकाश। गुरु गोबिंद सिंह दे दर्शन करदियां भाई साहब कहंदे ने ਇਹਦੇ ਵਿੱਚ प्रकाश भी है नूरानी ते गुरु गोबिंद सिंह बख्शां दा भंडारा है। हक रा गंजूर गुरु गोबिंद सिंह, जुमला फैज ए नूर गुरु गोबिंद सिंह। अगे है हक हक आगाह, आगाह चेते रखियो, आगाह का लफ्जी अर्थ है जानकार, जिन्हों सारी सूचना होवे। कहते जे कोई पूछे भी सच वैगुरु का जानू कौन है, कहते मैं सारी थां वेखिया ने गुरु गोबिंद सिंह वैगुरु जी का जानू है, भेद नूं जानदा है। हक हक आगाह गुरु गोबिंद सिंह। ਉਹਦੇ ਵਿੱਚ ਇੱਕ ਬਚਨ ਹੈ ਸ਼ਾਹ ਸ਼ਹਿਨशाह, ਸ਼ਹਿਨशाह ਦਾ ਸ਼ਹਿਨशाह ਗੁਰੂ ਗੋਬਿੰਦ ਸਿੰਘ। ਯਾਦ ਰੱਖਿਓ ਇਹ ਆਮ ਬੰਦਾ ਨਹੀਂ ਕਹਿ ਰਿਹਾ, ਇਹ ਉਹ ਕਹਿ ਰਿਹਾ ਜਿਹੜੇ ਹਿੰਦੁਸਤਾਨ ਦੇ ਸ਼ਹਿਨशाह ਦੀ ਨੌਕਰੀ ਕਰਕੇ ਆਇਆ। ਔਰੰਗਜ਼ੇਬ ਦੇ ਬੇਟੇ ਦੇ ਉਸਤਾਦ ਨੇ, ਉਹਨਾਂ ਕਿਹਾ ਮੈਂ ਸ਼ਹਿਨशाह ਦੇਖਿਆ, ਪਰ ਸੱਚ ਇਹ ਵੇ ਕਿ ਗੁਰੂ ਗੋਬਿੰਦ ਸਿੰਘ ਸ਼ਹਿਨशाह ਦਾ ਸ਼ਹਿਨशाह ਹੈ। ਸ਼ਾਹ ਸ਼ਹਿਨशाह ਗੁਰੂ ਗੋਬਿੰਦ ਸਿੰਘ। ਇੱਕ ਦੋ ਪ੍ਰਮਾਣ ਮੈਂ ਹੋਰ ਦਿਆਂ ਕਿਉਂਕਿ ਬੜੇ ਲੰਬੇਰਾ ਹੈ ਗੰਜਨਾਮਾ। ਅੱਜ ਮੈਂ ਪੜ੍ਹਾਂ ਤੇ ਕਹਿੰਦੇ ਮਕਬੂਲੋ ਮਕਬੂਲ ਗੁਰੂ ਗੋਬਿੰਦ ਸਿੰਘ। ਮਕਬੂਲ ਦਾ ਅਰਥ ਹੁੰਦਾ ਪ੍ਰਸਿੱਧ, ਹਨਾ, ਮਕਬੂਲ ਹੋ ਗਿਆ। ਕਹਿੰਦੇ ਜਿੰਨੇ ਵੀ ਦੁਨੀਆ ਵਿੱਚ ਪੈਗੰਬਰ ਆਏ ਨੇ ਮਕਬੂਲ ਨੇ, ਸਭ ਤੋਂ ਵੱਧ ਸਰਵ ਸ੍ਰੇਸ਼ਟ ਜਿਹੜਾ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ। ਅਗਲਾ ਬਚਨ ਹੱਕ ਰਾ महबूब गुरु गोबिंद सिंह। क्योंकि मेरी मैं तां कहा भी जिन्हें चलाया ओदियां सिफतां तां करिए। गुरमुखो जे ओदियां सिफतां करोगे तो जिहदी सिफत हुंदी ओह विच वरतन लग पैंदा। महाराज जी ने कहा हक रा, भाई साहब कहते हक रा महबूब गुरु गोबिंद सिंह। हक दर ते सच ते महबूब दे अर्थ सारी जानते हैं ना, प्यारा। कहते गुरु गोबिंद सिंह ना वैगुरु दा सब तो प्यारा है। हक रा महबूब गुरु गोबिंद सिंह। अगला तालबो मतलूब गुरु गोबिंद सिंह। तालबो मतलूब, ਇਹਦਾ ਤਾਲਬ ਦਾ ਅਰਥ ਹੁੰਦਾ ਖੋਜੀ। ਇਉਂ ਕਹਿ ਲੋ ਵੀ ਗੁਰੂ ਗੋਬਿੰਦ ਸਿੰਘ ਆਪੇ ਆਸ਼ਿਕ ਹੈ ਤੇ ਆਪੇ ਮਸ਼ੂਕ ਹੈ। ਸਿੱਧੇ ਸ਼ਬਦ ਹੋਰ ਵਰਤਾ, ਆਪੇ ਗੁਰੂ ਹੈ ਤੇ ਆਪੇ ਚੇਲਾ ਹੈ। ਇਸ ਤੋਂ ਅੱਗੇ ਹੋਰ ਇੱਕ ਹੋਰ ਬਚਨ ਹੈ ਆਲਮ ਅਲ ਅਸਤਾਰ ਗੁਰੂ ਗੋਬਿੰਦ ਸਿੰਘ। ਵਾਹ ਵਾਹ। ਆਲਮ ਅਲ ਅਸਤਾਰ ਆ ਪਰਦਾ ਨਹੀਂ ਹੁੰਦਾ ਜਿਹੜਾ ਆਪਾਂ ਲਾਉਂਦੇ ਆ, ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਨਾ ਬੇਪਰਦਿਆਂ ਉੱਤੇ ਪਰਦੇ ਪਾਉਣ ਵਾਲਾ ਹੈ। ਕਿੱਡਾ ਪਿਆਰਾ ਸ਼ਬਦ ਵਰਤਿਆ, ਆਲਮ ਅਲ ਅਸਤਾਰ ਗੁਰੂ ਗੋਬਿੰਦ ਸਿੰਘ। ਉਹਦੇ ਵਿੱਚ ਮੈਂ ਅਰਜ਼ ਕਰਾਂ, ਇੱਕ ਤੁਸੀਂ ਸਾਰੇ ਪੜ੍ਹ ਦਿਓ, ਉਹ ਹੈ ਹੱਕ ਹੱਕ ਅੰਦੇਸ ਗੁਰੂ ਗੋਬਿੰਦ ਸਿੰਘ। ਇਹ ਸਾਰੇ ਪਾਣੇ ਇੱਥੇ ਅੰਦੇਸ ਦਾ ਅਰਥ ਉਹ ਆਦੇਸ਼ ਤੇ ਸੇ ਆਦੇਸ਼ ਨਹੀਂ ਕਰਨਾ, ਉੱਥੇ ਆਦੇਸ਼ ਦਾ ਅਰਥ ਹੈ ਮੱਥਾ ਟੇਕਣਾ, ਇੱਥੇ ਅੰਦੇਸ਼ ਦਾ ਅਰਥ ਹੈ ਜਾਣਕਾਰ, ਜਿਹੜਾ ਸਮਝਦਾ ਹੈ। ਹੱਕ ਹੱਕ ਅੰਦੇਸ ਗੁਰੂ ਗੋਬਿੰਦ ਸਿੰਘ ਸੱਚ ਦੇ ਜਾਣਕਾਰ ਨੇ, ਡੂੰਘੀ ਗੱਲ ਜਾਣਦੇ ਪਏ ਆ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਅੱਗੇ ਹੈ ਹੱਕ ਹੱਕ ਆਈਨਾ ਗੁਰੂ ਗੋਬਿੰਦ ਸਿੰਘ। ਸੱਚੀ ਜਦੋਂ ਮੈਂ ਕਹਿੰਦਾ ਜਦੋਂ ਪੁਰਬ ਹੁੰਦਾ ਨਾ, ਦਿਲ ਤਾਂ ਬੜਾ ਕਰਦਾ ਵੀ ਇਹ ਪਾਠ ਹੀ ਕਰ ਲੈ ਸੰਗਤ ਕਿਤੇ। ਇਦੋਂ ਵੱਡੀ ਸਿਫਤ ਗੁਰੂ ਗੋਬਿੰਦ ਸਿੰਘ ਦੀ ਕਿਤੇ ਨਹੀਂ ਮਿਲਣੀ। ਅਸੀਂ ਲੱਖਾਂ ਕਥਾ ਕਰ ਕਰ ਕਹੀ ਜਾਈਏ। ਹੱਕ ਹੱਕ ਆਈਨਾ, ਆਈਨਾ ਦਾ ਅਰਥ ਹੈ ਸ਼ੀਸ਼ਾ, ਦਰਪਣ। ਕਹਿੰਦੇ ਨੇ ਜੇ ਕਿਸੇ ਨੇ ਵਾਹਿਗੁਰੂ ਦਾ ਸੱਚ ਦਾ ਸ਼ੀਸ਼ਾ ਵੇਖਣਾ ਹੈ, ਉਹ ਗੁਰੂ ਗੋਬਿੰਦ ਸਿੰਘ ਕੋਲ ਜਾਓ, ਉਹਦੇ ਵਿੱਚ ਹੱਥ ਵਿੱਚ ਰੱਬ ਨੂੰ ਵਿਖਾਉਣ ਵਾਲਾ ਸ਼ੀਸ਼ਾ ਹੈ। ਹੱਕ ਹੱਕ ਆਈਨਾ ਗੁਰੂ ਗੋਬਿੰਦ ਸਿੰਘ। ਅੱਗੇ ਖਾਲਸੋ ਬਿਲਕੁਲ ਸ਼ੁੱਧ ਨੇ, ਕੋਈ ਮੈਲ ਨਹੀਂ। ਬੇਕੀਨਾ, ਕੀਨਾ ਦਾ ਅਰਥ ਹੁੰਦਾ ਸਾੜਾ, ਈਰਖਾ। ਇਹ ਸ਼ਬਦ ਵਰਦੇ ਨਾ ਮਹਾਰਾਜ ਕਹਿੰਦੇ ਆ, ਭਾਈ ਸਾਹਿਬ ਕਹਿੰਦੇ ਨੇ ਹੱਕ ਹੱਕ ਆਈਨਾ ਗੁਰੂ ਗੋਬਿੰਦ ਸਿੰਘ। ਖਾਲਸੋ ਬੇਕੀਨਾ, ਗੁਰੂ ਗੋਬਿੰਦ ਸਿੰਘ ਜੀ ਦੇ ਅੰਦਰ ਕਿਸੇ ਪ੍ਰਤੀ ਕੋਈ ਨਫ਼ਰਤ ਨਹੀਂ। ਬੇਕੀਨਾ ਗੁਰੂ ਗੋਬਿੰਦ ਸਿੰਘ। ਇੱਕ ਹੋਰ ਕਹਿਣ ਲੱਗੇ ਕਾਦਰੇ ਖਰਕਾਰ ਗੁਰੂ ਗੋਬਿੰਦ ਸਿੰਘ। ਅਸੀਂ ਕਹਿੰਦੇ ਕਰਤਾ ਪੁਰਖ ਨਾ, ਜਿਹੜਾ ਸਭ ਸਾਰੀ ਸਿਰਜਣਾ ਕਰ ਰਿਹਾ। ਭਾਈ ਸਾਹਿਬ ਕਹਿੰਦੇ ਕਾਦਰੇ ਖਰਕਾਰ, ਹਰ ਕਾਰ ਦਾ ਜਿਹੜਾ ਕਰਤਾ ਹੈ, ਜੋ ਕੋਈ ਤੁਸੀਂ ਬਾਹਰ ਦੇਖ ਰਹੇ ਹੋ, ਇਸ ਕਰਤੇ ਦਾ ਨਾਮ ਗੁਰੂ ਗੋਬਿੰਦ ਸਿੰਘ ਹੈ। ਕਹਿੰਦਾ ਮੈਂ ਤਾਂ ਕੋਈ ਹੋਰ ਦੇਖਿਆ ਨਹੀਂ, ਤੂੰ ਹੀ ਹੈ। ਕਾਦਰੇ ਖਰਕਾਰ ਗੁਰੂ ਗੋਬਿੰਦ ਸਿੰਘ। ਬੇਕਸਾਂ, ਬੇਕਸਾਂ ਰਾ ਵੱਖਰਾ ਵੱਖਰਾ, ਬੇਕਸਾਰਾ ਇਕੱਠਾ ਨਹੀਂ, ਬੇਕਸਾਂ ਜਿਹੜੇ ਕੋਈ ਨਹੀਂ, ਜਿਹਨੂੰ ਕੋਈ। ਹੁਣੇ ਭਾਈ ਸਾਹਿਬ ਪੜ੍ਹ ਕੇ ਕਿਹਾ ਹਰ ਜੀਓ ਨਿਮਾਣਿਆ ਤੂੰ ਮਾਣ, ਇਹ ਹੈ ਬੇਕਸਾਂ ਰਾ। ਯਾਰ ਜਿਹਦਾ ਕੋਈ ਯਾਰ ਨਹੀਂ, ਉਹਦਾ ਯਾਰ ਹੈ ਗੁਰੂ ਗੋਬਿੰਦ ਸਿੰਘ। ਤੇ ਮਹਾਰਾਜ ਸੋਹਣੇ ਬੜੇ ਸਨ ਜੀ।
ਯਾਦ ਰੱਖਿਓ। ਇੱਕ ਤਿਲ ਸੀ ਹਜ਼ੂਰ ਦੇ ਇੱਥੇ, ਤੇ ਇੱਕ ਸ਼ੇਰ ਹੈ, ਤੁਸੀਂ ਸਾਰੇ ਜਾਣਦੇ ਹੋ। ਦੇਖੋ ਜਿੰਨਾ ਕੁਝ ਸਾਡੇ ਕੋਲ ਪਿਆ ਹੈ ਨਾ, ਮੈਂ ਤੁਹਾਨੂੰ ਸੱਚ ਕਹਿਣਾ ਸੀ, ਗੱਲਾਂ ਬਾਤਾਂ ਸੁਣਾ ਕੇ ਪੈਸੇ ਇਕੱਠੇ ਕਰਕੇ ਤੁਰ ਚੱਲਿਆ ਦੁਨੀਆ ਤੋਂ। ਸੱਚਾਈ ਹੈ, ਜਿੰਨਾ ਵੱਡਾ ਗੁਰੂ ਗ੍ਰੰਥ ਸਾਹਿਬ ਏਡੀ ਵੱਡੀ ਗੱਲ ਨਹੀਂ ਹੋ ਸਕੀ ਜਿੰਨੇ ਵੱਡੇ ਗੁਰੂ ਗੋਬਿੰਦ ਸਿੰਘ ਜੀ ਨੇ। ਪਰੀਆਂ ਨੂੰ ਸਭ ਤੋਂ ਸੋਹਣਾ ਕਹਿੰਦੇ ਹਨ। ਜੇ ਕਿਸੇ ਨੂੰ ਤੁਲਨਾ ਦੇਵੀ ਹੋਏ, ਔਰਤ ਲਈ ਵਰਤਿਆ ਜਾਂਦਾ ਨਿਰੀ ਪਰੀ। ਭਾਈ ਸਾਹਿਬ ਕਹਿੰਦੇ ਨੇ ਜਦੋਂ ਗੁਰੂ ਗੋਬਿੰਦ ਸਿੰਘ ਦਾ ਮੁਖ ਦੇਖਣਾ, ਪਰੀਆਂ ਇਹਦੇ ਸਾਹਮਣੇ ਕੀ ਨੇ। ਦੀਨ ਦੁਨੀਆ ਦਰ ਕਮੰਦੇ ਆ ਪੁਰੀ ਨਹੀਂ ਪਰੀ, ਆ ਪਰੀ ਰੁਖਸਾਰੇ ਮਾਂ। ਮੇਰੇ ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਕਿਹੜਾ ਹੁਸਨ ਖਲੋ ਸਕਦਾ ਹੈ? ਦੀਨ ਦੁਨੀਆ ਦਰ ਕਮੰਦੇ ਆ ਪਰੀ ਰੁਖਸਾਰੇ ਮਾਂ, ਹਰ ਦੋ ਆਲਮ ਕੀਮਤੇ ਯਕ ਤਾਰੇ ਮੂਵੇ ਯਾਰੇ ਮਾਂ। ਮੇਰੇ ਯਾਰ ਦੀ ਇੱਕ ਜ਼ੁਲਫ ਦੇ ਵਿੱਚ ਦੀਨ ਤੇ ਦੁਨੀਆ ਬੱਧੇ ਹੋਏ ਨੇ। ਮੈਂ ਆਪ ਨੂੰ ਬੇਨਤੀ ਕਰਨੀ ਹੈ, ਜਿਸ ਗੁਰੂ ਗੋਬਿੰਦ ਸਿੰਘ ਨੇ ਸ਼ੁਰੂਆਤ ਕੀਤੀ, ਮੈਂ ਕੱਲ ਸ਼ਸਤਰਾਂ ਦੀ ਸਵੇਰੇ ਗੱਲ ਕਰਾਂਗਾ, ਮੈਂ ਇਹ ਨਹੀਂ ਕਿ ਨਹੀਂ ਕਰਨੀ। ਮੇਰੇ ਚਿੱਤ ਸੀ ਅੱਜ ਹੋਲੇ ਮਹੱਲੇ ਵਾਲੇ ਦਿਨ ਆਇਓ, ਸਾਡੇ ਚੋਂ ਕਿੰਨੇ ਕੁ ਨੇ ਜਿਹੜੇ ਜਾਪ ਸਾਹਿਬ ਰੋਜ਼ ਪੜ੍ਹਦੇ ਆ? ਪੜ੍ਹਦੇ ਹੋ? ਮੈਂ ਦਬਕਾ ਨਹੀਂ ਮਾਰ ਰਿਹਾ। ਗੁਰੂ ਗੋਬਿੰਦ ਸਿੰਘ ਦੀ ਰੂਹਾਨੀਅਤ ਨੂੰ ਤਾਂ ਦੇਖੋ। ਸਤਿਗੁਰਾਂ ਨੇ ਜਿੱਦਣ ਅੰਮ੍ਰਿਤ ਦੀ ਦਾਤ ਦਿੱਤੀ, ਜਾਪ ਪੜ੍ਹਿਆ, ਜਾਪ ਸਾਹਿਬ ਪੌਂਟਾ ਸਾਹਿਬ ਦੀ ਧਰਤੀ ਤੇ ਉਚਾਰਨ ਕੀਤਾ। ਯਾਦ ਰੱਖੋ, ਜਾਪ ਸਾਹਿਬ ਵਿੱਚ ਸਵਾਏ ਕਰਤਾਰ ਤੋਂ ਦੂਜੀ ਕੋਈ ਗੱਲ ਨਹੀਂ। ਜਿਹੜਾ ਬੰਦਾ ਜਾਪ ਸਾਹਿਬ ਬੋਲ ਕੇ ਪੜ੍ਹਦਾ, ਉਹਦੇ ਨੇੜੇ ਕੋਈ ਚੀਜ਼ ਨਹੀਂ ਆ ਸਕਦੀ, ਕਿਉਂਕਿ ਜਾਪ ਸਾਹਿਬ ਵਿੱਚ 1101 ਨਾਮ ਵਾਹਿਗੁਰੂ ਜੀ ਦੇ ਲੈ ਗਏ। ਆਮ ਤੌਰ ਤੇ ਸੰਸਰਨਾਮਾ ਹੁੰਦਾ। ਸੰਸਰ ਦਾ ਅਰਥ ਹੁੰਦਾ ਹਜ਼ਾਰ, ਸੰਸਰਨਾਮੇ ਦਾ ਅਰਥ ਹੁੰਦਾ ਹਜ਼ਾਰਾਂ ਨਾਂ। 1101 ਵਾਰ ਗੁਰੂ ਗੋਬਿੰਦ ਸਿੰਘ ਜੀ ਨੇ ਅਕਾਲ ਪੁਰਖ ਦਾ ਨਾਮ ਲਿਆ। ਤੇ ਮੈਂ ਥੋੜਾ ਜਿਹਾ ਆਪ ਨੂੰ ਇਸ ਸੰਬੰਧੀ ਬੇਨਤੀ ਕਰਨੀ ਹੈ, ਕਿਉਂਕਿ ਜਿਹੜੀ ਬਾਣੀ ਅਸੀਂ ਰੋਜ਼ ਪੜ੍ਹ ਰਹੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੀ, 22 ਛੰਦ ਨੇ ਜਾਪ ਸਾਹਿਬ 'ਚ, 199 ਬੰਦ ਨੇ। ਉਂਝ ਵੈਸੇ ਛੰਦ ਜਿਹੜੇ ਸਹੀ ਦੇਖਾਂ ਰਿਪੀਟ ਛੰਦ ਨੇ ਨਾ, ਦੁਹਰਾਓ ਹੈ। ਉਂਝ ਛੰਦ ਜਿਹੜੇ ਨੇ 10 ਹੀ ਵਰਤੇ ਨੇ ਗੁਰੂ ਗੋਬਿੰਦ ਸਿੰਘ ਜੀ ਨੇ। ਇਹ ਵੀ ਮੈਂ ਇੱਕ ਵਾਰ ਗੁਰਮਤ ਪ੍ਰਕਾਸ਼ ਵਿੱਚ ਆਇਆ ਸੀ ਜੀ, ਮੈਨੂੰ ਯਾਦ ਰਹਿ ਜਾਂਦਾ, ਮੈਂ ਨੋਟ ਨਹੀਂ ਕਰਦਾ। ਹੁਣ ਵੈਸੇ ਮੈਂ ਲਿਖਣ ਲੱਗ ਪਿਆ ਵਾਂ ਵੀ ਚਲੋ ਕਈ ਵਾਰੀ ਵਿਸਰਦਾ ਹੈ। ਕਿਹਾ ਜਾਂਦਾ ਹੈ ਕਿ ਜਦੋਂ ਹੋਲਾ ਮਹੱਲਾ ਹੁੰਦਾ ਸੀ ਤੇ ਜਿਹੜੇ ਗੱਤਕਾ ਖੇਡਦੇ ਸਨ, ਸਿੰਘ ਵੀ ਤਾਂ ਢੋਲ ਵੱਜਦਾ ਨਾਲ ਨਾ ਜੀ, ਤੇ ਆਪਣੇ ਵੱਲੋਂ ਸਵਈਏ ਪੜ੍ਹਦੇ ਨੇ। ਉਹ ਕਹਿੰਦਾ ਵੀ ਮੈਂ ਹੈਰਾਨ ਹੋਇਆ ਉਸ ਲੇਖ 'ਚ ਪੜ੍ਹ ਕੇ, ਮੈਨੂੰ ਇੰਨਾ ਕਿ ਚੇਤਾ, ਮੈਂ ਜੋ ਪੜ੍ਹਿਆ ਉਹ ਕਹਿ ਰਿਹਾ। ਉਹ ਕਹਿੰਦੇ ਨੇ ਉੱਚੀ ਟਿੱਬੀ ਬਣਾ ਕੇ ਉਹਦੇ ਤੇ ਨਗਾਰਾ ਵੱਜਦਾ ਸੀ, ਤੇ ਇੱਕ ਸਿੰਘ ਉੱਚੀ ਉੱਚੀ ਜਾਪ ਸਾਹਿਬ ਪੜ੍ਹਦਾ ਸੀ। ਕਮਾਲ ਦੀ ਗੱਲ, ਨਗਾਰੇ ਵਾਲੇ ਦਾ ਤੇ ਜਾਪ ਸਾਹਿਬ ਵਾਲੇ ਦਾ ਇੰਨਾ ਤਾਲਮੇਲ ਸੀ, ਜਿਉਂ-ਜਿਉਂ ਛੰਦ ਦੀ ਚਾਲ ਬਦਲਦੀ ਸੀ, ਤਿਉਂ-ਤਿਉਂ ਨਗਾਰੇ ਦੀ ਆਵਾਜ਼ ਬਦਲਦੀ ਸੀ। ਯਾਦ ਰੱਖਿਓ, ਜਦੋਂ ਬੰਦਾ ਗੁੱਸੇ 'ਚ ਹੁੰਦਾ ਨਾ, ਜਿੰਨਾ ਮਰਜ਼ੀ ਹੋਵੇ ਮੂੰਹ 'ਚੋਂ ਗਾਲ ਨਿਕਲ ਹੀ ਜਾਂਦੀ ਹੈ। ਸੱਚ ਹੈ ਨਾ। ਦੁਸ਼ਮਣ ਹੋਵੇ ਤੇ ਖਾਰ ਕਰਕੇ ਅਸੀਂ ਪੰਜਾਬੀ, ਮੈਨੂੰ ਬਖਸ਼ ਦਿਆ ਜੀ, ਸਾਡਾ ਸੁਭਾਅ ਬਣ ਚੁੱਕਾ ਹੈ। ਸਾਡਾ ਇਲਾਕਾ ਤਾਂ ਬਹੁਤ ਇਸ ਮਸਲੇ 'ਚ ਅੱਗੇ ਸੀ, ਸ਼ੇਖਪੁਰੀਆਂ ਦਾ। ਪਰ ਮੈਂ ਸੋਚਣਾ, ਗੁਰੂ ਗੋਬਿੰਦ ਸਿੰਘ ਜੀ, ਇਹ ਜਦੋਂ ਨਗਾਰਾ ਵੱਜ ਰਿਹਾ ਹੈ ਤੇ ਉਹਦੀ ਛੰਦਾਂ ਦੀ ਚਾਲ ਨਾਲ ਸ਼ਸਤਰ ਚੱਲ ਰਿਹਾ ਹੈ, ਇਹਦਾ ਮਤਲਬ ਸਤਿਗੁਰੂ ਇੰਨਾ ਵੱਡਾ ਆਚਰਣ ਦੇ ਰਿਹਾ ਕਿ ਮੈਦਾਨੇ ਜੰਗ ਵਿੱਚ ਦੁਸ਼ਮਣ ਹੀ ਆਵੇ, ਤੇਰੀ ਜ਼ਬਾਨ ਤੋਂ ਗਾਲ ਨਿਕਲਣ ਦੀ ਥਾਂ ਤੇ ਜਾਪ ਦੀ ਆਵਾਜ਼ ਆਉਂਦੀ ਹੋਵੇ, ਤੂੰ ਰੱਬ ਨੂੰ ਪੁਕਾਰੀ। ਯਾਦ ਰੱਖੋ, ਇਹ ਜਾਪ ਸਾਹਿਬ ਪੌਂਟਾ ਸਾਹਿਬ ਦੀ ਧਰਤੀ ਤੇ ਕਿੰਨੀ ਬਦਕਿਸਮਤੀ ਹੈ ਕਿ ਇਸ ਅਕਾਲ ਦੀ, ਰੱਬ ਦੀ ਉਸਤਤ ਤੇ ਲੋਕਾਂ ਨੂੰ ਸ਼ੱਕ ਪੈਦਾ ਕਰ ਦਿੱਤਾ ਗਿਆ। ਜਾਪ ਸਾਹਿਬ ਦੀ ਬਾਣੀ ਇਹ ਮੈਂ ਫਿਰ ਅਰਜ਼ ਕਰਾਂਗਾ, ਜਿਹੜੇ ਛੰਦ ਨੇ, ਸਭ ਤੋਂ ਪਹਿਲਾ ਛੰਦ ਛਪੈ ਛੰਦ, ਭੁਜੰਗ ਪ੍ਰਿਆਤ ਛੰਦ, ਚਾਚਰੀ ਛੰਦ, ਚਰਪਟ ਛੰਦ, ਰੁਵਾਲ ਛੰਦ, ਮਦ ਬਹਾਰ ਛੰਦ, ਭਗਵਤੀ ਛੰਦ, ਰਸਾਵਲ ਛੰਦ, 8 ਹੋ ਗਏ। ਹਰ ਬੋਲ ਮਨਾ ਛੰਦ 9, ਤੇ ਅਖੀਰ ਵਾਲਾ 10ਵਾਂ ਏਕ ਅਛਰੀ। ਉਂਝ ਵੈਸੇ ਏਕ ਆਛਰੀ, ਇੱਕ ਅਛਰੀ ਛੰਦ। ਇਹਦੀ ਮੈਂ ਕਥਾ ਕੀਤੀ ਜੀ, ਆਉਂਦੀ ਵੀ ਪੀਟੀ ਸੀ। ਤੇ ਇਹ ਜਿਹੜੇ 10 ਤਰ੍ਹਾਂ ਦੇ ਛੰਦ ਨੇ ਤੇ ਇਹ 22 ਨੇ ਜੀ। ਥੋੜਾ ਜਿਹਾ ਆਪਾਂ ਦਰਸ਼ਨ ਕਰੀਏ ਜਾਪ ਸਾਹਿਬ ਦੇ। ਮੈਂ ਆਪ ਨੂੰ ਬੇਨਤੀ ਕੀਤੀ, 1101 ਨਾਮ ਨੇ ਅਕਾਲ ਪੁਰਖ ਦੇ। ਮੰਤਰ 'ਚ ਬੜੀ ਵੱਡੀ ਤਾਕਤ ਇਹਦੇ 'ਚ, ਇਹਨੂੰ ਜਾਦੂ ਟੂਣੇ ਨਾਲ ਦੇਖਣਾ। ਇਹਦੇ ਵਿੱਚ ਪੂਰੇ ਜਾਪ ਸਾਹਿਬ 'ਚ ਅਦਵੈਤ ਨਹੀਂ, ਇਹ ਦਵੈਤ ਨਹੀਂ ਹੈਗੀ ਜੀ।
ਅਦਵੈਤ ਜਾਪ ਸਾਹਿਬ ਦੀ ਬਾਣੀ ਹੈ ਜਿਹਦੇ ਵਿੱਚ ਪ੍ਰਮਾਤਮਾ ਦੇ ਵਿਰੋਧਾਭਾਸੀ ਨਾਮ ਵੀ ਨੇ। ਥੋੜਾ ਜਾਓ ਪਹਿਲਾ ਸਵਈਆ ਛੰਤ ਪੜ੍ਹੀਏ। ਏਕ ਓੰਕਾਰ ਸਤਿਗੁਰ ਪ੍ਰਸਾਦ, ਤੇ ਇਹ ਵੀ ਆਉਂਦਾ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ। ਛਪੈ ਛੰਦ। ਵਾਹਿਗੁਰੂ ਜੀ ਆਪਾਂ ਬਿਲਕੁਲ ਛੰਦਾਂ ਦੀ ਮਾਤਰਾ ਦਾ ਮੈਂ ਜ਼ਿਕਰ ਨਹੀਂ ਕਰਨਾ, ਇਹਦੇ ਵਿੱਚ ਇੱਕ ਮੁਸ਼ਕਲ ਹੈ। ਇਹਨਾਂ ਮਾਤਰਾ ਨੂੰ ਉਹ ਸਮਝੇਗਾ ਜਿਹਨੂੰ ਛੰਦਾਂ ਦੀ ਚਾਲ ਦਾ ਪਤਾ ਹੈ, ਕਿਹੜਾ ਦੀਰਘ ਹੈ, ਕਿੰਨੀਆਂ ਮਾਤਰਾ ਨੇ। ਛਪੈ ਛੰਦ, ਹਾਂ ਤੋਏ ਪ੍ਰਸਾਦ, ਤਬ ਨਹੀਂ ਹੈਗਾ, ਤੋਏ ਪ੍ਰਸਾਦ ਕੀ ਹੈ ਜੀ। ਹੁਣ ਜਾਪ ਵਿੱਚ ਉਸਤਤ ਕਿਹਦੀ ਹੈ? ਜਾਪ ਵਿੱਚ ਉਸਤਤ ਕਿਹਦੀ? ਉਹਦਾ ਛਪੇ ਛੰਦ ਜ਼ਿਕਰ ਹੈ। ਜਿਵੇਂ ਮੂਲ ਮੰਤਰ ਵਿੱਚ ਅਕਾਲ ਪੁਰਖ ਦੇ ਗੁਣ ਦੱਸੇ, ਅੱਗੇ ਵਡਿਆਈ ਹੈ। ਜਾਪ ਸਾਹਿਬ ਦੇ ਛਪੇ ਛੰਦ ਵਿੱਚ ਜਿਹਦੀ ਸਿਫਤ ਕੀਤੀ ਗਈ ਉਹਦਾ ਜ਼ਿਕਰ ਹੈ। ਉਸ ਤੋਂ ਬਾਅਦ ਫਿਰ ਉਹਦੇ ਗੀਤ ਗਾਏ ਗਏ। ਉਹ ਹੈ ਚੱਕਰ ਚਿਹਨ ਵਰਨ ਅਰ ਜ਼ਾਤ ਅਰ ਪਾਤ ਨਹਿਨ ਜੇ। ਤੇਰਾ ਕੋਈ ਸਾਡੇ ਵਰਗਾ ਚੱਕਰ ਚਿੰਨ ਨਹੀਂ। ਸਾਡੇ ਫਿੰਗਰਪ੍ਰਿੰਟ ਨੇ, ਰੱਬ ਦੇ ਫਿੰਗਰਪ੍ਰਿੰਟ ਹੈਗੇ ਆ। ਕੋਈ ਚੱਕਰ ਨਹੀਂ, ਉਹਦੀ ਕੋਈ ਜਾਤ ਨਹੀਂ, ਉਹਦਾ ਕੋਈ ਰੂਪ ਨਹੀਂ, ਉਹਦਾ ਕੋਈ ਰੰਗ ਨਹੀਂ, ਉਹਦੀ ਕੋਈ ਗੋਤ ਨਹੀਂ। ਇਹ ਸੱਚ ਜਾਣੋ, ਇਹ ਨਿਰਗੁਣ ਬ੍ਰਹਮ ਦੀ ਸਿਫਤ ਕੀਤੀ ਗਈ ਹੈ। ਚੱਕਰ ਚਿੰਨ ਅਰ ਵਰਨ ਜ਼ਾਤ ਅਰ ਪਾਤ ਨਹਿਨ ਜੇ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕਹਿ। ਪਰ ਮਨ ਚ ਆਵੇਗਾ ਜਿਹਦਾ ਰੂਪ ਰੇਖ ਕੋਈ ਨਹੀਂ ਹੈ ਵੀ ਹੈ। ਹਾਂ ਉਹ ਅੱਜ ਤੁਸੀਂ ਕਿਸੇ ਨੂੰ ਪੁੱਛੋ, ਅੱਜ ਦੇ ਗਿਆਨਾ ਸਿੰਘ ਤੇ ਕਹਿ ਦੇਣਗੇ ਜਿਹੜਾ ਦਿਸਦੇ ਨਹੀਂ ਅਸੀਂ ਮੰਨਦੇ ਹੀ ਨਹੀਂ, ਕਹਿੰਦੇ ਆ ਨਾ। ਤੇ ਮੈਂ ਵੀ ਕਈ ਵਾਰੀ ਕਹਿੰਦਾ ਕਾਮ ਦਿਸਦਾ, ਕ੍ਰੋਧ ਦਿਸਦਾ, ਲਾਲਚ ਦਿਸਦਾ, ਤੇ ਜਿੰਨੇ ਅਪਰਾਧ ਨੇ ਸਾਰੇ ਕ੍ਰਿਮੀਨਲ ਹੀ ਕਰਦੇ ਪਏ। ਅਨ ਦਿਸਦੇ ਬੋਡੀ ਨੂੰ ਪਕੜਦੇ ਆ। ਜੇ ਦਿਸਦੇ ਹੁੰਦੇ ਸੀ ਆਪ ਨਾ ਮਾਰ ਲੈਂਦੇ। ਜੇ ਅਨ ਦਿਸਦੇ ਜਜ਼ਬੇ, ਅਨ ਦਿਸਦੇ ਕੋਈ ਵਿਸ਼ੇ ਸਾਡੇ ਤਨ ਵਿੱਚ ਵੱਖਰੀ ਵੱਖਰੀ ਹਰਕਤ ਪੈਦਾ ਕਰਦੇ ਆ। ਕ੍ਰੋਧ ਆਪਣੀ ਹਰਕਤ ਪੈਦਾ ਕਰਦਾ ਹੈ, ਲੋਭ ਆਪਣੀ, ਮੋਹ ਆਪਣੀ, ਈਰਖਾ ਆਪਣੀ, ਨਿੰਦਿਆ ਆਪਣੀ। ਤੇ ਇਹਨਾਂ ਦੇ ਜਿਹੜੇ ਵਿਰੋਧੀ ਨੇ ਸੰਤੋਖ, ਸਤ, ਦਇਆ, ਜੇ ਇਹ ਅਦ੍ਰਿਸ਼ਟ ਜਜ਼ਬੇ ਮੇਰੇ ਤੁਹਾਡੇ ਤਨ ਤੇ ਨਾ ਅਸਰ ਕਰਦੇ ਨੇ, ਅਦ੍ਰਿਸ਼ਟ ਰੱਬ ਨੂੰ ਜਦੋਂ ਕੋਈ ਚੇਤਾ ਕਰੇਗਾ ਕਿੰਨਾ ਕੁ ਅਸਰ ਹੋਵੇਗਾ। ਹੈ ਤਾਂ ਸਹੀ ਨਾ। ਉੱਥੇ ਸ਼ਬਦ ਸੁਣਿਓ, ਚੱਕਰ ਚਿੰਨ ਅਰ ਵਰਨ ਜ਼ਾਤ ਅਰ ਪਾਤ ਨੇ ਜੇ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕਿ। ਪਰ ਹੈ ਮਾਰੇ ਨੇ ਅੱਗੇ ਕਿਹਾ ਅਚਲ ਮੂਰਤ। ਅਚਲ, ਅਚਲ ਨਹੀਂ, ਅਚਲ ਜਿਹੜਾ ਚਲਾਏਮਾਨ ਨਹੀਂ। ਮੂਰਤ ਦਾ ਅਰਥ ਹੈ ਹੋਂਦ, ਮੂਰਤ ਦਾ ਅਰਥ ਤਸਵੀਰ ਨਹੀਂ। ਅਚਲ ਮੂਰਤ ਅਨਭਉ ਪ੍ਰਕਾਸ਼, ਉਹਨੂੰ ਕਿਸੇ ਨੇ ਪ੍ਰਕਾਸ਼ ਨਹੀਂ ਦਿੱਤਾ, ਉਹ ਸਹਿਭੰਗ ਹੈ। ਸਹਿਭੰਗ ਜਿਹਨੂੰ ਕਹਿੰਦੇ ਸੁਤੇ ਸਿੱਧ। ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੀ ਜੈ। ਅਮਿਤੋਜ, ਮੈਂ ਉਹ ਇੱਕ ਵਾਰ ਕਥਾ ਕਰਦਿਆਂ ਕਿਹਾ ਸੀ, ਸੱਚੀ ਤੁਹਾਨੂੰ ਦੱਸਾਂ, ਕਦੇ ਸਵਾਦ ਆ ਜਾਏ ਜਾਪ ਸਾਹਿਬ ਨੂੰ ਭਾਸ਼ਾ ਨੂੰ ਸਮਝਣ ਵਾਲਾ ਬੈਠਾ ਹੋਵੇ। ਇਹ ਤਿੰਨ ਸ਼ਬਦ, ਐੜਾ, ਮੰਮੇ ਸਿਆਰੀ ਤੱਤਾ ਵੱਖਰਾ, ਓਜ ਵੱਖਰਾ, ਇਹ ਤਿੰਨਾਂ ਦਾ ਇੱਕ ਬਣਾ ਦਿੱਤਾ ਅਮਿਤੋਜ। ਐੜਾ ਗੇਤਰ ਨਾਵਾਚਕ, ਮਿਤ ਦਾ ਅਰਥ ਮਿਲਣਾ, ਅਮਿਤ ਦਾ ਅਰਥ ਨਾ ਮਿਣਿਆ ਜਾਣ ਵਾਲਾ, ਤੇ ਓਜ ਦਾ ਅਰਥ ਸ਼ਕਤੀ। ਕਹਿਣ ਲੱਗੇ ਉਹ ਹੈ, ਉਹ ਹੈ, ਅਚਲ ਹੈ, ਉਹਨੇ ਰਹਿਣਾ ਹੈ। ਉਹਦੀ ਤਾਕਤ ਇੰਨੀ ਹੈ, ਦੁਨੀਆ ਦਾ ਕੋਈ ਸਾਇੰਟਿਸਟ ਉਹਦੀ ਤਾਕਤ ਦਾ ਅੰਦਾਜ਼ਾ ਨਹੀਂ ਲਾ ਸਕਦਾ। ਅਮਿਤੋਜ ਕਹੀਜੈ ਕੋਟ ਇੰਦਰ ਇੰਦਰਾਨ ਸ਼ਾਹ ਸ਼ਾਹਣ ਗਣੀਜੈ। ਪਿਆਰੇ ਕਰੋੜਾਂ ਇੰਦਰ ਵਰਗੇ ਦੇਵਤੇ, ਸ਼ਾਹ ਦੇ ਸ਼ਾਹ। ਕੋਟ ਇੰਦਰ ਇੰਦਰਾਨ ਸ਼ਾਹ ਸ਼ਾਹਣ ਗਣੀਜੈ। ਤ੍ਰੈ ਭਵਨ ਮਹੀਪ, ਤਿੰਨਾਂ ਭਵਨਾਂ ਦੇ ਰਾਜੇ। ਮਹੀਪ ਦਾ ਅਰਥ ਰਾਜੇ। ਸੁਰ ਨਰ ਅਸੁਰ। ਇੱਥੇ ਗੱਲ ਬੜੀ ਧਿਆਨ ਦੇ ਕੇ ਸੁਣਿਓ। ਇਹਦੇ ਜਾਪ ਸਾਹਿਬ ਚ ਵਿਰੋਧਾਭਾਸੀ ਸ਼ਬਦ ਨਿਕਲਨੇ ਨੇ। ਮੈਂ ਕੁਝ ਸ਼ਬਦ ਸਿਰ ਬੋਲਾਂਗਾ। ਇੱਥੇ ਦੇਵਤੇ ਵੀ, ਦੈਂਤ ਵੀ ਤੇ ਮਨੁੱਖ ਵੀ। ਸੁਰ ਨਰ ਅਸੁਰ, ਨੇਤ ਨੇਤ। ਪਿਛਲੀ ਵਾਰੀ ਮੈਂ ਕਥਾ ਕਰਕੇ ਗਿਆ ਨੇਤ ਦੀ। ਇੱਕ ਸ਼ਬਦ ਹੈ ਇਤੀ। ਸਨੋਜਿਆ ਆਪਾਂ ਕੀਤੀ ਜੀ, ਤੇ ਮੈਨੂੰ ਭੁੱਲਦੀ ਨਹੀਂ, ਪਲੀਜ਼ ਤੁਸੀਂ ਚੇਤੇ ਰੱਖਿਆ ਕਰੋ ਜੀ। ਮੈਂ ਫਿਰ ਥੋੜਾ ਡਰ ਜਾਣਾ ਵੀ ਉੱਥੇ ਕਥਾ ਕੀਤੀ ਸੀ ਤੇ ਮੈਨੂੰ ਇੱਕ ਦਿਨ ਭਾਈ ਸਾਹਿਬ ਨੇ ਕਿਹਾ ਇਹਨਾਂ ਨੂੰ ਕੋਈ ਚੇਤਾ ਨਹੀਂ ਦਾ, ਕਰੀ ਜਾਇਆ ਕਰੋ। ਤੇ ਮੈਂ ਫਿਰ ਉਦੋਂ ਦਾ ਹੌਸਲਾ ਵੱਜ ਗਿਆ ਵੀ ਤੁਹਾਨੂੰ ਪਤਾ ਨੇਤ ਦੇ ਆਪਾਂ ਅਰਥ ਕੀਤੇ ਸਨ। ਇੱਕ ਸ਼ਬਦ ਹੈ ਇਤੀ। ਪੁਰਾਣੇ ਸਮੇਂ ਜਦੋਂ ਗ੍ਰੰਥ ਸਮਾਪਤ ਹੁੰਦਾ ਸੀ ਤੇ ਸਮਾਪਤੀ ਦੀ ਥਾਂ ਤੇ ਲਿਖਦੇ ਸਨ ਇਤੀ। ਇਤੀ ਦਾ ਅਰਥ ਹੈ ਹੱਦ, ਸੀਮਾ, ਮੁੱਕ ਗਿਆ। ਇਤੀ ਤੋਂ ਸ਼ਬਦ ਬਣਿਆ ਨਾ ਇਤੀ, ਨੇਤ। ਨਾ ਇਤੀ ਦਾ ਅਰਥ ਹੈ ਕਿ ਜੋ ਕੁਝ ਮੈਂ ਬੋਲ ਦਿੱਤਾ ਹੈ ਇੱਥੇ ਚੈਪਟਰ ਕਲੋਜ਼ ਨਹੀਂ ਹੋਇਆ, ਇਸ ਤੋਂ ਅੱਗੇ ਵੀ ਹੈ।
ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਉਹ ਨਾ ਇਤੀ ਹੈ, ਜਿੰਨਾ ਮਰਜੀ ਬੋਲੋ ਬਾਕੀ ਰਹਿ ਜਾਂਦਾ। ਤਰ ਭਵਨ ਮਹੀਪ ਸੁਰ ਨਰ ਅਸੁਰ ਨੇਤ, ਨੇਤ ਸਾਰੇ ਕਹਿ ਰਹੇ ਨੇ, ਕੌਣ ਕੌਣ? ਬਣ ਤ੍ਰਿਣ, ਜਿੰਨੇ ਜੰਗਲ ਦੇ ਤਿਨਕੇ ਨੇ, ਨੇਤ ਨੇਤ ਬਣ ਤ੍ਰਿਣ ਕਾਹਤ, ਜੰਗਲ ਦੇ ਤਿਨਕੇ ਨੇਤ ਨੇਤ ਕਹਿ ਰਹੇ ਨੇ। ਤਬ ਸਰਬ ਨਾਮ, ਤੇਰੇ ਸਾਰੇ ਨਾਮ ਨੂੰ ਕੋਈ ਬੋਲ ਸਕਦਾ? ਅੱਜ ਤੱਕ ਦੱਸੋ ਰੱਬ ਦੇ ਨਾਮ ਨੂੰ ਕੋਈ ਮੁਕੰਮਲ ਬੋਲ ਗਿਆ? ਨਾ। ਤਬ ਸਰਬ ਨਾਮ ਕਥਾ ਕਵਨ, ਕਰਮ ਨਾਮ ਬਰਨਤ ਸਮਤ, ਤੇਰੇ ਕਰਮਾਂ ਨੂੰ ਦੇਖ ਕੇ ਨਾਮ ਰੱਖੇ ਗਏ। ਹੁਣ ਤੁਸੀਂ ਦੇਖੋ, ਪਹਿਲਾ ਛੰਦ ਹੈ ਭੁਜੰਗ ਪ੍ਰਯਾਦ ਛੰਦ, ਨਮਸਤਵੰ ਅਕਾਲੇ। ਚਾਰ ਸ਼ਬਦ ਚੇਤੇ ਰੱਖਿਓ, ਨਮਸਤਵੰ, ਨਮਸਤੰ, ਨਮਸਤਸਤ ਤੇ ਨਮੋ। ਇਹ ਚਾਰ ਸ਼ਬਦ ਹੁੰਦੇ ਜ਼ਿਆਦਾ ਨਾ। ਨਮਸਤਵੰ, ਤੈਨੂੰ ਨਮਸਕਾਰ ਹੈ। ਇਦੋਂ ਵੱਡੀ ਸੱਚੀ ਤੁਹਾਨੂੰ ਦੱਸਾਂ, ਕੁਝ ਟੇਕ ਕੇ ਨਾ ਇਹ ਸਮਝੋ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਹਿਰਦੇ ਚੋਂ ਰੱਬ ਜੀ ਦੀ ਸਿਫਤ ਨਿਕਲ ਰਹੀ ਹੈ, ਤੇ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਰਸਨਾ ਦੇ ਬੋਲ ਨੂੰ ਆਪਣੀ ਰਸਨਾ ਤੇ ਬਿਠਾਉਣ ਲੱਗਾ। ਫਿਰ ਜਾਪ ਸਾਹਿਬ ਪੜ੍ਹ ਕੇ ਦੇਖੋ। ਮੈਂ ਹੰਕਾਰ 'ਚ ਨਹੀਂ ਕਹਿੰਦਾ, 7 ਦਿਨਾਂ 'ਚ ਜਪਜੀ ਸਾਹਿਬ ਤੋਂ ਵੀ ਛੇਤੀ ਕੰਠ ਹੁੰਦਾ ਜਾਪ ਸਾਹਿਬ। 7 ਦਿਨ 'ਚ ਮੈਂ ਜਾਪ ਸਾਹਿਬ ਕੰਠ ਕੀਤਾ ਸੀ ਜੀ। ਇੱਕ ਸਿੰਘ ਸੀ ਭਾਈ ਹਰਪਾਲ ਸਿੰਘ ਬੱਬਰ, ਉਹ ਸਾਡੇ ਨੇੜੇ ਹੁੰਦੇ ਹੁੰਦੇ ਚੌਂਤੇ ਜੀ। ਅਸੀਂ ਪੰਜਾਂ ਸੇਵਾ 'ਚ ਲੱਗਦੇ ਹੁੰਦੇ ਸਾਂ। ਸੱਚੀ ਮੁੱਚੀ ਰੋਪੜ ਪੜ੍ਹਨ ਜਾਂਦਾ ਸੀ। ਉਹ ਸਿੰਘ ਨੂੰ ਜੀਪ ਨਾਲ ਚੀਰ ਦਿੱਤਾ ਗਿਆ ਸੀ, ਪਾੜ ਦਿੱਤਾ ਸੀ। ਉਹ ਸਿੰਘ ਨੇ ਮੈਨੂੰ ਜਾਪ ਸਾਹਿਬ ਚੇਤੇ ਕਰਾਇਆ। ਉਹ ਬਹੁਤ ਭਿੱਜ ਕੇ ਬਾਣੀ ਪੜ੍ਹਦਾ ਸੀ ਸਿੰਘ ਜੀ। ਹੁਣ ਨਮਸਕਾਰ ਹੈ ਤੈਨੂੰ, ਇੱਕ ਮੱਥਾ ਸੀ ਇਸ ਤਰ੍ਹਾਂ ਟੇਕਨੇ ਆ, ਪਰ ਗੁਰਮੁਖੋ ਜਾਪ ਸਾਹਿਬ ਵਿੱਚ ਤੁਸੀਂ ਹਜ਼ਾਰਾਂ ਵਾਰੀ ਮੱਥਾ ਟੇਕਦੇ ਹੋ। ਮੱਥਾ ਟੇਕਣਾ ਇੱਕ ਭਗਤੀ ਹੈ। ਨਮਸਤੰ ਅਕਾਲੇ, ਨਮਸਤੰ ਕਿਰਪਾਲੇ। ਕਾਲ ਤੋਂ ਰਹਿ ਤੈਨੂੰ ਮੱਥਾ ਟੇਕਣਾ, ਕਿਰਪਾ ਦੇ ਘਰ ਤੈਨੂੰ ਮੱਥਾ ਟੇਕਣਾ। ਨਮਸਤੰ ਅਕਾਏ, ਸਰੀਰ ਤੋਂ ਬਿਨਾ ਨਿਰਗੁਣ ਮੈਂ ਤੈਨੂੰ ਮੱਥਾ ਟੇਕਣਾ। ਨਮਸਤੰ ਅਜਾਏ, ਤੈਨੂੰ ਕਿਸੇ ਨੇ ਜਨਮ ਨਹੀਂ ਦਿੱਤਾ, ਮੈਂ ਤੈਨੂੰ ਮੱਥਾ ਟੇਕਣਾ। ਇਹ ਬੜੇ ਸ਼ਬਦ ਸਾਰੇ। ਉਦੋਂ ਬਾਅਦ ਚਾਚਰੀ ਛੰਦ ਨੇ, ਤੇ ਇੱਕ ਹੋਰ ਜਾਪ ਸਾਹਿਬ ਚ ਮਾਰਕ ਨੇ ਕਿਰਪਾ ਕੀਤੀ। ਜਿਵੇਂ ਅਸੀਂ ਕਿਸੇ ਨੂੰ ਸੰਬੋਧਨ ਕਰ ਰਹੇ ਹਾਂ ਨਾ ਜੀ, ਤੇ ਸੰਬੋਧਨ ਕਰਦਿਆਂ ਕਹਿੰਦੇ ਆ, ਇਹ ਢਾਡੀ ਸਿੰਘ ਆ ਗਏ ਨਾ, ਇਹ ਸੰਬੋਧਨ ਕਰਦਿਆਂ ਸ਼ਬਦ ਕਹਿੰਦੇ ਆ ਹੈ ਤੇਰੇ ਚ ਆ ਗੁਣ ਹੈ। ਤੇ ਜਦੋਂ ਮਹਾਰਾਜ ਕਹਿੰਦੇ ਨਾ ਅਨੂਪ ਹੈ ਜਾਂ ਅਰੂਪ ਹੈ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਇੱਕ ਹੈ ਸ਼ਬਦ ਕਰਦੇ ਆ ਅਰਥ ਵੀ ਪ੍ਰੈਜੈਂਟ ਵਿੱਚ ਰੱਬ ਨੂੰ ਸਾਹਮਣੇ ਬਣਾ ਕੇ ਬਹਿ ਰਹੇ, ਪ੍ਰੈਜੈਂਟ ਚ ਬੋਲ ਰਹੇ ਹੈ ਕਿ ਜ਼ਾਹਰ ਜ਼ਹੂਰ ਹੈ, ਕਿ ਹਾਜ਼ਰ ਹਜ਼ੂਰ ਹੈ। ਵਾਹ ਵਾਹ, ਇਹ ਕਹਿਣਾ ਕਿ ਤੁਸੀਂ ਹਾਜ਼ਰ ਹਜ਼ੂਰ ਹੋ, ਤੁਸੀਂ ਜ਼ਾਹਰਾ ਜ਼ਹੂਰ ਹੋ। ਆ ਬੰਦਾ ਇੰਨੀ ਵੱਡੀ ਸਾਇੰਸ ਬਣਾਈ ਬੈਠਾ ਹੈ ਨਾ, ਤੇ ਬਾਕੀ ਲੋਕੀ ਅੱਜ ਕੱਲ੍ਹ ਕਹਿੰਦੇ ਆ ਵੀ ਬਹੁਤ ਅੱਗੇ ਨਿਕਲ ਗਏ। ਤੇ ਮਹਾਰਾਜ ਕਹਿੰਦੇ ਨੇ ਇਸ ਜਿੰਨੇ ਮਰਜ਼ੀ ਦਿਮਾਗਾਂ ਵਾਲੇ ਤੁਰੀ ਫਿਰਨ, ਤੇਰੇ ਤੋਂ ਵੱਡਾ ਦਿਮਾਗ ਕਿਸੇ ਦਾ ਨਹੀਂ। ਕਿ ਸਾਹਿਬ ਦਿਮਾਗ ਹੈ, ਤੇਰਾ ਦਿਮਾਗ ਬਹੁਤ ਵੱਡਾ ਹੈ। ਇਹ ਗੱਲ ਹੋਰ ਯਾਦ ਰੱਖੋ। ਜਾਪ ਸਾਹਿਬ ਚ ਵਿਰੋਧੀ ਬਾਸ ਸ਼ਬਦ ਮਿਲਦੇ ਨੇ। ਆ ਬਿਜਲੀ ਹੈ, ਆ ਲਾਈਟ ਜਗਦੀ ਹੈ, ਇਹਦੀ ਹੋਂਦ ਹੈ ਨਾ, ਇਹਦੀ ਹੋਂਦ ਕੁਝ ਨਹੀਂ ਜੇ ਹਨੇਰਾ ਨਾ ਹੁੰਦਾ ਤਾਂ। ਹਨੇਰਾ ਇੱਕ ਪੱਖ ਹੈ, ਹਨੇਰਾ ਨਰਜਿੰਦ ਨੇ। ਨਮੋ ਅੰਧਕਾਰੇ, ਨਮੋ ਤੇਜ ਤੇਜੇ। ਜੇ ਅੰਧਕਾਰ ਹੈ ਤੇ ਤਾਂ ਹੀ ਤੇਜ ਹੈ ਨਾ। ਇੱਥੋਂ ਤੱਕ ਨਮੋ ਨਿਤ ਨਾਰਾਇਣੇ ਕਰੂਰ ਕਰਮੇ। ਵਾਹਿਗੁਰੂ ਵੇਖੋ ਕੈਸੇ ਸ਼ਬਦ ਵਰਤੇ ਹੈ ਤਾਂ ਸਮੁੱਚਤਾ ਚ ਨਾ। ਇੱਥੋਂ ਤੱਕ ਕਿ ਸਭ ਤੋਂ ਤੇਜ਼ ਅੱਜ ਤੱਕ ਸੂਰਜ ਤੇ ਕੋਈ ਨਾ ਗਿਆ, ਕੋਈ ਨਹੀਂ ਪਹੁੰਚ ਸਕਿਆ। ਸੂਰਜ ਦੀ ਕਿਰਨ ਹਰ ਚੀਜ਼ ਨੂੰ ਸਿਖਾ ਦਿੰਦੀ। ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਤੂੰ ਯਾਦ ਰੱਖੀ, ਜਿਸ ਦਾ ਤੈਨੂੰ ਜਾਪ ਦੇ ਰਿਹਾ ਇਹਨੂੰ ਜਪੀ, ਉਸ ਵਾਹਿਗੁਰੂ ਵਿੱਚ ਇੰਨਾ ਤੇਜ ਉਸ ਸੂਰਜ ਨੂੰ ਵੇਖਣ ਵੀ ਸਿਖਾ ਦਿੰਦਾ ਹੈ। ਕਿ ਅਦਿੱਤ ਸੋਕੈ, ਅਦਿੱਤ ਦਾ ਅਰਥ ਹੁੰਦਾ ਸੂਰਜ। ਤੁਸੀਂ ਸੂਰਜ ਨੂੰ ਵੀ ਸੁਕਾਉਣ ਵਾਲੇ ਹੋ। ਮੈਂ ਸੰਖੇਪ ਜੀ ਬੇਨਤੀ ਕਰਾਂ, ਸ਼ੰਤਾਂ ਦਾ ਕੋਈ ਜ਼ਿਕਰ ਨਹੀਂ। ਅਖੀਰ ਵਾਲਾ ਸ਼ੰਤ ਜਿਹੜਾ ਏਕਾਚਰੀ ਚੰਦ ਹੈ, ਇਹਦੀ ਵੀ ਚਾਲ ਵੱਖਰੀ ਹੈ ਜੀ। ਅਖੀਰ ਵਾਲਾ ਸ਼ੰਤ ਜਿਹੜਾ ਨਾ, ਉਹਦੀਆਂ ਅਖੀਰ ਵਾਲੀਆਂ ਤੁਕਾਂ ਨੇ ਜਾਪ ਸਾਹਿਬ ਬਖਸ਼ਦਾ ਕੀ ਹੈ। ਜਾਪ ਸਾਹਿਬ ਦੁੱਖ ਤੇ ਸੁੱਖ ਤੋਂ ਉੱਪਰ ਉਠਾਉਂਦਾ ਹੈ, ਜਨਮ ਤੇ ਮਰਨ ਤੋਂ ਉੱਪਰ ਉਠਾਉਂਦਾ ਹੈ। ਇਹ ਦੋ ਕਾਲਾਂ ਦਾ ਨਾਸ਼ ਕਰਕੇ ਰੱਖ ਦਿੰਦਾ ਜਿਹੜਾ ਜਾਪ ਪੜ੍ਹਦਾ ਹੈ। ਚਤਰ ਚੱਕਰ ਵਰਤੀ, ਚਤਰ ਚੱਕਰ ਭੁਗਤੇ,
ਤੂੰ ਸਾਰੀਆਂ ਥਾਵਾਂ ਤੇ ਵਰਤਨਿਆ, ਸਭ ਵਿੱਚ ਮਿਲਿਆ ਹੋਇਆ। ਚਤਰ ਚੱਕਰ ਵਰਤੀ ਚਤਰ ਚੱਕਰ ਭੁਗਤੇ, ਸੁਯੰ ਬਬ ਸੁਬੰਗ ਸਰਬਦਾ ਸਰਬ ਜੁਗਤੇ ਦੁਕਾਲੰ। ਦੋ ਕਾਲ, ਜਨਮ ਮਰਨ, ਦੁੱਖ ਸੁੱਖ, ਹਰਕ ਸੋਗ, ਇਹ ਦੋ ਹੀ ਨੇ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ। ਜਾਪ ਸਾਹਿਬ ਪੜਨ ਵਾਲਿਓ, ਘਰੋਂ ਨਿਕਲੋਗੇ ਨਾ ਇਕੱਲੇ ਨਹੀਂ ਨਿਕਲਣਾ, ਸਦਾ ਅੰਗ ਸੰਗੇ ਅਪੰਗੰ ਬੂਤੇ। ਅਗਲੀ ਗੱਲ ਮੈਂ ਸਵੇਰੇ ਕਰਾਂਗਾ, ਕਿਉਂਕਿ ਸਮਾਂ ਹੋ ਗਿਆ। ਮੈਂ ਕਿਹਾ ਮੈਂ ਅੱਜ ਘੜੀ ਤੋਂ ਅੱਗੇ ਨਹੀਂ ਨਿਕਲਣਾ। ਤੇ ਤੁਹਾਡਾ ਸਭ ਦਾ ਧੰਨਵਾਦ। ਕੱਲ ਨੂੰ ਸਵੇਰੇ ਆਪਾਂ ਜੀ, ਮੇਰੀ ਇੱਛਾ ਸੀ ਮੈਂ ਸਵਈਆਂ ਦਾ ਵੀ ਜ਼ਿਕਰ ਕਰਾਂ, ਚੌਪਈ ਸਾਹਿਬ। ਤੁਸੀਂ ਦੱਸੋ, ਜਿਸ ਦੇ ਪਰਿਵਾਰ 'ਚ ਕੀ ਹੁੰਦਾ ਹੈ? ਪੁੱਤਰ ਹੁੰਦੇ ਨੇ ਨਾ, ਮਾਂ ਪੁੱਤਰ ਭੈਣ ਭਰਾ, ਇਹ ਪਰਿਵਾਰ ਹੈ ਨਾ। ਤੇ ਮੇਰਾ ਧੰਨ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਕਿਹੜਾ ਹੈ? ਸੁਖੀ ਬਸੈ ਮੋਰੋ ਪਰਿਵਾਰਾ। ਮਹਾਰਾਜ ਤੁਹਾਡੇ ਪੁੱਤਰ ਤਾਂ ਸ਼ਹੀਦ ਹੋ ਗਏ, ਕਹਿਣ ਲੱਗੇ ਸੇਵਕ ਸਿੱਖ ਸਭ ਇੱਕ। ਆਹ ਸੇਵਕ ਸਿੱਖ ਹੀ ਮੇਰਾ ਪਰਿਵਾਰ ਹੈ। ਕੱਲ ਨੂੰ ਥੋੜੀ ਜਿਹੀ ਬੇਨਤੀ ਇਸ ਸੰਬੰਧੀ ਕਰਾਂਗਾ, ਪਰ 5 ਮਿੰਟ ਨਾ, 5 ਮਿੰਟ ਨਹੀਂ, 5 ਵਾਰੀ ਬਸ। ਲਖਵਿੰਦਰ ਸਿੰਘ ਕਿੱਥੇ? ਸੋਲ ਸਾਹਿਬ, ਮੈਂ 5 ਵਾਰੀ ਨਾਮ ਜਪਣਾ, ਤੁਹਾਡਾ ਟਾਈਮ ਉਧਾਰਾ ਲਿਆ ਹੈ। 5 ਵਾਰੀ ਨਾਮ ਜਪਣਾ, 5 ਮਿੰਟ ਨਹੀਂ, 5 ਵਾਰੀ ਬਸ। ਸਾਰੇ ਇਕੱਠੀ ਬੋਲ ਲਿਓ, ਪੀਰੀ ਜੀ ਕਰੋ ਕਿਰਪਾ ਜੀ। ਨਹੀਂ, ਸਮਾਂ ਨਹੀਂ ਕਿਸੇ ਦਾ ਖਾਣਾ ਚਾਹੀਦਾ, ਕਰੋ ਕਿਰਪਾ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਰੇ ਬੀਬੀਆਂ ਸਿੰਘ ਸਾਰੇ ਬੋਲੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਉੱਚੀ ਆਵਾਜ਼ 'ਚ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਾਧ ਸੰਗਤ, ਮੇਰੇ ਤੋਂ ਬੋਲਦਿਆਂ ਬਹੁਤ ਭੁੱਲਾਂ ਹੋਈਆਂ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਉਹਨਾਂ ਨੇ ਗੁਰਮਤਿ ਵਿਚਾਰਾਂ ਦੀ ਸਾਂਝ ਆਪ ਸੰਗਤ ਦੇ ਨਾਲ ਪਾਈ ਹੈ। ਆਓ ਹੁਣ ਪੰਥ ਦੇ ਨਾਮਵਰ ਢਾਡੀ, ਵਿਦਵਾਨ ਢਾਡੀ ਗਿਆਨੀ ਲਖਵਿੰਦਰ ਸਿੰਘ ਜੀ ਸੋਹਲ, ਉਹਨਾਂ ਨੇ ਸਮਾਪਤੀ ਦੀ ਅਰਦਾਸ ਤੱਕ ਆਪ ਸੰਗਤ ਦੇ ਨਾਲ ਢਾਡੀ ਵਾਰਾਂ ਰਾਹੀਂ ਸਾਂਝ ਪਾਉਣੀ ਹੈ। ਕੱਲ ਦੇ ਦਿਨ ਦੇ ਦੀਵਾਨ ਦੇ ਵਿੱਚ ਵੀ ਗਿਆਨੀ ਲਖਵਿੰਦਰ ਸਿੰਘ ਜੀ ਸੋਹਲ ਔਰ ਉਹਨਾਂ ਦੇ ਢਾਡੀ ਜਥੇ ਨੇ ਹਾਜ਼ਰੀ ਭਰਨੀ ਹੈ। ਸੋ ਆਪ ਸਭ ਨੇ ਕਿਰਪਾ ਕਰਕੇ ਕੁਝ ਸਮਾਂ ਹੋਰ ਰਸ ਬਣਾਉਣ ਦੀ ਕਿਰਪਾਲਤਾ ਕਰਨੀ ਜੀ। ਸਵੇਰ ਦੇ ਸਮਾਗਮ ਦੇ ਵਿੱਚ 7:30 ਵਜੇ ਭੋਗ ਦੀ ਆਰੰਭਤਾ ਹੋਵੇਗੀ। 9 ਵਜੇ ਤੱਕ ਅਰਦਾਸ ਹੋ ਕੇ ਕੀਰਤਨ ਦੀ ਆਰੰਭਤਾ ਹੋਵੇਗੀ ਜੀ। 9 ਤੋਂ 10 ਹਜ਼ੂਰੀ ਕੀਰਤਨੀਏ ਹਾਜ਼ਰੀ ਭਰਨਗੇ। 10 ਤੋਂ ਲੈ ਕੇ ਕੁਝ ਸਮਾਂ ਭਾਈ ਸਰਬਜੀਤ ਸਿੰਘ ਜੀ ਹਾਜ਼ਰੀ ਭਰਨਗੇ। ਉਹਨਾਂ ਤੋਂ ਉਪਰੰਤ ਭਾਈ ਹਰਜਿੰਦਰ ਸਿੰਘ ਜੀ ਹਾਜ਼ਰੀ ਭਰਨਗੇ ਔਰ ਉਹਨਾਂ ਤੋਂ ਉਪਰੰਤ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਗੁਰਮਤਿ ਵਿਚਾਰਾਂ ਦੀ ਹਾਜ਼ਰੀ ਭਰਨਗੇ ਜੀ। ਆਪ ਸਭ ਨੇ ਸਮੇਂ ਅਨੁਸਾਰ ਪਹੁੰਚ ਕੇ ਲਾਹੇ ਪ੍ਰਾਪਤ ਕਰਨੇ ਜੀ। ਜੋ ਗੁਰੂ ਘਰ ਦੀ ਨਵੀਂ ਬਿਲਡਿੰਗ ਦੀਆਂ ਸੇਵਾਵਾਂ ਵਾਸਤੇ 2 ਪਰਿਵਾਰਾਂ ਵੱਲੋਂ ਅਰਦਾਸਾਂ ਹੋਈਆਂ ਹਨ। ਭਾਈ ਜਗਜੀਤ ਸਿੰਘ ਜੀ ਸਹੋਤਾ, ਬੀਬੀ ਹਰਦੀਪ ਕੌਰ ਸਹੋਤਾ, ਉਹਨਾਂ ਦੇ ਵੱਲੋਂ ਜੋ ਨਵੇਂ ਦਰਬਾਰ ਦੀ ਸਾਰਾ ਸਾਊਂਡ ਸਿਸਟਮ ਲੱਗੇਗਾ, ਉਸ ਦੀ ਸੇਵਾ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਅਰਦਾਸ ਭਾਈ ਭੋਲਾ ਸਿੰਘ ਜੀ ਔਰ ਉਹਨਾਂ ਦੀ ਬੇਟੀ ਦੇ ਵੱਲੋਂ ਜੋ ਨਵਾਂ ਕਾਰਪੈਟ ਔਰ ਰਗ ਜਿੰਨਾ ਵੀ ਨਵੇਂ ਦਰਬਾਰ ਦੇ ਵਿੱਚ ਲੱਗੇਗਾ, ਉਸ ਦੀ
ਸੇਵਾ ਦੀ ਅਰਦਾਸ ਉਹਨਾਂ ਵੱਲੋਂ ਕੀਤੀ ਗਈ ਹੈ। ਸਤਿਗੁਰੂ ਜੀ ਸਮਾਂ ਆਉਣ ਤੇ ਇਹ ਸੇਵਾ ਉਹਨਾਂ ਦੇ ਕੋਲੋਂ ਲੈ ਲੈਣ ਜੀ। ਆਓ ਢਾਡੀ ਜਥੇ ਪਾਸੋਂ ਢਾਡੀ ਵਾਰਾਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨੋ ਨਾ ਜਾਣੇ ਮੇਰਾ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਸ, ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਲੰਗਰਾਂ ਚੋਂ ਇੱਕ ਮੁੱਠ ਛੋਲਿਆਂ ਦੀ, ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ। ਕੂਰ ਕੂਰ ਮੌਤ ਨੂੰ, ਕੂਰ ਕੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ, ਕੂਰ ਕੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਪ੍ਰੇਮ ਵਾਲੇ ਜੀ ਪੰਜ ਘੁੱਟ ਪੀ ਗਏ ਤੇਰੇ ਬਾਟਿਓਂ ਪ੍ਰੇਮ ਵਾਲੇ। ਪੰਜ ਘੁੱਟ ਪੀ ਕੇ ਤੇਰੇ, ਪੰਜ ਘੁੱਟ ਪੀ ਕੇ ਤੇਰੇ ਬਾਟਿਓ ਪ੍ਰੇਮ ਵਾਲੇ। ਭੂਤ ਹੋਏ ਹਾਥੀਆਂ ਨੂੰ, ਮਸਤੇ ਹੋਏ ਹਾਥੀਆਂ ਨੂੰ ਢਾਵੇ ਤੇਰਾ ਖਾਲਸਾ, ਮਸਤੇ ਹੋਏ ਹਾਥੀਆਂ ਨੂੰ ਢਾਵੇ ਤੇਰਾ ਖਾਲਸਾ।
ਨਿਸ਼ਾਨਾ ਅਗ ਮਾਮਣੇ ਦੀ ਮੂਰੇ ਹੋ ਕੇ ਛਾਤੀਆਂ ਨੂੰ ਮੂਰੇ ਹੋ ਕੇ ਛਾਤੀਆਂ ਨੂੰ ਢਾਵੇ ਤੇਰਾ ਖਾਲਸਾ ਮੂਰੇ ਹੋ ਕੇ ਛਾਤੀਆਂ ਨੂੰ ਢਾਵੇ ਤੇਰਾ ਖਾਲਸਾ ਜੋੜਿਆਂ ਦੀ ਦਰਬਾਰ ਵਿੱਚੋਂ ਧੂੜੀ ਲੈ ਕੇ ਜੋੜਿਆਂ ਦੀ ਠੋਕਰਾਂ ਬਾਬਿਆਂ ਨੂੰ ਲਾਵੇ ਤੇਰਾ ਖਾਲਸਾ ਠੋਕਰਾਂ ਬਾਬਿਆਂ ਨੂੰ ਲਾਵੇ ਤੇਰਾ ਖਾਲਸਾ ਵਾਹਿਗੁਰੂ। ਐ ਦਸ਼ਮੇਸ਼ ਪਿਤਾ ਕਿਆ ਤੇਰੀ ਬਾਤ कहूँ जिस इस मुल्क वतन की खातर में कदी बाप दिया कदी बाल दिए। ऐ मेरे गरीब नवाज सतगुरु शहीद पिता दे पुत्र शहीद पुत्रां दे पिता सरबंस दानी साहिब श्री गुरु गोबिंद सिंह जी महाराज दियां दी बख्शिश कीती फतेह दे सिमरन द्वारा जो तुसां ने तरस करके एक बार फिर इस मुकद्दस स्थान दिते दर्शन दीदारे करन दा मौका बख्शिश कीता है जी। ਸਰਬੱਤ ਸੰਗਤ ਪਿਆਰ ਵਿੱਚ ਆਓ ਤੇ ਗੱਜ ਕੇ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਸ਼ੁਰੂ ਕਰਨ ਲੱਗੇ ਨਾ ਤੇ ਮੇਰੇ ਸਰੰਗੀ ਵਾਦਕ ਗਿਆਨੀ ਦਿਲਬਾਗ ਸਿੰਘ ਜੀ ਪਿੱਛੇ ਸਿੰਘ ਬੈਠੇ ਸਨ, ਕਹਿੰਦੇ ਥੋੜਾ ਜਿਹਾ ਵੇਲ ਕਰ ਦਿਓ। ਮੈਂ ਕਿਹਾ ਵੇਲ ਹੀ ਵੇਲ ਆ, ਹੁਣ ਪਿੱਛੇ ਵੀ ਵੇਲ ਵੈ ਅੱਗੇ ਵੀ ਵੇਲ ਹੀ ਆ ਹੁਣ, ਕਿਉਂਕਿ ਤਕਰੀਬਨ ਜਿਹੜੀ ਹੈ ਨਾ ਸੰਗਤ ਇਹਦੇ ਵਿੱਚ ਸੰਗਤਾਂ ਦਾ ਕਸੂਰ ਨਹੀਂ। ਮੈਂ ਬੇਨਤੀ ਕਰਦਾ ਜਿੰਨਾ ਬਾਣੀ ਸਾਡੇ ਵਾਸਤੇ ਜ਼ਰੂਰ ਹੈ। ਗਿਆਨੀ ਜੀ ਹੁਣੀ ਬੜੇ ਸੁੰਦਰ ਕਥਾ ਕਰਕੇ ਗਏ ਨੇ ਜਾਪ ਸਾਹਿਬ ਦੀ। ਉਹਨਾਂ ਨੇ ਕਿੱਥੋਂ ਸ਼ੁਰੂ ਕੀਤੀ ਸੀ ਇਸ ਗੱਲ ਦਾ ਤੇ ਮੈਨੂੰ ਪਤਾ ਨਹੀਂ, ਪਰ ਜਿਸ ਸਿੱਟੇ ਦੇ ਉੱਤੇ ਆਣ ਕੇ ਉਹਨਾਂ ਨੇ ਰਿਜ਼ਲਟ ਕੱਢਿਆ ਇਸ ਗੱਲ ਦਾ ਹੈ, ਆਪਾਂ ਸਾਰਿਆਂ ਨੇ ਉਹਦਾ ਆਨੰਦ ਮਾਣਨ ਦਾ ਯਤਨ ਕੀਤਾ। ਬਾਣੀ ਸਾਡੀ ਰੂਹ ਦੀ ਖੁਰਾਕ ਹੈ, ਪਰ ਅਫਸੋਸ ਸਾਨੂੰ ਇਤਿਹਾਸ ਸਾਡਾ ਹੁਣ ਚੰਗਾ ਨਹੀਂ ਲੱਗਦਾ। ਇਹਦੇ 'ਚ ਕੋਈ ਦੋ ਰਹਿਮਾ ਨਹੀਂ। ਤੇ ਮੈਂ ਬੇਨਤੀ ਕਰਾਂ ਜੇ ਇਕੱਲੇ ਸਿਮਰਨ ਦੇ ਨਾਲ ਸਾਡੀ ਗੱਲ ਬਣਦੀ ਹੁੰਦੀ ਨਾ ਤੇ ਛੇਵੇਂ ਬਾਪੂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਕਦੀ ਅਕਾਲ ਤਖਤ ਸਾਹਿਬ ਦੀ ਤਾਮੀਰ ਨਹੀਂ ਸੀ ਕਰਨੀ। ਬਣਾਉਣ ਦੀ ਲੋੜ ਹੀ ਨਹੀਂ ਸੀ, ਨਾ ਤੇਗਾਂ ਪਹਿਨਣ ਦੀ ਲੋੜ ਸੀ, ਨਾ ਬੀਰਸੀ ਵਾਰਾਂ ਦੀ ਲੋੜ ਸੀ। ਤੁਸੀਂ ਤੇ ਜਾਗਰੂਕ ਹੋ, ਪੜ੍ਹੇ ਲਿਖੇ ਹੋ, ਇੱਥੇ ਬੜੇ ਦੀਵਾਨ ਲੱਗਦੇ ਨੇ, ਪਰ ਜਦੋਂ ਪੰਜਾਬ ਦੀ ਧਰਤੀ ਦੇ ਉੱਤੇ ਵੱਡੇ ਇਤਿਹਾਸਕ ਸਥਾਨਾਂ ਦੇ ਉੱਤੇ ਜੋੜ ਮੇਲੇ ਲੱਗਦੇ ਨੇ, ਉੱਥੇ ਪੱਤਰਕਾਰ ਸਾਡੇ ਬੱਚਿਆਂ ਦੇ ਮੂੰਹ 'ਚ ਮਾਈਕ ਤੁੰਨਦੇ ਨੇ। ਕੋਈ ਕਹਿੰਦਾ ਸਾਹਿਬਜ਼ਾਦਿਆਂ ਦੇ ਨਾਂ ਸੁਣਾਓ, ਕੋਈ ਕਹਿੰਦਾ ਪੰਜਾਂ ਪਿਆਰਿਆਂ ਦੇ ਨਾਂ ਸੁਣਾਓ, ਕੋਈ ਕਹਿੰਦਾ ਜੋੜ ਮੇਲਾ ਇੱਥੇ ਕਿਉਂ ਲੱਗ ਰਿਹਾ ਹੈ, ਤੁਸੀਂ ਕਿਸ ਮਕਸਦ ਵਾਸਤੇ ਆਏ ਹੋ। ਤੇ ਸਾਡੇ ਬੱਚੇ ਕੀ ਸਾਡੇ ਨੌਜਵਾਨ ਵੀ ਹੱਸ ਕੇ ਟਾਲਾ ਵੱਟ ਜਾਂਦੇ ਕਿ ਸਾਨੂੰ ਪਤਾ ਹੀ ਨਹੀਂ ਅਸੀਂ ਆਏ ਕਿਉਂ, ਅਸੀਂ ਤੇ ਮੇਲਾ ਵੇਖਣ ਆਏ ਹੋਏ ਹਾਂ। ਕਿਉਂਕਿ ਉਹਦਾ ਮਹੱਤਵ ਕੀ ਸੀ, ਇਹ ਇਤਿਹਾਸਕ ਸਥਾਨ ਕਿਵੇਂ ਬਣੇ,
ਇਹ ਆਪਾਂ ਦੱਸਣ ਦਾ ਯਤਨ ਹੀ ਨਹੀਂ ਕੀਤਾ, ਤੇ ਜੇ ਦੱਸਣਾ ਸੀ ਅਸਾਂ ਉਸ ਨੂੰ ਬਹੁਤ ਖੂੰਜੇ ਲਾ ਦਿੱਤਾ। ਸੋ ਮੈਂ ਬੇਨਤੀ ਕਰਦਾ ਹਾਂ ਗੁਰੂ ਸਵਾਰੀ ਸਾਧ ਸੰਗਤ ਜੀਓ, ਇਹ ਦੋਵੇਂ ਵਿਸ਼ੇ ਬੇਹੱਦ ਮਹੱਤਵਪੂਰਨ ਨੇ। ਆ ਰਹੇ ਨੇ ਸਿੰਘ ਸਾਹਿਬ ਗਿਆਨੀ ਕੁਲਵਿੰਦਰ ਸਿੰਘ ਜੀ। ਕਈ ਵਾਰ ਬੇਨਤੀ ਕਰਦੇ ਮੈਨੂੰ ਸਿੰਘ ਸਾਹਿਬ ਨਾ ਆਖਿਆ ਕਰੋ, ਮੈਂ ਤੇ ਅਰਦਾਸੀ ਹਾਂ। ਮੈਂ ਆਖਿਆ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ ਤੇ ਜਿਹੜਾ ਬਰਸ਼ਾ ਲੈ ਕੇ ਪਹਿਰਾ ਦੇ ਰਿਹਾ ਨਾ, ਤੇ ਸਾਡੇ ਵਾਸਤੇ ਤੇ ਉਹ ਵੀ ਸਿੰਘ ਸਾਹਿਬ ਨੇ। ਇਹ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਸਾਹਮਣੇ ਗਲ 'ਚ ਹਜ਼ੂਰੀਆ ਪਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਕਈ ਸਮਾਂ ਅਰਦਾਸ ਦੀ ਸੇਵਾ ਕਰਦੇ ਨੇ। ਤੇ ਜੋ ਦਾਤ ਇਹਨਾਂ ਦੀ ਝੋਲੀ 'ਚ ਸਤਿਗੁਰਾਂ ਨੇ ਪਾਈ ਹੈ, ਮੈਂ ਗੱਲਾਂ ਇਹ ਕਰਕੇ ਨਹੀਂ ਕਹਿ ਰਿਹਾ ਕਿ ਮੇਰੇ ਨਾਲ ਬੜਾ ਪਿਆਰ ਕਰਦੇ ਨੇ। ਕੋਈ ਕਾਬਲੀਅਤ ਹੁੰਦੀ ਹੈ ਤੁਹਾਡੇ 'ਚ, ਉਹ ਸ਼ਖਸੀਅਤ ਬੈਠੇ ਨੇ। ਜਦੋਂ ਲਾਲ ਕ੍ਰਿਸ਼ਨ ਅਡਵਾਨੀ ਆ, ਢਾਡੀ ਸਿੰਘਾਂ ਨੇ 4 ਸਤਰਾਂ ਬੋਲੀਆਂ ਨੇ ਤੁਹਾਡੇ ਸਾਹਮਣੇ ਕਵੀ ਸੋਹਣ ਸਿੰਘ ਜੀ ਕੂਕੇਵਾਲ ਜੀ ਦੀਆਂ ਲਿਖੀਆਂ ਹੋਈਆਂ। ਇਹ ਮੈਨੂੰ ਸੰਗਤਾਂ ਨੇ ਆਖਿਆ ਸੀ ਤੁਸੀਂ ਕਬੀਤੇ ਜ਼ਰੂਰ ਇੱਕ ਵਾਰੀ ਸੁਣਾਇਓ। ਕਦੀ ਪ੍ਰਾਤਨ ਢਾਡੀ ਸੁਣਾਉਂਦੇ ਸਨ ਤੇ ਤੁਸੀਂ ਸੁਣਾਇਓ, ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ 'ਚ ਕੂਰ ਕੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਪਹਿਲੀ ਤੇ ਗੱਲ ਸਾਡੇ ਲੰਗਰਾਂ ਦੀ ਮਹੱਤਤਾ ਇੱਥੇ। ਸਾਡੇ ਲੰਗਰ ਕੈਸੇ ਹੁੰਦੇ ਸਨ? ਹੋਰ ਵਰਗੇ ਲੰਗਰ ਨਹੀਂ ਸਨ ਸਾਡੇ, ਦਿਖਾਵੇ ਦੇ ਲੰਗਰ ਨਹੀਂ ਸਨ। ਖਿਮਾ ਕਰਨਾ ਮੇਰੇ ਕੋਈ ਵੀਰ ਭੈਣ ਗੁੱਸਾ ਨਾ ਕਰੇ, ਹੁਣ ਤੇ ਅਸੀਂ ਬਿਮਾਰੀਆਂ ਨੂੰ ਬਹੁਤਾ ਸੱਦਾ ਦੇ ਦਿੰਦੇ ਹਾਂ ਜਿੱਦਾਂ ਦੇ ਆਪਾਂ ਲੰਗਰ ਵਰਤਾਉਂਦੇ ਹਾਂ। ਵਾਹਿਗੁਰੂ। ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ 'ਚ ਕੂਰ ਕੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। 5 ਘੁੱਟ ਪੀ ਕੇ ਤੇਰੇ ਬਾਟਿਓਂ ਪ੍ਰੇਮ ਵਾਲੇ ਖੰਡੇ ਬਾਟੇ ਦਾ ਅੰਮ੍ਰਿਤ, ਮਸਤੇ ਹੋਏ ਹਾਥੀਆਂ ਨੂੰ ਢਾਵੇ ਤੇਰਾ ਖਾਲਸਾ। ਪਵੇ ਜੇਕਰ ਲੋੜ ਨਿਸ਼ਾਨਾ ਜ਼ਮਾਨ ਦੇ ਦੀ, ਮੂਹਰੇ ਹੋ ਕੇ ਛਾਤੀਆਂ ਨੂੰ ਡਾਵੇ ਤੇਰਾ ਖਾਲਸਾ। ਤੇਰੇ ਦਰਬਾਰ 'ਚ ਧੂੜੀ ਲੈ ਕੇ ਜੋੜਿਆਂ ਦੀ ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ। ਗੁਰੂ ਸਵਾਰੀ ਸਾਧ ਸੰਗਤ ਜੀ, ਲਾਲ ਕ੍ਰਿਸ਼ਨ ਅਡਵਾਨੀ ਆ ਗਏ। ਸਮੇਂ ਦੀ ਸਰਕਾਰ ਦਾ ਬੜਾ ਜ਼ੋਰ। ਤੁਸੀਂ ਕਹਿਣਾ ਮੈਂ ਇਤਿਹਾਸ ਛੱਡ ਕੇ ਕਿੱਧਰ ਨੂੰ ਤੁਰ ਪਿਆ। ਇਹ ਗੱਲਾਂ ਮਹੱਤਵਪੂਰਨ ਹਨ। ਤੇ ਬੈਠੇ ਸਨ ਸਾਡੇ ਉੱਥੇ ਗਿਆਨੀ ਸਤਿਕਾਰਯੋਗ ਗਿਆਨੀ ਕੁਲਵਿੰਦਰ ਸਿੰਘ ਜੀ ਸਿੰਘ ਸਾਹਿਬ, ਅਰਦਾਸੀਏ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ। ਕਹਿਣ ਲੱਗੇ ਮੈਂ ਐਸੇ ਵਿਅਕਤੀ ਨੂੰ ਸਰੂਪਾ ਨਹੀਂ ਦੇਵਾਂਗਾ ਜਿਹੜਾ ਡੰਕੇ ਦੀ ਜੋੜ ਦੇ ਉੱਤੇ ਆਪਣੀ ਬੁੱਕ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਇਹ ਗੱਲ ਲਿਖਦਾ ਹੈ, ਪਿੰਦਰਾ ਤੇ ਹਮਲਾ ਕਰਦੀ ਨਹੀਂ ਸੀ, ਮੈਂ ਕਰਵਾਇਆ ਸੀ, ਕਰਵਾਇਆ, ਰਲ ਮਿਲ ਕੇ ਕਰਾਇਆ। ਜਿਹੜੇ ਡੰਕੇ ਦੀ ਚੋੜ ਤੇ ਕਹਿੰਦੇ ਨੇ ਕਿ ਹਰਿਮੰਦਰ ਸਾਹਿਬ ਅਸੀਂ ਢਵਾਇਆ, ਉਹ ਐਸਾ ਬੰਦਾ ਹਰਿਮੰਦਰ ਸਾਹਿਬ ਆਵੇ ਤੇ ਮੈਂ ਉਹਨੂੰ ਸਰੂਪਾ ਦੇ ਦੇਵਾਂ, ਮੈਂ ਨਹੀਂ ਦੇ ਸਕਦਾ। ਨੌਕਰੀ ਖਤਰੇ 'ਚ ਪਾ ਕੇ ਬੜਾ ਵਾਦ-ਵਾਦ ਹੋਇਆ। ਸਰਕਾਰ ਨੇ ਟੱਕਰ ਲੈਣੀ ਕਿਤੇ ਛੋਟੀ। ਸਤਿ ਸ੍ਰੀ ਅਕਾਲ। ਪਰ ਓਏ ਇਹ ਸਾਰੀਆਂ ਸੇਵਾਵਾਂ ਗੁਰੂ ਰਾਮਦਾਸ ਤੇਰੇ ਦਰਬਾਰ 'ਚ ਧੂੜੀ ਲੈ ਕੇ ਜੋੜਿਆਂ ਦੀ, ਆ ਜਿਹੜੇ ਜੋੜੇ ਘਰ ਦੀ ਸੇਵਾ ਕਰ ਰਹੇ ਨੇ, ਇਹ ਨਵਾਬੀ ਠੋਕਰਾਂ ਮਾਰ ਦਿੱਤੀਆਂ। ਪਰਵਾਹ ਕੀਤੀ ਹੈ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਮਰਦੇ ਦਰਦੀ ਕੀਤੀ ਹੈ। ਕਿਸੇ ਸਰਕਾਰ ਦੀ ਨਹੀਂ ਕੀਤੀ, ਕਿਸੇ ਲਾਲ ਕ੍ਰਿਸ਼ਨ ਅਡਵਾਨੀ ਦੀ ਨਹੀਂ ਕੀਤੀ, ਕਿਸੇ ਹੋਰ ਦੀ ਨਹੀਂ ਕੀਤੀ। ਤੁਸੀਂ ਬੜੇ ਵਿਦਵਾਨ ਸੱਜਣ ਬੈਠੇ ਹੋ। ਮੈਂ ਅੱਜ ਦੇ ਦੀਵਾਨ ਵਿੱਚ ਟੌਪਿਕ ਵੀ ਇਹੋ ਰੱਖਣਾ ਹੈ। ਮੈਂ ਸਮਾਂ ਵੀ ਤੁਹਾਡਾ ਜ਼ਿਆਦਾ 1 ਮਿੰਟ ਵੀ ਨਹੀਂ ਲੈਣਾ ਜ਼ਿਆਦਾ। ਬੜੀ ਦੇਰ ਦੇ ਤੁਸੀਂ ਬੈਠੇ ਹੋ ਤੇ ਇੰਨੀ ਦੇਰ ਤੱਕ ਚੌਂਕੜੇ ਲਾ ਕੇ ਗੁਰੂ ਬਾਬੇ ਦੇ ਦਰ ਦੇ ਉੱਤੇ ਬੈਠਣਾ ਹੈ। ਇਹਨੇ ਪੇਸ਼ੈਂਟ ਦੇ ਵਿੱਚ ਬੈਠਣਾ ਹੈ ਔਰ ਲਾਸਟ ਤੱਕ ਬੈਠਣਾ। ਮੇਰੇ ਵਰਗੇ ਨੂੰ ਕਹਿ ਦੋ ਨਹੀਂ ਅਸੀਂ ਬਹਿ ਸਕਦੇ। ਸਾਡੀ ਪ੍ਰਚਾਰਕ ਸ਼੍ਰੇਣੀ ਮੈਨੂੰ ਟਾਈਮ ਤੇ 3 ਘੰਟੇ ਦਿਓ ਤੇ ਮੈਂ ਲਗਾਤਾਰ ਬੋਲੀ ਜਾਵਾਂਗਾ, ਤੇ ਵੀ ਉਮੀਦ ਰੱਖਾਂਗਾ ਤੁਸੀਂ ਬੈਠੇ ਰਹੋ। ਪਰ ਜੇ ਕੋਈ ਹੋਰ ਪ੍ਰਚਾਰਕ ਬੋਲਦਾ ਹੋਵੇ ਤੇ ਮੈਂ 1 ਮਿੰਟ ਵੀ ਬੈਠ ਕੇ ਨਹੀਂ ਸੁਣ ਸਕਦਾ। ਪਤਾ ਨਹੀਂ ਵਾਹਿਗੁਰੂ ਜਾਣੇ ਸਾਡੇ 'ਚ ਕਮੀ, ਅਸੀਂ ਨਹੀਂ ਇਹਨਾਂ 'ਚ ਬਹਿ ਸਕਦੇ। ਅਸੀਂ ਸੰਗਤਾਂ ਕਹਿੰਦੇ, ਸੰਗਤਾਂ ਬੈਠਦੀਆਂ, ਸੰਗਤਾਂ ਕਰਨ ਕੀ? ਏਡਾ ਲੰਬਾ ਦੀਵਾਨ, ਫਿਰ ਵੀ ਤੁਸੀਂ ਐਂ ਟਿਕਾਅ 'ਚ ਬੈਠੇ ਹੋ। ਮੈਂ ਤੇ ਅਰਦਾਸ ਕਰਦਾ ਸੱਚਾ ਪਾਤਸ਼ਾਹ ਤੁਹਾਡੀਆਂ ਹਾਜ਼ਰੀਆਂ ਲੇਖੇ ਚਲਾ ਲੈਣਾ। ਜੋ ਤਨ ਕਰਕੇ ਬੈਠੇ ਹੋ, ਮਨ ਕਰਕੇ ਗੁਰੂ ਚਰਨਾਂ ਦੇ ਨਾਲ ਆਪਾਂ ਸਾਰਿਆਂ ਨੇ ਜੁੜਨਾ ਹੈ। ਜਥੇਦਾਰ ਤਰਸੇਮ ਸਿੰਘ ਜੀ ਟਲੇਰੀ ਵਾਲੇ, ਵੱਡੀਆਂ ਸੇਵਾਵਾਂ ਸਾਡੇ ਇਸ ਵੀਰ ਦੀਆਂ। ਮੇਰਾ ਬੜਾ ਲੰਮਾ ਵਾਹ ਇਹਨਾਂ ਦੇ ਨਾਲ। ਆਪਣਾ ਘਰ ਫੂਕ ਕੇ ਕੋਈ ਵਿਰਲਾ ਹੀ ਨਜ਼ਾਰਾ ਵੇਖਦਾ ਹੈ। ਜਿਹੜੇ ਇੰਡੀਆ ਵਿੱਚ ਵੀ ਜਾ ਕੇ ਤੇ ਇੱਥੇ ਵੀ ਰਹਿ ਕੇ ਕੌਮ ਨੂੰ ਜਾਗਰੂਕ ਕਰਦੇ ਹੋਏ ਵੱਡੀਆਂ ਸੇਵਾਵਾਂ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ। ਕਿਸੇ ਪਾਰਟੀ ਦਾ ਕੋਈ ਮਤਲਬ ਨਹੀਂ। ਆ ਸਾਡੇ ਵੀਰ ਜੀ ਨੇ। ਮੈਂ ਐਸੇ ਸਾਧੂਆਂ ਦੀ ਸੰਗਤ ਕੀਤੀ ਹੈ।
ਬਾਬਾ ਤਾਰਾ ਸਿੰਘ ਸਾਹਿਬ ਜੀ ਸਰਹਾਲੀ ਵਾਲੇ ਮਹਾਪੁਰਸ਼, ਉਹਨਾਂ ਤੋਂ ਵਰਸੋਏ ਹੋਏ ਅਨੇਕਾਂ ਹੀ ਮਹਾਪੁਰਸ਼, ਭਾਵੇਂ ਬਾਬਾ ਲੱਖਾ ਸਿੰਘ ਨੇ, ਭਾਵੇਂ ਬਾਬਾ ਸ਼ਿੰਦਰ ਸਿੰਘ, ਭਾਵੇਂ ਬਾਬਾ ਅਵਤਾਰ ਸਿੰਘ। ਹੁਣ ਮੈਂ ਮਹਿੰਗਾਪੁਰ ਹਾਜ਼ਰੀ ਭਰ ਕੇ ਆਇਆ। ਨਾਨਕ ਪਿਓ ਲਖੀਮਪੁਰ ਡਿਸਟ੍ਰਿਕਟ ਦੇ ਵਿੱਚ, ਯੂਪੀ ਦੇ ਵਿੱਚ ਜਦੋਂ ਮੈਂ ਆਉਣਾ ਸੀ, ਵੱਡੀਆਂ ਸੇਵਾਵਾਂ ਬਾਬਾ ਗੁਰਨਾਮ ਸਿੰਘ ਜੀ ਵਰਗੇ ਸਾਰੇ ਹੀ ਮਹਾਂਪੁਰਸ਼ਾਂ ਨੇ ਵੱਡੀ। ਵਾਹ ਜੀ ਵਾਹ, ਠੀਕ ਹੈ ਜੀ। ਉਹਨਾਂ ਤੇ ਨਾ ਤੁਸੀਂ ਇਲਜ਼ਾਮ ਲਾਓ, ਸੇਵਾਵਾਂ ਤੁਹਾਡੇ ਕੋਲ ਲੈ ਲਈਆਂ ਨੇ ਵੱਡੀਆਂ। ਭਾਜੀ ਦੀਪ ਸਿੰਘ ਜੀ ਕਹਿੰਦੇ ਹੁਣ ਮਹੰਤ ਬਣ ਗਏ ਨੇ। ਇਹ ਵੱਖਰੀ ਗੱਲ ਹੈ, ਤੁਸੀਂ ਪੈਂਟ ਸ਼ਰਟ ਵਿੱਚ ਹੁੰਦੇ ਹੋ, ਪਰ ਗੁਰੂ ਪਾਤਸ਼ਾਹ ਨੇ ਬਖਸ਼ਾਂ ਤੁਹਾਡੇ ਉੱਤੇ ਵੀ ਬੇਨਤ ਕੀਤੀਆਂ ਹੋਈਆਂ ਨੇ। ਸਾਡੇ ਵਾਸਤੇ ਤੁਸੀਂ ਵੀ ਮਹਾਂਪੁਰਸ਼ੀ ਜੇ, ਬੜੀ ਗੁਰੂ ਦੀ ਬਖਸ਼ਿਸ਼ ਹੈ। ਐਵੇਂ ਨਹੀਂ ਸੇਵਾ ਕੋਈ ਹੁੰਦੀ, ਸੇਵਾ ਕੋਈ ਕਰ ਹੀ ਨਹੀਂ ਸਕਦਾ। ਗੁਰੂ ਬਾਬੇ ਦੇ ਦਰ ਦੀ ਸੇਵਾ ਦੌਲਤ ਨਾਲ ਹੀ ਕੀਤੀ ਜਾ ਸਕਦੀ। ਅਸੀਂ ਦੌਲਤ ਕਿੰਨੀ ਕੁ ਦੇ ਲਵਾਂਗੇ? ਅਸੀਂ ਤੇ ਮੰਗਤੇ ਹਾਂ ਗੁਰੂ ਬਾਬੇ ਦੇ ਦਰ ਦੇ। ਮੰਗਤਾ ਦੇ ਸਕਦਾ ਦਾਤੇ ਨੂੰ, ਕੀ ਦੇਵਾਂਗੇ ਆਪਾਂ? ਕੁਝ ਨਹੀਂ ਦੇ ਸਕਦੇ। ਸੋ ਮੈਂ ਬੇਨਤੀ ਕਰ ਰਿਹਾ, ਮੈਂ ਇਤਿਹਾਸ ਵੱਲ ਮੋੜਾਂ ਵਾਂ, ਇਹ ਨਾ ਹੋਏ ਮੈਂ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਮਾਰ ਕੇ ਤੁਹਾਡੇ ਕੋਲੋਂ ਖਹਿੜਾ ਛਡਾ ਕੇ ਚਲਿਆ ਜਾਵਾਂ। ਕੱਲ੍ਹ ਦੇ ਦੀਵਾਨ ਵਿੱਚ ਵੀ ਤੁਹਾਡੀ ਹਾਜ਼ਰੀ ਭਰਨੀ ਹੈ। ਹੋਲੇ ਮਹੱਲੇ ਦੇ ਉਪਲਕਸ਼ ਵਿੱਚ ਹਰ ਸਾਲ ਇਹ ਦੀਵਾਨ ਸਜਦੇ ਨੇ। ਤੁਸੀਂ ਆਖੋਗੇ ਹੋਲਾ ਮਹੱਲਾ ਤੇ ਲੰਘ ਗਿਆ। ਨਹੀਂ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਦੀਆਂ ਸਿੱਖਿਆਵਾਂ, ਉਹਨਾਂ ਦੇ ਉਪਦੇਸ਼, ਉਹਨਾਂ ਦੇ ਪੁਰਬ ਤੁਸੀਂ ਰੋਜ਼ਾਨਾ ਸਾਰਾ ਸਾਲ ਗੁਰੂ ਦੀ ਗੋਦ 'ਚ ਬੈਠ ਕੇ ਮਨਾਉਂਦੇ ਰਹੋ। ਇਹ ਦਿਨ ਸਦਾ ਸਾਡੇ ਵਾਸਤੇ ਨਵੇਂ ਨੇ। ਤੁਹਾਨੂੰ ਪਤਾ ਹੈ, ਹਿੰਦੁਸਤਾਨ ਦੀ ਧਰਤੀ ਦੇ ਉੱਤੇ ਭੈੜਾ ਤੇ ਗੰਦਾ ਉਹ ਤਿਉਹਾਰ ਜਿਹਨੂੰ ਹੋਲੀ ਦਾ ਤਿਉਹਾਰ ਆਖਿਆ ਜਾਂਦਾ ਸੀ, ਜਿਹਨੂੰ ਅਸੀਂ ਤਕਰੀਬਨ ਹੁਣ ਅਪਣਾ ਲਿਆ। ਪਾਤਸ਼ਾਹ ਨੇ ਆਖਿਆ ਸੀ ਇਹੋ ਜਿਹੇ ਕੰਮ ਨਹੀਂ ਕਰਨੇ, ਕਿਸੇ ਤਰ੍ਹਾਂ ਰੰਗ ਰੁੰਗ ਨਹੀਂ ਸੁੱਟਣਾ। ਵਾਹਿਗੁਰੂ। 8-10 ਦਿਨ ਅਗਨੀ ਬਲਦੀ ਰਹੀ ਸੀ। ਮੈਥਾਲੋਜੀ ਦੇ ਮੁਤਾਬਕ, ਇਤਿਹਾਸ ਦੇ ਮੁਤਾਬਕ, ਹੋਲਿਕਾ ਜਦੋਂ ਪ੍ਰਹਲਾਦ ਨੂੰ ਗੋਦ 'ਚ ਲੈ ਕੇ ਬੈਠ ਗਈ ਸੀ, ਤੇ ਜਿਹੜੇ ਪ੍ਰਹਲਾਦ ਦੇ ਭਗਤ ਸਨ ਉਹ ਸਿਮਰਨ ਕਰਦੇ ਰਹੇ ਕਿ ਸੱਚੇ ਪਾਤਸ਼ਾਹ ਆਪਣੇ ਬਿਰਧ ਬਾਣੇ ਦੀ ਲਾਜ ਰੱਖਣੀ। ਜਿਹੜੇ ਪੰਜਾਬ ਦੇ ਪਿੰਡਾਂ 'ਚ ਅੱਜ ਵੀ 8-8, 10 ਦੇ ਦਿਨ ਦੀਵਾਨ ਲੱਗਦੇ ਨੇ। ਪੁਰਾਤਨ ਸਮੇਂ ਦੀ ਇਹ ਪਰੰਪਰਾ ਜੇ ਵੀ ਕਈ ਪਿੰਡਾਂ ਵਿੱਚ ਹੈ, ਬਹੁਤਿਆਂ 'ਚ ਸਮਾਪਤ ਹੁੰਦੀ ਗਈ। ਕਿਹੜਾ 8-10 ਦਿਨ ਦੀਵਾਨ ਬੈਠ ਕੇ ਸਰਵਣ ਕਰਦਾ ਰਹੇ, ਪਰ ਤੁਸੀਂ ਇੱਥੇ ਵੀ ਲਗਾਉਂਦੇ ਹੋ। ਵੱਡੇ ਵੱਡੇ ਪੰਥ ਦੇ ਪ੍ਰਚਾਰਕ, ਵੱਡੇ ਵੱਡੇ ਰਾਗੀ ਸਿੰਘ, ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਨੇ ਅਨੇਕਾਂ ਬਖਸ਼ਾਂ ਦੇ ਨਾਲ ਨਿਵਾਜਿਆ, ਉਹ ਤੁਹਾਡੇ ਦਰਸ਼ਨ ਦਿਦਾਰੇ ਕਰਦੇ ਹੋਏ ਤੁਹਾਡੇ ਡਿੱਗੇ ਹੋਏ ਭੋਰੇ ਕੀਰਤਨ ਦੇ ਰੂਪ ਵਿੱਚ ਔਰ ਕਥਾ ਦੇ ਰੂਪ ਵਿੱਚ ਤੁਹਾਡੇ ਨਾਲ ਸਾਂਝਾ ਕਰਕੇ ਜਾਂਦੇ ਨੇ। ਇਹ ਬਖਸ਼ਾਂ ਤੁਹਾਡੀਆਂ ਨੇ। ਮਤ ਕਿ ਸਮਝੀਏ ਕਿ ਸਾਡੀ ਕਰਾਮਾਤ ਹੈ। ਇਹ ਸੀਸਾਂ ਗੁਰੂ ਮਹਾਰਾਜ ਦੀਆਂ ਨੇ। ਗੁਰੂ ਦੀ ਗੋਦ 'ਚ ਬੈਠ ਕੇ ਗੁਰੂ ਪਾਤਸ਼ਾਹ ਜੋ ਫੁਰਨੇ ਬਖਸ਼ਿਸ਼ ਕਰਦੇ ਨੇ, ਉਹ ਤੁਹਾਡੇ ਨਾਲ ਸਾਂਝਾ ਹੋ ਜਾਂਦੇ ਨੇ। ਸੱਚੇ ਪਾਤਸ਼ਾਹ ਨੇ ਆਖਿਆ ਨਹੀਂ, ਹੋਲੇ ਮਹੱਲੇ ਨੂੰ ਦੋ ਧਿਰਾਂ ਦੇ ਵਿੱਚ, ਦੋ ਫੌਜਾਂ ਤਕਸੀਮ ਕਰਕੇ ਇੱਕ ਦੂਜੇ ਨਾਲ ਟਕਰਾਅ ਕਰਾਇਆ ਜਾਂਦਾ ਸੀ, ਜੰਗ ਕਰਾਏ ਜਾਂਦੇ ਸਨ। ਆਉਣ ਵਾਲੇ ਸਮੇਂ 'ਚ ਲੜਨ ਵਾਸਤੇ, ਕਿਉਂਕਿ ਸਮਾਂ ਬੜਾ ਭਿਆਨਕ ਆਉਣ ਵਾਲਾ ਸੀ, ਆਉਣ ਵਾਲਾ ਤੇ ਹੁਣ ਵੀ ਆ ਬੜਾ ਭਿਆਨਕ ਸਮਾਂ। ਪਰ ਹੁਣ ਅਸੀਂ ਨਾਚ ਗਾਣਿਆਂ ਵੱਲ ਹੋ ਗਏ, ਨਾਚ ਗਾਣਿਆਂ ਵੱਲ। ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਹੋ ਨਾ, ਉੱਥੇ ਏਅਰਪੋਰਟ ਤੇ ਆਪਾਂ ਉਤਰਦੇ। ਏਅਰਪੋਰਟ ਦਾ ਨਾਂ ਕੀ ਹੈ? ਗੁਰੂ ਰਾਮਦਾਸ ਪਾਤਸ਼ਾਹ ਇੰਟਰਨੈਸ਼ਨਲ ਏਅਰਪੋਰਟ। ਇਸ ਤੋਂ ਪਹਿਲਾਂ ਇਹਦਾ ਨਾਂ ਕੀ ਸੀ? ਰਾਜਾ ਸਾਂਸੀ ਏਅਰਪੋਰਟ। ਲਿਆਓ ਮੈਨੂੰ ਕਦੇ ਸ਼ਬਦ ਵਿਖਾ ਦਿਓ, ਸਾਂਸੀ ਸ਼ਬਦ ਕਿੱਥੇ ਸੀ? ਅਸੀਂ ਸਾਂਸੀ ਸਮਝਦੇ ਹਾਂ ਜਿਹਨੇ ਸਾਡੇ ਘਰਾਂ 'ਚ ਚੌਂਕੀਦਾਰ ਇੱਧਰ ਉੱਧਰ ਕਰਦੇ ਸਨ। ਦਰਅਸਲ ਲਫ਼ਜ਼ ਸਾਂਸੀ ਨਹੀਂ ਸੀ। ਮੈਂ ਪੜ੍ਹਿਆ ਬਕਾਇਦਾ, ਮੈਂ ਹਵਾ 'ਚ ਤੀਰ ਨਹੀਂ ਮਾਰਿਆ ਕਦੀ ਵੀ। ਤੁਸੀਂ ਵਿਦਵਾਨ ਬੜੇ ਬੈਠੇ ਹੋ, ਸਾਰੇ ਸਿਆਣੇ ਹੋ। ਹਵਾ 'ਚ ਗੱਲ ਕਰਕੇ ਮੈਂ ਤਾਂ ਸ਼ਬਦ ਸੀ ਸਾਹਸੀ। ਇਹ ਰਾਜੇ ਸਨ। ਸਾਹਸੀ ਦਾ ਮਤਲਬ ਦਲੇਰ, ਜੋਸ਼ੀਲੇ, ਉਦਮੀ, ਲੜਾਕੇ, ਬਲਵਾਨ, ਬੇਖੌਫ, ਜਿਨ੍ਹਾਂ ਨੂੰ ਭੈ ਹੀ ਨਹੀਂ ਸੀ ਕਿਸੇ ਦਾ, ਏਡੇ ਦਲੇਰ ਸਨ। ਇਹਨਾਂ ਦੇ ਨਾਂ ਦੇ ਨਾਲ ਜੁੜ ਗਿਆ ਸੀ ਰਾਜੇ ਸਾਹਸੀ, ਦਲੇਰ। ਫਿਰ ਇਹਨਾਂ ਨੇ ਸਾਡੇ ਵਾਂਗ ਕੁੜੀਆਂ ਕੜੀਆਂ ਨਚਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿੱਦਾਂ ਆਪਾਂ ਹੁਣ ਨਚਾਉਂਦੇ। ਸਾਰੇ ਨਹੀਂ, ਤੁਹਾਡੀ ਮੈਂ ਗੱਲ ਨਹੀਂ ਕਰਦਾ, ਪਰ ਜ਼ਿਆਦਾ ਤੇ ਇਸ ਪਾਸੇ ਆਪਾਂ ਤੁਰ ਪਏ ਨਾ। ਉਹ ਡਾਂਸਰਾਂ ਦੇ ਨਾਚ ਨੂਚ ਕਲੱਬਾਂ ਵਿੱਚ ਜਾਣ ਲੱਗ ਪਏ। ਫਿਰ ਉਹ ਦਾਰੂ ਸਿੱਕੇ ਦੇ ਸ਼ੌਕੀਨ ਹੋ ਗਏ। ਆਹਿਸਤਾ ਆਹਿਸਤਾ ਧੂਣੇ ਦੇ ਫਕੀਰ ਹੋ ਗਏ। ਸਾਧ ਬਣਦੇ ਨੇ ਧੂਣੇ ਦੇ ਫਕੀਰ। ਉਹ ਧੂਣੇ ਦੇ ਫਕੀਰ ਵੀ ਨਾ ਰਹੇ। ਹੋਇਆ ਕਿ ਜਦੋਂ ਸ਼ਸਤਰ ਚਲੇ ਗਏ ਹੱਥੋਂ, ਸਾਡੇ ਹੱਥਾਂ ਸ਼ਸਤਰ ਜਦੋਂ ਗਵਾਚ ਗਏ ਨਾ, ਡਿਸਆਰਮ ਕਰ ਦਿੱਤਾ ਜਾਂਦਾ, ਸ਼ਸਤਰਹੀਣ ਕਰ ਦਿੱਤਾ ਜਾਂਦਾ ਹੈ। ਜਦੋਂ ਸ਼ਸਤਰ ਖੋਲੇ, ਫਿਰ ਉਹ ਸਾਹਸੀਆਂ ਤੋਂ ਬਣ ਗਏ ਸਾਹਸੀ। ਹੁਣ ਸਾਹਸੀ ਸ਼ਬਦ ਅਸੀਂ ਕਿਸੇ ਬਹੁਤ ਜਿਹੜਾ ਥੱਲੇ ਦਾ ਸੀ ਨੂੰ ਆਪਾਂ ਸਮਝਣਾ। ਗੁਰੂ ਘਰ ਵਿੱਚ ਜਾਤ ਪਾਤ ਦਾ ਕੋਈ ਸਵਾਲ ਨਹੀਂ, ਪਰ ਸਾਡੇ ਪਿੰਡਾਂ ਥਾਵਾਂ 'ਚ ਬਹੁਤ ਵੱਡੀ ਗਿਣਤੀ 'ਚ ਰਹਿੰਦੇ ਨੇ।
ਉਹ ਚੌਂਕੀਦਾਰਾ ਕਰਦੇ ਨੇ, ਇੱਧਰ ਉੱਧਰ ਸੁਨੇਹਾ ਵਗੈਰਾ ਦਿੰਦੇ ਨੇ ਲੋਕਾਂ ਦੇ ਘਰਾਂ 'ਚ ਜਾ ਕੇ। ਉਹ ਰਜਵਾੜਿਆਂ ਤੋਂ ਬਣ ਗਏ ਸਾਹਸੀ ਨਹੀਂ ਰਹੇ, ਸਾਹਸੀ ਬਣ ਗਏ। ਪਾਤਸ਼ਾਹ ਨੇ ਆਖਿਆ ਇਹਨਾਂ ਨੂੰ ਕਾਮਯਾਬ ਰੱਖਣਾ ਹੈ, ਇਸ ਕਰਕੇ ਸਾਡੇ ਹੱਥਾਂ 'ਚ ਤੇਗਾਂ ਫੜਾਈਆਂ, ਭੁੱਲ ਨਾ ਜਾਈਏ। ਤੇ ਮੌਕੇ ਦੇ ਹਾਕਮਾਂ ਨੂੰ ਚੰਗਾ ਨਾ ਲੱਗਾ। ਹੁਣ ਤੁਸੀਂ ਐਵੇਂ ਰੋਸ਼ ਕਰੀ ਜਾਓ, ਇਤਿਹਾਸ ਅਸੀਂ ਵੇਖਦੇ ਨਹੀਂ। ਲਓ ਜੀ, ਸਾਨੂੰ ਹਿਮਾਚਲ ਵਾਲਿਆਂ ਕੁੱਟ ਦਿੱਤਾ ਆ ਕਿ ਬੀਬੀ ਕੰਗਣਾ ਰਣੌਤ ਬਣ ਗਈ, ਬੇੜਾ ਗਰ ਕਰਕੇ ਰੱਖਤਾ ਜਿਹਨੇ ਸਾਰਾ ਹੀ। ਤੇ ਤੁਸੀਂ ਗਿਲਾ ਨਾ ਕਰਿਆ ਕਰੋ, ਪਹਾੜੀਏ ਤੇ 14 ਜੰਗਾਂ ਲੜੀਆਂ, 17 ਸਾਲ ਗੁਰੂ ਘਰ ਨਾਲ ਲੜਦੇ ਰਹੇ ਨੇ, 17 ਸਾਲ। ਇਤਿਹਾਸ ਨੂੰ ਅਸੀਂ ਸਹੀ ਪ੍ਰਚਾਰ ਹੀ ਨਹੀਂ ਸਕੇ। ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਖੂਨ ਦੇ ਦਾਗ ਨਹੀਂ ਸਨ ਸੁੱਕੇ, ਤੇ ਸਾਰੇ ਭੰਗਾਣੀ ਪਿੰਡ 'ਚ ਗੁਰੂ ਕਲਗੀਧਰ ਪਾਤਸ਼ਾਹ ਨੂੰ ਆਣ ਕੇ ਪੈ ਗਏ ਸਨ। ਅਸੀਂ ਅੰਨੇ ਆ, ਅਸੀਂ ਸੋਚਦੇ ਨਹੀਂ ਉਸ ਪਾਸੇ। ਸੋਚੀਏ ਤੇ ਤਾਂ ਜੇ ਸਾਨੂੰ ਇਸ ਪਾਸੇ ਧਿਆਨ ਹੋਵੇ, ਅਸੀਂ ਜਾਗਰੂਕ ਹੋਈਏ। ਸਾਡਾ ਇਸ ਪਾਸੇ ਧਿਆਨ ਨਹੀਂ ਹੈ ਸੰਗਤ ਜੀ, ਖਿਮਾ ਕਰਨਾ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਬਹੁ ਗਿਣਤੀ ਦਾ ਜੇ ਅਸੀਂ ਇਤਿਹਾਸ 'ਚ ਸਿੱਖਿਆ ਹੁੰਦਾ, 14 ਜੰਗਾਂ 'ਚ ਇੱਕ ਵੀ ਜੰਗ ਮੈਨੂੰ ਐਸੀ ਦੱਸ ਦਿਓ ਜਿੱਥੇ 22 ਧਾਰ ਦੇ ਰਾਜੇ ਗੁਰੂ ਕਲਗੀਧਰ ਪਾਤਸ਼ਾਹ ਦੇ ਗੱਲ ਨਾ ਪਏ ਹੋਣ। ਇੱਕ ਵੀ ਦੱਸ ਦਿਓ ਮੈਨੂੰ। ਅਸੀਂ ਅੱਜ ਵੀ ਲੰਗਰ ਲੈ ਕੇ ਉਧਰ ਨੂੰ ਤੁਰ ਪੈਂਦੇ ਹਾਂ। ਸਾਡੇ ਭਰਾ, ਮੈਂ ਮੰਨਦਾ ਹਾਂ ਸਾਰੇ ਮਾੜੇ ਨਹੀਂ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਕਦੀ ਵੀ ਸਾਡੇ ਨਾਲ ਵਫਾ ਨਹੀਂ ਕੀਤੀ, ਤੇ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਕਿਸੇ ਨੇ ਕਰਨੀ ਨਹੀਂ ਜੀ। ਇਹਨਾਂ ਰਾਜਿਆਂ ਆਖਿਆ, ਕਹਿਣ ਲੱਗਾ ਉਹ ਵੱਖਰਾ ਹੀ ਢੌਂਗ ਜ਼ਹਿਰ ਚਾ ਕੇ ਬਹਿ ਗਿਆ ਗੁਰੂ। ਹੁਣ ਇਹਨੂੰ ਖਤਮ ਕਰੀਏ। ਕਿਸੇ ਕੌਮ ਨੂੰ ਖਤਮ ਕਰਨਾ ਹੈ ਤਾਂ ਉਹਦੇ ਗਾਤਰੇ ਸ੍ਰੀ ਸਾਹਿਬ ਖਤਮ ਕਰ ਦਿਓ। ਸਭ ਤੋਂ ਪਹਿਲਾਂ ਸ਼ਸਤਰਹੀਨ ਕਰ ਦਿਓ, ਬਾਅਦ ਵਿੱਚ ਉਹਨੂੰ ਕੇਸਾਂ ਤੋਂ ਰਹਿਤ ਕਰ ਦਿਓ, ਉਹਦਾ ਸੱਭਿਆਚਾਰ ਉਹਦੇ ਕੋਲ ਖੋਲੋ, ਮਾਰਨ ਦੀ ਲੋੜ ਹੀ ਨਹੀਂ, ਆਪੇ ਮਰ। ਐਜੂਕੇਸ਼ਨ ਸਿਸਟਮ ਬਰਬਾਦ ਕਰ ਦਿਓ। ਇੱਥੇ ਐਜੂਕੇਸ਼ਨ ਸਿਸਟਮ ਹੈਗਾ ਨਾ ਤੁਹਾਡਾ, ਠੀਕ, ਬੱਚੇ ਕਿਟਕਿੜੇ ਅਹੁਦਿਆਂ ਤੇ, ਮੇਰੀਆਂ ਧੀਆਂ ਕੋ ਡਾਕਟਰ, ਕੋ ਇੰਜੀਨੀਅਰ, ਕੋ ਕੁਛ, ਮਨ ਖੁਸ਼ ਹੋ ਜਾਂਦਾ ਹੈ। ਬਾਣੀ ਵਿੱਚ ਵੀ ਹਨ, ਬਾਣੀ ਵੀ ਪੂਰੀ ਆਉਂਦੀ ਹੈ। ਕੋਈ ਕਹਿੰਦਾ ਜੀ ਇਹਨੂੰ 5 ਬਾਣੀਆਂ ਕੰਠ ਹੈ, ਕੋਈ ਕਹਿੰਦਾ 7 ਕੰਠ ਹੈ, ਕੋਈ ਕਹਿੰਦਾ 14 ਕੰਠ ਹੈ। ਮੇਰੇ ਵਰਗੇ ਨੂੰ ਸ਼ਰਮ ਆ ਜਾਂਦੀ ਹੈ। ਅਸੀਂ ਕਿਹੜੀ ਗੱਲ ਦੀਆਂ ਡੀਂਗਾਂ ਮਾਰਦੇ ਹਾਂ ਬਈ? ਇਹਨਾਂ ਬੱਚਿਆਂ ਦੇ ਸਾਹਮਣੇ ਆਪਾਂ ਬੌਣੇ ਲੱਗਦੇ ਹਾਂ। ਉਹਨਾਂ ਆਖਿਆ ਡਿਸਆਰਮ ਕਰ ਦਿਓ, ਇਹਨਾਂ ਦੇ ਸ਼ਸਤਰ ਹੀ ਖੋਲੋ। ਸ਼ਸਤਰ ਖੋਹਣ ਵਾਸਤੇ ਇੱਕ ਕਿਲਾ ਸੀ ਜਿੱਥੇ ਸ਼ਸਤਰ ਬਣਦੇ ਸਨ। ਸ਼ਸਤਰ ਕੇ ਅਧੀਨ ਹੈ ਰਾਜ। ਮੈਂ ਬੇਨਤੀ ਕਰਦਾ, ਆਹ ਸਜਾਵਟ ਥੋੜੀ ਸਜਾਈ ਹੈ ਗੁਰੂ ਮਹਾਰਾਜ ਦੇ ਅੱਗੇ, ਅੱਜ ਬੜਾ ਕਿੰਤੂ ਕੀਤਾ ਜਾਂਦਾ। ਮਾਲਾ ਦੀ ਰਾਖੀ ਕਰਨ ਵਾਸਤੇ ਤੇਗ ਫੜਾਈ। ਇਹ ਸ਼ਸਤਰ ਸ਼ੋ ਪੀਸ ਨਹੀਂ ਹਨ। ਤਾਬੇ ਬੈਠਾ ਸਿੰਘ ਵੀ ਜੇਕਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਜ਼ਮਤ ਨੂੰ ਹੱਥ ਪਾਉਣ ਦਾ ਯਤਨ ਕਰਦਾ ਹੈ, ਤੇ ਸ਼ਸਤਰ ਜੇ ਉਹਦੇ ਕੋਲ ਨਹੀਂ ਤੇ ਇੱਥੋਂ ਫੜ ਕੇ ਉਹਦਾ ਫਾਹ ਵੱਢ ਕੇ ਰੱਖ ਦੇਵੇ। ਉਹਨਾਂ ਆਖਿਆ ਇਹਨਾਂ ਦੇ ਸ਼ਸਤਰ ਹੀ ਬਰਬਾਦ ਕਰ ਦਿਓ, ਲੋਹਗੜ੍ਹ ਦਾ ਕਿਲਾ ਹੀ ਬਰਬਾਦ ਕਰ ਦਿਓ। ਹੁਣ ਲੋਹਗੜ੍ਹ ਦੇ ਕਿਲੇ ਨੂੰ ਢਾਉਣ ਵਾਸਤੇ ਇਹ ਰਾਜੇ ਨੇ ਇੱਕ ਮੀਟਿੰਗ ਕੀਤੀ। ਰਾਜੇ ਕੇਸਰੀ ਚੰਦ ਦੀ, ਇਹ ਤੁਸਾਂ ਮਜਬੂਨ ਬੜੀ ਵਾਰੀ ਸਰਵਣ ਕੀਤਾ ਹੈ। ਮੈਂ ਥੋੜਾ ਜਿਹਾ ਦੀ ਡੀਪਲੀ ਲੈ ਕੇ ਤੁਹਾਨੂੰ ਅੱਜ ਚੱਲਦਾ। ਦਰਅਸਲ ਹੋਇਆ ਕੀ, ਘਟਨਾਕ੍ਰਮ ਕੀ ਹੋਇਆ ਸੀ। ਉਹਨਾਂ ਕਹਾ ਹਾਥੀ ਨੂੰ ਪਿਆਓ ਸ਼ਰਾਬ। ਇਹ ਸਾਰੀ ਆਪਾਂ ਕਥਾ ਜਾਣਦੇ ਹਾਂ, ਪਰ ਮੈਂ ਥੋੜਾ ਜਿਹਾ ਦੇ ਹੋਰ ਬਰੀਕੀ ਵਿੱਚ ਲੈ ਕੇ ਤੁਹਾਡੇ ਨਾਲ ਸਾਂਝ ਪਾਉਣੀ ਲੋਚਦਾ ਹਾਂ। ਮੱਥੇ ਤੇ ਤਵੀਆਂ ਬੰਨ੍ਹ ਦਿਓ, ਐਨ ਇਹਦੀ ਸੋਨੇ ਦੇ ਨਾਲ ਸੈਫ ਬੰਨ੍ਹ ਦਿਓ। ਉਹ ਖੰਡੇ ਵਾਂਗ ਹੁੰਦੀ ਹੈ ਸਿੱਧੀ। ਜਦੋਂ ਖੰਡਾ ਇਹ ਸ਼ਰਾਬੀ ਹੋਇਆ ਹਾਥੀ ਜਾ ਕੇ ਲੋਹਗੜ੍ਹ ਦੇ ਦਰਵਾਜ਼ੇ ਨੂੰ ਟੱਕਰ ਮਾਰੇਗਾ, ਬਾਕੀ ਸੈਨਾ ਜਿਹੜੀ ਆ ਬਾਕੀ ਕਿਲਿਆਂ ਦੇ ਉੱਤੇ ਕਬਜ਼ਾ ਕਰ ਲਵੇਗੀ। ਕੋਈ ਕੇਸਗੜ੍ਹ ਦੇ ਉੱਤੇ ਕਬਜ਼ਾ ਕਰੇਗੀ, ਕੋਈ ਹੋਲਗੜ੍ਹ ਦੇ ਉੱਤੇ ਕਬਜ਼ਾ ਕਰੇਗੀ, ਕੋਈ ਕਿਸੇ ਦੇ ਕਬਜ਼ਾ ਕਰੇਗੀ, ਕੋਈ ਆਨੰਦਗੜ੍ਹ ਦੇ ਕਿਲੇ ਦੇ ਉੱਤੇ ਕਬਜ਼ਾ ਕਰੇਗੀ, ਨਰਮੋਹਗੜ੍ਹ ਦੇ ਉੱਤੇ ਕਬਜ਼ਾ ਕਰੇਗੀ। ਜੇ ਕਿਲੇ ਖੋਲੇ ਤੇ ਗੁਰੂ ਗਿਆ, ਗੁਰੂ ਦੀ ਫੌਜ ਗਈ। ਖੁਫੀਆ ਤੰਤਰ ਗੁਰੂ ਦਰਬਾਰ ਦਾ ਉਦੋਂ ਬੜਾ ਵੱਡਾ ਸੀ। ਖੁਫੀਆ ਤੰਤਰ ਨੂੰ ਪਤਾ ਲੱਗ ਗਿਆ, ਜਿਹਨੂੰ ਅੱਜ ਦੀ ਭਾਸ਼ਾ 'ਚ ਆਪਾਂ CID ਕਹਿੰਦੇ ਹਾਂ। ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਬੜੀਆਂ ਏਜੰਸੀਆਂ ਹਰ ਮੁਲਕ ਦੇ ਸਰਕਾਰ ਨੇ ਬਣਾਈਆਂ ਹੋਈਆਂ। ਖੁਫੀਆ ਤੰਤਰ ਨੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਆਣ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਰਾਜਿਆਂ ਦੀ ਆ ਸਕੀਮ ਹੈ, ਹਾਥੀ ਨੂੰ ਸ਼ਰਾਬ ਪਿਆਈ ਜਾਣੀ ਹੈ। ਟ੍ਰੇਨਡ ਹਾਥੀ ਹੈ, ਹਜ਼ਾਰਾਂ ਲੀਟਰ ਸ਼ਰਾਬ ਪਿਆਈ ਜਾਣੀ ਹੈ। ਅੱਗੇ ਲਾ ਕੇ ਪਿੱਛੇ ਰਾਜੇ ਆਉਣਾ, ਉਹਨਾਂ ਦਰਵਾਜ਼ੇ ਦੇ ਨਾਲ ਟੱਕਰ ਮਾਰ ਕੇ ਦਰਵਾਜ਼ਾ ਤੋੜ ਦਿੱਤਾ ਹੈ, ਤੇ ਸਮਝ ਲਓ ਕਿਲੇ ਦਾ ਡਿਫੈਂਸ ਟੁੱਟ ਗਿਆ। ਇਹਨਾਂ ਨੇ ਅੰਦਰ ਆ ਜਾਣਾ। ਸੱਚੇ ਪਾਤਸ਼ਾਹ ਮੁਸਕਰਾਏ, ਕਹਿਣ ਲੱਗੇ ਫਿਰ ਕੀ ਹੋਇਆ? ਜੇ ਉਹਨਾਂ ਨੇ ਕਿ ਟੱਕਰ ਮਾਰਨੀ ਹੈ ਤਾਂ ਫਿਰ ਕੀ ਹੋਇਆ? ਹੁਣ ਇੱਥੇ ਪ੍ਰੀਖਿਆ ਹੋਣੀ ਹੈ। ਗੁਰੂ ਬਾਬੇ ਦੇ ਦਰ ਦੇ ਸੇਵਾਦਾਰ ਅਸੀਂ ਸਾਰੇ ਹਾਂ। ਕਈ ਇਹ ਗੱਲ ਕਹਿੰਦੇ ਨੇ ਕਿ ਅੰਮ੍ਰਿਤ ਦੀ ਲੋੜ ਨਹੀਂ, ਮਨ ਸਾਫ਼ ਹੋਣਾ ਚਾਹੀਦਾ। ਉਹਨਾਂ ਨੂੰ ਆਪਾਂ ਸਹਿਜ ਧਾਰਿਆਂ ਦੀ ਗਿਣਤੀ ਵਿੱਚ ਗਿਣ ਲੈਂਦੇ ਹਾਂ। ਮਹੰਤ ਬੰਤ ਬਹੁਤ ਸਨ। ਉਹਨਾਂ ਆਖਿਆ ਠੀਕ ਹੈ। ਪਾਤਸ਼ਾਹ ਨੇ ਆਖਿਆ ਕੋਈ ਘਬਰਾਉਣ ਦੀ ਲੋੜ ਨਹੀਂ। ਜੇ ਰਾਜਿਆਂ ਦੇ ਕੋਲ ਹਾਥੀ ਹੈ ਤੇ ਹਾਥੀ ਸਾਡੇ ਕੋਲ ਵੀ ਹੈਗਾ। ਪਾਤਸ਼ਾਹ ਨੇ ਹਾਥੀ ਦੀ ਸਿਫਤ ਕੀਤੀ, ਤੁਸੀਂ ਸਾਰੇ ਜਾਣਦੇ ਹੋ। ਉਹ ਕੌਣ ਸੀ?
ਮਜੀਠੇ ਦੇ ਰਹਿਣ ਵਾਲਾ ਦੂਨੀ ਚੰਦ ਮਸੰਦ। ਜਦੋਂ ਉਹਨੂੰ ਪਤਾ ਲੱਗਾ, ਉਹਨੇ ਆਣ ਕੇ ਜਦੋਂ ਦਰਬਾਰ ਵੱਲ ਤੁਰਿਆ ਆ ਰਿਹਾ ਤੇ ਪਾਤਸ਼ਾਹ ਨੇ ਆਖਿਆ ਸਾਡਾ ਹਾਥੀ ਤੇ ਉਹ ਆ ਰਿਹਾ 7 ਮਣ ਪੱਕਾ ਉਹਦਾ ਭਾਰ ਦੱਸਿਆ, 16 ਕਿਲੋ ਦਾ ਮਣ ਕੱਚਾ ਹੁੰਦਾ ਹੈ ਤੇ 40 ਕਿਲੋ ਦਾ ਮਣ ਪੱਕਾ ਹੁੰਦਾ। ਆਪਾਂ ਸਾਰੇ ਜਾਣਦੇ ਹਾਂ, ਪਿੰਡੂ ਬੰਦੇ ਹਾਂ। ਤੇ ਸੱਤੂ ਚੌਕਾ 28 2 ਕੁਇੰਟਲ ਤੇ 80 ਕਿਲੋ ਭਾਰ ਬਣਦਾ। ਜਵਾਨ ਵੀ ਬੜਾ ਸੀ, ਤਗੜਾ ਬੜਾ ਸੀ, ਰਾਸ਼ਨ ਬੜਾ ਛਕਦਾ ਸੀ। ਇਹ ਨਹੀਂ ਜਿਹੜਾ ਸਰੀਰ ਕਰਕੇ ਬਹੁਤ ਵੱਡਾ ਹੋਵੇਗਾ ਉਹ ਦਲੇਰ ਵੀ ਓਡਾ ਹੀ ਹੋਵੇਗਾ, ਤੇ ਇਹ ਨਹੀਂ ਜਿਹੜਾ ਸਰੀਰ ਕਰਕੇ ਛੋਟਾ ਹੋਵੇਗਾ ਉਹ ਕਮਜ਼ੋਰ ਹੋਵੇਗਾ, ਉਹ ਦਲੇਰ ਨਹੀਂ ਹੋਵੇਗਾ। ਹੋ ਸਕਦਾ ਬਹੁਤ ਵੱਡਾ ਦਲੇਰ ਹੋਵੇ। ਪਾਤਸ਼ਾਹ ਨੇ ਜਦੋਂ ਉਂਗਲ ਕੀਤੀ ਕੋਲ ਆਇਆ, ਮੈਂ ਜਲਦੀ ਜਲਦੀ 2 ਰਚਨਾਵਾਂ ਕਹਿਣ ਲੱਗਾ ਢਾਡੀ ਸਿੰਘਾਂ ਪਾਸੋਂ। ਉਹਨੇ ਆਣ ਕੇ ਆਖਿਆ ਮਹਾਰਾਜ ਤੁਸੀਂ ਇਸ਼ਾਰਾ ਕਰ ਰਹੇ ਸੀ, ਮੈਨੂੰ ਯਾਦ ਕਰ ਰਹੇ ਸੀ? ਪਾਤਸ਼ਾਹ ਨੇ ਆਖਿਆ ਹਾਂ ਦੂਨੀ ਚੰਦ ਜੀ, ਆਹ ਮਸਲਾ ਹੈ ਤੇ ਕੱਲ ਤੇਰਾ ਹਾਥੀ ਦੇ ਨਾਲ ਯੁੱਧ ਹੋਣਾ। ਕਹਿੰਦਾ ਫਿਰ ਕੀ ਹੋਇਆ ਮਹਾਰਾਜ ਨੇ? ਕਿ ਹਾਥੀ ਨੇ ਵੇਖੇ ਲੰਬੀ ਚੌੜੀ ਵਾਰਤਾ, ਮੈਂ ਇੱਥੇ ਤੁਹਾਡਾ ਸਮਾਂ ਨਹੀਂ ਲੈਣਾ, ਤੁਸੀਂ ਮੈਨੂੰ ਇਜਾਜ਼ਤ ਦਿਓ ਮੈਂ ਤਿਆਰੀ ਕਰਾਂ। ਉਹਨਾਂ ਆਖਿਆ ਹਾਂ ਕਰੋ। ਉਹ ਪਹਿਲਾਂ ਤਾਂ ਸਿੰਘਾਂ ਲੱਗਿਆ, ਕਦੀ ਕਿਸੇ ਵੱਲ ਜਾਵੇ ਕਦੀ ਕਿਸੇ ਵੱਲ ਜਾਵੇ। ਜਦੋਂ ਇਧਰੋਂ ਉਹਦੀ ਜਾਨ ਨਾ ਛੁੱਟੀ, ਉਹਨੇ ਆਖਿਆ ਗੱਲ ਨਹੀਂ ਬਣਨੀ। ਹੁਣ ਉਹਨੇ ਮਸੰਦ ਇਕੱਠੇ ਕੀਤੇ। ਕਹਿੰਦਾ ਮਸੰਦੋ ਗੱਲ ਸੁਣੋ, ਉਹਨੇ ਝੂਠ ਬੋਲਿਆ। ਗੁਰੂ ਸਾਹਿਬ ਨੇ ਮੈਨੂੰ ਸੱਦਿਆ ਸੀ, ਕੱਲ ਕਰਨੀ ਰਾਜਿਆਂ ਚੜ੍ਹਾਈ, ਤੇ ਸੱਚੇ ਪਾਤਸ਼ਾਹ ਨੇ ਆਖਿਆ ਕੱਲ ਮਸੰਦ ਅੱਗੇ ਲੱਗਣਗੇ। ਲਾਉਣਾ ਤੇ ਇਹਨੂੰ ਸੀ ਇਕੱਲੇ ਨੂੰ, ਉਹਨੇ ਸਾਰੇ ਗੰਢ ਲਏ। ਕਹਿੰਦਾ ਕੱਲ ਆਉਣੀ ਸਾਡੀ ਵਾਰੀ, ਤੇ ਦੁਹਾਈ ਰੱਬ ਦੀ, ਹਾਥੀ ਨਾਲ ਬੰਦਾ ਤੇ ਲੜ ਨਹੀਂ ਨਾ ਸਕਦਾ, ਫਿਰ ਲੜਨਾ ਬੜਾ ਔਖਾ ਹੈ। ਕੋਈ ਸਕੀਮ ਬਣਾਓ ਤੇ ਅਸੀਂ ਇੱਥੋਂ ਚੱਲੀਏ। ਇਹ ਉੱਥੇ ਬਾਬਾ ਸੀ ਇੱਕ ਬੈਠਾ ਬਜ਼ੁਰਗ, ਉਹਦਾ ਨਾਂ ਇਤਿਹਾਸ ਦੇ ਪੰਨਿਆਂ 'ਚ ਆਉਂਦਾ ਬਾਬਾ ਪ੍ਰਤਾਪ ਸਿੰਘ ਜੀ। ਕਹਿ ਲਗੇ ਬਾਬਾ ਤੂੰ ਬੋਲ। ਸਿਆਣੇ ਕਹਿੰਦੇ ਕੋਈ ਜੰਜੇ ਜਾਣ ਲੱਗਾ, ਬਾਬੇ ਨੂੰ ਸੰਦੂਕ ਵਿੱਚ ਬੰਦ ਕਰਕੇ ਲੈ ਗਿਆ ਸੀ। ਕਰਾਮਾਤ ਬੜੀ ਹੁੰਦੀ ਬਾਬਿਆਂ 'ਚ, ਸਿਆਣੀ ਗੱਲ ਕਰਦੇ ਨੇ ਕੁਝ ਕਰ। ਬਾਬੇ ਨੇ ਆਖਿਆ ਇੱਕ ਸਕੀਮ ਹੈਗੀ ਸਾਡੀ ਜਾਨ ਬਚ ਸਕਦੀ। ਕਹਿਣ ਲੱਗੇ ਕਿਹੜੀ? ਕਹਿੰਦੇ ਸਕੀਮ ਇਹ ਕਿ ਸਾਡੇ 'ਚ ਕੋਈ ਮਰ ਜਾਵੇ। ਜਦੋਂ ਕੋਈ ਮਰ ਗਿਆ ਅਸੀਂ ਸੰਸਕਾਰ ਦੇ ਬਹਾਨੇ ਬਾਹਰ ਜਾਵਾਂਗੇ ਤੇ ਗੱਲ ਮੁੱਕੀ, ਫੇਰ ਕਿਹਨੇ ਕਿਲੇ ਦੇ ਚਾਉਣਾ? ਦੂਨੀ ਚੰਦ ਨੇ ਆਖਿਆ, ਕਹਿਣ ਲੱਗੇ ਬਾਬਾ ਜੇ ਮਰਨਾ ਹੁੰਦਾ ਤੇ ਹਾਥੀ ਨਾਲ ਲੜ ਕੇ ਨਾ ਮਰ ਜਾਂਦੇ, ਮਰਨਾ ਕਿਤੇ ਸੌਖਾ। ਉਹ ਕਹਿੰਦਾ ਮੈਂ ਕਦੋਂ ਨਾ ਸੱਚੀ ਮਰੋ, ਝੂਠ ਮੂਠ ਦਾ ਮਰ ਜਾਓ। ਅਸੀਂ ਆਖਿਆ ਕਿ ਬੰਦਾ ਮਰ ਗਿਆ, ਸੰਸਕਾਰ ਕਰਨ ਵਾਸਤੇ ਚੱਲੇ ਆ, ਤੇ ਇੱਕ ਵਾਰੀ ਬੰਦੇ ਲੈ ਕੇ ਬਾਹਰ ਚੱਲ ਗਏ ਤੇ ਫੇਰ ਕਿਹਨੇ ਕਾਬੂ ਹੋਣਾ? ਹੁਣ ਝੂਠਾ ਮੂਠਾ ਵੀ ਮਰਨ ਵਾਸਤੇ ਕੋਈ ਤਿਆਰ ਨਾ ਹੋਵੇ ਸੰਗਤ ਜੀ। ਸੱਚ ਤੇ ਕੀ ਮਰਨਾ ਸੀ ਕਿਸੇ ਨੇ, ਉਦਾਂ ਵੀ ਮੌਤ ਨੂੰ ਗਲੇ ਲਵਾਉਣ ਵਾਸਤੇ ਝੂਠਾ ਮਰਨ ਵਾਸਤੇ ਵੀ ਕੋਈ ਤਿਆਰ ਨਾ ਹੋਵੇ। ਜਦ ਤਿਆਰ ਕੋਈ ਨਾ ਹੋਇਆ, ਦੂਨੀ ਚੰਦ ਨੇ ਆਖਿਆ ਕਹਿੰਦਾ ਮਰ ਤੇ ਮੈਂ ਵੀ ਜਾਵਾਂ, ਪਰ ਮੇਰਾ ਵਜਨ ਬੜਾ, ਮੇਰਾ ਭਾਰ ਨਹੀਂ ਤੁਹਾਡੇ ਕੋਲ ਚੁੱਕਿਆ ਜਾਣਾ, ਫੱਟਾ ਟੁੱਟ ਜਾਣਾ ਹੈ। ਹੁਣ ਕਿਹੜਾ ਮਰੇ? ਤੇ ਦੂਨੀ ਚੰਦ ਦਾ ਰੋਹ ਬੜਾ ਸੀ। ਕਹਿੰਦਾ ਜਿਹੜਾ ਬੋਲੇ ਉਹ ਕੁੰਡਾ ਖੋਲੇ, ਬਾਬਾ ਤੂੰ ਮਾਰ। ਕਹਿੰਦਾ ਮੈਂ ਕੋ ਮਾਰਾਂ ਬਈ? ਕਹਿੰਦੇ ਨਾ ਮਾਰ, ਸਵੇਰੇ ਹਾਥੀ ਮਾਰ ਦੂਗਾ। ਲਓ ਜੀ ਹੁਣ ਗੁਰੂ ਦੇ ਸਿੱਖ ਜਿਹੜੇ ਸਨ, ਰਹਿੰਦੇ ਬਾਣਿਆਂ 'ਚ ਸਨ, ਬੜੀ ਮਾਲਾ ਫੇਰਦੇ ਸਨ, ਬੜਾ ਸਿਮਰਨ ਕਰਦੇ ਸਨ, ਵੇਖੋ ਵੇਖੀ, ਪਰ ਗੁਰੂ ਦੇ ਉੱਤੇ ਕਿੰਨਾ ਕੁ ਭਰੋਸਾ ਸੀ। ਉਹਨੇ ਆਖਿਆ ਸਵੇਰੇ ਹਾਥੀ ਮਾਰ ਦੇਗਾ। ਬਾਬਾ ਮਰਦੇ ਜੇ ਦਿਲ ਨਾਲ ਸੋਚ ਕੇ ਕਹਿੰਦਾ ਜੇ ਹੁਣ ਨਾ ਮਰਿਆ ਝੂਠਾ ਮੂਠਾ ਸਵੇਰੇ ਹਾਥੀ ਨੇ ਮਾਰ ਦੇਣਾ। ਕਹਿੰਦਾ ਫਿਰ ਮੈਂ ਹੀ ਮਰ ਜਾਣਾ, ਪਰ ਤੁਸੀਂ ਸਾਂਭ ਲਿਓ। ਕਹਿੰਦੇ ਬਸ ਤੂੰ ਘੇਸ ਵੱਟ ਕੇ ਫੱਟੇ ਦੇ ਉੱਤੇ ਪੈ ਜਾ, ਬਾਕੀ ਅਸੀਂ ਜਾਣੀਏ ਸਾਡਾ ਕੰਮ। ਲਓ ਜੀ ਇਹ ਬਾਬਾ ਫੱਟੇ ਦੇ ਉੱਤੇ ਪੈ ਗਿਆ ਲੰਬਾ। ਕਿਸੇ ਨੇ ਆਣ ਕੇ ਉੱਤੇ ਪਾਤਾ ਦੇ ਖੱਫਣ, ਮੋਢਿਆਂ ਦੇ ਉੱਤੇ ਚੁੱਕ ਲਈ, ਅਰਥੀ ਬਬਾਨ ਚੁੱਕ ਲਿਆ ਤੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਣ ਲੱਗੇ ਕਿ ਗੁਰੂ ਸਾਹਿਬ ਰੋਕਣਗੇ। ਅਕਸਰ ਬੰਦਾ ਮਰ ਗਿਆ, ਸੰਸਕਾਰ ਕਰਕੇ ਆਏ ਤੇ ਕਿਲੇ ਤੋਂ ਬਾਹਰ ਗਏ ਤੇ ਫਿਰ ਕਿਹਨੇ ਕਾਬੂ ਹੋਣਾ? ਮੋਢੇ ਤੇ ਚੁੱਕੇ ਜਾ ਰਹੇ ਨੇ, ਬਾਬਾ ਘੇਸ ਵੱਟ ਕੇ ਪਿਆ। ਹੁਣ ਜਾਣੀ ਜਾਣ ਪਾਤਸ਼ਾਹ ਆਪਣੇ ਮਹੱਲਾਂ 'ਚੋਂ ਬਾਹਰ ਆਏ ਨੇ। ਉਹਨਾਂ ਨੂੰ ਪਤਾ ਸੀ ਅੱਜ ਸਿੰਘਾਂ ਨੇ ਇੱਕ ਨਾਟਕ ਖੇਡਿਆ ਸਾਡੇ ਨਾਲ, ਤੇ ਇਹਨਾਂ ਦੇ ਨਾਟਕ ਦਾ ਪਰਦਾਫਾਸ਼ ਤੇ ਕਰਨਾ ਹੀ ਚਾਹੀਦਾ ਨਾ। ਸੱਚੇ ਪਾਤਸ਼ਾਹ ਜਦੋਂ ਆ ਰਹੇ ਸਨ, ਦੂਨੀ ਚੰਦ ਨੇ ਬਾਬੇ ਦੇ ਕੰਨ 'ਚ ਆਖਿਆ ਬਾਬਾ ਕਿਤੇ ਪੈਰ ਨਾ ਹਿਲਾ ਦੀ, ਸੱਚੇ ਪਾਤਸ਼ਾਹ ਆ ਰਹੀ। ਬਸ ਆਹ ਪੜਾ ਸੀ ਪਾਰ ਕਰਕੇ ਫਿਰ ਕਿਨੇ ਕਾਬੂ ਹੋਣਾ? ਕਹਿੰਦਾ ਚਿੰਤਾ ਨਾ ਕਰੋ, ਮੈਂ ਸਾਹ ਹੀ ਨਹੀਂ ਲੈਂਦਾ ਉਹਨਾਂ ਦੇ। ਇਹ ਪੱਕੀ ਪਕਾਲੀ। ਅੱਗੇ ਸੱਚੇ ਪਾਤਸ਼ਾਹ ਆਪ ਆ ਗਏ, ਬਬਾਨ ਰੋਕ ਕੇ ਹਜੂਰ ਨੇ ਇਹਨਾਂ ਦੇ ਉੱਤੇ ਕੀ ਸਵਾਲ ਕੀਤਾ ਮੇਰੇ ਨਾਲ ਦੇ ਸਾਥੀ ਤੁਹਾਡੇ ਨਾਲ ਸਾਂਝਾ ਕਰ ਰਹੇ ਨੇ। ਸਰਨ ਕਰੋ ਸਾਧ ਸੰਗਤ। ਏਕੀ ਸਿੰਘੋ ਅੱਜ ਵਰਤਿਆ ਏ ਪਾਣਾ ਜੀ, ਏਕੀ ਸਿੰਘੋ ਅੱਜ ਵਰਤਿਆ ਏ ਪਾਣਾ ਜੀ। ਕਿਹੜਾ ਸਿੰਘ ਅੱਜ
ਕਰ ਗਿਆ ਚਲਾਣਾ ਜੀ, ਕਿਹੜਾ ਸਿੰਘ ਅੱਜ ਕਰ ਗਿਆ ਚਲਾਣਾ ਜੀ। ਉਹ ਇੱਕ ਸਿੰਘ ਹੱਥ ਜੋੜ ਕੇ ਸੁਣਾਈ ਜੀ, ਇੱਕ ਸਿੰਘ ਅੱਗੋਂ ਹੱਥ ਜੋੜ ਕੇ ਸੁਣਾਈ ਜੀ, ਸੰਗਤ ਹੈ ਜਿਹੜੀ ਮਾਲ ਵਿੱਚੋਂ ਆਈ ਜੀ, ਸੰਗਤ ਹੈ ਜਿਹੜੀ ਮਾਲ ਵਿੱਚੋਂ ਆਈ ਜੀ। ਹੋਏ ਉਹਨਾਂ ਵਿੱਚੋਂ ਇੱਕ ਕਰ ਗਿਆ ਚੜਾਈ ਜੀ, ਉਹਨਾਂ ਵਿੱਚੋਂ ਇੱਕ ਕਰ ਗਿਆ ਚੜਾਈ ਜੀ, ਸੰਗਤ ਬਿਬਾਨ ਲੈ ਕੇ ਉਹਦਾ ਆਈ ਜੀ, ਸੰਗਤ ਬਿਬਾਨ ਲੈ ਕੇ ਉਹਦਾ ਆਈ ਜੀ। ਪਾਤਸ਼ਾਹ ਨੇ ਆਖਿਆ ਆ ਕੀ ਭਾਣਾ ਵਾਪਰ ਗਿਆ। ਤੇ ਇੱਕ ਸਿੱਖ ਨੇ ਹੱਥ ਜੋੜ ਕੇ ਆਖਿਆ, ਕਹਿੰਦਾ ਮਹਾਰਾਜ ਭਾਣਾ ਕਾਹਦਾ ਵਾਪਰਨਾ, ਜਿਹੜੀ ਮਾਲਵੇ ਤੋਂ ਸੰਗਤ ਆਈ ਸੀ ਨਾ। ਕਹਿੰਦੇ ਹਾਂ। ਕਹਿੰਦੇ ਉਹਨਾਂ 'ਚ ਇੱਕ ਬਾਬਾ ਸੀ ਬਿਮਾਰ ਬੜੇ ਚਿਰ ਦਾ, ਬੜੇ ਚਿਰ ਦਾ ਬਿਮਾਰ ਸੀ ਤੇ ਉਹ ਪ੍ਰਾਣ ਤੇ ਆ ਗਿਆ, ਉਹ ਮਰ ਗਿਆ ਸੀ, ਬਬਾਨ ਲੈ ਕੇ ਉਹਦਾ ਆਏ ਆ। ਸੱਚੇ ਪਾਤਸ਼ਾਹ ਨੇ ਆਖਿਆ ਦੱਸੋ ਕਿਹੜਾ ਸਿੰਘ ਚੜ੍ਹਾਈ ਕਰ ਗਿਆ ਵੀ ਸਾਨੂੰ ਵੀ ਪਤਾ ਲੱਗੇ। ਪਾਤਸ਼ਾਹ ਜਦੋਂ ਗਾਂਹ ਹੋ ਕੇ ਖੱਫਣ ਲੱਗੇ ਨਾ ਲਾਂਭੇ ਕਰਨ ਚਿਹਰੇ ਤੋਂ, ਤੇ ਦੂਨੀ ਚੰਦ ਨੇ ਦੋਵੇਂ ਦਸਤੇ ਮੁਬਾਰਕ ਫੜ ਲਏ। ਇਤਿਹਾਸ 'ਚ ਦਰਜ ਹੈ, ਦੋਵੇਂ ਦਸਤੇ ਮੁਬਾਰਕ ਫੜ ਲਏ, ਦੋਵੇਂ ਹਜ਼ੂਰ ਦੇ ਹੱਥ ਫੜ ਲਏ। ਕਹਿੰਦਾ ਮਹਾਰਾਜ ਛੱਡੋ, ਤੁਸੀਂ ਮੁਰਦੇ ਦਾ ਮੂੰਹ ਜ਼ਰੂਰ ਵੇਖਣਾ। ਪਾਤਸ਼ਾਹ ਕਹਿੰਦੇ ਮਰਿਆ ਕੌਣ ਹੈ? ਕੌਣ ਹੈ ਕੌਣ ਹੈ? ਸਿੰਘ ਦਾ ਨਾਂ ਕੀ ਹੈ? ਕਹਿੰਦੇ ਜੀ ਬਾਬਾ ਪ੍ਰਤਾਪ ਸਿੰਘ ਮਰ ਗਏ। ਸੱਚੇ ਪਾਤਸ਼ਾਹ ਕਹਿੰਦੇ ਤੁਹਾਡਾ ਭਲਾ ਜੀ, ਬਾਬਾ ਪ੍ਰਤਾਪ ਸਿੰਘ ਮਰ ਗਏ? ਕਹਿੰਦਾ ਮਹਾਰਾਜ ਮਰ ਕਾਹਦਾ ਗਏ? ਮਰਨ ਤੋਂ ਪਹਿਲਾਂ ਮੈਨੂੰ ਕਹਿ ਗਿਆ ਮੇਰਾ ਸੰਸਕਾਰ ਮੇਰੇ ਪਿੰਡ ਜਾ ਕੇ ਕਰਿਓ, ਇੱਥੇ ਨਾ ਕਰਿਓ, ਅਸੀਂ ਸੰਸਕਾਰ ਕਰਨ ਵਾਸਤੇ ਚੱਲੇ ਹਾਂ। ਪਾਤਸ਼ਾਹ ਨੇ ਆਖਿਆ ਦੂਨੀ ਚੰਦਾ ਲੜਾਈ ਦੇ ਬੱਦਲ ਮੰਡਰਾ ਰਹੇ ਨੇ, ਸਵੇਰੇ ਯੁੱਧ ਹੋਣਾ। ਤੇ ਕਹਿੰਦਾ ਲੈ ਮੈਂ ਬੁੱਢੇ ਦੇ ਨਾਲ ਛੱਡ ਜਾਣਾ, ਅਸੀਂ ਰਾਤੋਂ ਰਾਤ ਹੀ ਝੁਲਸਾ ਕੇ ਨੂੰ ਫਿਰ ਵਾਪਸ ਆ ਜਾਣਾ। ਆਉਣਾ ਕਿੰਨੇ ਸੀ? ਪਾਤਸ਼ਾਹ ਨੇ ਆਖਿਆ ਬਾਬਾ ਪ੍ਰਤਾਪ ਸਿੰਘ ਹੀ ਮਰਿਆ ਨਾ? ਕਹਿੰਦੇ ਹਾਂ ਮਹਾਰਾਜ ਉਹੀ ਮਰਿਆ। ਪਾਤਸ਼ਾਹ ਕਹਿੰਦੇ ਤੁਹਾਡਾ ਭਲਾ ਹੋ ਜੇ। ਪਿਛਲੇ ਸਾਲ ਬਾਬਾ ਪ੍ਰਤਾਪ ਸਿੰਘ ਆਇਆ, ਵੇਖੋ ਸਤਿਗੁਰਾਂ ਦੀ ਲੀਲਾ, ਹਜ਼ੂਰ ਵੀ ਖੇਡਾਂ ਖੇਡਦੇ ਨੇ ਸਿੱਖਾਂ ਦੇ ਨਾਲ। ਕਹਿਣ ਲੱਗੇ ਵੇਖੋ ਅਕਾਲ ਪੁਰਖ ਦੀ ਲੀਲਾ, ਪਿਛਲੇ ਸਾਲ ਬਾਬਾ ਪ੍ਰਤਾਪ ਸਿੰਘ ਆਇਆ, ਮੇਰੇ ਲਾਗੇ ਬੈਠ ਕੇ ਬਚਨ ਕਰਨਾ ਪਿਆ ਤੇ ਕਹਿੰਦਾ ਮਹਾਰਾਜ ਜਦੋਂ ਮੈਂ ਮਰਿਆ ਨਾ ਮੇਰਾ ਸੰਸਕਾਰ ਆਪਣੇ ਹੱਥੀਂ ਕਰਿਓ ਤੇ ਕਰਿਓ ਵੀ ਕਿਲੇ ਦੇ ਅੰਦਰ। ਵਾਹਿਗੁਰੂ। ਤੇ ਅਸੀਂ ਉਦੋਂ ਬਚਨ ਕਰ ਦਿੱਤਾ ਬਾਬਾ ਪ੍ਰਤਾਪ ਸਿੰਘ ਜੇ ਤੂੰ ਬਾਹਰ ਵੀ ਮਰਿਆ ਤੇ ਤੈਨੂੰ ਕਿਲੇ ਵਿੱਚ ਲਿਆ ਕੇ ਸਾੜਾਂਗੇ। ਤੇ ਹੁਣ ਤੇ ਸੁੱਖ ਨਾ ਮਾਰੀ ਇੱਥੇ ਗਿਆ, ਜਾਂ ਬਾਹਰ ਜਾਣ ਦੀ ਲੋੜ ਹੀ ਨਹੀਂ। ਤੇ ਅਸੀਂ ਬਚਨ ਕੀਤਾ, ਹੁਣ ਜੋ ਉਹਨੇ ਮਰਜ਼ੀ ਆਖਿਆ ਅਸੀਂ ਨਹੀਂ ਮੰਨਦੇ। ਹੁਣ ਸੰਸਕਾਰ ਕਰਾਂਗੇ ਅਸੀਂ ਆਪਣੇ ਹੱਥੀਂ, ਚੰਦਨ ਦੀ ਚਿਖਾ ਤਿਆਰ ਕਰਾਂਗੇ, ਉੱਤੇ ਦੇਸੀ ਘਿਓ ਪਾਵਾਂਗੇ। ਬਾਬਾ ਫੱਟੇ ਤੇ ਲੇਟਾ ਸੋਚੀ ਜਾਵੇ, ਕਹਿੰਦਾ ਦੁਹਾਈ ਰੱਬ ਦੀ ਘਿਓ ਨੂੰ ਅੱਗ ਬੜੀ ਛੇਤੀ ਪੈਣੀ ਹੈ, ਇਹਨਾਂ ਤੇ ਮੈਨੂੰ ਸਾੜ ਦੇਣਾ। ਅਸਲੀ ਜੇ ਪਾਤਸ਼ਾਹ ਚੋਜ ਵੀ ਕਰਦੇ ਸਨ, ਪਿਆਰ ਵੀ ਕਰਦੇ ਸਨ, ਖੇਡਾਂ ਵੀ ਕਰਦੇ ਸਨ। ਸੱਚੇ ਪਾਤਸ਼ਾਹ ਕੱਲੇ ਲਿਖਾਰੀ ਨਹੀਂ ਸਨ, ਕੱਲੇ ਤੇਗ ਦੇ ਧਣੀ ਨਹੀਂ ਸਨ, ਸਿੱਖਾਂ ਨਾਲ ਪਿਆਰ ਦੇ ਵੀ ਸਨ, ਸਤਿਕਾਰ ਦੇ ਵੀ ਸਨ, ਪੁਚਕਾਰ ਦੇ ਵੀ ਸਨ। ਪਾਤਸ਼ਾਹ ਨੇ ਆਖਿਆ ਇਦਾਂ ਹੋਵੇਗਾ, ਸੰਸਕਾਰ ਹੁਣ ਹੱਥੀਂ ਕੀਤਾ, ਰੱਖੋ ਇੱਥੇ, ਬਬਾਨ ਰੱਖਣਾ ਹੀ ਪੈਣਾ ਸੀ। ਪਾਤਸ਼ਾਹ ਨੇ ਆਖਿਆ ਲਿਆਓ ਲੱਕੜਾਂ। ਲੱਕੜਾਂ ਲਿਆਂਦੀਆਂ ਗਈਆਂ, ਚਖਾ ਤਿਆਰ ਹੋ ਗਈ। ਬਾਬਾ ਖਫਨ ਦੇ ਚੋਂ ਟੇਢਾ ਜਾ ਹੋ ਕੇ ਵੇਖੇ ਮਨਾ ਸਾੜੀ ਨਾ ਦੇਣ ਕਿਤੇ। ਫਿਰ ਕਹਿੰਦਾ ਦੂਨੀ ਚੰਦ ਕੁਝ ਨਾ ਕੁਝ ਤੇ ਕਰੇਗਾ ਨਾ। ਜਦੋਂ ਚਖਾ ਤਿਆਰ ਹੋ ਗਈ ਨਾ, ਥੋੜੀਆਂ ਜਿਹੀਆਂ ਲੱਕੜਾਂ ਚਿਣ ਦਿੱਤੀਆਂ। ਪਾਤਸ਼ਾਹ ਨੇ ਆਖਿਆ ਰੱਖੋ। ਤੇ ਕਿਵੇਂ ਰੱਖਿਆ ਜੀ? ਹੋ ਚੁੱਕ ਕੇ ਜਾਂ ਸਿੰਘਾਂ ਚਿਖਾ ਉੱਤੇ ਤਰਿਆ, ਕੀਤੀਆਂ ਨੂੰ ਬੁੱਢਾ ਵੇਖੋ ਗਿਆ ਫੜਿਆ, ਕੀਤੀਆਂ ਨੂੰ ਬੁੱਢਾ ਵੇਖੋ ਗਿਆ ਫੜਿਆ। ਦੋਹਾਂ ਸਿੰਘਾਂ ਨੇ, ਇੱਕ ਨੇ ਲੱਤਾਂ ਵੱਲੋਂ ਇੱਕ ਨੇ ਮੋਢਿਆਂ ਵੱਲੋਂ ਫੜ ਕੇ ਤੇ ਬਾਬੇ ਪ੍ਰਤਾਪ ਸਿੰਘ ਨੂੰ ਚੁੱਕ ਕੇ ਜਿਹੜੀਆਂ ਲੱਕੜਾਂ ਰੱਖੀਆਂ ਸਨ ਨਾ ਪਹਿਲਾਂ, ਉਹਨਾਂ ਦੇ ਉੱਤੇ ਰੱਖ ਦਿੱਤਾ। ਬਾਕੀ ਲੱਕੜਾਂ ਹੋਰ ਸਿੰਘ ਰੱਖਣ ਲੱਗ ਪਏ। ਬਾਬੇ ਦੇ ਦੋਵੇਂ ਛਾਤੀ ਤੇ ਇੱਕ ਵੱਡੀ ਸਾਰੀ ਲੱਕੜ ਸੱਚੇ ਪਾਤਸ਼ਾਹ ਫੜੀ ਆਉਣ। ਦੂਨੀ ਚੰਦ ਕਹਿੰਦੇ ਮਹਾਰਾਜ ਇਹ ਕੀ? ਤੇ ਸੱਚੇ ਪਾਤਸ਼ਾਹ ਨੇ ਆਖਿਆ ਬਜ਼ੁਰਗ ਸੜਦੇ ਬੜੇ ਔਖੇ ਨੇ, ਹੱਡ ਪੱਕੇ ਹੁੰਦੇ ਨੇ ਨਾ, ਇਹ ਇਕੱਠਾ ਜਿਹਾ ਹੀ ਨਾ ਹੋ ਜਾਏ ਕਿਤੇ ਚਿਖਾ ਵਿੱਚ, ਇਹਨੂੰ ਚੰਗੀ ਤਰ੍ਹਾਂ ਸਾੜਨਾ। ਐ ਰੱਖ ਤੇ ਦੇਸੀ ਘਿਓ ਪਾ ਦਿੱਤਾ, ਸਾਰਾ ਕੁਝ ਕਰ ਦਿੱਤਾ, ਸਮਗਰੀ ਸਾਰੀ ਪਾ ਦਿੱਤੀ ਸਾਧ ਸੰਗਤ ਨੇ, ਕੋਈ ਕਸਰ ਬਾਕੀ ਨਾ ਛੱਡੀ। ਤੇ ਬਾਬਾ ਚਿਖਾ ਦੇ ਵਿੱਚ ਵੇਖੇ ਸੱਚੇ ਪਾਤਸ਼ਾਹ ਗੋਡਿਆਂ ਤੱਕ ਨਜ਼ਰ ਆਉਣ।
ਮੁਬਾਰਕ ਚਰਨ ਨਜ਼ਰ ਆਉਣ, ਕਹਿੰਦਾ ਦਵਾਈ ਰੱਬ ਦੀ ਨਾ ਸਾੜ ਦੇਣਾ। ਦੂਨੀ ਚੰਦ ਨੇ ਤਾਂ ਕੁਝ ਨਹੀਂ ਆਖਣਾ, ਨਾ ਹੁਣ ਕੁਝ ਕਰਨਾ। ਦੂਨੀ ਚੰਦ ਨੇ ਸੋਚਿਆ, ਕਹਿੰਦਾ ਹੁਣ ਕੀਤਾ ਕੀ ਜਾ ਸਕਦਾ, ਸੜਦਾ ਤੇ ਸੜ ਜੇ। ਸੱਚੇ ਪਾਤਸ਼ਾਹ ਨੇ ਆਖਿਆ ਚੰਡਾ ਲਾਵਾਂਗੇ ਆਪ। ਕਿੰਨਾ ਮੁਬਾਰਕ ਹੋਵੇਗਾ ਬਾਬਾ ਪ੍ਰਤਾਪ ਸਿੰਘ ਜੀ, ਜਿਹਦਾ ਸੰਸਕਾਰ ਕਰਨ ਵਾਸਤੇ ਚੰਡਾ ਗੁਰੂ ਕਲਗੀਧਰ ਪਾਤਸ਼ਾਹ ਨੇ ਆਖਿਆ ਸੀ ਆਪ ਲਾਵਾਂਗੇ, ਜਿਹਨੂੰ ਕਹਿੰਦੇ ਲਾਂਬੂ ਲਾਉਣਾ। ਪਾਤਸ਼ਾਹ ਨੇ ਕਿਹਾ ਚੰਡਾ ਆਪ ਲਾਵਾਂਗੇ। ਤੇ ਉਹਨਾਂ ਸਮੇਂ 'ਚ ਬਹੁਤ ਇਹੋ ਜਿਹੇ ਨੇ ਸਨ, ਕੀ ਹੁੰਦਾ ਸੀ, ਨਾੜ ਹੁੰਦਾ ਸੀ ਵੱਧ ਤੋਂ ਵੱਧ। ਉਹ ਨਾੜ ਦੀ ਇੱਕ ਮੁੱਠ ਵੱਡੀ ਸਾਰੀ ਫੜ ਲਈ। ਪਾਤਸ਼ਾਹ ਨੇ ਕਿਹਾ ਬਾਲੋ ਤੀਲ, ਲਾਉਣ ਲੱਗੇ ਲਾਂਬੂ, ਤੜਕਾਇਆ ਨਾੜ ਜੀ। ਹੋ ਲਾਉਣ ਲੱਗੇ ਲਾਂਬੂ, ਲਾਉਣ ਲੱਗੇ ਲਾਂਬੂ, ਤਿੜਕਾਇਆ ਨਾੜ ਜੀ। ਬੁੱਢਾ ਉੱਠ ਨੱਸਾ ਜੇ ਖੱਪਣ ਪਾੜ ਜੀ। ਬੁੱਢਾ ਉੱਠ ਨੱਠਾ ਜੇ ਖੱਪਣ ਪਾੜ ਜੀ। ਹੋ ਨੱਸਦਾ ਹੈ ਬੁੱਢਾ ਲਾਗੇ ਸਾਰਾ ਤਾਣ ਜੀ। ਫੇਰ ਨਾ ਕੋਈ ਮੈਨੂੰ ਪਿੱਛੋਂ ਫੜੇ ਆਣ ਜੀ। ਫੇਰ ਨਾ ਕੋਈ ਮੈਨੂੰ ਪਿੱਛੋਂ ਫੜੇ ਆਣ ਜੀ। ਜਦੋਂ ਨਾੜ ਤੜ ਤੜ ਕਰਕੇ ਬਲਿਆ ਨਾ, ਤੇ ਬਾਬੇ ਨੇ ਸੋਚਿਆ, ਕਹਿੰਦਾ ਮਣਾ ਉਦੋਂ ਨੱਠਣਾ ਜਦੋਂ ਅੱਗ ਲਾਤੀ। ਬਾਬਾ ਤਗੜਾ ਬੜਾ ਸੀ, ਪਰ ਦਿਲ ਕਮਜ਼ੋਰ ਸੀ। ਜਿੱਥੋਂ ਮੈਂ ਗੱਲ ਸ਼ੁਰੂ ਕੀਤੀ, ਉਹਦੇ ਦੋਵੇਂ ਹੱਥ ਛਾਤੀ ਸਨ। ਬਜ਼ੁਰਗ ਅਜੇ ਵੀ ਪੁਰਾਣੇ ਬੜੇ ਤਗੜੇ ਨੇ। ਉਹਨੇ ਜਦੋਂ ਮਾਰਿਆ ਨਾ, ਪੂਰੇ ਜ਼ੋਰ ਦੇ ਨਾਲ ਲੱਕੜਾਂ ਖਿਲਾਰ ਕੇ, ਤੇ ਬੁੱਢਾ ਉੱਠ ਨੱਠਾ। ਤੇ ਹਜੂਰ ਦੇ ਹੱਥ 'ਚ ਲਾਂਬੂ। ਕਹਿਣ ਲੱਗੇ ਦੂਨੀ ਚੰਦਾ ਤੂੰ ਤਾਂ ਕਹਿੰਦਾ ਮਰ ਗਿਆ, ਦੌੜ ਉੱਠਿਆ। ਉਹਨੂੰ ਗੱਲ ਕੋਈ ਨਾ, ਕਹਿੰਦਾ ਮਹਾਰਾਜ ਤਾਜ਼ਾ ਮਰਿਆ ਨਾ ਤਾਂ ਦੌੜ ਗਿਆ। ਫਿਰ ਕਹਿੰਦਾ ਮੈਂ ਕੀ ਕਹਿ ਰਿਹਾ, ਕਹਿੰਦਾ ਮਹਾਰਾਜ ਬੜਾ ਕੰਬਖਤ ਨਿਕਲਿਆ ਬੁੱਢਾ। ਤੇ ਬੁੱਢਾ ਤੁਰਿਆ ਜਾਂਦਾ, ਕਹਿੰਦਾ ਹੁਣ ਆਇਆ ਤੁਹਾਡੇ ਕਾਬੂ। ਸੱਚੇ ਪਾਤਸ਼ਾਹ ਨੇ ਆਖਿਆ ਬਾਬਾ, ਭਾਵੇਂ ਅੱਜ ਮੌਤ ਤੋਂ ਡਰ ਕੇ ਦੌੜਿਆ, ਪਰ ਯਾਦ ਰੱਖ ਅੱਜ ਲਾਂਬੂ ਸਾਡੇ ਹੱਥ ਵਿੱਚ ਹੀ। ਵੇਖੋ ਦਿਆਲੂ ਕਿਰਪਾਲੂ ਸਤਿਗੁਰੂ ਕਿੱਦਾਂ ਬਖਸ਼ਦਾ ਆਪਣੇ ਸਿੱਖਾਂ ਨੂੰ, ਜਿਹੜੇ ਧੋਖਾ ਵੀ ਦਿੰਦੇ ਨੇ। ਕਹਿਣ ਲੱਗੇ ਲਾਂਬੂ ਅੱਜ ਸਾਡੇ ਹੱਥ ਵਿੱਚ ਹੀ। ਬਾਬਾ ਹੁਣ ਤੂੰ ਜਦੋਂ ਵੀ ਮਰੇਗਾ ਜਾਵੇਂਗਾ ਸੱਚਖੰਡ ਵਿੱਚ, ਹੁਣ ਤੂੰ ਨਰਕਾਂ ਵਿੱਚ ਨਹੀਂ ਜਾਣ ਲੱਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਤੂੰ ਮੁਕਤ ਹੋ ਗਿਆ। ਸੱਚੇ ਪਾਤਸ਼ਾਹ ਨੇ ਆਪਣੇ ਸਿੱਖਾਂ ਨੂੰ ਮੁਕਤੇ ਨਹੀਂ ਬਣਾਇਆ। ਜਿਹੜੇ ਗੁਰੂ ਨਾਲ ਖੇਡਾਂ ਖੇਡਦੇ ਸੀ, ਧੋਖਾ ਦਿੰਦੇ ਸਨ, ਦਿਆਲੂ ਕਿਰਪਾਲੂ ਮੇਰੇ ਸਤਿਗੁਰਾਂ ਨੇ ਉਹਨਾਂ ਨੂੰ ਵੀ ਮੁਕਤਿਆਂ ਦੇ ਖਿਤਾਬ ਦੇ ਦਿੱਤੇ। ਇਸ ਦਰ ਦੇ ਉੱਤੇ ਉਹਨਾਂ ਨੂੰ। ਆਪਾਂ ਕੌਮ ਨਾਲ ਧੋਖਾ ਕਰਦੇ ਹਾਂ, ਅੱਜ ਗੁਰੂ ਨਾਲ ਧੋਖਾ ਕਰਦੇ ਹਾਂ, ਅੱਜ ਗੁਰੂ ਦੀ ਆਣ ਕੇ ਹਜ਼ੂਰੀ 'ਚ ਪਖੰਡ ਕਰਦੇ ਹਾਂ। ਕਦੀ ਆਪਾਂ ਸਹੁੰਆਂ ਖਾ ਲੈਂਦੇ ਹਾਂ, ਕਦੀ ਮੰਨ ਲੈਂਦੇ ਹਾਂ, ਕਦੀ ਵਿਰੋਧ ਕਰਦੇ ਹਾਂ। ਕੀ ਨਹੀਂ ਹੋ ਰਿਹਾ ਅੱਜ ਸਾਡੇ ਨਾਲ ਸਾਧ ਸੰਗਤ ਜੀ। ਇਹਦੋਂ ਵੱਡੀ ਤਰਾਸਦੀ ਸਾਡੇ ਵਾਸਤੇ ਕੋਈ ਹੋਰ ਹੋ ਹੀ ਨਹੀਂ ਸਕਦੀ। ਕਾਰਨ ਇਹ ਹੈ ਕਿ ਅਸੀਂ ਇਤਿਹਾਸ ਤੋਂ ਮੁਨਕਰ ਹੋ ਗਏ, ਅਸੀਂ ਪੜ੍ਹਿਆ ਨਹੀਂ। ਬਾਬਾ ਤੇ ਦੌੜ ਗਏ ਹੈ। ਸੱਚੇ ਪਾਤਸ਼ਾਹ ਨੇ ਆਖਿਆ ਦੂਨੀ ਚੰਦ ਜੀ ਬਾਬਾ ਤੇ ਦੌੜ ਗਿਆ। ਕਹਿੰਦਾ ਹਾਂ ਮਹਾਰਾਜ ਦੌੜ ਗਿਆ। ਕਹਿੰਦੇ ਫਿਰ ਸਾਨੂੰ ਦਿਓ, ਅਸੀਂ ਤਿਆਰੀ ਕਰੀਏ। ਕਹਿੰਦੇ ਹੁਣ ਤੁਸੀਂ ਜਿਹੜੀ ਤਿਆਰੀ ਕਰਨੀ ਹੈ ਕਰ। ਮੈਂ ਇਹ ਰਚਨਾ ਆਪੇ ਕਹਿ ਦੇਣੀ, ਵੈਸੇ ਢਾਡੀ ਸਿੰਘਾਂ ਪਾਸੋਂ ਕਹਾਉਣੀ ਸੀ। ਮੈਂ ਵਾਰ ਕਹਿਣ ਲੱਗਾ ਤੁਹਾਡਾ ਸਮਾਂ ਹੋਰ ਬਚਾ ਲਈਏ। ਹੁਣ ਨਜਾਇਜ਼ ਫਾਇਦਾ ਨਹੀਂ ਨਾ ਉਠਾਉਣਾ ਚਾਹੀਦਾ, ਤੁਹਾਡੇ ਪਿਆਰ ਦਾ ਹੈ। ਇਸ ਕਰਕੇ ਮੈਂ ਵਾਰ ਹੀ ਕਹਿ ਦੇਣ ਲੱਗਾ। ਵੈਸੇ ਮਜਬੂਨ ਬੜਾ ਲਮੀਰਾ ਹੈ, ਤੁਸੀਂ ਜਾਣਦੇ ਹੋ। ਮੈਂ ਸਾਰੀ ਵਾਰ ਤਾਂ ਨਹੀਂ ਸਾਂਝਾ। ਤੁਸੀਂ ਅਸਲ 'ਚ ਮੈਂ ਡਰਦਾ ਇਸ ਕਰਕੇ ਕਿ ਤੁਸੀਂ ਖੁਦ ਪੜ੍ਹਦੇ ਹੋ, ਵਿਦਵਾਨ ਹੋ, ਪੜ੍ਹੇ ਲਿਖੇ ਹੋ। ਜੇ ਕੋਈ ਗੱਲ ਰਹਿ ਜਾਵੇ ਤੇ ਸੰਗਤਾਂ ਕਹਿੰਦੀਆਂ ਗੱਲ ਤੇ ਕੀਤੀ ਨਹੀਂ। ਇਸ ਕਰਕੇ ਮੈਂ ਵਾਰ ਕਹਿਣ ਲੱਗਾ। ਰਾਤ ਪਈ ਤੇ ਇਹ ਮੈਂ ਆਪ ਰਚਨਾ ਕਹਿ ਦੇਣੀ ਹੈ। ਰਾਤ ਪਈ ਤੇ ਦੂਨੀ ਚੰਦ ਕਰੇ ਸਾਥੀਆਂ ਨਾਲ ਵਿਚਾਰ। ਹੁਣ ਜਾ ਕੇ ਵਿਚਾਰ ਕਰ। ਕੱਲ ਹਾਥੀ ਨਾਲ ਮੁਕਾਬਲਾ, ਹਾਥੀ ਦੇਵੇਗਾ ਮੈਨੂੰ ਮਾਰ। ਹਾਥੀ ਨਾਲ ਬੰਦੇ ਦਾ ਮੇਲ ਕੀ ਧੱਕਾ ਕਰੇ ਸੱਚੀ ਸਰਕਾਰ। ਹਾਥੀ ਹੋ ਸ਼ਰਾਬੀ ਆਵਣ ਮੱਥੇ ਨਾਲ ਬੰਦੇ ਹਥਿਆਰ। ਟੱਕਰ ਆ ਦਰਵਾਜ਼ੇ ਮਾਰ ਨਹੀਂ ਜਾਣਾ ਟੁੱਟ ਕਿਲੇ ਦਾ ਬਾਰ। ਉਹਦੇ ਪਿੱਛੇ ਆਉਣਾ ਰਾਜਾਂ ਜਿਹੜੇ ਜੁੜੇ ਨੇ ਬੇਸ਼ੁਮਾਰ। ਆਪਾਂ ਨੱਸ ਕਿਲੇ ਚੋਂ ਚੱਲੀਏ ਰਾਤੋਂ ਰਾਤ ਹੀ ਟੱਪ ਦੀਵਾਰ। ਇਹਦਾ ਮਤਾ ਪਕਾਇਆ ਗੀਦੀਆਂ ਗਧਿਆਂ ਨੇ, ਜਿਹੜੇ ਹੈਸਨ ਬੜੇ ਬਰਿਆਰ। ਰੱਸੇ ਨਾਲ ਲੱਕਾਂ ਦੇ ਬੰਨ ਕੇ ਦਿੱਤੀ ਛਾਲ ਕਿਲੇ ਤੋਂ ਮਾਰ। ਵਾਰੀ ਆ ਗਈ ਦੂਨੀ ਚੰਦ ਦੀ, ਜਿਹਦਾ 7 ਮਣ ਪੱਕਾ ਭਾਰ। ਰੱਸਾ ਅੱਧ ਵਿਚਾਲਿਓਂ ਟੁੱਟਿਆ, ਪਾਪੀ ਡਿੱਗਾ ਪੱਬਾਂ ਦੇ ਭਾਰ। ਸੱਜੀ ਲੱਤ ਗੋਡਿਓਂ ਟੁੱਟ ਗਈ, ਤੁਰਿਆ ਜਾਵੇ ਨਾ ਹੋਇਆ ਲਾਚਾਰ।
ਮਾਨੋ ਮੂਸਾ ਭੱਜਾ ਮੌਤ ਤੋਂ, ਉਹਦੇ ਅੱਗੇ ਮੌਤ ਤਿਆਰ। ਹੁਣ ਬੰਦੇ ਦਾ ਭਾਰ ਤੇ ਰੱਸਾ ਚੁੱਕ ਲਵੇ, ਜਿਹਨੂੰ ਪਾਤਸ਼ਾਹ ਨੇ ਹਾਥੀ ਦਾ ਖਿਤਾਬ ਦਿੱਤਾ ਹੋਵੇ, ਜਦੋਂ ਰੱਸੇ ਨਾਲ ਉੱਤਰ ਲੱਗਾ ਤੇ ਰੱਸਾ ਟੁੱਟ ਗਿਆ, ਪੈਰਾਂ ਭਾਰ ਡਿੱਗਾ, ਲੱਤ ਟੁੱਟ ਗਈ, ਸਾਥੀ ਚੁੱਕ ਕੇ ਮਜੀਠੇ ਲੈ ਗਏ। ਪਿੰਡ ਦੇ ਬੰਦਿਆਂ ਕੋ ਲਾਮਿਆਂ ਕੋ ਡਰ ਕੇ ਤੂੜੀ ਵਾਲੇ ਕਮਰੇ 'ਚ ਉਹਦਾ ਮੰਜਾ ਡਾਹਤਾ, ਪਤਾ ਨਾ ਲੱਗੇ ਕਿਸੇ ਨੂੰ। ਤੂੜੀ 'ਚੋਂ ਸੱਪ ਨਿਕਲਿਆ, ਤੈਨੂੰ ਲੜ ਗਿਆ ਤੇ ਅਗਲੇ ਦਿਨ ਇਹਦੀ ਮੌਤ ਹੋ ਗਈ। ਮੌਤ ਤੋਂ ਡਰ ਕੇ ਦੌੜਿਆ ਸੀ ਨਾ, ਮੌਤ ਫੇਰ ਵੀ ਆਈ, ਪਰ ਬਹਾਦਰਾਂ 'ਚ ਆਪਣਾ ਨਾਂ ਨਾ ਦਰਜ ਕਰ ਸਕੇ। ਕਈ ਇਸ ਕਰਕੇ ਨਹੀਂ ਬੋਲਦੇ ਕਿਤੇ ਮਰ ਨਾ ਜਾਈਏ। ਉਹਨਾਂ ਦੀਆਂ ਵੀ ਕਬਰਾਂ ਨੇ ਜਿਨ੍ਹਾਂ ਮੌਤ ਨਾਲ ਟੱਕਰਾਂ ਲਈਆਂ ਨੇ, ਉਹਨਾਂ ਦੀਆਂ ਮੜੀਆਂ ਨੇ, ਪਰ ਸਫਲ ਤਿੰਨਾਂ ਦਾ ਜੀਵਿਆ ਬਾਹੂ, ਕਬਰ ਜਿਨ੍ਹਾਂ ਦੀ ਜੀਵੇ, ਉਹ ਮਰ ਕੇ ਵੀ ਜਿਉਂਦੇ ਹੋ। ਕਿੰਨੇ ਸਿੰਘ ਸਾਹਿਬ ਰਿਟਾਇਰ ਹੁੰਦੇ ਨੇ, ਸਾਰਿਆਂ ਨੂੰ ਇਹਨਾਂ ਮਾਣ ਮਿਲਦਾ। ਸਾਡੇ ਵਾਸਤੇ ਸਾਰੇ ਸਤਿਕਾਰਯੋਗ ਨੇ, ਮੇਰੇ ਵਾਸਤੇ ਚੌਬਦਾਰ ਵੀ ਸਤਿਕਾਰਯੋਗ ਨੇ, ਚੌਰ ਸਾਹਿਬ ਵਾਲੇ ਸਤਿਕਾਰਯੋਗ ਨੇ। ਹਰ ਵਿਅਕਤੀ ਉੱਥੋਂ ਦਾ ਸਤਿਕਾਰਯੋਗ ਹੈ ਜਿਹਨੂੰ ਪਾਤਸ਼ਾਹ ਨੇ ਦਿੱਤੀ ਹੋਈ ਹੈ ਸੇਵਾ। ਗੁਰੂ ਬਾਬੇ ਦੇ ਦਰ ਦੀ ਭਾਵੇਂ ਇੱਥੇ ਕਰ ਰਹੇ ਨੇ, ਆ ਮੇਰੇ ਵੀਰ ਜੀ ਦੇਗ ਵਰਤਾ ਰਹੇ ਨੇ, ਮੇਰੇ ਵਾਸਤੇ ਸਤਿਕਾਰਯੋਗ ਨੇ। ਲੰਗਰ ਵਰਤਾ ਰਹੇ ਨੇ, ਜੋੜੇ ਸੰਭਾਲ ਰਹੇ ਨੇ, ਤੁਸੀਂ ਬੈਠੇ ਹੋ, ਸਤਿਕਾਰਯੋਗ ਨੇ। ਪਰ ਕਈ ਜਿਉਂਦੇ ਜੀ ਮਰ ਗਏ, ਲਾਹਨਤਾਂ ਖੱਟ ਗਏ, ਤੇ ਜਿਨ੍ਹਾਂ ਨੇ ਸੱਚਾਈ ਦੇ ਉੱਤੇ ਪਹਿਰਾ ਦਿੱਤਾ ਹੈ, ਅੱਜ ਸੰਗਤਾਂ ਉਹਨਾਂ ਦੇ ਮੁਖ ਚੋਂ ਅਰਦਾਸ ਸੁਣਨ ਵਾਸਤੇ ਲਾਸਟ ਤੱਕ ਬੈਠੀਆਂ। ਮੈਂ ਕੱਲ ਵੀ ਲਾਈਵ ਵੇਖਿਆ ਸੀ, ਵੱਡੀ ਗਿਣਤੀ 'ਚ ਸੰਗਤਾਂ ਫਿਰ ਆ ਜਾਂਦੀਆਂ ਨੇ। ਇਹ ਹੈ ਗੁਰੂ ਰਾਮਦਾਸ ਪਾਤਸ਼ਾਹ ਦੀਆਂ ਅਸੀਸਾਂ। ਇਹ ਕਰਾਮਾਤ ਨਹੀਂ ਤੇ ਹੋਰ ਕੀ ਹੈ। ਮੈਂ ਬੇਨਤੀ ਕਰਦਾ, ਇਹੋ ਹੀ ਤੇ ਅਸੀਸਾਂ ਨੇ। ਜਦੋਂ ਦੌੜ ਗਿਆ, ਸਿੰਘਾਂ ਨੇ ਆਖਿਆ ਮਹਾਰਾਜ ਦੂਨੀ ਚੰਦ ਹਰਨ ਹੋ ਗਿਆ। ਨਿਹੰਗਾਂ ਸਿੰਘਾਂ ਦਾ ਬੋਲਾ, ਜਿਹੜਾ ਚੋਰੀ ਦੌੜ ਜੇ ਉਹਨੂੰ ਕਹਿੰਦੇ ਹਰਨ ਹੋ ਗਏ। ਪਾਤਸ਼ਾਹ ਨੇ ਆਖਿਆ ਸਾਨੂੰ ਪਤਾ ਸੀ ਉਹਨੇ ਹਰਨ ਹੋ ਜਾਣਾ। ਮਹਾਰਾਜ ਫਿਰ ਕਿਹਨੂੰ ਲੜਾਉਣਾ ਹੈ? ਕਹਿੰਦੇ ਹਾਥੀ ਨਾਲ ਸਾਡਾ ਸ਼ੇਰ ਲੜਨਾ ਹੈ। ਕੌਣ ਉਹ ਸ਼ੇਰ? ਉਹ ਹੈ ਬਾਬਾ ਬਚਿੱਤਰ ਸਿੰਘ ਜੀ। ਬਾਬਾ ਬਚਿੱਤਰ ਸਿੰਘ ਜੀ 10 ਭਰਾ, ਚਿੱਤਰ ਸਿੰਘ, ਬਚਿੱਤਰ ਸਿੰਘ, ਉਦੇ ਸਿੰਘ, ਅਨਕ ਸਿੰਘ, ਅਜਾਇਬ ਸਿੰਘ, ਅਜਬ ਸਿੰਘ, ਗੁਰਬਖਸ਼ ਸਿੰਘ, ਬਲਰਾਮ ਸਿੰਘ, ਭਗਵਾਨ ਸਿੰਘ ਤੇ ਸਰਦਾਰ ਦੇਸਾ ਸਿੰਘ। ਇਹ 10 ਭਰਾ ਸਨ। ਭਾਈ ਸਾਹਿਬ ਭਾਈ ਮਨੀ ਸਿੰਘ ਦੇ ਖਾਨਦਾਨ ਵਿੱਚੋਂ ਭਾਈ ਚਾਹੜ ਦਾ ਰਾਓ ਦਾ ਮੂਲੇ ਦਾ ਦਰਿਏ ਦਾ ਬੱਲੂ, ਜਿਹਨੇ ਜੰਗ ਪਿਪਲੀ ਸਾਹਿਬ ਦੇ ਵਿੱਚ ਮੁਰਤਜ਼ਾ ਖਾਂ ਮਾਰਿਆ ਸੀ। ਬੜੀ ਲੰਬੀ ਗਾਥਾ ਇਹਨਾਂ ਦੀ, ਬੜੀ ਲੰਬੀ। ਮੈਂ ਇੱਕ ਵਾਰ ਬੇਨਤੀ ਕੀਤੀ ਸੀ, 67 ਮੈਂਬਰ ਭਾਈ ਸਾਹਿਬ ਭਾਈ ਮਨੀ ਸਿੰਘ ਦੇ ਪਰਿਵਾਰ ਦੇ, ਕੋਈ 62 ਕਹਿੰਦਾ, ਕੋਈ 65 ਕਹਿੰਦਾ, ਮੈਂ 67 ਗਿਣੇ ਨੇ, ਜਿਨ੍ਹਾਂ ਨੇ ਗੁਰੂ ਨਾਨਕ ਦੇ ਦਰ ਦੀ ਸੇਵਾ ਕਰਦਿਆਂ ਜਾਮੇ ਸ਼ਹਾਦਤ ਪੀਤਾ ਹੈ। 67 ਜੇ ਪੈਰ ਦੀ ਚੀਜ਼ ਦੇ 2 ਟੋਟੇ ਕਰ ਦਈਏ ਤੇ ਅੰਗਾਂ ਦੀ ਗਿਣਤੀ ਬਣਦੀ ਹੈ 65 ਜੇ 3 ਟੋਟੇ ਕਰ ਦਈਏ ਤੇ ਬਣਦੀ ਹੈ 67। 67 ਮੈਂਬਰ ਗੁਰੂ ਬਾਬੇ ਦੇ ਦਰ ਦੀ ਸੇਵਾ ਕਰਦੇ ਹਨ, ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਉਹ ਭਾਈ ਬਾਬਾ ਬਚਿੱਤਰ ਸਿੰਘ ਜੀ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦਾ ਸੇਵਕ, ਗੁਰੂ ਕਲਗੀਧਰ ਪਾਤਸ਼ਾਹ ਦਾ ਚਰਨ ਸੇਵਕ, ਆਣ ਕੇ ਮੱਥਾ ਟੇਕਿਆ ਤੇ ਪਾਤਸ਼ਾਹ ਨੇ ਨਾਗਨੀ ਦਿੱਤੀ। ਨਾਗਨੀ ਉਹਨਾਂ ਸਮੇਂ 'ਚ ਨਾਗਨੀ ਦੀ ਕੀਮਤ ਉਹਨਾਂ ਅੱਜ ਵੀ ਸਭਾਏਮਾਨ ਹੈ, 15,000 ਰੁਪਏ 'ਚ ਤਿਆਰ ਹੁੰਦੀ ਸੀ। 15,000 ਦੇ ਵਿੱਚ ਇਹਦੀ ਬਖਸ਼ਿਸ਼। ਇਹਨੂੰ ਚਲਾਉਣ ਵਾਸਤੇ ਕਿੰਨਾ ਬਲ ਚਾਹੀਦਾ ਸੀ, ਕਿੱਦਾਂ ਮਾਰੀ ਜਾਂਦੀ ਹੈ, ਇਹ ਸਾਰੀ ਵਿਉਂਤ ਹੈ, ਬਕਾਇਦਾ ਥਿਊਰੀ ਹੈ। ਇਹ ਬਾਬਾ ਬਚਿੱਤਰ ਸਿੰਘ ਆਉਂਦੀ ਸੀ। ਹੁਣ ਐਵੇਂ ਨਾ ਕਿੰਤੂ ਕੋਈ ਕਹਿੰਦਾ ਕੰਨ 'ਚ ਮਾਰੀ, ਕੋਈ ਕਹਿੰਦਾ ਅੱਖ 'ਚ ਮਾਰੀ, ਮੱਥੇ ਵਿੱਚ ਹੀ ਮਾਰੀ ਸੀ, ਤੇ ਦੂਜੀ ਉਹਨੇ ਹਾਥੀ ਦੀ ਕੰਗੋੜ ਵਿੱਚ ਮਾਰੀ ਸੀ ਪਿਛਲੇ ਪਾਸੇ। 3 ਜਗ੍ਹਾ ਤੋਂ ਹਾਥੀ ਦੇ ਉੱਤੇ ਅਟੈਕ ਹੋਏ ਤੇ ਹਾਥੀ ਨੂੰ ਨੁਕਸਾਨ ਹੁੰਦਾ। ਇੱਕ ਮੱਥਾ, ਇੱਕ ਦੋਵਾਂ ਲੱਤਾਂ ਦੇ ਵਿਚਕਾਰ, ਅਗਲੀਆਂ ਦੇ ਵਿੱਚ, ਇੱਥੇ ਛਾਤੀ ਦੇ ਥੱਲੇ, ਇੱਥੇ ਉਹਦਾ ਹਾਰਟ ਹੁੰਦਾ, ਦਿਲ। ਇੱਕ ਪਿਛਲੇ ਪਾਸੇ ਜਿੱਥੋਂ ਪੂਛ ਸ਼ੁਰੂ ਹੁੰਦੀ ਹੈ, ਇੱਥੇ ਮਾਰਿਆ ਜਾਵੇ ਤੇ ਹਾਥੀ ਬਰਦਾਸ਼ਤ ਨਹੀਂ ਕਰਦਾ। 2 ਜਗ੍ਹਾ ਉੱਤੇ ਬਾਬਾ ਬਚਿੱਤਰ ਸਿੰਘ ਨੇ ਅਟੈਕ ਕਰਨਾ। ਉਹਨੇ ਨਾਗਨੀ ਆਪਣੇ ਹੱਥਾਂ 'ਚ ਹਾੜ ਲਈ। ਦਰਬਾਨ ਨੂੰ ਆਖਿਆ ਜਦੋਂ 22 ਧਾਰ ਦੇ ਰਾਜੇ ਹੁਣ ਹਾਥੀ ਨਜ਼ਰ ਆਵੇ, ਤੁਸੀਂ ਕਿਲੇ ਦਾ ਕਵਾੜ ਖੋਲ ਦੇਣਾ, ਫਿਰ ਜੋ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਮਨਜ਼ੂਰ ਹੋਵੇਗਾ ਉਦਾਂ ਹੀ ਹੋਵੇਗਾ। ਇਹ ਨਹੀਂ ਆਖਿਆ ਮੈਂ ਆਉਂ ਕਰ ਦੇਵਾਂਗਾ, ਜੇ ਕਰ ਦੇਵਾਂਗਾ, ਬਹੁਤ ਕਰ ਦੇਵਾਂਗਾ। ਕਹਿੰਦਾ ਜੋ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਮਨਜ਼ੂਰ ਹੋਵੇਗਾ ਉਵੇਂ ਹੋਵੇਗਾ। ਵੀ ਪਾ ਕੇ ਰਕਾਬਾਂ 'ਚ ਭਾਰ ਹੋਗਾ ਘੋੜੇ ਸਵਾਰ, ਆਪਣੇ ਹੱਥਾਂ 'ਚ ਨਾਗਣੀ ਹਾਰ ਲਈ। ਦੂਰੋਂ ਹਾਥੀ ਆਉਂਦਾ ਨਜ਼ਰ ਆਇਆ। ਪਹਿਰੇਦਾਰ ਨੇ ਬਾਬਾ ਬਚਿੱਤਰ ਸਿੰਘ ਨੂੰ ਇਸ਼ਾਰਾ ਕੀਤਾ, ਬਾਬਾ ਜੀ ਨੇ ਦਰਬਾਨ ਨੂੰ ਇਸ਼ਾਰਾ ਕੀਤਾ। ਇਧਰ ਕਿਲੇ ਦਾ ਕਵਾੜ ਖੁੱਲਿਆ ਤੇ ਬਾਬਾ ਬਚਿੱਤਰ ਸਿੰਘ ਨੇ ਹਾਥੀ ਦਾ ਮੁਕਾਬਲਾ ਕਿਵੇਂ ਕੀਤਾ, ਉਸ ਵੇਲੇ ਦਾ ਵੇਰਵਾ ਟਾਨੀਸ਼ਰ ਵਿੱਚ ਹੈ।